दोनों जने बाहर चले गए सीगे। यही कोई उत्थे पहुंचण दौरान 3-4 दिन होए सीगे ते इन्हां दी लड़ाई इत्थे भी स्टार्टिंग हो गई सीगी। कुछ स्टार्टिंग तो इत्थे इन्हां ने करती सीगी लड़ाई दी मेरी भाभी ने। ते जदों उत्थे चले गए तीजे दिन बाद ही उत्थे उन्हां नूं झूठे केस पवा के ते उत्थे जेल करवा दित्ती सी। लड़की दे किसी ना पहला फेर थे जो से कनेडा चली गई थी। पहला ब्याह तो बाद 3-4 महीने बाद चली गई है। तो उत्थे कोई जलंधर लड़का सी ਉਹਦੇ ਨਾਲ फेर हो गई ਉਹਦੇ ਤੇ फोन भी इत्थे जो आई करती रही है, पासे होके फोन करती रही है। सानू शक तो हो गया सी, फोन करके पासे कर दिया। ਆਈਲੈਟਸ ਕਰਕੇ ਪਿੰਡ ਦੇ ਭੋਲੇ ਭਾਲੇ ਲੜਕਿਆਂ ਦੇ ਨਾਲ ਵਿਆਹ ਕਰ ਵਿਦੇਸ਼ ਜਾਣ ਵਾਲੀਆਂ ਲੜਕੀਆਂ ਦੇ ਵੱਲੋਂ ਲੜਕਿਆਂ ਨਾਲ ਕੀਤੀ ਜਾ ਰਹੀ ਧੋਖਾਧੜੀ ਦੇ ਕੇਸ ਲਗਾਤਾਰ ਸਾਹਮਣੇ ਆ ਰਹੇ ਨੇ। ਤਾਜ਼ਾ ਮਾਮਲਾ ਫਿਰੋਜ਼ਪੁਰ ਤੋਂ ਹੈ। ਜ਼ਿਲ੍ਹਾ ਫਿਰੋਜ਼ਪੁਰ ਦੇ ਤਲਵੰਡੀ ਭਾਈ ਦੇ ਰਹਿਣ ਵਾਲੇ ਇੱਕ ਪਰਿਵਾਰ ਨੇ ਆਪਣੇ ਪੁੱਤਰ ਦਾ ਵਿਆਹ ਮੋਗਾ ਦੀ ਰਹਿਣ ਵਾਲੀ ਕੁੜੀ ਦੇ ਨਾਲ ਕੀਤਾ ਸੀ। ਮੁੰਡੇ ਦੇ ਪਰਿਵਾਰ ਵਾਲਿਆਂ ਨੇ ਕੁੜੀ ਨੂੰ ਵਿਦੇਸ਼ ਭੇਜਣ ਅਤੇ ਵਿਆਹ ਦਾ ਸਾਰਾ ਖਰਚਾ ਚੁੱਕਿਆ ਸੀ ਅਤੇ ਕੁੜੀ ਦੇ ਵਿਆਹ ਕਰਕੇ ਮੁੰਡੇ ਨੂੰ ਕਰੀਬ 1 ਸਾਲ ਦੇ ਬਾਅਦ ਆਪਣੇ ਨਾਲ ਕੈਨੇਡਾ ਲੈ ਗਈ। ਕੈਨੇਡਾ 'ਚ ਜਾਣ ਦੇ 4 ਦਿਨ ਬਾਅਦ ਇੱਕ ਦਿਨ ਅਜਿਹੀ ਨੌਬਤ ਆਈ ਕਿ ਕੁੜੀ ਨੇ ਦਾਜ ਮੰਗਣ ਤੇ ਮਾਰਕੁੱਟ ਕਰਨ ਦੇ ਦੋਸ਼ 'ਚ ਮੁੰਡੇ ਨੂੰ ਕੈਨੇਡਾ ਦੇ ਵਿੱਚ ਜੇਲ੍ਹ ਕਰਵਾ ਦਿੱਤੀ ਅਤੇ 9 ਦਿਨ ਜੇਲ੍ਹ 'ਚ ਰਿਹਾ। ਉਸ ਦੇ ਬਾਅਦ ਜ਼ਮਾਨਤ ਕਰਵਾਈ ਗਈ ਅਤੇ ਹੁਣ ਮੁੰਡੇ ਦਾ ਉੱਥੇ ਕੇਸ ਚੱਲ ਰਿਹਾ। ਉੱਥੇ ਹੀ ਕੁੜੀ ਨੇ ਮੁੰਡੇ ਤੋਂ ਤਲਾਕ ਵੀ ਲੈ ਲਿਆ। ਇਸ ਮੌਕੇ ਮੁੰਡੇ ਓਂਕਾਰ ਦੇ ਪਿਤਾ ਅੰਮ੍ਰਿਤਪਾਲ ਸਿੰਘ ਨੇ ਕਿਹਾ ਕਿ ਅਸੀਂ ਕੁੜੀ ਨੂੰ ਵਿਦੇਸ਼ ਭੇਜਣ ਲਈ ਵਿਦੇਸ਼ 'ਚ ਪੜ੍ਹਾਈ ਦਾ ਸਾਰਾ ਖਰਚਾ ਅਤੇ ਵਿਆਹ ਦਾ ਸਾਰਾ ਖਰਚਾ ਕੀਤਾ ਸੀ। ਮੇਰਾ ਇੱਥੇ ਐਕਸੀਡੈਂਟ ਹੋ ਗਿਆ ਸੀ ਤੇ ਮੇਰੀ ਪਤਨੀ ਦੀ ਵੀ ਮੌਤ ਹਾਦਸੇ ਵਿੱਚ ਹੋਈ ਸੀ। ਪੈਸਾ ਵੀ ਬਹੁਤ ਲੱਗਿਆ ਸੀ ਪਰ ਫਿਰ ਵੀ ਉਸ ਕੁੜੀ ਨੂੰ ਬਾਹਰ ਭੇਜਿਆ ਸੀ। ਕੁੜੀ ਵਿਆਹ ਕਰਕੇ ਮੁੰਡੇ ਨੂੰ ਕਰੀਬ 1 ਸਾਲ ਬਾਅਦ ਕੈਨੇਡਾ ਲੈ ਗਈ ਪਰ ਕੁੜੀ ਦੇ ਤੇਵਰ ਬਦਲਨੇ ਸ਼ੁਰੂ ਹੋ ਗਏ ਸਨ ਕਿ ਕੈਨੇਡਾ ਜਾਣ ਦੇ 4 ਦਿਨ ਬਾਅਦ ਅਜਿਹੀ ਨੌਬਤ ਆ ਗਈ ਕਿ ਕੁੜੀ ਨੇ ਉਸਦੇ ਮੁੰਡੇ ਨੂੰ ਦਾਜ ਮੰਗਣ ਅਤੇ ਕੁੱਟਮਾਰ ਕਰਨ ਦੇ ਦੋਸ਼ 'ਚ ਕੈਨੇਡਾ ਜੇਲ੍ਹ ਕਰਵਾ ਦਿੱਤੀ। ਮੈਰਿਜ ਹੋਈ ਸੀ, ਕਿੱਥੋਂ ਦੀ ਲੜਕੀ ਹੈਗੀ ਸੀਗੀ ਤੇ ਕਿਵੇਂ ਤੁਹਾਨੂੰ ਲੱਭੀ ਸੀਗੀ? 2018 ਦੇ ਵਿੱਚ ਸ਼ਾਦੀ ਹੋਈ ਹੈ ਜੀ ਬੇਟੇ ਦੀ। ਤੋਂ ਅਸੀਂ ਅਖਬਾਰ ਤੋਂ ਜਾਣੀ ਕਿ ਦੇਖਿਆ ਸੀ, ਇਹਨਾਂ ਦੀ ਐਡ ਆਈ ਦੇਖੀ ਸੀ ਅਖਬਾਰ 'ਤੇ। ਅਖਬਾਰ ਤੋਂ ਐਡ ਦੇਖ ਕੇ ਅਸੀਂ ਇਹਨਾਂ ਨਾਲ ਗੱਲਬਾਤ ਕੀਤੀ ਤੇ ਚਲੋ ਲੜਕੀ ਪੜ੍ਹਨ ਦੇ ਵਿੱਚ ਵੀ ਪੂਰੀ ਆਪਣੀ ਇਹਦੇ ਬੈਂਡ ਨਹੀਂ ਆ ਰਹੇ ਸੀ ਪੂਰੇ। ਫਿਰ ਵੀ 5.5 ਬੈਂਡ 'ਤੇ ਅਸੀਂ ਵੀ ਹਰੀ ਨਾਲ ਗੱਲ ਕੀਤੀ। 6.5 ਬੈਂਡ ਤੋਂ 6.5 ਬੈਂਡ ਤੋਂ ਘੱਟ ਕੋਈ ਬੱਚਾ ਜਾ ਨਹੀਂ ਰਿਹਾ ਸੀ ਬਾਹਰ। ਤੋਂ ਬਿਨੇ ਹਰੀ ਨੇ ਗੱਲ ਕੀਤੀ ਵੀ 16 ਲੱਖ ਰੁਪਏ ਲੱਗੂਗਾ ਵੀ ਮੈਂ ਭੇਜ ਦੂੰਗਾ ਜੀ। ਚਲੋ ਅਸੀਂ ਪੈਸੇ ਵੀ ਲਾਤੇ, ਭੇਜਤੀ ਬਾਹਰ ਜੀ। ਸ਼ੋਪਿੰਗ ਕੀਤੀ, ਸ਼ੋਪਿੰਗ ਕਰਾਈ। ਅਸੀਂ ਕੋਈ ਖਰਚੇ ਕਿਸੇ ਗੱਲੋਂ ਵੀ ਕੋਈ ਢਿੱਲ ਨਹੀਂ ਕੀਤੀ। ਕਿੰਨਾ ਖਰਚਾ ਤੁਸੀਂ ਕੀਤਾ ਸ਼ਾਦੀ ਤੋਂ ਪਹਿਲੇ? ਸ਼ਾਦੀ ਤੋਂ ਪਹਿਲਾਂ ਜੀ 16.5 ਲੱਖ ਤਾਂ ਬਿਨੇ ਹਰੀ ਨੂੰ 16 ਲੱਖ ਬਿਨੇ ਹਰੀ ਕੋਲ ਚਲਾ ਗਿਆ ਜੀ। ਅਤੇ ਬਾਕੀ ਸ਼ੋਪਿੰਗਾਂ ਹੋਈਆਂ ਨੇ, ਵਿਆਹ ਕੀਤਾ ਜੀ। ਵਿਆਹ 'ਤੇ ਤੁਹਾਨੂੰ ਆਪਣਾ 10 ਲੱਖ ਰੁਪਈਆ ਖਰਚਾ, 10 ਲੱਖ ਦੇ ਨੇੜੇ ਤੇ ਜਾ ਗਿਆ ਵੀ ਵਿਆਹ 'ਤੇ ਖਰਚਾ ਜੀ। ਅਤੇ ਬਾਕੀ ਤੁਹਾਨੂੰ ਪਤਾ ਹੀ ਹੁਣ 2-3 ਵਾਰੀ ਇਹ ਜੋ ਖਰਚਾ ਆਪ ਹੀ ਕੀਤਾ ਜੀ, ਟਿਕਟ ਦਾ ਵੀ। ਅਤੇ ਪੜ੍ਹਨ ਦੇ ਵਿੱਚ ਵੀ ਪੂਰੀ ਹੁਸ਼ਿਆਰ ਨਹੀਂ ਸੀ। ਜਿਹੜੀਆਂ ਫੀਸਾਂ ਸੀ ਵੀ ਇੱਥੋਂ ਅਸੀਂ ਭੇਜਦੇ ਰਹੇ। ਟੋਟਲ ਕਿੰਨਾ ਖਰਚਾ ਆ ਗਿਆ ਸੀਗਾ ਸਾਰਾ ਕੁਝ? ਟੋਟਲ ਹੁਣ ਸਾਰਾ ਖਰਚਾ ਇਹਨਾਂ ਦਾ ਜਦੋਂ ਬੇਟਾ ਚਲਾ ਗਿਆ ਉਹ ਟਿਕਟ ਵੀ ਲਈ ਇਹਨਾਂ ਨੇ, ਠੀਕ ਹੈ ਨਾ ਜੀ। ਉਦੋਂ ਟੋਟਲ ਸਾਰਾ 46 ਲੱਖ ਤੋਂ ਉੱਪਰ ਹੀ ਖਰਚਾ ਗਿਆ ਕਿ ਬੇਟੇ ਨੂੰ ਜਦੋਂ ਬਾਹਰ ਚਲਾ ਗਿਆ, ਬੇਟਾ 9 ਦਿਨ ਜੇਲ੍ਹ 'ਚ ਰਿਹਾ। ਉਹ ਤੋਂ ਬਾਅਦ ਵੀ 3-4 ਲੱਖ ਰੁਪਈਆ ਮੈਂ ਇੱਥੋਂ ਭੇਜਿਆ ਕਿ ਬੇਟੇ ਨੂੰ ਕੰਮ ਨਹੀਂ ਕੋਈ ਮਿਲ ਰਿਹਾ ਸੀ, ਵਿਖਾਉਂਦਾ ਵੀ ਕਿੱਥੋਂ ਜੀ। ਅਤੇ ਕਿਵੇਂ ਲਗਾਏ ਤੁਸੀਂ ਪੈਸੇ ਆਪਣੇ, ਜਿਹੜੇ ਇੰਨੇ ਪੈਸੇ? ਬੇਟੇ ਨੂੰ ਚਲੋ ਕੰਮ ਤਾਂ ਸਾਡਾ ਚਲੋ ਇੱਥੇ ਵੀ ਸੀਗਾ ਵਧੀਆ। ਚਲੋ ਸਾਨੂੰ ਇੰਨਾ ਪਤਾ ਨਹੀਂ ਸੀਗਾ ਵੀ ਆਹ ਕੁਛ ਹੋਣਾ ਸਾਡੇ ਨਾਲ, ਆਹ ਜ਼ਿੰਦਗੀ 'ਚ ਆਪਣਾ ਵਾਪਰਨਾ ਹੀ। ਚਲੋ ਇਸ ਕੰਮ ਦੇ ਪਿੱਛੇ ਅਸੀਂ ਓਂਕਾਰ ਦਾ ਵੀ ਆਪਣੇ ਵੀਜ਼ਾ ਨਹੀਂ ਲੱਗ ਰਿਹਾ ਸੀ। ਅਸੀਂ ਵੀ ਜੀਤਪੁਰ ਗੁਰਦੁਆਰਾ ਫਿਰ ਤੋਂ ਅਸੀਂ ਉੱਥੇ ਮੱਥੇ 'ਤੇ ਜਾਂਦੇ ਰਹਿੰਦੇ ਸੀ। ਚਲੋ ਅਸੀਂ ਅਰਦਾਸ ਕੀਤੀ ਇੱਥੇ ਘਰੇ ਆਪਣੇ ਬਾਬਾ ਜੀ ਕੋਲ। ਅਤੇ ਚਲੋ ਗੁਰੂ ਗ੍ਰੰਥ ਸਾਹਿਬ ਇੱਥੇ ਗੁਰਦੁਆਰਾ ਅਰਦਾਸ ਕੀਤੀ ਚਲੋ ਬੇਟਾ ਬਾਹਰ ਚਲਾ ਜਾਏ, ਫਿਰ ਉੱਥੇ ਗੁਰਦੁਆਰੇ ਜਹਾਜ਼ ਚੜ੍ਹਾ ਕੇ ਆਵਾਂਗੇ। ਤੋ ਮੱਸਿਆ ਦਿਨ ਸੀਗਾ, ਅਸੀਂ ਵਜੀਦਪੁਰ ਜਹਾਜ਼ ਚੜ੍ਹਾਉਣ ਗਏ ਜੋ
ਛੋਟਾ ਜਹਾਜ਼ ਹੁੰਦਾ ਖੇਡਣ ਵਾਲਾ ਬੱਚਾ ਨਹੀਂ, ਹੂੰ ਉਹ ਬੜਾ ਵਧੀਆ ਜਹਾਜ਼ ਲਿਆ ਕੇ ਖਰੀਦਿਆ। ਉਹ जहाज चढ़ा के गुरुद्वारा वापस आ रहे तब पीछे माची पूरे एक्सीडेंट हुआ हमारा जी। तो हमारा एक्सीडेंट हो गया मेरा, तो मेरे घर वाली तो चल बसी तो मैनू पैरालाइज हो गया। डॉक्टर ने जवाब दिता तो चलो नुकसान बहुत हो गया जी, घर की मेरी चली गई तो असी की कटे जी, बच्चा पे जी बच्चा 9 जो चली गई लड़के नूं लै गई 2019 ਦੇ 6ਵੇਂ ਮਹੀਨੇ ਵਿੱਚ ਮੇਰਾ ਐਕਸੀਡੈਂਟ ਹੋਇਆ। 2019 ਦੇ 6ਵੇਂ ਮਹੀਨੇ ਤੋਂ ਬਾਅਦ ਆਪਣੇ 9ਵੇਂ ਮਹੀਨੇ 2019 ਚ ਬੇਟੇ ਨੂੰ ਲੈ ਗਈ ਬਾਹਰ ਜੀ। ਪਹਿਲੇ ਲੜਕੀ ਗਈ ਚਲੀ ਸੀ ਬਾਹਰ ਮੈਰਿਜ? ਪਹਿਲੇ ਮੈਰਿਜ ਤੋਂ ਬਾਅਦ 2 ਵਾਰੀ ਲੜਕੀ ਚਲੀ ਗਈ, 2 ਵਾਰ ਆਈ ਇੱਥੇ ਹੀ। ਅੱਛਾ 2 ਵਾਰੀ ਆਈ ਇੱਥੇ? ਹਾਂਜੀ 2 ਵਾਰੀ ਆਈ ਹੈ। ਤੁਹਾਡੇ ਘਰ ਦੇ ਵਿੱਚ ਹੀ ਰਹੀ ਸੀਗੀ? ਘਰ ਦੇ ਵਿੱਚ ਹੀ ਰਹੀ। ਵਿਆਹ ਕਰਵਾ ਕੇ ਵੀ 3-4 ਮਹੀਨੇ ਇੱਥੇ ਰਹੀ ਹੈ ਜੀ। ਤੇ ਚਲੋ ਅਸੀਂ ਤੇ ਜਦੋਂ ਮੈਂ ਤਾਂ ਮੰਜੇ 'ਤੇ ਪਿਆ ਸੀ, ਮੈਨੂੰ ਪੈਰਾਲਾਈਜ਼ ਸੀਗਾ ਜੀ। ਡਾਕਟਰਾਂ ਨੇ ਮੈਨੂੰ ਵੀ ਜਵਾਬ ਦਿੱਤਾ ਜੀ, ਚਲੋ ਮਾਲਕ ਦੀ ਕਿਰਪਾ ਨਾਲ ਚਲੋ ਬੰਦਗੀ ਭਜਨ ਬੰਦਗੀ ਕਰਦਾ ਸੀ ਮੈਂ, ਚਲੋ ਮਾਲਕ ਨੇ ਉਠਾਇਆ ਬਿਸਤਰੇ ਤੋਂ ਮੰਜੇ ਤੋਂ। ਜਿੰਨੀ ਜੋ ਕਹਿ ਗਿਆ ਪੂਰਾ ਮੇਰੇ ਹੱਥ ਪੈਰ ਨਹੀਂ ਹਜੇ ਪੂਰੇ ਕੰਮ ਕਰੇ, ਜਿਹੜੀਆਂ ਮਾੜਾ ਮੋਟਾ ਚਲੋ ਤੁਰਿਆ ਫਿਰਦਾ ਮੈਂ। ਅਤੇ ਬੇਟਾ ਜੀ ਉੱਧਰ ਆਪਣੇ ਚਲਾ ਗਿਆ, ਨਾਲ ਚਲਾ ਗਈ 2019 ਵਿੱਚ 8ਵੇਂ 9ਵੇਂ ਮਹੀਨੇ 'ਚ ਨਾਲ। ਤੋ ਸਾਨੂੰ ਖੜੇ ਪੈਰੀ ਛੋਟੇ ਬੇਟੇ ਦੀ ਸ਼ਾਦੀ ਕਰਨੀ ਪਈ ਜੀ। ਉਹਦੀ ਉਮਰ ਵੀ ਘੱਟ ਹੀ ਸੀ, ਉਹਦੀ ਉਮਰ 19 ਸਾਲ ਦੇ ਵਿੱਚ ਉਹਦੀ ਸ਼ਾਦੀ ਕਰਨੀ ਪਈ। ਅਤੇ ਉੱਥੇ ਕੈਨੇਡਾ ਜਦੋਂ ਚਲੇ ਗਏ ਚੌਥੇ 5ਵੇਂ ਦਿਨ ਬਾਅਦ ਹੀ ਇਹਨਾਂ ਨੇ ਕੁੜੀ ਲੜਕੀ ਨੇ ਉੱਥੇ ਕੇਸ ਪਾ ਦਿੱਤੇ, ਝੂਠੇ ਕੇਸ ਪਾਤੇ। ਚਲੋ ਵਿਆਹ ਕੇ ਲੈਂਦੀ, ਫਿਰ ਵੀ ਉੱਧਰ ਦੀ ਸਰਕਾਰ ਮੰਨਦੀ ਹੈ, ਪਰ ਉਹ ਝੂਠਾ ਕੇਸ ਹੈ, ਉੱਧਰ ਦੀ ਸਰਕਾਰ ਮੰਨੀ ਜਾਂਦੀ ਹੈ, ਪਰ ਉਹ ਝੂਠਾ ਕੇਸ ਹੈ ਜੀ। ਕਿ ਕੁੜੀ 'ਤੇ ਕੋਈ ਨਿਸ਼ਾਨ ਹੋਵੇ, ਉਹਦੀ ਸਰਕਾਰ ਨੇ ਕਹਿ ਦਿੱਤਾ ਇੱਥੇ ਕੇਸ ਪਾਉਣਾ, ਕੇਸ ਪਾਤਾ। ਕੋਈ ਲੜਕੀ ਨੂੰ ਜਸਵੀਰ ਨੇ ਜਿਹੜਾ ਉਹਦੇ ਹਰਾਸਮੈਂਟ ਦਾ ਕੇਸ ਪਾਇਆ ਜਾਂ ਕੁਛ ਵੀ ਪਾਇਆ, ਜਾਂ ਲੜਕੇ ਨੇ ਕੋਈ ਕੁੱਟਮਾਰ ਨਹੀਂ ਕੀਤੀ, ਜਾਂ ਉਹ ਦੱਸ ਦੇਵੇ ਮੈਨੂੰ ਸਬੂਤ ਦੱਸ ਦੇਵੇ, ਜਾਂ ਆਪਣੀ ਜੋ ਹੁੰਦੀ ਹੈ ਡਾਕਟਰੀ ਕਰਵਾ ਕੇ ਸਾਨੂੰ ਦੱਸ ਦੇਵੇ, ਠੀਕ ਹੈ ਨਾ ਜੀ। ਲੜਕਾ ਉੱਥੇ ਫਿਰ ਕਿੰਨੀ ਦੇਰ ਅੰਦਰ ਰਿਹਾ ਹੈਗਾ? 9 ਦਿਨ ਅੰਦਰ ਹੈ ਜੀ। ਉਹਨੂੰ ਅਸੀਂ ਫਿਰ 9 ਦਿਨ ਬਾਅਦ ਅਸੀਂ ਇੱਥੋਂ ਬੰਦੇ ਪਾ ਕੇ ਲੜਕੀ ਨੂੰ ਬਾਹਰ ਕਢਾਇਆ ਜੀ। ਹੁਣ ਉਹ ਬਹੁਤ ਜ਼ਿਆਦਾ ਔਖਾ ਹੈ ਜੀ, ਉੱਥੇ ਟਰੱਕਾਂ ਦਾ ਕੰਮ ਕਰਦਾ ਪਿਆ ਜੀ, ਉਹਦਾ ਪਾਸਪੋਰਟ ਜ਼ਬਤ ਹੈ ਜੀ। ਅਤੇ ਅਸੀਂ ਵੀ ਇੱਥੇ ਕਸੂਤੇ ਫਸੇ ਜੀ। ਮੇਰਾ 50 ਲੱਖ ਤੋਂ ਉੱਪਰ ਲੱਗ ਗਿਆ ਜੀ, ਪਰ ਇੰਨੇ ਪੈਸੇ ਮੈਨੂੰ ਪਤਾ ਵੀ ਇੰਨੇ ਪੈਸੇ ਲੱਗਣੇ ਸੀ ਤਾਂ ਬੱਚਾ ਮੇਰਾ ਵਰਕ ਪਰਮਿਟ 'ਤੇ ਚਲਾ ਜਾਣਾ ਸੀ, ਇੰਨੇ ਪੈਸੇ ਮੇਰੇ ਫਿਰ ਵੀ ਲੱਗਣੇ ਸੀ। ਅਤੇ ਹੁਣ ਤੁਸੀਂ ਇੱਥੇ ਵੀ ਕੋਈ ਮਾਮਲਾ ਦਰਜ ਕਰਾਇਆ ਹੈਗਾ ਲੜਕੀ ਵਾਲਿਆਂ ਦੇ ਉੱਪਰ? ਲੜਕੀ ਦੇ ਉੱਪਰ ਕੇਸ ਕੀਤਾ ਜੀ, ਧੋਖਾਧੜੀ ਦਾ ਮਾਮਲਾ ਜੀ। ਅਤੇ ਹੁਣ ਉੱਥੇ ਲੜਕੀ ਜਿਹੜੀ ਆ ਉੱਥੇ ਹੀ ਰਹਿੰਦੀ ਹੈਗੀ ਆ? ਲੜਕੀ ਦੇ ਕਿਸੇ ਨਾਲ ਪਹਿਲਾਂ ਫੇਰ ਤੇ ਜਦੋਂ ਉੱਥੇ ਕੈਨੇਡਾ ਚਲੀ ਗਈ ਸੀ, ਪਹਿਲਾਂ ਵਿਆਹ ਤੋਂ ਬਾਅਦ 3-4 ਮਹੀਨੇ ਬਾਅਦ ਚਲੀ ਗਈ ਹੈ। ਤਾਂ ਉੱਥੇ ਕੋਈ ਜਲੰਧਰ ਲੜਕਾ ਸੀ, ਉਹਦੇ ਨਾਲ ਫੇਰ ਹੋ ਗਈ ਉਹਦੇ ਜੀ। ਅਤੇ ਫੋਨ ਵੀ ਇੱਥੇ ਜਦੋਂ ਆਈ ਕਰਦੀ ਰਹੀ ਹੈ, ਪਾਸੇ ਹੋ ਕੇ ਫੋਨ ਕਰਦੀ ਰਹੀ ਹੈ। ਸਾਨੂੰ ਸ਼ੱਕ ਤਾਂ ਹੋ ਗਿਆ ਸੀ, ਫੋਨ ਕਰਕੇ ਪਾਸੇ ਕਰਦੀ ਹੈ, ਕਿਉਂ ਮੈਂ ਤਾਂ ਬਿਸਤਰੇ 'ਤੇ ਪਿਆ ਜੀ, ਮੈਂ ਤਾਂ ਉੱਠ ਨਹੀਂ ਸਕਦਾ ਸੀ, ਮੇਰਾ ਕੋਈ ਅੰਗ ਪੈਰ ਨਹੀਂ ਹਿਲਦਾ ਪਿਆ ਸੀ। ਤਾਂ ਮੈਂ ਤਾਂ ਕਿਹੜੇ ਨੇ ਮਾਰਸ਼ਾਂ ਕੀਤੀਆਂ, ਦਵਾਈ ਦਿੱਤੀ ਲਈ ਹੈ ਜੀ। ਤੋ ਮੈਨੂੰ ਪਈ ਨੂੰ ਹਸਪਤਾਲ ਗੱਡੀ 'ਚ ਪਾ ਕੇ ਲੰਮਾ ਲੈ ਜਾਂਦੇ ਰਹੇ ਹਸਪਤਾਲ। ਚਲੋ ਮੈਂ ਇੱਥੇ ਆ ਕੇ, ਮੇਰਾ ਪਿੰਡ ਮੋਗਾ ਜ਼ਿਲ੍ਹੇ 'ਚ ਸੁਸਨ ਪਿੰਡ ਪੈਂਦਾ ਜੀ, ਡੋਗਰ ਵਾਲੇ ਫਾਟਕ ਕੋਲੇ, ਜੋ ਮੋਗੇ ਤੋਂ ਤਲਵੰਡੀ ਨੂੰ ਆ ਰਹੇ ਜੀ ਰੋਡ 'ਤੇ। ਅਤੇ ਚਲੋ ਮੈਂ ਇੱਥੇ ਆਇਆ ਜੀ, 20-22 ਸਾਲ ਮੈਂ ਦਿਨ ਭਰ ਰਾਤ ਮਿਹਨਤ ਕੀਤੀ, ਮੈਂ ਕਿਰਾਏ 'ਤੇ ਰਹੇ ਤੇ। ਚਲੋ ਮੈਂ ਕੀ ਦੇਖਿਆ ਜੀ ਇੱਥੇ ਆ ਕੇ, ਮੈਂ ਕੋਈ ਆਪਣੀ ਜ਼ਿੰਦਗੀ ਕੋਈ ਸੁੱਖ ਨਹੀਂ ਦੇਖਿਆ ਜੀ। ਇਹਨੇ ਸਾਨੂੰ ਉਹ ਦਿਨ ਦਿਖਾ ਦੇ ਜਿਹਨੇ ਅਸੀਂ ਨਹੀਂ ਦੇਖਣੇ ਲੜਕੀ। ਬੇਟਾ ਅਜੇ ਵੀ ਠੀਕ ਨਹੀਂ ਹੈਗਾ ਜੀ। ਬੇਟਾ ਹੁਣ ਉੱਥੇ ਇਕੱਲਾ ਰਹਿ ਰਿਹਾ ਸੀ, ਲੜਕੀ ਉੱਥੇ ਸੈਪਰੇਟ ਰਹਿੰਦੀ ਹੈਗੀ? ਲੜਕੀ ਸਾਡੇ ਹੀ, ਲੜਕੀ ਟੋਰਾਂਟੋ ਚਲੀ ਗਈ, ਲੜਕੇ ਨੇ ਰੈਟ ਹੋ ਗਏ ਉਸਨੇ, ਲੜਕੀ ਉਹਦੇ ਘਰ ਰਹਿ ਰਹੀ ਹੈ। ਲੜਕੇ ਮੇਰੇ ਨੂੰ ਉਹਨੇ ਤਲਾਕ ਦੇ ਦਿੱਤਾ ਜੀ, ਡਿਵੋਰਸ ਹੋ ਗਿਆ ਉੱਥੇ? ਡਿਵੋਰਸ ਹੋ ਗਿਆ। ਲੜਕੇ ਦੀ ਕੋਈ ਸੁਣਵਾਈ ਨਹੀਂ ਉਧਰ ਜੀ, ਇੰਡੀਆ ਦੇ ਵਿੱਚ ਕੋਈ ਸੁਣਵਾਈ ਨਹੀਂ ਕਰ ਰਿਹਾ, ਉਸੇ ਸਿਰਫ ਲੜਕੀ ਸੁਣੀ ਜਾਂਦੀ। ਤੁਹਾਡੀ ਗੱਲ ਹੁੰਦੀ ਹੈ ਬੇਟੇ ਦੇ ਨਾਲ? ਬੇਟੇ ਨਾਲ ਗੱਲਬਾਤ ਹੁੰਦੀ ਹੈ, ਪਰ ਲੜਕੀ ਨੇ ਸਾਡੇ ਫੋਨ ਬਲੌਕ 'ਚ ਪਾ ਦਿੱਤੀ। ਲੜਕੀ ਨੇ ਆਪਦਾ ਨੰਬਰ ਵੀ ਚੇਂਜ ਕਰ ਲਿਆ। ਹੁਣ ਤੁਸੀਂ ਇੱਥੇ ਕੀ ਕਾਰਵਾਈ ਕਰਵਾ ਰਹੇ ਹੈਗੇ ਹੋ ਪੁਲਿਸ ਤੋਂ? ਅਸੀਂ ਕਾਰਵਾਈ ਕਰਵਾ ਰਹੇ ਹਾਂ ਵੀ ਇਹਨਾਂ ਨੇ ਸਾਡੇ ਨਾਲ 400 ਵੀ ਕੀਤੀ। ਅਸੀਂ ਇਹ ਕੇਸ ਪਾਏ ਉਹਨਾਂ ਦੇ, ਲੜਕੀ ਵਾਲਿਆਂ ਦੀ। ਸਾਰੀ ਪੜ੍ਹਾਈ ਦਾ ਖਰਚਾ ਵੀ ਜਿਹੜਾ ਤੁਸੀਂ ਸਭ ਕੁਝ, ਲੜਕੀ ਦਾ ਪੜ੍ਹਾਈ ਦਾ ਆਈਲੈਟਸ ਦਾ ਖਰਚਾ ਚਲੋ ਉਹਨਾਂ ਨੇ ਕੀਤਾ ਸੀ, ਮੋਗੇ ਵਾਲੇ ਨੇ। ਅਤੇ ਜਿਹੜਾ ਆਪਣਾ ਪੜ੍ਹਾਈ ਇੱਥੇ ਕੈਨੇਡਾ 'ਚ ਕੀਤੀ, ਉਹ ਸਾਰਾ ਖਰਚਾ ਅਸੀਂ ਕੀਤਾ ਜੀ। ਅੱਛਾ, ਉਹ ਸਾਰਾ ਵਿਆਹ ਦਾ ਖਰਚਾ ਅਸੀਂ ਕੀਤਾ ਹੈ। ਅਸੀਂ ਕੋਈ ਇੱਕ ਚਮਚ ਨਹੀਂ ਉਹਨਾਂ ਤੋਂ।
ਉੱਥੇ ਹੀ ਵਿਦੇਸ਼ 'ਚ ਰਹਿ ਰਹੇ ਓਂਕਾਰ ਦੇ ਭਰਾ ਹਰਪ੍ਰੀਤ ਸਿੰਘ ਨੇ ਕਿਹਾ ਕਿ ਸਾਡਾ ਸਭ ਕੁਝ ਖਤਮ ਹੋ ਗਿਆ। ਭਰਾ ਦਾ ਬਾਹਰ ਜਾਣ ਦਾ ਸੁਪਨਾ ਸੀ, ਮੇਰੀ ਮਾਂ ਦਾ ਸੁਪਨਾ ਸੀ, ਪਰ ਨਾ ਮੇਰੀ ਮਾਂ ਰਹੀ ਅਤੇ ਭਰਾ ਵੀ ਪਰੇਸ਼ਾਨ ਹੈ। ਉਸ ਦਾ ਪਾਸਪੋਰਟ ਵੀ ਜ਼ਬਤ ਹੈ। ਇਹਨਾਂ ਦੀ ਮੈਰਿਜ 2018 ਦੇ ਵਿੱਚ ਹੋਈ ਸੀਗੀ ਤੇ ਪਹਿਲਾਂ ਫਾਈਲ ਲਗਵਾਈ ਸੀਗੀ ਉਧਰੋਂ ਮੇਰੀ ਭਾਬੀ ਨੇ ਜੀ, ਤੇ ਉਹਦੇ ਵਿੱਚ ਰਿਫਿਊਜ਼ਲ ਆ ਗਈ ਸੀਗੀ। ਤੇ ਉਸ ਤੋਂ ਬਾਅਦ ਚੋਂ ਅਸੀਂ ਥੋੜਾ ਜਿਹਾ ਵਿੱਚ ਗੈਪ ਪਾਉਣ ਦੀ ਸੋਚਿਆ ਸੀਗਾ ਜੀ। ਤੇ 19 ਦੇ ਵਿੱਚ ਜਦੋਂ ਉਧਰ ਸਟੱਡੀ ਕੰਟੀਨਿਊ ਕਰ ਲਈ ਸੀ ਮੇਰੀ ਭਾਬੀ ਨੇ ਜੀ, ਫਿਰ ਫਾਦਰ ਤੇ ਮਦਰ ਦੋਨੋਂ ਗੁਰਦੁਆਰੇ ਗਏ ਸੀਗੇ ਜਹਾਜ਼ ਚੜ੍ਹਾਉਣ ਜੀ। ਉਧਰੋਂ ਵਾਪਸੀ ਤੇ ਇਹਨਾਂ ਦਾ ਐਕਸੀਡੈਂਟ ਹੋ ਗਿਆ ਸੀਗਾ ਜੀ। ਤੇ ਐਕਸੀਡੈਂਟ ਦੇ ਵਿੱਚ ਫਾਦਰ ਸਾਹਿਬ ਨੂੰ ਤਾਂ ਆਪਣਾ ਪੈਰਾਲਾਈਜ਼ ਹੋ ਗਿਆ ਸੀ, ਮਦਰ ਐਕਸਪਾਇਰ ਹੋ ਗਏ ਸੀਗੇ ਜੀ। ਉਸ ਤੋਂ 1 ਮੰਥ ਬਾਅਦ ਅਸੀਂ ਫਿਰ ਉੱਧਰੋਂ ਬੁਲਾਇਆ ਸੀਗਾ ਜੀ ਭਾਬੀ ਨੂੰ ਬਾਹਰੋਂ। ਤੇ ਉੱਧਰੋਂ ਇਸ ਦੇ ਦੌਰਾਨ ਹੀ ਉੱਧਰੋਂ ਇੱਕ ਵਾਰੀ ਫਾਈਲ ਉਹਨਾਂ ਨੇ ਦੁਬਾਰਾ ਲਗਵਾਤੀ ਸੀਗੀ ਜੀ। ਤੇ ਜਦੋਂ ਇੱਥੇ ਆਏ ਸੀਗੇ ਤੇ 1 ਮੰਥ ਦੇ ਵਿੱਚ ਹੀ ਉਹਨਾਂ ਦਾ ਉੱਧਰੋਂ ਵੀਜ਼ਾ ਆ ਗਿਆ ਸੀਗਾ ਜੀ ਮੇਰੇ ਬ੍ਰਦਰ ਦਾ। ਫਿਰ ਅਸੀਂ ਇਹ ਸੋਚਿਆ ਸੀਗਾ ਦੋਨਾਂ ਨੂੰ ਉੱਥੇ ਬਾਹਰ ਭੇਜਣ ਦਾ ਜੀ। ਦੋਨੋਂ ਜਣੇ ਬਾਹਰ ਚਲੇ ਗਏ ਸੀਗੇ। ਇਹੀ ਕੋਈ ਉੱਥੇ ਪਹੁੰਚਣ ਦੌਰਾਨ 3-4 ਦਿਨ ਹੋਏ ਸੀਗੇ। ਤੇ ਇਹਨਾਂ ਦੀ ਲੜਾਈ ਇੱਥੇ ਵੀ ਸਟਾਰਟਿੰਗ ਹੋ ਗਈ ਸੀਗੀ। ਕੁਛ ਸਟਾਰਟਿੰਗ ਤਾਂ ਇੱਥੇ ਇਹਨਾਂ ਨੇ ਕਰਤੀ ਸੀਗੀ ਲੜਾਈ ਦੀ ਮੇਰੀ ਭਾਬੀ ਨੇ ਜੀ। ਤੇ ਬ੍ਰਦਰ ਮੇਰਾ ਕੁਛ ਕਹਿੰਦਾ ਨਹੀਂ ਸੀਗਾ ਕਿ ਚਲੋ ਇੰਨਾ ਕੁਛ ਕੀਤਾ ਕਰਾਇਆ, ਘਰ ਦੇ ਵਿੱਚ ਇੰਨਾ ਕੁਛ ਹੋ ਗਿਆ। ਉਹਦੇ ਵਿੱਚ ਸ਼ਾਰਟ ਟੈਂਪਰਡ ਕਾਫੀ ਵਗੈਰਾ ਕਰਦੀ ਰਹੀ ਸੀ ਭਾਬੀ ਮੇਰੀ। ਤੇ ਜਦੋਂ ਉੱਥੇ ਚਲੇ ਗਏ ਆ, ਤੀਜੇ ਦਿਨ ਬਾਅਦ ਹੀ ਉੱਥੇ ਉਹਨਾਂ ਨੂੰ ਝੂਠੇ ਕੇਸ ਪਵਾ ਕੇ ਤੇ ਉੱਥੇ ਜੇਲ੍ਹ ਕਰਵਾ ਦਿੱਤੀ ਸੀ। ਅਸੀਂ ਵੀ ਕਾਫੀ ਉਹਨਾਂ ਦੀ ਰਿਕੁਐਸਟ ਵਗੈਰਾ ਕੀਤੀ ਕਿ ਇੱਦਾਂ ਤੁਸੀਂ ਨਾ ਕਰੋ। ਪਹਿਲਾਂ ਹੀ ਫੈਮਿਲੀ ਦੇ ਵਿੱਚ ਕਾਫੀ ਕੁਛ ਹੋਇਆ ਵਾ ਤੇ ਉਹਨਾਂ ਨੇ ਸਾਡੀ ਇੱਕ ਨਹੀਂ ਸੁਣੀ। ਉਸ ਤੋਂ ਬਾਅਦ 'ਚ ਸਾਨੂੰ ਇੰਨੀ ਗੱਲ ਕਹਿ ਕੇ ਤੇ ਸਾਨੂੰ ਆਪਣਾ ਬਲੌਕ ਵਗੈਰਾ ਕਰਤਾ ਸੀਗਾ ਜੀ। ਨੰਬਰ ਵਗੈਰਾ ਵੀ ਉਹਨਾਂ ਨੇ ਚੇਂਜ ਕਰ ਲਿਆ ਸੀ ਆਪਣਾ। ਤੇ ਬ੍ਰਦਰ ਨੂੰ ਫਿਰ ਅਸੀਂ ਇੱਥੋਂ ਗਾਂਹ ਰਿਸ਼ਤੇਦਾਰੀ ਦੇ ਵਿੱਚ ਕਹਿ ਕੇ ਉੱਧਰੋਂ ਮੁੰਡਿਆਂ ਤੋਂ ਉੱਧਰ ਬੇਲ ਕਰਵਾਤੀ ਸੀਗੀ। ਕਾਫੀ ਮੁਸ਼ਕਲ ਹੋਈ ਹੋਣੀ, ਬਹੁਤ ਜ਼ਿਆਦਾ ਜੀ। ਅਸੀਂ ਵੀ ਕਾਫੀ ਇੱਥੇ ਮੁਸ਼ਕਲਾਂ ਅਸੀਂ ਵੀ ਬਥੇਰੀਆਂ ਦੇਖੀਆਂ ਜੀ, ਹੁਣ ਵੀ ਦੇਖ ਰਹੇ ਹਾਂ। ਤੇ ਬ੍ਰਦਰ ਤਾਂ ਮਸਾਂ ਹੀ ਕਹਿ ਦਈਏ ਕਿ ਮਸਾਂ ਇੱਕ ਹਿਸਾਬ ਦਾ ਅਸੀਂ ਉਹਨੂੰ ਬਚਾਇਆ ਜੀ। ਉਹਨੇ 2-3 ਵਾਰੀ ਤਾਂ ਉਹਨੇ ਕੋਸ਼ਿਸ਼ ਵੀ ਕੀਤੀ ਸੀਗੀ ਕਿ ਆਪਣਾ ਆਪਦੇ ਆਪ ਨੂੰ ਨੁਕਸਾਨ ਪਹੁੰਚਾਉਣ ਦੀ। ਤੇ ਫਿਰ ਵੀ ਅਸੀਂ ਉੱਧਰ ਰਿਸ਼ਤੇਦਾਰਾਂ ਨੂੰ ਕਹਿ ਕਵਾ ਕੇ ਅਸੀਂ ਬਹੁਤ ਉਹਨੂੰ ਮਿੰਨਤਾਂ ਕੱਢੀਆਂ ਉਹਦੀਆਂ। ਤੇ ਉਹਦਾ ਕੰਮ ਵੀ ਇੱਕ ਉਹ ਬਹੁਤ ਜ਼ਿਆਦਾ ਹੈਵੀ ਹੈ, ਟਰੱਕ ਲਾਈਨ ਦਾ ਕੰਮ ਕਰਦਾ ਜੀ। ਉਹ ਟੋਟਲੀ ਦੁਖੀ ਹੈ ਜੀ ਆਪਦੀ ਜ਼ਿੰਦਗੀ ਤੋਂ। ਹੁਣ ਵੀ ਕੇਸ ਚੱਲ ਰਿਹਾ ਉੱਧਰ? ਹਾਂਜੀ, ਹੁਣ ਵੀ ਕੇਸ ਚੱਲ ਰਿਹਾ ਜੀ ਉਹਦੇ 'ਤੇ। ਪਰ ਤਲਾਕ ਹੋ ਚੁੱਕਾ ਉਹਨਾਂ ਦਾ? ਹਾਂਜੀ, ਉਹਦਾ ਐਕਚੁਅਲੀ ਲੜਕੀ ਦਾ ਉੱਧਰ ਅਫੇਅਰ ਸੀਗਾ ਕਿਸੇ ਨਾਲ ਪਹਿਲਾਂ ਜੀ। ਉਹਦੇ ਨਾਲ ਰਲ ਕੇ ਉਹਨੇ ਸਾਰੀ ਕਹਾਣੀ ਉਹਨੇ ਪਹਿਲਾਂ ਕ੍ਰੀਏਟ ਕੀਤੀ। ਫਿਰ ਜਿਵੇਂ ਜਿਵੇਂ ਹੁੰਦਾ ਗਿਆ ਉਹਨਾਂ ਨੇ ਕੇਸ ਵੀ ਕਰਵਾਤਾ। ਉਸ ਤੋਂ ਬਾਅਦ 'ਚੋਂ ਉਹਨਾਂ ਨੇ ਤਲਾਕ ਵੀ ਲੈ ਲਿਆ। ਤੇ ਉਹ ਉੱਥੋਂ ਸਿਟੀ ਤੋਂ ਵੀ ਆਪਣਾ ਚਲੇ ਗਏ, ਟੋਰਾਂਟੋ ਵਿੱਚ ਉਹ ਸ਼ਿਫਟ ਹੋ ਗਏ ਆ ਜੀ। ਤੇ ਉੱਥੇ ਜਾ ਕੇ ਹੁਣ ਉਹ ਜਿਨ੍ਹਾਂ ਨਾਲ ਅਫੇਅਰ ਸੀ ਉਹਨਾਂ ਨਾਲ ਰਹਿ ਰਹੇ ਆ ਜੀ। ਬ੍ਰਦਰ ਕੀ ਕੰਮ ਕਰਦਾ ਸੀ ਜਦੋਂ ਇੰਡੀਆ ਦੇ ਵਿੱਚ ਸੀਗਾ, ਤੇ ਹੁਣ ਉੱਥੇ ਕੀ ਕੰਮ ਕਰਦਾ? ਇੱਥੇ ਤਾਂ ਸਟੱਡੀ ਤੋਂ ਬਾਅਦ ਉਹਨਾਂ ਨੇ ਫੈਕਟਰੀ ਹੀ ਸਾਂਭੀ ਸੀਗੀ ਇੱਥੇ ਆਪਣਾ। ਕਿੰਨੇ ਸਾਲ ਉਮਰ ਸੀਗੀ ਉਹਨਾਂ ਦੀ? ਉਮਰ 23-24 ਸੀਗੀ ਜਦੋਂ ਇੱਥੇ ਸੀਗੇ ਮੈਰਿਜ ਦੇ ਦੌਰਾਨ। ਤੇ ਹੁਣ ਉੱਥੇ ਉਹ ਆਪਣਾ ਟਰੱਕ ਲਾਈਨ ਦਾ ਕੰਮ ਕਰ ਰਹੇ ਆ ਜੀ। ਬਹੁਤ ਹੈਵੀ ਕੰਮ ਉਹਨਾਂ ਦਾ। ਇੱਕ ਉਹਨਾਂ ਨੂੰ ਉਹਦਾ ਪਾਸਪੋਰਟ ਨਾ ਹੋਣ ਕਰਕੇ ਉਹਨਾਂ ਨੂੰ ਪੇ ਵੀ ਘੱਟ ਮਿਲਦੀ ਆ। ਉਹਨਾਂ ਤੋਂ ਟਾਈਮ ਵੀ ਓਵਰ ਲਵਾ ਰਹੇ ਆ ਤਾਂ ਵੀ ਉਹਦਾ ਬਾਹਰ ਜਾਣ ਦਾ ਸੁਪਨਾ ਹੈਗਾ ਸੀਗਾ? ਉਹਦਾ ਬਾਹਰ ਜਾਣ ਦਾ ਸੁਪਨਾ ਸੀਗਾ ਕਿ ਚਲੋ ਆਪਦੇ ਘਰ ਨੂੰ ਥੋੜ੍ਹਾ ਜਿਹਾ ਗਾਂਹ ਹੋਰ ਵਧਾ ਲਾਂਗੇ ਜੀ। ਪਰ ਜਿਹੜੇ ਸੁਪਨੇ ਸੀਗੇ ਅਸੀਂ ਵੇਖੇ ਸੀ, ਸਾਡੀ ਫੈਮਿਲੀ ਨੇ ਵੇਖੇ ਸੀ ਤੇ ਉਹਨੇ ਵੇਖੇ ਸੀ, ਉਹ ਸਾਰੇ ਉਸ ਲੜਕੀ ਨੇ ਸਾਡੇ ਚੂਰ ਕਰਤੇ। ਉਹਦੀ ਮਾਤਾ ਦਾ ਸੁਪਨਾ ਸੀ ਬਾਹਰ ਜਾਣਾ। ਜਿਹੜੀ ਮਾਂ ਮੇਰੀ ਦਾ ਸੁਪਨਾ ਸੀਗਾ ਉਹ ਵੀ ਇੱਥੋਂ ਚਲੀ ਗਈ, ਨਾ ਉਹਦੇ ਸੁਪਨੇ ਪੂਰੇ ਹੋਏ ਜੀ। ਫਿਰੋਜ਼ਪੁਰ ਤੋਂ ਪਰਮਜੀਤ ਪੰਮਾ, ਇੰਡੋਸ ਟੀਵੀ, ਆਸਟ੍ਰੇਲੀਆ। ਦੋਨੋਂ ਜਣੇ ਬਾਹਰ ਚਲੇ ਗਏ ਸੀਗੇ। ਇਹੀ ਕੋਈ ਉੱਥੇ ਪਹੁੰਚਣ ਦੌਰਾਨ 3-4 ਦਿਨ ਹੋਏ ਸੀਗੇ। ਤੇ ਇਹਨਾਂ ਦੀ ਲੜਾਈ ਇੱਥੇ ਵੀ ਸਟਾਰਟਿੰਗ ਹੋ ਗਈ ਸੀਗੀ। ਕੁਛ ਸਟਾਰਟਿੰਗ ਤਾਂ ਇੱਥੇ ਇਹਨਾਂ ਨੇ ਕਰਤੀ ਸੀਗੀ ਲੜਾਈ ਦੀ ਮੇਰੀ ਭਾਬੀ ਨੇ ਜੀ। ਤੇ ਜਦੋਂ ਉੱਥੇ ਚਲੇ ਗਏ ਆ, ਤੀਜੇ ਦਿਨ ਬਾਅਦ ਹੀ ਉੱਥੇ ਉਹਨਾਂ ਨੂੰ ਝੂਠੇ ਕੇਸ ਪਵਾ ਕੇ ਤੇ ਉੱਥੇ ਜੇਲ੍ਹ ਕਰਵਾ ਦਿੱਤੀ ਸੀ। ਲੜਕੀ ਦੇ ਕਿਸੇ ਨਾਲ ਪਹਿਲਾਂ ਫੇਰ ਦੇ ਜਦੋਂ ਤੇ ਕੈਨੇਡਾ ਚਲੀ ਗਈ ਸੀ ਪਹਿਲਾਂ ਵਿਆਹ ਤੋਂ ਬਾਅਦ 3-4 ਮਹੀਨੇ ਬਾਅਦ ਚਲੀ ਗਈ ਹੈ। ਤਾਂ ਉੱਥੇ ਕੋਈ ਜਲੰਧਰ ਲੜਕਾ ਸੀ, ਉਹਦੇ ਨਾਲ ਫੇਰ ਹੋ ਗਈ ਉਹਦੇ ਜੀ।
ਤੇ ਫੋਨ ਵੀ ਇੱਥੇ ਜਲਵਾਈ ਕਰਦੀ ਰਹੀ ਹੈ, ਪਾਸੇ ਹੋ ਕੇ ਫੋਨ ਕਰਦੀ ਰਹੀ ਹੈ। ਸਾਨੂੰ ਸ਼ੱਕ ਤਾਂ ਹੋ ਗਿਆ ਸੀ, ਫੋਨ ਕਰਕੇ ਪਾਸੇ ਕਰਦੀ ਹੈ। ਆਈਲੈਟਸ ਕਰਕੇ ਪਿੰਡ ਦੇ ਭੋਲੇ ਭਾਲੇ ਲੜਕਿਆਂ ਦੇ ਨਾਲ ਵਿਆਹ ਕਰ ਵਿਦੇਸ਼ ਜਾਣ ਵਾਲੀਆਂ ਲੜਕੀਆਂ ਦੇ ਵੱਲੋਂ ਲੜਕਿਆਂ ਨਾਲ ਕੀਤੀ ਜਾ ਰਹੀ ਧੋਖਾਧੜੀ ਦੇ ਕੇਸ ਲਗਾਤਾਰ ਸਾਹਮਣੇ ਆ ਰਹੇ ਨੇ। ਤਾਜ਼ਾ ਮਾਮਲਾ ਫਿਰੋਜ਼ਪੁਰ ਤੋਂ ਹੈ। ਜ਼ਿਲ੍ਹਾ ਫਿਰੋਜ਼ਪੁਰ ਦੇ ਤਲਵੰਡੀ ਭਾਈ ਦੇ ਰਹਿਣ ਵਾਲੇ ਇੱਕ ਪਰਿਵਾਰ ਨੇ ਆਪਣੇ ਪੁੱਤਰ ਦਾ ਵਿਆਹ ਮੋਗਾ ਦੀ ਰਹਿਣ ਵਾਲੀ ਕੁੜੀ ਦੇ ਨਾਲ ਕੀਤਾ ਸੀ। ਮੁੰਡੇ ਦੇ ਪਰਿਵਾਰ ਵਾਲਿਆਂ ਨੇ ਕੁੜੀ ਨੂੰ ਵਿਦੇਸ਼ ਭੇਜਣ ਅਤੇ ਵਿਆਹ ਦਾ ਸਾਰਾ ਖਰਚਾ ਚੁੱਕਿਆ ਸੀ ਅਤੇ ਕੁੜੀ ਦੇ ਵਿਆਹ ਕਰਕੇ ਮੁੰਡੇ ਨੂੰ ਕਰੀਬ 1 ਸਾਲ ਦੇ ਬਾਅਦ ਆਪਣੇ ਨਾਲ ਕੈਨੇਡਾ ਲੈ ਗਈ। ਕੈਨੇਡਾ 'ਚ ਜਾਣ ਦੇ 4 ਦਿਨ ਬਾਅਦ ਇੱਕ ਦਿਨ ਅਜਿਹੀ ਨੌਬਤ ਆਈ ਕਿ ਕੁੜੀ ਨੇ ਦਾਜ ਮੰਗਣ ਤੇ ਮਾਰਕੁੱਟ ਕਰਨ ਦੇ ਦੋਸ਼ 'ਚ ਮੁੰਡੇ ਨੂੰ ਕੈਨੇਡਾ ਦੇ ਵਿੱਚ ਜੇਲ੍ਹ ਕਰਵਾ ਦਿੱਤੀ ਅਤੇ 9 ਦਿਨ ਜੇਲ੍ਹ 'ਚ ਰਿਹਾ। ਉਸ ਦੇ ਬਾਅਦ ਜ਼ਮਾਨਤ ਕਰਵਾਈ ਗਈ ਅਤੇ ਹੁਣ ਮੁੰਡੇ ਦਾ ਉੱਥੇ ਕੇਸ ਚੱਲ ਰਿਹਾ। ਉੱਥੇ ਹੀ ਕੁੜੀ ਨੇ ਮੁੰਡੇ ਤੋਂ ਤਲਾਕ ਵੀ ਲੈ ਲਿਆ। ਇਸ ਮੌਕੇ ਮੁੰਡੇ ਓਂਕਾਰ ਦੇ ਪਿਤਾ ਅੰਮ੍ਰਿਤਪਾਲ ਸਿੰਘ ਨੇ ਕਿਹਾ ਕਿ ਅਸੀਂ ਕੁੜੀ ਨੂੰ ਵਿਦੇਸ਼ ਭੇਜਣ ਲਈ ਵਿਦੇਸ਼ 'ਚ ਪੜ੍ਹਾਈ ਦਾ ਸਾਰਾ ਖਰਚਾ ਅਤੇ ਵਿਆਹ ਦਾ ਸਾਰਾ ਖਰਚਾ ਕੀਤਾ ਸੀ। ਮੇਰਾ ਇੱਥੇ ਐਕਸੀਡੈਂਟ ਹੋ ਗਿਆ ਸੀ ਤੇ ਮੇਰੀ ਪਤਨੀ ਦੀ ਵੀ ਮੌਤ ਹਾਦਸੇ ਵਿੱਚ ਹੋਈ ਸੀ। ਪੈਸਾ ਵੀ ਬਹੁਤ ਲੱਗਿਆ ਸੀ, ਪਰ ਫਿਰ ਵੀ ਉਸ ਕੁੜੀ ਨੂੰ ਬਾਹਰ ਭੇਜਿਆ ਸੀ। ਕੁੜੀ ਵਿਆਹ ਕਰਕੇ ਮੁੰਡੇ ਨੂੰ ਕਰੀਬ 1 ਸਾਲ ਬਾਅਦ ਕੈਨੇਡਾ ਲੈ ਗਈ, ਪਰ ਕੁੜੀ ਦੇ ਤੇਵਰ ਬਦਲਣੇ ਸ਼ੁਰੂ ਹੋ ਗਏ ਸਨ ਕਿ ਕੈਨੇਡਾ ਜਾਣ ਦੇ 4 ਦਿਨ ਬਾਅਦ ਅਜਿਹੀ ਨੌਬਤ ਆ ਗਈ ਕਿ ਕੁੜੀ ਨੇ ਉਸਦੇ ਮੁੰਡੇ ਨੂੰ ਦਾਜ ਮੰਗਣ ਅਤੇ ਕੁੱਟਮਾਰ ਕਰਨ ਦੇ ਦੋਸ਼ 'ਚ ਕੈਨੇਡਾ ਜੇਲ੍ਹ ਕਰਵਾ ਦਿੱਤੀ। ਮੈਰਿਜ ਹੋਈ ਸੀ, ਕਿੱਥੋਂ ਦੀ ਲੜਕੀ ਹੈਗੀ ਸੀਗੀ ਤੇ ਕਿਵੇਂ ਤੁਹਾਨੂੰ ਲੱਭੀ ਸੀਗੀ? 2018 ਦੇ ਵਿੱਚ ਸ਼ਾਦੀ ਹੋਈ ਹੈ ਜੀ ਬੇਟੇ ਦੀ। ਤੋਂ ਅਸੀਂ ਅਖਬਾਰ ਤੋਂ ਜਾਣੀ ਕਿ ਦੇਖਿਆ ਸੀ, ਇਹਨਾਂ ਦੀ ਐਡ ਆਈ ਦੇਖੀ ਸੀ ਅਖਬਾਰ 'ਤੇ। ਅਖਬਾਰ ਤੋਂ ਐਡ ਦੇਖ ਕੇ ਅਸੀਂ ਇਹਨਾਂ ਨਾਲ ਗੱਲਬਾਤ ਕੀਤੀ ਤੇ ਚਲੋ ਲੜਕੀ ਪੜ੍ਹਨ ਦੇ ਵਿੱਚ ਵੀ ਪੂਰੀ ਆਪਣੀ ਇਹਦੇ ਬੈਂਡ ਨਹੀਂ ਆ ਰਹੇ ਸੀ ਪੂਰੇ। ਫਿਰ ਵੀ 5.5 ਬੈਂਡ 'ਤੇ ਅਸੀਂ ਵਿਨੇ ਹਰੀ ਨਾਲ ਗੱਲ ਕੀਤੀ। 6.5 ਬੈਂਡ ਤੋਂ 6.5 ਬੈਂਡ ਤੋਂ ਘੱਟ ਕੋਈ ਬੱਚਾ ਜਾ ਨਹੀਂ ਰਿਹਾ ਸੀ ਬਾਹਰ। ਤੋਂ ਵਿਨੇ ਹਰੀ ਨੇ ਗੱਲ ਕੀਤੀ ਵੀ 16 ਲੱਖ ਰੁਪਏ ਲੱਗੂਗਾ, ਵੀ ਮੈਂ ਭੇਜ ਦੂੰਗਾ ਜੀ। ਚਲੋ ਅਸੀਂ ਪੈਸੇ ਵੀ ਲਾਤੇ, ਭੇਜਤੀ ਬਾਹਰ ਜੀ। ਸ਼ੋਪਿੰਗ ਕੀਤੀ, ਸ਼ੋਪਿੰਗ ਕਰਾਈ। ਅਸੀਂ ਕੋਈ ਖਰਚੇ ਕਿਸੇ ਗੱਲੋਂ ਵੀ ਕੋਈ ਢਿੱਲ ਨਹੀਂ ਕੀਤੀ। ਕਿੰਨਾ ਖਰਚਾ ਤੁਸੀਂ ਕੀਤਾ ਸ਼ਾਦੀ ਤੋਂ ਪਹਿਲੇ? ਸ਼ਾਦੀ ਤੋਂ ਪਹਿਲਾਂ ਜੀ 16.5 ਲੱਖ ਤਾਂ ਵਿਨੇ ਹਰੀ ਨੂੰ 16 ਲੱਖ ਵਿਨੇ ਹਰੀ ਕੋਲ ਚਲਾ ਗਿਆ ਜੀ। ਅਤੇ ਬਾਕੀ ਸ਼ੋਪਿੰਗਾਂ ਹੋਈਆਂ ਨੇ, ਵਿਆਹ ਕੀਤਾ ਜੀ। ਵਿਆਹ 'ਤੇ ਤੁਹਾਨੂੰ ਆਪਣਾ 10 ਲੱਖ ਰੁਪਈਆ ਖਰਚਾ, 10 ਲੱਖ ਦੇ ਨੇੜੇ ਤੇੜੇ ਆ ਗਿਆ ਵੀ ਇਹਦਾ ਖਰਚਾ ਜੀ। ਅਤੇ ਬਾਕੀ ਤੁਹਾਨੂੰ ਪਤਾ ਹੀ ਹੁਣ 2-3 ਵਾਰੀ ਇਹ ਜੋ ਖਰਚਾ ਆਪ ਹੀ ਕੀਤਾ ਜੀ, ਟਿਕਟ ਦਾ ਵੀ। ਅਤੇ ਪੜ੍ਹਨ ਦੇ ਵਿੱਚ ਵੀ ਪੂਰੀ ਹੁਸ਼ਿਆਰ ਨਹੀਂ ਸੀ। ਜਿਹੜੀਆਂ ਫੀਸਾਂ ਸੀ ਵੀ ਇੱਥੋਂ ਅਸੀਂ ਭੇਜਦੇ ਰਹੇ। ਟੋਟਲ ਕਿੰਨਾ ਖਰਚਾ ਆ ਗਿਆ ਸੀਗਾ ਸਾਰਾ ਕੁਝ? ਟੋਟਲ ਹੁਣ ਸਾਰਾ ਖਰਚਾ ਇਹਨਾਂ ਦਾ ਜਦੋਂ ਬੇਟਾ ਚਲਾ ਗਿਆ, ਉਹ ਟਿਕਟ ਵੀ ਲਈ ਇਹਨਾਂ ਨੇ, ਠੀਕ ਹੈ ਨਾ ਜੀ। ਉਦੋਂ ਟੋਟਲ ਸਾਰਾ 46 ਲੱਖ ਤੋਂ ਉੱਪਰ ਹੀ ਖਰਚਾ ਗਿਆ। ਕਿਉਂ ਬੇਟੇ ਨੂੰ ਜਦੋਂ ਬਾਹਰ ਚਲਾ ਗਿਆ, ਬੇਟਾ 9 ਦਿਨ ਜੇਲ੍ਹ 'ਚ ਰਿਹਾ। ਉਹ ਤੋਂ ਬਾਅਦ ਵੀ 3-4 ਲੱਖ ਰੁਪਈਆ ਮੈਂ ਇੱਥੋਂ ਭੇਜਿਆ। ਕਿਉਂ ਬੇਟੇ ਨੂੰ ਕੰਮ ਨਹੀਂ ਕੋਈ ਮਿਲ ਰਿਹਾ ਸੀ, ਵਿਖਾਉਂਦਾ ਵੀ ਕਿੱਥੋਂ ਜੀ। ਤੇ ਕਿਵੇਂ ਲਗਾਏ ਤੁਸੀਂ ਪੈਸੇ ਆਪਣੇ, ਜਿਹੜੇ ਇੰਨੇ ਪੈਸੇ? ਬੇਟੇ ਨੂੰ ਚਲੋ ਕੰਮ ਤਾਂ ਸਾਡਾ ਚਲੋ ਇੱਥੇ ਵੀ ਸੀਗਾ ਵਧੀਆ। ਚਲੋ ਸਾਨੂੰ ਇੰਨਾ ਪਤਾ ਨਹੀਂ ਸੀਗਾ ਵੀ ਆਹ ਕਸੋਣਾ ਸਾਡੇ ਨਾਲ, ਜਾਂ ਜ਼ਿੰਦਗੀ 'ਚ ਆਪਣਾ ਵਾਪਰਨਾ ਹੀ। ਚਲੋ ਇਸ ਕੰਮ ਦੇ ਪਿੱਛੇ ਅਸੀਂ ਓਂਕਾਰ ਦਾ ਵੀ ਆਪਣੇ ਵੀਜ਼ਾ ਨਹੀਂ ਲੱਗ ਰਿਹਾ ਸੀ। ਅਸੀਂ ਵੀ ਜੀਤਪੁਰ ਗੁਰਦੁਆਰਾ ਫਿਰ ਤੋਂ ਨਾ ਅਸੀਂ ਉੱਥੇ ਮੱਥੇ 'ਤੇ ਜਾਂਦੇ ਰਹਿੰਦੇ ਸੀ। ਚਲੋ ਅਸੀਂ ਅਰਦਾਸ ਕੀਤੀ ਇੱਥੇ ਘਰੇ ਆਪਣੇ ਬਾਬਾ ਜੀ ਕੋਲ। ਅਤੇ ਚਲੋ ਗੁਰੂ ਗ੍ਰੰਥ ਸਾਹਿਬ ਇੱਥੇ ਗੁਰਦੁਆਰਾ ਹੈ, ਅਰਦਾਸ ਕੀਤੀ ਚਲੋ ਬੇਟਾ ਬਾਹਰ ਚਲਾ ਜਾਏ, ਫਿਰ ਉੱਥੇ ਗੁਰਦੁਆਰੇ ਜਹਾਜ਼ ਚੜ੍ਹਾ ਕੇ ਆਵਾਂਗੇ। ਤੋ ਮੱਸਿਆ ਦਿਨ ਸੀਗਾ, ਅਸੀਂ ਵਜੀਦਪੁਰ ਜਹਾਜ਼ ਚੜ੍ਹਾਉਣ ਗਏ। ਜੋ ਛੋਟਾ ਜਹਾਜ਼ ਹੁੰਦਾ ਖੇਡਣ ਵਾਲਾ ਬੱਚਾ ਨੇ, ਉਹ ਬੜਾ ਵਧੀਆ ਜਹਾਜ਼ ਲੈ ਕੇ ਖਰੀਦਿਆ। ਉਹ ਜਹਾਜ਼ ਚੜ੍ਹਾ ਕੇ ਗੁਰਦੁਆਰੇ वापस आ रहे हैं तो पीछे माची पूरे एक्सीडेंट हुआ हमारा जी। तो हमारा एक्सीडेंट हो गया मेरा, तो मेरे घर वाली तो चल बसी तो मैनू पैरालाइज हो गया। डॉक्टर ने जवाब दिता तो चलो नुकसान बहुत हो गया जी। घर दी मेरी चली गई तो असी की घटे जी, बच्चा भेजिए। तो बच्चा 9 जो चली गई लड़के नूं लै गई। 2019 के 6वें महीने मेरा एक्सीडेंट होया। 2019 के 6वें महीने तो बाद अपने 9वें महीने 2019 बेटे नूं लै गई बाहर जी। पहले लड़की गई चली सी बाहर मैरिज? पहले मैरिज तो बाद 2 बारी लड़की चली गई, 2 बार आई इत्थे ही। अच्छा 2 बारी आई है? हाँ जी 2 बारी आई है। तुहाडे घर दे विच ही रही सीगी? घर दे विच ही रही।
ਵਿਆਹ ਕਰਵਾ ਕੇ ਵੀ 3-4 ਮਹੀਨੇ ਇੱਥੇ ਰਹੀ ਹੈ ਜੀ। ਤੇ ਚਲੋ ਅਸੀਂ ਤੇ ਜਦੋਂ ਮੈਂ ਤਾਂ ਮੰਜੇ 'ਤੇ ਪਿਆ ਸੀ, ਮੈਨੂੰ ਪੈਰਾਲਾਈਜ਼ ਸੀਗਾ ਜੀ। ਡਾਕਟਰਾਂ ਨੇ ਮੈਨੂੰ ਵੀ ਜਵਾਬ ਦਿੱਤਾ ਜੀ, ਚਲੋ ਮਾਲਕ ਦੀ ਕਿਰਪਾ ਨਾਲ ਚਲੋ ਬੰਦਗੀ ਭਜਨ ਬੰਦਗੀ ਕਰਦਾ ਸੀ ਮੈਂ, ਚਲੋ ਮਾਲਕ ਨੇ ਉਠਾਇਆ ਬਿਸਤਰੇ ਤੋਂ ਮੰਜੇ ਤੋਂ, ਜਿੰਨ ਜੁਗਾ ਗਿਆ ਪੂਰਾ, ਮੇਰੇ ਹੱਥ ਪੈਰ ਨਹੀਂ ਹਜੇ ਪੂਰੇ ਕੰਮ ਕਰੇ ਜਿਹੜੀਆਂ ਮਾੜਾ ਮੋਟਾ ਚਲੋ ਤੁਰਿਆ ਫਿਰਦਾ ਮੈਂ। ਤੇ ਬੇਟਾ ਜੀ ਉੱਧਰ ਆਪਣੇ ਚਲਾ ਗਿਆ, ਨਾਲ ਚਲਾ ਗਈ 2019 ਦੇ ਵਿੱਚ 8ਵੇਂ 9ਵੇਂ ਮਹੀਨੇ 'ਚ ਨਾਲ। ਤੋ ਸਾਨੂੰ ਖੜੇ ਪੈਰੀ ਛੋਟੇ ਬੇਟੇ ਦੀ ਸ਼ਾਦੀ ਕਰਨੀ ਪਈ ਜੀ। ਉਹਦੀ ਉਮਰ ਵੀ ਘੱਟ ਹੀ ਸੀ, ਉਹਦੀ ਉਮਰ 19 ਸਾਲ ਦੇ ਵਿੱਚ ਉਹਦੀ ਸ਼ਾਦੀ ਕਰਨੀ ਪਈ ਜੀ। ਤੇ ਉੱਥੇ ਕੈਨੇਡਾ ਜਦੋਂ ਚਲੇ ਗਏ, ਚੌਥੇ ਪੰਜਵੇਂ ਦਿਨ ਬਾਅਦ ਹੀ ਇਹਨਾਂ ਨੇ ਕੁੜੀ ਲੜਕੀ ਨੇ ਉੱਥੇ ਕੇਸ ਪਾ ਦਿੱਤੇ, ਝੂਠੇ ਕੇਸ ਪਾਤੇ। ਚਲੋ ਵਿਆਹ ਕੇ ਲੈਂਦੀ, ਫਿਰ ਵੀ ਉੱਧਰ ਦੀ ਸਰਕਾਰ ਮੰਨਦੀ ਹੈ, ਪਰ ਉਹ ਝੂਠਾ ਕੇਸ ਹੈ, ਉਹਦੀ ਸਰਕਾਰ ਮੰਨੀ ਜਾਂਦੀ ਹੈ, ਪਰ ਉਹ ਝੂਠਾ ਕੇਸ ਹੈ ਜੀ। ਕਿਉਂ ਕੁੜੀ 'ਤੇ ਕੋਈ ਨਿਸ਼ਾਨ ਹੋਵੇ, ਉਹਦੀ ਸਰਕਾਰ ਨੇ ਕਹਿ ਦਿੱਤਾ ਵੀ ਇੱਥੇ ਕੇਸ ਪਾਉਣਾ, ਕੇਸ ਪਾਤਾ। ਕੋਈ ਲੜਕੀ ਨੂੰ ਜਸਵੀਰ ਨੇ ਜਿਹੜਾ ਉਹਦੇ ਹਰਾਸਮੈਂਟ ਦਾ ਕੇਸ ਪਾਇਆ ਜਾਂ ਕੁਛ ਵੀ ਪਾਇਆ, ਜਾਂ ਲੜਕੇ ਨੇ ਕੋਈ ਕੁੱਟਮਾਰ ਨਹੀਂ ਕੀਤੀ, ਜਾਂ ਉਹ ਦੱਸ ਦੇਵੇ ਮੈਨੂੰ ਸਬੂਤ ਦੱਸ ਦੇਵੇ, ਜਾਂ ਆਪਣੀ ਜੋ ਹੁੰਦੀ ਹੈ ਡਾਕਟਰੀ ਕਰਵਾ ਕੇ ਸਾਨੂੰ ਦੱਸ ਦੇਵੇ, ਠੀਕ ਹੈ ਨਾ ਜੀ। ਲੜਕਾ ਉੱਥੇ ਫਿਰ ਕਿੰਨੀ ਦੇਰ ਅੰਦਰ ਰਿਹਾ ਹੈਗਾ? 9 ਦਿਨ ਅੰਦਰ ਹੈ ਜੀ। ਉਹਨੂੰ ਅਸੀਂ ਫਿਰ 9 ਦਿਨ ਬਾਅਦ ਅਸੀਂ ਇੱਥੋਂ ਬੰਦੇ ਪਾ ਕੇ ਲੜਕੀ ਨੂੰ ਬਾਹਰ ਕਢਾਇਆ ਜੀ। ਹੁਣ ਉਹ ਬਹੁਤ ਜ਼ਿਆਦਾ ਔਖਾ ਹੈ ਜੀ, ਉੱਥੇ ਟਰੱਕਾਂ ਦਾ ਕੰਮ ਕਰਦਾ ਪਿਆ ਜੀ, ਉਹਦਾ ਪਾਸਪੋਰਟ ਜ਼ਬਤ ਹੈ ਜੀ। ਅਤੇ ਅਸੀਂ ਵੀ ਇੱਥੇ ਇੱਕ ਦੂਜੇ ਪਾਸੇ ਜੀ, ਮੇਰਾ 50 ਲੱਖ ਤੋਂ ਉੱਪਰ ਲੱਗ ਗਿਆ ਜੀ, ਪਰ ਇੰਨੇ ਪੈਸੇ ਮੈਨੂੰ ਪਤਾ ਵੀ ਇੰਨੇ ਪੈਸੇ ਲੱਗਣੇ ਸੀ ਤਾਂ ਬੱਚਾ ਮੇਰਾ ਵਰਕ ਪਰਮਿਟ 'ਤੇ ਚਲਾ ਜਾਣਾ ਸੀ, ਇੰਨੇ ਪੈਸੇ ਮੇਰੇ ਫਿਰ ਵੀ ਲੱਗਣੇ ਸੀ। ਤੇ ਹੁਣ ਤੁਸੀਂ ਇੱਥੇ ਵੀ ਕੋਈ ਮਾਮਲਾ ਦਰਜ ਕਰਾਇਆ ਹੈਗਾ ਲੜਕੀ ਵਾਲਿਆਂ ਦੇ ਉੱਪਰ? ਲੜਕੀ ਦੇ ਉੱਪਰ ਕੇਸ ਕੀਤਾ ਜੀ, ਧੋਖਾਧੜੀ ਦਾ ਮਾਮਲਾ ਜੀ। ਤੇ ਹੁਣ ਉੱਥੇ ਲੜਕੀ ਜਿਹੜੀ ਆ ਉੱਥੇ ਹੀ ਰਹਿੰਦੀ ਹੈਗੀ ਆ? ਲੜਕੀ ਦੇ ਕਿਸੇ ਨਾਲ ਪਹਿਲਾਂ ਫੇਰ ਤੇ ਜਦੋਂ ਉੱਥੇ ਕੈਨੇਡਾ ਚਲੀ ਗਈ ਸੀ, ਪਹਿਲਾਂ ਵਿਆਹ ਤੋਂ ਬਾਅਦ 3-4 ਮਹੀਨੇ ਬਾਅਦ ਚਲੀ ਗਈ ਹੈ। ਤਾਂ ਉੱਥੇ ਕੋਈ ਜਲੰਧਰ ਲੜਕਾ ਸੀ, ਉਹਦੇ ਨਾਲ ਫੇਰ ਹੋ ਗਈ ਉਹਦੇ ਜੀ। ਤੇ ਫੋਨ ਵੀ ਇੱਥੇ ਜਦੋਂ ਆਈ ਕਰਦੀ ਰਹੀ ਹੈ, ਪਾਸੇ ਹੋ ਕੇ ਫੋਨ ਕਰਦੀ ਰਹੀ ਹੈ। ਸਾਨੂੰ ਸ਼ੱਕ ਤਾਂ ਹੋ ਗਿਆ ਸੀ, ਫੋਨ ਕਰਕੇ ਪਾਸੇ ਕਰਦੀ ਹੈ, ਕਿਉਂ ਮੈਂ ਤਾਂ ਬਿਸਤਰੇ 'ਤੇ ਪਿਆ ਜੀ, ਮੈਂ ਤਾਂ ਉੱਠ ਨਹੀਂ ਸਕਦਾ ਸੀ, ਪਹਿਲਾਂ ਕੋਈ ਅੰਗ ਪੈਰ ਨਹੀਂ ਹਿਲਦਾ ਪਿਆ ਸੀ। ਤਾਂ ਮੈਂ ਤਾਂ ਕਿਹੜੇ ਨੇ ਮਾਲਸ਼ਾਂ ਕੀਤੀਆਂ, ਦਵਾਈ ਦਿੱਤੀ ਲਈ ਹੈ ਜੀ। ਤਾਂ ਮੈਨੂੰ ਪਈ ਨੂੰ ਹਸਪਤਾਲ ਗੱਡੀ 'ਚ ਪਾ ਕੇ ਲੰਮਾ ਲੈ ਜਾਂਦੇ ਰਹੇ ਹਸਪਤਾਲ। ਚਲੋ ਮੈਂ ਇੱਥੇ ਆ ਕੇ, ਮੇਰਾ ਪਿੰਡ ਮੋਗਾ ਜ਼ਿਲ੍ਹੇ 'ਚ ਸੁਸਨ ਪਿੰਡ ਪੈਂਦਾ ਜੀ, ਡੋਗਰੂ ਵਾਲੇ ਫਾਟਕ ਕੋਲੇ, ਜੋ ਮੋਗੇ ਤੋਂ ਤਲਵੰਡੀ ਨੂੰ ਆ ਰਹੇ GT ਰੋਡ 'ਤੇ। ਅਤੇ ਚਲੋ ਮੈਂ ਇੱਥੇ ਆਇਆ ਜੀ, 20-22 ਸੈਕਿੰਡਾਂ ਦੇ ਵਿੱਚ ਕੋਈ ਸੁਣਵਾਈ ਨਹੀਂ ਕਰ ਰਿਹਾ, ਉੱਥੇ ਸਿਰਫ ਲੜਕੀ ਸੁਣੀ ਜਾਂਦੀ। ਤੁਹਾਡੀ ਗੱਲ ਹੁੰਦੀ ਹੈ ਬੇਟੇ ਦੇ ਨਾਲ? ਬੇਟੇ ਨਾਲ ਗੱਲਬਾਤ ਹੁੰਦੀ ਹੈ, ਪਰ ਲੜਕੀ ਨੇ ਸਾਡੇ ਫੋਨ ਬਲੌਕ 'ਚ ਪਾ ਦਿੱਤੀ। ਲੜਕੀ ਨੇ ਆਪਦਾ ਨੰਬਰ ਵੀ ਚੇਂਜ ਕਰ ਲਿਆ। ਹੁਣ ਤੁਸੀਂ ਇੱਥੇ ਕੀ ਕਾਰਵਾਈ ਕਰਵਾ ਰਹੇ ਹੈਗੇ ਹੋ ਪੁਲਿਸ ਤੋਂ? ਅਸੀਂ ਕਾਰਵਾਈ ਕਰਵਾ ਰਹੇ ਹਾਂ ਵੀ ਇਹਨਾਂ ਨੇ ਸਾਡੇ ਨਾਲ 400 ਵੀ ਕੀਤੀ। ਅਸੀਂ ਇਹ ਕੇਸ ਪਾਇਆ। ਪਰੇਸ਼ਾਨ ਹੈ, ਉਸ ਦਾ ਪਾਸਪੋਰਟ ਵੀ ਜ਼ਬਤ ਹੈ। ਇਹਨਾਂ ਦੀ ਮੈਰਿਜ 2018 ਦੇ ਵਿੱਚ ਹੋਈ ਸੀਗੀ, ਤੇ ਪਹਿਲਾਂ ਫਾਈਲ ਲਗਵਾਈ ਸੀਗੀ ਉੱਧਰੋਂ ਮੇਰੀ ਭਾਬੀ ਨੇ ਜੀ, ਤੇ ਉਹਦੇ ਵਿੱਚ ਰਿਫਿਊਜ਼ਲ ਆ ਗਈ ਸੀਗੀ। ਤੇ ਉਸ ਤੋਂ ਬਾਅਦ ਚੋਂ ਅਸੀਂ ਥੋੜ੍ਹਾ ਜਿਹਾ ਵਿੱਚ ਗੈਪ ਪਾਉਣ ਦੀ ਸੋਚਿਆ ਸੀਗਾ ਜੀ। ਤੇ 19 ਦੇ ਵਿੱਚ ਜਦੋਂ ਉੱਧਰ ਸਟੱਡੀ ਕੰਟੀਨਿਊ ਕਰ ਲਈ ਸੀ ਮੇਰੀ ਭਾਬੀ ਨੇ, ਫਿਰ ਫਾਦਰ ਅਤੇ ਮਦਰ ਦੋਨੋਂ ਗੁਰਦੁਆਰੇ ਗਏ ਸੀਗੇ ਜਹਾਜ਼ ਚੜ੍ਹਾਉਣ ਜੀ। ਉੱਧਰੋਂ ਵਾਪਸੀ 'ਤੇ ਇਹਨਾਂ ਦਾ ਐਕਸੀਡੈਂਟ ਹੋ ਗਿਆ ਸੀਗਾ ਜੀ। ਅਤੇ ਐਕਸੀਡੈਂਟ ਦੇ ਵਿੱਚ ਫਾਦਰ ਸਾਹਿਬ ਨੂੰ ਤਾਂ ਆਪਣਾ ਪੈਰਾਲਾਈਜ਼ ਹੋ ਗਿਆ ਸੀ, ਮਦਰ ਐਕਸਪਾਇਰ ਹੋ ਗਏ ਸੀਗੇ ਜੀ। ਉਸ ਤੋਂ 1 ਮੰਥ ਬਾਅਦ ਅਸੀਂ ਫਿਰ ਉੱਧਰੋਂ ਬੁਲਾਇਆ ਸੀਗਾ ਜੀ ਭਾਬੀ ਨੂੰ ਬਾਹਰੋਂ। ਅਤੇ ਉੱਧਰੋਂ ਇਸ ਦੇ ਦੌਰਾਨ ਹੀ ਉੱਧਰੋਂ ਇੱਕ ਵਾਰੀ ਫਾਈਲ ਉਹਨਾਂ ਨੇ ਦੁਬਾਰਾ ਲਗਵਾਤੀ ਸੀਗੀ ਜੀ। ਅਤੇ ਜਦੋਂ ਇੱਥੇ ਆਏ ਸੀਗੇ ਅਤੇ 1 ਮੰਥ ਦੇ ਵਿੱਚ ਹੀ ਉਹਨਾਂ ਦਾ ਉੱਧਰੋਂ ਵੀਜ਼ਾ ਆ ਗਿਆ ਸੀਗਾ ਜੀ ਮੇਰੇ ਬ੍ਰਦਰ ਦਾ। ਫਿਰ ਅਸੀਂ ਇਹ ਸੋਚਿਆ ਸੀਗਾ ਦੋਨਾਂ ਨੂੰ ਉੱਥੇ ਬਾਹਰ ਭੇਜਣ ਦਾ ਜੀ। ਦੋਨੋਂ ਜਣੇ ਬਾਹਰ ਚਲੇ ਗਏ ਸੀਗੇ। ਇਹੀ ਕੋਈ ਉੱਥੇ ਪਹੁੰਚਣ ਦੌਰਾਨ 3-4 ਦਿਨ ਹੋਏ ਸੀਗੇ, ਅਤੇ ਇਹਨਾਂ ਦੀ ਲੜਾਈ ਇੱਥੇ ਵੀ ਸਟਾਰਟਿੰਗ ਹੋ ਗਈ ਸੀਗੀ। ਕੁਛ ਸਟਾਰਟਿੰਗ ਤਾਂ ਇੱਥੇ ਇਹਨਾਂ ਨੇ ਕਰਤੀ ਸੀਗੀ ਲੜਾਈ ਦੀ, ਮੇਰੀ ਭਾਬੀ ਨੇ ਜੀ। ਅਤੇ ਬ੍ਰਦਰ ਮੇਰਾ ਕੁਛ ਕਹਿੰਦਾ ਨਹੀਂ ਸੀਗਾ ਕਿ ਚਲੋ ਇੰਨਾ ਕੁਛ ਕੀਤਾ ਕਰਾਇਆ, ਘਰ ਦੇ ਵਿੱਚ ਇੰਨਾ ਕੁਛ ਹੋ ਗਿਆ। ਉਹਦੇ ਵਿੱਚ ਸ਼ਾਰਟ ਟੈਂਪਰਡ ਕਾਫੀ ਵਗੈਰਾ ਕਰਦੀ ਰਹੀ ਸੀ ਭਾਬੀ ਮੇਰੀ। ਅਤੇ ਜਦੋਂ ਉੱਥੇ ਚਲੇ ਗਏ ਆ, ਤੀਜੇ ਦਿਨ ਬਾਅਦ ਹੀ ਉੱਥੇ ਉਹਨਾਂ ਨੂੰ ਝੂਠੇ ਕੇਸ ਪਵਾ ਕੇ ਅਤੇ ਉੱਥੇ ਜੇਲ੍ਹ ਕਰਵਾ ਦਿੱਤੀ ਸੀ। ਅਸੀਂ ਵੀ ਕਾਫੀ ਉਹਨਾਂ ਦੀ ਰਿਕੁਐਸਟ ਵਗੈਰਾ ਕੀਤੀ ਕਿ ਇੱਦਾਂ ਤੁਸੀਂ ਨਾ ਕਰੋ, ਪਹਿਲਾਂ ਹੀ ਫੈਮਿਲੀ ਦੇ ਵਿੱਚ ਕਾਫੀ ਕੁਛ ਹੋਇਆ ਵਾ, ਅਤੇ ਉਹਨਾਂ ਨੇ ਸਾਡੀ ਇੱਕ ਨਹੀਂ ਸੁਣੀ। ਉਸ ਤੋਂ ਬਾਅਦ 'ਚ ਸਾਨੂੰ ਇੰਨੀ ਗੱਲ ਕਹਿ ਕੇ ਅਤੇ ਸਾਨੂੰ ਆਪਣਾ ਬਲੌਕ ਵਗੈਰਾ ਕਰਤਾ ਸੀਗਾ ਜੀ। ਨੰਬਰ ਵਗੈਰਾ ਵੀ ਉਹਨਾਂ ਨੇ ਚੇਂਜ ਕਰ ਲਿਆ ਸੀ ਆਪਣਾ। ਅਤੇ ਬ੍ਰਦਰ ਨੂੰ ਫਿਰ ਅਸੀਂ ਇੱਥੋਂ ਗਾਂਹ
ਰਿਸ਼ਤੇਦਾਰੀ ਦੇ ਵਿੱਚ ਕਹਿ ਕੇ ਉਧਰੋਂ ਮੁੰਡਿਆਂ ਤੋਂ ਉਧਰ ਬੇਲ ਕਰਵਾਤੀ ਸੀਗੀ। ਕਾਫੀ ਮੁਸ਼ਕਲ ਹੋਈ ਹੋਣੀ। ਬਹੁਤ ਜ਼ਿਆਦਾ ਜੀ, ਅਸੀਂ ਵੀ ਕਾਫੀ ਇੱਥੇ ਮੁਸ਼ਕਲਾਂ ਅਸੀਂ ਵੀ ਬਥੇਰੀਆਂ ਦੇਖੀਆਂ ਜੀ, ਹੁਣ ਵੀ ਦੇਖ ਰਹੇ ਹਾਂ। ਅਤੇ ਬ੍ਰਦਰ ਤਾਂ ਮਸਾਂ ਹੀ ਕਹਿ ਦਈਏ ਕਿ ਮਸਾਂ ਇੱਕ ਹਿਸਾਬ ਦਾ ਅਸੀਂ ਉਹਨੂੰ ਬਚਾਇਆ ਜੀ। ਉਹਨੇ 2-3 ਵਾਰੀ ਤਾਂ ਉਹਨੇ ਕੋਸ਼ਿਸ਼ ਵੀ ਕੀਤੀ ਸੀਗੀ ਕਿ ਆਪਣਾ ਆਪਦੇ ਆਪ ਨੂੰ ਨੁਕਸਾਨ ਪਹੁੰਚਾਉਣ ਦੀ ਜੀ, ਅਤੇ ਫਿਰ ਵੀ ਅਸੀਂ ਉੱਧਰ ਰਿਸ਼ਤੇਦਾਰਾਂ ਨੂੰ ਕਹਿ ਕਵਾ ਕੇ ਅਸੀਂ ਬਹੁਤ ਉਹਨੂੰ ਮਿੰਨਤਾਂ ਕੱਢੀਆਂ ਉਹਦੀਆਂ। ਅਤੇ ਉਹਦਾ ਕੰਮ ਵੀ ਇੱਕ ਉਹ ਬਹੁਤ ਜ਼ਿਆਦਾ ਹੈਵੀ ਹੈ, ਟਰੱਕ ਲਾਈਨ ਦਾ ਕੰਮ ਕਰਦਾ ਜੀ। ਉਹ ਟੋਟਲੀ ਦੁਖੀ ਹੈ ਜੀ ਆਪਦੀ ਜ਼ਿੰਦਗੀ ਤੋਂ। ਹੁਣ ਵੀ ਕੇਸ ਚੱਲ ਰਿਹਾ ਉੱਧਰ? ਹਾਂਜੀ, ਹੁਣ ਵੀ ਕੇਸ ਚੱਲ ਰਿਹਾ ਜੀ ਉਹਦੇ 'ਤੇ। ਪਰ ਤਲਾਕ ਹੋ ਚੁੱਕਾ ਉਹਨਾਂ ਦਾ? ਹਾਂਜੀ, ਉਹਦਾ ਐਕਚੁਅਲੀ ਲੜਕੀ ਦਾ ਉੱਧਰ ਅਫੇਅਰ ਸੀਗਾ ਕਿਸੇ ਨਾਲ ਪਹਿਲਾਂ ਜੀ। ਉਹਦੇ ਨਾਲ ਰਲ ਕੇ ਉਹਨੇ ਸਾਰੀ ਕਹਾਣੀ ਉਹਨੇ ਪਹਿਲਾਂ ਕ੍ਰੀਏਟ ਕੀਤੀ। ਫਿਰ ਜਿਵੇਂ ਜਿਵੇਂ ਹੁੰਦਾ ਗਿਆ ਉਹਨਾਂ ਨੇ ਕੇਸ ਵੀ ਕਰਵਾਤਾ। ਉਸ ਤੋਂ ਬਾਅਦ 'ਚੋਂ ਉਹਨਾਂ ਨੇ ਤਲਾਕ ਵੀ ਲੈ ਲਿਆ, ਅਤੇ ਉਹ ਉੱਥੋਂ ਸਿਟੀ ਤੋਂ ਵੀ ਉਹ ਆਪਣਾ ਚਲੇ ਗਏ, ਟੋਰਾਂਟੋ ਵਿੱਚ ਉਹ ਸ਼ਿਫਟ ਹੋ ਗਏ ਆ ਜੀ। ਅਤੇ ਉੱਥੇ ਜਾ ਕੇ ਹੁਣ ਉਹ ਜਿਨ੍ਹਾਂ ਨਾਲ ਅਫੇਅਰ ਸੀ ਉਹਨਾਂ ਨਾਲ ਰਹਿ ਰਹੇ ਆ ਜੀ। ਬ੍ਰਦਰ ਕੀ ਕੰਮ ਕਰਦਾ ਸੀ ਜਦੋਂ ਇੰਡੀਆ ਦੇ ਵਿੱਚ ਸੀਗਾ, ਅਤੇ ਹੁਣ ਉੱਥੇ ਕੀ ਕੰਮ ਕਰਦਾ? ਇੱਥੇ ਤਾਂ ਸਟੱਡੀ ਤੋਂ ਬਾਅਦ ਉਹਨਾਂ ਨੇ ਫੈਕਟਰੀ ਹੀ ਸਾਂਭੀ ਸੀਗੀ ਇੱਥੇ ਆਪਣਾ। ਕਿੰਨੇ ਸਾਲ ਉਮਰ ਸੀਗੀ ਉਹਨਾਂ ਦੀ? ਉਮਰ 23-24 ਸੀਗੀ ਜਦੋਂ ਇੱਥੇ ਸੀਗੇ ਮੈਰਿਜ ਦੇ ਦੌਰਾਨ। ਅਤੇ ਹੁਣ ਉੱਥੇ ਉਹ ਆਪਣਾ ਟਰੱਕ ਲਾਈਨ ਦਾ ਕੰਮ ਕਰ ਰਹੇ ਆ ਜੀ। ਬਹੁਤ ਹੈਵੀ ਕੰਮ ਉਹਨਾਂ ਦਾ। ਇੱਕ ਉਹਨਾਂ ਨੂੰ ਉਹਦਾ ਪਾਸਪੋਰਟ ਨਾ ਹੋਣ ਕਰਕੇ ਉਹਨਾਂ ਨੂੰ ਪੇ ਵੀ ਘੱਟ ਮਿਲਦੀ ਆ, ਉਹਨਾਂ ਤੋਂ ਟਾਈਮ ਵੀ ਓਵਰ ਲਵਾ ਰਹੇ ਆ। ਤਾਂ ਵੀ ਉਹਦਾ ਬਾਹਰ ਜਾਣ ਦਾ ਸੁਪਨਾ ਹੈਗਾ ਸੀਗਾ? ਉਹਦਾ ਬਾਹਰ ਜਾਣ ਦਾ ਸੁਪਨਾ ਸੀਗਾ ਕਿ ਚਲੋ ਆਪਦੇ ਘਰ ਨੂੰ ਥੋੜ੍ਹਾ ਜਿਹਾ ਗਾਂਹ ਹੋਰ ਵਧਾ ਲਾਂਗੇ ਜੀ। ਪਰ ਜਿਹੜੇ ਸੁਪਨੇ ਸੀਗੇ ਅਸੀਂ ਵੇਖੇ ਸੀ, ਸਾਡੀ ਫੈਮਿਲੀ ਨੇ ਵੇਖੇ ਸੀ ਅਤੇ ਉਹਨੇ ਵੇਖੇ ਸੀ, ਉਹ ਸਾਰੇ ਉਸ ਲੜਕੀ ਨੇ ਸਾਡੇ ਚੂਰ ਕਰਤੇ। ਉਹਦੀ ਮਾਤਾ ਦਾ ਸੁਪਨਾ ਸੀ ਬਾਹਰ ਜਾਣ। ਜਿਹੜੀ ਮਾਂ ਮੇਰੀ ਦਾ ਸੁਪਨਾ ਸੀਗਾ ਉਹ ਵੀ ਇੱਥੋਂ ਚਲੀ ਗਈ, ਨਾ ਉਹਦੇ ਸੁਪਨੇ ਪੂਰੇ ਹੋਏ ਜੀ। ਫਿਰੋਜ਼ਪੁਰ ਤੋਂ ਪਰਮਜੀਤ ਪੰਮਾ, ਇੰਡੋਸ ਟੀਵੀ, ਆਸਟ੍ਰੇਲੀਆ। ਦੋਨੋਂ ਜਣੇ ਬਾਹਰ ਚਲੇ ਗਏ ਸੀਗੇ। ਇਹੀ ਕੋਈ ਉੱਥੇ ਪਹੁੰਚਣ ਦੌਰਾਨ 3-4 ਦਿਨ ਹੋਏ ਸੀਗੇ, ਅਤੇ ਇਹਨਾਂ ਦੀ ਲੜਾਈ ਇੱਥੇ ਵੀ ਸਟਾਰਟਿੰਗ ਹੋ ਗਈ ਸੀਗੀ। ਕੁਛ ਸਟਾਰਟਿੰਗ ਤਾਂ ਇੱਥੇ ਇਹਨਾਂ ਨੇ ਕਰਤੀ ਸੀਗੀ ਲੜਾਈ ਦੀ, ਮੇਰੀ ਭਾਬੀ ਨੇ ਜੀ। ਅਤੇ ਜਦੋਂ ਉੱਥੇ ਚਲੇ ਗਏ ਆ, ਤੀਜੇ ਦਿਨ ਬਾਅਦ ਹੀ ਉੱਥੇ ਉਹਨਾਂ ਨੂੰ ਝੂਠੇ ਕੇਸ ਪਵਾ ਕੇ ਅਤੇ ਉੱਥੇ ਜੇਲ੍ਹ ਕਰਵਾ ਦਿੱਤੀ ਸੀ। ਲੜਕੀ ਦੇ ਕਿਸੇ ਨਾਲ ਪਹਿਲਾਂ ਫੇਰ ਦੇ ਜਦੋਂ ਤੇ ਕੈਨੇਡਾ ਚਲੀ ਗਈ ਸੀ, ਪਹਿਲਾਂ ਵਿਆਹ ਤੋਂ ਬਾਅਦ 3-4 ਮਹੀਨੇ ਬਾਅਦ ਚਲੀ ਗਈ ਹੈ। ਤਾਂ ਉੱਥੇ ਕੋਈ ਜਲੰਧਰ ਲੜਕਾ ਸੀ, ਉਹਦੇ ਨਾਲ ਫੇਰ ਹੋ ਗਈ ਉਹਦੇ ਜੀ। ਤੇ ਫੋਨ ਵੀ ਇੱਥੇ ਜਦੋਂ ਆਈ ਕਰਦੀ ਰਹੀ ਹੈ, ਪਾਸੇ ਹੋ ਕੇ ਫੋਨ ਕਰਦੀ ਰਹੀ ਹੈ। ਸਾਨੂੰ ਸ਼ੱਕ ਤਾਂ ਹੋ ਗਿਆ ਸੀ, ਫੋਨ ਕਰਕੇ ਪਾਸੇ ਕਰਦੀ ਹੈ। ਆਈਲੈਟਸ ਕਰਕੇ ਪਿੰਡ ਦੇ ਭੋਲੇ ਭਾਲੇ ਲੜਕਿਆਂ ਦੇ ਨਾਲ ਵਿਆਹ ਕਰ ਵਿਦੇਸ਼ ਜਾਣ ਵਾਲੀਆਂ ਲੜਕੀਆਂ ਦੇ ਵੱਲੋਂ ਲੜਕਿਆਂ ਨਾਲ ਕੀਤੀ ਜਾ ਰਹੀ ਧੋਖਾਧੜੀ ਦੇ ਕੇਸ ਲਗਾਤਾਰ ਸਾਹਮਣੇ ਆ ਰਹੇ ਨੇ। ਤਾਜ਼ਾ ਮਾਮਲਾ ਫਿਰੋਜ਼ਪੁਰ ਤੋਂ ਹੈ। ਜ਼ਿਲ੍ਹਾ ਫਿਰੋਜ਼ਪੁਰ ਦੇ ਤਲਵੰਡੀ ਭਾਈ ਦੇ ਰਹਿਣ ਵਾਲੇ ਇੱਕ ਪਰਿਵਾਰ ਨੇ ਆਪਣੇ ਪੁੱਤਰ ਦਾ ਵਿਆਹ ਮੋਗਾ ਦੀ ਰਹਿਣ ਵਾਲੀ ਕੁੜੀ ਦੇ ਨਾਲ ਕੀਤਾ ਸੀ। ਮੁੰਡੇ ਦੇ ਪਰਿਵਾਰ ਵਾਲਿਆਂ ਨੇ ਕੁੜੀ ਨੂੰ ਵਿਦੇਸ਼ ਭੇਜਣ ਅਤੇ ਵਿਆਹ ਦਾ ਸਾਰਾ ਖਰਚਾ ਚੁੱਕਿਆ ਸੀ ਅਤੇ ਕੁੜੀ ਦੇ ਵਿਆਹ ਕਰਕੇ ਮੁੰਡੇ ਨੂੰ ਕਰੀਬ 1 ਸਾਲ ਦੇ ਬਾਅਦ ਆਪਣੇ ਨਾਲ ਕੈਨੇਡਾ ਲੈ ਗਈ। ਕੈਨੇਡਾ 'ਚ ਜਾਣ ਦੇ 4 ਦਿਨ ਬਾਅਦ ਇੱਕ ਦਿਨ ਅਜਿਹੀ ਨੌਬਤ ਆਈ ਕਿ ਕੁੜੀ ਨੇ ਦਾਜ ਮੰਗਣ ਤੇ ਮਾਰਕੁੱਟ ਕਰਨ ਦੇ ਦੋਸ਼ 'ਚ ਮੁੰਡੇ ਨੂੰ ਕੈਨੇਡਾ ਦੇ ਵਿੱਚ ਜੇਲ੍ਹ ਕਰਵਾ ਦਿੱਤੀ ਅਤੇ 9 ਦਿਨ ਜੇਲ੍ਹ 'ਚ ਰਿਹਾ। ਉਸ ਦੇ ਬਾਅਦ ਜ਼ਮਾਨਤ ਕਰਵਾਈ ਗਈ ਅਤੇ ਹੁਣ ਮੁੰਡੇ ਦਾ ਉੱਥੇ ਕੇਸ ਚੱਲ ਰਿਹਾ। ਉੱਥੇ ਹੀ ਕੁੜੀ ਨੇ ਮੁੰਡੇ ਤੋਂ ਤਲਾਕ ਵੀ ਲੈ ਲਿਆ। ਇਸ ਮੌਕੇ ਮੁੰਡੇ ਓਂਕਾਰ ਦੇ ਪਿਤਾ ਅੰਮ੍ਰਿਤਪਾਲ ਸਿੰਘ ਨੇ ਕਿਹਾ ਕਿ ਅਸੀਂ ਕੁੜੀ ਨੂੰ ਵਿਦੇਸ਼ ਭੇਜਣ ਲਈ ਵਿਦੇਸ਼ 'ਚ ਪੜ੍ਹਾਈ ਦਾ ਸਾਰਾ ਖਰਚਾ ਅਤੇ ਵਿਆਹ ਦਾ ਸਾਰਾ ਖਰਚਾ ਕੀਤਾ ਸੀ। ਮੇਰਾ ਇੱਥੇ ਐਕਸੀਡੈਂਟ ਹੋ ਗਿਆ ਸੀ ਤੇ ਮੇਰੀ ਪਤਨੀ ਦੀ ਵੀ ਮੌਤ ਹਾਦਸੇ ਵਿੱਚ ਹੋਈ ਸੀ। ਪੈਸਾ ਵੀ ਬਹੁਤ ਲੱਗਿਆ ਸੀ, ਪਰ ਫਿਰ ਵੀ ਉਸ ਕੁੜੀ ਨੂੰ ਬਾਹਰ ਭੇਜਿਆ ਸੀ। ਕੁੜੀ ਵਿਆਹ ਕਰਕੇ ਮੁੰਡੇ ਨੂੰ ਕਰੀਬ 1 ਸਾਲ ਬਾਅਦ ਕੈਨੇਡਾ ਲੈ ਗਈ, ਪਰ ਕੁੜੀ ਦੇ ਤੇਵਰ ਬਦਲਣੇ ਸ਼ੁਰੂ ਹੋ ਗਏ ਸਨ ਕਿ ਕੈਨੇਡਾ ਜਾਣ ਦੇ 4 ਦਿਨ ਬਾਅਦ ਅਜਿਹੀ ਨੌਬਤ ਆ ਗਈ ਕਿ ਕੁੜੀ ਨੇ ਉਸਦੇ ਮੁੰਡੇ ਨੂੰ ਦਾਜ ਮੰਗਣ ਅਤੇ ਕੁੱਟਮਾਰ ਕਰਨ ਦੇ ਦੋਸ਼ 'ਚ ਕੈਨੇਡਾ ਜੇਲ੍ਹ ਕਰਵਾ ਦਿੱਤੀ। ਮੈਰਿਜ ਹੋਈ ਸੀ, ਕਿੱਥੋਂ ਦੀ ਲੜਕੀ ਹੈਗੀ ਸੀਗੀ ਤੇ ਕਿਵੇਂ ਤੁਹਾਨੂੰ ਲੱਭੀ ਸੀਗੀ? 2018 ਦੇ ਵਿੱਚ ਸ਼ਾਦੀ ਹੋਈ ਹੈ ਜੀ ਬੇਟੇ ਦੀ। ਤਾਂ ਅਸੀਂ ਅਖਬਾਰ ਤੋਂ ਯਾਨੀ ਕਿ ਦੇਖਿਆ ਸੀ, ਇਹਨਾਂ ਦੀ ਐਡ ਆਈ ਦੇਖੀ ਸੀ ਅਖਬਾਰ 'ਤੇ। ਅਖਬਾਰ ਤੋਂ ਐਡ ਦੇਖ ਕੇ ਅਸੀਂ ਇਹਨਾਂ ਨਾਲ ਗੱਲਬਾਤ ਕੀਤੀ ਅਤੇ ਚਲੋ ਲੜਕੀ ਪੜ੍ਹਨ ਦੇ ਵਿੱਚ ਵੀ
ਪੂਰੀ ਆਪਣੀ ਇਹਦੇ ਬੈਂਡ ਨਹੀਂ ਆ ਰਹੀ ਸੀ ਪੂਰੇ। ਫਿਰ ਵੀ 5.5 ਮਿੰਟ 'ਤੇ ਅਸੀਂ ਵਿਨੇ ਹਰੀ ਨਾਲ ਗੱਲ ਕੀਤੀ। 6.5 ਮਿੰਟ ਤੋਂ 6.5 ਮਿੰਟ ਤੋਂ ਘੱਟ ਕੋਈ ਬੱਚਾ ਜਾ ਨਹੀਂ ਰਿਹਾ ਸੀ ਬਾਹਰ। ਤੋਂ ਵਿਨੇ ਹਰੀ ਨੇ ਗੱਲ ਕੀਤੀ ਵੀ 16 ਲੱਖ ਰੁਪਏ ਲੱਗੂਗਾ, ਵੀ ਮੈਂ ਭੇਜ ਦੂੰਗਾ ਜੀ। ਚਲੋ ਅਸੀਂ ਪੈਸੇ ਵੀ ਲਾਤੇ, ਭੇਜਤੀ ਬਾਹਰ ਜੀ। ਸ਼ੋਪਿੰਗ ਕੀਤੀ, ਸ਼ੋਪਿੰਗ ਕਰਾਈ। ਅਸੀਂ ਕੋਈ ਖਰਚੇ ਕਿਸੇ ਗੱਲੋਂ ਵੀ ਕੋਈ ਢਿੱਲ ਨਹੀਂ ਕੀਤੀ। ਕਿੰਨਾ ਖਰਚਾ ਤੁਸੀਂ ਕੀਤਾ ਸ਼ਾਦੀ ਤੋਂ ਪਹਿਲੇ? ਸ਼ਾਦੀ ਤੋਂ ਪਹਿਲਾਂ ਜੀ 16.5 ਲੱਖ ਤਾਂ ਵਿਨੇ ਹਰੀ ਨੂੰ 16 ਲੱਖ ਵਿਨੇ ਹਰੀ ਕੋਲ ਚਲਾ ਗਿਆ ਜੀ। ਅਤੇ ਬਾਕੀ ਸ਼ੋਪਿੰਗਾਂ ਹੋਈਆਂ ਨੇ, ਵਿਆਹ ਕੀਤਾ ਜੀ। ਵਿਆਹ 'ਤੇ ਤੁਹਾਨੂੰ ਆਪਣਾ 10 ਲੱਖ ਰੁਪਈਆ ਖਰਚਾ, 10 ਲੱਖ ਦੇ ਨੇੜੇ ਤੇੜੇ ਆ ਗਿਆ ਵੀ ਇਹਦਾ ਖਰਚਾ ਜੀ। ਅਤੇ ਬਾਕੀ ਵੀ ਤੁਹਾਨੂੰ ਪਤਾ ਹੀ ਹੁਣ 2-3 ਵਾਰੀ ਇਹ ਜੋ ਖਰਚਾ ਆਪ ਹੀ ਕੀਤਾ ਜੀ, ਟਿਕਟ ਦਾ ਵੀ। ਅਤੇ ਪੜ੍ਹਨ ਦੇ ਵਿੱਚ ਵੀ ਪੂਰੀ ਹੁਸ਼ਿਆਰ ਨਹੀਂ ਸੀ। ਜਿਹੜੀਆਂ ਫੀਸਾਂ ਸੀ ਉਹ ਵੀ ਇੱਥੋਂ ਅਸੀਂ ਭੇਜਦੇ ਰਹੇ। ਟੋਟਲ ਕਿੰਨਾ ਖਰਚਾ ਆ ਗਿਆ ਸੀਗਾ ਸਾਰਾ ਕੁਝ? ਟੋਟਲ ਹੁਣ ਸਾਰਾ ਖਰਚਾ ਇਹਨਾਂ ਦਾ ਜਦੋਂ ਬੇਟਾ ਚਲਾ ਗਿਆ ਉਹ ਟਿਕਟ ਵੀ ਲਈ ਇਹਨਾਂ ਨੇ, ਠੀਕ ਹੈ ਨਾ ਜੀ। ਉਦੋਂ ਟੋਟਲ ਸਾਰਾ 46 ਲੱਖ ਤੋਂ ਉੱਪਰ ਹੀ ਖਰਚਾ ਗਿਆ। ਕਿਉਂ ਬੇਟੇ ਨੂੰ ਜਦੋਂ ਬਾਹਰ ਚਲਾ ਗਿਆ, ਬੇਟਾ 9 ਦਿਨ ਜੇਲ੍ਹ 'ਚ ਰਿਹਾ, ਉਹ ਤੋਂ ਬਾਅਦ ਵੀ 3-4 ਲੱਖ ਰੁਪਈਆ ਮੈਂ ਇੱਥੋਂ ਭੇਜਿਆ। ਕਿਉਂ ਬੇਟੇ ਨੂੰ ਕੰਮ ਨਹੀਂ ਕੋਈ ਮਿਲ ਰਿਹਾ ਸੀ, ਉਹ ਵਿਖਾਉਂਦਾ ਵੀ ਕਿੱਥੋਂ ਜੀ। ਤੇ ਕਿਵੇਂ ਲਗਾਏ ਤੁਸੀਂ ਪੈਸੇ ਆਪਣੇ, ਜਿਹੜੇ ਇੰਨੇ ਪੈਸੇ ਬੇਟੇ ਨੂੰ ਚਲੋ ਕੰਮ ਤਾਂ ਸਾਡਾ ਚਲੋ ਇੱਥੇ ਵੀ ਸੀਗਾ ਵਧੀਆ। ਚਲੋ ਸਾਨੂੰ ਇੰਨਾ ਪਤਾ ਨਹੀਂ ਸੀਗਾ ਵੀ ਆਹ ਕੁਛ ਹੋਣਾ ਸਾਡੇ ਨਾਲ, ਜਾਂ ਜ਼ਿੰਦਗੀ 'ਚ ਆਪਣਾ ਵਾਪਰਨਾ ਹੀ। ਚਲੋ ਇਸ ਕੰਮ ਦੇ ਪਿੱਛੇ ਅਸੀਂ ਓਂਕਾਰ ਦਾ ਵੀ ਆਪਣੇ ਵੀਜ਼ਾ ਨਹੀਂ ਲੱਗ ਰਿਹਾ ਸੀ। ਅਸੀਂ ਵੀ ਜੀਤਪੁਰ ਗੁਰਦੁਆਰਾ ਫਿਰ ਤੋਂ ਅਸੀਂ ਉੱਥੇ ਮੱਥੇ 'ਤੇ ਜਾਂਦੇ ਰਹਿੰਦੇ ਸੀ। ਚਲੋ ਅਸੀਂ ਅਰਦਾਸ ਕੀਤੀ ਇੱਥੇ ਘਰੇ ਆਪਣੇ ਬਾਬਾ ਜੀ ਕੋਲ। ਅਤੇ ਚਲੋ ਗੁਰੂ ਗ੍ਰੰਥ ਸਾਹਿਬ ਇੱਥੇ ਗੁਰਦੁਆਰਾ ਹੈ, ਅਰਦਾਸ ਕੀਤੀ ਚਲੋ ਬੇਟਾ ਬਾਹਰ ਚਲਾ ਜਾਏ, ਫਿਰ ਉੱਥੇ ਗੁਰਦੁਆਰੇ ਜਹਾਜ਼ ਚੜ੍ਹਾ ਕੇ ਆਵਾਂਗੇ। ਤੋ ਮੱਸਿਆ ਦਿਨ ਸੀਗਾ, ਅਸੀਂ ਜੀਤਪੁਰ ਜਹਾਜ਼ ਚੜ੍ਹਾਉਣ ਗਏ। ਜੋ ਛੋਟਾ ਜਹਾਜ਼ ਹੁੰਦਾ ਖੇਡਣ ਵਾਲਾ ਬੱਚਾ ਨੇ, ਉਹ ਬੜਾ ਵਧੀਆ ਜਹਾਜ਼ ਲੈ ਕੇ ਖਰੀਦਿਆ। ਉਹ ਜਹਾਜ਼ ਚੜ੍ਹਾ ਕੇ ਗੁਰਦੁਆਰੇ ਵਾਪਸ ਆ ਰਹੇ ਤਾਂ ਪਿੱਛੇ माचे पूरे एक्सीडेंट हुआ हमारा जी। तो हमारा एक्सीडेंट हो गया मेरा, तो मेरे घर वाली तो चल बसी तो मैनू पैरालाइज हो गया। डॉक्टर ने जवाब दिता तो चलो नुकसान बहुत हो गया जी। घर दी मेरी चली गई, देख गया सी की घटे जी, बच्चा भेज गई। बच्चा 9 जो चली गई लड़के नूं लै गई। 2019 के 6वें महीने मेरा एक्सीडेंट होया। 2019 के 6वें महीने तो बाद अपने 9वें महीने 2019 बेटे नूं लै गई बाहर जी। पहले लड़की गई चली सी बाहर मैरिज? पहले मैरिज तो बाद 2 बारी लड़की चली गई, 2 बार आई इत्थे। अच्छा 2 बारी आई है? हाँ जी 2 बारी आई है। तो सानू खड़े पैरी छोटे बेटे की शादी करनी पई जी। उसकी उम्र भी घट ही सी, उसकी उम्र 19 साल के बच्चे की शादी करनी पई जी। तो उत्थे कनेडा जो चले गए चौथे 5वें दिन बाद ही इन्होंने कुड़ी लड़की ने उत्ते केस पाते, झूठे केस पाते। चलो ब्याह के लैंदी, फिर भी उधर की सरकार मानती है, पर वो झूठा केस है, उधर सरकार मनी या नहीं, पर झूठा केस है जी। क्यों कुड़ी ते कोई निशान होवे, उहदी सरकार ने क्या दिता इत्थे केस पाउणा, केस पाता। कोई लड़की ने जसवीर ने जिहड़ा उत्ते हरासमेंट का केस पाया या कुछ भी पाया, या लड़के ने कोई कुटमार नहीं की, या दस देवे मैनूं सबूत दस देवे, या आपदी अपनी जो हुंदी है डॉक्टरी करवा के सानूं दस देवे, ठीक है ना जी। लड़का उत्थे फिर कितनी देर अंदर रहा हैगा? 9 दिन अंदर है जी। उन्होंने असीं फिर 9 दिन बाद असीं इत्थों बंदे पा के लड़की नूं बाहर कढाया जी। हुण बहुत ज़्यादा औखा है जी। उत्थे ट्रकां दा काम करदा पिया जी, उहदा पासपोर्ट जब्त है जी। ते असीं भी इत्थे कसूते फसे जी। मेरा 50 ਲੱਖ ਤੋਂ ਉੱਪਰ ਲੱਗ ਗਿਆ ਜੀ, ਪਰ ਇੰਨੇ ਪੈਸੇ ਮੈਨੂੰ ਪਤਾ ਵੀ ਇੰਨੇ ਪੈਸੇ ਲੱਗਣੇ ਸੀ ਤਾਂ ਬੱਚਾ ਮੇਰਾ ਵਰਕ ਪਰਮਿਟ 'ਤੇ ਚਲਾ ਜਾਣਾ ਸੀ। ਇੰਨੇ ਪੈਸੇ ਮੇਰੇ ਫਿਰ ਵੀ ਲੱਗਣੇ ਸੀ। ਤੇ ਹੁਣ ਤੁਸੀਂ ਇੱਥੇ ਵੀ ਕੋਈ ਮਾਮਲਾ ਦਰਜ ਕਰਾਇਆ ਹੈਗਾ ਲੜਕੀ ਵਾਲਿਆਂ ਦੇ ਉੱਪਰ? ਲੜਕੀ ਦੇ ਉੱਪਰ ਕੇਸ ਕੀਤਾ ਜੀ, ਧੋਖਾਧੜੀ ਦਾ ਮਾਮਲਾ ਜੀ। ਤੇ ਹੁਣ ਉੱਥੇ ਲੜਕੀ ਜਿਹੜੀ ਆ ਉੱਥੇ ਹੀ ਰਹਿੰਦੀ ਹੈਗੀ ਆ? ਲੜਕੀ ਦੇ ਕਿਸੇ ਨਾਲ ਪਹਿਲਾਂ ਫੇਰ ਤੇ ਜਦੋਂ ਤੇ ਕੈਨੇਡਾ ਚਲੀ ਗਈ ਸੀ, ਪਹਿਲਾਂ ਵਿਆਹ ਤੋਂ ਬਾਅਦ 3-4 ਮਹੀਨੇ ਬਾਅਦ ਚਲੀ ਗਈ ਹੈ। ਤਾਂ ਉੱਥੇ ਕੋਈ ਜਲੰਧਰ ਲੜਕਾ ਸੀ, ਉਹਦੇ ਨਾਲ ਫੇਰ ਹੋ ਗਈ ਉਹਦੇ ਜੀ। ਤੇ ਫੋਨ ਵੀ ਇੱਥੇ ਜਦੋਂ ਆਈ ਕਰਦੀ ਰਹੀ ਹੈ, ਪਾਸੇ ਹੋ ਕੇ ਫੋਨ ਕਰਦੀ ਰਹੀ ਹੈ। ਸਾਨੂੰ ਸ਼ੱਕ ਤਾਂ ਹੋ ਗਿਆ ਸੀ, ਫੋਨ ਕਰਕੇ ਪਾਸੇ ਕਰਦੀ ਹੈ। ਕਿਉਂ ਮੈਂ ਤਾਂ ਬਰਥਡੇ 'ਤੇ ਪਿਆ ਜੀ, ਮੈਂ ਤਾਂ ਉੱਠ ਨਹੀਂ ਸਕਦਾ ਸੀ, ਮੇਰਾ ਕੋਈ ਅੰਗ ਪੈਰ ਨਹੀਂ ਹਿਲਦਾ ਪਿਆ ਸੀ। ਤਾਂ ਮੈਂ ਤਾਂ ਕਿਹੜੇ ਨੇ ਮਾਲਸ਼ਾਂ ਕੀਤੀਆਂ, ਦੋਲੋ ਦਵਾਈ ਦਿੱਤੀ ਲਈ ਹੈ ਜੀ। ਤਾਂ ਮੈਨੂੰ ਪਈ ਨੂੰ ਹਸਪਤਾਲ ਗੱਡੀ 'ਚ ਪਾ ਕੇ ਲੰਮਾ ਲੈ ਜਾਂਦੇ ਰਹੇ ਹਸਪਤਾਲ।
ਚਲੋ ਮੈਂ ਇੱਥੇ ਆ ਕੇ, ਮੇਰਾ ਪਿੰਡ ਮੋਗਾ ਜ਼ਿਲ੍ਹੇ 'ਚ ਸੁਸਨ ਪਿੰਡ ਪੈਂਦਾ ਜੀ, ਡੋਗਰ ਵਾਲੇ ਫਾਟਕ ਕੋਲੇ, ਜੋ ਮੋਗੇ ਤੋਂ ਤਲਵੰਡੀ ਨੂੰ ਆ ਰਹੇ ਜੀ ਰੋਡ 'ਤੇ। ਅਤੇ ਚਲੋ ਮੈਂ ਇੱਥੇ ਆਇਆ ਜੀ, 20-22 ਸਾਲ ਮੈਂ ਦਿਨ ਭਰ ਰਾਤ ਮਿਹਨਤ ਕੀਤੀ, ਮੈਂ ਕਿਰਾਏ 'ਤੇ ਰਿਹਾ ਇੱਥੇ ਹੀ। ਚਲੋ ਮੈਂ ਕੀ ਦੇਖਿਆ ਜੀ ਇੱਥੇ ਆ ਕੇ, ਮੈਂ ਕੋਈ ਆਪਣੀ ਜ਼ਿੰਦਗੀ ਕੋਈ ਸੁੱਖ ਨਹੀਂ ਦੇਖਿਆ ਜੀ। ਇਹਨੇ ਸਾਨੂੰ ਉਹ ਦਿਨ ਦਿਖਾ ਦੇ ਜਿਹਨੇ ਅਸੀਂ ਨਹੀਂ ਦੇਖਣੀ ਲੜਕੀ। ਬੇਟਾ ਅਜੇ ਵੀ ਠੀਕ ਨਹੀਂ ਹੈਗਾ ਜੀ। ਬੇਟਾ ਹੁਣ ਉੱਥੇ ਇਕੱਲਾ ਰਹਿ ਰਿਹਾ ਸੀ, ਲੜਕੀ ਉੱਥੇ ਸੈਪਰੇਟ ਰਹਿੰਦੀ ਹੈਗੀ? ਲੜਕੀ ਸਾਡੇ ਹੀ, ਲੜਕੀ ਟੋਰਾਂਟੋ ਚਲੀ ਗਈ, ਲੜਕੇ ਨੇ ਰੈਡ ਹੋ ਗਏ ਉਸਨੇ। ਲੜਕੀ ਉਹਦੇ ਘਰ ਰਹਿ ਰਹੀ ਹੈ। ਲੜਕੇ ਮੇਰੇ ਨੂੰ ਉਹਨੇ ਤਲਾਕ ਦੇ ਦਿੱਤਾ ਜੀ। ਡਿਵੋਰਸ ਹੋ ਗਿਆ ਉੱਥੇ? ਡਿਵੋਰਸ ਹੋ ਗਿਆ। ਲੜਕੇ ਦੀ ਕੋਈ ਸੁਣਵਾਈ ਨਹੀਂ ਉਧਰ ਜੀ। ਇੰਡੀਆ ਦੇ ਵਿੱਚ ਕੋਈ ਸੁਣਵਾਈ ਨਹੀਂ ਕਰ ਰਿਹਾ, ਉੱਥੇ ਸਿਰਫ ਲੜਕੀ ਸੁਣੀ ਜਾਂਦੀ। ਤੁਹਾਡੀ ਗੱਲ ਹੁੰਦੀ ਹੈ ਬੇਟੇ ਨਾਲ? ਬੇਟੇ ਨਾਲ ਗੱਲਬਾਤ ਹੁੰਦੀ ਹੈ, ਪਰ ਲੜਕੀ ਨੇ ਸਾਡੇ ਫੋਨ ਬਲੌਕ 'ਚ ਪਾ ਦਿੱਤੀ। ਲੜਕੀ ਨੇ ਆਪਦਾ ਨੰਬਰ ਵੀ ਚੇਂਜ ਕਰ ਲਿਆ। ਹੁਣ ਤੁਸੀਂ ਇੱਥੇ ਕੀ ਕਾਰਵਾਈ ਕਰਵਾ ਰਹੇ ਹੈਗੇ ਹੋ ਪੁਲਿਸ ਤੋਂ? ਅਸੀਂ ਕਾਰਵਾਈ ਕਰਵਾ ਰਹੇ ਹਾਂ ਵੀ ਇਹਨਾਂ ਨੇ ਸਾਡੇ ਨਾਲ 400 ਵੀ ਕੀਤੀ। ਅਸੀਂ ਇਹ ਕੇਸ ਪਾਏ ਉਹਨਾਂ ਦੇ, ਲੜਕੀ ਵਾਲਿਆਂ ਦੀ। ਸਾਰੀ ਪੜ੍ਹਾਈ ਦਾ ਖਰਚਾ ਵੀ ਜਿਹੜਾ ਤੁਸੀਂ ਸਭ ਕੁਝ, ਲੜਕੀ ਦਾ ਪੜ੍ਹਾਈ ਦਾ ਆਈਲੈਟਸ ਦਾ ਖਰਚਾ ਚਲੋ ਉਹਨਾਂ ਨੇ ਕੀਤਾ ਸੀ, ਮੋਗੇ ਵਾਲੇ ਨੇ। ਤੇ ਜਿਹੜਾ ਆਪਣਾ ਪੜ੍ਹਾਈ ਇੱਥੇ ਕੈਨੇਡਾ 'ਚ ਕੀਤੀ, ਉਹ ਸਾਰਾ ਖਰਚਾ ਅਸੀਂ ਕੀਤਾ। ਅੱਛਾ, ਉਹ ਸਾਰਾ ਵਿਆਹ ਦਾ ਖਰਚਾ ਅਸੀਂ ਕੀਤਾ। ਅਸੀਂ ਕੋਈ ਇੱਕ ਚਮਚ ਨਹੀਂ ਉਹਨਾਂ ਤੋਂ। ਉੱਥੇ ਹੀ ਵਿਦੇਸ਼ 'ਚ ਰਹਿ ਰਹੇ ਓਂਕਾਰ ਦੇ ਭਰਾ ਹਰਪ੍ਰੀਤ ਸਿੰਘ ਨੇ ਕਿਹਾ ਕਿ ਸਾਡਾ ਸਭ ਕੁਝ ਖਤਮ ਹੋ ਗਿਆ। ਭਰਾ ਦਾ ਬਾਹਰ ਜਾਣ ਦਾ ਸੁਪਨਾ ਸੀ, ਮੇਰੀ ਮਾਂ ਦਾ ਸੁਪਨਾ ਸੀ, ਪਰ ਨਾ ਮੇਰੀ ਮਾਂ ਰਹੀ ਅਤੇ ਭਰਾ ਵੀ ਪਰੇਸ਼ਾਨ ਹੈ। ਉਸ ਦਾ ਪਾਸਪੋਰਟ ਵੀ ਜ਼ਬਤ ਹੈ। ਇਹਨਾਂ ਦੀ ਮੈਰਿਜ 2018 ਦੇ ਵਿੱਚ ਹੋਈ ਸੀਗੀ ਤੇ ਪਹਿਲਾਂ ਫਾਈਲ ਲਗਵਾਈ ਸੀਗੀ ਉੱਧਰੋਂ ਮੇਰੀ ਭਾਬੀ ਨੇ ਜੀ, ਤੇ ਉਹਦੇ ਵਿੱਚ ਰਿਫਿਊਜ਼ਲ ਆ ਗਈ ਸੀਗੀ। ਤੇ ਉਸ ਤੋਂ ਬਾਅਦ ਚੋਂ ਅਸੀਂ ਥੋੜ੍ਹਾ ਜਿਹਾ ਵਿੱਚ ਗੈਪ ਪਾਉਣ ਦੀ ਸੋਚਿਆ ਸੀਗਾ ਜੀ। ਤੇ 19 ਦੇ ਵਿੱਚ ਜਦੋਂ ਉੱਧਰ ਸਟੱਡੀ ਕੰਟੀਨਿਊ ਕਰ ਲਈ ਸੀ ਮੇਰੀ ਭਾਬੀ ਨੇ, ਫਿਰ ਫਾਦਰ ਤੇ ਮਦਰ ਦੋਨੋਂ ਗੁਰਦੁਆਰੇ ਗਏ ਸੀਗੇ ਜਹਾਜ਼ ਚੜ੍ਹਾਉਣ ਜੀ। ਉੱਧਰੋਂ ਵਾਪਸੀ 'ਤੇ ਇਹਨਾਂ ਦਾ ਐਕਸੀਡੈਂਟ ਹੋ ਗਿਆ ਸੀਗਾ ਜੀ। ਤੇ ਐਕਸੀਡੈਂਟ ਦੇ ਵਿੱਚ ਫਾਦਰ ਸਾਹਿਬ ਨੂੰ ਤਾਂ ਆਪਣਾ ਪੈਰਾਲਾਈਜ਼ ਹੋ ਗਿਆ ਸੀ, ਮਦਰ ਐਕਸਪਾਇਰ ਹੋ ਗਏ ਸੀਗੇ ਜੀ। ਉਸ ਤੋਂ 1 ਮੰਥ ਬਾਅਦ ਅਸੀਂ ਫਿਰ ਉੱਧਰੋਂ ਬੁਲਾਇਆ ਸੀਗਾ ਜੀ ਭਾਬੀ ਨੂੰ ਬਾਹਰੋਂ। ਤੇ ਉੱਧਰੋਂ ਇਸ ਦੇ ਦੌਰਾਨ ਹੀ ਉੱਧਰੋਂ ਇੱਕ ਵਾਰੀ ਫਾਈਲ ਉਹਨਾਂ ਨੇ ਦੁਬਾਰਾ ਲਗਵਾਤੀ ਸੀਗੀ ਜੀ। ਤੇ ਜਦੋਂ ਇੱਥੇ ਆਏ ਸੀਗੇ ਤੇ 1 ਮੰਥ ਦੇ ਵਿੱਚ ਹੀ ਉਹਨਾਂ ਦਾ ਉੱਧਰੋਂ ਵੀਜ਼ਾ ਆ ਗਿਆ ਸੀਗਾ ਜੀ ਮੇਰੇ ਬ੍ਰਦਰ ਦਾ। ਫਿਰ ਅਸੀਂ ਇਹ ਸੋਚਿਆ ਸੀਗਾ ਦੋਨਾਂ ਨੂੰ ਉੱਥੇ ਬਾਹਰ ਭੇਜਣ ਦਾ ਜੀ। ਦੋਨੋਂ ਜਣੇ ਬਾਹਰ ਚਲੇ ਗਏ ਸੀਗੇ। ਇਹੀ ਕੋਈ ਉੱਥੇ ਪਹੁੰਚਣ ਦੌਰਾਨ 3-4 ਦਿਨ ਹੋਏ ਸੀਗੇ। ਤੇ ਇਹਨਾਂ ਦੀ ਲੜਾਈ ਇੱਥੇ ਵੀ ਸਟਾਰਟਿੰਗ ਹੋ ਗਈ ਸੀਗੀ। ਕੁਛ ਸਟਾਰਟਿੰਗ ਤਾਂ ਇੱਥੇ ਇਹਨਾਂ ਨੇ ਕਰਤੀ ਸੀਗੀ ਲੜਾਈ ਦੀ, ਮੇਰੀ ਭਾਬੀ ਨੇ ਜੀ। ਤੇ ਬ੍ਰਦਰ ਮੇਰਾ ਕੁਛ ਕਹਿੰਦਾ ਨਹੀਂ ਸੀਗਾ ਕਿ ਚਲੋ ਇੰਨਾ ਕੁਛ ਕੀਤਾ ਕਰਾਇਆ, ਘਰ ਦੇ ਵਿੱਚ ਇੰਨਾ ਕੁਛ ਹੋ ਗਿਆ। ਉਹਦੇ ਵਿੱਚ ਸ਼ਾਰਟ ਟੈਂਪਰਡ ਕਾਫੀ ਵਗੈਰਾ ਕਰਦੀ ਰਹੀ ਸੀ ਭਾਬੀ ਮੇਰੀ। ਤੇ ਜਦੋਂ ਉੱਥੇ ਚਲੇ ਗਏ ਆ, ਤੀਜੇ ਦਿਨ ਬਾਅਦ ਹੀ ਉੱਥੇ ਉਹਨਾਂ ਨੂੰ ਝੂਠੇ ਕੇਸ ਪਵਾ ਕੇ ਤੇ ਉੱਥੇ ਜੇਲ੍ਹ ਕਰਵਾ ਦਿੱਤੀ ਸੀ। ਅਸੀਂ ਵੀ ਕਾਫੀ ਉਹਨਾਂ ਦੀ ਰਿਕੁਐਸਟ ਵਗੈਰਾ ਕੀਤੀ ਕਿ ਇੱਦਾਂ ਤੁਸੀਂ ਨਾ ਕਰੋ। ਪਹਿਲਾਂ ਹੀ ਫੈਮਿਲੀ ਦੇ ਵਿੱਚ ਕਾਫੀ ਕੁਛ ਹੋਇਆ ਵਾ ਤੇ ਉਹਨਾਂ ਨੇ ਸਾਡੀ ਇੱਕ ਨਹੀਂ ਸੁਣੀ। ਉਸ ਤੋਂ ਬਾਅਦ 'ਚ ਸਾਨੂੰ ਇੰਨੀ ਗੱਲ ਕਹਿ ਕੇ ਤੇ ਸਾਨੂੰ ਆਪਣਾ ਬਲੌਕ ਵਗੈਰਾ ਕਰਤਾ ਸੀਗਾ ਜੀ। ਨੰਬਰ ਵਗੈਰਾ ਵੀ ਉਹਨਾਂ ਨੇ ਚੇਂਜ ਕਰ ਲਿਆ ਸੀ ਆਪਣਾ। ਤੇ ਬ੍ਰਦਰ ਨੂੰ ਫਿਰ ਅਸੀਂ ਇੱਥੋਂ ਗਾਂਹ ਰਿਸ਼ਤੇਦਾਰੀ ਦੇ ਵਿੱਚ ਕਹਿ ਕੇ ਉੱਧਰੋਂ ਮੁੰਡਿਆਂ ਤੋਂ ਉੱਧਰ ਬੇਲ ਕਰਵਾਤੀ ਸੀਗੀ। ਕਾਫੀ ਮੁਸ਼ਕਲ ਹੋਈ ਹੋਣੀ? ਬਹੁਤ ਜ਼ਿਆਦਾ ਜੀ। ਅਸੀਂ ਵੀ ਕਾਫੀ ਇੱਥੇ ਮੁਸ਼ਕਲਾਂ ਅਸੀਂ ਵੀ ਬਥੇਰੀਆਂ ਦੇਖੀਆਂ ਜੀ, ਹੁਣ ਵੀ ਦੇਖ ਰਹੇ ਹਾਂ। ਤੇ ਬ੍ਰਦਰ ਤਾਂ ਮਸਾਂ ਹੀ ਕਹਿ ਦਈਏ ਕਿ ਮਸਾਂ ਇੱਕ ਹਿਸਾਬ ਦਾ ਅਸੀਂ ਉਹਨੂੰ ਬਚਾਇਆ ਜੀ। ਉਹਨੇ 2-3 ਵਾਰੀ ਤਾਂ ਉਹਨੇ ਕੋਸ਼ਿਸ਼ ਵੀ ਕੀਤੀ ਸੀਗੀ ਕਿ ਆਪਣਾ ਆਪਦੇ ਆਪ ਨੂੰ ਨੁਕਸਾਨ ਪਹੁੰਚਾਉਣ ਦੀ ਜੀ। ਤੇ ਫਿਰ ਵੀ ਅਸੀਂ ਉੱਧਰ ਰਿਸ਼ਤੇਦਾਰਾਂ ਨੂੰ ਕਹਿ ਕਵਾ ਕੇ ਅਸੀਂ ਬਹੁਤ ਉਹਨੂੰ ਮਿੰਨਤਾਂ ਕੱਢੀਆਂ ਉਹਦੀਆਂ। ਤੇ ਉਹਦਾ ਕੰਮ ਵੀ ਇੱਕ ਉਹ ਬਹੁਤ ਜ਼ਿਆਦਾ ਹੈਵੀ ਹੈ, ਟਰੱਕ ਲਾਈਨ ਦਾ ਕੰਮ ਕਰਦਾ ਜੀ। ਉਹ ਟੋਟਲੀ ਦੁਖੀ ਹੈ ਜੀ ਆਪਦੀ ਜ਼ਿੰਦਗੀ ਤੋਂ। ਹੁਣ ਵੀ ਕੇਸ ਚੱਲ ਰਿਹਾ ਉੱਧਰ? ਹਾਂਜੀ, ਹੁਣ ਵੀ ਕੇਸ ਚੱਲ ਰਿਹਾ ਜੀ ਉਹਦੇ 'ਤੇ। ਪਰ ਤਲਾਕ ਹੋ ਚੁੱਕਾ ਉਹਨਾਂ ਦਾ? ਹਾਂਜੀ, ਉਹਦਾ ਐਕਚੁਅਲੀ ਲੜਕੀ ਦਾ ਉੱਧਰ ਅਫੇਅਰ ਸੀਗਾ ਕਿਸੇ ਨਾਲ ਪਹਿਲਾਂ ਜੀ। ਉਹਦੇ ਨਾਲ ਰਲ ਕੇ ਉਹਨੇ ਸਾਰੀ ਕਹਾਣੀ ਉਹਨੇ ਪਹਿਲਾਂ ਕ੍ਰੀਏਟ ਕੀਤੀ। ਫਿਰ ਜਿਵੇਂ ਹੁੰਦਾ ਗਿਆ ਉਹਨਾਂ ਨੇ ਕੇਸ ਵੀ ਕਰਵਾਤਾ। ਉਸ ਤੋਂ ਬਾਅਦ 'ਚੋਂ ਉਹਨਾਂ ਨੇ ਤਲਾਕ ਵੀ ਲੈ ਲਿਆ। ਤੇ ਉਹ ਉੱਥੋਂ ਸਿਟੀ ਤੋਂ ਵੀ ਆਪਣਾ ਚਲੇ ਗਏ, ਟੋਰਾਂਟੋ ਵਿੱਚ ਉਹ ਸ਼ਿਫਟ ਹੋ ਗਏ ਆ ਜੀ। ਤੇ ਉੱਥੇ ਜਾ ਕੇ ਹੁਣ ਉਹ ਜਿਨ੍ਹਾਂ ਨਾਲ ਅਫੇਅਰ ਸੀ ਉਹਨਾਂ ਨਾਲ ਰਹਿ ਰਹੇ ਆ ਜੀ। ਬ੍ਰਦਰ ਕੀ ਕੰਮ ਕਰਦਾ ਸੀ ਜਦੋਂ ਇੰਡੀਆ ਦੇ ਵਿੱਚ ਸੀਗਾ, ਤੇ ਹੁਣ ਉੱਥੇ ਕੀ ਕੰਮ ਕਰਦਾ? ਇੱਥੇ ਤਾਂ ਸਟੱਡੀ ਤੋਂ ਬਾਅਦ ਉਹਨਾਂ ਨੇ ਫੈਕਟਰੀ ਹੀ ਸਾਂਭੀ ਸੀਗੀ ਇੱਥੇ ਆਪਣਾ। ਕਿੰਨੇ ਸਾਲ ਉਮਰ ਸੀਗੀ ਉਹਨਾਂ ਦੀ? ਉਮਰ 23-24 ਸੀਗੀ ਜਦੋਂ ਇੱਥੇ ਸੀਗੇ ਮੈਰਿਜ ਦੇ ਦੌਰਾਨ। ਤੇ ਹੁਣ ਉੱਥੇ ਉਹ ਆਪਣਾ ਟਰੱਕ ਲਾਈਨ ਦਾ ਕੰਮ ਕਰ ਰਹੇ ਆ ਜੀ। ਬਹੁਤ ਹੈਵੀ ਕੰਮ ਉਹਨਾਂ ਦਾ। ਇੱਕ ਉਹਨਾਂ ਨੂੰ ਉਹਦਾ ਪਾਸਪੋਰਟ ਨਾ ਹੋਣ ਕਰਕੇ ਉਹਨਾਂ ਨੂੰ ਪੇ ਵੀ ਘੱਟ ਮਿਲਦੀ ਆ।
ਉਹਨਾਂ ਤੋਂ ਟਾਈਮ ਵੀ ਓਵਰ ਲਵਾ ਰਹੇ ਆ, ਤਾਂ ਵੀ ਉਸ ਦਾ ਬਾਹਰ ਉਹਦਾ ਜਾਣ ਦਾ ਸੁਪਨਾ ਹੈਗਾ ਸੀਗਾ ਇਹ? ਉਹਦਾ ਬਾਹਰ ਜਾਣ ਦਾ ਸੁਪਨਾ ਸੀਗਾ ਕਿ ਚਲੋ ਆਪਦੇ ਘਰ ਨੂੰ ਥੋੜ੍ਹਾ ਜਿਹਾ ਗਾਂਹ ਹੋਰ ਵਧਾ ਲਾਂਗੇ ਜੀ। ਪਰ ਜਿਹੜੇ ਸੁਪਨੇ ਸੀਗੇ ਅਸੀਂ ਵੇਖੇ ਸੀ, ਸਾਡੀ ਫੈਮਿਲੀ ਨੇ ਵੇਖੇ ਸੀ ਤੇ ਉਹਨੇ ਵੇਖੇ ਸੀ, ਉਹ ਸਾਰੇ ਉਸ ਲੜਕੀ ਨੇ ਸਾਡੇ ਚੂਰ ਕਰ ਦਿੱਤੇ। ਉਹਦੀ ਮਾਤਾ ਦਾ ਸੁਪਨਾ ਸੀ ਬਾਹਰ ਜਾਣ ਦਾ। ਜਿਹੜੀ ਮਾਂ ਮੇਰੀ ਦਾ ਸੁਪਨਾ ਸੀਗਾ ਉਹ ਵੀ ਇੱਥੋਂ ਚਲੀ ਗਈ, ਨਾ ਉਹਦੇ ਸੁਪਨੇ ਪੂਰੇ ਹੋਏ ਜੀ। ਫਿਰੋਜ਼ਪੁਰ ਤੋਂ ਪਰਮਜੀਤ ਪੰਮਾ, ਇੰਡੋਸ ਟੀਵੀ, ਆਸਟ੍ਰੇਲੀਆ। ਦੋਨੋਂ ਜਣੇ ਬਾਹਰ ਚਲੇ ਗਏ ਸੀਗੇ। ਇਹੀ ਕੋਈ ਉੱਥੇ ਪਹੁੰਚਣ ਦੌਰਾਨ 3-4 ਦਿਨ ਹੋਏ ਸੀਗੇ ਤੇ ਇਹਨਾਂ ਦੀ ਲੜਾਈ ਇੱਥੇ ਵੀ ਸਟਾਰਟਿੰਗ ਹੋ ਗਈ ਸੀਗੀ। ਕੁਛ ਸਟਾਰਟਿੰਗ ਤਾਂ ਇੱਥੇ ਇਹਨਾਂ ਨੇ ਕਰਤੀ ਸੀਗੀ ਲੜਾਈ ਦੀ, ਮੇਰੀ ਭਾਬੀ ਨੇ। ਤੇ ਜਦੋਂ ਉਹ ਉੱਥੇ ਚਲੇ ਗਏ ਆ, ਤੀਜੇ ਦਿਨ ਬਾਅਦ ਹੀ ਉੱਥੇ ਉਹਨਾਂ ਨੂੰ ਝੂਠੇ ਕੇਸ ਪਵਾ ਕੇ ਤੇ ਉੱਥੇ ਜੇਲ੍ਹ ਕਰਵਾ ਦਿੱਤੀ ਸੀ। ਲੜਕੀ ਦੇ ਕਿਸੇ ਨਾਲ ਪਹਿਲਾਂ ਫੇਰ ਦੇ, ਜਦੋਂ ਤੇ ਕੈਨੇਡਾ ਚਲੀ ਗਈ ਸੀ ਪਹਿਲਾਂ ਵਿਆਹ ਤੋਂ ਬਾਅਦ 3-4 ਮਹੀਨੇ ਬਾਅਦ ਚਲੀ ਗਈ ਹੈ। ਤਾਂ ਉੱਥੇ ਕੋਈ ਜਲੰਧਰ ਲੜਕਾ ਸੀ, ਉਹਦੇ ਨਾਲ ਫੇਰ ਹੋ ਗਈ ਉਹਦੇ ਜੀ। ਤੇ ਫੋਨ ਵੀ ਇੱਥੇ ਜਦੋਂ ਆਈ ਕਰਦੀ ਰਹੀ ਹੈ, ਪਾਸੇ ਹੋ ਕੇ ਫੋਨ ਕਰਦੀ ਰਹੀ ਹੈ। ਸਾਨੂੰ ਸ਼ੱਕ ਤਾਂ ਹੋ ਗਿਆ ਸੀ, ਫੋਨ ਕਰਕੇ ਪਾਸੇ ਕਰਦੀ ਹੈ। ਆਈਲੈਟਸ ਕਰਕੇ ਪਿੰਡ ਦੇ ਭੋਲੇ ਭਾਲੇ ਲੜਕਿਆਂ ਦੇ ਨਾਲ ਵਿਆਹ ਕਰ ਵਿਦੇਸ਼ ਜਾਣ ਵਾਲੀਆਂ ਲੜਕੀਆਂ ਦੇ ਵੱਲੋਂ ਲੜਕਿਆਂ ਨਾਲ ਕੀਤੀ ਜਾ ਰਹੀ ਧੋਖਾਧੜੀ ਦੇ ਕੇਸ ਲਗਾਤਾਰ ਸਾਹਮਣੇ ਆ ਰਹੇ ਨੇ। ਤਾਜ਼ਾ ਮਾਮਲਾ ਫਿਰੋਜ਼ਪੁਰ ਤੋਂ ਹੈ। ਜ਼ਿਲ੍ਹਾ ਫਿਰੋਜ਼ਪੁਰ ਦੇ ਤਲਵੰਡੀ ਭਾਈ ਦੇ ਰਹਿਣ ਵਾਲੇ ਇੱਕ ਪਰਿਵਾਰ ਨੇ ਆਪਣੇ ਪੁੱਤਰ ਦਾ ਵਿਆਹ ਮੋਗਾ ਦੀ ਰਹਿਣ ਵਾਲੀ ਕੁੜੀ ਦੇ ਨਾਲ ਕੀਤਾ ਸੀ। ਮੁੰਡੇ ਦੇ ਪਰਿਵਾਰ ਵਾਲਿਆਂ ਨੇ ਕੁੜੀ ਨੂੰ ਵਿਦੇਸ਼ ਭੇਜਣ ਅਤੇ ਵਿਆਹ ਦਾ ਸਾਰਾ ਖਰਚਾ ਚੁੱਕਿਆ ਸੀ ਅਤੇ ਕੁੜੀ ਦੇ ਵਿਆਹ ਕਰਕੇ ਮੁੰਡੇ ਨੂੰ ਕਰੀਬ 1 ਸਾਲ ਦੇ ਬਾਅਦ ਆਪਣੇ ਨਾਲ ਕੈਨੇਡਾ ਲੈ ਗਈ। ਕੈਨੇਡਾ 'ਚ ਜਾਣ ਦੇ 4 ਦਿਨ ਬਾਅਦ ਇੱਕ ਦਿਨ ਅਜਿਹੀ ਨੌਬਤ ਆਈ ਕਿ ਕੁੜੀ ਨੇ ਦਾਜ ਮੰਗਣ ਤੇ ਮਾਰਕੁੱਟ ਕਰਨ ਦੇ ਦੋਸ਼ 'ਚ ਮੁੰਡੇ ਨੂੰ ਕੈਨੇਡਾ ਦੇ ਵਿੱਚ ਜੇਲ੍ਹ ਕਰਵਾ ਦਿੱਤੀ ਅਤੇ 9 ਦਿਨ ਜੇਲ੍ਹ 'ਚ ਰਿਹਾ। ਉਸ ਦੇ ਬਾਅਦ ਜ਼ਮਾਨਤ ਕਰਵਾਈ ਗਈ ਅਤੇ ਹੁਣ ਮੁੰਡੇ ਦਾ ਉੱਥੇ ਕੇਸ ਚੱਲ ਰਿਹਾ। ਉੱਥੇ ਹੀ ਕੁੜੀ ਨੇ ਮੁੰਡੇ ਤੋਂ ਤਲਾਕ ਵੀ ਲੈ ਲਿਆ। ਇਸ ਮੌਕੇ ਮੁੰਡੇ ਓਂਕਾਰ ਦੇ ਪਿਤਾ ਅੰਮ੍ਰਿਤਪਾਲ ਸਿੰਘ ਨੇ ਕਿਹਾ ਕਿ ਅਸੀਂ ਕੁੜੀ ਨੂੰ ਵਿਦੇਸ਼ ਭੇਜਣ ਲਈ ਵਿਦੇਸ਼ 'ਚ ਪੜ੍ਹਾਈ ਦਾ ਸਾਰਾ ਖਰਚਾ ਅਤੇ ਵਿਆਹ ਦਾ ਸਾਰਾ ਖਰਚਾ ਕੀਤਾ ਸੀ। ਮੇਰਾ ਇੱਥੇ ਐਕਸੀਡੈਂਟ ਹੋ ਗਿਆ ਸੀ ਤੇ ਮੇਰੀ ਪਤਨੀ ਦੀ ਵੀ ਮੌਤ ਹਾਦਸੇ ਵਿੱਚ ਹੋਈ ਸੀ। ਪੈਸਾ ਵੀ ਬਹੁਤ ਲੱਗਿਆ ਸੀ, ਪਰ ਫਿਰ ਵੀ ਉਸ ਕੁੜੀ ਨੂੰ ਬਾਹਰ ਭੇਜਿਆ ਸੀ। ਕੁੜੀ ਵਿਆਹ ਕਰਕੇ ਮੁੰਡੇ ਨੂੰ ਕਰੀਬ 1 ਸਾਲ ਬਾਅਦ ਕੈਨੇਡਾ ਲੈ ਗਈ, ਪਰ ਕੁੜੀ ਦੇ ਤੇਵਰ ਬਦਲਣੇ ਸ਼ੁਰੂ ਹੋ ਗਏ ਸਨ ਕਿ ਕੈਨੇਡਾ ਜਾਣ ਦੇ 4 ਦਿਨ ਬਾਅਦ ਅਜਿਹੀ ਨੌਬਤ ਆ ਗਈ ਕਿ ਕੁੜੀ ਨੇ ਉਸਦੇ ਮੁੰਡੇ ਨੂੰ ਦਾਜ ਮੰਗਣ ਅਤੇ ਕੁੱਟਮਾਰ ਕਰਨ ਦੇ ਦੋਸ਼ 'ਚ ਕੈਨੇਡਾ ਜੇਲ੍ਹ ਕਰਵਾ ਦਿੱਤੀ। ਮੈਰਿਜ ਹੋਈ ਸੀ, ਕਿੱਥੋਂ ਦੀ ਲੜਕੀ ਹੈਗੀ ਸੀਗੀ ਤੇ ਕਿਵੇਂ ਤੁਹਾਨੂੰ ਲੱਭੀ ਸੀਗੀ? 2018 ਦੇ ਵਿੱਚ ਸ਼ਾਦੀ ਹੋਈ ਹੈ ਜੀ ਬੇਟੇ ਦੀ। ਤਾਂ ਅਸੀਂ ਅਖਬਾਰ ਤੋਂ ਯਾਨੀ ਕਿ ਦੇਖਿਆ ਸੀ, ਇਹਨਾਂ ਦੀ ਐਡ ਆਈ ਦੇਖੀ ਸੀ ਅਖਬਾਰ 'ਤੇ। ਅਖਬਾਰ ਤੋਂ ਐਡ ਦੇਖ ਕੇ ਅਸੀਂ ਇਹਨਾਂ ਨਾਲ ਗੱਲਬਾਤ ਕੀਤੀ ਤੇ ਚਲੋ ਲੜਕੀ ਪੜ੍ਹਨ ਦੇ ਵਿੱਚ ਵੀ ਪੂਰੀ ਆਪਣੀ ਇਹਦੇ ਬੈਂਡ ਨਹੀਂ ਆ ਰਹੇ ਸੀ ਪੂਰੇ, ਫਿਰ ਵੀ 5.5 ਬੈਂਡ 'ਤੇ ਅਸੀਂ ਵਿਨੇ ਹਰੀ ਨਾਲ ਗੱਲ ਕੀਤੀ। 6.5 ਬੈਂਡ ਤੋਂ 6.5 ਬੈਂਡ ਤੋਂ ਘੱਟ ਕੋਈ ਬੱਚਾ ਜਾ ਨਹੀਂ ਰਿਹਾ ਸੀ ਬਾਹਰ। ਤਾਂ ਵਿਨੇ ਹਰੀ ਨੇ ਗੱਲ ਕੀਤੀ ਵੀ 16 ਲੱਖ ਰੁਪਏ ਲੱਗੂਗਾ, ਵੀ ਮੈਂ ਭੇਜ ਦੂੰਗਾ ਜੀ। ਚਲੋ ਅਸੀਂ ਪੈਸੇ ਵੀ ਲਾਤੇ, ਭੇਜਤੀ ਬਾਹਰ ਜੀ। ਸ਼ੋਪਿੰਗ ਕੀਤੀ, ਸ਼ੋਪਿੰਗ ਕਰਾਈ। ਅਸੀਂ ਕੋਈ ਖਰਚੇ ਕਿਸੇ ਗੱਲੋਂ ਵੀ ਕੋਈ ਢਿੱਲ ਨਹੀਂ ਕੀਤੀ। ਕਿੰਨਾ ਖਰਚਾ ਤੁਸੀਂ ਕੀਤਾ ਸ਼ਾਦੀ ਤੋਂ ਪਹਿਲੇ? ਸ਼ਾਦੀ ਤੋਂ ਪਹਿਲਾਂ ਜੀ 16.5 ਲੱਖ ਤਾਂ ਵਿਨੇ ਹਰੀ ਨੂੰ 16 ਲੱਖ ਵਿਨੇ ਹਰੀ ਕੋਲ ਚਲਾ ਗਿਆ ਜੀ। ਅਤੇ ਬਾਕੀ ਸ਼ੋਪਿੰਗਾਂ ਹੋਈਆਂ ਨੇ, ਵਿਆਹ ਕੀਤਾ ਜੀ। ਵਿਆਹ 'ਤੇ ਤੁਹਾਨੂੰ ਆਪਣਾ 10 ਲੱਖ ਰੁਪਈਆ ਖਰਚਾ, 10 ਲੱਖ ਦੇ ਨੇੜੇ ਤੇੜੇ ਆ ਗਿਆ ਵੀ ਇਹਦਾ ਖਰਚਾ ਜੀ। ਅਤੇ ਬਾਕੀ ਤੁਹਾਨੂੰ ਪਤਾ ਹੀ ਹੁਣ 2-3 ਵਾਰੀ ਇਹ ਜੋ ਖਰਚਾ ਆਪ ਹੀ ਕੀਤਾ ਜੀ, ਟਿਕਟ ਦਾ ਵੀ। ਅਤੇ ਪੜ੍ਹਨ ਦੇ ਵਿੱਚ ਵੀ ਪੂਰੀ ਹੁਸ਼ਿਆਰ ਨਹੀਂ ਸੀ। ਜਿਹੜੀਆਂ ਫੀਸਾਂ ਸੀ ਵੀ ਇੱਥੋਂ ਅਸੀਂ ਭੇਜਦੇ ਰਹੇ। ਟੋਟਲ ਕਿੰਨਾ ਖਰਚਾ ਆ ਗਿਆ ਸੀਗਾ ਸਾਰਾ ਕੁਝ? ਟੋਟਲ ਹੁਣ ਸਾਰਾ ਖਰਚਾ ਇਹਨਾਂ ਦਾ ਜਦੋਂ ਬੇਟਾ ਚਲਾ ਗਿਆ, ਉਹ ਟਿਕਟ ਵੀ ਲਈ ਇਹਨਾਂ ਨੇ, ਠੀਕ ਹੈ ਨਾ ਜੀ। ਉਦੋਂ ਟੋਟਲ ਸਾਰਾ 46 ਲੱਖ ਤੋਂ ਉੱਪਰ ਹੀ ਖਰਚਾ ਗਿਆ। ਕਿਉਂ ਬੇਟੇ ਨੂੰ ਜਦੋਂ ਬਾਹਰ ਚਲਾ ਗਿਆ, ਬੇਟਾ 9 ਦਿਨ ਜੇਲ੍ਹ 'ਚ ਰਿਹਾ, ਉਹ ਤੋਂ ਬਾਅਦ ਵੀ 3-4 ਲੱਖ ਰੁਪਈਆ ਮੈਂ ਇੱਥੋਂ ਭੇਜਿਆ। ਕਿਉਂ ਬੇਟੇ ਨੂੰ ਕੰਮ ਨਹੀਂ ਕਿਉਂ ਮਿਲ ਰਿਹਾ ਸੀ, ਉਹ ਵਿਖਾਉਂਦਾ ਵੀ ਕਿੱਥੋਂ ਜੀ। ਤੇ ਕਿਵੇਂ ਲਗਾਏ ਤੁਸੀਂ ਪੈਸੇ ਆਪਣੇ, ਜਿਹੜੇ ਇੰਨੇ ਪੈਸੇ? ਬੇਟੇ ਨੂੰ ਚਲੋ
ਕੰਮ ਤਾਂ ਸਾਡਾ ਚਲੋ ਇੱਥੇ ਵੀ ਸੀਗਾ ਵਧੀਆ, ਚਲੋ ਸਾਨੂੰ ਇੰਨਾ ਪਤਾ ਨਹੀਂ ਸੀਗਾ ਵੀ ਆਹ ਕੁਛ ਹੋਣਾ ਸਾਡੇ ਨਾਲ, ਜਾਂ ਜ਼ਿੰਦਗੀ 'ਚ ਆਪਣਾ ਵਾਪਰਨਾ ਹੀ। ਹੂੰ ਚਲੋ ਇਸ ਕੰਮ ਦੇ ਪਿੱਛੇ ਅਸੀਂ ਓਂਕਾਰ ਦਾ ਵੀ ਆਪਣੇ ਵੀਜ਼ਾ ਨਹੀਂ ਲੱਗ ਰਿਹਾ ਸੀ, ਅਸੀਂ ਵੀ ਜੀਤਪੁਰ ਗੁਰਦੁਆਰਾ ਫਿਰ ਤੋਂ ਨਾ ਅਸੀਂ ਉੱਥੇ ਮੱਥੇ 'ਤੇ ਜਾਂਦੇ ਰਹਿੰਦੇ ਸੀ। ਚਲੋ ਅਸੀਂ ਅਰਦਾਸ ਕੀਤੀ ਇੱਥੇ ਘਰੇ ਆਪਣੇ ਬਾਬਾ ਜੀ ਕੋਲ, ਅਤੇ ਚਲੋ ਗੁਰੂ ਗ੍ਰੰਥ ਸਾਹਿਬ ਇੱਥੇ ਗੁਰਦੁਆਰਾ ਹੈ, ਅਰਦਾਸ ਕੀਤੀ ਚਲੋ ਬੇਟਾ ਬਾਹਰ ਚਲਾ ਜਾਏ, ਚਲੋ ਉੱਥੇ ਗੁਰਦੁਆਰੇ ਜਹਾਜ਼ ਚੜ੍ਹਾ ਕੇ ਆਵਾਂਗੇ। ਹੂੰ ਤੋ ਮੱਸਿਆ ਦਿਨ ਸੀਗਾ, ਅਸੀਂ ਜੀਤਪੁਰ ਜਹਾਜ਼ ਚੜ੍ਹਾਉਣ ਗਏ, ਜੋ ਛੋਟਾ ਜਹਾਜ਼ ਹੁੰਦਾ ਖੇਡਣ ਵਾਲਾ ਬੱਚਾ ਨੇ, ਹੂੰ ਉਹ ਬੜਾ ਵਧੀਆ ਜਹਾਜ਼ ਲੈ ਕੇ ਖਰੀਦਿਆ, वो चार चढ़ा के गुरुद्वारे वापस आ रहे हैं, तब पीछे माचे पूरे एक्सीडेंट हुआ हमारा जी। तो हमारा एक्सीडेंट हो गया मेरा, तो मेरे घर वाली तो चल बसी तो मैनू पैरालाइज हो गया। डॉक्टर ने जवाब दिता तो चलो नुकसान बहुत हो गया जी, घर की मरीज चली गई, देख गया सी की घटे जी, बच्चा पे जी बच्चा 9 जो चली गई लड़के नूं ले गई। 2019 ਦੇ 6ਵੇਂ ਮਹੀਨੇ ਵਿੱਚ ਮੇਰਾ ਐਕਸੀਡੈਂਟ ਹੋਇਆ ਹੈ। 2019 ਦੇ 6ਵੇਂ ਮਹੀਨੇ ਤੋਂ ਬਾਅਦ ਆਪਣੇ 9ਵੇਂ ਮਹੀਨੇ 2019 ਚ ਬੇਟੇ ਨੂੰ ਲੈ ਗਈ ਬਾਹਰ ਜੀ। ਪਹਿਲੇ ਲੜਕੀ ਗਈ ਚਲੀ ਸੀ ਬਾਹਰ ਮੈਰਿਜ? ਪਹਿਲੇ ਮੈਰਿਜ ਤੋਂ ਬਾਅਦ 2 ਵਾਰੀ ਲੜਕੀ ਚਲੀ ਗਈ, 2 ਵਾਰ ਆਈ ਇੱਥੇ ਹੀ। ਅੱਛਾ 2 ਵਾਰੀ ਆਈ ਇੱਥੇ? ਹਾਂਜੀ 2 ਵਾਰੀ ਆਈ ਹੈ। ਤੁਹਾਡੇ ਘਰ ਦੇ ਵਿੱਚ ਹੀ ਰਹੀ ਸੀਗੀ? ਘਰ ਦੇ ਵਿੱਚ ਹੀ ਰਹੀ। ਵਿਆਹ ਕਰਵਾ ਕੇ ਵੀ 3-4 ਮਹੀਨੇ ਇੱਥੇ ਰਹੀ ਹੈ ਜੀ। ਤੇ ਚਲੋ ਅਸੀਂ ਤੇ ਜਦੋਂ ਮੈਂ ਤਾਂ ਮੰਜੇ 'ਤੇ ਪਿਆ ਸੀ, ਮੈਨੂੰ ਪੈਰਾਲਾਈਜ਼ ਸੀਗਾ ਜੀ। ਡਾਕਟਰਾਂ ਨੇ ਮੈਨੂੰ ਵੀ ਜਵਾਬ ਦਿੱਤਾ ਜੀ, ਚਲੋ ਮਾਲਕ ਦੀ ਕਿਰਪਾ ਨਾਲ ਚਲੋ ਬੰਦਗੀ ਭਜਨ ਬੰਦਗੀ ਕਰਦਾ ਸੀ ਮੈਂ, ਚਲੋ ਮਾਲਕ ਨੇ ਉਠਾਇਆ ਬਿਸਤਰੇ ਤੋਂ ਮੰਜੇ ਤੋਂ, ਜਿੰਨ ਜੋ ਕਹਿ ਗਿਆ ਪੂਰਾ ਮੇਰੇ ਹੱਥ ਪੈਰ ਨਹੀਂ ਹਜੇ ਪੂਰੇ ਕੰਮ ਕਰੇ, ਜਿਹੜੀਆਂ ਮਾੜਾ ਮੋਟਾ ਚਲੋ ਤੁਰਿਆ ਫਿਰਦਾ ਮੈਂ। ਅਤੇ ਬੇਟਾ ਜੀ ਉੱਧਰ ਆਪਣਾ ਚਲਾ ਗਿਆ, ਨਾਲ ਚਲਾ ਗਈ 2019 ਵਿੱਚ 8ਵੇਂ 9ਵੇਂ ਮਹੀਨੇ 'ਚ ਨਾਲ। ਤੋ ਸਾਨੂੰ ਖੜੇ ਪੈਰੀ ਛੋਟੇ ਬੇਟੇ ਦੀ ਸ਼ਾਦੀ ਕਰਨੀ ਪਈ ਜੀ। ਉਹਦੀ ਉਮਰ ਵੀ ਘੱਟ ਹੀ ਸੀ, ਉਹਦੀ ਉਮਰ 19 ਸਾਲ ਦੇ ਵਿੱਚ ਉਹਦੀ ਸ਼ਾਦੀ ਕਰਨੀ ਪਈ ਜੀ। ਅਤੇ ਉੱਥੇ ਕੈਨੇਡਾ ਜਦੋਂ ਚਲੇ ਗਏ, ਚੌਥੇ 5ਵੇਂ ਦਿਨ ਬਾਅਦ ਹੀ ਇਹਨਾਂ ਨੇ ਕੁੜੀ ਲੜਕੀ ਨੇ ਉੱਥੇ ਕੇਸ ਪਾ ਦਿੱਤੇ, ਝੂਠੇ ਕੇਸ ਪਾਤੇ। ਚਲੋ ਵਿਆਹ ਕੇ ਲੈਂਦੀ, ਫਿਰ ਵੀ ਉੱਧਰ ਦੀ ਸਰਕਾਰ ਮੰਨਦੀ ਹੈ, ਪਰ ਉਹ ਝੂਠਾ ਕੇਸ ਹੈ, ਉਧਰ ਦੀ ਸਰਕਾਰ ਮੰਨੀ ਜਾਂਦੀ ਹੈ, ਪਰ ਉਹ ਝੂਠਾ ਕੇਸ ਹੈ ਜੀ। ਕਿਉਂ ਕੁੜੀ 'ਤੇ ਕੋਈ ਨਿਸ਼ਾਨ ਹੋਵੇ, ਉਹਦੀ ਸਰਕਾਰ ਨੇ ਕਹਿ ਦਿੱਤਾ ਇੱਥੇ ਕੇਸ ਪਾਉਣਾ, ਕੇਸ ਪਾਤਾ। ਕੋਈ ਲੜਕੀ ਨੂੰ ਜਸਵੀਰ ਨੇ ਜਿਹੜਾ ਉੱਥੇ ਹਰਾਸਮੈਂਟ ਦਾ ਕੇਸ ਪਾਇਆ ਜਾਂ ਕੁਛ ਵੀ ਪਾਇਆ, ਜਾਂ ਲੜਕੇ ਨੇ ਕੋਈ ਕੁੱਟਮਾਰ ਨਹੀਂ ਕੀਤੀ, ਜਾਂ ਉਹ ਦੱਸ ਦੇਵੇ ਮੈਨੂੰ ਸਬੂਤ ਦੱਸ ਦੇਵੇ, ਜਾਂ ਆਪਣੀ ਜੋ ਹੁੰਦੀ ਹੈ ਡਾਕਟਰੀ ਕਰਵਾ ਕੇ ਸਾਨੂੰ ਦੱਸ ਦੇਵੇ, ਠੀਕ ਹੈ ਨਾ ਜੀ। ਲੜਕਾ ਉੱਥੇ ਫਿਰ ਕਿੰਨੀ ਦੇਰ ਅੰਦਰ ਰਿਹਾ ਹੈਗਾ? 9 ਦਿਨ ਅੰਦਰ ਹੈ ਜੀ। ਉਹਨੂੰ ਅਸੀਂ ਮੈਂ 9 ਦਿਨ ਬਾਅਦ ਅਸੀਂ ਇੱਥੋਂ ਬੰਦੇ ਪਾ ਕੇ ਲੜਕੀ ਨੂੰ ਬਾਹਰ ਕਢਾਇਆ ਜੀ। ਹੁਣ ਉਹ ਬਹੁਤ ਜ਼ਿਆਦਾ ਔਖਾ ਹੈ ਜੀ, ਉੱਥੇ ਟਰੱਕਾਂ ਦਾ ਕੰਮ ਕਰਦਾ ਪਿਆ ਜੀ, ਉਹਦਾ ਪਾਸਪੋਰਟ ਜ਼ਬਤ ਹੈ ਜੀ। ਅਤੇ ਅਸੀਂ ਵੀ ਇੱਥੇ ਇੱਕ ਦੂਜੇ ਪਾਸੇ ਜੀ, ਮੇਰਾ 50 ਲੱਖ ਤੋਂ ਉੱਪਰ ਲੱਗ ਗਿਆ ਜੀ, ਪਰ ਇੰਨੇ ਪੈਸੇ ਮੈਨੂੰ ਪਤਾ ਵੀ ਇੰਨੇ ਪੈਸੇ ਲੱਗਣੇ ਸੀ ਤਾਂ ਬੱਚਾ ਮੇਰਾ ਵਰਕ ਪਰਮਿਟ 'ਤੇ ਚਲਾ ਜਾਣਾ ਸੀ, ਇੰਨੇ ਪੈਸੇ ਮੇਰੇ ਫਿਰ ਵੀ ਲੱਗਣੇ ਸੀ। ਅਤੇ ਹੁਣ ਤੁਸੀਂ ਇੱਥੇ ਵੀ ਕੋਈ ਮਾਮਲਾ ਦਰਜ ਕਰਾਇਆ ਹੈਗਾ ਲੜਕੀ ਵਾਲਿਆਂ ਦੇ ਉੱਪਰ? ਲੜਕੀ ਦੇ ਉੱਪਰ ਕੇਸ ਕੀਤਾ ਜੀ, ਧੋਖਾਧੜੀ ਦਾ ਮਾਮਲਾ ਜੀ। ਅਤੇ ਹੁਣ ਉੱਥੇ ਲੜਕੀ ਜਿਹੜੀ ਆ ਉੱਥੇ ਹੀ ਰਹਿੰਦੀ ਹੈਗੀ ਆ? ਲੜਕੀ ਦੇ ਕਿਸੇ ਨਾਲ ਪਹਿਲਾਂ ਫੇਰ ਤੇ ਜਦੋਂ ਉੱਥੇ ਕੈਨੇਡਾ ਚਲੀ ਗਈ ਸੀ, ਪਹਿਲਾਂ ਵਿਆਹ ਤੋਂ ਬਾਅਦ 3-4 ਮਹੀਨੇ ਬਾਅਦ ਚਲੀ ਗਈ ਹੈ। ਤਾਂ ਉੱਥੇ ਕੋਈ ਜਲੰਧਰ ਲੜਕਾ ਸੀ, ਉਹਦੇ ਨਾਲ ਫੇਰ ਹੋ ਗਈ ਉਹਦੇ ਜੀ। ਅਤੇ ਫੋਨ ਵੀ ਇੱਥੇ ਜਦੋਂ ਆਈ ਕਰਦੀ ਰਹੀ ਹੈ, ਪਾਸੇ ਹੋ ਕੇ ਫੋਨ ਕਰਦੀ ਰਹੀ ਹੈ। ਸਾਨੂੰ ਸ਼ੱਕ ਤਾਂ ਹੋ ਗਿਆ ਸੀ, ਫੋਨ ਕਰਕੇ ਪਾਸੇ ਕਰਦੀ ਹੈ, ਕਿਉਂ ਮੈਂ ਤਾਂ ਬਿਸਤਰੇ 'ਤੇ ਪਿਆ ਜੀ, ਮੈਂ ਤਾਂ ਉੱਠ ਨਹੀਂ ਸਕਦਾ ਸੀ, ਮੇਰਾ ਕੋਈ ਅੰਗ ਪੈਰ ਨਹੀਂ ਹਿਲਦਾ ਪਿਆ ਸੀ। ਤਾਂ ਮੈਂ ਤਾਂ ਗੇੜੇ ਨੇ ਮਾਰਸ਼ਾਂ ਕੀਤੀਆਂ, ਦਵਾਈ ਦਿੱਤੀ ਲਈ ਹੈ ਜੀ। ਤੋ ਮੈਨੂੰ ਪਈ ਨੂੰ ਹਸਪਤਾਲ ਗੱਡੀ 'ਚ ਪਾ ਕੇ ਲੰਮਾ ਲੈ ਜਾਂਦੇ ਰਹੇ ਹਸਪਤਾਲ। ਚਲੋ ਮੈਂ ਇੱਥੇ ਆ ਕੇ, ਮੇਰਾ ਪਿੰਡ ਮੋਗਾ ਜ਼ਿਲ੍ਹੇ 'ਚ ਸੋਸਣ ਪਿੰਡ ਪੈਂਦਾ ਜੀ, ਡੋਗਰ ਵਾਲੇ ਫਾਟਕ ਕੋਲੇ, ਜੋ ਮੋਗੇ ਤੋਂ ਤਲਵੰਡੀ ਨੂੰ ਆ ਰਹੇ ਜੀ ਰੋਡ 'ਤੇ। ਅਤੇ ਚਲੋ ਮੈਂ ਇੱਥੇ ਆਇਆ ਜੀ, 20-22 ਸਾਲ ਮੈਂ ਦਿਨ ਭਰ ਰਾਤ ਮਿਹਨਤ ਕੀਤੀ, ਮੈਂ ਕਿਰਾਏ 'ਤੇ ਰਿਹਾ ਇੱਥੇ ਹੀ। ਚਲੋ ਮੈਂ ਕੀ ਦੇਖਿਆ ਜਿੱਥੇ ਆ ਕੇ, ਮੈਂ ਕੋਈ ਆਪਣੀ ਜ਼ਿੰਦਗੀ ਕੋਈ ਸੁੱਖ ਨਹੀਂ ਦੇਖਿਆ ਜੀ। ਇਹਨੇ ਸਾਨੂੰ ਉਹ ਦਿਨ ਦਿਖਾ ਦੇ ਜਿਹਨੇ ਅਸੀਂ ਨਹੀਂ ਦੇਖਣੇ ਲੜਕੀ। ਬੇਟਾ ਹਜੇ ਵੀ ਠੀਕ ਨਹੀਂ ਹੈਗਾ ਜੀ। ਬੇਟਾ ਹੁਣ ਉੱਥੇ ਇਕੱਲਾ ਰਹਿ ਰਿਹਾ ਸੀ, ਲੜਕੀ ਉੱਥੇ ਸੈਪਰੇਟ ਰਹਿੰਦੀ ਹੈਗੀ? ਲੜਕੀ ਸਾਡੇ ਹੀ, ਲੜਕੀ ਟੋਰਾਂਟੋ ਚਲੀ ਗਈ, ਲੜਕੇ ਨੇ ਰੈਡ ਹੋ ਗਏ ਉਸਨੇ, ਲੜਕੀ ਉਹਦੇ ਘਰ ਰਹਿ ਰਹੀ ਹੈ। ਲੜਕੇ ਮੇਰੇ ਨੂੰ ਉਹਨੇ ਤਲਾਕ ਦੇ ਦਿੱਤਾ ਜੀ, ਡਿਵੋਰਸ ਹੋ ਗਿਆ ਉੱਥੇ? ਡਿਵੋਰਸ ਹੋ ਗਿਆ। ਲੜਕੇ ਦੀ ਕੋਈ ਸੁਣਵਾਈ ਨਹੀਂ ਉਧਰ ਜੀ, ਕੈਨੇਡਾ ਦੇ ਵਿੱਚ ਕੋਈ ਸੁਣਵਾਈ ਨਹੀਂ ਕਰ ਰਿਹਾ, ਉੱਥੇ ਸਿਰਫ ਲੜਕੀ ਸੁਣੀ ਜਾਂਦੀ। ਤੁਹਾਡੀ ਗੱਲ ਹੁੰਦੀ ਹੈ ਬੇਟੇ ਦੇ ਨਾਲ? ਬੇਟੇ ਨਾਲ ਗੱਲਬਾਤ ਹੁੰਦੀ ਹੈ, ਪਰ ਲੜਕੀ ਨੇ ਸਾਡੇ ਫੋਨ ਬਲੌਕ 'ਚ ਪਾ ਦਿੱਤੀ।
ਲੜਕੀ ਨੇ ਆਪਦਾ ਨੰਬਰ ਵੀ ਚੇਂਜ ਕਰ ਲਿਆ। ਹੁਣ ਤੁਸੀਂ ਇੱਥੇ ਕੀ ਕਾਰਵਾਈ ਕਰਵਾ ਰਹੇ ਹੈਗੇ ਹੋ ਪੁਲਿਸ ਤੋਂ? ਅਸੀਂ ਕਾਰਵਾਈ ਕਰਵਾ ਰਹੇ ਹਾਂ ਵੀ ਇਹਨਾਂ ਨੇ ਸਾਡੇ ਨਾਲ 400 ਵੀ ਕੀਤੀ। ਅਸੀਂ ਇਹ ਕੇਸ ਪਾਏ ਉਹਨਾਂ ਦੇ ਲੜਕੀ ਵਾਲਿਆਂ ਦੀ। ਸਾਰੀ ਪੜ੍ਹਾਈ ਦਾ ਖਰਚਾ ਵੀ ਜਿਹੜਾ ਤੁਸੀਂ ਸਭ ਕੁਝ ਲੜਕੀ ਦਾ ਪੜ੍ਹਾਈ ਦਾ ਆਈਲੈਟਸ ਦਾ ਖਰਚਾ ਚਲੋ ਉਹਨਾਂ ਨੇ ਕੀਤਾ ਸੀ ਮੋਗੇ ਵਾਲੇ ਨੇ, ਤੇ ਜਿਹੜਾ ਆਪਣਾ ਪੜ੍ਹਾਈ ਉੱਥੇ ਕੈਨੇਡਾ 'ਚ ਕੀਤੀ ਉਹ ਸਾਰਾ ਖਰਚਾ ਅਸੀਂ ਕੀਤਾ ਜੀ। ਅੱਛਾ, ਉਹ ਸਾਰਾ ਵਿਆਹ ਦਾ ਖਰਚਾ ਅਸੀਂ ਕੀਤਾ ਹੈ। ਅਸੀਂ ਕੋਈ ਇੱਕ ਚਮਚ ਨਹੀਂ ਉਹਨਾਂ ਤੋਂ। ਉੱਥੇ ਹੀ ਵਿਦੇਸ਼ 'ਚ ਰਹਿ ਰਹੇ ਓਂਕਾਰ ਦੇ ਭਰਾ ਹਰਪ੍ਰੀਤ ਸਿੰਘ ਨੇ ਕਿਹਾ ਕਿ ਸਾਡਾ ਸਭ ਕੁਝ ਖਤਮ ਹੋ ਗਿਆ। ਭਰਾ ਦਾ ਬਾਹਰ ਜਾਣ ਦਾ ਸੁਪਨਾ ਸੀ, ਮੇਰੀ ਮਾਂ ਦਾ ਸੁਪਨਾ ਸੀ, ਪਰ ਨਾ ਮੇਰੀ ਮਾਂ ਰਹੀ ਅਤੇ ਭਰਾ ਵੀ ਪਰੇਸ਼ਾਨ ਹੈ। ਉਸ ਦਾ ਪਾਸਪੋਰਟ ਵੀ ਜ਼ਬਤ ਹੈ। ਇਹਨਾਂ ਦੀ ਮੈਰਿਜ 2018 ਦੇ ਵਿੱਚ ਹੋਈ ਸੀਗੀ ਤੇ ਪਹਿਲਾਂ ਫਾਈਲ ਲਗਵਾਈ ਸੀਗੀ ਉਧਰੋਂ ਮੇਰੀ ਭਾਬੀ ਨੇ ਜੀ, ਤੇ ਉਹਦੇ ਵਿੱਚ ਰਿਫਿਊਜ਼ਲ ਆ ਗਈ ਸੀਗੀ। ਤੇ ਉਸ ਤੋਂ ਬਾਅਦ ਚੋਂ ਅਸੀਂ ਥੋੜ੍ਹਾ ਜਿਹਾ ਵਿੱਚ ਗੈਪ ਪਾਉਣ ਦੀ ਸੋਚਿਆ ਸੀਗਾ ਜੀ। ਤੇ 19 ਦੇ ਵਿੱਚ ਜਦੋਂ ਉਧਰ ਸਟੱਡੀ ਕੰਟੀਨਿਊ ਕਰ ਲਈ ਸੀ ਮੇਰੀ ਭਾਬੀ ਨੇ ਜੀ, ਫਿਰ ਫਾਦਰ ਤੇ ਮਦਰ ਦੋਨੋਂ ਗੁਰਦੁਆਰੇ ਗਏ ਸੀਗੇ ਜਹਾਜ਼ ਚੜ੍ਹਾਉਣ ਜੀ। ਉਧਰੋਂ ਵਾਪਸੀ ਤੇ ਇਹਨਾਂ ਦਾ ਐਕਸੀਡੈਂਟ ਹੋ ਗਿਆ ਸੀਗਾ ਜੀ। ਤੇ ਐਕਸੀਡੈਂਟ ਦੇ ਵਿੱਚ ਫਾਦਰ ਸਾਹਿਬ ਨੂੰ ਤਾਂ ਆਪਣਾ ਪੈਰਾਲਾਈਜ਼ ਹੋ ਗਿਆ ਸੀ, ਮਦਰ ਐਕਸਪਾਇਰ ਹੋ ਗਏ ਸੀਗੇ ਜੀ। ਉਸ ਤੋਂ 1 ਮੰਥ ਬਾਅਦ ਅਸੀਂ ਫਿਰ ਉੱਧਰੋਂ ਬੁਲਾਇਆ ਸੀਗਾ ਜੀ ਭਾਬੀ ਨੂੰ ਬਾਹਰੋਂ। ਤੇ ਉੱਧਰੋਂ ਇਸ ਦੇ ਦੌਰਾਨ ਹੀ ਉੱਧਰੋਂ ਇੱਕ ਵਾਰੀ ਫਾਈਲ ਉਹਨਾਂ ਨੇ ਦੁਬਾਰਾ ਲਗਵਾਤੀ ਸੀਗੀ ਜੀ। ਤੇ ਜਦੋਂ ਇੱਥੇ ਆਏ ਸੀਗੇ ਤੇ 1 ਮੰਥ ਦੇ ਵਿੱਚ ਹੀ ਉਹਨਾਂ ਦਾ ਉੱਧਰੋਂ ਵੀਜ਼ਾ ਆ ਗਿਆ ਸੀਗਾ ਜੀ ਮੇਰੇ ਬ੍ਰਦਰ ਦਾ। ਫਿਰ ਅਸੀਂ ਇਹ ਸੋਚਿਆ ਸੀਗਾ ਦੋਨਾਂ ਨੂੰ ਉੱਥੇ ਬਾਹਰ ਭੇਜਣ ਦਾ ਜੀ। ਦੋਨੋਂ ਜਣੇ ਬਾਹਰ ਚਲੇ ਗਏ ਸੀਗੇ। ਇਹੀ ਕੋਈ ਉੱਥੇ ਪਹੁੰਚਣ ਦੌਰਾਨ 3-4 ਦਿਨ ਹੋਏ ਸੀਗੇ ਤੇ ਇਹਨਾਂ ਦੀ ਲੜਾਈ ਇੱਥੇ ਵੀ ਸਟਾਰਟਿੰਗ ਹੋ ਗਈ ਸੀਗੀ। ਕੁਛ ਸਟਾਰਟਿੰਗ ਤਾਂ ਇੱਥੇ ਇਹਨਾਂ ਨੇ ਕਰਤੀ ਸੀਗੀ ਲੜਾਈ ਦੀ ਮੇਰੀ ਭਾਬੀ ਨੇ ਜੀ। ਤੇ ਬ੍ਰਦਰ ਮੇਰਾ ਕੁਛ ਕਹਿੰਦਾ ਨਹੀਂ ਸੀਗਾ ਕਿ ਚਲੋ ਇੰਨਾ ਕੁਛ ਕੀਤਾ ਕਰਾਇਆ, ਘਰ ਦੇ ਵਿੱਚ ਇੰਨਾ ਕੁਛ ਹੋ ਗਿਆ। ਉਹਦੇ ਵਿੱਚ ਸ਼ਾਰਟ ਟੈਂਪਰਡ ਕਾਫੀ ਵਗੈਰਾ ਕਰਦੀ ਰਹੀ ਸੀ ਭਾਬੀ ਮੇਰੀ। ਤੇ ਜਦੋਂ ਉੱਥੇ ਚਲੇ ਗਏ ਆ ਤੀਜੇ ਦਿਨ ਬਾਅਦ ਹੀ ਉੱਥੇ ਉਹਨਾਂ ਨੂੰ ਝੂਠੇ ਕੇਸ ਪਵਾ ਕੇ ਤੇ ਉੱਥੇ ਜੇਲ੍ਹ ਕਰਵਾ ਦਿੱਤੀ ਸੀਗੀ। ਅਸੀਂ ਵੀ ਕਾਫੀ ਉਹਨਾਂ ਦੀ ਰਿਕੁਐਸਟ ਵਗੈਰਾ ਕੀਤੀ ਕਿ ਇੱਦਾਂ ਤੁਸੀਂ ਨਾ ਕਰੋ। ਪਹਿਲਾਂ ਹੀ ਫੈਮਿਲੀ ਦੇ ਵਿੱਚ ਕਾਫੀ ਕੁਛ ਹੋਇਆ ਵਾ ਤੇ ਉਹਨਾਂ ਨੇ ਸਾਡੀ ਇੱਕ ਨਹੀਂ ਸੁਣੀ। ਉਸ ਤੋਂ ਬਾਅਦ 'ਚ ਸਾਨੂੰ ਇੰਨੀ ਗੱਲ ਕਹਿ ਕੇ ਤੇ ਸਾਨੂੰ ਆਪਣਾ ਬਲੌਕ ਵਗੈਰਾ ਕਰਤਾ ਸੀਗਾ ਜੀ। ਨੰਬਰ ਵਗੈਰਾ ਵੀ ਉਹਨਾਂ ਨੇ ਚੇਂਜ ਕਰ ਲਿਆ ਸੀ ਆਪਣਾ। ਤੇ ਬ੍ਰਦਰ ਨੂੰ ਫਿਰ ਅਸੀਂ ਇੱਥੋਂ ਗਾਂਹ ਰਿਸ਼ਤੇਦਾਰੀ ਦੇ ਵਿੱਚ ਕਹਿ ਕੇ ਉੱਧਰੋਂ ਮੁੰਡਿਆਂ ਤੋਂ ਉੱਧਰ ਬੇਲ ਕਰਵਾਤੀ ਸੀਗੀ। ਕਾਫੀ ਮੁਸ਼ਕਲ ਹੋਈ ਹੋਣੀ? ਬਹੁਤ ਜ਼ਿਆਦਾ ਜੀ। ਅਸੀਂ ਵੀ ਕਾਫੀ ਇੱਥੇ ਮੁਸ਼ਕਲਾਂ ਅਸੀਂ ਵੀ ਬਥੇਰੀਆਂ ਦੇਖੀਆਂ ਜੀ, ਹੁਣ ਵੀ ਦੇਖ ਰਹੇ ਹਾਂ। ਤੇ ਬ੍ਰਦਰ ਤਾਂ ਮਸਾਂ ਹੀ ਕਹਿ ਦਈਏ ਕਿ ਮਸਾਂ ਇੱਕ ਹਿਸਾਬ ਦਾ ਅਸੀਂ ਉਹਨੂੰ ਬਚਾਇਆ ਜੀ। ਉਹਨੇ 2-3 ਵਾਰੀ ਤਾਂ ਉਹਨੇ ਕੋਸ਼ਿਸ਼ ਵੀ ਕੀਤੀ ਸੀਗੀ ਕਿ ਆਪਣਾ ਆਪਦੇ ਆਪ ਨੂੰ ਨੁਕਸਾਨ ਪਹੁੰਚਾਉਣ ਦੀ। ਤੇ ਫਿਰ ਵੀ ਅਸੀਂ ਉੱਧਰ ਰਿਸ਼ਤੇਦਾਰਾਂ ਨੂੰ ਕਹਿ ਕਵਾ ਕੇ ਅਸੀਂ ਬਹੁਤ ਉਹਨੂੰ ਮਿੰਨਤਾਂ ਕੱਢੀਆਂ ਉਹਦੀਆਂ। ਤੇ ਉਹਦਾ ਕੰਮ ਵੀ ਇੱਕ ਉਹ ਬਹੁਤ ਜ਼ਿਆਦਾ ਹੈਵੀ ਹੈ, ਟਰੱਕ ਲਾਈਨ ਦਾ ਕੰਮ ਕਰਦਾ ਜੀ। ਉਹ ਟੋਟਲੀ ਦੁਖੀ ਹੈ ਜੀ ਆਪਦੀ ਜ਼ਿੰਦਗੀ ਤੋਂ। ਹੁਣ ਵੀ ਕੇਸ ਚੱਲ ਰਿਹਾ ਉੱਧਰ? ਹਾਂਜੀ, ਹੁਣ ਵੀ ਕੇਸ ਚੱਲ ਰਿਹਾ ਜੀ ਉਹਦੇ 'ਤੇ। ਪਰ ਤਲਾਕ ਹੋ ਚੁੱਕਾ ਉਹਨਾਂ ਦਾ? ਹਾਂਜੀ, ਉਹਦਾ ਐਕਚੁਅਲੀ ਲੜਕੀ ਦਾ ਉੱਧਰ ਅਫੇਅਰ ਸੀਗਾ ਕਿਸੇ ਨਾਲ ਪਹਿਲਾਂ ਜੀ। ਉਹਦੇ ਨਾਲ ਰਲ ਕੇ ਉਹਨੇ ਸਾਰੀ ਕਹਾਣੀ ਉਹਨੇ ਪਹਿਲਾਂ ਕ੍ਰੀਏਟ ਕੀਤੀ। ਫਿਰ ਜਿਵੇਂ ਹੁੰਦਾ ਗਿਆ ਉਹਨਾਂ ਨੇ ਕੇਸ ਵੀ ਕਰਵਾਤਾ। ਉਸ ਤੋਂ ਬਾਅਦ 'ਚੋਂ ਉਹਨਾਂ ਨੇ ਤਲਾਕ ਵੀ ਲੈ ਲਿਆ। ਤੇ ਉਹ ਉੱਥੋਂ ਸਿਟੀ ਤੋਂ ਵੀ ਆਪਣਾ ਚਲੇ ਗਏ, ਟੋਰਾਂਟੋ ਵਿੱਚ ਉਹ ਸ਼ਿਫਟ ਹੋ ਗਏ ਆ ਜੀ। ਤੇ ਉੱਥੇ ਜਾ ਕੇ ਹੁਣ ਉਹ ਜਿਨ੍ਹਾਂ ਨਾਲ ਅਫੇਅਰ ਸੀ ਉਹਨਾਂ ਨਾਲ ਰਹਿ ਰਹੇ ਆ ਜੀ। ਬ੍ਰਦਰ ਕੀ ਕੰਮ ਕਰਦਾ ਸੀ ਜਦੋਂ ਇੰਡੀਆ ਦੇ ਵਿੱਚ ਸੀਗਾ, ਤੇ ਹੁਣ ਉੱਥੇ ਕੀ ਕੰਮ ਕਰਦਾ? ਇੱਥੇ ਤਾਂ ਸਟੱਡੀ ਤੋਂ ਬਾਅਦ ਉਹਨਾਂ ਨੇ ਫੈਕਟਰੀ ਹੀ ਸਾਂਭੀ ਸੀਗੀ ਇੱਥੇ ਆਪਣਾ। ਕਿੰਨੇ ਸਾਲ ਉਮਰ ਸੀਗੀ ਉਹਨਾਂ ਦੀ? ਉਮਰ 23-24 ਸੀਗੀ ਜਦੋਂ ਇੱਥੇ ਸੀਗੇ ਮੈਰਿਜ ਦੇ ਦੌਰਾਨ। ਤੇ ਹੁਣ ਉੱਥੇ ਉਹ ਆਪਣਾ ਟਰੱਕ ਲਾਈਨ ਦਾ ਕੰਮ ਕਰ ਰਹੇ ਜੀ। ਬਹੁਤ ਹੈਵੀ ਕੰਮ ਉਹਨਾਂ ਦਾ। ਇੱਕ ਉਹਨਾਂ ਨੂੰ ਉਹਦਾ ਪਾਸਪੋਰਟ ਨਾ ਹੋਣ ਕਰਕੇ ਉਹਨਾਂ ਨੂੰ ਪੇ ਵੀ ਘੱਟ ਮਿਲਦੀ ਆ। ਉਹਨਾਂ ਤੋਂ ਟਾਈਮ ਵੀ ਓਵਰ ਲਵਾ ਰਹੇ ਆ ਤਾਂ ਵੀ ਉਹਦਾ ਬਾਹਰ ਜਾਣ ਦਾ ਸੁਪਨਾ ਹੈਗਾ ਸੀਗਾ। ਉਹਦਾ ਬਾਹਰ ਜਾਣ ਦਾ ਸੁਪਨਾ ਸੀਗਾ ਕਿ ਚਲੋ ਆਪਦੇ ਘਰ ਨੂੰ ਥੋੜ੍ਹਾ ਜਿਹਾ ਗਾਂਹ ਹੋਰ ਵਧਾ ਲਾਂਗੇ ਜੀ। ਪਰ ਜਿਹੜੇ ਸੁਪਨੇ ਸੀਗੇ ਅਸੀਂ ਵੇਖੇ ਸੀ, ਸਾਡੀ ਫੈਮਿਲੀ ਨੇ ਵੇਖੇ ਸੀ ਤੇ ਉਹਨੇ ਵੇਖੇ ਸੀ, ਉਹ ਸਾਰੇ ਉਸ ਲੜਕੀ ਨੇ ਸਾਡੇ ਚੂਰ ਕਰਤੇ। ਉਹਦੀ ਮਾਤਾ ਦਾ ਸੁਪਨਾ ਸੀ ਬਾਹਰ ਜਾਣ। ਜਿਹੜੀ ਮਾਂ ਮੇਰੀ ਦਾ ਸੁਪਨਾ ਸੀਗਾ ਉਹ ਵੀ ਇੱਥੋਂ ਚਲੀ ਗਈ, ਨਾ ਉਹਦੇ ਸੁਪਨੇ ਪੂਰੇ ਹੋਏ ਜੀ। ਫਿਰੋਜ਼ਪੁਰ ਤੋਂ ਪਰਮਜੀਤ ਪੰਮਾ, ਇੰਡੋਸ ਟੀਵੀ, ਆਸਟ੍ਰੇਲੀਆ। ਦੋਨੋਂ ਜਣੇ ਬਾਹਰ ਚਲੇ ਗਏ ਸੀਗੇ। ਇਹੀ ਕੋਈ ਉੱਥੇ ਪਹੁੰਚਣ ਦੌਰਾਨ 3-4 ਦਿਨ ਹੋਏ ਸੀਗੇ ਤੇ ਇਹਨਾਂ ਦੀ ਲੜਾਈ ਇੱਥੇ ਵੀ ਸਟਾਰਟਿੰਗ ਹੋ ਗਈ ਸੀਗੀ। ਕੁਛ ਸਟਾਰਟਿੰਗ ਤਾਂ ਇੱਥੇ ਇਹਨਾਂ ਨੇ ਕਰਤੀ ਸੀਗੀ ਲੜਾਈ ਦੀ ਮੇਰੀ ਭਾਬੀ ਨੇ ਜੀ।
ਜਦੋਂ ਉਹ ਉੱਥੇ ਚਲੇ ਗਏ ਆ ਤੀਜੇ ਦਿਨ ਬਾਅਦ ਹੀ ਉੱਥੇ ਉਹਨਾਂ ਨੂੰ ਝੂਠੇ ਕੇਸ ਪਵਾ ਕੇ ਤੇ ਉੱਥੇ ਜੇਲ੍ਹ ਕਰਵਾ ਦਿੱਤੀ ਸੀ। ਲੜਕੀ ਦੇ ਕਿਸੇ ਨਾਲ ਪਹਿਲਾਂ ਫੇਰ ਦੇ ਜਦੋਂ ਤੇ ਕੈਨੇਡਾ ਚਲੀ ਗਈ ਸੀ, ਪਹਿਲਾਂ ਵਿਆਹ ਤੋਂ ਬਾਅਦ 3-4 ਮਹੀਨੇ ਬਾਅਦ ਚਲੀ ਗਈ ਹੈ। ਤਾਂ ਉੱਥੇ ਕੋਈ ਜਲੰਧਰ ਲੜਕਾ ਸੀ, ਉਹਦੇ ਨਾਲ ਫੇਰ ਹੋ ਗਈ ਉਹਦੇ ਜੀ। ਤੇ ਫੋਨ ਵੀ ਇੱਥੇ ਜਦੋਂ ਆਈ ਕਰਦੀ ਰਹੀ ਹੈ, ਪਾਸੇ ਹੋ ਕੇ ਫੋਨ ਕਰਦੀ ਰਹੀ ਹੈ। ਸਾਨੂੰ ਸ਼ੱਕ ਤਾਂ ਹੋ ਗਿਆ ਸੀ, ਫੋਨ ਕਰਕੇ ਪਾਸੇ ਕਰਦੀ ਹੈ। ਆਈਲੈਟਸ ਕਰਕੇ ਪਿੰਡ ਦੇ ਭੋਲੇ ਭਾਲੇ ਲੜਕਿਆਂ ਦੇ ਨਾਲ ਵਿਆਹ ਕਰ ਵਿਦੇਸ਼ ਜਾਣ ਵਾਲੀਆਂ ਲੜਕੀਆਂ ਦੇ ਵੱਲੋਂ ਲੜਕਿਆਂ ਨਾਲ ਕੀਤੀ ਜਾ ਰਹੀ ਧੋਖਾਧੜੀ ਦੇ ਕੇਸ ਲਗਾਤਾਰ ਸਾਹਮਣੇ ਆ ਰਹੇ ਨੇ। ਤਾਜ਼ਾ ਮਾਮਲਾ ਫਿਰੋਜ਼ਪੁਰ ਤੋਂ ਹੈ। ਜ਼ਿਲ੍ਹਾ ਫਿਰੋਜ਼ਪੁਰ ਦੇ ਤਲਵੰਡੀ ਭਾਈ ਦੇ ਰਹਿਣ ਵਾਲੇ ਇੱਕ ਪਰਿਵਾਰ ਨੇ ਆਪਣੇ ਪੁੱਤਰ ਦਾ ਵਿਆਹ ਮੋਗਾ ਦੀ ਰਹਿਣ ਵਾਲੀ ਕੁੜੀ ਦੇ ਨਾਲ ਕੀਤਾ ਸੀ। ਮੁੰਡੇ ਦੇ ਪਰਿਵਾਰ ਵਾਲਿਆਂ ਨੇ ਕੁੜੀ ਨੂੰ ਵਿਦੇਸ਼ ਭੇਜਣ ਅਤੇ ਵਿਆਹ ਦਾ ਸਾਰਾ ਖਰਚਾ ਚੁੱਕਿਆ ਸੀ ਅਤੇ ਕੁੜੀ ਦੇ ਵਿਆਹ ਕਰਕੇ ਮੁੰਡੇ ਨੂੰ ਕਰੀਬ 1 ਸਾਲ ਦੇ ਬਾਅਦ ਆਪਣੇ ਨਾਲ ਕੈਨੇਡਾ ਲੈ ਗਈ। ਕੈਨੇਡਾ 'ਚ ਜਾਣ ਦੇ 4 ਦਿਨ ਬਾਅਦ ਇੱਕ ਦਿਨ ਅਜਿਹੀ ਨੌਬਤ ਆਈ ਕਿ ਕੁੜੀ ਨੇ ਦਾਜ ਮੰਗਣ ਤੇ ਮਾਰਕੁੱਟ ਕਰਨ ਦੇ ਦੋਸ਼ 'ਚ ਮੁੰਡੇ ਨੂੰ ਕੈਨੇਡਾ ਦੇ ਵਿੱਚ ਜੇਲ੍ਹ ਕਰਵਾ ਦਿੱਤੀ ਅਤੇ 9 ਦਿਨ ਜੇਲ੍ਹ 'ਚ ਰਿਹਾ। ਉਸ ਦੇ ਬਾਅਦ ਜ਼ਮਾਨਤ ਕਰਵਾਈ ਗਈ ਅਤੇ ਹੁਣ ਮੁੰਡੇ ਦਾ ਉੱਥੇ ਕੇਸ ਚੱਲ ਰਿਹਾ। ਉੱਥੇ ਹੀ ਕੁੜੀ ਨੇ ਮੁੰਡੇ ਤੋਂ ਤਲਾਕ ਵੀ ਲੈ ਲਿਆ। ਇਸ ਮੌਕੇ ਮੁੰਡੇ ਓਂਕਾਰ ਦੇ ਪਿਤਾ ਅੰਮ੍ਰਿਤਪਾਲ ਸਿੰਘ ਨੇ ਕਿਹਾ ਕਿ ਅਸੀਂ ਕੁੜੀ ਨੂੰ ਵਿਦੇਸ਼ ਭੇਜਣ ਲਈ ਵਿਦੇਸ਼ 'ਚ ਪੜ੍ਹਾਈ ਦਾ ਸਾਰਾ ਖਰਚਾ ਅਤੇ ਵਿਆਹ ਦਾ ਸਾਰਾ ਖਰਚਾ ਕੀਤਾ ਸੀ। ਮੇਰਾ ਇੱਥੇ ਐਕਸੀਡੈਂਟ ਹੋ ਗਿਆ ਸੀ ਤੇ ਮੇਰੀ ਪਤਨੀ ਦੀ ਵੀ ਮੌਤ ਹਾਦਸੇ ਵਿੱਚ ਹੋਈ ਸੀ। ਪੈਸਾ ਵੀ ਬਹੁਤ ਲੱਗਿਆ ਸੀ, ਪਰ ਫਿਰ ਵੀ ਉਸ ਕੁੜੀ ਨੂੰ ਬਾਹਰ ਭੇਜਿਆ ਸੀ। ਕੁੜੀ ਵਿਆਹ ਕਰਕੇ ਮੁੰਡੇ ਨੂੰ ਕਰੀਬ 1 ਸਾਲ ਬਾਅਦ ਕੈਨੇਡਾ ਲੈ ਗਈ, ਪਰ ਕੁੜੀ ਦੇ ਤੇਵਰ ਬਦਲਣੇ ਸ਼ੁਰੂ ਹੋ ਗਏ ਸਨ ਕਿ ਕੈਨੇਡਾ ਜਾਣ ਦੇ 4 ਦਿਨ ਬਾਅਦ ਅਜਿਹੀ ਨੌਬਤ ਆ ਗਈ ਕਿ ਕੁੜੀ ਨੇ ਉਸਦੇ ਮੁੰਡੇ ਨੂੰ ਦਾਜ ਮੰਗਣ ਅਤੇ ਕੁੱਟਮਾਰ ਕਰਨ ਦੇ ਦੋਸ਼ 'ਚ ਕੈਨੇਡਾ ਜੇਲ੍ਹ ਕਰਵਾ ਦਿੱਤੀ। ਮੈਰਿਜ ਹੋਈ ਸੀ, ਕਿੱਥੋਂ ਦੀ ਲੜਕੀ ਹੈਗੀ ਸੀਗੀ ਤੇ ਕਿਵੇਂ ਤੁਹਾਨੂੰ ਲੱਭੀ ਸੀਗੀ? 2018 ਦੇ ਵਿੱਚ ਸ਼ਾਦੀ ਹੋਈ ਹੈ ਜੀ ਬੇਟੇ ਦੀ। ਤਾਂ ਅਸੀਂ ਅਖਬਾਰ ਤੋਂ ਯਾਨੀ ਕਿ ਦੇਖਿਆ ਸੀ, ਇਹਨਾਂ ਦੀ ਐਡ ਆਈ ਦੇਖੀ ਸੀ ਅਖਬਾਰ 'ਤੇ। ਅਖਬਾਰ ਤੋਂ ਐਡ ਦੇਖ ਕੇ ਅਸੀਂ ਇਹਨਾਂ ਨਾਲ ਗੱਲਬਾਤ ਕੀਤੀ ਤੇ ਚਲੋ ਲੜਕੀ ਪੜ੍ਹਨ ਦੇ ਵਿੱਚ ਵੀ ਪੂਰੀ ਆਪਣੀ ਇਹਦੇ ਬੈਂਡ ਨਹੀਂ ਆ ਰਹੇ ਸੀ ਪੂਰੇ, ਫਿਰ ਵੀ 5.5 ਬੈਂਡ 'ਤੇ ਅਸੀਂ ਵਿਨੇ ਹਰੀ ਨਾਲ ਗੱਲ ਕੀਤੀ। 6.5 ਬੈਂਡ ਤੋਂ 6.5 ਬੈਂਡ ਤੋਂ ਘੱਟ ਕੋਈ ਬੱਚਾ ਜਾ ਨਹੀਂ ਰਿਹਾ ਸੀ ਬਾਹਰ। ਤਾਂ ਵਿਨੇ ਹਰੀ ਨੇ ਗੱਲ ਕੀਤੀ ਵੀ 16 ਲੱਖ ਰੁਪਏ ਲੱਗੂਗਾ, ਵੀ ਮੈਂ ਭੇਜ ਦੂੰਗਾ ਜੀ। ਚਲੋ ਅਸੀਂ ਪੈਸੇ ਵੀ ਲਾਤੇ, ਭੇਜਤੀ ਬਾਹਰ ਜੀ। ਸ਼ੋਪਿੰਗ ਕੀਤੀ, ਸ਼ੋਪਿੰਗ ਕਰਾਈ। ਅਸੀਂ ਕੋਈ ਖਰਚੇ ਕਿਸੇ ਗੱਲੋਂ ਵੀ ਕੋਈ ਢਿੱਲ ਨਹੀਂ ਕੀਤੀ। ਕਿੰਨਾ ਖਰਚਾ ਤੁਸੀਂ ਕੀਤਾ ਸ਼ਾਦੀ ਤੋਂ ਪਹਿਲੇ? ਸ਼ਾਦੀ ਤੋਂ ਪਹਿਲਾਂ ਜੀ 16.5 ਲੱਖ ਤਾਂ ਵਿਨੇ ਹਰੀ ਨੂੰ 16 ਲੱਖ ਵਿਨੇ ਹਰੀ ਕੋਲ ਚਲਾ ਗਿਆ ਜੀ। ਅਤੇ ਬਾਕੀ ਸ਼ੋਪਿੰਗਾਂ ਹੋਈਆਂ ਨੇ, ਵਿਆਹ ਕੀਤਾ ਜੀ। ਵਿਆਹ 'ਤੇ ਤੁਹਾਨੂੰ ਆਪਣਾ 10 ਲੱਖ ਰੁਪਈਆ ਖਰਚਾ, 10 ਲੱਖ ਦੇ ਨੇੜੇ ਤੇੜੇ ਆ ਗਿਆ ਵੀ ਇਹਦੇ ਖਰਚਾ ਜੀ। ਅਤੇ ਬਾਕੀ ਤੁਹਾਨੂੰ ਪਤਾ ਹੀ ਹੁਣ 2-3 ਵਾਰੀ ਇਹ ਜੋ ਖਰਚਾ ਆਪ ਹੀ ਕੀਤਾ ਜੀ, ਟਿਕਟ ਦਾ ਵੀ। ਅਤੇ ਪੜ੍ਹਨ ਦੇ ਵਿੱਚ ਵੀ ਪੂਰੀ ਹੁਸ਼ਿਆਰ ਨਹੀਂ ਸੀ। ਜਿਹੜੀਆਂ ਫੀਸਾਂ ਸੀ ਵੀ ਇੱਥੋਂ ਅਸੀਂ ਭੇਜਦੇ ਰਹੇ। ਟੋਟਲ ਕਿੰਨਾ ਖਰਚਾ ਆ ਗਿਆ ਸੀਗਾ ਸਾਰਾ ਕੁਝ? ਟੋਟਲ ਹੁਣ ਸਾਰਾ ਖਰਚਾ ਇਹਨਾਂ ਦਾ ਜਦੋਂ ਬੇਟਾ ਚਲਾ ਗਿਆ, ਉਹ ਟਿਕਟ ਵੀ ਲਈ ਇਹਨਾਂ ਨੇ, ਠੀਕ ਹੈ ਨਾ ਜੀ। ਉਦੋਂ ਟੋਟਲ ਸਾਰਾ 46 ਲੱਖ ਤੋਂ ਉੱਪਰ ਹੀ ਖਰਚਾ ਗਿਆ। ਕਿਉਂ ਬੇਟੇ ਨੂੰ ਜਦੋਂ ਬਾਹਰ ਚਲਾ ਗਿਆ, ਬੇਟਾ 9 ਦਿਨ ਜੇਲ੍ਹ 'ਚ ਰਿਹਾ, ਉਹ ਤੋਂ ਬਾਅਦ ਵੀ 3-4 ਲੱਖ ਰੁਪਈਆ ਮੈਂ ਇੱਥੋਂ ਭੇਜਿਆ। ਕਿਉਂ ਬੇਟੇ ਨੂੰ ਕੰਮ ਨਹੀਂ ਕੋਈ ਮਿਲ ਰਿਹਾ ਸੀ, ਵਿਖਾਉਂਦਾ ਵੀ ਕਿੱਥੋਂ ਜੀ। ਤੇ ਕਿਵੇਂ ਲਗਾਏ ਤੁਸੀਂ ਪੈਸੇ ਆਪਣੇ, ਜਿਹੜੇ ਇੰਨੇ ਪੈਸੇ? ਬੇਟੇ ਨੂੰ ਚਲੋ ਕੰਮ ਤਾਂ ਸਾਡਾ ਚਲੋ ਇੱਥੇ ਵੀ ਸੀਗਾ ਵਧੀਆ, ਚਲੋ ਸਾਨੂੰ ਇੰਨਾ ਪਤਾ ਨਹੀਂ ਸੀਗਾ ਵੀ ਆਹ ਕਰਸੋਣਾ ਸਾਡੇ ਨਾਲ, ਜਾਂ ਜ਼ਿੰਦਗੀ 'ਚ ਆਪਣਾ ਵਾਪਰਨਾ ਹੀ। ਚਲੋ ਇਸ ਕੰਮ ਦੇ ਪਿੱਛੇ ਅਸੀਂ ਓਂਕਾਰ ਦਾ ਵੀ ਆਪਣੇ ਵੀਜ਼ਾ ਨਹੀਂ ਲੱਗ ਰਿਹਾ ਸੀ। ਅਸੀਂ ਵੀ ਜੀਤਪੁਰ ਗੁਰਦੁਆਰਾ ਫਿਰ ਤੋਂ ਨਾ ਅਸੀਂ ਉੱਥੇ ਮੱਥੇ 'ਤੇ ਜਾਂਦੇ ਰਹਿੰਦੇ ਸੀ। ਚਲੋ ਅਸੀਂ ਅਰਦਾਸ ਕੀਤੀ ਇੱਥੇ ਘਰੇ ਆਪਣੇ ਬਾਬਾ ਜੀ ਕੋਲ, ਅਤੇ ਚਲੋ ਗੁਰੂ ਗ੍ਰੰਥ ਸਾਹਿਬ ਇੱਥੇ ਗੁਰਦੁਆਰਾ ਹੈ, ਅਰਦਾਸ ਕੀਤੀ ਚਲੋ ਬੇਟਾ ਬਾਹਰ ਚਲਾ ਜਾਏ, ਚਲੋ ਉੱਥੇ ਗੁਰਦੁਆਰੇ ਜਹਾਜ਼ ਚੜ੍ਹਾ ਕੇ ਆਵਾਂਗੇ। ਤੋ ਮੱਸਿਆ ਦਿਨ ਸੀਗਾ, ਅਸੀਂ ਜੀਤਪੁਰ ਜਹਾਜ਼ ਚੜ੍ਹਾਉਣ ਗਏ, ਜੋ ਛੋਟਾ ਜਹਾਜ਼ ਹੁੰਦਾ ਖੇਡਣ ਵਾਲਾ ਬੱਚਾ ਨੇ, ਉਹ ਬੜਾ ਵਧੀਆ ਜਹਾਜ਼ ਲੈ ਕੇ ਖਰੀਦਿਆ। ਉਹ ਜਹਾਜ਼ ਚੜ੍ਹਾ ਕੇ ਗੁਰਦੁਆਰੇ ਵਾਪਸ ਆ ਰਹੇ ਤਾਂ ਪਿੱਛੇ ਮਾਚੇ ਪੂਰੇ एक्सीडेंट हुआ हमारा जी। तो हमारा एक्सीडेंट हो गया मेरा, तो मेरे घर वाली तो चल बसी तो मैनू पैरालाइज हो गया। डॉक्टर ने जवाब दिता तो चलो नुकसान बहुत हो गया जी, घर की मेरी चली गई तो 81 की घटे जी, बच्चा भेजिए
ਉਸ ਤੋਂ ਬਾਅਦ ਬੱਚਾ ਨੌ ਜਦੋਂ ਚਲੀ ਗਈ ਲੜਕੇ ਨੂੰ ਲੈ ਗਈ 2019 ਦੇ 6ਵੇਂ ਮਹੀਨੇ ਵਿੱਚ ਮੇਰਾ ਐਕਸੀਡੈਂਟ ਹੋਇਆ 2019 ਦੇ 6ਵੇਂ ਮਹੀਨੇ ਤੋਂ ਬਾਅਦ ਆਪਣੇ 9ਵੇਂ ਮਹੀਨੇ 2019 ਚ ਬੇਟੇ ਨੂੰ ਲੈ ਗਈ ਬਾਹਰ ਜੀ। ਪਹਿਲੇ ਲੜਕੀ ਗਈ ਚਲੀ ਸੀ ਬਾਹਰ ਮੈਰਿਜ? ਪਹਿਲੇ ਮੈਰਿਜ ਤੋਂ ਬਾਅਦ 2 ਵਾਰੀ ਲੜਕੀ ਚਲੀ ਗਈ, 2 ਵਾਰ ਆਈ ਇੱਥੇ ਹੀ। ਅੱਛਾ 2 ਵਾਰੀ ਆਈ ਇੱਥੇ? ਹਾਂਜੀ 2 ਵਾਰੀ ਆਈ ਹੈ। ਤੁਹਾਡੇ ਘਰ ਦੇ ਵਿੱਚ ਹੀ ਰਹੀ ਸੀਗੀ? ਘਰ ਦੇ ਵਿੱਚ ਹੀ ਰਹੀ। ਵਿਆਹ ਕਰਵਾ ਕੇ ਵੀ 3-4 ਮਹੀਨੇ ਇੱਥੇ ਰਹੀ ਹੈ ਜੀ। ਤੇ ਚਲੋ ਅਸੀਂ ਤੇ ਜਦੋਂ ਮੈਂ ਤਾਂ ਮੰਜੇ ਤੇ ਪਿਆ ਸੀ, ਮੈਨੂੰ ਪੈਰਾਲਾਈਜ਼ ਸੀਗਾ ਜੀ। ਡਾਕਟਰਾਂ ਨੇ ਮੈਨੂੰ ਵੀ ਜਵਾਬ ਦਿੱਤਾ ਜੀ। ਚਲੋ ਮਾਲਕ ਦੀ ਕਿਰਪਾ ਨਾਲ ਚਲੋ ਬੰਦਗੀ ਭਜਨ ਬੰਦਗੀ ਕਰਦਾ ਸੀ ਮੈਂ। ਚਲੋ ਮਾਲਕ ਨੇ ਉਠਾਇਆ ਬਿਸਤਰੇ ਤੋਂ, ਮੰਜੇ ਤੋਂ, ਜਿੰਨ ਜੋ ਕਹਿ ਗਿਆ ਪੂਰਾ ਮੇਰੇ ਹੱਥ ਪੈਰ ਨਹੀਂ ਹਜੇ ਪੂਰੇ ਕੰਮ ਕਰੇ ਜਿਹੜੀਆਂ ਮਾੜਾ ਮੋਟਾ ਚਲੋ ਤੁਰਿਆ ਫਿਰਦਾ ਮੈਂ। ਤੇ ਬੇਟਾ ਜੀ ਉੱਧਰ ਆਪਣਾ ਚਲਾ ਗਿਆ, ਨਾਲ ਚਲਾ ਗਈ 2019 ਵਿੱਚ 8ਵੇਂ 9ਵੇਂ ਮਹੀਨੇ 'ਚ ਨਾਲ। ਤੋ ਸਾਨੂੰ ਖੜੇ ਪੈਰੀ ਛੋਟੇ ਬੇਟੇ ਦੀ ਸ਼ਾਦੀ ਕਰਨੀ ਪਈ ਜੀ। ਉਹਦੀ ਉਮਰ ਵੀ ਘੱਟ ਹੀ ਸੀ, ਉਹਦੀ ਉਮਰ 19 ਸਾਲ ਦੇ ਵਿੱਚ ਉਹਦੀ ਸ਼ਾਦੀ ਕਰਨੀ ਪਈ ਜੀ। ਤੇ ਉੱਥੇ ਕੈਨੇਡਾ ਜਦੋਂ ਚਲੇ ਗਏ ਚੌਥੇ 5ਵੇਂ ਦਿਨ ਬਾਅਦ ਹੀ ਇਹਨਾਂ ਨੇ ਕੁੜੀ ਲੜਕੀ ਨੇ ਉੱਥੇ ਕੇਸ ਪਾ ਦਿੱਤੇ, ਝੂਠੇ ਕੇਸ ਪਾਤੇ। ਚਲੋ ਵਿਆਹ ਕੇ ਲੈਂਦੀ ਫਿਰ ਵੀ ਉੱਧਰ ਦੀ ਸਰਕਾਰ ਮੰਨਦੀ ਹੈ, ਪਰ ਉਹ ਝੂਠਾ ਕੇਸ ਹੈ। ਉਧਰ ਸਰਕਾਰ ਮੰਨੀ ਜਾਂਦੀ ਹੈ, ਪਰ ਉਹ ਝੂਠਾ ਕੇਸ ਹੈ ਜੀ। ਕਿਉਂ ਕੁੜੀ ਦੇ ਕੋਈ ਨਿਸ਼ਾਨ ਹੋਵੇ, ਉਹਦੀ ਸਰਕਾਰ ਨੇ ਕਹਿ ਦਿੱਤਾ ਇੱਥੇ ਕੇਸ ਪਾਉਣਾ, ਕੇਸ ਪਾਤਾ। ਕੋਈ ਲੜਕੀ ਨੂੰ ਜਸਵੀਰ ਨੇ ਜਿਹੜਾ ਉਹਦੇ ਹਰਾਸਮੈਂਟ ਦਾ ਕੇਸ ਪਾਇਆ ਜਾਂ ਕੁਛ ਵੀ ਪਾਇਆ, ਜਾਂ ਲੜਕੇ ਨੇ ਕੋਈ ਕੁੱਟਮਾਰ ਨਹੀਂ ਕੀਤੀ, ਜਾਂ ਉਹ ਦੱਸ ਦੇਵੇ ਮੈਨੂੰ ਸਬੂਤ ਦੱਸ ਦੇਵੇ, ਜਾਂ ਆਪਣੀ ਜੋ ਹੁੰਦੀ ਹੈ ਡਾਕਟਰੀ ਕਰਵਾ ਕੇ ਸਾਨੂੰ ਦੱਸ ਦੇਵੇ। ਠੀਕ ਹੈ ਨਾ ਜੀ। ਲੜਕਾ ਉੱਥੇ ਫਿਰ ਕਿੰਨੀ ਦੇਰ ਅੰਦਰ ਰਿਹਾ ਹੈਗਾ? 9 ਦਿਨ ਅੰਦਰ ਹੈ ਜੀ। ਉਹਨੂੰ ਅਸੀਂ ਫਿਰ 9 ਦਿਨ ਬਾਅਦ ਅਸੀਂ ਇੱਥੋਂ ਬੰਦੇ ਪਾ ਕੇ ਲੜਕੀ ਨੂੰ ਬਾਹਰ ਕਢਾਇਆ ਜੀ। ਹੁਣ ਉਹ ਬਹੁਤ ਜ਼ਿਆਦਾ ਔਖਾ ਹੈ ਜੀ। ਉੱਥੇ ਟਰੱਕਾਂ ਦਾ ਕੰਮ ਕਰਦਾ ਪਿਆ ਜੀ, ਉਹਦਾ ਪਾਸਪੋਰਟ ਜ਼ਬਤ ਹੈ ਜੀ। ਤੇ ਅਸੀਂ ਵੀ ਇੱਥੇ ਇੱਕ ਦੂਜੇ ਪਾਸੇ ਜੀ, ਮੇਰਾ 50 ਲੱਖ ਤੋਂ ਉੱਪਰ ਲੱਗ ਗਿਆ ਜੀ। ਪਰ ਇੰਨੇ ਪੈਸੇ ਮੈਨੂੰ ਪਤਾ ਵੀ ਇੰਨੇ ਪੈਸੇ ਲੱਗਣੇ ਸੀ ਤਾਂ ਬੱਚਾ ਮੇਰਾ ਵਰਕ ਪਰਮਿਟ 'ਤੇ ਚਲਾ ਜਾਣਾ ਸੀ। ਇੰਨੇ ਪੈਸੇ ਮੇਰੇ ਫਿਰ ਵੀ ਨਹੀਂ ਲੱਗਣੇ ਸੀ। ਤੇ ਹੁਣ ਤੁਸੀਂ ਇੱਥੇ ਵੀ ਕੋਈ ਮਾਮਲਾ ਦਰਜ ਕਰਾਇਆ ਹੈਗਾ ਲੜਕੀ ਵਾਲਿਆਂ ਦੇ ਉੱਪਰ? ਲੜਕੀ ਦੇ ਉੱਪਰ ਕੇਸ ਕੀਤਾ ਜੀ, ਧੋਖਾਧੜੀ ਦਾ ਮਾਮਲਾ ਜੀ। ਤੇ ਹੁਣ ਉੱਥੇ ਲੜਕੀ ਜਿਹੜੀ ਆ ਉੱਥੇ ਹੀ ਰਹਿੰਦੀ ਹੈਗੀ ਆ? ਲੜਕੀ ਦੇ ਕਿਸੇ ਨਾਲ ਪਹਿਲਾਂ ਫੇਰ ਤੇ ਜਦੋਂ ਉੱਥੇ ਕੈਨੇਡਾ ਚਲੀ ਗਈ ਸੀ, ਪਹਿਲਾਂ ਵਿਆਹ ਤੋਂ ਬਾਅਦ 3-4 ਮਹੀਨੇ ਬਾਅਦ ਚਲੀ ਗਈ ਹੈ। ਤਾਂ ਉੱਥੇ ਕੋਈ ਜਲੰਧਰ ਲੜਕਾ ਸੀ, ਉਹਦੇ ਨਾਲ ਫੇਰ ਹੋ ਗਈ ਉਹਦੇ ਜੀ। ਤੇ ਫੋਨ ਵੀ ਇੱਥੇ ਜਦੋਂ ਆਈ ਕਰਦੀ ਰਹੀ ਹੈ, ਪਾਸੇ ਹੋ ਕੇ ਫੋਨ ਕਰਦੀ ਰਹੀ ਹੈ। ਸਾਨੂੰ ਸ਼ੱਕ ਤਾਂ ਹੋ ਗਿਆ ਸੀ, ਫੋਨ ਕਰਕੇ ਪਾਸੇ ਕਰਦੀ ਹੈ। ਕਿਉਂ ਮੈਂ ਤਾਂ ਬਿਸਤਰੇ 'ਤੇ ਪਿਆ ਜੀ, ਮੈਂ ਤਾਂ ਉੱਠ ਨਹੀਂ ਸਕਦਾ ਸੀ। ਮੇਰਾ ਕੋਈ ਅੰਗ ਪੈਰ ਨਹੀਂ ਹਿਲਦਾ ਪਿਆ ਸੀ। ਤਾਂ ਮੈਂ ਤਾਂ ਗੇੜੇ ਨੇ ਮਾਰਸ਼ਾਂ ਕੀਤੀਆਂ, ਦੋਨੋਂ ਦਵਾਈ ਦਿੱਤੀ ਲਈ ਹੈ ਜੀ। ਤਾਂ ਮੈਨੂੰ ਪਈ ਨੂੰ ਹਸਪਤਾਲ ਗੱਡੀ 'ਚ ਪਾ ਕੇ ਲੰਮਾ ਲੈ ਜਾਂਦੇ ਰਹੇ ਹਸਪਤਾਲ। ਚਲੋ ਮੈਂ ਇੱਥੇ ਆ ਕੇ, ਮੇਰਾ ਪਿੰਡ ਮੋਗਾ ਜ਼ਿਲ੍ਹੇ 'ਚ ਸੁਸਨ ਪਿੰਡ ਪੈਂਦਾ ਜੀ, ਡੋਗਰ ਵਾਲੇ ਫਾਟਕ ਕੋਲੇ, ਜੋ ਮੋਗੇ ਤੋਂ ਤਲਵੰਡੀ ਤੋਂ ਆ ਰਹੇ ਜੀ ਰੋਡ 'ਤੇ। ਅਤੇ ਚਲੋ ਮੈਂ ਇੱਥੇ ਆਇਆ ਜੀ। 20-22 ਸਾਲ ਮੈਂ ਦਿਨ ਭਰ ਰਾਤ ਮਿਹਨਤ ਕੀਤੀ, ਮੈਂ ਕਿਰਾਏ 'ਤੇ ਰਿਹਾ ਇੱਥੇ ਹੀ। ਚਲੋ ਮੈਂ ਕੀ ਦੇਖਿਆ ਜਿੱਥੇ ਆ ਕੇ, ਮੈਂ ਕੋਈ ਆਪਣੀ ਜ਼ਿੰਦਗੀ ਕੋਈ ਸੁੱਖ ਨਹੀਂ ਦੇਖਿਆ ਜੀ। ਇਹਨੇ ਸਾਨੂੰ ਉਹ ਦਿਨ ਦਿਖਾ ਦੇ ਜਿਹਨੇ ਅਸੀਂ ਨਹੀਂ ਦੇਖਣੇ ਲੜਕੀ। ਬੇਟਾ ਹਜੇ ਵੀ ਠੀਕ ਨਹੀਂ ਹੈਗਾ ਜੀ। ਬੇਟਾ ਹੁਣ ਉੱਥੇ ਇਕੱਲਾ ਰਹਿ ਰਿਹਾ ਸੀ, ਲੜਕੀ ਉੱਥੇ ਸੈਪਰੇਟ ਰਹਿੰਦੀ ਹੈਗੀ? ਲੜਕੀ ਸਾਡੇ ਹੀ, ਲੜਕੀ ਟੋਰਾਂਟੋ ਚਲੀ ਗਈ, ਲੜਕੇ ਨੇ ਰੈਡ ਹੋ ਗਏ ਉਸਨੇ। ਲੜਕੀ ਉਹਦੇ ਘਰੇ ਰਹਿ ਰਹੀ ਹੈ। ਲੜਕੇ ਮੇਰੇ ਨੂੰ ਉਹਨੇ ਤਲਾਕ ਦੇ ਦਿੱਤਾ ਜੀ। ਡਿਵੋਰਸ ਹੋ ਗਿਆ ਉੱਥੇ? ਡਿਵੋਰਸ ਹੋ ਗਿਆ। ਲੜਕੇ ਦੀ ਕੋਈ ਸੁਣਵਾਈ ਨਹੀਂ ਉਧਰ ਜੀ। ਕੈਨੇਡਾ ਦੇ ਵਿੱਚ ਕੋਈ ਸੁਣਵਾਈ ਨਹੀਂ ਕਰ ਰਿਹਾ, ਉੱਥੇ ਸਿਰਫ ਲੜਕੀ ਸੁਣੀ ਜਾਂਦੀ। ਤੁਹਾਡੀ ਗੱਲ ਹੁੰਦੀ ਹੈ ਬੇਟੇ ਨਾਲ? ਬੇਟੇ ਨਾਲ ਗੱਲਬਾਤ ਹੁੰਦੀ ਹੈ, ਪਰ ਲੜਕੀ ਨੇ ਸਾਡੇ ਫੋਨ ਬਲੌਕ 'ਚ ਪਾ ਦਿੱਤੀ। ਲੜਕੀ ਨੇ ਆਪਦਾ ਨੰਬਰ ਵੀ ਚੇਂਜ ਕਰ ਲਿਆ। ਹੁਣ ਤੁਸੀਂ ਇੱਥੇ ਕੀ ਕਾਰਵਾਈ ਕਰਵਾ ਰਹੇ ਹੈਗੇ ਹੋ ਪੁਲਿਸ ਤੋਂ? ਅਸੀਂ ਕਾਰਵਾਈ ਕਰਵਾ ਰਹੇ ਹਾਂ ਵੀ ਇਹਨਾਂ ਨੇ ਸਾਡੇ ਨਾਲ 400 ਵੀ ਕੀਤੀ। ਅਸੀਂ ਇਹ ਕੇਸ ਪਾਏ ਉਹਨਾਂ ਦੇ ਲੜਕੀ ਵਾਲਿਆਂ ਦੀ। ਸਾਰੀ ਪੜ੍ਹਾਈ ਦਾ ਖਰਚਾ ਵੀ ਜਿਹੜਾ ਤੁਸੀਂ ਸਭ ਕੁਝ, ਲੜਕੀ ਦਾ ਪੜ੍ਹਾਈ ਦਾ ਆਈਲੈਟਸ ਦਾ ਖਰਚਾ ਚਲੋ ਉਹਨਾਂ ਨੇ ਕੀਤਾ ਸੀ, ਮੋਗੇ ਵਾਲੇ ਨੇ। ਤੇ ਜਿਹੜਾ ਆਪਣਾ ਪੜ੍ਹਾਈ ਉੱਥੇ ਕੈਨੇਡਾ 'ਚ ਕੀਤੀ, ਉਹ ਸਾਰਾ ਖਰਚਾ ਅਸੀਂ ਕੀਤਾ ਜੀ। ਅੱਛਾ, ਉਹ ਸਾਰਾ ਵਿਆਹ ਦਾ ਖਰਚਾ ਅਸੀਂ ਕੀਤਾ ਹੈ। ਅਸੀਂ ਕੋਈ ਇੱਕ ਚਮਚ ਨਹੀਂ ਉਹਨਾਂ ਤੋਂ। ਉੱਥੇ ਹੀ ਵਿਦੇਸ਼ 'ਚ ਰਹਿ ਰਹੇ ਓਂਕਾਰ ਦੇ ਭਰਾ ਹਰਪ੍ਰੀਤ ਸਿੰਘ ਨੇ ਕਿਹਾ ਕਿ ਸਾਡਾ ਸਭ ਕੁਝ ਖਤਮ ਹੋ ਗਿਆ। ਭਰਾ ਦਾ ਬਾਹਰ ਜਾਣ ਦਾ ਸੁਪਨਾ ਸੀ, ਮੇਰੀ ਮਾਂ ਦਾ ਸੁਪਨਾ ਸੀ, ਪਰ ਨਾ ਮੇਰੀ ਮਾਂ ਰਹੀ ਅਤੇ ਭਰਾ ਵੀ ਪਰੇਸ਼ਾਨ ਹੈ। ਉਸ ਦਾ ਪਾਸਪੋਰਟ ਵੀ ਜ਼ਬਤ ਹੈ। ਇਹਨਾਂ ਦੀ ਮੈਰਿਜ 2018 ਦੇ ਵਿੱਚ ਹੋਈ ਸੀਗੀ। ਤੇ
ਪਹਿਲਾਂ ਫਾਈਲ ਲਗਵਾਈ ਸੀਗੀ ਉਧਰੋਂ ਮੇਰੀ ਭਾਬੀ ਨੇ ਜੀ, ਤੇ ਉਹਦੇ ਵਿੱਚ ਰਿਫਿਊਜ਼ਲ ਆ ਗਈ ਸੀਗੀ। ਤੇ ਉਸ ਤੋਂ ਬਾਅਦ ਚੋਂ ਅਸੀਂ ਥੋੜ੍ਹਾ ਜਿਹਾ ਵਿੱਚ ਗੈਪ ਪਾਉਣ ਦੀ ਸੋਚਿਆ ਸੀਗਾ ਜੀ। ਤੇ 19 ਦੇ ਵਿੱਚ ਜਦੋਂ ਉਧਰ ਸਟੱਡੀ ਕੰਟੀਨਿਊ ਕਰ ਲਈ ਸੀ ਮੇਰੀ ਭਾਬੀ ਨੇ ਜੀ, ਫਿਰ ਫਾਦਰ ਤੇ ਮਦਰ ਦੋਨੋਂ ਗੁਰਦੁਆਰੇ ਗਏ ਸੀਗੇ ਜਹਾਜ਼ ਚੜ੍ਹਾਉਣ ਜੀ। ਉਧਰੋਂ ਵਾਪਸੀ ਤੇ ਇਹਨਾਂ ਦਾ ਐਕਸੀਡੈਂਟ ਹੋ ਗਿਆ ਸੀਗਾ ਜੀ। ਤੇ ਐਕਸੀਡੈਂਟ ਦੇ ਵਿੱਚ ਫਾਦਰ ਸਾਹਿਬ ਨੂੰ ਤਾਂ ਆਪਣਾ ਪੈਰਾਲਾਈਜ਼ ਹੋ ਗਿਆ ਸੀ, ਮਦਰ ਐਕਸਪਾਇਰ ਹੋ ਗਏ ਸੀਗੇ ਜੀ। ਉਸ ਤੋਂ 1 ਮੰਥ ਬਾਅਦ ਅਸੀਂ ਫਿਰ ਉੱਧਰੋਂ ਬੁਲਾਇਆ ਸੀਗਾ ਜੀ ਭਾਬੀ ਨੂੰ ਬਾਹਰੋਂ। ਤੇ ਉੱਧਰੋਂ ਇਸ ਦੇ ਦੌਰਾਨ ਹੀ ਉੱਧਰੋਂ ਇੱਕ ਵਾਰੀ ਫਾਈਲ ਉਹਨਾਂ ਨੇ ਦੁਬਾਰਾ ਲਗਵਾਤੀ ਸੀਗੀ ਜੀ। ਤੇ ਜਦੋਂ ਇੱਥੇ ਆਏ ਸੀਗੇ ਤੇ 1 ਮੰਥ ਦੇ ਵਿੱਚ ਹੀ ਉਹਨਾਂ ਦਾ ਉੱਧਰੋਂ ਵੀਜ਼ਾ ਆ ਗਿਆ ਸੀਗਾ ਜੀ ਮੇਰੇ ਬ੍ਰਦਰ ਦਾ। ਫਿਰ ਅਸੀਂ ਇਹ ਸੋਚਿਆ ਸੀਗਾ ਦੋਨਾਂ ਨੂੰ ਉੱਥੇ ਬਾਹਰ ਭੇਜਣ ਦਾ ਜੀ। ਦੋਨੋਂ ਜਣੇ ਬਾਹਰ ਚਲੇ ਗਏ ਸੀਗੇ। ਇਹੀ ਕੋਈ ਉੱਥੇ ਪਹੁੰਚਣ ਦੌਰਾਨ 3-4 ਦਿਨ ਹੋਏ ਸੀਗੇ। ਤੇ ਇਹਨਾਂ ਦੀ ਲੜਾਈ ਇੱਥੇ ਵੀ ਸਟਾਰਟਿੰਗ ਹੋ ਗਈ ਸੀਗੀ। ਕੁਛ ਸਟਾਰਟਿੰਗ ਤਾਂ ਇੱਥੇ ਇਹਨਾਂ ਨੇ ਕਰਤੀ ਸੀਗੀ ਲੜਾਈ ਦੀ, ਮੇਰੀ ਭਾਬੀ ਨੇ ਜੀ। ਤੇ ਬ੍ਰਦਰ ਮੇਰਾ ਕੁਛ ਕਹਿੰਦਾ ਨਹੀਂ ਸੀਗਾ ਕਿ ਚਲੋ ਇੰਨਾ ਕੁਛ ਕੀਤਾ ਕਰਾਇਆ, ਘਰ ਦੇ ਵਿੱਚ ਇੰਨਾ ਕੁਛ ਹੋ ਗਿਆ। ਉਹਦੇ ਵਿੱਚ ਸ਼ਾਰਟ ਟੈਂਪਰਡ ਕਾਫੀ ਵਗੈਰਾ ਕਰਦੀ ਰਹੀ ਸੀ ਭਾਬੀ ਮੇਰੀ। ਤੇ ਜਦੋਂ ਉੱਥੇ ਚਲੇ ਗਏ ਆ, ਤੀਜੇ ਦਿਨ ਬਾਅਦ ਹੀ ਉੱਥੇ ਉਹਨਾਂ ਨੂੰ ਝੂਠੇ ਕੇਸ ਪਵਾ ਕੇ ਤੇ ਉੱਥੇ ਜੇਲ੍ਹ ਕਰਵਾ ਦਿੱਤੀ ਸੀਗੀ। ਅਸੀਂ ਵੀ ਕਾਫੀ ਉਹਨਾਂ ਦੀ ਰਿਕੁਐਸਟ ਵਗੈਰਾ ਕੀਤੀ ਕਿ ਇੱਦਾਂ ਤੁਸੀਂ ਨਾ ਕਰੋ। ਪਹਿਲਾਂ ਹੀ ਫੈਮਿਲੀ ਦੇ ਵਿੱਚ ਕਾਫੀ ਕੁਛ ਹੋਇਆ ਵਾ ਤੇ ਉਹਨਾਂ ਨੇ ਸਾਡੀ ਇੱਕ ਨਹੀਂ ਸੁਣੀ। ਉਸ ਤੋਂ ਬਾਅਦ 'ਚ ਸਾਨੂੰ ਇੰਨੀ ਗੱਲ ਕਹਿ ਕੇ ਤੇ ਸਾਨੂੰ ਆਪਣਾ ਬਲੌਕ ਵਗੈਰਾ ਕਰਤਾ ਸੀਗਾ ਜੀ। ਨੰਬਰ ਵਗੈਰਾ ਵੀ ਉਹਨਾਂ ਨੇ ਚੇਂਜ ਕਰ ਲਿਆ ਸੀ ਆਪਣਾ। ਤੇ ਬ੍ਰਦਰ ਨੂੰ ਫਿਰ ਅਸੀਂ ਇੱਥੋਂ ਗਾਂਹ ਰਿਸ਼ਤੇਦਾਰੀ ਦੇ ਵਿੱਚ ਕਹਿ ਕੇ ਉੱਧਰੋਂ ਮੁੰਡਿਆਂ ਤੋਂ ਉੱਧਰ ਬੇਲ ਕਰਵਾਤੀ ਸੀਗੀ। ਕਾਫੀ ਮੁਸ਼ਕਲ ਹੋਈ ਹੋਣੀ, ਬਹੁਤ ਜ਼ਿਆਦਾ ਜੀ। ਅਸੀਂ ਵੀ ਕਾਫੀ ਇੱਥੇ ਮੁਸ਼ਕਲਾਂ ਅਸੀਂ ਵੀ ਬਥੇਰੀਆਂ ਦੇਖੀਆਂ ਜੀ, ਹੁਣ ਵੀ ਦੇਖ ਰਹੇ ਹਾਂ। ਤੇ ਬ੍ਰਦਰ ਤਾਂ ਮਸਾਂ ਹੀ ਕਹਿ ਦਈਏ ਕਿ ਮਸਾਂ ਇੱਕ ਹਿਸਾਬ ਦਾ ਅਸੀਂ ਉਹਨੂੰ ਬਚਾਇਆ ਜੀ। ਉਹਨੇ 2-3 ਵਾਰੀ ਤਾਂ ਉਹਨੇ ਕੋਸ਼ਿਸ਼ ਵੀ ਕੀਤੀ ਸੀਗੀ ਕਿ ਆਪਣਾ ਆਪਦੇ ਆਪ ਨੂੰ ਨੁਕਸਾਨ ਪਹੁੰਚਾਉਣ ਦੀ। ਤੇ ਫਿਰ ਵੀ ਅਸੀਂ ਉੱਧਰ ਰਿਸ਼ਤੇਦਾਰਾਂ ਨੂੰ ਕਹਿ ਕਵਾ ਕੇ ਅਸੀਂ ਬਹੁਤ ਉਹਨੂੰ ਮਿੰਨਤਾਂ ਕੱਢੀਆਂ ਉਹਦੀਆਂ। ਤੇ ਉਹਦਾ ਕੰਮ ਵੀ ਇੱਕ ਉਹ ਬਹੁਤ ਜ਼ਿਆਦਾ ਹੈਵੀ ਹੈ, ਟਰੱਕ ਲਾਈਨ ਦਾ ਕੰਮ ਕਰਦਾ ਜੀ। ਉਹ ਟੋਟਲੀ ਦੁਖੀ ਹੈ ਜੀ ਆਪਦੀ ਜ਼ਿੰਦਗੀ ਤੋਂ। ਹੁਣ ਵੀ ਕੇਸ ਚੱਲ ਰਿਹਾ ਉੱਧਰ? ਹਾਂਜੀ, ਹੁਣ ਵੀ ਕੇਸ ਚੱਲ ਰਿਹਾ ਜੀ ਉਹਦੇ 'ਤੇ। ਪਰ ਤਲਾਕ ਹੋ ਚੁੱਕਾ ਉਹਨਾਂ ਦਾ? ਹਾਂਜੀ, ਉਹਦਾ ਐਕਚੁਅਲੀ ਲੜਕੀ ਦਾ ਉੱਧਰ ਅਫੇਅਰ ਸੀਗਾ ਕਿਸੇ ਨਾਲ ਪਹਿਲਾਂ ਜੀ। ਉਹਦੇ ਨਾਲ ਰਲ ਕੇ ਉਹਨੇ ਸਾਰੀ ਕਹਾਣੀ ਉਹਨੇ ਪਹਿਲਾਂ ਕ੍ਰੀਏਟ ਕੀਤੀ। ਫਿਰ ਜਿਵੇਂ ਹੁੰਦਾ ਗਿਆ ਉਹਨਾਂ ਨੇ ਕੇਸ ਵੀ ਕਰਵਾਤਾ। ਉਸ ਤੋਂ ਬਾਅਦ 'ਚੋਂ ਉਹਨਾਂ ਨੇ ਤਲਾਕ ਵੀ ਲੈ ਲਿਆ। ਤੇ ਉਹ ਉੱਥੋਂ ਸਿਟੀ ਤੋਂ ਵੀ ਉਹ ਆਪਣਾ ਚਲੇ ਗਏ, ਟੋਰਾਂਟੋ ਵਿੱਚ ਉਹ ਸ਼ਿਫਟ ਹੋ ਗਏ ਆ ਜੀ। ਤੇ ਉੱਥੇ ਜਾ ਕੇ ਹੁਣ ਉਹ ਜਿਨ੍ਹਾਂ ਨਾਲ ਅਫੇਅਰ ਸੀ ਉਹਨਾਂ ਨਾਲ ਰਹਿ ਰਹੇ ਆ ਜੀ। ਬ੍ਰਦਰ ਕੀ ਕੰਮ ਕਰਦਾ ਸੀ ਜਦੋਂ ਇੰਡੀਆ ਦੇ ਵਿੱਚ ਸੀਗਾ, ਤੇ ਹੁਣ ਉੱਥੇ ਕੀ ਕੰਮ ਕਰਦਾ? ਇੱਥੇ ਤਾਂ ਸਟੱਡੀ ਤੋਂ ਬਾਅਦ ਉਹਨਾਂ ਨੇ ਫੈਕਟਰੀ ਹੀ ਸਾਂਭੀ ਸੀਗੀ ਇੱਥੇ ਆਪਣਾ। ਕਿੰਨੇ ਸਾਲ ਉਮਰ ਸੀਗੀ ਉਹਨਾਂ ਦੀ? ਉਮਰ 23-24 ਸੀਗੀ ਜਦੋਂ ਇੱਥੇ ਸੀਗੇ ਮੈਰਿਜ ਦੇ ਦੌਰਾਨ। ਤੇ ਹੁਣ ਉੱਥੇ ਉਹ ਆਪਣਾ ਟਰੱਕ ਲਾਈਨ ਦਾ ਕੰਮ ਕਰ ਰਹੇ ਆ ਜੀ। ਬਹੁਤ ਹੈਵੀ ਕੰਮ ਉਹਨਾਂ ਦਾ। ਇੱਕ ਉਹਨਾਂ ਨੂੰ ਉਹਦਾ ਪਾਸਪੋਰਟ ਨਾ ਹੋਣ ਕਰਕੇ ਉਹਨਾਂ ਨੂੰ ਪੇ ਵੀ ਘੱਟ ਮਿਲਦੀ ਆ। ਉਹਨਾਂ ਤੋਂ ਟਾਈਮ ਵੀ ਓਵਰ ਲਵਾ ਰਹੇ ਆ ਤਾਂ ਵੀ ਉਹਦਾ ਬਾਹਰ ਜਾਣ ਦਾ ਸੁਪਨਾ ਹੈਗਾ ਸੀਗਾ। ਉਹਦਾ ਬਾਹਰ ਜਾਣ ਦਾ ਸੁਪਨਾ ਸੀਗਾ ਕਿ ਚਲੋ ਆਪਦੇ ਘਰ ਨੂੰ ਥੋੜ੍ਹਾ ਜਿਹਾ ਗਾਂਹ ਹੋਰ ਵਧਾ ਲਾਂਗੇ ਜੀ। ਪਰ ਜਿਹੜੇ ਸੁਪਨੇ ਸੀਗੇ ਅਸੀਂ ਵੇਖੇ ਸੀ, ਸਾਡੀ ਫੈਮਿਲੀ ਨੇ ਵੇਖੇ ਸੀ ਤੇ ਉਹਨੇ ਵੇਖੇ ਸੀ, ਉਹ ਸਾਰੇ ਉਸ ਲੜਕੀ ਨੇ ਸਾਡੇ ਚੂਰ ਕਰਤੇ। ਉਹਦੀ ਮਾਤਾ ਦਾ ਸੁਪਨਾ ਸੀ ਬਾਹਰ ਜਾਣਾ। ਜਿਹੜੀ ਮਾਂ ਮੇਰੀ ਦਾ ਸੁਪਨਾ ਸੀਗਾ ਉਹ ਵੀ ਇੱਥੋਂ ਚਲੀ ਗਈ, ਨਾ ਉਹਦੇ ਸੁਪਨੇ ਪੂਰੇ ਹੋਏ ਜੀ। ਫਿਰੋਜ਼ਪੁਰ ਤੋਂ ਪਰਮਜੀਤ ਪੰਮਾ, ਇੰਡੋਸ ਟੀਵੀ, ਆਸਟ੍ਰੇਲੀਆ। ਦੋਨੋਂ ਜਣੇ ਬਾਹਰ ਚਲੇ ਗਏ ਸੀਗੇ। ਇਹੀ ਕੋਈ ਉੱਥੇ ਪਹੁੰਚਣ ਦੌਰਾਨ 3-4 ਦਿਨ ਹੋਏ ਸੀਗੇ। ਤੇ ਇਹਨਾਂ ਦੀ ਲੜਾਈ ਇੱਥੇ ਵੀ ਸਟਾਰਟਿੰਗ ਹੋ ਗਈ ਸੀਗੀ। ਕੁਛ ਸਟਾਰਟਿੰਗ ਤਾਂ ਇੱਥੇ ਇਹਨਾਂ ਨੇ ਕਰਤੀ ਸੀਗੀ ਲੜਾਈ ਦੀ, ਮੇਰੀ ਭਾਬੀ ਨੇ ਜੀ। ਤੇ ਜਦੋਂ ਉੱਥੇ ਚਲੇ ਗਏ ਆ, ਤੀਜੇ ਦਿਨ ਬਾਅਦ ਹੀ ਉੱਥੇ ਉਹਨਾਂ ਨੂੰ ਝੂਠੇ ਕੇਸ ਪਵਾ ਕੇ ਤੇ ਉੱਥੇ ਜੇਲ੍ਹ ਕਰਵਾ ਦਿੱਤੀ ਸੀ। ਲੜਕੀ ਦੇ ਕਿਸੇ ਨਾਲ ਪਹਿਲਾਂ ਫੇਰ ਤੇ ਜਦੋਂ ਤੇ ਕੈਨੇਡਾ ਚਲੀ ਗਈ ਸੀ, ਪਹਿਲਾਂ ਵਿਆਹ ਤੋਂ ਬਾਅਦ 3-4 ਮਹੀਨੇ ਬਾਅਦ ਚਲੀ ਗਈ ਹੈ। ਤਾਂ ਉੱਥੇ ਕੋਈ ਜਲੰਧਰ ਲੜਕਾ ਸੀ, ਉਹਦੇ ਨਾਲ ਫੇਰ ਹੋ ਗਈ ਉਹਦੇ ਜੀ। ਤੇ ਫੋਨ ਵੀ ਇੱਥੇ ਜਰਵਾਈ ਕਰਦੀ ਰਹੀ ਹੈ, ਪਾਸੇ ਹੋ ਕੇ ਫੋਨ ਕਰਦੀ ਰਹੀ ਹੈ। ਸਾਨੂੰ ਸ਼ੱਕ ਤਾਂ ਹੋ ਗਿਆ ਸੀ, ਫੋਨ ਕਰਕੇ ਪਾਸੇ ਕਰਦੀ ਹੈ। ਆਈਲੈਟਸ ਕਰਕੇ ਪਿੰਡ ਦੇ ਭੋਲੇ ਭਾਲੇ ਲੜਕਿਆਂ ਦੇ ਨਾਲ ਵਿਆਹ ਕਰ
ਵਿਦੇਸ਼ ਜਾਣ ਵਾਲੀਆਂ ਲੜਕੀਆਂ ਦੇ ਵੱਲੋਂ ਲੜਕਿਆਂ ਨਾਲ ਕੀਤੀ ਜਾ ਰਹੀ ਧੋਖਾਧੜੀ ਦੇ ਕੇਸ ਲਗਾਤਾਰ ਸਾਹਮਣੇ ਆ ਰਹੇ ਨੇ। ਤਾਜ਼ਾ ਮਾਮਲਾ ਫਿਰੋਜ਼ਪੁਰ ਤੋਂ ਹੈ। ਜ਼ਿਲ੍ਹਾ ਫਿਰੋਜ਼ਪੁਰ ਦੇ ਤਲਵੰਡੀ ਭਾਈ ਦੇ ਰਹਿਣ ਵਾਲੇ ਇੱਕ ਪਰਿਵਾਰ ਨੇ ਆਪਣੇ ਪੁੱਤਰ ਦਾ ਵਿਆਹ ਮੋਗਾ ਦੀ ਰਹਿਣ ਵਾਲੀ ਕੁੜੀ ਦੇ ਨਾਲ ਕੀਤਾ ਸੀ। ਮੁੰਡੇ ਦੇ ਪਰਿਵਾਰ ਵਾਲਿਆਂ ਨੇ ਕੁੜੀ ਨੂੰ ਵਿਦੇਸ਼ ਭੇਜਣ ਅਤੇ ਵਿਆਹ ਦਾ ਸਾਰਾ ਖਰਚਾ ਚੁੱਕਿਆ ਸੀ ਅਤੇ ਕੁੜੀ ਦੇ ਵਿਆਹ ਕਰਕੇ ਮੁੰਡੇ ਨੂੰ ਕਰੀਬ 1 ਸਾਲ ਦੇ ਬਾਅਦ ਆਪਣੇ ਨਾਲ ਕੈਨੇਡਾ ਲੈ ਗਈ। ਕੈਨੇਡਾ 'ਚ ਜਾਣ ਦੇ 4 ਦਿਨ ਬਾਅਦ ਇੱਕ ਦਿਨ ਅਜਿਹੀ ਨੌਬਤ ਆਈ ਕਿ ਕੁੜੀ ਨੇ ਦਾਜ ਮੰਗਣ ਤੇ ਮਾਰਕੁੱਟ ਕਰਨ ਦੇ ਦੋਸ਼ 'ਚ ਮੁੰਡੇ ਨੂੰ ਕੈਨੇਡਾ ਦੇ ਵਿੱਚ ਜੇਲ੍ਹ ਕਰਵਾ ਦਿੱਤੀ ਅਤੇ 9 ਦਿਨ ਜੇਲ੍ਹ 'ਚ ਰਿਹਾ। ਉਸ ਦੇ ਬਾਅਦ ਜ਼ਮਾਨਤ ਕਰਵਾਈ ਗਈ ਅਤੇ ਹੁਣ ਮੁੰਡੇ ਦਾ ਉੱਥੇ ਕੇਸ ਚੱਲ ਰਿਹਾ। ਉੱਥੇ ਹੀ ਕੁੜੀ ਨੇ ਮੁੰਡੇ ਤੋਂ ਤਲਾਕ ਵੀ ਲੈ ਲਿਆ। ਇਸ ਮੌਕੇ ਮੁੰਡੇ ਓਂਕਾਰ ਦੇ ਪਿਤਾ ਅੰਮ੍ਰਿਤਪਾਲ ਸਿੰਘ ਨੇ ਕਿਹਾ ਕਿ ਅਸੀਂ ਕੁੜੀ ਨੂੰ ਵਿਦੇਸ਼ ਭੇਜਣ ਲਈ ਵਿਦੇਸ਼ 'ਚ ਪੜ੍ਹਾਈ ਦਾ ਸਾਰਾ ਖਰਚਾ ਅਤੇ ਵਿਆਹ ਦਾ ਸਾਰਾ ਖਰਚਾ ਕੀਤਾ ਸੀ। ਮੇਰਾ ਇੱਥੇ ਐਕਸੀਡੈਂਟ ਹੋ ਗਿਆ ਸੀ ਤੇ ਮੇਰੀ ਪਤਨੀ ਦੀ ਵੀ ਮੌਤ ਹਾਦਸੇ ਵਿੱਚ ਹੋਈ ਸੀ। ਪੈਸਾ ਵੀ ਬਹੁਤ ਲੱਗਿਆ ਸੀ ਪਰ ਫਿਰ ਵੀ ਉਸ ਕੁੜੀ ਨੂੰ ਬਾਹਰ ਭੇਜਿਆ ਸੀ। ਕੁੜੀ ਵਿਆਹ ਕਰਕੇ ਮੁੰਡੇ ਨੂੰ ਕਰੀਬ 1 ਸਾਲ ਬਾਅਦ ਕੈਨੇਡਾ ਲੈ ਗਈ ਪਰ ਕੁੜੀ ਦੇ ਤੇਵਰ ਬਦਲਨੇ ਸ਼ੁਰੂ ਹੋ ਗਏ ਸਨ ਕਿ ਕੈਨੇਡਾ ਜਾਣ ਦੇ 4 ਦਿਨ ਬਾਅਦ ਅਜਿਹੀ ਨੌਬਤ ਆ ਗਈ ਕਿ ਕੁੜੀ ਨੇ ਉਸਦੇ ਮੁੰਡੇ ਨੂੰ ਦਾਜ ਮੰਗਣ ਅਤੇ ਕੁੱਟਮਾਰ ਕਰਨ ਦੇ ਦੋਸ਼ 'ਚ ਕੈਨੇਡਾ ਜੇਲ੍ਹ ਕਰਵਾ ਦਿੱਤੀ। ਮੈਰਿਜ ਹੋਈ ਸੀ, ਕਿੱਥੋਂ ਦੀ ਲੜਕੀ ਹੈਗੀ ਸੀਗੀ ਤੇ ਕਿਵੇਂ ਤੁਹਾਨੂੰ ਲੱਭੀ ਸੀਗੀ? 2018 ਦੇ ਵਿੱਚ ਸ਼ਾਦੀ ਹੋਈ ਹੈ ਜੀ ਬੇਟੇ ਦੀ। ਤੋਂ ਅਸੀਂ ਅਖਬਾਰ ਤੋਂ ਜਾਣੀ ਕਿ ਦੇਖਿਆ ਸੀ, ਇਹਨਾਂ ਦੀ ਐਡ ਆਈ ਦੇਖੀ ਸੀ ਅਖਬਾਰ 'ਤੇ। ਅਖਬਾਰ ਤੋਂ ਐਡ ਆਈ ਦੇਖ ਕੇ ਅਸੀਂ ਇਹਨਾਂ ਨਾਲ ਗੱਲਬਾਤ ਕੀਤੀ ਤੇ ਚਲੋ ਲੜਕੀ ਪੜ੍ਹਨ ਦੇ ਵਿੱਚ ਵੀ ਪੂਰੀ ਆਪਣੀ ਇਹਦੇ ਬੈਂਡ ਨਹੀਂ ਆ ਰਹੇ ਸੀ ਪੂਰੇ। ਫਿਰ ਵੀ 5.5 ਬੈਂਡ 'ਤੇ ਅਸੀਂ ਵੀ ਨੇ ਹਰ ਨਾਲ ਗੱਲ ਕੀਤੀ। 6.5 ਬੈਂਡ ਤੋਂ 6.5 ਬੈਂਡ ਤੋਂ ਘੱਟ ਕੋਈ ਬੱਚਾ ਜਾ ਨਹੀਂ ਰਿਹਾ ਸੀ ਬਾਹਰ। ਤੋਂ ਬਿਨੇ ਹਰੀ ਨੇ ਗੱਲ ਕੀਤੀ ਵੀ 16 ਲੱਖ ਰੁਪਏ ਲੱਗੂਗਾ ਵੀ ਮੈਂ ਭੇਜ ਦੂੰਗਾ ਜੀ। ਚਲੋ ਅਸੀਂ ਪੈਸੇ ਵੀ ਲਾਤੇ, ਭੇਜਤੀ ਬਾਹਰ ਜੀ। ਸ਼ੋਪਿੰਗ ਕੀਤੀ, ਸ਼ੋਪਿੰਗ ਕਰਾਈ। ਅਸੀਂ ਕੋਈ ਖਰਚੇ ਕਿਸੇ ਗੱਲੋਂ ਵੀ ਕੋਈ ਢਿੱਲ ਨਹੀਂ ਕੀਤੀ। ਕਿੰਨਾ ਖਰਚਾ ਤੁਸੀਂ ਕੀਤਾ ਸ਼ਾਦੀ ਤੋਂ ਪਹਿਲੇ? ਸ਼ਾਦੀ ਤੋਂ ਪਹਿਲਾਂ ਜੀ 16.5 ਲੱਖ ਤਾਂ ਬਿਨੇ ਹਰੀ ਨੂੰ 16 ਲੱਖ ਬਿਨੇ ਹਰੀ ਕੋਲ ਚਲਾ ਗਿਆ ਜੀ। ਅਤੇ ਬਾਕੀ ਸ਼ੋਪਿੰਗਾਂ ਹੋਈਆਂ ਨੇ, ਵਿਆਹ ਕੀਤਾ ਜੀ। ਵਿਆਹ 'ਤੇ ਤੁਹਾਨੂੰ ਆਪਣਾ 10 ਲੱਖ ਰੁਪਈਆ ਖਰਚਾ, 10 ਲੱਖ ਦੇ ਨੇੜੇ ਤੇੜੇ ਆ ਗਿਆ ਵੀ ਵਿਆਹ ਦਾ ਖਰਚਾ ਜੀ। ਅਤੇ ਬਾਕੀ ਤੁਹਾਨੂੰ ਪਤਾ ਹੀ ਹੁਣ 2-3 ਵਾਰੀ ਇਹ ਜੋ ਖਰਚਾ ਆਪ ਹੀ ਕੀਤਾ ਜੀ, ਟਿਕਟ ਦਾ ਵੀ। ਅਤੇ ਪੜ੍ਹਨ ਦੇ ਵਿੱਚ ਵੀ ਪੂਰੀ ਹੁਸ਼ਿਆਰ ਨਹੀਂ ਸੀ। ਜਿਹੜੀਆਂ ਫੀਸਾਂ ਸੀ ਵੀ ਇੱਥੋਂ ਅਸੀਂ ਭੇਜਦੇ ਰਹੇ। ਟੋਟਲ ਕਿੰਨਾ ਖਰਚਾ ਆ ਗਿਆ ਸੀਗਾ ਸਾਰਾ ਕੁਝ? ਟੋਟਲ ਹੁਣ ਸਾਰਾ ਖਰਚਾ ਇਹਨਾਂ ਦਾ ਜਦੋਂ ਬੇਟਾ ਚਲਾ ਗਿਆ ਉਹ ਟਿਕਟ ਵੀ ਲਈ ਇਹਨਾਂ ਨੇ, ਠੀਕ ਹੈ ਨਾ ਜੀ। ਉਦੋਂ ਟੋਟਲ ਸਾਰਾ 46 ਲੱਖ ਤੋਂ ਉੱਪਰ ਹੀ ਖਰਚਾ ਗਿਆ ਕਿਉਂ ਬੇਟੇ ਨੂੰ ਜਦੋਂ ਬਾਹਰ ਚਲਾ ਗਿਆ, ਬੇਟਾ 9 ਦਿਨ ਜੇਲ੍ਹ 'ਚ ਰਿਹਾ। ਉਹ ਤੋਂ ਬਾਅਦ ਵੀ 3-4 ਲੱਖ ਰੁਪਈਆ ਮੈਂ ਇੱਥੋਂ ਭੇਜਿਆ ਕਿਉਂ ਬੇਟੇ ਨੂੰ ਕੰਮ ਨਹੀਂ ਕੋਈ ਮਿਲ ਰਿਹਾ ਸੀ, ਵਿਖਾਉਂਦਾ ਵੀ ਕਿੱਥੋਂ ਜੀ। ਤੇ ਕਿਵੇਂ ਲਗਾਏ ਤੁਸੀਂ ਪੈਸੇ ਆਪਣੇ, ਜਿਹੜੇ ਇੰਨੇ ਪੈਸੇ ਬੇਟੇ ਨੂੰ? ਚਲੋ ਕੰਮ ਤਾਂ ਸਾਡਾ ਚਲੋ ਇੱਥੇ ਵੀ ਸੀਗਾ ਵਧੀਆ। ਚਲੋ ਸਾਨੂੰ ਇੰਨਾ ਪਤਾ ਨਹੀਂ ਸੀਗਾ ਵੀ ਆਹ ਕਸੋਣਾ ਸਾਡੇ ਨਾਲ, ਆਹ ਜ਼ਿੰਦਗੀ 'ਚ ਆਪਣਾ ਵਾਪਰਨਾ ਹੀ। ਚਲੋ ਇਸ ਕੰਮ ਦੇ ਪਿੱਛੇ ਅਸੀਂ ਓਂਕਾਰ ਦਾ ਵੀ ਆਪਣੇ ਵੀਜ਼ਾ ਨਹੀਂ ਲੱਗ ਰਿਹਾ ਸੀ। ਅਸੀਂ ਵੀ ਜੀਤਪੁਰ ਗੁਰਦੁਆਰਾ ਫਿਰ ਤੋਂ ਨਾ ਅਸੀਂ ਉੱਥੇ ਮੱਥੇ 'ਤੇ ਜਾਂਦੇ ਰਹਿੰਦੇ ਸੀ। ਚਲੋ ਅਸੀਂ ਅਰਦਾਸ ਕੀਤੀ ਇੱਥੇ ਘਰੇ ਆਪਣੇ ਬਾਬਾ ਜੀ ਕੋਲ। ਅਤੇ ਚਲੋ ਗੁਰੂ ਗ੍ਰੰਥ ਸਾਹਿਬ ਇੱਥੇ ਗੁਰਦੁਆਰਾ ਹੈ, ਅਰਦਾਸ ਕੀਤੀ ਚਲੋ ਬੇਟਾ ਬਾਹਰ ਚਲਾ ਜਾਏ, ਚਲੋ ਉੱਥੇ ਗੁਰਦੁਆਰੇ ਜਹਾਜ਼ ਚੜ੍ਹਾ ਕੇ ਆਵਾਂਗੇ। ਤੋ ਮੱਸਿਆ ਦਿਨ ਸੀਗਾ, ਅਸੀਂ ਵੀ ਜੀਤਪੁਰ ਜਹਾਜ਼ ਚੜ੍ਹਾਉਣ ਗਏ। ਜੋ ਛੋਟਾ ਜਹਾਜ਼ ਹੁੰਦਾ ਖੇਡਣ ਵਾਲਾ ਬੱਚਾ ਨੇ, ਉਹ ਬੜਾ ਵਧੀਆ ਜਹਾਜ਼ ਲਿਆ ਕੇ ਖਰੀਦਿਆ। ਉਹ ਜਹਾਜ਼ ਚੜ੍ਹਾ ਕੇ ਗੁਰਦੁਆਰੇ ਵਾਪਸ ਆ ਰਹੇ ਤਾਂ ਪਿੱਛੇ ਮਾਚੇ ਪੂਰੇ एक्सीडेंट हुआ हमारा जी। तो हमारा एक्सीडेंट हो गया मेरा, तो मेरे घर वाली तो चल बसी तो मैनू पैरालाइज हो गया। डॉक्टर ने जवाब दिता तो चलो नुकसान बहुत हो गया जी। घर दी मेरी चली गई तो गया सी की कटे जी, बच्चा पे जी। बच्चा 9 जो चली गई लड़के नूं ले गई 2019 के 6वें महीने मेरा एक्सीडेंट होया। 2019 के 6वें महीने तो बाद अपने 9वें महीने 2019 च बेटे नूं ले गई बाहर जी। पहले लड़की गई चली सी बाहर मैरिज, पहले मैरिज तो बाद 2 बारी लड़की चली गई, 2 बार आई इत्थे। अच्छा 2 बारी आई है? हाँ जी 2 बारी आई है। तुहाडे घर दे विच ही रही सीगी? घर दे विच ही रही, विआह करवा के भी 3-4 महीने इत्थे रही है जी। तो चलो असीं ते जो मैं तो मंजे ते पिया सी, मैनूं पैरालाइज सीगा जी। डॉक्टर ने मैनूं भी जवाब दिता जी, चलो मालक दी किरपा नाल चलो बंदगी भजन बंदगी करदा सी मैं,
चलो मालिक ने उठाया बिस्तरे तो मंजे तो जिन जो कह गया पूरा मेरे हथ पैर नहीं है जी पूरे काम कर रहे ਜਿਹੜੀਆਂ ਮਾੜਾ ਮੋਟਾ ਚਲੋ ਤੁਰਿਆ ਫਿਰਦਾ ਮੈਂ ਤੇ ਬੇਟਾ ਜੀ ਉੱਧਰ ਆਪਣਾ ਚਲਾ ਗਿਆ ਨਾਲ ਚਲਾ ਗਈ 2019 ਵਿੱਚ 8ਵੇਂ 9ਵੇਂ ਮਹੀਨੇ 'ਚ ਨਾਲ ਤੋ ਸਾਨੂੰ ਖੜੇ ਪੈਰੀ ਛੋਟੇ ਬੇਟੇ ਦੀ ਸ਼ਾਦੀ ਕਰਨੀ ਪਈ ਜੀ ਉਹਦੀ ਉਮਰ ਵੀ ਘੱਟ ਹੀ ਸੀ ਉਹਦੀ ਉਮਰ 19 ਸਾਲ ਦੇ ਵਿੱਚ ਉਹਦੀ ਸ਼ਾਦੀ ਕਰਨੀ ਪਈ ਜੀ ਤੇ ਉੱਥੇ ਕੈਨੇਡਾ ਜਦੋਂ ਚਲੇ ਗਏ ਚੌਥੇ ਪੰਜਵੇਂ ਦਿਨ ਬਾਅਦ ਹੀ ਇਹਨਾਂ ਨੇ ਕੁੜੀ ਲੜਕੀ ਨੇ ਉੱਤੇ ਕੇਸ ਪਾ ਦਿੱਤੇ ਝੂਠੇ ਕੇਸ ਪਾਤੇ ਚਲੋ ਵਿਆਹ ਕੇ ਲੈਂਦੀ ਫਿਰ ਵੀ ਉੱਧਰ ਦੀ ਸਰਕਾਰ ਮੰਨਦੀ ਹੈ ਪਰ ਉਹ ਝੂਠਾ ਕੇਸ ਹੈ ਉੱਧਰ ਦੀ ਸਰਕਾਰ ਮੰਨੀ ਜਾਂਦੀ ਹੈ ਪਰ ਉਹ ਝੂਠਾ ਕੇਸ ਹੈ ਜੀ ਕਿਉਂ ਕੁੜੀ ਦੇ ਕੋਈ ਨਿਸ਼ਾਨ ਹੋਵੇ ਉਹਦੀ ਸਰਕਾਰ ਨੇ ਕਹਿ ਦਿੱਤਾ ਵੀ ਇੱਥੇ ਕੇਸ ਪਾਉਣਾ ਕੇਸ ਪਾਤਾ ਕੋਈ ਲੜਕੀ ਨੂੰ ਜਸਵੀਰ ਨੇ ਜਿਹੜਾ ਉਹਦੇ ਹਰਾਸਮੈਂਟ ਦਾ ਕੇਸ ਪਾਇਆ ਜਾਂ ਕੁਛ ਵੀ ਪਾਇਆ ਜਾਂ ਲੜਕੇ ਨੇ ਕੋਈ ਕੁੱਟਮਾਰ ਨਹੀਂ ਕੀਤੀ ਜਾਂ ਉਹ ਦੱਸ ਦੇਵੇ ਮੈਨੂੰ ਸਬੂਤ ਦੱਸ ਦੇਵੇ ਜਾਂ ਆਪਣੀ ਜੋ ਹੁੰਦੀ ਹੈ ਡਾਕਟਰੀ ਕਰਵਾ ਕੇ ਸਾਨੂੰ ਦੱਸ ਦੇਵੇ ਠੀਕ ਹੈ ਨਾ ਜੀ। ਲੜਕਾ ਉੱਥੇ ਫਿਰ ਕਿੰਨੀ ਦੇਰ ਅੰਦਰ ਰਿਹਾ ਹੈਗਾ? 9 ਦਿਨ ਅੰਦਰ ਹੈ ਜੀ ਉਹਨੂੰ ਅਸੀਂ ਮੈਂ 9 ਦਿਨ ਬਾਅਦ ਅਸੀਂ ਇੱਥੋਂ ਬੰਦੇ ਪਾ ਕੇ ਲੜਕੀ ਨੂੰ ਬਾਹਰ ਕਢਾਇਆ ਜੀ ਹੁਣ ਉਹ ਬਹੁਤ ਜ਼ਿਆਦਾ ਔਖਾ ਹੈ ਜੀ ਉੱਥੇ ਟਰੱਕਾਂ ਦਾ ਕੰਮ ਕਰਦਾ ਪਿਆ ਜੀ ਉਹਦਾ ਪਾਸਪੋਰਟ ਜ਼ਬਤ ਹੈ ਜੀ ਅਤੇ ਅਸੀਂ ਵੀ ਇੱਥੇ ਇੱਕ ਦੂਜੇ ਪਾਸੇ ਜੀ ਮੇਰਾ 50 ਲੱਖ ਤੋਂ ਉੱਪਰ ਲੱਗ ਗਿਆ ਜੀ ਪਰ ਇੰਨੇ ਪੈਸੇ ਮੈਨੂੰ ਪਤਾ ਵੀ ਇੰਨੇ ਪੈਸੇ ਲੱਗਣੇ ਸੀ ਤਾਂ ਬੱਚਾ ਮੇਰਾ ਵਰਕ ਪਰਮਿਟ 'ਤੇ ਚਲਾ ਜਾਣਾ ਸੀ ਇੰਨੇ ਪੈਸੇ ਮੇਰੇ ਫਿਰ ਵੀ ਨਹੀਂ ਲੱਗਣੇ ਸੀ। ਤੇ ਹੁਣ ਤੁਸੀਂ ਇੱਥੇ ਵੀ ਕੋਈ ਮਾਮਲਾ ਦਰਜ ਕਰਾਇਆ ਹੈਗਾ ਲੜਕੀ ਵਾਲਿਆਂ ਦੇ ਉੱਪਰ? ਲੜਕੀ ਦੇ ਉੱਪਰ ਕੇਸ ਕੀਤਾ ਜੀ ਧੋਖਾਧੜੀ ਦਾ ਮਾਮਲਾ ਜੀ। ਤੇ ਹੁਣ ਉੱਥੇ ਲੜਕੀ ਜਿਹੜੀ ਆ ਉੱਥੇ ਹੀ ਰਹਿੰਦੀ ਹੈਗੀ ਆ? ਲੜਕੀ ਦੇ ਕਿਸੇ ਨਾਲ ਪਹਿਲਾਂ ਫੇਰ ਤੇ ਜਦੋਂ ਤੇ ਕੈਨੇਡਾ ਚਲੀ ਗਈ ਸੀ ਪਹਿਲਾਂ ਵਿਆਹ ਤੋਂ ਬਾਅਦ 3-4 ਮਹੀਨੇ ਬਾਅਦ ਚਲੀ ਗਈ ਹੈ ਤਾਂ ਉੱਥੇ ਕੋਈ ਜਲੰਧਰ ਲੜਕਾ ਸੀ ਉਹਦੇ ਨਾਲ ਫੇਰ ਹੋ ਗਈ ਉਹਦੇ ਜੀ ਤੇ ਫੋਨ ਵੀ ਇੱਥੇ ਜਦੋਂ ਆਈ ਕਰਦੀ ਰਹੀ ਹੈ ਪਾਸੇ ਹੋ ਕੇ ਫੋਨ ਕਰਦੀ ਰਹੀ ਹੈ ਸਾਨੂੰ ਸ਼ੱਕ ਤਾਂ ਹੋ ਗਿਆ ਸੀ ਫੋਨ ਕਰਕੇ ਪਾਸੇ ਕਰਦੀ ਹੈ ਕਿਉਂ ਮੈਂ ਤਾਂ ਬਰਥਡੇ 'ਤੇ ਪਿਆ ਜੀ ਮੈਂ ਤਾਂ ਉੱਠ ਨਹੀਂ ਸਕਦਾ ਸੀ ਮੇਰਾ ਕੋਈ ਅੰਗ ਪੈਰ ਨਹੀਂ ਹਿਲਦਾ ਪਿਆ ਸੀ ਤਾਂ ਮੈਂ ਤਾਂ ਗੇੜੇ ਨੇ ਮਾਲਸ਼ਾਂ ਕੀਤੀਆਂ ਦੋਨੋਂ ਦਵਾਈ ਦਿੱਤੀ ਲਈ ਹੈ ਜੀ ਤੋ ਮੈਨੂੰ ਪਈ ਨੂੰ ਹਸਪਤਾਲ ਗੱਡੀ 'ਚ ਪਾ ਕੇ ਲੰਮਾ ਲੈ ਜਾਂਦੇ ਰਹੇ ਹਸਪਤਾਲ। ਚਲੋ ਮੈਂ ਇੱਥੇ ਆ ਕੇ ਮੇਰਾ ਪਿੰਡ ਮੋਗਾ ਜ਼ਿਲ੍ਹੇ 'ਚ ਸੋਸਣ ਪਿੰਡ ਪੈਂਦਾ ਜੀ ਡੋਗਰ ਵਾਲੇ ਫਾਟਕ ਕੋਲੇ ਜੋ ਮੋਗੇ ਤੋਂ ਤਲਵੰਡੀ ਨੂੰ ਆ ਰਹੇ ਜੀ ਰੋਡ 'ਤੇ ਚਲੋ ਮੈਂ ਇੱਥੇ ਆਇਆ ਜੀ 20-22 ਸਾਲ ਮੈਂ ਦਿਨ ਭਰ ਰਾਤ ਮਿਹਨਤ ਕੀਤੀ ਮੈਂ ਕਿਰਾਏ 'ਤੇ ਰਹੇ ਤੇ ਚਲੋ ਮੈਂ ਕੀ ਦੇਖਿਆ ਜਿੱਥੇ ਆ ਕੇ ਮੈਂ ਕੋਈ ਆਪਣੀ ਜ਼ਿੰਦਗੀ ਕੋਈ ਸੁੱਖ ਨਹੀਂ ਦੇਖਿਆ ਜੀ ਇਹਨੇ ਸਾਨੂੰ ਉਹ ਦਿਨ ਦਿਖਾ ਦੇ ਜਿਹਨੇ ਅਸੀਂ ਨਹੀਂ ਦੇਖਣੇ ਲੜਕੀ ਬੇਟਾ ਹਜੇ ਵੀ ਠੀਕ ਨਹੀਂ ਹੈਗਾ ਜੀ। ਬੇਟਾ ਹੁਣ ਉੱਥੇ ਇਕੱਲਾ ਰਹਿ ਰਿਹਾ ਸੀ ਲੜਕੀ ਉੱਥੇ ਸੈਪਰੇਟ ਰਹਿੰਦੀ ਹੈਗੀ? ਲੜਕੀ ਸਾਡੇ ਹੀ ਲੜਕੀ ਟੋਰਾਂਟੋ ਚਲੀ ਗਈ ਲੜਕੇ ਨੇ ਰੈਡ ਹੋ ਗਏ ਉਸਨੇ ਲੜਕੀ ਉਹਦੇ ਘਰੇ ਰਹਿ ਰਹੀ ਹੈ ਲੜਕੇ ਮੇਰੇ ਨੂੰ ਉਹਨੇ ਤਲਾਕ ਦੇ ਦਿੱਤਾ ਜੀ ਡਿਵੋਰਸ ਹੋ ਗਿਆ ਉੱਥੇ? ਡਿਵੋਰਸ ਹੋ ਗਿਆ ਲੜਕੇ ਦੀ ਕੋਈ ਸੁਣਵਾਈ ਨਹੀਂ ਉਧਰ ਜੀ ਇੰਡੀਆ ਦੇ ਵਿੱਚ ਕੋਈ ਸੁਣਵਾਈ ਨਹੀਂ ਕਰ ਰਿਹਾ ਉਸੇ ਸਿਰਫ ਲੜਕੀ ਸੁਣੀ ਜਾਂਦੀ। ਤੁਹਾਡੀ ਗੱਲ ਹੁੰਦੀ ਹੈ ਬੇਟੇ ਨਾਲ? ਬੇਟੇ ਨਾਲ ਗੱਲਬਾਤ ਹੁੰਦੀ ਹੈ ਪਰ ਲੜਕੀ ਨੇ ਸਾਡੇ ਫੋਨ ਬਲੌਕ 'ਚ ਪਾ ਦਿੱਤੀ ਲੜਕੀ ਨੇ ਆਪਦਾ ਨੰਬਰ ਵੀ ਚੇਂਜ ਕਰ ਲਿਆ। ਹੁਣ ਤੁਸੀਂ ਇੱਥੇ ਕੀ ਕਾਰਵਾਈ ਕਰਵਾ ਰਹੇ ਹੈਗੇ ਹੋ ਪੁਲਿਸ ਤੋਂ? ਅਸੀਂ ਕਾਰਵਾਈ ਕਰਵਾ ਰਹੇ ਹਾਂ ਵੀ ਇਹਨਾਂ ਨੇ ਸਾਡੇ ਨਾਲ 400 ਵੀ ਕੀਤੀ ਅਸੀਂ ਇਹ ਕੇਸ ਪਾਏ ਉਹਨਾਂ ਦੇ ਲੜਕੀ ਵਾਲਿਆਂ ਦੀ ਸਾਰੀ ਪੜ੍ਹਾਈ ਦਾ ਖਰਚਾ ਵੀ ਜਿਹੜਾ ਤੁਸੀਂ ਸਭ ਕੁਝ ਲੜਕੀ ਦਾ ਪੜ੍ਹਾਈ ਦਾ ਆਈਲੈਟਸ ਦਾ ਖਰਚਾ ਚਲੋ ਉਹਨਾਂ ਨੇ ਕੀਤਾ ਸੀ ਮੋਗੇ ਵਾਲੇ ਨੇ ਤੇ ਜਿਹੜਾ ਆਪਣਾ ਪੜ੍ਹਾਈ ਇੱਥੇ ਕੈਨੇਡਾ 'ਚ ਕੀਤੀ ਉਹ ਸਾਰਾ ਖਰਚਾ ਅਸੀਂ ਕੀਤਾ ਜੀ। ਅੱਛਾ ਉਹ ਸਾਰਾ ਵਿਆਹ ਦਾ ਖਰਚ ਅਸੀਂ ਕੀਤਾ ਹੈ ਅਸੀਂ ਕੋਈ ਇੱਕ ਚਮਚ ਨਹੀਂ ਉਹਨਾਂ ਤੋਂ। ਉੱਥੇ ਹੀ ਵਿਦੇਸ਼ 'ਚ ਰਹਿ ਰਹੇ ਓਂਕਾਰ ਦੇ ਭਰਾ ਹਰਪ੍ਰੀਤ ਸਿੰਘ ਨੇ ਕਿਹਾ ਕਿ ਸਾਡਾ ਸਭ ਕੁਝ ਖਤਮ ਹੋ ਗਿਆ। ਭਰਾ ਦਾ ਬਾਹਰ ਜਾਣ ਦਾ ਸੁਪਨਾ ਸੀ, ਮੇਰੀ ਮਾਂ ਦਾ ਸੁਪਨਾ ਸੀ, ਪਰ ਨਾ ਮੇਰੀ ਮਾਂ ਰਹੀ ਅਤੇ ਭਰਾ ਵੀ ਪਰੇਸ਼ਾਨ ਹੈ। ਉਸ ਦਾ ਪਾਸਪੋਰਟ ਵੀ ਜ਼ਬਤ ਹੈ। ਇਹਨਾਂ ਦੀ ਮੈਰਿਜ 2018 ਦੇ ਵਿੱਚ ਹੋਈ ਸੀਗੀ ਤੇ ਪਹਿਲਾਂ ਫਾਈਲ ਲਗਵਾਈ ਸੀਗੀ ਉੱਧਰੋਂ ਮੇਰੀ ਭਾਬੀ ਨੇ ਜੀ ਤੇ ਉਹਦੇ ਵਿੱਚ ਰਿਫਿਊਜ਼ਲ ਆ ਗਈ ਸੀਗੀ ਤੇ ਉਸ ਤੋਂ ਬਾਅਦ ਚੋਂ ਅਸੀਂ ਥੋੜ੍ਹਾ ਜਿਹਾ ਵਿੱਚ ਗੈਪ ਪਾਉਣ ਦੀ ਸੋਚਿਆ ਸੀਗਾ ਜੀ ਤੇ 19 ਦੇ ਵਿੱਚ ਜਦੋਂ ਉੱਧਰ ਸਟੱਡੀ ਕੰਟੀਨਿਊ ਕਰ ਲਈ ਸੀ ਮੇਰੀ ਭਾਬੀ ਨੇ ਫਿਰ ਫਾਦਰ ਅਤੇ ਮਦਰ ਦੋਨੋਂ ਗੁਰਦੁਆਰੇ ਗਏ ਸੀਗੇ ਜਹਾਜ਼ ਚੜ੍ਹਾਉਣ ਜੀ ਉੱਧਰੋਂ ਵਾਪਸੀ 'ਤੇ ਇਹਨਾਂ ਦਾ ਐਕਸੀਡੈਂਟ ਹੋ ਗਿਆ ਸੀਗਾ ਜੀ ਤੇ ਐਕਸੀਡੈਂਟ ਦੇ ਵਿੱਚ ਫਾਦਰ ਸਾਹਿਬ ਨੂੰ ਤਾਂ ਆਪਣਾ ਪੈਰਾਲਾਈਜ਼ ਹੋ ਗਿਆ ਸੀ ਮਦਰ ਐਕਸਪਾਇਰ ਹੋ ਗਏ ਸੀਗੇ ਉਸ ਤੋਂ 1 ਮੰਥ ਬਾਅਦ ਅਸੀਂ ਫਿਰ ਉੱਧਰੋਂ ਬੁਲਾਇਆ ਸੀਗਾ ਜੀ ਭਾਬੀ ਨੂੰ ਬਾਹਰੋਂ ਤੇ ਉੱਧਰੋਂ ਇਸ ਦੇ ਦੌਰਾਨ ਹੀ ਉੱਧਰੋਂ ਇੱਕ ਵਾਰੀ ਫਾਈਲ ਉਹਨਾਂ ਨੇ ਦੁਬਾਰਾ ਲਗਵਾਤੀ ਸੀਗੀ ਜੀ ਤੇ ਜਦੋਂ ਇੱਥੇ ਆਏ ਸੀਗੇ ਤੇ 1 ਮੰਥ ਦੇ ਵਿੱਚ ਹੀ ਉਹਨਾਂ ਦਾ ਉੱਧਰੋਂ ਵੀਜ਼ਾ ਆ ਗਿਆ ਸੀਗਾ ਜੀ ਮੇਰੇ ਬ੍ਰਦਰ ਦਾ ਫਿਰ ਅਸੀਂ ਇਹ ਸੋਚਿਆ ਸੀਗਾ ਦੋਨਾਂ ਨੂੰ ਉੱਥੇ ਬਾਹਰ ਭੇਜਣ ਦਾ ਜੀ ਦੋਨੋਂ ਜਣੇ ਬਾਹਰ ਚਲੇ ਗਏ ਸੀਗੇ
ਇਹੀ ਕੋਈ ਉੱਥੇ ਪਹੁੰਚਣ ਦੌਰਾਨ 3-4 ਦਿਨ ਹੋਏ ਸੀਗੇ ਤੇ ਇਹਨਾਂ ਦੀ ਲੜਾਈ ਇੱਥੇ ਵੀ ਸਟਾਰਟਿੰਗ ਹੋ ਗਈ ਸੀਗੀ। ਕੁਛ ਸਟਾਰਟਿੰਗ ਤਾਂ ਇੱਥੇ ਇਹਨਾਂ ਨੇ ਕਰਤੀ ਸੀਗੀ ਲੜਾਈ ਦੀ, ਮੇਰੀ ਭਾਬੀ ਨੇ ਜੀ। ਤੇ ਬ੍ਰਦਰ ਮੇਰਾ ਕੁਛ ਕਹਿੰਦਾ ਨਹੀਂ ਸੀਗਾ ਕਿ ਚਲੋ ਇੰਨਾ ਕੁਛ ਕੀਤਾ ਕਰਾਇਆ, ਘਰ ਦੇ ਵਿੱਚ ਇੰਨਾ ਕੁਛ ਹੋ ਗਿਆ। ਉਹਦੇ ਵਿੱਚ ਸ਼ਾਰਟ ਟੈਂਪਰਡ ਕਾਫੀ ਵਗੈਰਾ ਕਰਦੀ ਰਹੀ ਸੀ ਭਾਬੀ ਮੇਰੀ। ਤੇ ਜਦੋਂ ਉਹ ਉੱਥੇ ਚਲੇ ਗਏ ਆ ਤੀਜੇ ਦਿਨ ਬਾਅਦ ਹੀ ਉੱਥੇ ਉਹਨਾਂ ਨੂੰ ਝੂਠੇ ਕੇਸ ਪਵਾ ਕੇ ਤੇ ਉੱਥੇ ਜੇਲ੍ਹ ਕਰਵਾ ਦਿੱਤੀ ਸੀ। ਅਸੀਂ ਵੀ ਕਾਫੀ ਉਹਨਾਂ ਦੀ ਰਿਕੁਐਸਟ ਵਗੈਰਾ ਕੀਤੀ ਕਿ ਇੱਦਾਂ ਤੁਸੀਂ ਨਾ ਕਰੋ। ਪਹਿਲਾਂ ਹੀ ਫੈਮਿਲੀ ਦੇ ਵਿੱਚ ਕਾਫੀ ਕੁਛ ਹੋਇਆ ਵਾ ਤੇ ਉਹਨਾਂ ਨੇ ਸਾਡੀ ਇੱਕ ਨਹੀਂ ਸੁਣੀ। ਉਸ ਤੋਂ ਬਾਅਦ 'ਚ ਸਾਨੂੰ ਇੰਨੀ ਗੱਲ ਕਹਿ ਕੇ ਤੇ ਸਾਨੂੰ ਆਪਣਾ ਬਲੌਕ ਵਗੈਰਾ ਕਰਤਾ ਸੀਗਾ ਜੀ। ਨੰਬਰ ਵਗੈਰਾ ਵੀ ਉਹਨਾਂ ਨੇ ਚੇਂਜ ਕਰ ਲਿਆ ਸੀ ਆਪਣਾ। ਤੇ ਬ੍ਰਦਰ ਨੂੰ ਫਿਰ ਅਸੀਂ ਇੱਥੋਂ ਗਾਂਹ ਰਿਸ਼ਤੇਦਾਰੀ ਦੇ ਵਿੱਚ ਕਹਿ ਕੇ ਉੱਧਰੋਂ ਮੁੰਡਿਆਂ ਤੋਂ ਉੱਧਰ ਬੇਲ ਕਰਵਾਤੀ ਸੀਗੀ। ਕਾਫੀ ਮੁਸ਼ਕਲ ਹੋਈ ਹੋਣੀ, ਬਹੁਤ ਜ਼ਿਆਦਾ ਜੀ। ਅਸੀਂ ਵੀ ਕਾਫੀ ਇੱਥੇ ਮੁਸ਼ਕਲਾਂ ਅਸੀਂ ਵੀ ਬਥੇਰੀਆਂ ਦੇਖੀਆਂ ਜੀ, ਹੁਣ ਵੀ ਦੇਖ ਰਹੇ ਹਾਂ। ਤੇ ਬ੍ਰਦਰ ਤਾਂ ਮਸਾਂ ਹੀ ਕਹਿ ਦਈਏ ਕਿ ਮਸਾਂ ਇੱਕ ਹਿਸਾਬ ਦਾ ਅਸੀਂ ਉਹਨੂੰ ਬਚਾਇਆ ਜੀ। ਉਹਨੇ 2-3 ਵਾਰੀ ਤਾਂ ਉਹਨੇ ਕੋਸ਼ਿਸ਼ ਵੀ ਕੀਤੀ ਸੀਗੀ ਕਿ ਆਪਣਾ ਆਪਦੇ ਆਪ ਨੂੰ ਨੁਕਸਾਨ ਪਹੁੰਚਾਉਣ ਦੀ ਜੀ। ਤੇ ਫਿਰ ਵੀ ਅਸੀਂ ਉੱਧਰ ਰਿਸ਼ਤੇਦਾਰਾਂ ਨੂੰ ਕਹਿ ਕਵਾ ਕੇ ਅਸੀਂ ਬਹੁਤ ਉਹਨੂੰ ਮਿੰਨਤਾਂ ਕੱਢੀਆਂ ਉਹਦੀਆਂ। ਤੇ ਉਹਦਾ ਕੰਮ ਵੀ ਇੱਕ ਉਹ ਬਹੁਤ ਜ਼ਿਆਦਾ ਹੈਵੀ ਹੈ, ਟਰੱਕ ਲਾਈਨ ਦਾ ਕੰਮ ਕਰਦਾ ਜੀ। ਉਹ ਟੋਟਲੀ ਦੁਖੀ ਹੈ ਜੀ ਆਪਦੀ ਜ਼ਿੰਦਗੀ ਤੋਂ। ਹੁਣ ਵੀ ਕੇਸ ਚੱਲ ਰਿਹਾ ਉੱਧਰ? ਹਾਂਜੀ, ਹੁਣ ਵੀ ਕੇਸ ਚੱਲ ਰਿਹਾ ਜੀ ਉਹਦੇ 'ਤੇ। ਪਰ ਤਲਾਕ ਹੋ ਚੁੱਕਾ ਉਹਨਾਂ ਦਾ? ਹਾਂਜੀ, ਉਹਦਾ ਐਕਚੁਅਲੀ ਲੜਕੀ ਦਾ ਉੱਧਰ ਅਫੇਅਰ ਸੀਗਾ ਕਿਸੇ ਨਾਲ ਪਹਿਲਾਂ ਜੀ। ਉਹਦੇ ਨਾਲ ਰਲ ਕੇ ਉਹਨੇ ਸਾਰੀ ਕਹਾਣੀ ਉਹਨੇ ਪਹਿਲਾਂ ਕ੍ਰੀਏਟ ਕੀਤੀ। ਫਿਰ ਜਿਵੇਂ ਜਿਵੇਂ ਹੁੰਦਾ ਗਿਆ ਉਹਨਾਂ ਨੇ ਕੇਸ ਵੀ ਕਰਵਾਤਾ। ਉਸ ਤੋਂ ਬਾਅਦ 'ਚੋਂ ਉਹਨਾਂ ਨੇ ਤਲਾਕ ਵੀ ਲੈ ਲਿਆ ਤੇ ਉਹ ਉੱਥੋਂ ਸਿਟੀ ਤੋਂ ਵੀ ਉਹ ਆਪਣਾ ਚਲੇ ਗਏ, ਟੋਰਾਂਟੋ ਵਿੱਚ ਉਹ ਸ਼ਿਫਟ ਹੋ ਗਏ ਆ ਜੀ। ਤੇ ਉੱਥੇ ਜਾ ਕੇ ਹੁਣ ਉਹ ਜਿਨ੍ਹਾਂ ਨਾਲ ਅਫੇਅਰ ਸੀ ਉਹਨਾਂ ਨਾਲ ਰਹਿ ਰਹੇ ਆ ਜੀ। ਬ੍ਰਦਰ ਕੀ ਕੰਮ ਕਰਦਾ ਸੀ ਜਦੋਂ ਇੰਡੀਆ ਦੇ ਵਿੱਚ ਸੀਗਾ, ਤੇ ਹੁਣ ਉੱਥੇ ਕੀ ਕੰਮ ਕਰਦਾ? ਇੱਥੇ ਤਾਂ ਸਟੱਡੀ ਤੋਂ ਬਾਅਦ ਉਹਨਾਂ ਨੇ ਫੈਕਟਰੀ ਹੀ ਸਾਂਭੀ ਸੀਗੀ ਇੱਥੇ ਆਪਣਾ। ਕਿੰਨੇ ਸਾਲ ਉਮਰ ਸੀਗੀ ਉਹਨਾਂ ਦੀ? ਉਮਰ 23-24 ਸੀਗੀ ਜਦੋਂ ਇੱਥੇ ਸੀਗੇ ਮੈਰਿਜ ਦੇ ਦੌਰਾਨ। ਤੇ ਹੁਣ ਉੱਥੇ ਉਹ ਆਪਣਾ ਟਰੱਕ ਲਾਈਨ ਦਾ ਕੰਮ ਕਰ ਰਹੇ ਆ ਜੀ। ਬਹੁਤ ਹੈਵੀ ਕੰਮ ਉਹਨਾਂ ਦਾ। ਇੱਕ ਉਹਨਾਂ ਨੂੰ ਉਹਦਾ ਪਾਸਪੋਰਟ ਨਾ ਹੋਣ ਕਰਕੇ ਉਹਨਾਂ ਨੂੰ ਪੇ ਵੀ ਘੱਟ ਮਿਲਦੀ ਆ। ਉਹਨਾਂ ਤੋਂ ਟਾਈਮ ਵੀ ਓਵਰ ਲਵਾ ਰਹੇ ਆ ਤਾਂ ਵੀ ਉਹਦਾ ਬਾਹਰ ਜਾਣ ਦਾ ਸੁਪਨਾ ਹੈਗਾ ਸੀਗਾ। ਉਹਦਾ ਬਾਹਰ ਜਾਣ ਦਾ ਸੁਪਨਾ ਸੀਗਾ ਕਿ ਚਲੋ ਆਪਦੇ ਘਰ ਨੂੰ ਥੋੜ੍ਹਾ ਜਿਹਾ ਗਾਂਹ ਹੋਰ ਵਧਾ ਲਾਂਗੇ ਜੀ। ਪਰ ਜਿਹੜੇ ਸੁਪਨੇ ਸੀਗੇ ਅਸੀਂ ਵੇਖੇ ਸੀ, ਸਾਡੀ ਫੈਮਿਲੀ ਨੇ ਵੇਖੇ ਸੀ ਤੇ ਉਹਨੇ ਵੇਖੇ ਸੀ, ਉਹ ਸਾਰੇ ਉਸ ਲੜਕੀ ਨੇ ਸਾਡੇ ਚੂਰ ਕਰਤੇ। ਉਹਦੀ ਮਾਤਾ ਦਾ ਸੁਪਨਾ ਸੀ ਬਾਹਰ ਜਾਣ। ਜਿਹੜੀ ਮਾਂ ਮੇਰੀ ਦਾ ਸੁਪਨਾ ਸੀਗਾ ਉਹ ਵੀ ਇੱਥੋਂ ਚਲੀ ਗਈ, ਨਾ ਉਹਦੇ ਸੁਪਨੇ ਪੂਰੇ ਹੋਏ ਜੀ। ਫਿਰੋਜ਼ਪੁਰ ਤੋਂ ਪਰਮਜੀਤ ਪੰਮਾ, ਇੰਡੋਸ ਟੀਵੀ, ਆਸਟ੍ਰੇਲੀਆ। ਦੋਨੋਂ ਜਣੇ ਬਾਹਰ ਚਲੇ ਗਏ ਸੀਗੇ। ਇਹੀ ਕੋਈ ਉੱਥੇ ਪਹੁੰਚਣ ਦੌਰਾਨ 3-4 ਦਿਨ ਹੋਏ ਸੀਗੇ ਤੇ ਇਹਨਾਂ ਦੀ ਲੜਾਈ ਇੱਥੇ ਵੀ ਸਟਾਰਟਿੰਗ ਹੋ ਗਈ ਸੀਗੀ। ਕੁਛ ਸਟਾਰਟਿੰਗ ਤਾਂ ਇੱਥੇ ਇਹਨਾਂ ਨੇ ਕਰਤੀ ਸੀਗੀ ਲੜਾਈ ਦੀ, ਮੇਰੀ ਭਾਬੀ ਨੇ ਜੀ। ਤੇ ਜਦੋਂ ਉੱਥੇ ਚਲੇ ਗਏ ਆ ਤੀਜੇ ਦਿਨ ਬਾਅਦ ਹੀ ਉੱਥੇ ਉਹਨਾਂ ਨੂੰ ਝੂਠੇ ਕੇਸ ਪਵਾ ਕੇ ਤੇ ਉੱਥੇ ਜੇਲ੍ਹ ਕਰਵਾ ਦਿੱਤੀ ਸੀ। ਲੜਕੀ ਦੇ ਕਿਸੇ ਨਾਲ ਪਹਿਲਾਂ ਫੇਰ ਤੇ ਜਦੋਂ ਤੇ ਕੈਨੇਡਾ ਚਲੀ ਗਈ ਸੀ, ਪਹਿਲਾਂ ਵਿਆਹ ਤੋਂ ਬਾਅਦ 3-4 ਮਹੀਨੇ ਬਾਅਦ ਚਲੀ ਗਈ ਹੈ। ਤੇ ਉੱਥੇ ਕੋਈ ਜਲੰਧਰ ਲੜਕਾ ਸੀ, ਉਹਦੇ ਨਾਲ ਫੇਰ ਹੋ ਗਈ ਉਹਦੇ ਜੀ। ਤੇ ਫੋਨ ਵੀ ਇੱਥੇ ਜਦੋਂ ਆਈ ਕਰਦੀ ਰਹੀ ਹੈ, ਪਾਸੇ ਹੋ ਕੇ ਫੋਨ ਕਰਦੀ ਰਹੀ ਹੈ। ਸਾਨੂੰ ਸ਼ੱਕ ਤਾਂ ਹੋ ਗਿਆ ਸੀ, ਫੋਨ ਕਰਕੇ ਪਾਸੇ ਕਰਦੀ ਹੈ। ਆਈਲੈਟਸ ਕਰਕੇ ਪਿੰਡ ਦੇ ਭੋਲੇ ਭਾਲੇ ਲੜਕਿਆਂ ਦੇ ਨਾਲ ਵਿਆਹ ਕਰ ਵਿਦੇਸ਼ ਜਾਣ ਵਾਲੀਆਂ ਲੜਕੀਆਂ ਦੇ ਵੱਲੋਂ ਲੜਕਿਆਂ ਨਾਲ ਕੀਤੀ ਜਾ ਰਹੀ ਧੋਖਾਧੜੀ ਦੇ ਕੇਸ ਲਗਾਤਾਰ ਸਾਹਮਣੇ ਆ ਰਹੇ ਨੇ। ਤਾਜ਼ਾ ਮਾਮਲਾ ਫਿਰੋਜ਼ਪੁਰ ਤੋਂ ਹੈ। ਜ਼ਿਲ੍ਹਾ ਫਿਰੋਜ਼ਪੁਰ ਦੇ ਤਲਵੰਡੀ ਭਾਈ ਦੇ ਰਹਿਣ ਵਾਲੇ ਇੱਕ ਪਰਿਵਾਰ ਨੇ ਆਪਣੇ ਪੁੱਤਰ ਦਾ ਵਿਆਹ ਮੋਗਾ ਦੀ ਰਹਿਣ ਵਾਲੀ ਕੁੜੀ ਦੇ ਨਾਲ ਕੀਤਾ ਸੀ। ਮੁੰਡੇ ਦੇ ਪਰਿਵਾਰ ਵਾਲਿਆਂ ਨੇ ਕੁੜੀ ਨੂੰ ਵਿਦੇਸ਼ ਭੇਜਣ ਅਤੇ ਵਿਆਹ ਦਾ ਸਾਰਾ ਖਰਚਾ ਚੁੱਕਿਆ ਸੀ ਅਤੇ ਕੁੜੀ ਦੇ ਵਿਆਹ ਕਰਕੇ ਮੁੰਡੇ ਨੂੰ ਕਰੀਬ 1 ਸਾਲ ਦੇ ਬਾਅਦ ਆਪਣੇ ਨਾਲ ਕੈਨੇਡਾ ਲੈ ਗਈ। ਕੈਨੇਡਾ 'ਚ ਜਾਣ ਦੇ 4 ਦਿਨ ਬਾਅਦ ਇੱਕ ਦਿਨ ਅਜਿਹੀ ਨੌਬਤ ਆਈ ਕਿ ਕੁੜੀ ਨੇ ਦਾਜ ਮੰਗਣ ਤੇ ਮਾਰਕੁੱਟ ਕਰਨ ਦੇ ਦੋਸ਼ 'ਚ ਮੁੰਡੇ ਨੂੰ ਕੈਨੇਡਾ ਦੇ ਵਿੱਚ ਜੇਲ੍ਹ ਕਰਵਾ ਦਿੱਤੀ ਅਤੇ 9 ਦਿਨ ਜੇਲ੍ਹ 'ਚ ਰਿਹਾ। ਉਸ ਦੇ ਬਾਅਦ ਜ਼ਮਾਨਤ ਕਰਵਾਈ ਗਈ ਅਤੇ ਹੁਣ ਮੁੰਡੇ ਦਾ ਉੱਥੇ ਕੇਸ ਚੱਲ ਰਿਹਾ। ਉੱਥੇ ਹੀ ਕੁੜੀ ਨੇ ਮੁੰਡੇ ਤੋਂ ਤਲਾਕ ਵੀ ਲੈ ਲਿਆ।
ਇਸ ਮੌਕੇ ਮੁੰਡੇ ਓਂਕਾਰ ਦੇ ਪਿਤਾ ਅੰਮ੍ਰਿਤਪਾਲ ਸਿੰਘ ਨੇ ਕਿਹਾ ਕਿ ਅਸੀਂ ਕੁੜੀ ਨੂੰ ਵਿਦੇਸ਼ ਭੇਜਣ ਲਈ ਵਿਦੇਸ਼ 'ਚ ਪੜ੍ਹਾਈ ਦਾ ਸਾਰਾ ਖਰਚਾ ਅਤੇ ਵਿਆਹ ਦਾ ਸਾਰਾ ਖਰਚਾ ਕੀਤਾ ਸੀ। ਮੇਰਾ ਇੱਥੇ ਐਕਸੀਡੈਂਟ ਹੋ ਗਿਆ ਸੀ ਤੇ ਮੇਰੀ ਪਤਨੀ ਦੀ ਵੀ ਮੌਤ ਹਾਦਸੇ ਵਿੱਚ ਹੋਈ ਸੀ। ਪੈਸਾ ਵੀ ਬਹੁਤ ਲੱਗਿਆ ਸੀ, ਪਰ ਫਿਰ ਵੀ ਉਸ ਕੁੜੀ ਨੂੰ ਬਾਹਰ ਭੇਜਿਆ ਸੀ। ਕੁੜੀ ਵਿਆਹ ਕਰਕੇ ਮੁੰਡੇ ਨੂੰ ਕਰੀਬ 1 ਸਾਲ ਬਾਅਦ ਕੈਨੇਡਾ ਲੈ ਗਈ, ਪਰ ਕੁੜੀ ਦੇ ਤੇਵਰ ਬਦਲਣੇ ਸ਼ੁਰੂ ਹੋ ਗਏ ਸਨ ਕਿ ਕੈਨੇਡਾ ਜਾਣ ਦੇ 4 ਦਿਨ ਬਾਅਦ ਅਜਿਹੀ ਨੌਬਤ ਆ ਗਈ ਕਿ ਕੁੜੀ ਨੇ ਉਸਦੇ ਮੁੰਡੇ ਨੂੰ ਦਾਜ ਮੰਗਣ ਅਤੇ ਕੁੱਟਮਾਰ ਕਰਨ ਦੇ ਦੋਸ਼ 'ਚ ਕੈਨੇਡਾ ਜੇਲ੍ਹ ਕਰਵਾ ਦਿੱਤੀ। ਮੈਰਿਜ ਹੋਈ ਸੀ, ਕਿੱਥੋਂ ਦੀ ਲੜਕੀ ਹੈਗੀ ਸੀਗੀ ਤੇ ਕਿਵੇਂ ਤੁਹਾਨੂੰ ਲੱਭੀ ਸੀਗੀ? 2018 ਦੇ ਵਿੱਚ ਸ਼ਾਦੀ ਹੋਈ ਹੈ ਜੀ ਬੇਟੇ ਦੀ। ਤੋਂ ਅਸੀਂ ਅਖਬਾਰ ਤੋਂ ਜਾਣੀ ਕਿ ਦੇਖਿਆ ਸੀ, ਇਹਨਾਂ ਦੀ ਐਡ ਆਈ ਦੇਖੀ ਸੀ ਅਖਬਾਰ 'ਤੇ। ਅਖਬਾਰ ਤੋਂ ਐਡ ਦੇਖ ਕੇ ਅਸੀਂ ਇਹਨਾਂ ਨਾਲ ਗੱਲਬਾਤ ਕੀਤੀ ਤੇ ਚਲੋ ਲੜਕੀ ਪੜ੍ਹਨ ਦੇ ਵਿੱਚ ਵੀ ਪੂਰੀ ਆਪਣੀ ਇਹਦੇ ਬੈਂਡ ਨਹੀਂ ਆ ਰਹੇ ਸੀ ਪੂਰੇ, ਫਿਰ ਵੀ 5.5 ਬੈਂਡ 'ਤੇ ਅਸੀਂ ਵੀ ਹਰੀ ਨਾਲ ਗੱਲ ਕੀਤੀ। 6.5 ਬੈਂਡ ਤੋਂ 6.5 ਬੈਂਡ ਤੋਂ ਘੱਟ ਕੋਈ ਬੱਚਾ ਜਾ ਨਹੀਂ ਰਿਹਾ ਸੀ ਬਾਹਰ। ਤੋਂ ਬਿਨੇ ਹਰੀ ਨੇ ਗੱਲ ਕੀਤੀ ਵੀ 16 ਲੱਖ ਰੁਪਏ ਲੱਗੂਗਾ, ਵੀ ਮੈਂ ਭੇਜ ਦੂੰਗਾ ਜੀ। ਚਲੋ ਅਸੀਂ ਪੈਸੇ ਵੀ ਲਾਤੇ, ਭੇਜਤੀ ਬਾਹਰ ਜੀ। ਸ਼ੋਪਿੰਗ ਕੀਤੀ, ਸ਼ੋਪਿੰਗ ਕਰਾਈ। ਅਸੀਂ ਕੋਈ ਖਰਚੇ ਕਿਸੇ ਗੱਲੋਂ ਵੀ ਕੋਈ ਢਿੱਲ ਨਹੀਂ ਕੀਤੀ। ਕਿੰਨਾ ਖਰਚਾ ਤੁਸੀਂ ਕੀਤਾ ਸ਼ਾਦੀ ਤੋਂ ਪਹਿਲੇ? ਸ਼ਾਦੀ ਤੋਂ ਪਹਿਲਾਂ ਜੀ 16.5 ਲੱਖ ਤਾਂ ਬਿਨੇ ਹਰੀ ਨੂੰ 16 ਲੱਖ ਬਿਨੇ ਹਰੀ ਕੋਲ ਚਲਾ ਗਿਆ ਜੀ। ਅਤੇ ਬਾਕੀ ਸ਼ੋਪਿੰਗਾਂ ਹੋਈਆਂ ਨੇ, ਵਿਆਹ ਕੀਤਾ ਜੀ। ਵਿਆਹ 'ਤੇ ਤੁਹਾਨੂੰ ਆਪਣਾ 10 ਲੱਖ ਰੁਪਈਆ ਖਰਚਾ, 10 ਲੱਖ ਦੇ ਨੇੜੇ ਤੇ ਜਾ ਗਿਆ ਵੀ ਵਿਆਹ ਦਾ ਖਰਚਾ ਜੀ। ਅਤੇ ਬਾਕੀ ਤੁਹਾਨੂੰ ਪਤਾ ਹੀ ਹੁਣ 2-3 ਵਾਰੀ ਇਹ ਜੋ ਖਰਚਾ ਆਪ ਹੀ ਕੀਤਾ ਜੀ, ਟਿਕਟ ਦਾ ਵੀ। ਅਤੇ ਪੜ੍ਹਨ ਦੇ ਵਿੱਚ ਵੀ ਪੂਰੀ ਹੁਸ਼ਿਆਰ ਨਹੀਂ ਸੀ, ਜਿਹੜੀਆਂ ਫੀਸਾਂ ਸੀ ਵੀ ਇੱਥੋਂ ਅਸੀਂ ਭੇਜਦੇ ਰਹੇ। ਟੋਟਲ ਕਿੰਨਾ ਖਰਚਾ ਆ ਗਿਆ ਸੀਗਾ ਸਾਰਾ ਕੁਝ? ਟੋਟਲ ਹੁਣ ਸਾਰਾ ਖਰਚਾ ਇਹਨਾਂ ਦਾ ਜਦੋਂ ਬੇਟਾ ਚਲਾ ਗਿਆ, ਟਿਕਟ ਵੀ ਲਈ ਇਹਨਾਂ ਨੇ, ਠੀਕ ਹੈ ਨਾ ਜੀ। ਉਦੋਂ ਟੋਟਲ ਸਾਰਾ 46 ਲੱਖ ਤੋਂ ਉੱਪਰ ਹੀ ਖਰਚਾ ਗਿਆ, ਕਿ ਬੇਟੇ ਨੂੰ ਜਦੋਂ ਬਾਹਰ ਚਲਾ ਗਿਆ, ਬੇਟਾ 9 ਦਿਨ ਜੇਲ੍ਹ 'ਚ ਰਿਹਾ। ਉਹ ਤੋਂ ਬਾਅਦ ਵੀ 3-4 ਲੱਖ ਰੁਪਈਆ ਮੈਂ ਇੱਥੋਂ ਭੇਜਿਆ, ਕਿ ਬੇਟੇ ਨੂੰ ਕੰਮ ਨਹੀਂ ਕੋਈ ਮਿਲ ਰਿਹਾ ਸੀ, ਵਿਖਾਉਂਦਾ ਵੀ ਕਿੱਥੋਂ ਜੀ। ਤੇ ਕਿਵੇਂ ਲਗਾਏ ਤੁਸੀਂ ਪੈਸੇ ਆਪਣੇ, ਜਿਹੜੇ ਇੰਨੇ ਪੈਸੇ ਬੇਟੇ ਨੂੰ? ਚਲੋ ਕੰਮ ਤਾਂ ਸਾਡਾ ਚਲੋ ਇੱਥੇ ਵੀ ਸੀਗਾ ਵਧੀਆ, ਚਲੋ ਸਾਨੂੰ ਇੰਨਾ ਪਤਾ ਨਹੀਂ ਸੀਗਾ ਵੀ ਆਹ ਕਸੋਣਾ ਸਾਡੇ ਨਾਲ, ਆਹ ਜ਼ਿੰਦਗੀ 'ਚ ਆਪਣਾ ਵਾਪਰਨਾ ਹੀ। ਚਲੋ ਇਸ ਕੰਮ ਦੇ ਪਿੱਛੇ ਅਸੀਂ ਓਂਕਾਰ ਦਾ ਵੀ ਆਪਣੇ ਵੀਜ਼ਾ ਨਹੀਂ ਲੱਗ ਰਿਹਾ ਸੀ। ਅਸੀਂ ਵੀ ਜੀਤਪੁਰ ਗੁਰਦੁਆਰਾ ਫਿਰ ਤੋਂ ਅਸੀਂ ਉੱਥੇ ਮੱਥੇ 'ਤੇ ਜਾਂਦੇ ਰਹਿੰਦੇ ਸੀ। ਚਲੋ ਅਸੀਂ ਅਰਦਾਸ ਕੀਤੀ ਇੱਥੇ ਘਰੇ ਆਪਣੇ ਬਾਬਾ ਜੀ ਕੋਲ, ਅਤੇ ਚਲੋ ਗੁਰੂ ਗ੍ਰੰਥ ਸਾਹਿਬ ਇੱਥੇ ਗੁਰਦੁਆਰਾ ਹੈ, ਅਰਦਾਸ ਕੀਤੀ ਚਲੋ ਬੇਟਾ ਬਾਹਰ ਚਲਾ ਜਾਏ, ਚਲੋ ਉੱਥੇ ਗੁਰਦੁਆਰੇ ਜਹਾਜ਼ ਚੜ੍ਹਾ ਕੇ ਆਵਾਂਗੇ। ਤੋ ਮੱਸਿਆ ਦਿਨ ਸੀਗਾ, ਅਸੀਂ ਜੀਤਪੁਰ ਜਹਾਜ਼ ਚੜ੍ਹਾਉਣ ਗਏ, ਜੋ ਛੋਟਾ ਜਹਾਜ਼ ਹੁੰਦਾ ਖੇਡਣ ਵਾਲਾ ਬੱਚਾ ਨੇ, ਉਹ ਬੜਾ ਵਧੀਆ ਜਹਾਜ਼ ਲਿਆ ਕੇ ਖਰੀਦਿਆ। ਉਹ ਜਹਾਜ਼ ਚੜ੍ਹਾ ਕੇ ਗੁਰਦੁਆਰੇ ਵਾਪਸ ਆ ਰਹੇ ਤਾਂ ਪਿੱਛੇ ਮਾਚੇ ਪੂਰੇ एक्सीडेंट हुआ हमारा जी। तो हमारा एक्सीडेंट हो गया मेरा, तो मेरे घर वाली तो चल बसी तो मैनू पैरालाइज हो गया। डॉक्टर ने जवाब दिता तो चलो नुकसान बहुत हो गया जी। घर दी मेरी चली गई तो क्या सी की घटे जी, बच्चा पे जी बच्चा 9 जो चली गई लड़के नूं ले गई 2019 के 6वें महीने च मेरा एक्सीडेंट होया। 2019 के 6वें महीने तो बाद अपने 9वें महीने 2019 च बेटे नूं ले गई बाहर जी। पहले लड़की गई चली सी बाहर मैरिज, पहले मैरिज तो बाद 2 बारी लड़की चली गई, 2 बार आई इत्थे। अच्छा 2 बारी आई है? हाँ जी 2 बारी आई है। ਤੁਹਾਡੇ ਘਰ ਦੇ ਵਿੱਚ ਹੀ ਰਹੀ ਸੀਗੀ? घर दे विच ही रही, विआह करवा के भी 3-4 महीने थी रही है जी। तो चलो असीं ते जो मैं तो मंजे ते पिया सी, मैनूं पैरालाइज सी जी। डॉक्टर ने मैनूं भी जवाब दिता जी, चलो मालक की किरपा ने चलो बंदगी भजन बंदगी करदा सी मैं, चलो मालक ने उठाया बिस्तरे तो मंजे तो जिन्नी जो कह गया पूरा मेरे हथ पैर नहीं है जी, पूरे काम करे करिए माड़ा मोटा चलो तुरया फिरदा मैं। तो बेटा जी उधर अपने चला गया, नाल चला गई 2019 ਵਿੱਚ 8वें 9वें महीने च नाल। तो सानू खड़े पैरी छोटे बेटे की शादी करनी पई जी। ਉਹਦੀ उम्र भी घट ही सी, ਉਹਦੀ उम्र 19 साल ਦੇ ਵਿੱਚ ਉਹਦੀ शादी करनी पई जी। ਤੇ ਉੱਥੇ ਕੈਨੇਡਾ ਜਦੋਂ ਚਲੇ ਗਏ चौथे 5वें दिन बाद ही इन्होंने कुड़ी लड़की ने उत्ते केस पाते, झूठे केस पाते। चलो ब्याह के लैंदी फिर भी उधर की सरकार मानती है, पर वो झूठा केस है, उधर सरकार मनी या नहीं है, पर झूठा केस है जी। क्या कुड़ी ते कोई निशान होवे, उहदी सरकार ने क्या दिता
ਇੱਥੇ ਕੇਸ ਪਾਉਣਾ, ਕੇਸ ਪਾਤਾ। ਕੋਈ ਲੜਕੀ ਨੂੰ ਜਸਵੀਰ ਨੇ ਜਿਹੜਾ ਉਹਦੇ ਹਰਾਸਮੈਂਟ ਦਾ ਕੇਸ ਪਾਇਆ ਜਾਂ ਕੁਛ ਵੀ ਪਾਇਆ, ਜਾਂ ਲੜਕੇ ਨੇ ਕੋਈ ਕੁੱਟਮਾਰ ਨਹੀਂ ਕੀਤੀ, ਜਾਂ ਉਹ ਦੱਸ ਦੇਵੇ, ਮੈਨੂੰ ਸਬੂਤ ਦੱਸ ਦੇਵੇ, ਜਾਂ ਆਪਣੀ ਜੋ ਜੋ ਹੁੰਦੀ ਹੈ ਡਾਕਟਰੀ, ਜਾਂ ਡਾਕਟਰੀ ਕਰਵਾ ਕੇ ਸਾਨੂੰ ਦੱਸ ਦੇਵੇ। ਠੀਕ ਹੈ ਨਾ ਜੀ। ਲੜਕਾ ਉੱਥੇ ਫਿਰ ਕਿੰਨੀ ਦੇਰ ਅੰਦਰ ਰਿਹਾ ਹੈਗਾ? 9 ਦਿਨ ਅੰਦਰ ਹੈ ਜੀ। ਉਹਨੂੰ ਅਸੀਂ ਫਿਰ 9 ਦਿਨ ਬਾਅਦ ਅਸੀਂ ਇੱਥੋਂ ਬੰਦੇ ਪਾ ਕੇ ਲੜਕੀ ਨੂੰ ਬਾਹਰ ਕਢਾਇਆ ਜੀ। ਹੁਣ ਉਹ ਬਹੁਤ ਜ਼ਿਆਦਾ ਔਖਾ ਹੈ ਜੀ। ਉੱਥੇ ਟਰੱਕਾਂ ਦਾ ਕੰਮ ਕਰਦਾ ਪਿਆ ਜੀ। ਉਹਦਾ ਪਾਸਪੋਰਟ ਜ਼ਬਤ ਹੈ ਜੀ। ਅਤੇ ਅਸੀਂ ਵੀ ਇੱਥੇ ਕਸੂਰ ਦੇ ਫਸੇ ਜੀ। ਮੇਰਾ 50 ਲੱਖ ਤੋਂ ਉੱਪਰ ਲੱਗ ਗਿਆ ਜੀ। ਪਰ ਇੰਨੇ ਪੈਸੇ ਮੈਨੂੰ ਪਤਾ ਵੀ ਇੰਨੇ ਪੈਸੇ ਲੱਗਣੇ ਸੀ ਤਾਂ ਬੱਚਾ ਮੇਰਾ ਵਰਕ ਪਰਮਿਟ 'ਤੇ ਚਲਾ ਜਾਣਾ ਸੀ। ਇੰਨੇ ਪੈਸੇ ਮੇਰੇ ਫਿਰ ਵੀ ਨਹੀਂ ਲੱਗਣੇ ਸੀ। ਤੇ ਹੁਣ ਤੁਸੀਂ ਇੱਥੇ ਵੀ ਕੋਈ ਮਾਮਲਾ ਦਰਜ ਕਰਾਇਆ ਹੈਗਾ ਲੜਕੀ ਵਾਲਿਆਂ ਦੇ ਉੱਪਰ? ਲੜਕੀ ਦੇ ਉੱਪਰ ਕੇਸ ਕੀਤਾ ਜੀ, ਧੋਖਾਧੜੀ ਦਾ ਮਾਮਲਾ ਜੀ। ਤੇ ਹੁਣ ਉੱਥੇ ਲੜਕੀ ਜਿਹੜੀ ਆ ਉੱਥੇ ਹੀ ਰਹਿੰਦੀ ਹੈਗੀ ਆ? ਲੜਕੀ ਦੇ ਕਿਸੇ ਨਾਲ ਪਹਿਲਾਂ ਫੇਰ ਤੇ ਜਦੋਂ ਉੱਥੇ ਕੈਨੇਡਾ ਚਲੀ ਗਈ ਸੀ, ਪਹਿਲਾਂ ਵਿਆਹ ਤੋਂ ਬਾਅਦ 3-4 ਮਹੀਨੇ ਬਾਅਦ ਚਲੀ ਗਈ ਹੈ। ਤਾਂ ਉੱਥੇ ਕੋਈ ਜਲੰਧਰ ਲੜਕਾ ਸੀ, ਉਹਦੇ ਨਾਲ ਫੇਰ ਹੋ ਗਈ ਉਹਦੇ ਜੀ। ਤੇ ਫੋਨ ਵੀ ਇੱਥੇ ਜਦੋਂ ਆਈ ਕਰਦੀ ਰਹੀ ਹੈ, ਪਾਸੇ ਹੋ ਕੇ ਫੋਨ ਕਰਦੀ ਰਹੀ ਹੈ। ਸਾਨੂੰ ਸ਼ੱਕ ਤਾਂ ਹੋ ਗਿਆ ਸੀ, ਫੋਨ ਕਰਕੇ ਪਾਸੇ ਕਰਦੀ ਹੈ। ਕਿਉਂ ਮੈਂ ਤਾਂ ਬਰਥਡੇ 'ਤੇ ਪਿਆ ਜੀ, ਮੈਂ ਤਾਂ ਉੱਠ ਨਹੀਂ ਸਕਦਾ ਸੀ। ਮੇਰਾ ਕੋਈ ਅੰਗ ਪੈਰ ਨਹੀਂ ਹਿਲਦਾ ਪਿਆ ਸੀ। ਤਾਂ ਮੈਂ ਤਾਂ ਕਿਹੜੇ ਨੇ ਮਾਰਸ਼ਾਂ ਕੀਤੀਆਂ, ਦੋਨੋਂ ਦਵਾਈ ਦਿੱਤੀ ਲਈ ਹੈ ਜੀ। ਤੋ ਮੈਨੂੰ ਪਈ ਨੂੰ ਹਸਪਤਾਲ ਗੱਡੀ 'ਚ ਪਾ ਕੇ ਲੰਮਾ ਲੈ ਜਾਂਦੇ ਰਹੇ ਹਸਪਤਾਲ। ਚਲੋ ਮੈਂ ਇੱਥੇ ਆ ਕੇ, ਮੇਰਾ ਪਿੰਡ ਮੋਗਾ ਜ਼ਿਲ੍ਹੇ 'ਚ ਸੁਸਨ ਪਿੰਡ ਪੈਂਦਾ ਜੀ, ਡੋਗਰ ਵਾਲੇ ਫਾਟਕ ਕੋਲੇ, ਜੋ ਮੋਗੇ ਤੋਂ ਤਲਵੰਡੀ ਨੂੰ ਆ ਰਹੇ ਜੀ ਰੋਡ 'ਤੇ। ਅਤੇ ਚਲੋ ਮੈਂ ਇੱਥੇ ਆਇਆ ਜੀ। 20-22 ਸਾਲ ਮੈਂ ਦਿਨ ਭਰ ਰਾਤ ਮਿਹਨਤ ਕੀਤੀ। ਮੈਂ ਕਿਰਾਏ 'ਤੇ ਰਿਹਾ ਇੱਥੇ। ਚਲੋ ਮੈਂ ਕੀ ਦੇਖਿਆ ਜੀ ਇੱਥੇ ਆ ਕੇ? ਮੈਂ ਕੋਈ ਆਪਣੀ ਜ਼ਿੰਦਗੀ ਕੋਈ ਸੁੱਖ ਨਹੀਂ ਦੇਖਿਆ ਜੀ। ਇਹਨੇ ਸਾਨੂੰ ਉਹ ਦਿਨ ਦਿਖਾ ਦੇ ਜਿਹਨੇ ਅਸੀਂ ਨਹੀਂ ਦੇਖਣੇ ਲੜਕੀ। ਬੇਟਾ ਅਜੇ ਵੀ ਠੀਕ ਨਹੀਂ ਹੈਗਾ ਜੀ। ਬੇਟਾ ਹੁਣ ਉੱਥੇ ਇਕੱਲਾ ਰਹਿ ਰਿਹਾ ਸੀ, ਲੜਕੀ ਉੱਥੇ ਸੈਪਰੇਟ ਰਹਿੰਦੀ ਹੈਗੀ? ਲੜਕੀ ਸਾਡੇ ਹੀ, ਲੜਕੀ ਟੋਰਾਂਟੋ ਚਲੀ ਗਈ। ਲੜਕੇ ਨੇ ਰੈਡ ਹੋ ਗਏ ਉਸਨੇ। ਲੜਕੀ ਉਹਦੇ ਘਰ ਰਹਿ ਰਹੀ ਹੈ। ਲੜਕੇ ਮੇਰੇ ਨੂੰ ਉਹਨੇ ਤਲਾਕ ਦੇ ਦਿੱਤਾ ਜੀ। ਡਿਵੋਰਸ ਹੋ ਗਿਆ ਉੱਥੇ? ਡਿਵੋਰਸ ਹੋ ਗਿਆ। ਲੜਕੇ ਦੀ ਕੋਈ ਸੁਣਵਾਈ ਨਹੀਂ ਉਧਰ ਜੀ। ਇੰਡੀਆ ਦੇ ਵਿੱਚ ਕੋਈ ਸੁਣਵਾਈ ਨਹੀਂ ਕਰ ਰਿਹਾ। ਉਸੇ ਸਿਰਫ ਲੜਕੀ ਸੁਣੀ ਜਾਂਦੀ। ਤੁਹਾਡੀ ਗੱਲ ਹੁੰਦੀ ਹੈ ਬੇਟੇ ਦੇ ਨਾਲ? ਬੇਟੇ ਨਾਲ ਗੱਲਬਾਤ ਹੁੰਦੀ ਹੈ, ਪਰ ਲੜਕੀ ਨੇ ਸਾਡੇ ਫੋਨ ਬਲੌਕ 'ਚ ਪਾ ਦਿੱਤੀ। ਲੜਕੀ ਨੇ ਆਪਦਾ ਨੰਬਰ ਵੀ ਚੇਂਜ ਕਰ ਲਿਆ। ਹੁਣ ਤੁਸੀਂ ਇੱਥੇ ਕੀ ਕਾਰਵਾਈ ਕਰਵਾ ਰਹੇ ਹੈਗੇ ਹੋ ਪੁਲਿਸ ਤੋਂ? ਅਸੀਂ ਕਾਰਵਾਈ ਕਰਵਾ ਰਹੇ ਹਾਂ ਵੀ ਇਹਨਾਂ ਨੇ ਸਾਡੇ ਨਾਲ 400 ਵੀ ਕੀਤੀ। ਅਸੀਂ ਇਹ ਕੇਸ ਪਾਏ ਉਹਨਾਂ ਦੇ, ਲੜਕੀ ਵਾਲਿਆਂ ਦੀ। ਸਾਰੀ ਪੜ੍ਹਾਈ ਦਾ ਖਰਚਾ ਵੀ ਜਿਹੜਾ ਤੁਸੀਂ ਸਭ ਕੁਝ, ਲੜਕੀ ਦਾ ਪੜ੍ਹਾਈ ਦਾ ਆਈਲੈਟਸ ਦਾ ਖਰਚਾ ਚਲੋ ਉਹਨਾਂ ਨੇ ਕੀਤਾ ਸੀ, ਮੋਗੇ ਵਾਲੇ ਨੇ। ਤੇ ਜਿਹੜਾ ਆਪਣਾ ਪੜ੍ਹਾਈ ਇੱਥੇ ਕੈਨੇਡਾ 'ਚ ਕੀਤੀ, ਉਹ ਸਾਰਾ ਖਰਚਾ ਅਸੀਂ ਕੀਤਾ ਜੀ। ਅੱਛਾ, ਉਹ ਸਾਰਾ ਵਿਆਹ ਦਾ ਖਰਚਾ ਅਸੀਂ ਕੀਤਾ ਹੈ। ਅਸੀਂ ਕੋਈ ਇੱਕ ਚਮਚ ਨਹੀਂ ਉਹਨਾਂ ਤੋਂ। ਉੱਥੇ ਹੀ ਵਿਦੇਸ਼ 'ਚ ਰਹਿ ਰਹੇ ਓਂਕਾਰ ਦੇ ਭਰਾ ਹਰਪ੍ਰੀਤ ਸਿੰਘ ਨੇ ਕਿਹਾ ਕਿ ਸਾਡਾ ਸਭ ਕੁਝ ਖਤਮ ਹੋ ਗਿਆ। ਭਰਾ ਦਾ ਬਾਹਰ ਜਾਣ ਦਾ ਸੁਪਨਾ ਸੀ, ਮੇਰੀ ਮਾਂ ਦਾ ਸੁਪਨਾ ਸੀ, ਪਰ ਨਾ ਮੇਰੀ ਮਾਂ ਰਹੀ ਅਤੇ ਭਰਾ ਵੀ ਪਰੇਸ਼ਾਨ ਹੈ। ਉਸ ਦਾ ਪਾਸਪੋਰਟ ਵੀ ਜ਼ਬਤ ਹੈ। ਇਹਨਾਂ ਦੀ ਮੈਰਿਜ 2018 ਦੇ ਵਿੱਚ ਹੋਈ ਸੀਗੀ। ਤੇ ਪਹਿਲਾਂ ਫਾਈਲ ਲਗਵਾਈ ਸੀਗੀ ਉੱਧਰੋਂ ਮੇਰੀ ਭਾਬੀ ਨੇ ਜੀ। ਤੇ ਉਹਦੇ ਵਿੱਚ ਰਿਫਿਊਜ਼ਲ ਆ ਗਈ ਸੀਗੀ। ਤੇ ਉਸ ਤੋਂ ਬਾਅਦ ਚੋਂ ਅਸੀਂ ਥੋੜ੍ਹਾ ਜਿਹਾ ਵਿੱਚ ਗੈਪ ਪਾਉਣ ਦੀ ਸੋਚਿਆ ਸੀਗਾ ਜੀ। ਤੇ 19 ਦੇ ਵਿੱਚ ਜਦੋਂ ਉੱਧਰ ਸਟੱਡੀ ਕੰਟੀਨਿਊ ਕਰ ਲਈ ਸੀ ਮੇਰੀ ਭਾਬੀ ਨੇ ਜੀ। ਫਿਰ ਫਾਦਰ ਅਤੇ ਮਦਰ ਦੋਨੋਂ ਗੁਰਦੁਆਰੇ ਗਏ ਸੀਗੇ ਜਹਾਜ਼ ਚੜ੍ਹਾਉਣ ਜੀ। ਉੱਧਰੋਂ ਵਾਪਸੀ 'ਤੇ ਇਹਨਾਂ ਦਾ ਐਕਸੀਡੈਂਟ ਹੋ ਗਿਆ ਸੀਗਾ ਜੀ। ਅਤੇ ਐਕਸੀਡੈਂਟ ਦੇ ਵਿੱਚ ਫਾਦਰ ਸਾਹਿਬ ਨੂੰ ਤਾਂ ਆਪਣਾ ਪੈਰਾਲਾਈਜ਼ ਹੋ ਗਿਆ ਸੀ, ਮਦਰ ਐਕਸਪਾਇਰ ਹੋ ਗਏ ਸੀਗੇ ਜੀ। ਉਸ ਤੋਂ 1 ਮੰਥ ਬਾਅਦ ਅਸੀਂ ਫਿਰ ਉੱਧਰੋਂ ਬੁਲਾਇਆ ਸੀਗਾ ਜੀ ਭਾਬੀ ਨੂੰ ਬਾਹਰੋਂ। ਅਤੇ ਉੱਧਰੋਂ ਇਸ ਦੇ ਦੌਰਾਨ ਹੀ ਉੱਧਰੋਂ ਇੱਕ ਵਾਰੀ ਫਾਈਲ ਉਹਨਾਂ ਨੇ ਦੁਬਾਰਾ ਲਗਵਾਤੀ ਸੀਗੀ ਜੀ। ਅਤੇ ਜਦੋਂ ਇੱਥੇ ਆਏ ਸੀਗੇ ਅਤੇ 1 ਮੰਥ ਦੇ ਵਿੱਚ ਹੀ ਉਹਨਾਂ ਦਾ ਉੱਧਰੋਂ ਵੀਜ਼ਾ ਆ ਗਿਆ ਸੀਗਾ ਜੀ ਮੇਰੇ ਬ੍ਰਦਰ ਦਾ। ਫਿਰ ਅਸੀਂ ਇਹ ਸੋਚਿਆ ਸੀਗਾ ਦੋਨਾਂ ਨੂੰ ਉੱਥੇ ਬਾਹਰ ਭੇਜਣ ਦਾ ਜੀ। ਦੋਨੋਂ ਜਣੇ ਬਾਹਰ ਚਲੇ ਗਏ ਸੀਗੇ। ਇਹੀ ਕੋਈ ਉੱਥੇ ਪਹੁੰਚਣ ਦੌਰਾਨ 3-4 ਦਿਨ ਹੋਏ ਸੀਗੇ। ਅਤੇ ਇਹਨਾਂ ਦੀ ਲੜਾਈ ਇੱਥੇ ਵੀ ਸਟਾਰਟਿੰਗ ਹੋ ਗਈ ਸੀਗੀ। ਕੁਛ ਸਟਾਰਟਿੰਗ ਤਾਂ ਇੱਥੇ ਇਹਨਾਂ ਨੇ ਕਰਤੀ ਸੀਗੀ ਲੜਾਈ ਦੀ, ਮੇਰੀ ਭਾਬੀ ਨੇ ਜੀ। ਅਤੇ ਬ੍ਰਦਰ ਮੇਰਾ ਕੁਛ ਕਹਿੰਦਾ ਨਹੀਂ ਸੀਗਾ ਕਿ ਚਲੋ ਇੰਨਾ ਕੁਛ ਕੀਤਾ ਕਰਾਇਆ, ਘਰ ਦੇ ਵਿੱਚ ਇੰਨਾ ਕੁਛ ਹੋ ਗਿਆ। ਉਹਦੇ ਵਿੱਚ ਸ਼ਾਰਟ ਟੈਂਪਰਡ ਕਾਫੀ ਵਗੈਰਾ ਕਰਦੀ ਰਹੀ ਸੀ ਭਾਬੀ ਮੇਰੀ। ਅਤੇ ਜਦੋਂ ਉੱਥੇ ਚਲੇ ਗਏ ਆ, ਤੀਜੇ ਦਿਨ ਬਾਅਦ ਹੀ ਉੱਥੇ ਉਹਨਾਂ ਨੂੰ ਝੂਠੇ ਕੇਸ ਪਵਾ ਕੇ ਅਤੇ ਉੱਥੇ ਜੇਲ੍ਹ ਕਰਵਾ ਦਿੱਤੀ ਸੀਗੀ। ਅਸੀਂ ਵੀ ਕਾਫੀ ਉਹਨਾਂ ਦੀ ਰਿਕੁਐਸਟ ਵਗੈਰਾ ਕੀਤੀ ਕਿ ਇੱਦਾਂ ਤੁਸੀਂ ਨਾ ਕਰੋ। ਪਹਿਲਾਂ ਹੀ ਫੈਮਿਲੀ ਦੇ ਵਿੱਚ ਕਾਫੀ ਕੁਛ ਹੋਇਆ ਵਾ, ਅਤੇ ਉਹਨਾਂ ਨੇ ਸਾਡੀ ਇੱਕ ਨਹੀਂ ਸੁਣੀ। ਉਸ ਤੋਂ ਬਾਅਦ 'ਚ ਸਾਨੂੰ ਇੰਨੀ ਗੱਲ ਕਹਿ ਕੇ ਅਤੇ ਸਾਨੂੰ ਆਪਣਾ ਬਲੌਕ ਵਗੈਰਾ ਕਰਤਾ ਸੀਗਾ ਜੀ। ਨੰਬਰ ਵਗੈਰਾ ਵੀ ਉਹਨਾਂ ਨੇ ਚੇਂਜ ਕਰ ਲਿਆ ਸੀ ਆਪਣਾ। ਅਤੇ ਬ੍ਰਦਰ ਨੂੰ ਫਿਰ ਅਸੀਂ ਇੱਥੋਂ ਗਾਂਹ
ਰਿਸ਼ਤੇਦਾਰੀ ਦੇ ਵਿੱਚ ਕਹਿ ਕੇ ਉੱਧਰੋਂ ਮੁੰਡਿਆਂ ਤੋਂ ਉੱਧਰ ਬੇਲ ਕਰਵਾਤੀ ਸੀਗੀ। ਕਾਫੀ ਮੁਸ਼ਕਲ ਹੋਈ ਹੋਣੀ। ਬਹੁਤ ਜ਼ਿਆਦਾ ਜੀ। ਅਸੀਂ ਵੀ ਕਾਫੀ ਇੱਥੇ ਮੁਸ਼ਕਲਾਂ ਅਸੀਂ ਵੀ ਬਥੇਰੀਆਂ ਦੇਖੀਆਂ ਜੀ, ਹੁਣ ਵੀ ਦੇਖ ਰਹੇ ਹਾਂ। ਅਤੇ ਬ੍ਰਦਰ ਤਾਂ ਮਸਾਂ ਹੀ ਕਹਿ ਦਈਏ ਕਿ ਮਸਾਂ ਇੱਕ ਹਿਸਾਬ ਦਾ ਅਸੀਂ ਉਹਨੂੰ ਬਚਾਇਆ ਜੀ। ਉਹਨੇ 2-3 ਵਾਰੀ ਤਾਂ ਉਹਨੇ ਕੋਸ਼ਿਸ਼ ਵੀ ਕੀਤੀ ਸੀਗੀ ਕਿ ਆਪਣਾ ਆਪਦੇ ਆਪ ਨੂੰ ਨੁਕਸਾਨ ਪਹੁੰਚਾਉਣ ਦੀ ਜੀ, ਅਤੇ ਫਿਰ ਵੀ ਅਸੀਂ ਉੱਧਰ ਰਿਸ਼ਤੇਦਾਰਾਂ ਨੂੰ ਕਹਿ ਕਵਾ ਕੇ ਅਸੀਂ ਬਹੁਤ ਉਹਨੂੰ ਮਿੰਨਤਾਂ ਕੱਢੀਆਂ ਉਹਦੀਆਂ। ਅਤੇ ਉਹਦਾ ਕੰਮ ਵੀ ਇੱਕ ਉਹ ਬਹੁਤ ਜ਼ਿਆਦਾ ਹੈਵੀ ਹੈ, ਟਰੱਕ ਲਾਈਨ ਦਾ ਕੰਮ ਕਰਦਾ ਜੀ। ਉਹ ਟੋਟਲੀ ਦੁਖੀ ਹੈ ਜੀ ਆਪਦੀ ਜ਼ਿੰਦਗੀ ਤੋਂ। ਹੁਣ ਵੀ ਕੇਸ ਚੱਲ ਰਿਹਾ ਉੱਧਰ? ਹਾਂਜੀ, ਹੁਣ ਵੀ ਕੇਸ ਚੱਲ ਰਿਹਾ ਜੀ ਉਹਦੇ 'ਤੇ। ਪਰ ਤਲਾਕ ਹੋ ਚੁੱਕਾ ਉਹਨਾਂ ਦਾ? ਹਾਂਜੀ, ਉਹਦਾ ਐਕਚੁਅਲੀ ਲੜਕੀ ਦਾ ਉੱਧਰ ਅਫੇਅਰ ਸੀਗਾ ਕਿਸੇ ਨਾਲ ਪਹਿਲਾਂ ਜੀ। ਉਹਦੇ ਨਾਲ ਰਲ ਕੇ ਉਹਨੇ ਸਾਰੀ ਕਹਾਣੀ ਉਹਨੇ ਪਹਿਲਾਂ ਕ੍ਰੀਏਟ ਕੀਤੀ। ਫਿਰ ਜਿਵੇਂ ਜਿਵੇਂ ਹੁੰਦਾ ਗਿਆ ਉਹਨਾਂ ਨੇ ਕੇਸ ਵੀ ਕਰਵਾਤਾ। ਉਸ ਤੋਂ ਬਾਅਦ 'ਚੋਂ ਉਹਨਾਂ ਨੇ ਤਲਾਕ ਵੀ ਲੈ ਲਿਆ, ਅਤੇ ਉਹ ਉੱਥੋਂ ਸਿਟੀ ਤੋਂ ਵੀ ਉਹ ਆਪਣਾ ਚਲੇ ਗਏ, ਟੋਰਾਂਟੋ ਵਿੱਚ ਉਹ ਸ਼ਿਫਟ ਹੋ ਗਏ ਆ ਜੀ। ਅਤੇ ਉੱਥੇ ਜਾ ਕੇ ਹੁਣ ਉਹ ਜਿਨ੍ਹਾਂ ਨਾਲ ਅਫੇਅਰ ਸੀ ਉਹਨਾਂ ਨਾਲ ਰਹਿ ਰਹੇ ਆ ਜੀ। ਬ੍ਰਦਰ ਕੀ ਕੰਮ ਕਰਦਾ ਸੀ ਜਦੋਂ ਇੰਡੀਆ ਦੇ ਵਿੱਚ ਸੀਗਾ, ਅਤੇ ਹੁਣ ਉੱਥੇ ਕੀ ਕੰਮ ਕਰਦਾ? ਇੱਥੇ ਤਾਂ ਸਟੱਡੀ ਤੋਂ ਬਾਅਦ ਉਹਨਾਂ ਨੇ ਫੈਕਟਰੀ ਹੀ ਸਾਂਭੀ ਸੀਗੀ ਇੱਥੇ ਆਪਣਾ। ਕਿੰਨੇ ਸਾਲ ਉਮਰ ਸੀਗੀ ਉਹਨਾਂ ਦੀ? ਉਮਰ 23-24 ਸੀਗੀ ਜਦੋਂ ਇੱਥੇ ਸੀਗੇ ਮੈਰਿਜ ਦੇ ਦੌਰਾਨ। ਅਤੇ ਹੁਣ ਉੱਥੇ ਉਹ ਆਪਣਾ ਟਰੱਕ ਲਾਈਨ ਦਾ ਕੰਮ ਕਰ ਰਹੇ ਆ ਜੀ। ਬਹੁਤ ਹੈਵੀ ਕੰਮ ਉਹਨਾਂ ਦਾ। ਇੱਕ ਉਹਨਾਂ ਨੂੰ ਉਹਦਾ ਪਾਸਪੋਰਟ ਨਾ ਹੋਣ ਕਰਕੇ ਉਹਨਾਂ ਨੂੰ ਪੇ ਵੀ ਘੱਟ ਮਿਲਦੀ ਆ, ਉਹਨਾਂ ਤੋਂ ਟਾਈਮ ਵੀ ਓਵਰ ਲਵਾ ਰਹੇ ਆ। ਤਾਂ ਵੀ ਉਹਦਾ ਬਾਹਰ ਜਾਣ ਦਾ ਸੁਪਨਾ ਹੈਗਾ ਸੀਗਾ? ਉਹਦਾ ਬਾਹਰ ਜਾਣ ਦਾ ਸੁਪਨਾ ਸੀਗਾ ਕਿ ਚਲੋ ਆਪਦੇ ਘਰ ਨੂੰ ਥੋੜ੍ਹਾ ਜਿਹਾ ਗਾਂਹ ਹੋਰ ਵਧਾ ਲਾਂਗੇ ਜੀ। ਪਰ ਜਿਹੜੇ ਸੁਪਨੇ ਸੀਗੇ ਅਸੀਂ ਵੇਖੇ ਸੀ, ਸਾਡੀ ਫੈਮਿਲੀ ਨੇ ਵੇਖੇ ਸੀ ਅਤੇ ਉਹਨੇ ਵੇਖੇ ਸੀ, ਉਹ ਸਾਰੇ ਉਸ ਲੜਕੀ ਨੇ ਸਾਡੇ ਚੂਰ ਕਰਤੇ। ਉਹਦੀ ਮਾਤਾ ਦਾ ਸੁਪਨਾ ਸੀ ਬਾਹਰ ਜਾਣ ਦਾ। ਜਿਹੜੀ ਮਾਂ ਮੇਰੀ ਦਾ ਸੁਪਨਾ ਸੀਗਾ ਉਹ ਵੀ ਇੱਥੋਂ ਚਲੀ ਗਈ, ਨਾ ਉਹਦੇ ਸੁਪਨੇ ਪੂਰੇ ਹੋਏ ਜੀ। ਫਿਰੋਜ਼ਪੁਰ ਤੋਂ ਪਰਮਜੀਤ ਪੰਮਾ, ਇੰਡੋਸ ਟੀਵੀ, ਆਸਟ੍ਰੇਲੀਆ। ਦੋਨੋਂ ਜਣੇ ਬਾਹਰ ਚਲੇ ਗਏ ਸੀਗੇ। ਇਹੀ ਕੋਈ ਉੱਥੇ ਪਹੁੰਚਣ ਦੌਰਾਨ 3-4 ਦਿਨ ਹੋਏ ਸੀਗੇ, ਅਤੇ ਇਹਨਾਂ ਦੀ ਲੜਾਈ ਇੱਥੇ ਵੀ ਸਟਾਰਟਿੰਗ ਹੋ ਗਈ ਸੀਗੀ। ਕੁਛ ਸਟਾਰਟਿੰਗ ਤਾਂ ਇੱਥੇ ਇਹਨਾਂ ਨੇ ਕਰਤੀ ਸੀਗੀ ਲੜਾਈ ਦੀ, ਮੇਰੀ ਭਾਬੀ ਨੇ। ਅਤੇ ਜਦੋਂ ਉੱਥੇ ਚਲੇ ਗਏ ਆ, ਤੀਜੇ ਦਿਨ ਬਾਅਦ ਹੀ ਉੱਥੇ ਉਹਨਾਂ ਨੂੰ ਝੂਠੇ ਕੇਸ ਪਵਾ ਕੇ ਅਤੇ ਉੱਥੇ ਜੇਲ੍ਹ ਕਰਵਾ ਦਿੱਤੀ ਸੀ। ਲੜਕੀ ਦੇ ਕਿਸੇ ਨਾਲ ਪਹਿਲਾਂ ਫੇਰ ਦੇ ਜਦੋਂ ਤੇ ਕੈਨੇਡਾ ਚਲੀ ਗਈ ਸੀ, ਪਹਿਲਾਂ ਵਿਆਹ ਤੋਂ ਬਾਅਦ 3-4 ਮਹੀਨੇ ਬਾਅਦ ਚਲੀ ਗਈ ਹੈ। ਤਾਂ ਉੱਥੇ ਕੋਈ ਜਲੰਧਰ ਲੜਕਾ ਸੀ, ਉਹਦੇ ਨਾਲ ਫੇਰ ਹੋ ਗਈ ਉਹਦੇ ਜੀ। ਤੇ ਫੋਨ ਵੀ ਇੱਥੇ ਜਦੋਂ ਆਈ ਕਰਦੀ ਰਹੀ ਹੈ, ਪਾਸੇ ਹੋ ਕੇ ਫੋਨ ਕਰਦੀ ਰਹੀ ਹੈ। ਸਾਨੂੰ ਸ਼ੱਕ ਤਾਂ ਹੋ ਗਿਆ ਸੀ, ਫੋਨ ਕਰਕੇ ਪਾਸੇ ਕਰਦੀ ਹੈ। ਆਈਲੈਟਸ ਕਰਕੇ ਪਿੰਡ ਦੇ ਭੋਲੇ ਭਾਲੇ ਲੜਕਿਆਂ ਦੇ ਨਾਲ ਵਿਆਹ ਕਰ ਵਿਦੇਸ਼ ਜਾਣ ਵਾਲੀਆਂ ਲੜਕੀਆਂ ਦੇ ਵੱਲੋਂ ਲੜਕਿਆਂ ਨਾਲ ਕੀਤੀ ਜਾ ਰਹੀ ਧੋਖਾਧੜੀ ਦੇ ਕੇਸ ਲਗਾਤਾਰ ਸਾਹਮਣੇ ਆ ਰਹੇ ਨੇ। ਤਾਜ਼ਾ ਮਾਮਲਾ ਫਿਰੋਜ਼ਪੁਰ ਤੋਂ ਹੈ। ਜ਼ਿਲ੍ਹਾ ਫਿਰੋਜ਼ਪੁਰ ਦੇ ਤਲਵੰਡੀ ਭਾਈ ਦੇ ਰਹਿਣ ਵਾਲੇ ਇੱਕ ਪਰਿਵਾਰ ਨੇ ਆਪਣੇ ਪੁੱਤਰ ਦਾ ਵਿਆਹ ਮੋਗਾ ਦੀ ਰਹਿਣ ਵਾਲੀ ਕੁੜੀ ਦੇ ਨਾਲ ਕੀਤਾ ਸੀ। ਮੁੰਡੇ ਦੇ ਪਰਿਵਾਰ ਵਾਲਿਆਂ ਨੇ ਕੁੜੀ ਨੂੰ ਵਿਦੇਸ਼ ਭੇਜਣ ਅਤੇ ਵਿਆਹ ਦਾ ਸਾਰਾ ਖਰਚਾ ਚੁੱਕਿਆ ਸੀ ਅਤੇ ਕੁੜੀ ਦੇ ਵਿਆਹ ਕਰਕੇ ਮੁੰਡੇ ਨੂੰ ਕਰੀਬ 1 ਸਾਲ ਦੇ ਬਾਅਦ ਆਪਣੇ ਨਾਲ ਕੈਨੇਡਾ ਲੈ ਗਈ। ਕੈਨੇਡਾ 'ਚ ਜਾਣ ਦੇ 4 ਦਿਨ ਬਾਅਦ ਇੱਕ ਦਿਨ ਅਜਿਹੀ ਨੌਬਤ ਆਈ ਕਿ ਕੁੜੀ ਨੇ ਦਾਜ ਮੰਗਣ ਤੇ ਮਾਰਕੁੱਟ ਕਰਨ ਦੇ ਦੋਸ਼ 'ਚ ਮੁੰਡੇ ਨੂੰ ਕੈਨੇਡਾ ਦੇ ਵਿੱਚ ਜੇਲ੍ਹ ਕਰਵਾ ਦਿੱਤੀ ਅਤੇ 9 ਦਿਨ ਜੇਲ੍ਹ 'ਚ ਰਿਹਾ। ਉਸ ਦੇ ਬਾਅਦ ਜ਼ਮਾਨਤ ਕਰਵਾਈ ਗਈ ਅਤੇ ਹੁਣ ਮੁੰਡੇ ਦਾ ਉੱਥੇ ਕੇਸ ਚੱਲ ਰਿਹਾ। ਉੱਥੇ ਹੀ ਕੁੜੀ ਨੇ ਮੁੰਡੇ ਤੋਂ ਤਲਾਕ ਵੀ ਲੈ ਲਿਆ। ਇਸ ਮੌਕੇ ਮੁੰਡੇ ਓਂਕਾਰ ਦੇ ਪਿਤਾ ਅੰਮ੍ਰਿਤਪਾਲ ਸਿੰਘ ਨੇ ਕਿਹਾ ਕਿ ਅਸੀਂ ਕੁੜੀ ਨੂੰ ਵਿਦੇਸ਼ ਭੇਜਣ ਲਈ ਵਿਦੇਸ਼ 'ਚ ਪੜ੍ਹਾਈ ਦਾ ਸਾਰਾ ਖਰਚਾ ਅਤੇ ਵਿਆਹ ਦਾ ਸਾਰਾ ਖਰਚਾ ਕੀਤਾ ਸੀ। ਮੇਰਾ ਇੱਥੇ ਐਕਸੀਡੈਂਟ ਹੋ ਗਿਆ ਸੀ ਤੇ ਮੇਰੀ ਪਤਨੀ ਦੀ ਵੀ ਮੌਤ ਹਾਦਸੇ ਵਿੱਚ ਹੋਈ ਸੀ। ਪੈਸਾ ਵੀ ਬਹੁਤ ਲੱਗਿਆ ਸੀ, ਪਰ ਫਿਰ ਵੀ ਉਸ ਕੁੜੀ ਨੂੰ ਬਾਹਰ ਭੇਜਿਆ ਸੀ। ਕੁੜੀ ਵਿਆਹ ਕਰਕੇ ਮੁੰਡੇ ਨੂੰ ਕਰੀਬ 1 ਸਾਲ ਬਾਅਦ ਕੈਨੇਡਾ ਲੈ ਗਈ, ਪਰ ਕੁੜੀ ਦੇ ਤੇਵਰ ਬਦਲਣੇ ਸ਼ੁਰੂ ਹੋ ਗਏ ਸਨ ਕਿ ਕੈਨੇਡਾ ਜਾਣ ਦੇ 4 ਦਿਨ ਬਾਅਦ ਅਜਿਹੀ ਨੌਬਤ ਆ ਗਈ ਕਿ ਕੁੜੀ ਨੇ ਉਸਦੇ ਮੁੰਡੇ ਨੂੰ ਦਾਜ ਮੰਗਣ ਅਤੇ ਕੁੱਟਮਾਰ ਕਰਨ ਦੇ ਦੋਸ਼ 'ਚ ਕੈਨੇਡਾ ਜੇਲ੍ਹ ਕਰਵਾ ਦਿੱਤੀ। ਮੈਰਿਜ ਹੋਈ ਸੀ, ਕਿੱਥੋਂ ਦੀ ਲੜਕੀ ਹੈਗੀ ਸੀਗੀ ਤੇ ਕਿਵੇਂ ਤੁਹਾਨੂੰ ਲੱਭੀ ਸੀਗੀ? 2018 ਦੇ ਵਿੱਚ ਸ਼ਾਦੀ ਹੋਈ ਹੈ ਜੀ ਬੇਟੇ ਦੀ। ਤਾਂ ਅਸੀਂ ਅਖਬਾਰ ਤੋਂ ਜਾਣੀ ਕਿ ਦੇਖਿਆ ਸੀ, ਇਹਨਾਂ ਦੀ ਐਡ ਆਈ ਦੇਖੀ ਸੀ ਅਖਬਾਰ 'ਤੇ। ਅਖਬਾਰ ਤੋਂ ਐਡ ਦੇਖ ਕੇ ਅਸੀਂ ਇਹਨਾਂ ਨਾਲ ਗੱਲਬਾਤ ਕੀਤੀ ਅਤੇ ਚਲੋ ਲੜਕੀ ਪੜ੍ਹਨ ਦੇ ਵਿੱਚ ਵੀ
ਪੂਰੀ ਆਪਣੀ ਇਹਦੇ ਬੈਂਡ ਨਹੀਂ ਆ ਰਹੀ ਸੀ ਪੂਰੇ। ਫਿਰ ਵੀ 5.5 ਮਿੰਟ 'ਤੇ ਅਸੀਂ ਵਿਨੇ ਹਰੀ ਨਾਲ ਗੱਲ ਕੀਤੀ। 6.5 ਮਿੰਟ ਤੋਂ 6.5 ਮਿੰਟ ਤੋਂ ਘੱਟ ਕੋਈ ਬੱਚਾ ਜਾ ਨਹੀਂ ਰਿਹਾ ਸੀ ਬਾਹਰ। ਤੋਂ ਵਿਨੇ ਹਰੀ ਨੇ ਗੱਲ ਕੀਤੀ ਵੀ 16 ਲੱਖ ਰੁਪਏ ਲੱਗੂਗਾ, ਵੀ ਮੈਂ ਭੇਜ ਦੂੰਗਾ ਜੀ। ਚਲੋ ਅਸੀਂ ਪੈਸੇ ਵੀ ਲਾਤੇ, ਭੇਜਤੀ ਬਾਹਰ ਜੀ। ਸ਼ੋਪਿੰਗ ਕੀਤੀ, ਸ਼ੋਪਿੰਗ ਕਰਾਈ। ਅਸੀਂ ਕੋਈ ਖਰਚੇ ਕਿਸੇ ਗੱਲੋਂ ਵੀ ਕੋਈ ਢਿੱਲ ਨਹੀਂ ਕੀਤੀ। ਕਿੰਨਾ ਖਰਚਾ ਤੁਸੀਂ ਕੀਤਾ ਸ਼ਾਦੀ ਤੋਂ ਪਹਿਲੇ? ਸ਼ਾਦੀ ਤੋਂ ਪਹਿਲਾਂ ਜੀ 16.5 ਲੱਖ ਤਾਂ ਵਿਨੇ ਹਰੀ ਨੂੰ 16 ਲੱਖ ਵਿਨੇ ਹਰੀ ਕੋਲ ਚਲਾ ਗਿਆ ਜੀ। ਅਤੇ ਬਾਕੀ ਸ਼ੋਪਿੰਗਾਂ ਹੋਈਆਂ, ਇਹਦੇ ਵਿਆਹ ਕੀਤਾ ਜੀ। ਵਿਆਹ 'ਤੇ ਤੁਹਾਨੂੰ ਆਪਣਾ 10 ਲੱਖ ਰੁਪਈਆ ਖਰਚਾ, 10 ਲੱਖ ਦੇ ਨੇੜੇ ਤੇੜੇ ਆ ਗਿਆ ਵੀ ਵਿਆਹ 'ਤੇ ਖਰਚਾ ਜੀ। ਅਤੇ ਬਾਕੀ ਵੀ ਤੁਹਾਨੂੰ ਪਤਾ ਹੀ ਹੁਣ 2-3 ਵਾਰੀ ਇਹ ਜੋ ਖਰਚਾ ਆਪ ਹੀ ਕੀਤਾ ਜੀ, ਟਿਕਟ ਦਾ ਵੀ। ਅਤੇ ਪੜ੍ਹਨ ਦੇ ਵਿੱਚ ਵੀ ਪੂਰੀ ਹੁਸ਼ਿਆਰ ਨਹੀਂ ਸੀ। ਜਿਹੜੀਆਂ ਫੀਸਾਂ ਸੀ ਵੀ ਇੱਥੋਂ ਅਸੀਂ ਭੇਜਦੇ ਰਹੇ। ਟੋਟਲ ਕਿੰਨਾ ਖਰਚਾ ਆ ਗਿਆ ਸੀਗਾ ਸਾਰਾ ਕੁਝ? ਟੋਟਲ ਹੁਣ ਸਾਰਾ ਖਰਚਾ ਇਹਨਾਂ ਦਾ ਜਦੋਂ ਬੇਟਾ ਚਲਾ ਗਿਆ, ਉਹ ਟਿਕਟ ਵੀ ਲਈ ਇਹਨਾਂ ਨੇ, ਠੀਕ ਹੈ ਨਾ ਜੀ। ਉਦੋਂ ਟੋਟਲ ਸਾਰਾ 46 ਲੱਖ ਤੋਂ ਉੱਪਰ ਹੀ ਖਰਚਾ ਗਿਆ। ਕਿਉਂ ਬੇਟੇ ਨੂੰ ਜਦੋਂ ਬਾਹਰ ਚਲਾ ਗਿਆ, ਬੇਟਾ 9 ਦਿਨ ਜੇਲ੍ਹ 'ਚ ਰਿਹਾ। ਉਹ ਤੋਂ ਬਾਅਦ ਵੀ 3-4 ਲੱਖ ਰੁਪਈਆ ਮੈਂ ਇੱਥੋਂ ਭੇਜਿਆ। ਕਿਉਂ ਬੇਟੇ ਨੂੰ ਕੰਮ ਨਹੀਂ ਕੋਈ ਮਿਲ ਰਿਹਾ ਸੀ, ਵਿਖਾਉਂਦਾ ਵੀ ਕਿੱਥੋਂ ਜੀ। ਤੇ ਕਿਵੇਂ ਲਗਾਏ ਤੁਸੀਂ ਪੈਸੇ ਆਪਣੇ, ਜਿਹੜੇ ਇੰਨੇ ਪੈਸੇ ਬੇਟੇ ਨੂੰ ਚਲੋ ਕੰਮ ਤਾਂ ਸਾਡਾ ਚਲੋ ਇੱਥੇ ਵੀ ਸੀਗਾ ਵਧੀਆ। ਚਲੋ ਸਾਨੂੰ ਇੰਨਾ ਪਤਾ ਨਹੀਂ ਸੀਗਾ ਵੀ ਆਹ ਕਸੋਣਾ ਸਾਡੇ ਨਾਲ, ਜਾਂ ਜ਼ਿੰਦਗੀ 'ਚ ਆਪਣਾ ਵਾਪਰਨਾ ਹੀ। ਚਲੋ ਇਸ ਕੰਮ ਦੇ ਪਿੱਛੇ ਅਸੀਂ ਓਂਕਾਰ ਦਾ ਵੀ ਆਪਣੇ ਵੀਜ਼ਾ ਨਹੀਂ ਲੱਗ ਰਿਹਾ ਸੀ। ਅਸੀਂ ਵੀ ਜੀਤਪੁਰ ਗੁਰਦੁਆਰਾ ਫਿਰ ਤੋਂ ਨਾ ਅਸੀਂ ਉੱਥੇ ਮੱਥੇ 'ਤੇ ਜਾਂਦੇ ਰਹਿੰਦੇ ਸੀ। ਚਲੋ ਅਸੀਂ ਅਰਦਾਸ ਕੀਤੀ ਇੱਥੇ ਘਰੇ ਆਪਣੇ ਬਾਬਾ ਜੀ ਕੋਲ। ਅਤੇ ਚਲੋ ਗੁਰੂ ਗ੍ਰੰਥ ਸਾਹਿਬ ਇੱਥੇ ਗੁਰਦੁਆਰਾ ਹੈ, ਅਰਦਾਸ ਕੀਤੀ ਚਲੋ ਬੇਟਾ ਬਾਹਰ ਚਲਾ ਜਾਏ, ਫਿਰ ਉੱਥੇ ਗੁਰਦੁਆਰੇ ਜਹਾਜ਼ ਚੜ੍ਹਾ ਕੇ ਆਵਾਂਗੇ। ਤੋ ਮੱਸਿਆ ਦਿਨ ਸੀਗਾ, ਅਸੀਂ ਵਜੀਦਪੁਰ ਜਹਾਜ਼ ਚੜ੍ਹਾਉਣ ਗਏ। ਜੋ ਛੋਟਾ ਜਹਾਜ਼ ਹੁੰਦਾ ਖੇਡਣ ਵਾਲਾ ਬੱਚਾ ਨੇ, ਉਹ ਬੜਾ ਵਧੀਆ ਜਹਾਜ਼ ਲੈ ਕੇ ਖਰੀਦਿਆ। ਉਹ ਜਹਾਜ਼ ਚੜ੍ਹਾ ਕੇ ਗੁਰਦੁਆਰੇ वापस आ रहे हैं तो पीछे माची पूरे एक्सीडेंट हुआ हमारा जी। तो हमारा एक्सीडेंट हो गया मेरा, तो मेरे घर वाली तो चल बसी तो मैनू पैरालाइज हो गया। डॉक्टर ने जवाब दिता तो चलो नुकसान बहुत हो गया जी। घर दी मेरी चली गई, देख गया सी की घटे जी, बच्चा भेजिए। बच्चा 9 जो चली गई लड़के ਨੂੰ ਲੈ ਗਈ। 2019 ਦੇ 6ਵੇਂ ਮਹੀਨੇ ਵਿੱਚ ਮੇਰਾ ਐਕਸੀਡੈਂਟ ਹੋਇਆ। 2019 ਦੇ 6ਵੇਂ ਮਹੀਨੇ ਤੋਂ ਬਾਅਦ ਆਪਣੇ 9ਵੇਂ ਮਹੀਨੇ 2019 ਚ ਬੇਟੇ ਨੂੰ ਲੈ ਗਈ ਬਾਹਰ ਜੀ। ਪਹਿਲੇ ਲੜਕੀ ਗਈ ਚਲੀ ਸੀ ਬਾਹਰ ਮੈਰਿਜ? ਪਹਿਲੇ ਮੈਰਿਜ ਤੋਂ ਬਾਅਦ 2 ਵਾਰੀ ਲੜਕੀ ਚਲੀ ਗਈ, 2 ਵਾਰ ਆਈ ਇੱਥੇ ਹੀ। ਅੱਛਾ, 2 ਵਾਰੀ ਆਈ ਇੱਥੇ? ਹਾਂਜੀ, 2 ਵਾਰੀ ਆਈ ਹੈ। ਤੁਹਾਡੇ ਘਰ ਦੇ ਵਿੱਚ ਹੀ ਰਹੀ ਸੀਗੀ? ਘਰ ਦੇ ਵਿੱਚ ਹੀ ਰਹੀ। ਵਿਆਹ ਕਰਵਾ ਕੇ ਵੀ 3-4 ਮਹੀਨੇ ਇੱਥੇ ਰਹੀ ਹੈ ਜੀ। ਅਤੇ ਚਲੋ ਅਸੀਂ ਤੇ ਜਦੋਂ ਮੈਂ ਤਾਂ ਮੰਜੇ 'ਤੇ ਪਿਆ ਸੀ, ਮੈਨੂੰ ਪੈਰਾਲਾਈਜ਼ ਸੀਗਾ ਜੀ। ਡਾਕਟਰਾਂ ਨੇ ਮੈਨੂੰ ਵੀ ਜਵਾਬ ਦਿੱਤਾ ਜੀ। ਚਲੋ ਮਾਲਕ ਦੀ ਕਿਰਪਾ ਨਾਲ ਚਲੋ ਬੰਦਗੀ ਭਜਨ ਬੰਦਗੀ ਕਰਦਾ ਸੀ ਮੈਂ। ਚਲੋ ਮਾਲਕ ਨੇ ਉਠਾਇਆ ਬਿਸਤਰੇ ਤੋਂ, ਮੰਜੇ ਤੋਂ, ਜਿੰਨ ਜੋਗਾ ਗਿਆ ਪੂਰਾ। ਮੇਰੇ ਹੱਥ ਪੈਰ ਨਹੀਂ ਹਜੇ ਪੂਰੇ ਕੰਮ ਕਰ ਰਹੇ, ਜਿਹੜੀਆਂ ਮਾੜਾ ਮੋਟਾ ਚਲੋ ਤੁਰਿਆ ਫਿਰਦਾ ਮੈਂ। ਅਤੇ ਬੇਟਾ ਜੀ ਉੱਧਰ ਆਪਣੇ ਚਲਾ ਗਿਆ, ਨਾਲ ਚਲਾ ਗਈ 2019 ਵਿੱਚ 8ਵੇਂ 9ਵੇਂ ਮਹੀਨੇ 'ਚ ਨਾਲ। ਤੋ ਸਾਨੂੰ ਖੜੇ ਪੈਰੀ ਛੋਟੇ ਬੇਟੇ ਦੀ ਸ਼ਾਦੀ ਕਰਨੀ ਪਈ ਜੀ। ਉਹਦੀ ਉਮਰ ਵੀ ਘੱਟ ਹੀ ਸੀ, ਉਹਦੀ ਉਮਰ 19 ਸਾਲ ਦੇ ਵਿੱਚ ਉਹਦੀ ਸ਼ਾਦੀ ਕਰਨੀ ਪਈ ਜੀ। ਅਤੇ ਉੱਥੇ ਕੈਨੇਡਾ ਜਦੋਂ ਚਲੇ ਗਏ, ਚੌਥੇ 5ਵੇਂ ਦਿਨ ਬਾਅਦ ਹੀ ਇਹਨਾਂ ਨੇ ਕੁੜੀ ਲੜਕੀ ਨੇ ਉੱਥੇ ਕੇਸ ਪਾ ਦਿੱਤੇ, ਝੂਠੇ ਕੇਸ ਪਾਤੇ। ਚਲੋ ਵਿਆਹ ਕੇ ਲੈਂਦੀ, ਫਿਰ ਵੀ ਉੱਧਰ ਦੀ ਸਰਕਾਰ ਮੰਨਦੀ ਹੈ, ਪਰ ਉਹ ਝੂਠਾ ਕੇਸ ਹੈ। ਉਧਰ ਸਰਕਾਰ ਮੰਨੀ ਜਾਂਦੀ ਹੈ, ਪਰ ਉਹ ਝੂਠਾ ਕੇਸ ਹੈ ਜੀ। ਕਿਉਂ ਕੁੜੀ 'ਤੇ ਕੋਈ ਨਿਸ਼ਾਨ ਹੋਵੇ, ਉਹਦੀ ਸਰਕਾਰ ਨੇ ਕਹਿ ਦਿੱਤਾ ਇੱਥੇ ਕੇਸ ਪਾਉਣਾ, ਕੇਸ ਪਾਤਾ। ਕੋਈ ਲੜਕੀ ਨੂੰ ਜਸਵੀਰ ਨੇ ਜਿਹੜਾ ਉਹਦੇ ਹਰਾਸਮੈਂਟ ਦਾ ਕੇਸ ਪਾਇਆ ਜਾਂ ਕੁਛ ਵੀ ਪਾਇਆ, ਜਾਂ ਲੜਕੇ ਨੇ ਕੋਈ ਕੁੱਟਮਾਰ ਨਹੀਂ ਕੀਤੀ, ਜਾਂ ਉਹ ਦੱਸ ਦੇਵੇ ਮੈਨੂੰ ਸਬੂਤ ਦੱਸ ਦੇਵੇ, ਜਾਂ ਆਪਣੀ ਜੋ ਹੁੰਦੀ ਹੈ ਡਾਕਟਰੀ ਕਰਵਾ ਕੇ ਸਾਨੂੰ ਦੱਸ ਦੇਵੇ, ਠੀਕ ਹੈ ਨਾ ਜੀ। ਲੜਕਾ ਉੱਥੇ ਫਿਰ ਕਿੰਨੀ ਦੇਰ ਅੰਦਰ ਰਿਹਾ ਹੈਗਾ? 9 ਦਿਨ ਅੰਦਰ ਹੈ ਜੀ। ਉਹਨੂੰ ਅਸੀਂ 9 ਦਿਨ ਬਾਅਦ ਅਸੀਂ ਇੱਥੋਂ ਬੰਦੇ ਪਾ ਕੇ ਲੜਕੀ ਨੂੰ ਬਾਹਰ ਕਢਾਇਆ ਜੀ। ਹੁਣ ਉਹ ਬਹੁਤ ਜ਼ਿਆਦਾ ਔਖਾ ਹੈ ਜੀ। ਉੱਥੇ ਟਰੱਕਾਂ ਦਾ ਕੰਮ ਕਰਦਾ ਪਿਆ ਜੀ, ਉਹਦਾ ਪਾਸਪੋਰਟ ਜ਼ਬਤ ਹੈ ਜੀ। ਅਤੇ ਅਸੀਂ ਵੀ ਇੱਥੇ ਇੱਕ ਦੂਜੇ ਪਾਸੇ ਜੀ। ਮੇਰਾ 50 ਲੱਖ ਤੋਂ ਉੱਪਰ ਲੱਗ ਗਿਆ ਜੀ, ਪਰ ਇੰਨੇ ਪੈਸੇ ਮੈਨੂੰ ਪਤਾ ਵੀ ਇੰਨੇ ਪੈਸੇ ਲੱਗਣੇ ਸੀ ਤਾਂ ਬੱਚਾ ਮੇਰਾ ਵਰਕ ਪਰਮਿਟ 'ਤੇ ਚਲਾ ਜਾਣਾ ਸੀ। ਇੰਨੇ ਪੈਸੇ ਮੇਰੇ ਫਿਰ ਵੀ ਲੱਗਣੇ ਸੀ। ਅਤੇ ਹੁਣ ਤੁਸੀਂ ਇੱਥੇ ਵੀ ਕੋਈ ਮਾਮਲਾ ਦਰਜ ਕਰਾਇਆ ਹੈਗਾ ਲੜਕੀ ਵਾਲਿਆਂ ਦੇ ਉੱਪਰ? ਲੜਕੀ ਦੇ ਉੱਪਰ ਕੇਸ ਕੀਤਾ ਜੀ।
ਧੋਖਾਧੜੀ ਦਾ ਮਾਮਲਾ ਜੀ। ਤੇ ਹੁਣ ਉੱਥੇ ਲੜਕੀ ਜਿਹੜੀ ਆ ਉੱਥੇ ਹੀ ਰਹਿੰਦੀ ਹੈਗੀ ਆ? ਲੜਕੀ ਦੇ ਕਿਸੇ ਨਾਲ ਪਹਿਲਾਂ ਫੇਰ ਤੇ ਜਦੋਂ ਤੇ ਕੈਨੇਡਾ ਚਲੀ ਗਈ ਸੀ ਪਹਿਲਾਂ ਵਿਆਹ ਤੋਂ ਬਾਅਦ 3-4 ਮਹੀਨੇ ਬਾਅਦ ਚਲੀ ਗਈ ਹੈ। ਤੇ ਉੱਥੇ ਕੋਈ ਜਲੰਧਰ ਲੜਕਾ ਸੀ ਉਹਦੇ ਨਾਲ ਫੇਰ ਹੋ ਗਈ ਉਹਦੇ ਜੀ। ਤੇ ਫੋਨ ਵੀ ਇੱਥੇ ਜਦੋਂ ਆਈ ਕਰਦੀ ਰਹੀ ਹੈ, ਪਾਸੇ ਹੋ ਕੇ ਫੋਨ ਕਰਦੀ ਰਹੀ ਹੈ। ਸਾਨੂੰ ਸ਼ੱਕ ਤਾਂ ਹੋ ਗਿਆ ਸੀ ਫੋਨ ਕਰਕੇ ਪਾਸੇ ਕਰਦੀ ਹੈ, ਕਿਉਂ ਮੈਂ ਤਾਂ ਬਰਥਡੇ ਤੇ ਪਿਆ ਜੀ, ਮੈਂ ਤਾਂ ਉੱਠ ਨਹੀਂ ਸਕਦਾ ਸੀ, ਪਹਿਲਾਂ ਕੋਈ ਅੰਗ ਪੈਰ ਨਹੀਂ ਹਿਲਦਾ ਪਿਆ ਸੀ। ਤਾਂ ਮੈਂ ਤਾਂ ਜਿਹੜੇ ਕਰੇ ਮਾਲਸ਼ਾਂ ਕੀਤੀਆਂ, ਦੋਨੋਂ ਦਵਾਈ ਦੂਈ ਦਿੱਤੀ ਲਈ ਹੈ ਜੀ। ਤੋ ਮੈਨੂੰ ਪਈ ਨੂੰ ਹਸਪਤਾਲ ਗੱਡੀ 'ਚ ਪਾ ਕੇ ਲੰਮਾ ਲੈ ਜਾਂਦੇ ਰਹੇ ਹਸਪਤਾਲ। ਚਲੋ ਮੈਂ ਇੱਥੇ ਆ ਕੇ, ਮੇਰਾ ਪਿੰਡ ਮੋਗਾ ਜ਼ਿਲ੍ਹੇ 'ਚ ਸੁਸਨ ਪਿੰਡ ਪੈਂਦਾ ਜੀ, ਡੋਗਰ ਵਾਲੇ ਫਾਟਕ ਕੋਲੇ ਜੋ ਮੋਗੇ ਤੋਂ ਤਲਵੰਡੀ ਨੂੰ ਆ ਰਹੇ ਜੀ ਰੋਡ 'ਤੇ ਚਲੋ ਮੈਂ ਇੱਥੇ ਆਇਆ ਜੀ। 20-22 ਸਾਲ ਮੈਂ ਦਿਨ ਭਰ ਰਾਤ ਮਿਹਨਤ ਕੀਤੀ, ਮੈਂ ਕਿਰਾਏ 'ਤੇ ਰਿਹਾ ਇੱਥੇ ਹੀ। ਚਲੋ ਮੈਂ ਕੀ ਦੇਖਿਆ ਜਿੱਥੇ ਆ ਕੇ, ਮੈਂ ਕੋਈ ਆਪਣੀ ਜ਼ਿੰਦਗੀ ਕੋਈ ਸੁੱਖ ਨਹੀਂ ਦੇਖਿਆ ਜੀ। ਇਹਨੇ ਸਾਨੂੰ ਉਹ ਦਿਨ ਦਿਖਾ ਦੇ ਜਿਹਨੇ ਅਸੀਂ ਨਹੀਂ ਦੇਖਣੇ ਲੜਕੀ। ਬੇਟਾ ਅਜੇ ਵੀ ਠੀਕ ਨਹੀਂ ਹੈਗਾ ਜੀ। ਬੇਟਾ ਹੁਣ ਉੱਥੇ ਇਕੱਲਾ ਰਹਿ ਰਿਹਾ ਤੇ ਲੜਕੀ ਉੱਥੇ ਸੈਪਰੇਟ ਰਹਿੰਦੀ ਹੈਗੀ? ਲੜਕੀ ਸਾਡੇ ਹੀ, ਲੜਕੀ ਟੋਰਾਂਟੋ ਚਲੀ ਗਈ, ਲੜਕੇ ਨੇ ਰੈਡ ਹੋ ਗਏ ਉਸਨੇ। ਲੜਕੀ ਉਹਦੇ ਘਰੇ ਰਹਿ ਰਹੀ ਹੈ। ਲੜਕੇ ਮੇਰੇ ਨੂੰ ਉਹਨੇ ਤਲਾਕ ਦੇ ਦਿੱਤਾ ਜੀ। ਡਿਵੋਰਸ ਹੋ ਗਿਆ ਉੱਥੇ? ਡਿਵੋਰਸ ਹੋ ਗਿਆ। ਲੜਕੇ ਦੀ ਕੋਈ ਸੁਣਵਾਈ ਨਹੀਂ ਉਧਰ ਜੀ। ਇੰਡੀਆ ਦੇ ਵਿੱਚ ਕੋਈ ਸੁਣਵਾਈ ਨਹੀਂ ਕਰ ਰਿਹਾ, ਉੱਥੇ ਸਿਰਫ ਲੜਕੀ ਸੁਣੀ ਜਾਂਦੀ। ਤੁਹਾਡੀ ਗੱਲ ਹੁੰਦੀ ਹੈ ਬੇਟੇ ਨਾਲ? ਬੇਟੇ ਨਾਲ ਗੱਲਬਾਤ ਹੁੰਦੀ ਹੈ, ਪਰ ਲੜਕੀ ਨੇ ਸਾਡੇ ਫੋਨ ਬਲੌਕ 'ਚ ਪਾ ਦਿੱਤੀ। ਲੜਕੀ ਨੇ ਆਪਦਾ ਨੰਬਰ ਵੀ ਚੇਂਜ ਕਰ ਲਿਆ। ਹੁਣ ਤੁਸੀਂ ਇੱਥੇ ਕੀ ਕਾਰਵਾਈ ਕਰਵਾ ਰਹੇ ਹੈਗੇ ਹੋ ਪੁਲਿਸ ਤੋਂ? ਅਸੀਂ ਕਾਰਵਾਈ ਕਰਵਾ ਰਹੇ ਹਾਂ ਵੀ ਇਹਨਾਂ ਨੇ ਸਾਡੇ ਨਾਲ 400 ਵੀ ਕੀਤੀ। ਅਸੀਂ ਇਹ ਕੇਸ ਪਾਏ ਉਹਨਾਂ ਦੇ ਲੜਕੀ ਵਾਲਿਆਂ ਦੀ। ਸਾਰੀ ਪੜ੍ਹਾਈ ਦਾ ਖਰਚਾ ਵੀ ਜਿਹੜਾ ਤੁਸੀਂ ਸਭ ਕੁਝ ਲੜਕੀ ਦਾ ਪੜ੍ਹਾਈ ਦਾ ਆਈਲੈਟਸ ਦਾ ਖਰਚਾ ਚਲੋ ਉਹਨਾਂ ਨੇ ਕੀਤਾ ਸੀ ਮੋਗੇ ਵਾਲੇ ਨੇ, ਤੇ ਜਿਹੜਾ ਆਪਣਾ ਪੜ੍ਹਾਈ ਉੱਥੇ ਕੈਨੇਡਾ 'ਚ ਕੀਤੀ ਉਹ ਸਾਰਾ ਖਰਚਾ ਅਸੀਂ ਕੀਤਾ ਜੀ। ਅੱਛਾ, ਉਹ ਸਾਰਾ ਵਿਆਹ ਦਾ ਖਰਚਾ ਅਸੀਂ ਕੀਤਾ। ਅਸੀਂ ਕੋਈ ਇੱਕ ਚਮਚ ਨਹੀਂ ਉਹਨਾਂ ਤੋਂ। ਉੱਥੇ ਹੀ ਵਿਦੇਸ਼ 'ਚ ਰਹਿ ਰਹੇ ਓਂਕਾਰ ਦੇ ਭਰਾ ਹਰਪ੍ਰੀਤ ਸਿੰਘ ਨੇ ਕਿਹਾ ਕਿ ਸਾਡਾ ਸਭ ਕੁਝ ਖਤਮ ਹੋ ਗਿਆ। ਭਰਾ ਦਾ ਬਾਹਰ ਜਾਣ ਦਾ ਸੁਪਨਾ ਸੀ, ਮੇਰੀ ਮਾਂ ਦਾ ਸੁਪਨਾ ਸੀ, ਪਰ ਨਾ ਮੇਰੀ ਮਾਂ ਰਹੀ ਅਤੇ ਭਰਾ ਵੀ ਪਰੇਸ਼ਾਨ ਹੈ। ਉਸ ਦਾ ਪਾਸਪੋਰਟ ਵੀ ਜ਼ਬਤ ਹੈ। ਇਹਨਾਂ ਦੀ ਮੈਰਿਜ 2018 ਦੇ ਵਿੱਚ ਹੋਈ ਸੀਗੀ ਤੇ ਪਹਿਲਾਂ ਫਾਈਲ ਲਗਵਾਈ ਸੀਗੀ ਉਧਰੋਂ ਮੇਰੀ ਭਾਬੀ ਨੇ ਜੀ, ਤੇ ਉਹਦੇ ਵਿੱਚ ਰਿਫਿਊਜ਼ਲ ਆ ਗਈ ਸੀਗੀ। ਤੇ ਉਸ ਤੋਂ ਬਾਅਦ ਚੋਂ ਅਸੀਂ ਥੋੜ੍ਹਾ ਜਿਹਾ ਵਿੱਚ ਗੈਪ ਪਾਉਣ ਦੀ ਸੋਚਿਆ ਸੀਗਾ ਜੀ। ਤੇ 19 ਦੇ ਵਿੱਚ ਜਦੋਂ ਉਧਰ ਸਟੱਡੀ ਕੰਟੀਨਿਊ ਕਰ ਲਈ ਸੀ ਮੇਰੀ ਭਾਬੀ ਨੇ, ਫਿਰ ਫਾਦਰ ਤੇ ਮਦਰ ਦੋਨੋਂ ਗੁਰਦੁਆਰੇ ਗਏ ਸੀਗੇ ਜਹਾਜ਼ ਚੜ੍ਹਾਉਣ ਜੀ। ਉਧਰੋਂ ਵਾਪਸੀ ਤੇ ਇਹਨਾਂ ਦਾ ਐਕਸੀਡੈਂਟ ਹੋ ਗਿਆ ਸੀਗਾ ਜੀ। ਤੇ ਐਕਸੀਡੈਂਟ ਦੇ ਵਿੱਚ ਫਾਦਰ ਸਾਹਿਬ ਨੂੰ ਤਾਂ ਆਪਣਾ ਪੈਰਾਲਾਈਜ਼ ਹੋ ਗਿਆ ਸੀ, ਮਦਰ ਐਕਸਪਾਇਰ ਹੋ ਗਏ ਸੀਗੇ ਜੀ। ਉਸ ਤੋਂ 1 ਮੰਥ ਬਾਅਦ ਅਸੀਂ ਫਿਰ ਉੱਧਰੋਂ ਬੁਲਾਇਆ ਸੀਗਾ ਜੀ ਭਾਬੀ ਨੂੰ ਬਾਹਰੋਂ। ਤੇ ਉੱਧਰੋਂ ਇਸ ਦੇ ਦੌਰਾਨ ਹੀ ਉੱਧਰੋਂ ਇੱਕ ਵਾਰੀ ਫਾਈਲ ਉਹਨਾਂ ਨੇ ਦੁਬਾਰਾ ਲਗਵਾਤੀ ਸੀਗੀ ਜੀ। ਤੇ ਜਦੋਂ ਇੱਥੇ ਆਏ ਸੀਗੇ ਤੇ 1 ਮੰਥ ਦੇ ਵਿੱਚ ਹੀ ਉਹਨਾਂ ਦਾ ਉੱਧਰੋਂ ਵੀਜ਼ਾ ਆ ਗਿਆ ਸੀਗਾ ਜੀ ਮੇਰੇ ਬ੍ਰਦਰ ਦਾ। ਫਿਰ ਅਸੀਂ ਇਹ ਸੋਚਿਆ ਸੀਗਾ ਦੋਨਾਂ ਨੂੰ ਉੱਥੇ ਬਾਹਰ ਭੇਜਣ ਦਾ ਜੀ। ਦੋਨੋਂ ਜਣੇ ਬਾਹਰ ਚਲੇ ਗਏ ਸੀਗੇ। ਇਹੀ ਕੋਈ ਉੱਥੇ ਪਹੁੰਚਣ ਦੌਰਾਨ 3-4 ਦਿਨ ਹੋਏ ਸੀਗੇ। ਤੇ ਇਹਨਾਂ ਦੀ ਲੜਾਈ ਇੱਥੇ ਵੀ ਸਟਾਰਟਿੰਗ ਹੋ ਗਈ ਸੀਗੀ। ਕੁਛ ਸਟਾਰਟਿੰਗ ਤਾਂ ਇੱਥੇ ਇਹਨਾਂ ਨੇ ਕਰਤੀ ਸੀਗੀ ਲੜਾਈ ਦੀ ਮੇਰੀ ਭਾਬੀ ਨੇ ਜੀ। ਤੇ ਬ੍ਰਦਰ ਮੇਰਾ ਕੁਛ ਕਹਿੰਦਾ ਨਹੀਂ ਸੀਗਾ ਕਿ ਚਲੋ ਇੰਨਾ ਕੁਛ ਕੀਤਾ ਕਰਾਇਆ, ਘਰ ਦੇ ਵਿੱਚ ਇੰਨਾ ਕੁਛ ਹੋ ਗਿਆ। ਉਹਦੇ ਵਿੱਚ ਸ਼ਾਰਟ ਟੈਂਪਰਡ ਕਾਫੀ ਵਗੈਰਾ ਕਰਦੀ ਰਹੀ ਸੀ ਭਾਬੀ ਮੇਰੀ। ਤੇ ਜਦੋਂ ਉੱਥੇ ਚਲੇ ਗਏ ਆ, ਤੀਜੇ ਦਿਨ ਬਾਅਦ ਹੀ ਉੱਥੇ ਉਹਨਾਂ ਨੂੰ ਝੂਠੇ ਕੇਸ ਪਵਾ ਕੇ ਤੇ ਉੱਥੇ ਜੇਲ੍ਹ ਕਰਵਾ ਦਿੱਤੀ ਸੀ। ਅਸੀਂ ਵੀ ਕਾਫੀ ਉਹਨਾਂ ਦੀ ਰਿਕੁਐਸਟ ਵਗੈਰਾ ਕੀਤੀ ਕਿ ਇੱਦਾਂ ਤੁਸੀਂ ਨਾ ਕਰੋ। ਪਹਿਲਾਂ ਹੀ ਫੈਮਿਲੀ ਦੇ ਵਿੱਚ ਕਾਫੀ ਕੁਛ ਹੋਇਆ ਵਾ ਤੇ ਉਹਨਾਂ ਨੇ ਸਾਡੀ ਇੱਕ ਨਹੀਂ ਸੁਣੀ। ਉਸ ਤੋਂ ਬਾਅਦ 'ਚ ਸਾਨੂੰ ਇੰਨੀ ਗੱਲ ਕਹਿ ਕੇ ਤੇ ਸਾਨੂੰ ਆਪਣਾ ਬਲੌਕ ਵਗੈਰਾ ਕਰਤਾ ਸੀਗਾ ਜੀ। ਨੰਬਰ ਵਗੈਰਾ ਵੀ ਉਹਨਾਂ ਨੇ ਚੇਂਜ ਕਰ ਲਿਆ ਸੀ ਆਪਣਾ। ਤੇ ਬ੍ਰਦਰ ਨੂੰ ਫਿਰ ਅਸੀਂ ਇੱਥੋਂ ਗਾਂਹ ਰਿਸ਼ਤੇਦਾਰੀ ਦੇ ਵਿੱਚ ਕਹਿ ਕੇ ਉੱਧਰੋਂ ਮੁੰਡਿਆਂ ਤੋਂ ਉੱਧਰ ਬੇਲ ਕਰਵਾਤੀ ਸੀਗੀ। ਕਾਫੀ ਮੁਸ਼ਕਲ ਹੋਈ ਹੋਣੀ? ਬਹੁਤ ਜ਼ਿਆਦਾ ਜੀ। ਅਸੀਂ ਵੀ ਕਾਫੀ ਇੱਥੇ ਮੁਸ਼ਕਲਾਂ ਅਸੀਂ ਵੀ ਬਥੇਰੀਆਂ ਦੇਖੀਆਂ ਜੀ, ਹੁਣ ਵੀ ਦੇਖ ਰਹੇ ਹਾਂ। ਤੇ ਬ੍ਰਦਰ ਤਾਂ ਮਸਾਂ ਹੀ ਕਹਿ ਦਈਏ ਕਿ ਮਸਾਂ ਇੱਕ ਹਿਸਾਬ ਦਾ ਅਸੀਂ ਉਹਨੂੰ ਬਚਾਇਆ ਜੀ। ਉਹਨੇ 2-3 ਵਾਰੀ ਤਾਂ ਉਹਨੇ ਕੋਸ਼ਿਸ਼ ਵੀ ਕੀਤੀ ਸੀਗੀ ਕਿ ਆਪਣਾ ਆਪਦੇ ਆਪ ਨੂੰ ਨੁਕਸਾਨ ਪਹੁੰਚਾਉਣ ਦੀ ਜੀ। ਤੇ ਫਿਰ ਵੀ ਅਸੀਂ ਉੱਧਰ ਰਿਸ਼ਤੇਦਾਰਾਂ ਨੂੰ ਕਹਿ ਕਵਾ ਕੇ ਅਸੀਂ ਬਹੁਤ ਉਹਨੂੰ ਮਿੰਨਤਾਂ ਕੱਢੀਆਂ ਉਹਦੀਆਂ। ਤੇ ਉਹਦਾ ਕੰਮ ਵੀ ਇੱਕ ਉਹ ਬਹੁਤ ਜ਼ਿਆਦਾ ਹੈਵੀ ਹੈ, ਟਰੱਕ ਲਾਈਨ ਦਾ ਕੰਮ ਕਰਦਾ ਜੀ। ਉਹ ਟੋਟਲੀ ਦੁਖੀ ਹੈ ਜੀ ਆਪਦੀ ਜ਼ਿੰਦਗੀ ਤੋਂ। ਹੁਣ ਵੀ ਕੇਸ ਚੱਲ ਰਿਹਾ ਉੱਧਰ? ਹਾਂਜੀ, ਹੁਣ ਵੀ ਕੇਸ ਚੱਲ ਰਿਹਾ ਜੀ ਉਹਦੇ 'ਤੇ। ਪਰ ਤਲਾਕ ਹੋ ਚੁੱਕਾ ਉਹਨਾਂ ਦਾ? ਹਾਂਜੀ, ਉਹਦਾ ਐਕਚੁਅਲੀ ਲੜਕੀ ਦਾ ਉੱਧਰ ਅਫੇਅਰ ਸੀਗਾ ਕਿਸੇ ਨਾਲ ਪਹਿਲਾਂ ਜੀ। ਉਹਦੇ ਨਾਲ ਰਲ ਕੇ ਉਹਨੇ ਸਾਰੀ ਕਹਾਣੀ ਉਹਨੇ ਪਹਿਲਾਂ ਕ੍ਰੀਏਟ ਕੀਤੀ। ਫਿਰ ਜਿਵੇਂ ਜਿਵੇਂ ਹੁੰਦਾ ਗਿਆ ਉਹਨਾਂ ਨੇ
ਕੇਸ ਵੀ ਕਰਵਾਤਾ। ਉਸ ਤੋਂ ਬਾਅਦ 'ਚੋਂ ਉਹਨਾਂ ਨੇ ਤਲਾਕ ਵੀ ਲੈ ਲਿਆ ਅਤੇ ਉਹ ਉੱਥੋਂ ਸਿਟੀ ਤੋਂ ਵੀ ਉਹ ਆਪਣਾ ਚਲੇ ਗਏ, ਟੋਰਾਂਟੋ ਵਿੱਚ ਉਹ ਸ਼ਿਫਟ ਹੋ ਗਏ ਆ ਜੀ। ਅਤੇ ਉੱਥੇ ਜਾ ਕੇ ਹੁਣ ਉਹ ਜਿਨ੍ਹਾਂ ਨਾਲ ਅਫੇਅਰ ਸੀ ਉਹਨਾਂ ਨਾਲ ਰਹਿ ਰਹੇ ਆ ਜੀ। ਬ੍ਰਦਰ ਕੀ ਕੰਮ ਕਰਦਾ ਸੀ ਜਦੋਂ ਇੰਡੀਆ ਦੇ ਵਿੱਚ ਸੀਗਾ, ਤੇ ਹੁਣ ਉੱਥੇ ਕੀ ਕੰਮ ਕਰਦਾ? ਇੱਥੇ ਤਾਂ ਸਟੱਡੀ ਤੋਂ ਬਾਅਦ ਉਹਨਾਂ ਨੇ ਫੈਕਟਰੀ ਹੀ ਸਾਂਭੀ ਸੀਗੀ ਇੱਥੇ ਆਪਣਾ ਕਿੰਨੇ ਸਾਲ ਹਾਈਡ੍ਰੋਲਿਕ। ਉਮਰ ਸੀਗੀ ਉਹਦੀ? ਉਹਨਾਂ ਦੀ ਉਮਰ 23-24 ਸੀਗੀ ਜਦੋਂ ਇੱਥੇ ਸੀਗੇ ਮੈਰਿਜ ਦੇ ਦੌਰਾਨ। ਅਤੇ ਹੁਣ ਉੱਥੇ ਉਹ ਆਪਣਾ ਟਰੱਕ ਲਾਈਨ ਦਾ ਕੰਮ ਕਰ ਰਹੇ ਆ ਜੀ। ਬਹੁਤ ਹੈਵੀ ਕੰਮ ਉਹਨਾਂ ਦਾ। ਇੱਕ ਉਹਨਾਂ ਨੂੰ ਉਹਦਾ ਪਾਸਪੋਰਟ ਨਾ ਹੋਣ ਕਰਕੇ ਉਹਨਾਂ ਨੂੰ ਪੇ ਵੀ ਘੱਟ ਮਿਲਦੀ ਆ, ਉਹਨਾਂ ਤੋਂ ਟਾਈਮ ਵੀ ਓਵਰ ਲਵਾ ਰਹੇ ਆ, ਤਾਂ ਵੀ ਉਹਦਾ ਬਾਹਰ ਜਾਣ ਦਾ ਸੁਪਨਾ ਹੈਗਾ ਸੀਗਾ ਇਹ? ਉਹਦਾ ਬਾਹਰ ਜਾਣ ਦਾ ਸੁਪਨਾ ਸੀਗਾ ਕਿ ਚਲੋ ਆਪਦੇ ਘਰ ਨੂੰ ਥੋੜ੍ਹਾ ਜਿਹਾ ਗਾਂਹ ਹੋਰ ਵਧਾ ਲਾਂਗੇ ਜੀ। ਪਰ ਜਿਹੜੇ ਸੁਪਨੇ ਸੀਗੇ ਅਸੀਂ ਵੇਖੇ ਸੀ, ਸਾਡੀ ਫੈਮਿਲੀ ਨੇ ਵੇਖੇ ਸੀ ਅਤੇ ਉਹਨੇ ਵੇਖੇ ਸੀ, ਉਹ ਸਾਰੇ ਉਸ ਲੜਕੀ ਨੇ ਸਾਡੇ ਚੂਰ ਕਰਤੇ। ਉਹਦੀ ਮਾਤਾ ਦਾ ਸੁਪਨਾ ਸੀ ਬਾਹਰ ਜਾਣ। ਜਿਹੜੀ ਮਾਂ ਮੇਰੀ ਦਾ ਸੁਪਨਾ ਸੀਗਾ ਉਹ ਵੀ ਇੱਥੋਂ ਚਲੀ ਗਈ, ਨਾ ਉਹਦੇ ਸੁਪਨੇ ਪੂਰੇ ਹੋਏ ਜੀ। ਫਿਰੋਜ਼ਪੁਰ ਤੋਂ ਪਰਮਜੀਤ ਪੰਮਾ, ਇੰਡੋਸ ਟੀਵੀ, ਆਸਟ੍ਰੇਲੀਆ। ਦੋਨੋਂ ਜਣੇ ਬਾਹਰ ਚਲੇ ਗਏ ਸੀਗੇ। ਇਹੀ ਕੋਈ ਉੱਥੇ ਪਹੁੰਚਣ ਦੌਰਾਨ 3-4 ਦਿਨ ਹੋਏ ਸੀਗੇ ਅਤੇ ਇਹਨਾਂ ਦੀ ਲੜਾਈ ਇੱਥੇ ਵੀ ਸਟਾਰਟਿੰਗ ਹੋ ਗਈ ਸੀਗੀ। ਕੁਛ ਸਟਾਰਟਿੰਗ ਤਾਂ ਇੱਥੇ ਇਹਨਾਂ ਨੇ ਕਰਤੀ ਸੀਗੀ ਲੜਾਈ ਦੀ, ਮੇਰੀ ਭਾਬੀ ਨੇ। ਅਤੇ ਜਦੋਂ ਉਹ ਉੱਥੇ ਚਲੇ ਗਏ ਆ ਤੀਜੇ ਦਿਨ ਬਾਅਦ ਹੀ ਉੱਥੇ ਉਹਨਾਂ ਨੂੰ ਝੂਠੇ ਕੇਸ ਪਵਾ ਕੇ ਅਤੇ ਉੱਥੇ ਜੇਲ੍ਹ ਕਰਵਾ ਦਿੱਤੀ ਸੀ। ਲੜਕੀ ਦੇ ਕਿਸੇ ਨਾਲ ਪਹਿਲਾਂ ਫੇਰ ਤੇ ਜਦੋਂ ਤੇ ਕੈਨੇਡਾ ਚਲੀ ਗਈ ਸੀ, ਪਹਿਲਾਂ ਵਿਆਹ ਤੋਂ ਬਾਅਦ 3-4 ਮਹੀਨੇ ਬਾਅਦ ਚਲੀ ਗਈ ਹੈ। ਤਾਂ ਉੱਥੇ ਕੋਈ ਜਲੰਧਰ ਲੜਕਾ ਸੀ, ਉਹਦੇ ਨਾਲ ਫੇਰ ਹੋ ਗਈ ਉਹਦੇ ਜੀ। ਤੇ ਫੋਨ ਵੀ ਇੱਥੇ ਜਦੋਂ ਆਈ ਕਰਦੀ ਰਹੀ ਹੈ, ਪਾਸੇ ਹੋ ਕੇ ਫੋਨ ਕਰਦੀ ਰਹੀ ਹੈ। ਸਾਨੂੰ ਸ਼ੱਕ ਤਾਂ ਹੋ ਗਿਆ ਸੀ, ਫੋਨ ਕਰਕੇ ਪਾਸੇ ਕਰਦੀ ਹੈ। ਆਈਲੈਟਸ ਕਰਕੇ ਪਿੰਡ ਦੇ ਭੋਲੇ ਭਾਲੇ ਲੜਕਿਆਂ ਦੇ ਨਾਲ ਵਿਆਹ ਕਰ ਵਿਦੇਸ਼ ਜਾਣ ਵਾਲੀਆਂ ਲੜਕੀਆਂ ਦੇ ਵੱਲੋਂ ਲੜਕਿਆਂ ਨਾਲ ਕੀਤੀ ਜਾ ਰਹੀ ਧੋਖਾਧੜੀ ਦੇ ਕੇਸ ਲਗਾਤਾਰ ਸਾਹਮਣੇ ਆ ਰਹੇ ਨੇ। ਤਾਜ਼ਾ ਮਾਮਲਾ ਫਿਰੋਜ਼ਪੁਰ ਤੋਂ ਹੈ। ਜ਼ਿਲ੍ਹਾ ਫਿਰੋਜ਼ਪੁਰ ਦੇ ਤਲਵੰਡੀ ਭਾਈ ਦੇ ਰਹਿਣ ਵਾਲੇ ਇੱਕ ਪਰਿਵਾਰ ਨੇ ਆਪਣੇ ਪੁੱਤਰ ਦਾ ਵਿਆਹ ਮੋਗਾ ਦੀ ਰਹਿਣ ਵਾਲੀ ਕੁੜੀ ਦੇ ਨਾਲ ਕੀਤਾ ਸੀ। ਮੁੰਡੇ ਦੇ ਪਰਿਵਾਰ ਵਾਲਿਆਂ ਨੇ ਕੁੜੀ ਨੂੰ ਵਿਦੇਸ਼ ਭੇਜਣ ਅਤੇ ਵਿਆਹ ਦਾ ਸਾਰਾ ਖਰਚਾ ਚੁੱਕਿਆ ਸੀ ਅਤੇ ਕੁੜੀ ਦੇ ਵਿਆਹ ਕਰਕੇ ਮੁੰਡੇ ਨੂੰ ਕਰੀਬ 1 ਸਾਲ ਦੇ ਬਾਅਦ ਆਪਣੇ ਨਾਲ ਕੈਨੇਡਾ ਲੈ ਗਈ। ਕੈਨੇਡਾ 'ਚ ਜਾਣ ਦੇ 4 ਦਿਨ ਬਾਅਦ ਇੱਕ ਦਿਨ ਅਜਿਹੀ ਨੌਬਤ ਆਈ ਕਿ ਕੁੜੀ ਨੇ ਦਾਜ ਮੰਗਣ ਤੇ ਮਾਰਕੁੱਟ ਕਰਨ ਦੇ ਦੋਸ਼ 'ਚ ਮੁੰਡੇ ਨੂੰ ਕੈਨੇਡਾ ਦੇ ਵਿੱਚ ਜੇਲ੍ਹ ਕਰਵਾ ਦਿੱਤੀ ਅਤੇ 9 ਦਿਨ ਜੇਲ੍ਹ 'ਚ ਰਿਹਾ। ਉਸ ਦੇ ਬਾਅਦ ਜ਼ਮਾਨਤ ਕਰਵਾਈ ਗਈ ਅਤੇ ਹੁਣ ਮੁੰਡੇ ਦਾ ਉੱਥੇ ਕੇਸ ਚੱਲ ਰਿਹਾ। ਉੱਥੇ ਹੀ ਕੁੜੀ ਨੇ ਮੁੰਡੇ ਤੋਂ ਤਲਾਕ ਵੀ ਲੈ ਲਿਆ। ਇਸ ਮੌਕੇ ਮੁੰਡੇ ਓਂਕਾਰ ਦੇ ਪਿਤਾ ਅੰਮ੍ਰਿਤਪਾਲ ਸਿੰਘ ਨੇ ਕਿਹਾ ਕਿ ਅਸੀਂ ਕੁੜੀ ਨੂੰ ਵਿਦੇਸ਼ ਭੇਜਣ ਲਈ ਵਿਦੇਸ਼ 'ਚ ਪੜ੍ਹਾਈ ਦਾ ਸਾਰਾ ਖਰਚਾ ਅਤੇ ਵਿਆਹ ਦਾ ਸਾਰਾ ਖਰਚਾ ਕੀਤਾ ਸੀ। ਮੇਰਾ ਇੱਥੇ ਐਕਸੀਡੈਂਟ ਹੋ ਗਿਆ ਸੀ ਤੇ ਮੇਰੀ ਪਤਨੀ ਦੀ ਵੀ ਮੌਤ ਹਾਦਸੇ ਵਿੱਚ ਹੋਈ ਸੀ। ਪੈਸਾ ਵੀ ਬਹੁਤ ਲੱਗਿਆ ਸੀ, ਪਰ ਫਿਰ ਵੀ ਉਸ ਕੁੜੀ ਨੂੰ ਬਾਹਰ ਭੇਜਿਆ ਸੀ। ਕੁੜੀ ਵਿਆਹ ਕਰਕੇ ਮੁੰਡੇ ਨੂੰ ਕਰੀਬ 1 ਸਾਲ ਬਾਅਦ ਕੈਨੇਡਾ ਲੈ ਗਈ, ਪਰ ਕੁੜੀ ਦੇ ਤੇਵਰ ਬਦਲਣੇ ਸ਼ੁਰੂ ਹੋ ਗਏ ਸਨ ਕਿ ਕੈਨੇਡਾ ਜਾਣ ਦੇ 4 ਦਿਨ ਬਾਅਦ ਅਜਿਹੀ ਨੌਬਤ ਆ ਗਈ ਕਿ ਕੁੜੀ ਨੇ ਉਸਦੇ ਮੁੰਡੇ ਨੂੰ ਦਾਜ ਮੰਗਣ ਅਤੇ ਕੁੱਟਮਾਰ ਕਰਨ ਦੇ ਦੋਸ਼ 'ਚ ਕੈਨੇਡਾ ਜੇਲ੍ਹ ਕਰਵਾ ਦਿੱਤੀ। ਮੈਰਿਜ ਹੋਈ ਸੀ, ਕਿੱਥੋਂ ਦੀ ਲੜਕੀ ਹੈਗੀ ਸੀਗੀ ਤੇ ਕਿਵੇਂ ਤੁਹਾਨੂੰ ਲੱਭੀ ਸੀਗੀ? 2018 ਦੇ ਵਿੱਚ ਸ਼ਾਦੀ ਹੋਈ ਹੈ ਜੀ ਬੇਟੇ ਦੀ। ਤਾਂ ਅਸੀਂ ਅਖਬਾਰ ਤੋਂ ਯਾਨੀ ਕਿ ਦੇਖਿਆ ਸੀ, ਇਹਨਾਂ ਦੀ ਐਡ ਆਈ ਦੇਖੀ ਸੀ ਅਖਬਾਰ 'ਤੇ। ਅਖਬਾਰ ਤੋਂ ਐਡ ਦੇਖ ਕੇ ਅਸੀਂ ਇਹਨਾਂ ਨਾਲ ਗੱਲਬਾਤ ਕੀਤੀ ਅਤੇ ਚਲੋ ਲੜਕੀ ਪੜ੍ਹਨ ਦੇ ਵਿੱਚ ਵੀ ਪੂਰੀ ਆਪਣੀ ਇਹਦੇ ਬੈਂਡ ਨਹੀਂ ਆ ਰਹੇ ਸੀ ਪੂਰੇ, ਫਿਰ ਵੀ 5.5 ਬੈਂਡ 'ਤੇ ਅਸੀਂ ਵਿਨੇ ਹਰੀ ਨਾਲ ਗੱਲ ਕੀਤੀ। 6.5 ਬੈਂਡ ਤੋਂ 6.5 ਬੈਂਡ ਤੋਂ ਘੱਟ ਕੋਈ ਬੱਚਾ ਜਾ ਨਹੀਂ ਰਿਹਾ ਸੀ ਬਾਹਰ। ਤਾਂ ਵਿਨੇ ਹਰੀ ਨੇ ਗੱਲ ਕੀਤੀ ਵੀ 16 ਲੱਖ ਰੁਪਏ ਲੱਗੂਗਾ, ਵੀ ਮੈਂ ਭੇਜ ਦੂੰਗਾ ਜੀ। ਚਲੋ ਅਸੀਂ ਪੈਸੇ ਵੀ ਲਾਤੇ, ਭੇਜਤੀ ਬਾਹਰ ਜੀ। ਸ਼ੋਪਿੰਗ ਕੀਤੀ, ਸ਼ੋਪਿੰਗ ਕਰਾਈ। ਅਸੀਂ ਕੋਈ ਖਰਚੇ ਕਿਸੇ ਗੱਲੋਂ ਵੀ ਕੋਈ ਢਿੱਲ ਨਹੀਂ ਕੀਤੀ। ਕਿੰਨਾ ਖਰਚਾ ਤੁਸੀਂ ਕੀਤਾ ਸ਼ਾਦੀ ਤੋਂ ਪਹਿਲੇ? ਸ਼ਾਦੀ ਤੋਂ ਪਹਿਲਾਂ ਜੀ 16.5 ਲੱਖ ਤਾਂ ਵਿਨੇ ਹਰੀ ਨੂੰ 16 ਲੱਖ ਵਿਨੇ ਹਰੀ ਕੋਲ ਚਲਾ ਗਿਆ ਜੀ। ਅਤੇ ਬਾਕੀ ਸ਼ੋਪਿੰਗਾਂ ਹੋਈਆਂ ਨੇ, ਵਿਆਹ ਕੀਤਾ ਜੀ। ਵਿਆਹ 'ਤੇ ਤੁਹਾਨੂੰ ਆਪਣਾ 10 ਲੱਖ ਰੁਪਈਆ ਖਰਚਾ, 10 ਲੱਖ ਦੇ ਨੇੜੇ ਤੇੜੇ ਆ ਗਿਆ ਵੀ ਇਹਦਾ ਖਰਚਾ ਜੀ। ਅਤੇ ਬਾਕੀ ਤੁਹਾਨੂੰ ਪਤਾ ਹੀ ਹੁਣ 2-3 ਵਾਰੀ ਇਹ ਜੋ ਖਰਚਾ ਆਪ ਹੀ ਕੀਤਾ ਜੀ, ਟਿਕਟ ਦਾ ਵੀ। ਅਤੇ ਪੜ੍ਹਨ ਦੇ ਵਿੱਚ ਵੀ ਪੂਰੀ ਹੁਸ਼ਿਆਰ ਨਹੀਂ ਸੀ,
ਜਿਹੜੀਆਂ ਫੀਸਾਂ ਸੀ ਉਹ ਵੀ ਇੱਥੋਂ ਅਸੀਂ ਭੇਜਦੇ ਰਹੇ। ਟੋਟਲ ਕਿੰਨਾ ਖਰਚਾ ਆ ਗਿਆ ਸੀਗਾ ਸਾਰਾ ਕੁਝ? ਥੋੜਾ ਹੁਣ ਸਾਰਾ ਖਰਚਾ ਇਹਨਾਂ ਦਾ ਜਦੋਂ ਬੇਟਾ ਚਲਾ ਗਿਆ ਰੋਟੈਕਟ ਵੀ ਲਈ ਇਹਨਾਂ ਨੇ, ਠੀਕ ਹੈ ਨਾ ਜੀ, ਉਦੋਂ ਟੋਟਲ ਸਾਰਾ 46 ਲੱਖ ਤੋਂ ਉੱਪਰ ਹੀ ਖਰਚਾ ਗਿਆ। ਕਿਉਂ ਬੇਟੇ ਨੂੰ ਜਦੋਂ ਬਾਹਰ ਚਲਾ ਗਿਆ, ਬੇਟਾ 9 ਦਿਨ ਜੇਲ੍ਹ 'ਚ ਰਿਹਾ, ਉਹ ਤੋਂ ਬਾਅਦ ਵੀ 3-4 ਲੱਖ ਰੁਪਈਆ ਮੈਂ ਇੱਥੋਂ ਭੇਜਿਆ। ਕਿਉਂ ਬੇਟੇ ਨੂੰ ਕੰਮ ਨਹੀਂ ਕੋਈ ਮਿਲ ਰਿਹਾ ਸੀ, ਉਹ ਵਿਖਾਉਂਦਾ ਵੀ ਕਿੱਥੋਂ ਜੀ। ਤੇ ਕਿਵੇਂ ਲਗਾਏ ਤੁਸੀਂ ਪੈਸੇ ਆਪਣੇ, ਜਿਹੜੇ ਇੰਨੇ ਪੈਸੇ ਬੇਟੇ ਨੂੰ ਚਲੋ ਕੰਮ ਤਾਂ ਸਾਡਾ ਚਲੋ ਇੱਥੇ ਵੀ ਸੀਗਾ ਵਧੀਆ, ਚਲੋ ਸਾਨੂੰ ਇੰਨਾ ਪਤਾ ਨਹੀਂ ਸੀਗਾ ਵੀ ਆਹ ਕਰਸੋਣਾ ਸਾਡੇ ਨਾਲ ਜਾਂ ਜ਼ਿੰਦਗੀ 'ਚ ਆਪਣਾ ਵਾਪਰਨਾ ਹੀ। ਚਲੋ ਇਸ ਕੰਮ ਦੇ ਪਿੱਛੇ ਅਸੀਂ ਓਂਕਾਰ ਦਾ ਵੀ ਆਪਣੇ ਵੀਜ਼ਾ ਨਹੀਂ ਲੱਗ ਰਿਹਾ ਸੀ, ਅਸੀਂ ਵੀ ਜੀਤਪੁਰ ਗੁਰਦੁਆਰਾ ਫਿਰ ਤੋਂ ਨਾ ਅਸੀਂ ਉੱਥੇ ਮੱਥੇ 'ਤੇ ਜਾਂਦੇ ਰਹਿੰਦੇ ਸੀ। ਚਲੋ ਅਸੀਂ ਅਰਦਾਸ ਕੀਤੀ ਇੱਥੇ ਘਰੇ ਆਪਣੇ ਬਾਬਾ ਜੀ ਕੋਲ, ਅਤੇ ਚਲੋ ਗੁਰੂ ਗ੍ਰੰਥ ਸਾਹਿਬ ਇੱਥੇ ਗੁਰਦੁਆਰਾ ਹੈ, ਅਰਦਾਸ ਕੀਤੀ ਚਲੋ ਬੇਟਾ ਬਾਹਰ ਚਲਾ ਜਾਏ, ਚਲੋ ਉੱਥੇ ਗੁਰਦੁਆਰੇ ਜਹਾਜ਼ ਚੜ੍ਹਾ ਕੇ ਆਵਾਂਗੇ। ਤੋ ਮੱਸਿਆ ਦਿਨ ਸੀਗਾ, ਅਸੀਂ ਜੀਤਪੁਰ ਜਹਾਜ਼ ਚੜ੍ਹਾਉਣ ਗਏ, ਜੋ ਛੋਟਾ ਜਹਾਜ਼ ਹੁੰਦਾ ਖੇਡਣ ਵਾਲਾ ਬੱਚਾ ਨੇ, ਉਹ ਬੜਾ ਵਧੀਆ ਜਹਾਜ਼ ਲਿਆ ਕੇ ਖਰੀਦਿਆ, ਉਹ ਜਹਾਜ਼ ਚੜ੍ਹਾ ਕੇ ਗੁਰਦੁਆਰੇ ਵਾਪਸ ਆ ਰਹੇ ਤਾਂ ਪਿੱਛੇ ਮਾਚੀ पूरे एक्सीडेंट हुआ हमारा जी। तो हमारा एक्सीडेंट हो गया मेरा, तो मेरे घर वाली तो चल बसी तो मैनू पैरालाइज हो गया। डॉक्टर ने जवाब दिता तो चलो नुकसान बहुत हो गया जी, घर की मरीज चली गई तो असी की कटे जी, बच्चा पे जी बच्चा 9 जो चली गई लड़के नूं लै गई 2019 के 6वें महीने मेरा एक्सीडेंट होया। 2019 के 6वें महीने तो बाद अपने 9वें महीने 2019 च बेटे नूं लै गई बाहर जी। पहले लड़की गई चली सी बाहर मैरिज? पहले मैरिज तो बाद 2 बारी लड़की चली गई, 2 बार आई इत्थे। अच्छा 2 बारी आई है? हाँ जी 2 बारी आई है। तुहाडे घर दे विच ही रही सीगी? घर दे विच ही रही, विआह करवा के भी 3-4 महीने इत्थे रही है जी। तो चलो असीं ते जो मैं तो मंजे ते पिया सी, मैनूं पैरालाइज सीगा जी, डॉक्टर ने मैनूं भी जवाब दिता जी। चलो मालक की किरपा ने चलो बंदगी भजन बंदगी करता सी मैं, चलो मालक ने उठाया बिस्तरे तो मंजे तो जीन जो कह गया पूरा मेरे हथ पैर नहीं है जी, पूरे काम करे ਜਿਹੜੀਆਂ माड़ा मोटा चलो तुरया फिरदा मैं। तो बेटा जी उधर अपना चला गया, नाल चला गया 2019 ਵਿੱਚ 8वें 9वें महीने च नाल। तो सानू खड़े पैरी छोटे बेटे की शादी करनी पई जी, ਉਹਦੀ ਉਮਰ ਵੀ ਘੱਟ ਹੀ ਸੀ, ਉਹਦੀ ਉਮਰ 19 ਸਾਲ ਦੇ ਵਿੱਚ ਉਹਦੀ ਸ਼ਾਦੀ ਕਰਨੀ ਪਈ। ਅਤੇ ਉੱਥੇ ਕੈਨੇਡਾ ਜਦੋਂ ਚਲੇ ਗਏ ਚੌਥੇ 5ਵੇਂ ਦਿਨ ਬਾਅਦ ਹੀ ਇਹਨਾਂ ਨੇ ਕੁੜੀ ਲੜਕੀ ਨੇ ਉੱਥੇ ਕੇਸ ਪਾ ਦਿੱਤੇ, ਝੂਠੇ ਕੇਸ ਪਾਤੇ। ਚਲੋ ਵਿਆਹ ਕੇ ਲੈਂਦੀ, ਫਿਰ ਵੀ ਉੱਧਰ ਦੀ ਸਰਕਾਰ ਮੰਨਦੀ ਹੈ, ਪਰ ਉਹ ਝੂਠਾ ਕੇਸ ਹੈ, ਉੱਧਰ ਦੀ ਸਰਕਾਰ ਮੰਨੀ ਜਾਂਦੀ ਹੈ, ਪਰ ਉਹ ਝੂਠਾ ਕੇਸ ਹੈ ਜੀ। ਕਿਉਂ ਕੁੜੀ 'ਤੇ ਕੋਈ ਨਿਸ਼ਾਨ ਹੋਵੇ, ਉਹਦੀ ਸਰਕਾਰ ਨੇ ਕਹਿ ਦਿੱਤਾ ਇੱਥੇ ਕੇਸ ਪਾਉਣਾ, ਕੇਸ ਪਾਤਾ। ਕੋਈ ਲੜਕੀ ਨੂੰ ਜਸਵੀਰ ਨੇ ਜਿਹੜਾ ਉਹਦੇ ਹਰਾਸਮੈਂਟ ਦਾ ਕੇਸ ਪਾਇਆ ਜਾਂ ਕੁਛ ਵੀ ਪਾਇਆ, ਜਾਂ ਲੜਕੇ ਨੇ ਕੋਈ ਕੁੱਟਮਾਰ ਨਹੀਂ ਕੀਤੀ, ਜਾਂ ਉਹ ਦੱਸ ਦੇਵੇ ਮੈਨੂੰ ਸਬੂਤ ਦੱਸ ਦੇਵੇ, ਜਾਂ ਆਪਣੀ ਜੋ ਹੁੰਦੀ ਹੈ ਡਾਕਟਰੀ ਕਰਵਾ ਕੇ ਸਾਨੂੰ ਦੱਸ ਦੇਵੇ, ਠੀਕ ਹੈ ਨਾ ਜੀ। ਲੜਕਾ ਉੱਥੇ ਫਿਰ ਕਿੰਨੀ ਦੇਰ ਅੰਦਰ ਰਿਹਾ ਹੈਗਾ? 9 ਦਿਨ ਅੰਦਰ ਹੈ ਜੀ। ਉਹਨੂੰ ਅਸੀਂ ਫਿਰ 9 ਦਿਨ ਬਾਅਦ ਅਸੀਂ ਇੱਥੋਂ ਬੰਦੇ ਪਾ ਕੇ ਲੜਕੇ ਨੂੰ ਬਾਹਰ ਕਢਾਇਆ ਜੀ। ਹੁਣ ਉਹ ਬਹੁਤ ਜ਼ਿਆਦਾ ਔਖਾ ਹੈ ਜੀ, ਉੱਥੇ ਟਰੱਕਾਂ ਦਾ ਕੰਮ ਕਰਦਾ ਪਿਆ ਜੀ, ਉਹਦਾ ਪਾਸਪੋਰਟ ਜ਼ਬਤ ਹੈ ਜੀ। ਅਤੇ ਅਸੀਂ ਵੀ ਇੱਥੇ ਇੱਕ ਦੂਜੇ ਪਾਸੇ ਜੀ, ਮੇਰਾ 50 ਲੱਖ ਤੋਂ ਉੱਪਰ ਲੱਗ ਗਿਆ ਜੀ, ਪਰ ਇੰਨੇ ਪੈਸੇ ਮੈਨੂੰ ਪਤਾ ਵੀ ਇੰਨੇ ਪੈਸੇ ਲੱਗਣੇ ਸੀ ਤਾਂ ਬੱਚਾ ਮੇਰਾ ਵਰਕ ਪਰਮਿਟ 'ਤੇ ਚਲਾ ਜਾਣਾ ਸੀ, ਇੰਨੇ ਪੈਸੇ ਮੇਰੇ ਫਿਰ ਵੀ ਨਹੀਂ ਲੱਗਣੇ ਸੀ। ਅਤੇ ਹੁਣ ਤੁਸੀਂ ਇੱਥੇ ਵੀ ਕੋਈ ਮਾਮਲਾ ਦਰਜ ਕਰਾਇਆ ਹੈਗਾ ਲੜਕੀ ਵਾਲਿਆਂ ਦੇ ਉੱਪਰ? ਲੜਕੀ ਦੇ ਉੱਪਰ ਕੇਸ ਕੀਤਾ ਜੀ, ਧੋਖਾਧੜੀ ਦਾ ਮਾਮਲਾ ਜੀ। ਅਤੇ ਹੁਣ ਉੱਥੇ ਲੜਕੀ ਜਿਹੜੀ ਆ ਉੱਥੇ ਹੀ ਰਹਿੰਦੀ ਹੈਗੀ ਆ? ਲੜਕੀ ਦੇ ਕਿਸੇ ਨਾਲ ਪਹਿਲਾਂ ਫੇਰ ਤੇ ਜਦੋਂ ਉੱਥੇ ਕੈਨੇਡਾ ਚਲੀ ਗਈ ਸੀ, ਪਹਿਲਾਂ ਵਿਆਹ ਤੋਂ ਬਾਅਦ 3-4 ਮਹੀਨੇ ਬਾਅਦ ਚਲੀ ਗਈ ਹੈ। ਤਾਂ ਉੱਥੇ ਕੋਈ ਜਲੰਧਰ ਲੜਕਾ ਸੀ, ਉਹਦੇ ਨਾਲ ਫੇਰ ਹੋ ਗਈ ਉਹਦੇ ਜੀ। ਅਤੇ ਫੋਨ ਵੀ ਇੱਥੇ ਜਦੋਂ ਆਈ ਕਰਦੀ ਰਹੀ ਹੈ, ਪਾਸੇ ਹੋ ਕੇ ਫੋਨ ਕਰਦੀ ਰਹੀ ਹੈ। ਸਾਨੂੰ ਸ਼ੱਕ ਤਾਂ ਹੋ ਗਿਆ ਸੀ ਫੋਨ ਕਰਕੇ ਪਾਸੇ ਕਰਦੀ ਹੈ, ਕਿਉਂ ਮੈਂ ਤਾਂ ਬਰਥਡੇ 'ਤੇ ਪਿਆ ਜੀ, ਮੈਂ ਤਾਂ ਉੱਠ ਨਹੀਂ ਸਕਦਾ ਸੀ, ਮੇਰਾ ਕੋਈ ਅੰਗ ਪੈਰ ਨਹੀਂ ਹਿਲਦਾ ਪਿਆ ਸੀ। ਤਾਂ ਮੈਂ ਤਾਂ ਗੇੜੇ ਡੇਕਰ ਨੇ ਮਾਲਸ਼ਾਂ ਕੀਤੀਆਂ, ਦਵਾਈ ਦਿੱਤੀ ਲਈ ਹੈ ਜੀ। ਤਾਂ ਮੈਨੂੰ ਪਈ ਨੂੰ ਹਸਪਤਾਲ ਗੱਡੀ 'ਚ ਪਾ ਕੇ ਲੰਮਾ ਲੈ ਜਾਂਦੇ ਰਹੇ ਹਸਪਤਾਲ। ਚਲੋ ਮੈਂ ਇੱਥੇ ਆ ਕੇ, ਮੇਰਾ ਪਿੰਡ ਮੋਗਾ ਜ਼ਿਲ੍ਹੇ 'ਚ ਸੋਸਣ ਪਿੰਡ ਪੈਂਦਾ ਜੀ, ਡੋਗਰ ਵਾਲੇ ਫਾਟਕ ਕੋਲ, ਜੋ ਮੋਗੇ ਤੋਂ ਤਲਵੰਡੀ ਨੂੰ ਆ ਰਹੇ ਜੀ ਰੋਡ 'ਤੇ। ਅਤੇ ਚਲੋ ਮੈਂ ਇੱਥੇ ਆਇਆ ਜੀ, 20-22 ਸਾਲ ਮੈਂ ਦਿਨ ਭਰ ਰਾਤ ਮਿਹਨਤ ਕੀਤੀ, ਮੈਂ ਕਿਰਾਏ 'ਤੇ ਰਿਹਾ ਇੱਥੇ ਹੀ। ਚਲੋ ਮੈਂ ਕੀ ਦੇਖਿਆ ਜੀ ਇੱਥੇ ਆ ਕੇ, ਮੈਂ ਕੋਈ ਆਪਣੀ ਜ਼ਿੰਦਗੀ ਕੋਈ ਸੁੱਖ ਨਹੀਂ ਦੇਖਿਆ ਜੀ। ਇਹਨੇ ਸਾਨੂੰ ਉਹ ਦਿਨ ਦਿਖਾ ਦੇ ਜਿਹਨੇ ਅਸੀਂ ਨਹੀਂ ਦੇਖਣੇ ਲੜਕੀ।
ਹੂੰ ਬੇਟਾ ਹਜੇ ਵੀ ਠੀਕ ਨਹੀਂ ਹੈਗਾ ਜੀ। ਹੂੰ ਬੇਟਾ ਹੁਣ ਉੱਥੇ ਇਕੱਲਾ ਰਹਿ ਰਿਹਾ ਸੀ, ਲੜਕੀ ਉੱਥੇ ਸੈਪਰੇਟ ਰਹਿੰਦੀ ਹੈਗੀ? ਲੜਕੀ ਸਾਡੇ ਹੀ ਲੜਕੀ ਟੋਰਾਂਟੋ ਚਲੀ ਗਈ, ਲੜਕੇ ਨੇ ਰੈਡ ਹੋ ਗਏ ਉਸਨੇ, ਹੂੰ ਲੜਕੇ ਉਹਦੇ ਘਰੇ ਰਹੀ ਹੈ। ਲੜਕੇ ਮੇਰੇ ਨੂੰ ਉਹਨੇ ਤਲਾਕ ਦੇ ਦਿੱਤਾ ਜੀ, ਹੂੰ ਡਿਵੋਰਸ ਹੋ ਗਿਆ ਉੱਥੇ? ਡਿਵੋਰਸ ਹੋ ਗਿਆ। ਲੜਕੇ ਦੀ ਕੋਈ ਸੁਣਵਾਈ ਨਹੀਂ ਉਧਰ ਜੀ, ਹੂੰ ਇੰਡੀਆ ਦੇ ਵਿੱਚ ਕੋਈ ਸੁਣਵਾਈ ਨਹੀਂ ਕਰ ਰਿਹਾ, ਉਸੇ ਸਿਰਫ ਲੜਕੀ ਸੁਣੀ ਜਾਂਦੀ। ਹੂੰ ਤੁਹਾਡੀ ਗੱਲ ਹੁੰਦੀ ਹੈ ਬੇਟੇ ਦੇ ਨਾਲ? ਬੇਟੇ ਨਾਲ ਗੱਲਬਾਤ ਹੁੰਦੀ ਹੈ, ਪਰ ਲੜਕੀ ਨੇ ਸਾਡੇ ਫੋਨ ਬਲੌਕ 'ਚ ਪਾ ਦਿੱਤੀ। ਹੂੰ ਲੜਕੀ ਨੇ ਆਪਦਾ ਨੰਬਰ ਵੀ ਚੇਂਜ ਕਰ ਲਿਆ। ਹੁਣ ਤੁਸੀਂ ਇੱਥੇ ਕੀ ਕਾਰਵਾਈ ਕਰਵਾ ਰਹੇ ਹੈਗੇ ਹੋ ਪੁਲਿਸ ਤੋਂ? ਅਸੀਂ ਕਾਰਵਾਈ ਕਰਵਾ ਰਹੇ ਹਾਂ ਵੀ ਇਹਨਾਂ ਨੇ ਸਾਡੇ ਨਾਲ 400 ਵੀ ਕੀਤੀ। ਹੂੰ ਅਸੀਂ ਇਹ ਕੇਸ ਪਾਏ ਉਹਨਾਂ ਦੇ, ਹੂੰ ਲੜਕੀ ਵਾਲਿਆਂ ਦੀ। ਸਾਰੀ ਪੜ੍ਹਾਈ ਦਾ ਖਰਚਾ ਵੀ ਜਿਹੜਾ ਤੁਸੀਂ ਸਭ ਕੁਝ ਲੜਕੀ ਦਾ ਪੜ੍ਹਾਈ ਆਈਲੈਟਸ ਦਾ? ਆਈਲੈਟਸ ਦਾ ਖਰਚਾ ਚਲੋ ਉਹਨਾਂ ਨੇ ਕੀਤਾ ਸੀ, ਮੋਗੇ ਵਾਲੇ ਨੇ, ਹੂੰ ਤੇ ਜਿਹੜਾ ਆਪਣਾ ਪੜ੍ਹਾਈ ਉੱਥੇ ਕੈਨੇਡਾ 'ਚ ਕੀਤੀ ਉਹ ਸਾਰਾ ਖਰਚਾ ਅਸੀਂ ਕੀਤਾ ਜੀ। ਅੱਛਾ ਉਹ ਸਾਰਾ ਵਿਆਹ ਦਾ ਖਰਚਾ ਅਸੀਂ ਕੀਤਾ ਹੈ। ਅਸੀਂ ਕੋਈ ਇੱਕ ਚਮਚ ਨਹੀਂ ਉਹਨਾਂ ਤੋਂ। ਉੱਥੇ ਹੀ ਵਿਦੇਸ਼ 'ਚ ਰਹਿ ਰਹੇ ਓਂਕਾਰ ਦੇ ਭਰਾ ਹਰਪ੍ਰੀਤ ਸਿੰਘ ਨੇ ਕਿਹਾ ਕਿ ਸਾਡਾ ਸਭ ਕੁਝ ਖਤਮ ਹੋ ਗਿਆ। ਭਰਾ ਦਾ ਬਾਹਰ ਜਾਣ ਦਾ ਸੁਪਨਾ ਸੀ, ਮੇਰੀ ਮਾਂ ਦਾ ਸੁਪਨਾ ਸੀ, ਪਰ ਨਾ ਮੇਰੀ ਮਾਂ ਰਹੀ ਅਤੇ ਭਰਾ ਵੀ ਪਰੇਸ਼ਾਨ ਹੈ। ਉਸ ਦਾ ਪਾਸਪੋਰਟ ਵੀ ਜ਼ਬਤ ਹੈ। ਇਹਨਾਂ ਦੀ ਮੈਰਿਜ 2018 ਦੇ ਵਿੱਚ ਹੋਈ ਸੀਗੀ ਹੂੰ ਤੇ ਪਹਿਲਾਂ ਫਾਈਲ ਲਗਵਾਈ ਸੀਗੀ ਉਧਰੋਂ ਮੇਰੀ ਭਾਬੀ ਨੇ ਜੀ, ਹੂੰ ਤੇ ਉਹਦੇ ਵਿੱਚ ਰਿਫਿਊਜ਼ਲ ਆ ਗਈ ਸੀਗੀ। ਹੂੰ ਤੇ ਉਸ ਤੋਂ ਬਾਅਦ ਚੋਂ ਅਸੀਂ ਥੋੜ੍ਹਾ ਜਿਹਾ ਵਿੱਚ ਗੈਪ ਪਾਉਣ ਦੀ ਸੋਚਿਆ ਸੀਗਾ ਜੀ। ਤੇ 19 ਦੇ ਵਿੱਚ ਜਦੋਂ ਉਧਰ ਸਟੱਡੀ ਕੰਟੀਨਿਊ ਕਰ ਲਈ ਸੀ ਮੇਰੀ ਭਾਬੀ ਨੇ ਜੀ, ਫਿਰ ਫਾਦਰ ਤੇ ਮਦਰ ਦੋਨੋਂ ਗੁਰਦੁਆਰੇ ਗਏ ਸੀਗੇ ਜਹਾਜ਼ ਚੜ੍ਹਾਉਣ ਜੀ। ਉਧਰੋਂ ਵਾਪਸੀ ਤੇ ਇਹਨਾਂ ਦਾ ਐਕਸੀਡੈਂਟ ਹੋ ਗਿਆ ਸੀਗਾ ਜੀ। ਤੇ ਐਕਸੀਡੈਂਟ ਦੇ ਵਿੱਚ ਫਾਦਰ ਸਾਹਿਬ ਨੂੰ ਤਾਂ ਆਪਣਾ ਪੈਰਾਲਾਈਜ਼ ਹੋ ਗਿਆ ਸੀ, ਮਦਰ ਐਕਸਪਾਇਰ ਹੋ ਗਏ ਸੀਗੇ ਜੀ। ਹੂੰ ਉਸ ਤੋਂ 1 ਮੰਥ ਬਾਅਦ ਅਸੀਂ ਫਿਰ ਉੱਧਰੋਂ ਬੁਲਾਇਆ ਸੀਗਾ ਜੀ ਭਾਬੀ ਨੂੰ ਬਾਹਰੋਂ। ਹੂੰ ਤੇ ਉੱਧਰੋਂ ਇਸ ਦੇ ਦੌਰਾਨ ਹੀ ਉੱਧਰੋਂ ਇੱਕ ਵਾਰੀ ਫਾਈਲ ਉਹਨਾਂ ਨੇ ਦੁਬਾਰਾ ਲਗਵਾਤੀ ਸੀਗੀ ਜੀ। ਹੂੰ ਤੇ ਜਦੋਂ ਇੱਥੇ ਆਏ ਸੀਗੇ ਤੇ 1 ਮੰਥ ਦੇ ਵਿੱਚ ਹੀ ਉਹਨਾਂ ਦਾ ਉੱਧਰੋਂ ਵੀਜ਼ਾ ਆ ਗਿਆ ਸੀਗਾ ਜੀ ਮੇਰੇ ਬ੍ਰਦਰ ਦਾ। ਹੂੰ ਫਿਰ ਅਸੀਂ ਇਹ ਸੋਚਿਆ ਸੀਗਾ ਦੋਨਾਂ ਨੂੰ ਉੱਥੇ ਬਾਹਰ ਭੇਜਣ ਦਾ ਜੀ। ਦੋਨੋਂ ਜਣੇ ਬਾਹਰ ਚਲੇ ਗਏ ਸੀਗੇ। ਇਹੀ ਕੋਈ ਉੱਥੇ ਪਹੁੰਚਣ ਦੌਰਾਨ 3-4 ਦਿਨ ਹੋਏ ਸੀਗੇ ਤੇ ਇਹਨਾਂ ਦੀ ਲੜਾਈ ਇੱਥੇ ਵੀ ਸਟਾਰਟਿੰਗ ਹੋ ਗਈ ਸੀਗੀ। ਕੁਛ ਸਟਾਰਟਿੰਗ ਤਾਂ ਇੱਥੇ ਇਹਨਾਂ ਨੇ ਕਰਤੀ ਸੀਗੀ ਲੜਾਈ ਦੀ, ਮੇਰੀ ਭਾਬੀ ਨੇ ਜੀ। ਤੇ ਬ੍ਰਦਰ ਮੇਰਾ ਕੁਛ ਕਹਿੰਦਾ ਨਹੀਂ ਸੀਗਾ ਕਿ ਚਲੋ ਇੰਨਾ ਕੁਛ ਕੀਤਾ ਕਰਾਇਆ, ਘਰ ਦੇ ਵਿੱਚ ਇੰਨਾ ਕੁਛ ਹੋ ਗਿਆ। ਉਹਦੇ ਵਿੱਚ ਸ਼ਾਰਟ ਟੈਂਪਰਡ ਕਾਫੀ ਵਗੈਰਾ ਕਰਦੀ ਰਹੀ ਸੀ ਭਾਬੀ ਮੇਰੀ। ਤੇ ਜਦੋਂ ਉਹ ਉੱਥੇ ਚਲੇ ਗਏ ਆ ਤੀਜੇ ਦਿਨ ਬਾਅਦ ਹੀ ਉੱਥੇ ਉਹਨਾਂ ਨੂੰ ਝੂਠੇ ਕੇਸ ਪਵਾ ਕੇ ਤੇ ਉੱਥੇ ਜੇਲ੍ਹ ਕਰਵਾ ਦਿੱਤੀ ਸੀ। ਅਸੀਂ ਵੀ ਕਾਫੀ ਉਹਨਾਂ ਦੀ ਰਿਕੁਐਸਟ ਵਗੈਰਾ ਕੀਤੀ ਕਿ ਇੱਦਾਂ ਤੁਸੀਂ ਨਾ ਕਰੋ। ਪਹਿਲਾਂ ਹੀ ਫੈਮਿਲੀ ਦੇ ਵਿੱਚ ਕਾਫੀ ਕੁਛ ਹੋਇਆ ਵਾ ਤੇ ਉਹਨਾਂ ਨੇ ਸਾਡੀ ਇੱਕ ਨਹੀਂ ਸੁਣੀ। ਉਸ ਤੋਂ ਬਾਅਦ 'ਚ ਸਾਨੂੰ ਇੰਨੀ ਗੱਲ ਕਹਿ ਕੇ ਤੇ ਸਾਨੂੰ ਆਪਣਾ ਬਲੌਕ ਵਗੈਰਾ ਕਰਤਾ ਸੀਗਾ ਜੀ। ਨੰਬਰ ਵਗੈਰਾ ਵੀ ਉਹਨਾਂ ਨੇ ਚੇਂਜ ਕਰ ਲਿਆ ਸੀ ਆਪਣਾ। ਤੇ ਬ੍ਰਦਰ ਨੂੰ ਫਿਰ ਅਸੀਂ ਇੱਥੋਂ ਗਾਂਹ ਰਿਸ਼ਤੇਦਾਰੀ ਦੇ ਵਿੱਚ ਕਹਿ ਕੇ ਉੱਧਰੋਂ ਮੁੰਡਿਆਂ ਤੋਂ ਉੱਧਰ ਬੇਲ ਕਰਵਾਤੀ ਸੀਗੀ। ਕਾਫੀ ਮੁਸ਼ਕਲ ਹੋਈ ਹੋਣੀ? ਬਹੁਤ ਜ਼ਿਆਦਾ ਜੀ। ਅਸੀਂ ਵੀ ਕਾਫੀ ਇੱਥੇ ਮੁਸ਼ਕਲਾਂ ਅਸੀਂ ਵੀ ਬਥੇਰੀਆਂ ਦੇਖੀਆਂ ਜੀ, ਹੁਣ ਵੀ ਦੇਖ ਰਹੇ ਹਾਂ। ਤੇ ਬ੍ਰਦਰ ਤਾਂ ਮਸਾਂ ਹੀ ਕਹਿ ਦਈਏ ਕਿ ਮਸਾਂ ਇੱਕ ਹਿਸਾਬ ਦਾ ਅਸੀਂ ਉਹਨੂੰ ਬਚਾਇਆ ਜੀ। ਉਹਨੇ 2-3 ਵਾਰੀ ਤਾਂ ਉਹਨੇ ਕੋਸ਼ਿਸ਼ ਵੀ ਕੀਤੀ ਸੀਗੀ ਕਿ ਆਪਣਾ ਆਪਦੇ ਆਪ ਨੂੰ ਨੁਕਸਾਨ ਪਹੁੰਚਾਉਣ ਦੀ ਜੀ। ਤੇ ਫਿਰ ਵੀ ਅਸੀਂ ਉੱਧਰ ਰਿਸ਼ਤੇਦਾਰਾਂ ਨੂੰ ਕਹਿ ਕਵਾ ਕੇ ਅਸੀਂ ਬਹੁਤ ਉਹਨੂੰ ਮਿੰਨਤਾਂ ਕੱਢੀਆਂ ਉਹਦੀਆਂ। ਤੇ ਉਹਦਾ ਕੰਮ ਵੀ ਇੱਕ ਉਹ ਬਹੁਤ ਜ਼ਿਆਦਾ ਹੈਵੀ ਹੈ, ਟਰੱਕ ਲਾਈਨ ਦਾ ਕੰਮ ਕਰਦਾ ਜੀ। ਉਹ ਟੋਟਲੀ ਦੁਖੀ ਹੈ ਜੀ ਆਪਦੀ ਜ਼ਿੰਦਗੀ ਤੋਂ। ਹੁਣ ਵੀ ਕੇਸ ਚੱਲ ਰਿਹਾ ਉੱਧਰ? ਹਾਂਜੀ ਹੁਣ ਵੀ ਕੇਸ ਚੱਲ ਰਿਹਾ ਜੀ ਉਹਦੇ 'ਤੇ। ਪਰ ਤਲਾਕ ਹੋ ਚੁੱਕਾ ਉਹਨਾਂ ਦਾ? ਹਾਂਜੀ ਉਹਦਾ ਐਕਚੁਅਲੀ ਲੜਕੀ ਦਾ ਉੱਧਰ ਅਫੇਅਰ ਸੀਗਾ ਕਿਸੇ ਨਾਲ ਪਹਿਲਾਂ ਜੀ। ਉਹਦੇ ਨਾਲ ਰਲ ਕੇ ਉਹਨੇ ਸਾਰੀ ਕਹਾਣੀ ਉਹਨੇ ਪਹਿਲਾਂ ਕ੍ਰੀਏਟ ਕੀਤੀ। ਫਿਰ ਜਿਵੇਂ ਹੁੰਦਾ ਗਿਆ ਉਹਨਾਂ ਨੇ ਕੇਸ ਵੀ ਕਰਵਾਤਾ। ਉਸ ਤੋਂ ਬਾਅਦ 'ਚੋਂ ਉਹਨਾਂ ਨੇ ਤਲਾਕ ਵੀ ਲੈ ਲਿਆ ਤੇ ਉਹ ਉੱਥੋਂ ਸਿਟੀ ਤੋਂ ਵੀ ਉਹ ਆਪਣਾ ਚਲੇ ਗਏ, ਟੋਰਾਂਟੋ ਵਿੱਚ ਉਹ ਸ਼ਿਫਟ ਹੋ ਗਏ ਆ ਜੀ। ਤੇ ਉੱਥੇ ਜਾ ਕੇ ਹੁਣ ਉਹ ਜਿਨ੍ਹਾਂ ਨਾਲ ਅਫੇਅਰ ਸੀ ਉਹਨਾਂ ਨਾਲ ਰਹਿ ਰਹੇ ਆ ਜੀ। ਬ੍ਰਦਰ ਕੀ ਕੰਮ ਕਰਦਾ ਸੀ ਜਦੋਂ ਇੰਡੀਆ ਦੇ ਵਿੱਚ ਸੀਗਾ, ਤੇ ਹੁਣ ਉੱਥੇ ਕੀ ਕੰਮ ਕਰਦਾ? ਇੱਥੇ ਤਾਂ ਸਟੱਡੀ ਤੋਂ ਬਾਅਦ ਉਹਨਾਂ ਨੇ ਫੈਕਟਰੀ ਹੀ ਸਾਂਭੀ ਸੀਗੀ ਇੱਥੇ ਆਪਣਾ ਕਿੰਨੇ ਸਾਲ ਹਾਈਡ੍ਰੋਲਿਕ। ਉਮਰ ਸੀਗੀ ਉਹਨਾਂ ਦੀ ਉਮਰ 23-24 ਸੀਗੀ ਜਦੋਂ ਇੱਥੇ ਸੀਗੇ ਮੈਰਿਜ ਦੇ ਦੌਰਾਨ। ਤੇ ਹੁਣ ਉੱਥੇ ਉਹ ਆਪਣਾ ਟਰੱਕ ਲਾਈਨ ਦਾ ਕੰਮ ਕਰ ਰਹੇ ਆ ਜੀ। ਬਹੁਤ ਹੈਵੀ ਕੰਮ ਉਹਨਾਂ ਦਾ। ਇੱਕ ਉਹਨਾਂ ਨੂੰ ਉਹਦਾ ਪਾਸਪੋਰਟ ਨਾ ਹੋਣ ਕਰਕੇ ਉਹਨਾਂ ਨੂੰ ਪੇ ਵੀ ਘੱਟ ਮਿਲਦੀ ਆ। ਉਹਨਾਂ ਤੋਂ ਟਾਈਮ ਵੀ ਓਵਰ ਲਵਾ ਰਹੇ ਆ ਤਾਂ ਵੀ ਉਹਦਾ ਬਾਹਰ ਜਾਣ ਦਾ ਸੁਪਨਾ ਹੈਗਾ ਸੀਗਾ? ਉਹਦਾ ਬਾਹਰ ਜਾਣ ਦਾ ਸੁਪਨਾ ਸੀਗਾ ਕਿ ਚਲੋ ਆਪਦੇ ਘਰ ਨੂੰ ਥੋੜ੍ਹਾ ਜਿਹਾ ਗਾਂਹ ਹੋਰ ਵਧਾ ਲਾਂਗੇ ਜੀ। ਪਰ ਜਿਹੜੇ ਸੁਪਨੇ ਸੀਗੇ ਅਸੀਂ ਵੇਖੇ ਸੀ, ਸਾਡੀ ਫੈਮਿਲੀ ਨੇ ਵੇਖੇ ਸੀ ਤੇ ਉਹਨੇ ਵੇਖੇ ਸੀ, ਉਹ ਸਾਰੇ ਉਸ ਲੜਕੀ ਨੇ ਸਾਡੇ ਚੂਰ ਕਰਤੇ। ਉਹਦੀ ਮਾਤਾ ਦਾ ਸੁਪਨਾ ਸੀ ਬਾਹਰ ਜਾਣ ਦਾ। ਜਿਹੜੀ ਮਾਂ ਮੇਰੀ ਦਾ ਸੁਪਨਾ ਸੀਗਾ ਉਹ ਵੀ ਇੱਥੋਂ ਚਲੀ ਗਈ, ਨਾ ਉਹਦੇ ਸੁਪਨੇ ਪੂਰੇ ਹੋਏ ਜੀ।
ਫਿਰੋਜ਼ਪੁਰ ਤੋਂ ਪਰਮਜੀਤ ਪੰਮਾ, ਇੰਡੋਸ ਟੀਵੀ, ਆਸਟ੍ਰੇਲੀਆ। ਦੋਨੋਂ ਜਣੇ ਬਾਹਰ ਚਲੇ ਗਏ ਸੀਗੇ। ਇਹੀ ਕੋਈ ਉੱਥੇ ਪਹੁੰਚਣ ਦੌਰਾਨ 3-4 ਦਿਨ ਹੋਏ ਸੀਗੇ ਤੇ ਇਹਨਾਂ ਦੀ ਲੜਾਈ ਇੱਥੇ ਵੀ ਸਟਾਰਟਿੰਗ ਹੋ ਗਈ ਸੀਗੀ। ਕੁਛ ਸਟਾਰਟਿੰਗ ਤਾਂ ਇੱਥੇ ਇਹਨਾਂ ਨੇ ਕਰਤੀ ਸੀਗੀ ਲੜਾਈ ਦੀ, ਮੇਰੀ ਭਾਬੀ ਨੇ। ਤੇ ਜਦੋਂ ਉੱਥੇ ਚਲੇ ਗਏ ਆ ਤੀਜੇ ਦਿਨ ਬਾਅਦ ਹੀ ਉੱਥੇ ਉਹਨਾਂ ਨੂੰ ਝੂਠੇ ਕੇਸ ਪਵਾ ਕੇ ਤੇ ਉੱਥੇ ਜੇਲ੍ਹ ਕਰਵਾ ਦਿੱਤੀ ਸੀ। ਲੜਕੀ ਦੇ ਕਿਸੇ ਨਾਲ ਪਹਿਲਾਂ ਫੇਰ ਤੇ ਜਦੋਂ ਤੇ ਕੈਨੇਡਾ ਚਲੀ ਗਈ ਸੀ, ਪਹਿਲਾਂ ਵਿਆਹ ਤੋਂ ਬਾਅਦ 3-4 ਮਹੀਨੇ ਬਾਅਦ ਚਲੀ ਗਈ ਹੈ। ਤਾਂ ਉੱਥੇ ਕੋਈ ਜਲੰਧਰ ਲੜਕਾ ਸੀ, ਉਹਦੇ ਨਾਲ ਫੇਰ ਹੋ ਗਈ ਉਹਦੇ ਜੀ। ਤੇ ਫੋਨ ਵੀ ਇੱਥੇ ਜਲਵਾਈ ਕਰਦੀ ਰਹੀ ਹੈ, ਪਾਸੇ ਹੋ ਕੇ ਫੋਨ ਕਰਦੀ ਰਹੀ ਹੈ। ਸਾਨੂੰ ਸ਼ੱਕ ਤਾਂ ਹੋ ਗਿਆ ਸੀ, ਫੋਨ ਕਰਕੇ ਪਾਸੇ ਕਰਦੀ ਹੈ। ਆਈਲੈਟਸ ਕਰਕੇ ਪਿੰਡ ਦੇ ਭੋਲੇ ਭਾਲੇ ਲੜਕਿਆਂ ਦੇ ਨਾਲ ਵਿਆਹ ਕਰ ਵਿਦੇਸ਼ ਜਾਣ ਵਾਲੀਆਂ ਲੜਕੀਆਂ ਦੇ ਵੱਲੋਂ ਲੜਕਿਆਂ ਨਾਲ ਕੀਤੀ ਜਾ ਰਹੀ ਧੋਖਾਧੜੀ ਦੇ ਕੇਸ ਲਗਾਤਾਰ ਸਾਹਮਣੇ ਆ ਰਹੇ ਨੇ। ਤਾਜ਼ਾ ਮਾਮਲਾ ਫਿਰੋਜ਼ਪੁਰ ਤੋਂ ਹੈ। ਜ਼ਿਲ੍ਹਾ ਫਿਰੋਜ਼ਪੁਰ ਦੇ ਤਲਵੰਡੀ ਭਾਈ ਦੇ ਰਹਿਣ ਵਾਲੇ ਇੱਕ ਪਰਿਵਾਰ ਨੇ ਆਪਣੇ ਪੁੱਤਰ ਦਾ ਵਿਆਹ ਮੋਗਾ ਦੀ ਰਹਿਣ ਵਾਲੀ ਕੁੜੀ ਦੇ ਨਾਲ ਕੀਤਾ ਸੀ। ਮੁੰਡੇ ਦੇ ਪਰਿਵਾਰ ਵਾਲਿਆਂ ਨੇ ਕੁੜੀ ਨੂੰ ਵਿਦੇਸ਼ ਭੇਜਣ ਅਤੇ ਵਿਆਹ ਦਾ ਸਾਰਾ ਖਰਚਾ ਚੁੱਕਿਆ ਸੀ ਅਤੇ ਕੁੜੀ ਦੇ ਵਿਆਹ ਕਰਕੇ ਮੁੰਡੇ ਨੂੰ ਕਰੀਬ 1 ਸਾਲ ਦੇ ਬਾਅਦ ਆਪਣੇ ਨਾਲ ਕੈਨੇਡਾ ਲੈ ਗਈ। ਕੈਨੇਡਾ 'ਚ ਜਾਣ ਦੇ 4 ਦਿਨ ਬਾਅਦ ਇੱਕ ਦਿਨ ਅਜਿਹੀ ਨੌਬਤ ਆਈ ਕਿ ਕੁੜੀ ਨੇ ਦਾਜ ਮੰਗਣ ਤੇ ਮਾਰਕੁੱਟ ਕਰਨ ਦੇ ਦੋਸ਼ 'ਚ ਮੁੰਡੇ ਨੂੰ ਕੈਨੇਡਾ ਦੇ ਵਿੱਚ ਜੇਲ੍ਹ ਕਰਵਾ ਦਿੱਤੀ ਅਤੇ 9 ਦਿਨ ਜੇਲ੍ਹ 'ਚ ਰਿਹਾ। ਉਸ ਦੇ ਬਾਅਦ ਜ਼ਮਾਨਤ ਕਰਵਾਈ ਗਈ ਅਤੇ ਹੁਣ ਮੁੰਡੇ ਦਾ ਉੱਥੇ ਕੇਸ ਚੱਲ ਰਿਹਾ। ਉੱਥੇ ਹੀ ਕੁੜੀ ਨੇ ਮੁੰਡੇ ਤੋਂ ਤਲਾਕ ਵੀ ਲੈ ਲਿਆ। ਇਸ ਮੌਕੇ ਮੁੰਡੇ ਓਂਕਾਰ ਦੇ ਪਿਤਾ ਅੰਮ੍ਰਿਤਪਾਲ ਸਿੰਘ ਨੇ ਕਿਹਾ ਕਿ ਅਸੀਂ ਕੁੜੀ ਨੂੰ ਵਿਦੇਸ਼ ਭੇਜਣ ਲਈ ਵਿਦੇਸ਼ 'ਚ ਪੜ੍ਹਾਈ ਦਾ ਸਾਰਾ ਖਰਚਾ ਅਤੇ ਵਿਆਹ ਦਾ ਸਾਰਾ ਖਰਚਾ ਕੀਤਾ ਸੀ। ਮੇਰਾ ਇੱਥੇ ਐਕਸੀਡੈਂਟ ਹੋ ਗਿਆ ਸੀ ਤੇ ਮੇਰੀ ਪਤਨੀ ਦੀ ਵੀ ਮੌਤ ਹਾਦਸੇ ਵਿੱਚ ਹੋਈ ਸੀ। ਪੈਸਾ ਵੀ ਬਹੁਤ ਲੱਗਿਆ ਸੀ, ਪਰ ਫਿਰ ਵੀ ਉਸ ਕੁੜੀ ਨੂੰ ਬਾਹਰ ਭੇਜਿਆ ਸੀ। ਕੁੜੀ ਵਿਆਹ ਕਰਕੇ ਮੁੰਡੇ ਨੂੰ ਕਰੀਬ 1 ਸਾਲ ਬਾਅਦ ਕੈਨੇਡਾ ਲੈ ਗਈ, ਪਰ ਕੁੜੀ ਦੇ ਤੇਵਰ ਬਦਲਨੇ ਸ਼ੁਰੂ ਹੋ ਗਏ ਸਨ ਕਿ ਕੈਨੇਡਾ ਜਾਣ ਦੇ 4 ਦਿਨ ਬਾਅਦ ਅਜਿਹੀ ਨੌਬਤ ਆ ਗਈ ਕਿ ਕੁੜੀ ਨੇ ਉਸਦੇ ਮੁੰਡੇ ਨੂੰ ਦਾਜ ਮੰਗਣ ਅਤੇ ਕੁੱਟਮਾਰ ਕਰਨ ਦੇ ਦੋਸ਼ 'ਚ ਕੈਨੇਡਾ ਜੇਲ੍ਹ ਕਰਵਾ ਦਿੱਤੀ। ਮੈਰਿਜ ਹੋਈ ਸੀ, ਕਿੱਥੋਂ ਦੀ ਲੜਕੀ ਹੈਗੀ ਸੀਗੀ ਤੇ ਕਿਵੇਂ ਤੁਹਾਨੂੰ ਲੱਭੀ ਸੀਗੀ? 2018 ਦੇ ਵਿੱਚ ਸ਼ਾਦੀ ਹੋਈ ਹੈ ਜੀ ਬੇਟੇ ਦੀ। ਤਾਂ ਅਸੀਂ ਅਖਬਾਰ ਤੋਂ ਜਾਣੀ ਕਿ ਦੇਖਿਆ ਸੀ, ਇਹਨਾਂ ਦੀ ਐਡ ਆਈ ਦੇਖੀ ਸੀ ਅਖਬਾਰ 'ਤੇ। ਅਖਬਾਰ ਤੋਂ ਐਡ ਦੇਖ ਕੇ ਅਸੀਂ ਇਹਨਾਂ ਨਾਲ ਗੱਲਬਾਤ ਕੀਤੀ ਤੇ ਚਲੋ ਲੜਕੀ ਪੜ੍ਹਨ ਦੇ ਵਿੱਚ ਵੀ ਪੂਰੀ ਆਪਣੀ ਇਹਦੇ ਬੈਂਡ ਨਹੀਂ ਆ ਰਹੇ ਸੀ ਪੂਰੇ, ਫਿਰ ਵੀ 5.5 ਬੈਂਡ 'ਤੇ ਅਸੀਂ ਵੀ ਹਰੀ ਨਾਲ ਗੱਲ ਕੀਤੀ। 6.5 ਬੈਂਡ ਤੋਂ 6.5 ਬੈਂਡ ਤੋਂ ਘੱਟ ਕੋਈ ਬੱਚਾ ਜਾ ਨਹੀਂ ਰਿਹਾ ਸੀ ਬਾਹਰ। ਤਾਂ ਬਿਨੇ ਹਰੀ ਨੇ ਗੱਲ ਕੀਤੀ ਵੀ 16 ਲੱਖ ਰੁਪਏ ਲੱਗੂਗਾ, ਵੀ ਮੈਂ ਭੇਜ ਦੂੰਗਾ ਜੀ। ਚਲੋ ਅਸੀਂ ਪੈਸੇ ਵੀ ਲਾਤੇ, ਭੇਜਤੀ ਬਾਹਰ ਜੀ। ਸ਼ੋਪਿੰਗ ਕੀਤੀ, ਸ਼ੋਪਿੰਗ ਕਰਾਈ। ਅਸੀਂ ਕੋਈ ਖਰਚੇ ਕਿਸੇ ਗੱਲੋਂ ਵੀ ਕੋਈ ਢਿੱਲ ਨਹੀਂ ਕੀਤੀ। ਕਿੰਨਾ ਖਰਚਾ ਤੁਸੀਂ ਕੀਤਾ ਸ਼ਾਦੀ ਤੋਂ ਪਹਿਲੇ? ਸ਼ਾਦੀ ਤੋਂ ਪਹਿਲਾਂ ਜੀ 16.5 ਲੱਖ ਤਾਂ ਬਿਨੇ ਹਰੀ ਨੂੰ 16 ਲੱਖ ਬਿਨੇ ਹਰੀ ਕੋਲ ਚਲਾ ਗਿਆ ਜੀ। ਤੇ ਬਾਕੀ ਸ਼ੋਪਿੰਗਾਂ ਹੋਈਆਂ ਨੇ, ਵਿਆਹ ਕੀਤਾ ਜੀ। ਵਿਆਹ 'ਤੇ ਤੁਹਾਨੂੰ ਆਪਣਾ 10 ਲੱਖ ਰੁਪਈਆ ਖਰਚਾ, 10 ਲੱਖ ਦੇ ਨੇੜੇ ਤੇ ਜਾ ਗਿਆ ਵੀ ਇਹਦਾ ਖਰਚਾ ਜੀ। ਤੇ ਬਾਕੀ ਤੁਹਾਨੂੰ ਪਤਾ ਹੀ ਹੁਣ 2-3 ਵਾਰੀ ਇਹ ਜੋ ਖਰਚਾ ਆਪ ਹੀ ਕੀਤਾ ਜੀ, ਟਿਕਟ ਦਾ ਵੀ। ਤੇ ਪੜ੍ਹਨ ਦੇ ਵਿੱਚ ਵੀ ਪੂਰੀ ਹੁਸ਼ਿਆਰ ਨਹੀਂ ਸੀ, ਜਿਹੜੀਆਂ ਫੀਸਾਂ ਸੀ ਉਹ ਵੀ ਇੱਥੋਂ ਅਸੀਂ ਭੇਜਦੇ ਰਹੇ। ਟੋਟਲ ਕਿੰਨਾ ਖਰਚਾ ਆ ਗਿਆ ਸੀਗਾ ਸਾਰਾ ਕੁਝ? ਟੋਟਲ ਹੁਣ ਸਾਰਾ ਖਰਚਾ ਇਹਨਾਂ ਦਾ ਜਦੋਂ ਬੇਟਾ ਚਲਾ ਗਿਆ, ਟਿਕਟ ਵੀ ਲਈ ਇਹਨਾਂ ਨੇ, ਠੀਕ ਹੈ ਨਾ ਜੀ। ਉਦੋਂ ਟੋਟਲ ਸਾਰਾ 46 ਲੱਖ ਤੋਂ ਉੱਪਰ ਹੀ ਖਰਚਾ ਗਿਆ। ਕਿਉਂ ਬੇਟੇ ਨੂੰ ਜਦੋਂ ਬਾਹਰ ਚਲਾ ਗਿਆ, ਬੇਟਾ 9 ਦਿਨ ਜੇਲ੍ਹ 'ਚ ਰਿਹਾ। ਉਹ ਤੋਂ ਬਾਅਦ ਵੀ 3-4 ਲੱਖ ਰੁਪਈਆ ਮੈਂ ਇੱਥੋਂ ਭੇਜਿਆ। ਕਿਉਂ ਬੇਟੇ ਨੂੰ ਕੰਮ ਨਹੀਂ ਕੋਈ ਮਿਲ ਰਿਹਾ ਸੀ, ਵਿਖਾਉਂਦਾ ਵੀ ਕਿੱਥੋਂ ਜੀ। ਤੇ ਕਿਵੇਂ ਲਗਾਏ ਤੁਸੀਂ ਪੈਸੇ ਆਪਣੇ, ਜਿਹੜੇ ਇੰਨੇ ਪੈਸੇ? ਬੇਟੇ ਨੂੰ ਚਲੋ ਕੰਮ ਤਾਂ ਸਾਡਾ ਚਲੋ ਇੱਥੇ ਵੀ ਸੀਗਾ ਵਧੀਆ, ਚਲੋ ਸਾਨੂੰ ਇੰਨਾ ਪਤਾ ਨਹੀਂ ਸੀਗਾ ਵੀ ਆਹ ਕਸੋਣਾ ਸਾਡੇ ਨਾਲ, ਆਹ ਜ਼ਿੰਦਗੀ 'ਚ ਆਪਣਾ ਵਾਪਰਨਾ ਹੀ। ਚਲੋ ਇਸ ਕੰਮ ਦੇ ਪਿੱਛੇ ਅਸੀਂ ਓਂਕਾਰ ਦਾ ਵੀ ਆਪਣੇ ਵੀਜ਼ਾ ਨਹੀਂ ਲੱਗ ਰਿਹਾ ਸੀ। ਅਸੀਂ ਵੀ ਜੀਤਪੁਰ ਗੁਰਦੁਆਰਾ ਫਿਰ ਤੋਂ ਨਾ ਅਸੀਂ ਉੱਥੇ ਮੱਥੇ 'ਤੇ ਜਾਂਦੇ ਰਹਿੰਦੇ ਸੀ। ਚਲੋ ਅਸੀਂ ਅਰਦਾਸ ਕੀਤੀ ਇੱਥੇ ਘਰੇ ਆਪਣੇ ਬਾਬਾ ਜੀ ਕੋਲ, ਅਤੇ ਚਲੋ ਗੁਰੂ ਗ੍ਰੰਥ ਸਾਹਿਬ ਇੱਥੇ ਗੁਰਦੁਆਰਾ ਹੈ, ਅਰਦਾਸ ਕੀਤੀ ਚਲੋ ਬੇਟਾ ਬਾਹਰ ਚਲਾ ਜਾਏ।
ਫਿਰ ਉੱਥੇ ਗੁਰਦੁਆਰੇ ਜਹਾਜ਼ ਚੜਾ ਕੇ ਆਵਾਂਗੇ। ਹੂੰ ਤੋ ਮੱਸਿਆ ਦਿਨ ਸੀਗਾ, ਅਸੀਂ ਵਜੀਦਪੁਰ ਜਹਾਜ਼ ਚੜਾਉਣ ਗਏ, ਜੋ ਛੋਟਾ ਜਹਾਜ਼ ਹੁੰਦਾ ਖੇਡਣ ਵਾਲਾ ਬੱਚਾ ਨਹੀਂ, ਹੂੰ ਉਹ ਬੜਾ ਵਧੀਆ ਜਹਾਜ਼ ਲੈ ਕੇ ਖਰੀਦਿਆ। ਉਹ ਜਹਾਜ਼ ਚੜਾ ਕੇ गुरुद्वारे वापस आ रहे हैं तब पीछे माची पूरे एक्सीडेंट हुआ हमारा जी। हम्म, तो हमारा एक्सीडेंट हो गया मेरा, तो मेरे घर वाली तो चल बसी हम्म, तो मैनू पैरालाइज हो गया। हम्म, डॉक्टर ने जवाब दिता तो चलो नुकसान बहुत हो गया जी, घर दी मेरी चली गई तो क्या सी की घटे जी, हम्म, बच्चा पे जी। हम्म, ਉਹ ਤੋਂ ਬਾਅਦ ਬੱਚਾ ਨੌ ਜਦੋਂ ਚਲੀ ਗਈ ਲੜਕੇ ਨੂੰ ਲੈ ਗਈ। 2019 ਦੇ 6ਵੇਂ ਮਹੀਨੇ ਵਿੱਚ ਮੇਰਾ ਐਕਸੀਡੈਂਟ ਹੋਇਆ। 2019 ਦੇ 6ਵੇਂ ਮਹੀਨੇ ਤੋਂ ਬਾਅਦ ਆਪਣੇ 9ਵੇਂ ਮਹੀਨੇ 2019 ਚ ਬੇਟੇ ਨੂੰ ਲੈ ਗਈ ਬਾਹਰ ਜੀ। ਪਹਿਲੇ ਲੜਕੀ ਗਈ ਚਲੀ ਸੀ ਬਾਹਰ ਮੈਰਿਜ? ਪਹਿਲੇ ਮੈਰਿਜ ਤੋਂ ਬਾਅਦ 2 ਵਾਰੀ ਲੜਕੀ ਚਲੀ ਗਈ, 2 ਵਾਰ ਆਈ ਇੱਥੇ ਹੀ। ਅੱਛਾ 2 ਵਾਰੀ ਆਈ ਇੱਥੇ? ਹਾਂਜੀ 2 ਵਾਰੀ ਆਈ ਹੈ। ਤੁਹਾਡੇ ਘਰ ਦੇ ਵਿੱਚ ਹੀ ਰਹੀ ਸੀਗੀ? ਘਰ ਦੇ ਵਿੱਚ ਹੀ ਰਹੀ, ਹੂੰ ਵਿਆਹ ਕਰਵਾ ਕੇ ਵੀ 3-4 ਮਹੀਨੇ ਇੱਥੇ ਰਹੀ ਹੈ ਜੀ। ਹੂੰ ਤੇ ਚਲੋ ਅਸੀਂ ਤੇ ਜਦੋਂ ਮੈਂ ਤਾਂ ਮੰਜੇ 'ਤੇ ਪਿਆ ਸੀ, ਮੈਨੂੰ ਪੈਰਾਲਾਈਜ਼ ਸੀਗਾ ਜੀ। ਡਾਕਟਰਾਂ ਨੇ ਮੈਨੂੰ ਵੀ ਜਵਾਬ ਦਿੱਤਾ ਜੀ, ਚਲੋ ਮਾਲਕ ਦੀ ਕਿਰਪਾ ਨਾਲ ਚਲੋ ਬੰਦਗੀ ਭਜਨ ਬੰਦਗੀ ਕਰਦਾ ਸੀ ਮੈਂ, ਚਲੋ ਮਾਲਕ ਨੇ ਉਠਾਇਆ ਬਿਸਤਰੇ ਤੋਂ ਮੰਜੇ ਤੋਂ। ਜਿੰਨੇ ਜੋ ਕਹਿ ਗਿਆ ਪੂਰਾ ਮੇਰੇ ਹੱਥ ਪੈਰ ਨਹੀਂ ਹਜੇ ਪੂਰੇ ਕੰਮ ਕਰੇ, ਜਿਹੜੀਆਂ ਮਾੜਾ ਮੋਟਾ ਚਲੋ ਤੁਰਿਆ ਫਿਰਦਾ ਮੈਂ। ਤੇ ਬੇਟਾ ਜੀ ਉੱਧਰ ਆਪਣਾ ਚਲਾ ਗਿਆ, ਨਾਲ ਚਲਾ ਗਈ 2019 ਵਿੱਚ 8ਵੇਂ 9ਵੇਂ ਮਹੀਨੇ 'ਚ ਨਾਲ। ਹੂੰ ਤੋ ਸਾਨੂੰ ਖੜੇ ਪੈਰੀ ਛੋਟੇ ਬੇਟੇ ਦੀ ਸ਼ਾਦੀ ਕਰਨੀ ਪਈ ਜੀ। ਹੂੰ ਉਹਦੀ ਉਮਰ ਵੀ ਘੱਟ ਹੀ ਸੀ, ਉਹਦੀ ਉਮਰ 19 ਸਾਲ ਦੇ ਵਿੱਚ ਉਹਦੀ ਸ਼ਾਦੀ ਕਰਨੀ ਪਈ ਜੀ। ਹੂੰ ਤੇ ਉੱਥੇ ਕੈਨੇਡਾ ਜਦੋਂ ਚਲੇ ਗਏ, ਚੌਥੇ ਪੰਜਵੇਂ ਦਿਨ ਬਾਅਦ ਹੀ ਇਹਨਾਂ ਨੇ ਕੁੜੀ ਲੜਕੀ ਨੇ ਉੱਥੇ ਕੇਸ ਪਾ ਦਿੱਤੇ, ਹੂੰ ਝੂਠੇ ਕੇਸ ਪਾਤੇ। ਚਲੋ ਵਿਆਹ ਕੇ ਲੈਂਦੀ, ਫਿਰ ਵੀ ਉੱਧਰ ਦੀ ਸਰਕਾਰ ਮੰਨਦੀ ਹੈ, ਪਰ ਉਹ ਝੂਠਾ ਕੇਸ ਹੈ, ਉਹਦੀ ਸਰਕਾਰ ਮੰਨੀ ਜਾਂਦੀ ਹੈ, ਪਰ ਉਹ ਝੂਠਾ ਕੇਸ ਹੈ ਜੀ। ਹੂੰ ਕਿ ਕੁੜੀ 'ਤੇ ਕੋਈ ਨਿਸ਼ਾਨ ਹੋਵੇ, ਉਹਦੀ ਸਰਕਾਰ ਨੇ ਕਹਿ ਦਿੱਤਾ ਵੀ ਇੱਥੇ ਕੇਸ ਪਾਉਣਾ, ਕੇਸ ਪਾਤਾ। ਕੋਈ ਲੜਕੀ ਨੂੰ ਜਸਵੀਰ ਨੇ ਜਿਹੜਾ ਉਹਦੇ ਹਰਾਸਮੈਂਟ ਦਾ ਕੇਸ ਪਾਇਆ ਜਾਂ ਕੁਛ ਵੀ ਪਾਇਆ, ਜਾਂ ਲੜਕੇ ਨੇ ਕੋਈ ਕੁੱਟਮਾਰ ਨਹੀਂ ਕੀਤੀ, ਜਾਂ ਉਹ ਦੱਸ ਦੇਵੇ ਮੈਨੂੰ ਸਬੂਤ ਦੱਸ ਦੇਵੇ, ਜਾਂ ਆਪਣੀ ਜੋ ਹੂੰ ਜੋ ਹੁੰਦੀ ਹੈ ਡਾਕਟਰੀ ਕਰਵਾ ਕੇ ਸਾਨੂੰ ਦੱਸ ਦੇਵੇ, ਠੀਕ ਹੈ ਨਾ ਜੀ। ਲੜਕਾ ਉੱਥੇ ਫਿਰ ਕਿੰਨੀ ਦੇਰ ਅੰਦਰ ਰਿਹਾ ਹੈਗਾ? 9 ਦਿਨ ਅੰਦਰ ਹੈ ਜੀ। ਹੂੰ, ਉਹਨੂੰ ਅਸੀਂ ਮੈਂ 9 ਦਿਨ ਬਾਅਦ ਅਸੀਂ ਇੱਥੋਂ ਬੰਦੇ ਪਾ ਕੇ ਲੜਕੀ ਨੂੰ ਬਾਹਰ ਕਢਾਇਆ ਜੀ। ਹੂੰ ਹੁਣ ਉਹ ਬਹੁਤ ਜ਼ਿਆਦਾ ਔਖਾ ਹੈ ਜੀ, ਇੱਥੇ ਟਰੱਕਾਂ ਦਾ ਕੰਮ ਕਰਦਾ ਪਿਆ ਜੀ, ਉਹਦਾ ਪਾਸਪੋਰਟ ਜ਼ਬਤ ਹੈ ਜੀ। ਹੂੰ ਤੇ ਅਸੀਂ ਵੀ ਇੱਥੇ ਇੱਕ ਦੂਜੇ ਪਾਸੇ ਜੀ, ਮੇਰਾ 50 ਲੱਖ ਤੋਂ ਉੱਪਰ ਲੱਗ ਗਿਆ ਜੀ, ਪਰ ਇੰਨੇ ਪੈਸੇ ਮੈਨੂੰ ਪਤਾ ਵੀ ਇੰਨੇ ਪੈਸੇ ਲੱਗਣੇ ਸੀ ਤਾਂ ਬੱਚਾ ਮੇਰਾ ਵਰਕ ਪਰਮਿਟ 'ਤੇ ਚਲਾ ਜਾਣਾ ਸੀ, ਹੂੰ ਇੰਨੇ ਪੈਸੇ ਮੇਰੇ ਫਿਰ ਵੀ ਨਹੀਂ ਲੱਗਣੇ ਸੀ। ਤੇ ਹੁਣ ਤੁਸੀਂ ਇੱਥੇ ਵੀ ਕੋਈ ਮਾਮਲਾ ਦਰਜ ਕਰਾਇਆ ਹੈਗਾ ਲੜਕੀ ਵਾਲਿਆਂ ਦੇ ਉੱਪਰ? ਲੜਕੀ ਦੇ ਉੱਪਰ ਕੇਸ ਕੀਤਾ ਜੀ, ਧੋਖਾਧੜੀ ਦਾ ਮਾਮਲਾ ਜੀ। ਹੂੰ ਤੇ ਹੁਣ ਉੱਥੇ ਲੜਕੀ ਜਿਹੜੀ ਆ ਉੱਥੇ ਹੀ ਰਹਿੰਦੀ ਹੈਗੀ ਆ? ਲੜਕੀ ਦੇ ਕਿਸੇ ਨਾਲ ਪਹਿਲਾਂ ਫੇਰ ਤੇ ਜਦੋਂ ਤੇ ਕੈਨੇਡਾ ਚਲੀ ਗਈ ਸੀ, ਪਹਿਲਾਂ ਵਿਆਹ ਤੋਂ ਬਾਅਦ ਹੂੰ 3-4 ਮਹੀਨੇ ਬਾਅਦ ਚਲੀ ਗਈ ਹੈ। ਹੂੰ ਤਾਂ ਉੱਥੇ ਕੋਈ ਜਲੰਧਰ ਲੜਕਾ ਸੀ, ਉਹਦੇ ਨਾਲ ਫੇਰ ਹੋ ਗਈ ਉਹਦੇ ਜੀ। ਹੂੰ ਤੇ ਫੋਨ ਵੀ ਇੱਥੇ ਜਲਵਾਈ ਕਰਦੀ ਰਹੀ ਹੈ, ਪਾਸੇ ਹੋ ਕੇ ਫੋਨ ਕਰਦੀ ਰਹੀ ਹੈ। ਹੂੰ ਸਾਨੂੰ ਸ਼ੱਕ ਤਾਂ ਹੋ ਗਿਆ ਸੀ, ਫੋਨ ਕਰਕੇ ਪਾਸੇ ਕਰਦੀ ਹੈ, ਕਿਉਂ ਮੈਂ ਤਾਂ ਬਿਸਤਰੇ 'ਤੇ ਪਿਆ ਜੀ, ਮੈਂ ਤਾਂ ਉੱਠ ਨਹੀਂ ਸਕਦਾ ਸੀ, ਹੂੰ ਮੇਰਾ ਕੋਈ ਅੰਗ ਪੈਰ ਨਹੀਂ ਹਿਲਦਾ ਪਿਆ ਸੀ। ਹੂੰ ਤਾਂ ਮੈਂ ਤਾਂ ਗੇੜੇ ਕਨੇ ਮਾਰਸ਼ਾਂ ਕੀਤੀਆਂ, ਦੋਨੋਂ ਦਵਾਈ ਦਿੱਤੀ ਲਈ ਹੈ ਜੀ। ਤੋ ਮੈਨੂੰ ਪਈ ਨੂੰ ਹਸਪਤਾਲ ਗੱਡੀ 'ਚ ਪਾ ਕੇ ਲੰਮਾ ਲੈ ਜਾਂਦੇ ਰਹੇ ਹਸਪਤਾਲ। ਚਲੋ ਮੈਂ ਇੱਥੇ ਆ ਕੇ, ਮੇਰਾ ਪਿੰਡ ਮੋਗਾ ਜ਼ਿਲ੍ਹੇ 'ਚ ਸੁਸਨ ਪਿੰਡ ਪੈਂਦਾ ਜੀ, ਡੋਗਰ ਵਾਲੇ ਫਾਟਕ ਕੋਲੇ, ਜੋ ਮੋਗੇ ਤੋਂ ਤਲਵੰਡੀ ਨੂੰ ਆ ਰਹੇ ਜੀ ਰੋਡ 'ਤੇ। ਤੇ ਚਲੋ ਮੈਂ ਇੱਥੇ ਆਇਆ ਜੀ, 20-22 ਸਾਲ ਮੈਂ ਦਿਨ ਭਰ ਰਾਤ ਮਿਹਨਤ ਕੀਤੀ, ਮੈਂ ਕਿਰਾਏ 'ਤੇ ਰਿਹਾ ਇੱਥੇ ਹੀ। ਚਲੋ ਮੈਂ ਕੀ ਦੇਖਿਆ ਜੀ ਇੱਥੇ ਆ ਕੇ, ਮੈਂ ਕੋਈ ਆਪਣੀ ਜ਼ਿੰਦਗੀ ਕੋਈ ਸੁੱਖ ਨਹੀਂ ਦੇਖਿਆ ਜੀ। ਇਹਨੇ ਸਾਨੂੰ ਉਹ ਦਿਨ ਦਿਖਾ ਦੇ ਜਿਹਨੇ ਅਸੀਂ ਨਹੀਂ ਦੇਖਣੇ ਲੜਕੀ। ਹੂੰ ਬੇਟਾ ਹਜੇ ਵੀ ਠੀਕ ਨਹੀਂ ਹੈਗਾ ਜੀ। ਹੂੰ ਬੇਟਾ ਹੁਣ ਉੱਥੇ ਇਕੱਲਾ ਰਹਿ ਰਿਹਾ ਸੀ, ਲੜਕੀ ਉੱਥੇ ਸੈਪਰੇਟ ਰਹਿੰਦੀ ਹੈਗੀ? ਲੜਕੇ ਸਾਡੇ ਹੀ, ਲੜਕੇ ਟੋਰਾਂਟੋ ਚਲੀ ਗਈ, ਲੜਕੇ ਨੇ ਰੈਡ ਹੋ ਗਏ ਉਸਨੇ, ਹੂੰ ਲੜਕੇ ਉਹਦੇ ਘਰੇ ਰਹਿ ਰਹੀ ਹੈ। ਲੜਕੇ ਮੇਰੇ ਨੂੰ ਉਹਨੇ ਤਲਾਕ ਦੇ ਦਿੱਤਾ ਜੀ, ਹੂੰ ਡਿਵੋਰਸ ਹੋ ਗਿਆ ਉੱਥੇ? ਡਿਵੋਰਸ ਹੋ ਗਿਆ। ਲੜਕੇ ਦੀ ਕੋਈ ਸੁਣਵਾਈ ਨਹੀਂ ਉਧਰ ਜੀ, ਹੂੰ ਇੰਡੀਆ ਦੇ ਵਿੱਚ ਕੋਈ ਸੁਣਵਾਈ ਨਹੀਂ ਕਰ ਰਿਹਾ, ਉਸੇ ਸਿਰਫ ਲੜਕੀ ਸੁਣੀ ਜਾਂਦੀ। ਹੂੰ ਤੁਹਾਡੀ ਗੱਲ ਹੁੰਦੀ ਹੈ ਬੇਟੇ ਦੇ ਨਾਲ? ਬੇਟੇ ਨਾਲ ਗੱਲਬਾਤ ਹੁੰਦੀ ਹੈ, ਪਰ ਲੜਕੀ ਨੇ ਸਾਡੇ ਫੋਨ ਬਲੌਕ 'ਚ ਪਾ ਦਿੱਤੀ। ਹੂੰ ਲੜਕੀ ਨੇ ਆਪਦਾ ਨੰਬਰ ਵੀ ਚੇਂਜ ਕਰ ਲਿਆ। ਹੁਣ ਤੁਸੀਂ ਇੱਥੇ ਕੀ ਕਾਰਵਾਈ ਕਰਵਾ ਰਹੇ ਹੈਗੇ ਹੋ ਪੁਲਿਸ ਤੋਂ? ਅਸੀਂ ਕਾਰਵਾਈ ਕਰਵਾ ਰਹੇ ਹਾਂ ਵੀ ਇਹਨਾਂ ਨੇ ਸਾਡੇ ਨਾਲ 400 ਵੀ ਕੀਤੀ। ਹੂੰ ਅਸੀਂ ਇਹ ਕੇਸ ਪਾਏ ਉਹਨਾਂ ਦੇ, ਹੂੰ ਲੜਕੀ ਵਾਲਿਆਂ ਦੀ। ਸਾਰੀ ਪੜ੍ਹਾਈ ਦਾ ਖਰਚਾ ਵੀ ਜਿਹੜਾ ਤੁਸੀਂ ਸਭ ਕੁਝ ਲੜਕੀ ਦਾ ਪੜ੍ਹਾਈ ਆਈਲੈਟਸ ਦਾ? ਆਈਲੈਟਸ ਦਾ ਖਰਚਾ ਚਲੋ ਉਹਨਾਂ ਨੇ ਕੀਤਾ ਸੀ, ਮੋਗੇ ਵਾਲੇ ਨੇ। ਹੂੰ ਤੇ ਜਿਹੜਾ ਆਪਣਾ ਪੜ੍ਹਾਈ ਉੱਥੇ ਕੈਨੇਡਾ 'ਚ ਕੀਤੀ, ਉਹ ਸਾਰਾ ਖਰਚਾ ਅਸੀਂ ਕੀਤਾ ਜੀ। ਅੱਛਾ ਉਹ ਸਾਰਾ? ਵਿਆਹ ਦਾ ਖਰਚ ਵੀ ਅਸੀਂ ਕੀਤਾ ਹੈ।
ਅਸੀਂ ਕੋਈ ਇੱਕ ਚਮਚ ਨਹੀਂ ਉਹਨਾਂ ਤੋਂ। ਉੱਥੇ ਹੀ ਵਿਦੇਸ਼ 'ਚ ਰਹਿ ਰਹੇ ਓਂਕਾਰ ਦੇ ਭਰਾ ਹਰਪ੍ਰੀਤ ਸਿੰਘ ਨੇ ਕਿਹਾ ਕਿ ਸਾਡਾ ਸਭ ਕੁਝ ਖਤਮ ਹੋ ਗਿਆ। ਭਰਾ ਦਾ ਬਾਹਰ ਜਾਣ ਦਾ ਸੁਪਨਾ ਸੀ, ਮੇਰੀ ਮਾਂ ਦਾ ਸੁਪਨਾ ਸੀ, ਪਰ ਨਾ ਮੇਰੀ ਮਾਂ ਰਹੀ ਅਤੇ ਭਰਾ ਵੀ ਪਰੇਸ਼ਾਨ ਹੈ। ਉਸ ਦਾ ਪਾਸਪੋਰਟ ਵੀ ਜ਼ਬਤ ਹੈ। ਇਹਨਾਂ ਦੀ ਮੈਰਿਜ 2018 ਦੇ ਵਿੱਚ ਹੋਈ ਸੀਗੀ ਤੇ ਪਹਿਲਾਂ ਫਾਈਲ ਲਗਵਾਈ ਸੀਗੀ ਉਧਰੋਂ ਮੇਰੀ ਭਾਬੀ ਨੇ ਜੀ, ਤੇ ਉਹਦੇ ਵਿੱਚ ਰਿਫਿਊਜ਼ਲ ਆ ਗਈ ਸੀਗੀ। ਤੇ ਉਸ ਤੋਂ ਬਾਅਦ ਚੋਂ ਅਸੀਂ ਥੋੜ੍ਹਾ ਜਿਹਾ ਵਿੱਚ ਗੈਪ ਪਾਉਣ ਦੀ ਸੋਚਿਆ ਸੀਗਾ ਜੀ। ਤੇ 19 ਦੇ ਵਿੱਚ ਜਦੋਂ ਉਧਰ ਸਟੱਡੀ ਕੰਟੀਨਿਊ ਕਰ ਲਈ ਸੀ ਮੇਰੀ ਭਾਬੀ ਨੇ ਜੀ, ਫਿਰ ਫਾਦਰ ਤੇ ਮਦਰ ਦੋਨੋਂ ਗੁਰਦੁਆਰੇ ਗਏ ਸੀਗੇ ਜਹਾਜ਼ ਚੜ੍ਹਾਉਣ ਜੀ। ਉਧਰੋਂ ਵਾਪਸੀ ਤੇ ਇਹਨਾਂ ਦਾ ਐਕਸੀਡੈਂਟ ਹੋ ਗਿਆ ਸੀਗਾ ਜੀ। ਤੇ ਐਕਸੀਡੈਂਟ ਦੇ ਵਿੱਚ ਫਾਦਰ ਸਾਹਿਬ ਨੂੰ ਤਾਂ ਆਪਣਾ ਪੈਰਾਲਾਈਜ਼ ਹੋ ਗਿਆ ਸੀ, ਮਦਰ ਐਕਸਪਾਇਰ ਹੋ ਗਏ ਸੀਗੇ ਜੀ। ਉਸ ਤੋਂ 1 ਮੰਥ ਬਾਅਦ ਅਸੀਂ ਫਿਰ ਉੱਧਰੋਂ ਬੁਲਾਇਆ ਸੀਗਾ ਜੀ ਭਾਬੀ ਨੂੰ ਬਾਹਰੋਂ। ਤੇ ਉੱਧਰੋਂ ਇਸ ਦੇ ਦੌਰਾਨ ਹੀ ਉੱਧਰੋਂ ਇੱਕ ਵਾਰੀ ਫਾਈਲ ਉਹਨਾਂ ਨੇ ਦੁਬਾਰਾ ਲਗਵਾਤੀ ਸੀਗੀ ਜੀ। ਤੇ ਜਦੋਂ ਇੱਥੇ ਆਏ ਸੀਗੇ ਤੇ 1 ਮੰਥ ਦੇ ਵਿੱਚ ਹੀ ਉਹਨਾਂ ਦਾ ਉੱਧਰੋਂ ਵੀਜ਼ਾ ਆ ਗਿਆ ਸੀਗਾ ਜੀ ਮੇਰੇ ਬ੍ਰਦਰ ਦਾ। ਫਿਰ ਅਸੀਂ ਇਹ ਸੋਚਿਆ ਸੀਗਾ ਦੋਨਾਂ ਨੂੰ ਉੱਥੇ ਬਾਹਰ ਭੇਜਣ ਦਾ ਜੀ। ਦੋਨੋਂ ਜਣੇ ਬਾਹਰ ਚਲੇ ਗਏ ਸੀਗੇ। ਇਹੀ ਕੋਈ ਉੱਥੇ ਪਹੁੰਚਣ ਦੌਰਾਨ 3-4 ਦਿਨ ਹੋਏ ਸੀਗੇ। ਤੇ ਇਹਨਾਂ ਦੀ ਲੜਾਈ ਇੱਥੇ ਵੀ ਸਟਾਰਟਿੰਗ ਹੋ ਗਈ ਸੀਗੀ। ਕੁਛ ਸਟਾਰਟਿੰਗ ਤਾਂ ਇੱਥੇ ਇਹਨਾਂ ਨੇ ਕਰਤੀ ਸੀਗੀ ਲੜਾਈ ਦੀ ਮੇਰੀ ਭਾਬੀ ਨੇ ਜੀ। ਤੇ ਬ੍ਰਦਰ ਮੇਰਾ ਕੁਛ ਕਹਿੰਦਾ ਨਹੀਂ ਸੀਗਾ ਕਿ ਚਲੋ ਇੰਨਾ ਕੁਛ ਕੀਤਾ ਕਰਾਇਆ, ਘਰ ਦੇ ਵਿੱਚ ਇੰਨਾ ਕੁਛ ਹੋ ਗਿਆ। ਉਹਦੇ ਵਿੱਚ ਸ਼ਾਰਟ ਟੈਂਪਰਡ ਕਾਫੀ ਵਗੈਰਾ ਕਰਦੀ ਰਹੀ ਸੀ ਭਾਬੀ ਮੇਰੀ। ਤੇ ਜਦੋਂ ਉੱਥੇ ਚਲੇ ਗਏ ਆ ਤੀਜੇ ਦਿਨ ਬਾਅਦ ਹੀ ਉੱਥੇ ਉਹਨਾਂ ਨੂੰ ਝੂਠੇ ਕੇਸ ਪਵਾ ਕੇ ਤੇ ਉੱਥੇ ਜੇਲ੍ਹ ਕਰਵਾ ਦਿੱਤੀ ਸੀ। ਅਸੀਂ ਵੀ ਕਾਫੀ ਉਹਨਾਂ ਦੀ ਰਿਕੁਐਸਟ ਵਗੈਰਾ ਕੀਤੀ ਕਿ ਇੱਦਾਂ ਤੁਸੀਂ ਨਾ ਕਰੋ। ਪਹਿਲਾਂ ਹੀ ਫੈਮਿਲੀ ਦੇ ਵਿੱਚ ਕਾਫੀ ਕੁਛ ਹੋਇਆ ਵਾ ਤੇ ਉਹਨਾਂ ਨੇ ਸਾਡੀ ਇੱਕ ਨਹੀਂ ਸੁਣੀ। ਉਸ ਤੋਂ ਬਾਅਦ 'ਚ ਸਾਨੂੰ ਇੰਨੀ ਗੱਲ ਕਹਿ ਕੇ ਤੇ ਸਾਨੂੰ ਆਪਣਾ ਬਲੌਕ ਵਗੈਰਾ ਕਰਤਾ ਸੀਗਾ ਜੀ। ਨੰਬਰ ਵਗੈਰਾ ਵੀ ਉਹਨਾਂ ਨੇ ਚੇਂਜ ਕਰ ਲਿਆ ਸੀ ਆਪਣਾ। ਤੇ ਬ੍ਰਦਰ ਨੂੰ ਫਿਰ ਅਸੀਂ ਇੱਥੋਂ ਗਾਂਹ ਰਿਸ਼ਤੇਦਾਰੀ ਦੇ ਵਿੱਚ ਕਹਿ ਕੇ ਉੱਧਰੋਂ ਮੁੰਡਿਆਂ ਤੋਂ ਉੱਧਰ ਬੇਲ ਕਰਵਾਤੀ ਸੀਗੀ। ਕਾਫੀ ਮੁਸ਼ਕਲ ਹੋਈ ਉਹਨੂੰ, ਬਹੁਤ ਜ਼ਿਆਦਾ ਜੀ। ਅਸੀਂ ਵੀ ਕਾਫੀ ਇੱਥੇ ਮੁਸ਼ਕਲਾਂ ਅਸੀਂ ਵੀ ਬਥੇਰੀਆਂ ਦੇਖੀਆਂ ਜੀ, ਹੁਣ ਵੀ ਦੇਖ ਰਹੇ ਹਾਂ। ਤੇ ਬ੍ਰਦਰ ਤਾਂ ਮਸਾਂ ਹੀ ਕਹਿ ਦਈਏ ਕਿ ਮਸਾਂ ਇੱਕ ਹਿਸਾਬ ਦਾ ਅਸੀਂ ਉਹਨੂੰ ਬਚਾਇਆ ਜੀ। ਉਹਨੇ 2-3 ਵਾਰੀ ਤਾਂ ਉਹਨੇ ਕੋਸ਼ਿਸ਼ ਵੀ ਕੀਤੀ ਸੀਗੀ ਕਿ ਆਪਣਾ ਆਪਦੇ ਆਪ ਨੂੰ ਨੁਕਸਾਨ ਪਹੁੰਚਾਉਣ ਦੀ ਜੀ। ਤੇ ਫਿਰ ਵੀ ਅਸੀਂ ਉੱਧਰ ਰਿਸ਼ਤੇਦਾਰਾਂ ਨੂੰ ਕਹਿ ਕਵਾ ਕੇ ਅਸੀਂ ਬਹੁਤ ਉਹਨੂੰ ਮਿੰਨਤਾਂ ਕੱਢੀਆਂ ਉਹਦੀਆਂ। ਤੇ ਉਹਦਾ ਕੰਮ ਵੀ ਇੱਕ ਉਹ ਬਹੁਤ ਜ਼ਿਆਦਾ ਹੈਵੀ ਹੈ, ਟਰੱਕ ਲਾਈਨ ਦਾ ਕੰਮ ਕਰਦਾ ਜੀ। ਉਹ ਟੋਟਲੀ ਦੁਖੀ ਹੈ ਜੀ ਆਪਦੀ ਜ਼ਿੰਦਗੀ ਤੋਂ। ਹੁਣ ਵੀ ਕੇਸ ਚੱਲ ਰਿਹਾ ਉੱਧਰ? ਹਾਂਜੀ, ਹੁਣ ਵੀ ਕੇਸ ਚੱਲ ਰਿਹਾ ਜੀ ਉਹਦੇ 'ਤੇ। ਪਰ ਤਲਾਕ ਹੋ ਚੁੱਕਾ ਉਹਨਾਂ ਦਾ? ਹਾਂਜੀ, ਉਹਦਾ ਐਕਚੁਅਲੀ ਲੜਕੀ ਦਾ ਉੱਧਰ ਅਫੇਅਰ ਸੀਗਾ ਕਿਸੇ ਨਾਲ ਪਹਿਲਾਂ ਜੀ। ਉਹਦੇ ਨਾਲ ਰਲ ਕੇ ਉਹਨੇ ਸਾਰੀ ਕਹਾਣੀ ਉਹਨੇ ਪਹਿਲਾਂ ਕ੍ਰੀਏਟ ਕੀਤੀ। ਫਿਰ ਜਿਵੇਂ ਜਿਵੇਂ ਹੁੰਦਾ ਗਿਆ ਉਹਨਾਂ ਨੇ ਕੇਸ ਵੀ ਕਰਵਾਤਾ। ਉਸ ਤੋਂ ਬਾਅਦ 'ਚੋਂ ਉਹਨਾਂ ਨੇ ਤਲਾਕ ਵੀ ਲੈ ਲਿਆ। ਤੇ ਉਹ ਉੱਥੋਂ ਸਿਟੀ ਤੋਂ ਵੀ ਉਹ ਆਪਣਾ ਚਲੇ ਗਏ, ਟੋਰਾਂਟੋ ਵਿੱਚ ਉਹ ਸ਼ਿਫਟ ਹੋ ਗਏ ਆ ਜੀ। ਤੇ ਉੱਥੇ ਜਾ ਕੇ ਹੁਣ ਉਹ ਜਿਨ੍ਹਾਂ ਨਾਲ ਅਫੇਅਰ ਸੀ ਉਹਨਾਂ ਨਾਲ ਰਹਿ ਰਹੇ ਆ ਜੀ। ਬ੍ਰਦਰ ਕੀ ਕੰਮ ਕਰਦਾ ਸੀ ਜਦੋਂ ਇੰਡੀਆ ਦੇ ਵਿੱਚ ਸੀਗਾ, ਤੇ ਹੁਣ ਉੱਥੇ ਕੀ ਕੰਮ ਕਰਦਾ? ਇੱਥੇ ਤਾਂ ਸਟੱਡੀ ਤੋਂ ਬਾਅਦ ਉਹਨਾਂ ਨੇ ਫੈਕਟਰੀ ਹੀ ਸਾਂਭੀ ਸੀਗੀ ਇੱਥੇ ਆਪਣਾ। ਕਿੰਨੇ ਸਾਲ ਉਮਰ ਸੀ ਉਹਨਾਂ ਦੀ? ਉਮਰ 23-24 ਸੀਗੀ ਜਦੋਂ ਇੱਥੇ ਸੀਗੇ ਮੈਰਿਜ ਦੇ ਦੌਰਾਨ। ਤੇ ਹੁਣ ਉੱਥੇ ਉਹ ਆਪਣਾ ਟਰੱਕ ਲਾਈਨ ਦਾ ਕੰਮ ਕਰ ਰਹੇ ਆ ਜੀ। ਬਹੁਤ ਹੈਵੀ ਕੰਮ ਉਹਨਾਂ ਦਾ। ਇੱਕ ਉਹਨਾਂ ਨੂੰ ਉਹਦਾ ਪਾਸਪੋਰਟ ਨਾ ਹੋਣ ਕਰਕੇ ਉਹਨਾਂ ਨੂੰ ਪੇ ਵੀ ਘੱਟ ਮਿਲਦੀ ਆ। ਉਹਨਾਂ ਤੋਂ ਟਾਈਮ ਵੀ ਓਵਰ ਲਵਾ ਰਹੇ ਆ। ਤਾਂ ਵੀ ਉਹਦਾ ਬਾਹਰ ਜਾਣ ਦਾ ਸੁਪਨਾ ਹੈਗਾ ਸੀਗਾ? ਉਹਦਾ ਬਾਹਰ ਜਾਣ ਦਾ ਸੁਪਨਾ ਸੀਗਾ ਕਿ ਚਲੋ ਆਪਦੇ ਘਰ ਨੂੰ ਥੋੜ੍ਹਾ ਜਿਹਾ ਗਾਂਹ ਹੋਰ ਵਧਾ ਲਾਂਗੇ ਜੀ। ਪਰ ਜਿਹੜੇ ਸੁਪਨੇ ਸੀਗੇ ਅਸੀਂ ਵੇਖੇ ਸੀ, ਸਾਡੀ ਫੈਮਿਲੀ ਨੇ ਵੇਖੇ ਸੀ ਤੇ ਉਹਨੇ ਵੇਖੇ ਸੀ, ਉਹ ਸਾਰੇ ਉਸ ਲੜਕੀ ਨੇ ਸਾਡੇ ਚੂਰ ਕਰਤੇ। ਉਹਦੀ ਮਾਤਾ ਦਾ ਸੁਪਨਾ ਸੀ ਬਾਹਰ ਜਾਣ। ਜਿਹੜੀ ਮਾਂ ਮੇਰੀ ਦਾ ਸੁਪਨਾ ਸੀਗਾ ਉਹ ਵੀ ਇੱਥੋਂ ਚਲੀ ਗਈ, ਨਾ ਉਹਦੇ ਸੁਪਨੇ ਪੂਰੇ ਹੋਏ ਜੀ। ਫਿਰੋਜ਼ਪੁਰ ਤੋਂ ਪਰਮਜੀਤ ਪੰਮਾ, ਇੰਡੋਸ ਟੀਵੀ, ਆਸਟ੍ਰੇਲੀਆ। ਦੋਨੋਂ ਜਣੇ ਬਾਹਰ ਚਲੇ ਗਏ ਸੀਗੇ। ਇਹੀ ਕੋਈ ਉੱਥੇ ਪਹੁੰਚਣ ਦੌਰਾਨ 3-4 ਦਿਨ ਹੋਏ ਸੀਗੇ। ਤੇ ਇਹਨਾਂ ਦੀ ਲੜਾਈ ਇੱਥੇ ਵੀ ਸਟਾਰਟਿੰਗ ਹੋ ਗਈ ਸੀਗੀ। ਕੁਛ ਸਟਾਰਟਿੰਗ ਤਾਂ ਇੱਥੇ ਇਹਨਾਂ ਨੇ ਕਰਤੀ ਸੀਗੀ ਲੜਾਈ ਦੀ ਮੇਰੀ ਭਾਬੀ ਨੇ ਜੀ। ਤੇ ਜਦੋਂ ਉੱਥੇ ਚਲੇ ਗਏ ਆ ਤੀਜੇ ਦਿਨ ਬਾਅਦ ਹੀ ਉੱਥੇ ਉਹਨਾਂ ਨੂੰ ਝੂਠੇ ਕੇਸ ਪਵਾ ਕੇ ਤੇ ਉੱਥੇ ਜੇਲ੍ਹ ਕਰਵਾ ਦਿੱਤੀ ਸੀ। ਲੜਕੀ ਦੇ ਕਿਸੇ ਨਾਲ ਪਹਿਲਾਂ ਫੇਰ ਸੀ ਜਦੋਂ ਤੇ ਕੈਨੇਡਾ ਚਲੀ ਗਈ ਸੀ ਪਹਿਲਾਂ ਵਿਆਹ ਤੋਂ ਬਾਅਦ। 3-4 ਮਹੀਨੇ ਬਾਅਦ ਚਲੀ ਗਈ ਹੈ।
तो उत्थे कोई जलंधर लड़का सी ਉਹਦੇ ਨਾਲ ਫੇਰ ਹੋ ਗਈ ਉਹਦੇ ਜੀ ਹੂੰ ਤੇ ਫੋਨ ਵੀ ਇੱਥੇ ਜਦੋਂ ਆਈ ਕਰਦੀ ਰਹੀ ਹੈ, ਪਾਸੇ ਹੋ ਕੇ ਫੋਨ ਕਰਦੀ ਰਹੀ ਹੈ। ਹੂੰ ਸਾਨੂੰ ਸ਼ੱਕ ਤਾਂ ਹੋ ਗਿਆ ਸੀ, ਫੋਨ ਕਰਕੇ ਪਾਸੇ ਕਰਦੀ ਹੈ। ਆਈਲੈਟਸ ਕਰਕੇ ਪਿੰਡ ਦੇ ਭੋਲੇ ਭਾਲੇ ਲੜਕਿਆਂ ਦੇ ਨਾਲ ਵਿਆਹ ਕਰ ਵਿਦੇਸ਼ ਜਾਣ ਵਾਲੀਆਂ ਲੜਕੀਆਂ ਦੇ ਵੱਲੋਂ ਲੜਕਿਆਂ ਨਾਲ ਕੀਤੀ ਜਾ ਰਹੀ ਧੋਖਾਧੜੀ ਦੇ ਕੇਸ ਲਗਾਤਾਰ ਸਾਹਮਣੇ ਆ ਰਹੇ ਨੇ। ਤਾਜ਼ਾ ਮਾਮਲਾ ਫਿਰੋਜ਼ਪੁਰ ਤੋਂ ਹੈ। ਜ਼ਿਲ੍ਹਾ ਫਿਰੋਜ਼ਪੁਰ ਦੇ ਤਲਵੰਡੀ ਭਾਈ ਦੇ ਰਹਿਣ ਵਾਲੇ ਇੱਕ ਪਰਿਵਾਰ ਨੇ ਆਪਣੇ ਪੁੱਤਰ ਦਾ ਵਿਆਹ ਮੋਗਾ ਦੀ ਰਹਿਣ ਵਾਲੀ ਕੁੜੀ ਦੇ ਨਾਲ ਕੀਤਾ ਸੀ। ਮੁੰਡੇ ਦੇ ਪਰਿਵਾਰ ਵਾਲਿਆਂ ਨੇ ਕੁੜੀ ਨੂੰ ਵਿਦੇਸ਼ ਭੇਜਣ ਅਤੇ ਵਿਆਹ ਦਾ ਸਾਰਾ ਖਰਚਾ ਚੁੱਕਿਆ ਸੀ ਅਤੇ ਕੁੜੀ ਦੇ ਵਿਆਹ ਕਰਕੇ ਮੁੰਡੇ ਨੂੰ ਕਰੀਬ 1 ਸਾਲ ਦੇ ਬਾਅਦ ਆਪਣੇ ਨਾਲ ਕੈਨੇਡਾ ਲੈ ਗਈ। ਕੈਨੇਡਾ 'ਚ ਜਾਣ ਦੇ 4 ਦਿਨ ਬਾਅਦ ਇੱਕ ਦਿਨ ਅਜਿਹੀ ਨੌਬਤ ਆਈ ਕਿ ਕੁੜੀ ਨੇ ਦਾਜ ਮੰਗਣ ਤੇ ਮਾਰਕੁੱਟ ਕਰਨ ਦੇ ਦੋਸ਼ 'ਚ ਮੁੰਡੇ ਨੂੰ ਕੈਨੇਡਾ ਦੇ ਵਿੱਚ ਜੇਲ੍ਹ ਕਰਵਾ ਦਿੱਤੀ ਅਤੇ 9 ਦਿਨ ਜੇਲ੍ਹ 'ਚ ਰਿਹਾ। ਉਸ ਦੇ ਬਾਅਦ ਜ਼ਮਾਨਤ ਕਰਵਾਈ ਗਈ ਅਤੇ ਹੁਣ ਮੁੰਡੇ ਦਾ ਉੱਥੇ ਕੇਸ ਚੱਲ ਰਿਹਾ। ਉੱਥੇ ਹੀ ਕੁੜੀ ਨੇ ਮੁੰਡੇ ਤੋਂ ਤਲਾਕ ਵੀ ਲੈ ਲਿਆ। ਇਸ ਮੌਕੇ ਮੁੰਡੇ ਓਂਕਾਰ ਦੇ ਪਿਤਾ ਅੰਮ੍ਰਿਤਪਾਲ ਸਿੰਘ ਨੇ ਕਿਹਾ ਕਿ ਅਸੀਂ ਕੁੜੀ ਨੂੰ ਵਿਦੇਸ਼ ਭੇਜਣ ਲਈ ਵਿਦੇਸ਼ 'ਚ ਪੜ੍ਹਾਈ ਦਾ ਸਾਰਾ ਖਰਚਾ ਅਤੇ ਵਿਆਹ ਦਾ ਸਾਰਾ ਖਰਚਾ ਕੀਤਾ ਸੀ। ਮੇਰਾ ਇੱਥੇ ਐਕਸੀਡੈਂਟ ਹੋ ਗਿਆ ਸੀ ਤੇ ਮੇਰੀ ਪਤਨੀ ਦੀ ਵੀ ਮੌਤ ਹਾਦਸੇ ਵਿੱਚ ਹੋਈ ਸੀ। ਪੈਸਾ ਵੀ ਬਹੁਤ ਲੱਗਿਆ ਸੀ ਪਰ ਫਿਰ ਵੀ ਉਸ ਕੁੜੀ ਨੂੰ ਬਾਹਰ ਭੇਜਿਆ ਸੀ। ਕੁੜੀ ਵਿਆਹ ਕਰਕੇ ਮੁੰਡੇ ਨੂੰ ਕਰੀਬ 1 ਸਾਲ ਬਾਅਦ ਕੈਨੇਡਾ ਲੈ ਗਈ ਪਰ ਕੁੜੀ ਦੇ ਤੇਵਰ ਬਦਲਣੇ ਸ਼ੁਰੂ ਹੋ ਗਏ ਸਨ ਕਿ ਕੈਨੇਡਾ ਜਾਣ ਦੇ 4 ਦਿਨ ਬਾਅਦ ਅਜਿਹੀ ਨੌਬਤ ਆ ਗਈ ਕਿ ਕੁੜੀ ਨੇ ਉਸਦੇ ਮੁੰਡੇ ਨੂੰ ਦਾਜ ਮੰਗਣ ਅਤੇ ਕੁੱਟਮਾਰ ਕਰਨ ਦੇ ਦੋਸ਼ 'ਚ ਕੈਨੇਡਾ ਜੇਲ੍ਹ ਕਰਵਾ ਦਿੱਤੀ। ਮੈਰਿਜ ਹੋਈ ਸੀ, ਕਿੱਥੋਂ ਦੀ ਲੜਕੀ ਹੈਗੀ ਸੀਗੀ ਤੇ ਕਿਵੇਂ ਤੁਹਾਨੂੰ ਲੱਭੀ ਸੀਗੀ? 2018 ਦੇ ਵਿੱਚ ਸ਼ਾਦੀ ਹੋਈ ਹੈ ਜੀ ਬੇਟੇ ਦੀ। ਤੋਂ ਅਸੀਂ ਅਖਬਾਰ ਤੋਂ ਜਾਣੀ ਕਿ ਦੇਖਿਆ ਸੀ, ਇਹਨਾਂ ਦੀ ਐਡ ਆਈ ਦੇਖੀ ਸੀ ਅਖਬਾਰ 'ਤੇ। ਅਖਬਾਰ ਤੋਂ ਐਡ ਦੇਖ ਕੇ ਅਸੀਂ ਇਹਨਾਂ ਨਾਲ ਗੱਲਬਾਤ ਕੀਤੀ ਤੇ ਚਲੋ ਲੜਕੀ ਪੜ੍ਹਨ ਦੇ ਵਿੱਚ ਵੀ ਪੂਰੀ ਆਪਣੀ ਇਹਦੇ ਬੈਂਡ ਨਹੀਂ ਆ ਰਹੇ ਸੀ ਪੂਰੇ। ਫਿਰ ਵੀ 5.5 ਬੈਂਡ 'ਤੇ ਅਸੀਂ ਵਿਨੇ ਹਰੀ ਨਾਲ ਗੱਲ ਕੀਤੀ। 6.5 ਮਿੰਟ ਤੋਂ 6.5 ਮਿੰਟ ਤੋਂ ਘੱਟ ਕੋਈ ਬੱਚਾ ਜਾ ਨਹੀਂ ਰਿਹਾ ਸੀ ਬਾਹਰ। ਤੋਂ ਵਿਨੇ ਹਰੀ ਨੇ ਗੱਲ ਕੀਤੀ ਵੀ 16 ਲੱਖ ਰੁਪਏ ਲੱਗੂਗਾ, ਵੀ ਮੈਂ ਭੇਜ ਦੂੰਗਾ ਜੀ। ਚਲੋ ਅਸੀਂ ਪੈਸੇ ਵੀ ਲਾਤੇ, ਭੇਜਤੀ ਬਾਹਰ ਜੀ। ਸ਼ੋਪਿੰਗ ਕੀਤੀ, ਸ਼ੋਪਿੰਗ ਕਰਾਈ। ਅਸੀਂ ਕੋਈ ਖਰਚੇ ਕਿਸੇ ਗੱਲੋਂ ਵੀ ਕੋਈ ਢਿੱਲ ਨਹੀਂ ਕੀਤੀ। ਕਿੰਨਾ ਖਰਚਾ ਤੁਸੀਂ ਕੀਤਾ ਸ਼ਾਦੀ ਤੋਂ ਪਹਿਲੇ? ਸ਼ਾਦੀ ਤੋਂ ਪਹਿਲਾਂ ਜੀ 16.5 ਲੱਖ ਤਾਂ ਵਿਨੇ ਹਰੀ ਨੂੰ 16 ਲੱਖ ਵਿਨੇ ਹਰੀ ਕੋਲ ਚਲਾ ਗਿਆ ਜੀ। ਅਤੇ ਬਾਕੀ ਸ਼ੋਪਿੰਗਾਂ ਹੋਈਆਂ ਨੇ, ਵਿਆਹ ਕੀਤਾ ਜੀ। ਵਿਆਹ 'ਤੇ ਤੁਹਾਨੂੰ ਆਪਣਾ 10 ਲੱਖ ਰੁਪਈਆ ਖਰਚਾ, 10 ਲੱਖ ਦੇ ਨੇੜੇ ਤੇ ਜਾ ਗਿਆ ਵੀ ਵਿਆਹ 'ਤੇ ਖਰਚਾ ਜੀ। ਅਤੇ ਬਾਕੀ ਤੁਹਾਨੂੰ ਪਤਾ ਹੀ ਹੁਣ 2-3 ਵਾਰੀ ਇਹ ਜੋ ਖਰਚਾ ਆਪ ਹੀ ਕੀਤਾ ਜੀ, ਟਿਕਟ ਦਾ ਵੀ। ਅਤੇ ਪੜ੍ਹਨ ਦੇ ਵਿੱਚ ਵੀ ਪੂਰੀ ਹੁਸ਼ਿਆਰ ਨਹੀਂ ਸੀ। ਜਿਹੜੀਆਂ ਫੀਸਾਂ ਸੀ ਵੀ ਇੱਥੋਂ ਅਸੀਂ ਭੇਜਦੇ ਰਹੇ। ਟੋਟਲ ਕਿੰਨਾ ਖਰਚਾ ਆ ਗਿਆ ਸੀਗਾ ਸਾਰਾ ਕੁਝ? ਟੋਟਲ ਹੁਣ ਸਾਰਾ ਖਰਚਾ ਇਹਨਾਂ ਦਾ ਜਦੋਂ ਬੇਟਾ ਚਲਾ ਗਿਆ, ਟਿਕਟ ਵੀ ਲਈ ਇਹਨਾਂ ਨੇ, ਠੀਕ ਹੈ ਨਾ ਜੀ। ਉਦੋਂ ਟੋਟਲ ਸਾਰਾ 46 ਲੱਖ ਤੋਂ ਉੱਪਰ ਹੀ ਖਰਚਾ ਗਿਆ ਕਿ ਬੇਟੇ ਨੂੰ ਜਦੋਂ ਬਾਹਰ ਚਲਾ ਗਿਆ, ਬੇਟਾ 9 ਦਿਨ ਜੇਲ੍ਹ 'ਚ ਰਿਹਾ। ਉਹ ਤੋਂ ਬਾਅਦ ਵੀ 3-4 ਲੱਖ ਰੁਪਈਆ ਮੈਂ ਇੱਥੋਂ ਭੇਜਿਆ ਕਿ ਬੇਟੇ ਨੂੰ ਕੰਮ ਨਹੀਂ ਕੋਈ ਮਿਲ ਰਿਹਾ ਸੀ, ਵਿਖਾਉਂਦਾ ਵੀ ਕਿੱਥੋਂ ਜੀ। ਅਤੇ ਕਿਵੇਂ ਲਗਾਏ ਤੁਸੀਂ ਪੈਸੇ ਆਪਣੇ, ਜਿਹੜੇ ਇੰਨੇ ਪੈਸੇ ਬੇਟੇ ਨੂੰ? ਚਲੋ ਕੰਮ ਤਾਂ ਸਾਡਾ ਚਲੋ ਇੱਥੇ ਵੀ ਸੀਗਾ ਵਧੀਆ। ਚਲੋ ਸਾਨੂੰ ਇੰਨਾ ਪਤਾ ਨਹੀਂ ਸੀਗਾ ਵੀ ਆਹ ਕਸੋਣਾ ਸਾਡੇ ਨਾਲ, ਆਹ ਜ਼ਿੰਦਗੀ 'ਚ ਆਪਣਾ ਵਾਪਰਨਾ ਹੀ। ਚਲੋ ਇਸ ਕੰਮ ਦੇ ਪਿੱਛੇ ਅਸੀਂ ਓਂਕਾਰ ਦਾ ਵੀ ਆਪਣੇ ਵੀਜ਼ਾ ਨਹੀਂ ਲੱਗ ਰਿਹਾ ਸੀ। ਅਸੀਂ ਵੀ ਜੀਤਪੁਰ ਗੁਰਦੁਆਰਾ ਫਿਰ ਤੋਂ ਨਾ ਅਸੀਂ ਉੱਥੇ ਮੱਥੇ 'ਤੇ ਜਾਂਦੇ ਰਹਿੰਦੇ ਸੀ। ਚਲੋ ਅਸੀਂ ਅਰਦਾਸ ਕੀਤੀ ਇੱਥੇ ਘਰੇ ਆਪਣੇ ਬਾਬਾ ਜੀ ਕੋਲ। ਅਤੇ ਚਲੋ ਗੁਰੂ ਗ੍ਰੰਥ ਸਾਹਿਬ ਇੱਥੇ ਗੁਰਦੁਆਰਾ ਹੈ, ਅਰਦਾਸ ਕੀਤੀ ਚਲੋ ਬੇਟਾ ਬਾਹਰ ਚਲਾ ਜਾਏ, ਚਲੋ ਉੱਥੇ ਗੁਰਦੁਆਰੇ ਜਹਾਜ਼ ਚੜ੍ਹਾ ਕੇ ਆਵਾਂਗੇ। ਤੋ ਮੱਸਿਆ ਦਿਨ ਸੀਗਾ, ਅਸੀਂ ਵਜੀਦਪੁਰ ਜਹਾਜ਼ ਚੜ੍ਹਾਉਣ ਗਏ। ਜੋ ਛੋਟਾ ਜਹਾਜ਼ ਹੁੰਦਾ ਖੇਡਣ ਵਾਲਾ ਬੱਚਾ ਨੇ, ਉਹ ਬੜਾ ਵਧੀਆ ਜਹਾਜ਼ ਲਿਆ ਕੇ ਖਰੀਦਿਆ। ਉਹ ਜਹਾਜ਼ ਚੜ੍ਹਾ ਕੇ ਗੁਰਦੁਆਰੇ वापस आ रहे हैं तो पीछे माची पूरे एक्सीडेंट हुआ हमारा जी। तो हमारा एक्सीडेंट हो गया मेरा, तो मेरे घर वाली तो चल बसी तो मैनू पैरालाइज हो गया। डॉक्टर ने जवाब दिता तो चलो नुकसान बहुत हो गया जी। घर दी मेरी चली गई तो असी की कटे जी, बच्चा भेजिए। बच्चा 9 जो चली गई लड़के ले गई। 2019 के 6वें महीने मेरा एक्सीडेंट होया। 2019 के 6वें महीने तो बाद अपने 9वें महीने 2019 बेटे नूं ले गई बाहर जी। पहले लड़की गई चली सी बाहर?
ਮੈਰਿਜ ਪਹਿਲੇ ਮੈਰਿਜ ਤੋਂ ਬਾਅਦ 2 ਵਾਰੀ ਲੜਕੀ ਚਲੀ ਗਈ, 2 ਵਾਰ ਆਈ ਇੱਥੇ ਹੀ। ਅੱਛਾ 2 ਵਾਰੀ ਆਈ ਇੱਥੇ। ਹਾਂਜੀ 2 ਵਾਰੀ ਆਈ ਹੈ। ਤੁਹਾਡੇ ਘਰ ਦੇ ਵਿੱਚ ਹੀ ਰਹੀ ਸੀਗੀ? ਘਰ ਦੇ ਵਿੱਚ ਹੀ ਰਹੀ। ਹੂੰ ਵਿਆਹ ਕਰਵਾ ਕੇ ਵੀ 3-4 ਮਹੀਨੇ ਇੱਥੇ ਰਹੀ ਹੈ ਜੀ। ਹੂੰ ਤੇ ਚਲੋ ਅਸੀਂ ਤੇ ਜਦੋਂ ਮੈਂ ਤਾਂ ਮੰਜੇ 'ਤੇ ਪਿਆ ਸੀ, ਮੈਨੂੰ ਪੈਰਾਲਾਈਜ਼ ਸੀਗਾ ਜੀ। ਡਾਕਟਰਾਂ ਨੇ ਮੈਨੂੰ ਵੀ ਜਵਾਬ ਦਿੱਤਾ ਜੀ। ਚਲੋ ਮਾਲਕ ਦੀ ਕਿਰਪਾ ਨਾਲ ਚਲੋ ਬੰਦਗੀ ਭਜਨ ਬੰਦਗੀ ਕਰਦਾ ਸੀ ਮੈਂ। ਚਲੋ ਮਾਲਕ ਨੇ ਉਠਾਇਆ ਬਿਸਤਰੇ ਤੋਂ, ਮੰਜੇ ਤੋਂ। ਜਿੰਨੀ ਜੋਗਾ ਹੈਗਾ ਪੂਰਾ, ਮੇਰੇ ਹੱਥ ਪੈਰ ਨਹੀਂ ਹਜੇ ਪੂਰੇ ਕੰਮ ਕਰੇ, ਜਿਹੜੀਆਂ ਮਾੜਾ ਮੋਟਾ ਚਲੋ ਤੁਰਿਆ ਫਿਰਦਾ ਮੈਂ। ਤੇ ਬੇਟਾ ਜੀ ਉੱਧਰ ਆਪਣੇ ਚਲਾ ਗਿਆ, ਨਾਲ ਚਲਾ ਗਈ 2019 ਵਿੱਚ 8ਵੇਂ 9ਵੇਂ ਮਹੀਨੇ 'ਚ ਨਾਲ। ਹੂੰ ਤੋ ਸਾਨੂੰ ਖੜੇ ਪੈਰੀ ਛੋਟੇ ਬੇਟੇ ਦੀ ਸ਼ਾਦੀ ਕਰਨੀ ਪਈ ਜੀ। ਹੂੰ ਉਹਦੀ ਉਮਰ ਵੀ ਘੱਟ ਹੀ ਸੀ, ਉਹਦੀ ਉਮਰ 19 ਸਾਲ ਦੇ ਵਿੱਚ ਉਹਦੀ ਸ਼ਾਦੀ ਕਰਨੀ ਪਈ ਜੀ। ਹੂੰ ਤੇ ਉੱਥੇ ਕੈਨੇਡਾ ਜਦੋਂ ਚਲੇ ਗਏ, ਚੌਥੇ 5ਵੇਂ ਦਿਨ ਬਾਅਦ ਹੀ ਇਹਨਾਂ ਨੇ ਕੁੜੀ ਲੜਕੀ ਨੇ ਉੱਥੇ ਕੇਸ ਪਾ ਦਿੱਤੇ, ਹੂੰ ਝੂਠੇ ਕੇਸ ਪਾਤੇ। ਚਲੋ ਵਿਆਹ ਕੇ ਲੈਂਦੀ, ਫਿਰ ਵੀ ਉੱਧਰ ਦੀ ਸਰਕਾਰ ਮੰਨਦੀ ਹੈ, ਪਰ ਉਹ ਝੂਠਾ ਕੇਸ ਹੈ। ਉਧਰ ਦੀ ਸਰਕਾਰ ਮੰਨੀ ਜਾਂਦੀ ਹੈ, ਪਰ ਉਹ ਝੂਠਾ ਕੇਸ ਹੈ ਜੀ। ਹੂੰ ਕਿ ਕੁੜੀ 'ਤੇ ਕੋਈ ਨਿਸ਼ਾਨ ਹੋਵੇ, ਉਹਦੀ ਸਰਕਾਰ ਨੇ ਕਹਿ ਦਿੱਤਾ ਇੱਥੇ ਕੇਸ ਪਾਉਣਾ, ਕੇਸ ਪਾਤਾ। ਕੋਈ ਲੜਕੀ ਨੂੰ ਜਸਵੀਰ ਨੇ ਜਿਹੜਾ ਉਹਦੇ ਹਰਾਸਮੈਂਟ ਦਾ ਕੇਸ ਪਾਇਆ ਜਾਂ ਕੁਛ ਵੀ ਪਾਇਆ, ਜਾਂ ਲੜਕੇ ਨੇ ਕੋਈ ਕੁੱਟਮਾਰ ਨਹੀਂ ਕੀਤੀ, ਜਾਂ ਉਹ ਦੱਸ ਦੇਵੇ, ਮੈਨੂੰ ਸਬੂਤ ਦੱਸ ਦੇਵੇ, ਜਾਂ ਆਪਣੀ ਜੋ ਹੂੰ ਹੁੰਦੀ ਹੈ ਡਾਕਟਰੀ ਕਰਵਾ ਕੇ ਸਾਨੂੰ ਦੱਸ ਦੇਵੇ, ਠੀਕ ਹੈ ਨਾ ਜੀ। ਲੜਕਾ ਉੱਥੇ ਫਿਰ ਕਿੰਨੀ ਦੇਰ ਅੰਦਰ ਰਿਹਾ ਹੈਗਾ? 9 ਦਿਨ ਅੰਦਰ ਹੈ ਜੀ। ਹੂੰ, ਉਹਨੂੰ ਅਸੀਂ ਫਿਰ 9 ਦਿਨ ਬਾਅਦ ਅਸੀਂ ਇੱਥੋਂ ਬੰਦੇ ਪਾ ਕੇ ਲੜਕੀ ਨੂੰ ਬਾਹਰ ਕਢਾਇਆ ਜੀ। ਹੂੰ ਹੁਣ ਉਹ ਬਹੁਤ ਜ਼ਿਆਦਾ ਔਖਾ ਹੈ ਜੀ। ਉੱਥੇ ਟਰੱਕਾਂ ਦਾ ਕੰਮ ਕਰਦਾ ਪਿਆ ਜੀ, ਉਹਦਾ ਪਾਸਪੋਰਟ ਜ਼ਬਤ ਹੈ ਜੀ। ਹੂੰ ਤੇ ਅਸੀਂ ਵੀ ਇੱਥੇ ਦੂਜੇ ਪਾਸੇ ਜੀ, ਮੇਰਾ 50 ਲੱਖ ਤੋਂ ਉੱਪਰ ਲੱਗ ਗਿਆ ਜੀ। ਪਰ ਇੰਨੇ ਪੈਸੇ ਮੈਨੂੰ ਪਤਾ ਵੀ ਇੰਨੇ ਪੈਸੇ ਲੱਗਣੇ ਸੀ ਤਾਂ ਬੱਚਾ ਮੇਰਾ ਵਰਕ ਪਰਮਿਟ 'ਤੇ ਚਲਾ ਜਾਣਾ ਸੀ। ਹੂੰ ਇੰਨੇ ਪੈਸੇ ਮੇਰੇ ਫਿਰ ਵੀ ਲੱਗਣੇ ਸੀ। ਤੇ ਹੁਣ ਤੁਸੀਂ ਇੱਥੇ ਵੀ ਕੋਈ ਮਾਮਲਾ ਦਰਜ ਕਰਾਇਆ ਹੈਗਾ ਲੜਕੀ ਵਾਲਿਆਂ ਦੇ ਉੱਪਰ? ਲੜਕੀ ਦੇ ਤੇ ਉੱਪਰ ਕੇਸ ਕੀਤਾ ਜੀ, ਧੋਖਾਧੜੀ ਦਾ ਮਾਮਲਾ ਜੀ। ਹੂੰ ਤੇ ਹੁਣ ਉੱਥੇ ਲੜਕੀ ਜਿਹੜੀ ਆ ਉੱਥੇ ਹੀ ਰਹਿੰਦੀ ਹੈਗੀ ਆ? ਲੜਕੀ ਦੇ ਕਿਸੇ ਨਾਲ ਪਹਿਲਾਂ ਫੇਰ ਤੇ ਜਦੋਂ ਸੇ ਕੈਨੇਡਾ ਚਲੀ ਗਈ ਸੀ, ਪਹਿਲਾਂ ਵਿਆਹ ਤੋਂ ਬਾਅਦ ਹੂੰ 3-4 ਮਹੀਨੇ ਬਾਅਦ ਚਲੀ ਗਈ ਹੈ। ਹੂੰ ਤਾਂ ਉੱਥੇ ਕੋਈ ਜਲੰਧਰ ਲੜਕਾ ਸੀ, ਉਹਦੇ ਨਾਲ ਫੇਰ ਹੋ ਗਈ ਉਹਦੇ ਜੀ। ਹੂੰ ਤੇ ਫੋਨ ਵੀ ਇੱਥੇ ਜਦੋਂ ਆਈ ਕਰਦੀ ਰਹੀ ਹੈ, ਪਾਸੇ ਹੋ ਕੇ ਫੋਨ ਕਰਦੀ ਰਹੀ ਹੈ। ਹੂੰ ਸਾਨੂੰ ਸ਼ੱਕ ਤਾਂ ਹੋ ਗਿਆ ਸੀ, ਫੋਨ ਕਰਕੇ ਪਾਸੇ ਕਰਦੀ ਹੈ। ਕਿਉਂ ਮੈਂ ਤਾਂ ਬਿਸਤਰੇ 'ਤੇ ਪਿਆ ਜੀ, ਮੈਂ ਤਾਂ ਉੱਠ ਨਹੀਂ ਸਕਦਾ ਸੀ, ਹੂੰ ਮੇਰਾ ਕੋਈ ਅੰਗ ਪੈਰ ਨਹੀਂ ਹਿਲਦਾ ਪਿਆ ਸੀ। ਹੂੰ ਤਾਂ ਮੈਂ ਤਾਂ ਕਿਹੜੇ ਨੇ ਮਾਰਸ਼ਾਂ ਕੀਤੀਆਂ, ਦੋਨੋਂ ਦਵਾਈ ਦਿੱਤੀ ਲਈ ਹੈ ਜੀ। ਤੋ ਮੈਨੂੰ ਪਈ ਨੂੰ ਹਸਪਤਾਲ ਗੱਡੀ 'ਚ ਪਾ ਕੇ ਲੰਮਾ ਲੈ ਜਾਂਦੇ ਰਹੇ ਹਸਪਤਾਲ। ਚਲੋ ਮੈਂ ਇੱਥੇ ਆ ਕੇ, ਮੇਰਾ ਪਿੰਡ ਮੋਗਾ ਜ਼ਿਲ੍ਹੇ 'ਚ ਸੁਸਨ ਪਿੰਡ ਪੈਂਦਾ ਜੀ, ਡੋਗਰ ਵਾਲੇ ਫਾਟਕ ਕੋਲੇ, ਜੋ ਮੋਗੇ ਤੋਂ ਤਲਵੰਡੀ ਨੂੰ ਆ ਰਹੇ ਜੀ ਰੋਡ 'ਤੇ। ਤੇ ਚਲੋ ਮੈਂ ਇੱਥੇ ਆਇਆ ਜੀ, 20-22 ਸਾਲ ਮੈਂ ਦਿਨ ਭਰ ਰਾਤ ਮਿਹਨਤ ਕੀਤੀ, ਮੈਂ ਕਿਰਾਏ 'ਤੇ ਰਹੇ ਤੇ। ਚਲੋ ਮੈਂ ਕੀ ਦੇਖਿਆ ਜਿੱਥੇ ਆ ਕੇ, ਮੈਂ ਕੋਈ ਆਪਣੀ ਜ਼ਿੰਦਗੀ ਕੋਈ ਸੁੱਖ ਨਹੀਂ ਦੇਖਿਆ ਜੀ। ਇਹਨੇ ਸਾਨੂੰ ਉਹ ਦਿਨ ਦਿਖਾ ਦੇ ਜਿਹਨੇ ਅਸੀਂ ਨਹੀਂ ਦੇਖਣੇ ਲੜਕੀ। ਹੂੰ ਬੇਟਾ ਹਜੇ ਵੀ ਠੀਕ ਨਹੀਂ ਹੈਗਾ ਜੀ। ਹੂੰ ਬੇਟਾ ਹੁਣ ਉੱਥੇ ਇਕੱਲਾ ਰਹਿ ਰਿਹਾ ਸੀ, ਲੜਕੀ ਉੱਥੇ ਸੈਪਰੇਟ ਰਹਿੰਦੀ ਹੈਗੀ? ਲੜਕੀ ਸਾਡੇ ਹੀ, ਲੜਕੀ ਟੋਰਾਂਟੋ ਚਲੀ ਗਈ, ਲੜਕੇ ਨੇ ਰੈਟ ਹੋ ਗਏ ਉਸਨੇ। ਹੂੰ ਲੜਕੀ ਉਹਦੇ ਘਰੇ ਰਹਿ ਰਹੀ ਹੈ, ਲੜਕੇ ਮੇਰੇ ਨੂੰ ਉਹਨੇ ਤਲਾਕ ਦੇ ਦਿੱਤਾ ਜੀ। ਹੂੰ ਡਿਵੋਰਸ ਹੋ ਗਿਆ ਉੱਥੇ? ਡਿਵੋਰਸ ਹੋ ਗਿਆ, ਲੜਕੇ ਦੀ ਕੋਈ ਸੁਣਵਾਈ ਨਹੀਂ ਉਧਰ ਜੀ। ਹੂੰ ਇੰਡੀਆ ਦੇ ਵਿੱਚ ਕੋਈ ਸੁਣਵਾਈ ਨਹੀਂ ਕਰ ਰਿਹਾ, ਉੱਥੇ ਸਿਰਫ ਲੜਕੀ ਸੁਣੀ ਜਾਂਦੀ। ਹੂੰ ਤੁਹਾਡੀ ਗੱਲ ਹੁੰਦੀ ਹੈ ਬੇਟੇ ਨਾਲ? ਬੇਟੇ ਨਾਲ ਗੱਲਬਾਤ ਹੁੰਦੀ ਹੈ, ਪਰ ਲੜਕੀ ਨੇ ਸਾਡੇ ਫੋਨ ਬਲੌਕ 'ਚ ਪਾ ਦਿੱਤੀ। ਹੂੰ ਲੜਕੀ ਨੇ ਆਪਦਾ ਨੰਬਰ ਵੀ ਚੇਂਜ ਕਰ ਲਿਆ। ਹੁਣ ਤੁਸੀਂ ਇੱਥੇ ਕੀ ਕਾਰਵਾਈ ਕਰਵਾ ਰਹੇ ਹੈਗੇ ਹੋ ਪੁਲਿਸ ਤੋਂ? ਅਸੀਂ ਕਾਰਵਾਈ ਕਰਵਾ ਰਹੇ ਹਾਂ ਵੀ ਇਹਨਾਂ ਨੇ ਸਾਡੇ ਨਾਲ 400 ਵੀ ਕੀਤੀ। ਹੂੰ ਅਸੀਂ ਇਹ ਕੇਸ ਪਾਏ ਉਹਨਾਂ ਦੇ, ਹੂੰ ਲੜਕੀ ਵਾਲਿਆਂ ਦੀ। ਸਾਰੀ ਪੜ੍ਹਾਈ ਦਾ ਖਰਚਾ ਵੀ ਜਿਹੜਾ ਤੁਸੀਂ ਸਭ ਕੁਝ ਲੜਕੀ ਦਾ ਪੜ੍ਹਾਈ ਦਾ ਆਈਲੈਟਸ ਦਾ? ਆਈਲੈਟਸ ਦਾ ਖਰਚਾ ਚਲੋ ਉਹਨਾਂ ਨੇ ਕੀਤਾ ਸੀ, ਮੋਗੇ ਵਾਲੇ ਨੇ। ਹੂੰ ਤੇ ਜਿਹੜਾ ਆਪਣਾ ਪੜ੍ਹਾਈ ਉੱਥੇ ਕੈਨੇਡਾ 'ਚ ਕੀਤੀ, ਉਹ ਸਾਰਾ ਖਰਚਾ ਅਸੀਂ ਕੀਤਾ ਜੀ। ਅੱਛਾ ਉਹ ਸਾਰਾ ਵਿਆਹ ਦਾ ਖਰਚਾ ਅਸੀਂ ਕੀਤਾ ਹੈ। ਅਸੀਂ ਕੋਈ ਇੱਕ ਚਮਚ ਨਹੀਂ ਉਹਨਾਂ ਤੋਂ। ਉੱਥੇ ਹੀ ਵਿਦੇਸ਼ 'ਚ ਰਹਿ ਰਹੇ ਓਂਕਾਰ ਦੇ ਭਰਾ ਹਰਪ੍ਰੀਤ ਸਿੰਘ ਨੇ ਕਿਹਾ ਕਿ ਸਾਡਾ ਸਭ ਕੁਝ ਖਤਮ ਹੋ ਗਿਆ। ਭਰਾ ਦਾ ਬਾਹਰ ਜਾਣ ਦਾ ਸੁਪਨਾ ਸੀ, ਮੇਰੀ ਮਾਂ ਦਾ ਸੁਪਨਾ ਸੀ, ਪਰ ਨਾ ਮੇਰੀ ਮਾਂ ਰਹੀ ਅਤੇ ਭਰਾ ਵੀ ਪਰੇਸ਼ਾਨ ਹੈ। ਉਸ ਦਾ ਪਾਸਪੋਰਟ ਵੀ ਜ਼ਬਤ ਹੈ। ਇਹਨਾਂ ਦੀ ਮੈਰਿਜ 2018 ਦੇ ਵਿੱਚ ਹੋਈ ਸੀਗੀ। ਹੂੰ ਤੇ ਪਹਿਲਾਂ ਫਾਈਲ ਲਗਵਾਈ ਸੀਗੀ ਉੱਧਰੋਂ ਮੇਰੀ ਭਾਬੀ ਨੇ ਜੀ, ਹੂੰ ਤੇ ਉਹਦੇ ਵਿੱਚ ਰਿਫਿਊਜ਼ਲ ਆ ਗਈ ਸੀਗੀ। ਹੂੰ ਤੇ ਉਸ ਤੋਂ ਬਾਅਦ ਚੋਂ ਅਸੀਂ ਥੋੜ੍ਹਾ ਜਿਹਾ ਵਿੱਚ ਗੈਪ ਪਾਉਣ ਦੀ ਸੋਚਿਆ ਸੀਗਾ ਜੀ। ਤੇ 19 ਦੇ ਵਿੱਚ ਜਦੋਂ ਉੱਧਰ ਸਟੱਡੀ ਕੰਟੀਨਿਊ ਕਰ ਲਈ ਸੀ ਮੇਰੀ ਭਾਬੀ ਨੇ ਜੀ, ਫਿਰ ਫਾਦਰ ਅਤੇ ਮਦਰ ਦੋਨੋਂ ਗੁਰਦੁਆਰੇ ਗਏ ਸੀਗੇ ਜਹਾਜ਼ ਚੜ੍ਹਾਉਣ ਜੀ। ਉੱਧਰੋਂ ਵਾਪਸੀ 'ਤੇ ਇਹਨਾਂ ਦਾ ਐਕਸੀਡੈਂਟ ਹੋ ਗਿਆ ਸੀਗਾ ਜੀ।
ਤੇ ਐਕਸੀਡੈਂਟ ਦੇ ਵਿੱਚ ਫਾਦਰ ਸਾਹਿਬ ਨੂੰ ਤਾਂ ਆਪਣਾ ਪੈਰਾਲਾਈਜ਼ ਹੋ ਗਿਆ ਸੀ, ਮਦਰ ਐਕਸਪਾਇਰ ਹੋ ਗਏ ਸੀਗੇ ਜੀ। ਹੂੰ ਉਸ ਤੋਂ 1 ਮੰਥ ਬਾਅਦ ਅਸੀਂ ਫਿਰ ਉੱਧਰੋਂ ਬੁਲਾਇਆ ਸੀਗਾ ਜੀ ਭਾਬੀ ਨੂੰ ਬਾਹਰੋਂ। ਹੂੰ। ਤੇ ਉੱਧਰੋਂ ਇਸ ਦੇ ਦੌਰਾਨ ਹੀ ਉੱਧਰੋਂ ਇੱਕ ਵਾਰੀ ਫਾਈਲ ਉਹਨਾਂ ਨੇ ਦੁਬਾਰਾ ਲਗਵਾਤੀ ਸੀਗੀ ਜੀ। ਹੂੰ ਤੇ ਜਦੋਂ ਇੱਥੇ ਆਏ ਸੀਗੇ ਤੇ 1 ਮੰਥ ਦੇ ਵਿੱਚ ਹੀ ਉਹਨਾਂ ਦਾ ਉੱਧਰੋਂ ਵੀਜ਼ਾ ਆ ਗਿਆ ਸੀਗਾ ਜੀ ਮੇਰੇ ਬ੍ਰਦਰ ਦਾ। ਹੂੰ ਫਿਰ ਅਸੀਂ ਇਹ ਸੋਚਿਆ ਸੀਗਾ ਦੋਨਾਂ ਨੂੰ ਉੱਥੇ ਬਾਹਰ ਭੇਜਣ ਦਾ ਜੀ। ਦੋਨੋਂ ਜਣੇ ਬਾਹਰ ਚਲੇ ਗਏ ਸੀਗੇ। ਇਹੀ ਕੋਈ ਉੱਥੇ ਪਹੁੰਚਣ ਦੌਰਾਨ 3-4 ਦਿਨ ਹੋਏ ਸੀਗੇ ਤੇ ਇਹਨਾਂ ਦੀ ਲੜਾਈ ਇੱਥੇ ਵੀ ਸਟਾਰਟਿੰਗ ਹੋ ਗਈ ਸੀਗੀ। ਕੁਛ ਸਟਾਰਟਿੰਗ ਤਾਂ ਇੱਥੇ ਇਹਨਾਂ ਨੇ ਕਰਤੀ ਸੀਗੀ ਲੜਾਈ ਦੀ, ਮੇਰੀ ਭਾਬੀ ਨੇ ਜੀ। ਤੇ ਬ੍ਰਦਰ ਮੇਰਾ ਕੁਛ ਕਹਿੰਦਾ ਨਹੀਂ ਸੀਗਾ ਕਿ ਚਲੋ ਇੰਨਾ ਕੁਛ ਕੀਤਾ ਕਰਾਇਆ, ਘਰ ਦੇ ਵਿੱਚ ਇੰਨਾ ਕੁਛ ਹੋ ਗਿਆ। ਉਹਦੇ ਵਿੱਚ ਸ਼ਾਰਟ ਟੈਂਪਰਡ ਕਾਫੀ ਵਗੈਰਾ ਕਰਦੀ ਰਹੀ ਸੀ ਭਾਬੀ ਮੇਰੀ। ਤੇ ਜਦੋਂ ਉਹ ਉੱਥੇ ਚਲੇ ਗਏ ਆ, ਤੀਜੇ ਦਿਨ ਬਾਅਦ ਹੀ ਉੱਥੇ ਉਹਨਾਂ ਨੂੰ ਝੂਠੇ ਕੇਸ ਪਵਾ ਕੇ ਤੇ ਉੱਥੇ ਜੇਲ੍ਹ ਕਰਵਾ ਦਿੱਤੀ ਸੀਗੀ। ਹੂੰ ਅਸੀਂ ਵੀ ਕਾਫੀ ਉਹਨਾਂ ਦੀ ਰਿਕੁਐਸਟ ਵਗੈਰਾ ਕੀਤੀ ਕਿ ਇੱਦਾਂ ਤੁਸੀਂ ਨਾ ਕਰੋ। ਪਹਿਲਾਂ ਹੀ ਫੈਮਿਲੀ ਦੇ ਵਿੱਚ ਕਾਫੀ ਕੁਝ ਹੋਇਆ ਵਾ ਤੇ ਉਹਨਾਂ ਨੇ ਸਾਡੀ ਇੱਕ ਨਹੀਂ ਸੁਣੀ। ਉਸ ਤੋਂ ਬਾਅਦ 'ਚ ਸਾਨੂੰ ਇੰਨੀ ਗੱਲ ਕਹਿ ਕੇ ਤੇ ਸਾਨੂੰ ਆਪਣਾ ਬਲੌਕ ਵਗੈਰਾ ਕਰਤਾ ਸੀਗਾ ਜੀ। ਹੂੰ। ਨੰਬਰ ਵਗੈਰਾ ਵੀ ਉਹਨਾਂ ਨੇ ਚੇਂਜ ਕਰ ਲਿਆ ਸੀ ਆਪਣਾ। ਤੇ ਬ੍ਰਦਰ ਨੂੰ ਫਿਰ ਅਸੀਂ ਇੱਥੋਂ ਗਾਂਹ ਰਿਸ਼ਤੇਦਾਰੀ ਦੇ ਵਿੱਚ ਕਹਿ ਕੇ ਉੱਧਰੋਂ ਮੁੰਡਿਆਂ ਤੋਂ ਉੱਧਰ ਬੇਲ ਕਰਵਾਤੀ ਸੀਗੀ। ਹੂੰ ਕਾਫੀ ਮੁਸ਼ਕਲ ਹੋਈ ਹੋਣੀ ਹੈ। ਬਹੁਤ ਜ਼ਿਆਦਾ ਜੀ। ਅਸੀਂ ਵੀ ਕਾਫੀ ਇੱਥੇ ਮੁਸ਼ਕਲਾਂ ਅਸੀਂ ਵੀ ਬਥੇਰੀਆਂ ਦੇਖੀਆਂ ਜੀ, ਹੁਣ ਵੀ ਦੇਖ ਰਹੇ ਹਾਂ। ਤੇ ਬ੍ਰਦਰ ਤਾਂ ਮਸਾਂ ਹੀ ਕਹਿ ਦਈਏ ਕਿ ਮਸਾਂ ਇੱਕ ਹਿਸਾਬ ਦਾ ਅਸੀਂ ਉਹਨੂੰ ਬਚਾਇਆ ਜੀ। ਉਹਨੇ 2-3 ਵਾਰੀ ਤਾਂ ਉਹਨੇ ਕੋਸ਼ਿਸ਼ ਵੀ ਕੀਤੀ ਸੀਗੀ ਕਿ ਆਪਣਾ ਆਪਦੇ ਆਪ ਨੂੰ ਨੁਕਸਾਨ ਪਹੁੰਚਾਉਣ ਦੀ ਜੀ। ਤੇ ਫਿਰ ਵੀ ਅਸੀਂ ਉੱਧਰ ਰਿਸ਼ਤੇਦਾਰਾਂ ਨੂੰ ਕਹਿ ਕਵਾ ਕੇ ਅਸੀਂ ਬਹੁਤ ਉਹਨੂੰ ਮਿੰਨਤਾਂ ਕੱਢੀਆਂ ਉਹਦੀਆਂ। ਤੇ ਉਹਦਾ ਕੰਮ ਵੀ ਇੱਕ ਉਹ ਬਹੁਤ ਜ਼ਿਆਦਾ ਹੈਵੀ ਹੈ, ਟਰੱਕ ਲਾਈਨ ਦਾ ਕੰਮ ਕਰਦਾ ਜੀ। ਉਹ ਟੋਟਲੀ ਦੁਖੀ ਹੈ ਜੀ ਆਪਦੀ ਜ਼ਿੰਦਗੀ ਤੋਂ। ਹੁਣ ਵੀ ਕੇਸ ਚੱਲ ਰਿਹਾ ਉੱਧਰ? ਹਾਂਜੀ, ਹੁਣ ਵੀ ਕੇਸ ਚੱਲ ਰਿਹਾ ਜੀ ਉਹਦੇ 'ਤੇ। ਪਰ ਤਲਾਕ ਹੋ ਚੁੱਕਾ ਉਹਨਾਂ ਦਾ? ਹਾਂਜੀ, ਉਹਦਾ ਐਕਚੁਅਲੀ ਲੜਕੀ ਦਾ ਉੱਧਰ ਅਫੇਅਰ ਸੀਗਾ ਕਿਸੇ ਨਾਲ ਪਹਿਲਾਂ ਜੀ। ਹੂੰ ਉਹਦੇ ਨਾਲ ਰਲ ਕੇ ਉਹਨੇ ਸਾਰੀ ਕਹਾਣੀ ਉਹਨੇ ਪਹਿਲਾਂ ਕ੍ਰੀਏਟ ਕੀਤੀ। ਫਿਰ ਜਿਵੇਂ ਜਿਵੇਂ ਹੁੰਦਾ ਗਿਆ ਉਹਨਾਂ ਨੇ ਕੇਸ ਵੀ ਕਰਵਾਤਾ। ਉਸ ਤੋਂ ਬਾਅਦ 'ਚੋਂ ਉਹਨਾਂ ਨੇ ਤਲਾਕ ਵੀ ਲੈ ਲਿਆ ਤੇ ਉਹ ਉੱਥੋਂ ਸਿਟੀ ਤੋਂ ਵੀ ਉਹ ਆਪਣਾ ਚਲੇ ਗਏ, ਟੋਰਾਂਟੋ ਵਿੱਚ ਉਹ ਸ਼ਿਫਟ ਹੋ ਗਏ ਆ ਜੀ। ਤੇ ਉੱਥੇ ਜਾ ਕੇ ਹੁਣ ਉਹ ਜਿਨ੍ਹਾਂ ਨਾਲ ਅਫੇਅਰ ਸੀ ਉਹਨਾਂ ਨਾਲ ਰਹਿ ਰਹੇ ਆ ਜੀ। ਬ੍ਰਦਰ ਕੀ ਕੰਮ ਕਰਦਾ ਸੀ ਜਦੋਂ ਇੰਡੀਆ ਦੇ ਵਿੱਚ ਸੀਗਾ ਤੇ ਹੁਣ ਉੱਥੇ ਕੀ ਕੰਮ ਕਰਦਾ? ਇੱਥੇ ਤਾਂ ਸਟੱਡੀ ਤੋਂ ਬਾਅਦ ਉਹਨਾਂ ਨੇ ਫੈਕਟਰੀ ਹੀ ਸਾਂਭੀ ਸੀਗੀ ਇੱਥੇ ਆਪਣਾ ਕਿੰਨੇ ਸਾਲ ਹਾਈਡ੍ਰੋਲਿਕ। ਉਮਰ ਸੀਗੀ ਉਹਦੀ? ਉਹਨਾਂ ਦੀ ਉਮਰ 23-24 ਸੀਗੀ ਜਦੋਂ ਇੱਥੇ ਸੀਗੇ ਮੈਰਿਜ ਦੇ ਦੌਰਾਨ। ਤੇ ਹੁਣ ਉੱਥੇ ਉਹ ਆਪਣਾ ਟਰੱਕ ਲਾਈਨ ਦਾ ਕੰਮ ਕਰ ਰਹੇ ਆ ਜੀ। ਬਹੁਤ ਹੈਵੀ ਕੰਮ ਉਹਨਾਂ ਦਾ। ਇੱਕ ਉਹਨਾਂ ਨੂੰ ਉਹਦਾ ਪਾਸਪੋਰਟ ਨਾ ਹੋਣ ਕਰਕੇ ਉਹਨਾਂ ਨੂੰ ਪੇ ਵੀ ਘੱਟ ਮਿਲਦੀ ਆ। ਉਹਨਾਂ ਤੋਂ ਟਾਈਮ ਵੀ ਓਵਰ ਲਵਾ ਰਹੇ ਆ ਤਾਂ ਵੀ ਉਹਦਾ ਬਾਹਰ ਜਾਣ ਦਾ ਸੁਪਨਾ ਹੈਗਾ ਸੀਗਾ ਇਹ? ਉਹਦਾ ਬਾਹਰ ਜਾਣ ਦਾ ਸੁਪਨਾ ਸੀਗਾ ਕਿ ਚਲੋ ਆਪਦੇ ਘਰ ਨੂੰ ਥੋੜ੍ਹਾ ਜਿਹਾ ਗਾਂਹ ਹੋਰ ਵਧਾ ਲਾਂਗੇ ਜੀ। ਪਰ ਜਿਹੜੇ ਸੁਪਨੇ ਸੀਗੇ ਅਸੀਂ ਵੇਖੇ ਸੀ, ਸਾਡੀ ਫੈਮਿਲੀ ਨੇ ਵੇਖੇ ਸੀ ਤੇ ਉਹਨੇ ਵੇਖੇ ਸੀ, ਉਹ ਸਾਰੇ ਉਸ ਲੜਕੀ ਨੇ ਸਾਡੇ ਚੂਰ ਕਰਤੇ। ਉਹਦੀ ਮਾਤਾ ਦਾ ਸੁਪਨਾ ਸੀ ਬਾਹਰ ਜਾਣ ਦਾ। ਜਿਹੜੀ ਮਾਂ ਮੇਰੀ ਦਾ ਸੁਪਨਾ ਸੀਗਾ ਉਹ ਵੀ ਇੱਥੋਂ ਚਲੀ ਗਈ, ਨਾ ਉਹਦੇ ਸੁਪਨੇ ਪੂਰੇ ਹੋਏ ਜੀ। ਫਿਰੋਜ਼ਪੁਰ ਤੋਂ ਪਰਮਜੀਤ ਪੰਮਾ, ਇੰਡੋਸ ਟੀਵੀ, ਆਸਟ੍ਰੇਲੀਆ। ਦੋਨੋਂ ਜਣੇ ਬਾਹਰ ਚਲੇ ਗਏ ਸੀਗੇ। ਇਹੀ ਕੋਈ ਉੱਥੇ ਪਹੁੰਚਣ ਦੌਰਾਨ 3-4 ਦਿਨ ਹੋਏ ਸੀਗੇ ਤੇ ਇਹਨਾਂ ਦੀ ਲੜਾਈ ਇੱਥੇ ਵੀ ਸਟਾਰਟਿੰਗ ਹੋ ਗਈ ਸੀਗੀ। ਕੁਛ ਸਟਾਰਟਿੰਗ ਤਾਂ ਇੱਥੇ ਇਹਨਾਂ ਨੇ ਕਰਤੀ ਸੀਗੀ ਲੜਾਈ ਦੀ, ਮੇਰੀ ਭਾਬੀ ਨੇ ਜੀ। ਤੇ ਜਦੋਂ ਉਹ ਉੱਥੇ ਚਲੇ ਗਏ ਆ, ਤੀਜੇ ਦਿਨ ਬਾਅਦ ਹੀ ਉੱਥੇ ਉਹਨਾਂ ਨੂੰ ਝੂਠੇ ਕੇਸ ਪਵਾ ਕੇ ਤੇ ਉੱਥੇ ਜੇਲ੍ਹ ਕਰਵਾ ਦਿੱਤੀ ਸੀ। ਲੜਕੀ ਦੇ ਕਿਸੇ ਨਾਲ ਪਹਿਲਾਂ ਫੇਰ ਦੇ ਜਦੋਂ ਤੇ ਕੈਨੇਡਾ ਚਲੀ ਗਈ ਸੀ ਪਹਿਲਾਂ ਵਿਆਹ ਤੋਂ ਬਾਅਦ। 3-4 ਮਹੀਨੇ ਬਾਅਦ ਚਲੀ ਗਈ ਹੈ। ਤਾਂ ਉੱਥੇ ਕੋਈ ਜਲੰਧਰ ਲੜਕਾ ਸੀ, ਉਹਦੇ ਨਾਲ ਫੇਰ ਹੋ ਗਈ ਉਹਦੇ ਜੀ। ਤੇ ਫੋਨ ਵੀ ਇੱਥੇ ਜਦੋਂ ਆਈ ਕਰਦੀ ਰਹੀ ਹੈ, ਪਾਸੇ ਹੋ ਕੇ ਫੋਨ ਕਰਦੀ ਰਹੀ ਹੈ। ਸਾਨੂੰ ਸ਼ੱਕ ਤਾਂ ਹੋ ਗਿਆ ਸੀ, ਫੋਨ ਕਰਕੇ ਪਾਸੇ ਕਰਦੀ ਹੈ। ਆਈਲੈਟਸ ਕਰਕੇ ਪਿੰਡ ਦੇ ਭੋਲੇ ਭਾਲੇ ਲੜਕਿਆਂ ਦੇ ਨਾਲ ਵਿਆਹ ਕਰ ਵਿਦੇਸ਼ ਜਾਣ ਵਾਲੀਆਂ ਲੜਕੀਆਂ ਦੇ ਵੱਲੋਂ ਲੜਕਿਆਂ ਨਾਲ ਕੀਤੀ ਜਾ ਰਹੀ ਧੋਖਾਧੜੀ ਦੇ ਕੇਸ ਲਗਾਤਾਰ ਸਾਹਮਣੇ ਆ ਰਹੇ ਨੇ। ਤਾਜ਼ਾ ਮਾਮਲਾ ਫਿਰੋਜ਼ਪੁਰ ਤੋਂ ਹੈ। ਜ਼ਿਲ੍ਹਾ ਫਿਰੋਜ਼ਪੁਰ ਦੇ ਤਲਵੰਡੀ ਭਾਈ ਦੇ ਰਹਿਣ ਵਾਲੇ ਇੱਕ ਪਰਿਵਾਰ ਨੇ ਆਪਣੇ ਪੁੱਤਰ ਦਾ ਵਿਆਹ ਮੋਗਾ ਦੀ ਰਹਿਣ ਵਾਲੀ ਕੁੜੀ ਦੇ ਨਾਲ ਕੀਤਾ ਸੀ।
ਮੁੰਡੇ ਦੇ ਪਰਿਵਾਰ ਵਾਲਿਆਂ ਨੇ ਕੁੜੀ ਨੂੰ ਵਿਦੇਸ਼ ਭੇਜਣ ਅਤੇ ਵਿਆਹ ਦਾ ਸਾਰਾ ਖਰਚਾ ਚੁੱਕਿਆ ਸੀ ਅਤੇ ਕੁੜੀ ਦੇ ਵਿਆਹ ਕਰਕੇ ਮੁੰਡੇ ਨੂੰ ਕਰੀਬ 1 ਸਾਲ ਦੇ ਬਾਅਦ ਆਪਣੇ ਨਾਲ ਕੈਨੇਡਾ ਲੈ ਗਈ। ਕੈਨੇਡਾ 'ਚ ਜਾਣ ਦੇ 4 ਦਿਨ ਬਾਅਦ ਇੱਕ ਦਿਨ ਅਜਿਹੀ ਨੌਬਤ ਆਈ ਕਿ ਕੁੜੀ ਨੇ ਦਾਜ ਮੰਗਣ ਤੇ ਮਾਰਕੁੱਟ ਕਰਨ ਦੇ ਦੋਸ਼ 'ਚ ਮੁੰਡੇ ਨੂੰ ਕੈਨੇਡਾ ਦੇ ਵਿੱਚ ਜੇਲ੍ਹ ਕਰਵਾ ਦਿੱਤੀ ਅਤੇ 9 ਦਿਨ ਜੇਲ੍ਹ 'ਚ ਰਿਹਾ। ਉਸ ਦੇ ਬਾਅਦ ਜ਼ਮਾਨਤ ਕਰਵਾਈ ਗਈ ਅਤੇ ਹੁਣ ਮੁੰਡੇ ਦਾ ਉੱਥੇ ਕੇਸ ਚੱਲ ਰਿਹਾ। ਉੱਥੇ ਹੀ ਕੁੜੀ ਨੇ ਮੁੰਡੇ ਤੋਂ ਤਲਾਕ ਵੀ ਲੈ ਲਿਆ। ਇਸ ਮੌਕੇ ਮੁੰਡੇ ਓਂਕਾਰ ਦੇ ਪਿਤਾ ਅੰਮ੍ਰਿਤਪਾਲ ਸਿੰਘ ਨੇ ਕਿਹਾ ਕਿ ਅਸੀਂ ਕੁੜੀ ਨੂੰ ਵਿਦੇਸ਼ ਭੇਜਣ ਲਈ ਵਿਦੇਸ਼ 'ਚ ਪੜ੍ਹਾਈ ਦਾ ਸਾਰਾ ਖਰਚਾ ਅਤੇ ਵਿਆਹ ਦਾ ਸਾਰਾ ਖਰਚਾ ਕੀਤਾ ਸੀ। ਮੇਰਾ ਇੱਥੇ ਐਕਸੀਡੈਂਟ ਹੋ ਗਿਆ ਸੀ ਤੇ ਮੇਰੀ ਪਤਨੀ ਦੀ ਵੀ ਮੌਤ ਹਾਦਸੇ ਵਿੱਚ ਹੋਈ ਸੀ। ਪੈਸਾ ਵੀ ਬਹੁਤ ਲੱਗਿਆ ਸੀ ਪਰ ਫਿਰ ਵੀ ਉਸ ਕੁੜੀ ਨੂੰ ਬਾਹਰ ਭੇਜਿਆ ਸੀ। ਕੁੜੀ ਵਿਆਹ ਕਰਕੇ ਮੁੰਡੇ ਨੂੰ ਕਰੀਬ 1 ਸਾਲ ਬਾਅਦ ਕੈਨੇਡਾ ਲੈ ਗਈ ਪਰ ਕੁੜੀ ਦੇ ਤੇਵਰ ਬਦਲਣੇ ਸ਼ੁਰੂ ਹੋ ਗਏ ਸਨ ਕਿ ਕੈਨੇਡਾ ਜਾਣ ਦੇ 4 ਦਿਨ ਬਾਅਦ ਅਜਿਹੀ ਨੌਬਤ ਆ ਗਈ ਕਿ ਕੁੜੀ ਨੇ ਉਸਦੇ ਮੁੰਡੇ ਨੂੰ ਦਾਜ ਮੰਗਣ ਅਤੇ ਕੁੱਟਮਾਰ ਕਰਨ ਦੇ ਦੋਸ਼ 'ਚ ਕੈਨੇਡਾ ਜੇਲ੍ਹ ਕਰਵਾ ਦਿੱਤੀ। ਮੈਰਿਜ ਹੋਈ ਸੀ, ਕਿੱਥੋਂ ਦੀ ਲੜਕੀ ਹੈਗੀ ਸੀਗੀ ਤੇ ਕਿਵੇਂ ਤੁਹਾਨੂੰ ਲੱਭੀ ਸੀਗੀ? 2018 ਦੇ ਵਿੱਚ ਸ਼ਾਦੀ ਹੋਈ ਹੈ ਜੀ ਬੇਟੇ ਦੀ। ਤੋਂ ਅਸੀਂ ਅਖਬਾਰ ਤੋਂ ਯਾਨੀ ਕਿ ਦੇਖਿਆ ਸੀ, ਇਹਨਾਂ ਦੀ ਐਡ ਆਈ ਦੇਖੀ ਸੀ ਅਖਬਾਰ 'ਤੇ। ਅਖਬਾਰ ਤੋਂ ਐਡ ਦੇਖ ਕੇ ਅਸੀਂ ਇਹਨਾਂ ਨਾਲ ਗੱਲਬਾਤ ਕੀਤੀ ਤੇ ਚਲੋ ਲੜਕੀ ਪੜ੍ਹਨ ਦੇ ਵਿੱਚ ਵੀ ਪੂਰੀ ਆਪਣੀ ਇਹਦੇ ਬੈਂਡ ਨਹੀਂ ਆ ਰਹੇ ਸੀ ਪੂਰੇ, ਫਿਰ ਵੀ 5.5 ਬੈਂਡ 'ਤੇ ਅਸੀਂ ਵੀ ਨੇ ਹਰੇ ਨਾਲ ਗੱਲ ਕੀਤੀ। 6.5 ਬੈਂਡ ਤੋਂ 6.5 ਬੈਂਡ ਤੋਂ ਘੱਟ ਕੋਈ ਬੱਚਾ ਜਾ ਨਹੀਂ ਰਿਹਾ ਸੀ ਬਾਹਰ। ਤੋਂ ਬਿਨੇ ਹਰੇ ਨੇ ਗੱਲ ਕੀਤੀ ਵੀ 16 ਲੱਖ ਰੁਪਏ ਲੱਗੂਗਾ ਵੀ ਮੈਂ ਭੇਜ ਦੂੰਗਾ ਜੀ। ਚਲੋ ਅਸੀਂ ਪੈਸੇ ਵੀ ਲਾਤੇ, ਭੇਜਤੀ ਬਾਹਰ ਜੀ। ਸ਼ੋਪਿੰਗ ਕੀਤੀ, ਸ਼ੋਪਿੰਗ ਕਰਾਈ। ਅਸੀਂ ਕੋਈ ਖਰਚੇ ਕਿਸੇ ਗੱਲੋਂ ਵੀ ਕੋਈ ਢਿੱਲ ਨਹੀਂ ਕੀਤੀ। ਕਿੰਨਾ ਖਰਚਾ ਤੁਸੀਂ ਕੀਤਾ ਸ਼ਾਦੀ ਤੋਂ ਪਹਿਲੇ? ਸ਼ਾਦੀ ਤੋਂ ਪਹਿਲਾਂ ਜੀ 16.5 ਲੱਖ ਤਾਂ ਬਿਨੇ ਮੇਰੀ ਨੂੰ 16 ਲੱਖ ਬਿਨੇ ਹਰੀ ਕੋਲ ਚਲਾ ਗਿਆ ਜੀ ਤੇ ਬਾਕੀ ਸ਼ੋਪਿੰਗਾਂ ਹੋਈਆਂ ਨੇ। ਵਿਆਹ ਕੀਤਾ ਜੀ। ਵਿਆਹ ਤੇ ਆਪਣਾ 10 ਲੱਖ ਰੁਪਈਆ ਖਰਚਾ, 10 ਲੱਖ ਦੇ ਨੇੜੇ ਤੇ ਆ ਗਿਆ ਜੀ ਇਹਦਾ ਖਰਚਾ ਜੀ। ਤੇ ਬਾਕੀ ਤੁਹਾਨੂੰ ਪਤਾ ਹੀ ਹੁਣ 2-3 ਵਾਰੀ ਇਹ ਜੋ ਖਰਚਾ ਆਪ ਹੀ ਕੀਤਾ ਜੀ, ਟਿਕਟ ਦਾ ਵੀ। ਤੇ ਪੜ੍ਹਨ ਦੇ ਵਿੱਚ ਵੀ ਪੂਰੀ ਹੁਸ਼ਿਆਰ ਨਹੀਂ ਸੀ। ਜਿਹੜੀਆਂ ਫੀਸਾਂ ਸੀ ਵੀ ਇੱਥੋਂ ਅਸੀਂ ਭੇਜਦੇ ਰਹੇ। ਟੋਟਲ ਕਿੰਨਾ ਖਰਚਾ ਆ ਗਿਆ ਸੀਗਾ ਸਾਰਾ ਕੁਝ? ਟੋਟਲ ਹੁਣ ਸਾਰਾ ਖਰਚਾ ਇਹਨਾਂ ਦਾ ਜਦੋਂ ਬੇਟਾ ਚਲਾ ਗਿਆ ਉਹ ਟਿਕਟ ਵੀ ਲਈ ਇਹਨਾਂ ਨੇ, ਠੀਕ ਹੈ ਨਾ ਜੀ। ਉਦੋਂ ਟੋਟਲ ਸਾਰਾ 46 ਲੱਖ ਤੋਂ ਉੱਪਰ ਹੀ ਖਰਚਾ ਗਿਆ ਕਿ ਬੇਟੇ ਨੂੰ ਜਦੋਂ ਬਾਹਰ ਚਲਾ ਗਿਆ, ਬੇਟਾ 9 ਦਿਨ ਜੇਲ੍ਹ 'ਚ ਰਿਹਾ। ਉਦੋਂ ਬਾਅਦ ਵੀ 3-4 ਲੱਖ ਰੁਪਈਆ ਮੈਂ ਇੱਥੋਂ ਭੇਜਿਆ ਕਿ ਬੇਟੇ ਨੂੰ ਕੰਮ ਨਹੀਂ ਕਿਉਂ ਮਿਲ ਰਿਹਾ ਸੀ, ਵਿਖਾਉਂਦਾ ਵੀ ਕਿੱਥੋਂ ਜੀ। ਤੇ ਕਿਵੇਂ ਲਗਾਏ ਤੁਸੀਂ ਪੈਸੇ ਆਪਣੇ, ਜਿਹੜੇ ਇੰਨੇ ਪੈਸੇ ਬੇਟੇ ਨੂੰ? ਚਲੋ ਕੰਮ ਤਾਂ ਸਾਡਾ ਚਲੋ ਇੱਥੇ ਵੀ ਸੀਗਾ ਵਧੀਆ। ਚਲੋ ਸਾਨੂੰ ਇੰਨਾ ਪਤਾ ਨਹੀਂ ਸੀਗਾ ਵੀ ਆਹ ਕੁਛ ਹੋਣਾ ਸਾਡੇ ਨਾਲ, ਜਾਂ ਜ਼ਿੰਦਗੀ 'ਚ ਆਪਣਾ ਵਾਪਰਨਾ ਹੀ। ਚਲੋ ਇਸ ਕੰਮ ਦੇ ਪਿੱਛੇ ਅਸੀਂ ਓਂਕਾਰ ਦਾ ਵੀ ਆਪਣੇ ਵੀਜ਼ਾ ਨਹੀਂ ਲੱਗ ਰਿਹਾ ਸੀ। ਅਸੀਂ ਵੀ ਜੀਤਪੁਰ ਗੁਰਦੁਆਰਾ ਫਿਰ ਤੋਂ ਅਸੀਂ ਉੱਥੇ ਮੱਥੇ 'ਤੇ ਜਾਂਦੇ ਰਹਿੰਦੇ ਸੀ। ਚਲੋ ਅਸੀਂ ਅਰਦਾਸ ਕੀਤੀ ਇੱਥੇ ਘਰੇ ਆਪਣੇ ਬਾਬਾ ਜੀ ਕੋਲ ਤੇ ਚਲੋ ਗੁਰੂ ਗ੍ਰੰਥ ਸਾਹਿਬ ਇੱਥੇ ਗੁਰਦੁਆਰਾ ਹੈ, ਅਰਦਾਸ ਕੀਤੀ ਚਲੋ ਬੇਟਾ ਬਾਹਰ ਚਲਾ ਜਾਏ, ਫਿਰ ਉੱਥੇ ਗੁਰਦੁਆਰੇ ਜਹਾਜ਼ ਚੜ੍ਹਾ ਕੇ ਆਵਾਂਗੇ। ਤੋ ਮੱਸਿਆ ਦਿਨ ਸੀਗਾ, ਅਸੀਂ ਜੀਤਪੁਰ ਜਹਾਜ਼ ਚੜ੍ਹਾਉਣ ਗਏ। ਜੋ ਛੋਟਾ ਜਹਾਜ਼ ਹੁੰਦਾ ਖੇਡਣ ਵਾਲਾ ਬੱਚਾ ਨੇ, ਉਹ ਬੜਾ ਵਧੀਆ ਜਹਾਜ਼ ਲੈ ਕੇ ਖਰੀਦਿਆ। ਉਹ ਜਹਾਜ਼ ਚੜ੍ਹਾ ਕੇ ਗੁਰਦੁਆਰੇ ਵਾਪਸ ਆ ਰਹੇ ਤਾਂ ਪਿੱਛੇ ਮਾਚੇ ਪੂਰੇ एक्सीडेंट हुआ हमारा जी। तो हमारा एक्सीडेंट हो गया मेरा, तो मेरे घर वाली तो चल बसी तो मैनू पैरालाइज हो गया। डॉक्टर ने जवाब दिता तो चलो नुकसान बहुत हो गया जी। घर दी मेरी चली गई तो असी की कटे जी, बच्चा भेजिए। बच्चा 9 जो चली गई लड़के नूं लै गई 2019 के 6वें महीने मेरा एक्सीडेंट होया। 2019 के 6वें महीने तो बाद अपने 9वें महीने 2019 बेटे नूं लै गई बाहर जी। पहले लड़की गई चली सी बाहर मैरिज? पहले मैरिज तो बाद 2 बारी लड़की चली गई, 2 बार आई इत्थे। अच्छा 2 बारी आई है? हाँ जी 2 बारी आई है। तुहाडे घर दे विच ही रही सीगी? घर दे विच ही रही। विआह करवा के भी 3-4 महीने इत्थे रही है जी। तो चलो असीं ते जो मैं तो मंजे ते पिया सी, मैनूं पैरालाइज सी जी। डॉक्टर ने मैनूं भी जवाब दिता जी। चलो मालक की किरपा ने चलो बंदगी भजन बंदगी करता सी मैं। चलो मालक ने उठाया बिस्तर तो मंजे तो जिन जो कह गया पूरा मेरे हथ पैर नहीं है जी, पूरे काम करे ਜਿਹੜੀਆਂ माड़ा मोटा चलो तुरया फिरदा मैं। तो बेटा जो तो अपने चला गया नाल चला गई 2019 8वें 9वें महीने च नाल। तो सानू खड़े पैर ही छोटे बेटे की शादी करनी पई।
ਹੂੰ ਉਹਦੀ ਉਮਰ ਵੀ ਘੱਟ ਹੀ ਸੀ। ਉਹਦੀ ਉਮਰ 19 ਸਾਲ ਦੇ ਵਿੱਚ ਉਹਦੀ ਸ਼ਾਦੀ ਕਰਨੀ ਪਈ ਜੀ। ਹੂੰ ਅਤੇ ਉੱਥੇ ਕੈਨੇਡਾ ਜਦੋਂ ਚਲੇ ਗਏ ਆ, ਚੌਥੇ ਪੰਜਵੇਂ ਦਿਨ ਬਾਅਦ ਹੀ ਇਹਨਾਂ ਨੇ ਕੁੜੀ ਲੜਕੀ ਨੇ ਉੱਥੇ ਕੇਸ ਪਾ ਦਿੱਤੇ, ਹੂੰ ਝੂਠੇ ਕੇਸ ਪਾਤੇ। ਚਲੋ ਵਿਆਹ ਕੇ ਲੈਂਦੀ, ਫਿਰ ਵੀ ਉੱਧਰ ਦੀ ਸਰਕਾਰ ਮੰਨਦੀ ਹੈ, ਪਰ ਉਹ ਝੂਠਾ ਕੇਸ ਹੈ, ਉਹਦੀ ਸਰਕਾਰ ਮੰਨੀ ਜਾਂਦੀ ਹੈ, ਪਰ ਉਹ ਝੂਠਾ ਕੇਸ ਹੈ ਜੀ। ਹੂੰ ਕਿ ਕੁੜੀ 'ਤੇ ਕੋਈ ਨਿਸ਼ਾਨ ਹੋਵੇ, ਉਹਦੀ ਸਰਕਾਰ ਨੇ ਕਹਿ ਦਿੱਤਾ ਵੀ ਇੱਥੇ ਕੇਸ ਪਾਉਣਾ, ਕੇਸ ਪਾਤਾ। ਕੋਈ ਲੜਕੀ ਨੂੰ ਜਸਵੀਰ ਨੇ ਜਿਹੜਾ ਉਹਦੇ ਹਰਾਸਮੈਂਟ ਦਾ ਕੇਸ ਪਾਇਆ ਜਾਂ ਕੁਛ ਵੀ ਪਾਇਆ, ਜਾਂ ਲੜਕੇ ਨੇ ਕੋਈ ਕੁੱਟਮਾਰ ਨਹੀਂ ਕੀਤੀ, ਜਾਂ ਉਹ ਦੱਸ ਦੇਵੇ, ਮੈਨੂੰ ਸਬੂਤ ਦੱਸ ਦੇਵੇ, ਜਾਂ ਆਪਣੀ ਜੋ ਹੂੰ ਜੋ ਹੁੰਦੀ ਹੈ ਡਾਕਟਰੀ ਕਰਵਾ ਕੇ ਸਾਨੂੰ ਦੱਸ ਦੇਵੇ, ਠੀਕ ਹੈ ਨਾ ਜੀ। ਲੜਕਾ ਉੱਥੇ ਫਿਰ ਕਿੰਨੀ ਦੇਰ ਅੰਦਰ ਰਿਹਾ ਹੈਗਾ? 9 ਦਿਨ ਅੰਦਰ ਹੈ ਜੀ। ਹੂੰ, ਉਹਨੂੰ ਅਸੀਂ ਫਿਰ 9 ਦਿਨ ਬਾਅਦ ਅਸੀਂ ਇੱਥੋਂ ਬੰਦੇ ਪਾ ਕੇ ਲੜਕੀ ਨੂੰ ਬਾਹਰ ਕਢਾਇਆ ਜੀ। ਹੂੰ ਹੁਣ ਉਹ ਬਹੁਤ ਜ਼ਿਆਦਾ ਔਖਾ ਹੈ ਜੀ। ਇੱਥੇ ਟਰੱਕਾਂ ਦਾ ਕੰਮ ਕਰਦਾ ਪਿਆ ਜੀ, ਉਹਦਾ ਪਾਸਪੋਰਟ ਜ਼ਬਤ ਹੈ ਜੀ। ਹੂੰ ਅਤੇ ਅਸੀਂ ਵੀ ਇੱਥੇ ਇੱਕ ਦੂਜੇ ਪਾਸੇ ਜੀ, ਮੇਰਾ 50 ਲੱਖ ਤੋਂ ਉੱਪਰ ਲੱਗ ਗਿਆ ਜੀ। ਪਰ ਇੰਨੇ ਪੈਸੇ ਮੈਨੂੰ ਪਤਾ ਵੀ ਇੰਨੇ ਪੈਸੇ ਲੱਗਣੇ ਸੀ ਤਾਂ ਬੱਚਾ ਮੇਰਾ ਵਰਕ ਪਰਮਿਟ 'ਤੇ ਚਲਾ ਜਾਣਾ ਸੀ। ਹੂੰ ਇੰਨੇ ਪੈਸੇ ਮੇਰੇ ਫਿਰ ਵੀ ਲੱਗਣੇ ਸੀ। ਤੇ ਹੁਣ ਤੁਸੀਂ ਇੱਥੇ ਵੀ ਕੋਈ ਮਾਮਲਾ ਦਰਜ ਕਰਾਇਆ ਹੈਗਾ ਲੜਕੀ ਵਾਲਿਆਂ ਦੇ ਉੱਪਰ? ਲੜਕੀ ਦੇ ਉੱਪਰ ਕੇਸ ਕੀਤਾ ਜੀ, ਧੋਖਾਧੜੀ ਦਾ ਮਾਮਲਾ ਜੀ। ਹੂੰ ਤੇ ਹੁਣ ਉੱਥੇ ਲੜਕੀ ਜਿਹੜੀ ਆ ਉੱਥੇ ਹੀ ਰਹਿੰਦੀ ਹੈਗੀ ਆ? ਲੜਕੀ ਦੇ ਕਿਸੇ ਨਾਲ ਪਹਿਲਾਂ ਫੇਰ ਤੇ ਜਦੋਂ ਤੇ ਕੈਨੇਡਾ ਚਲੀ ਗਈ ਸੀ, ਪਹਿਲਾਂ ਵਿਆਹ ਤੋਂ ਬਾਅਦ ਹੂੰ 3-4 ਮਹੀਨੇ ਬਾਅਦ ਚਲੀ ਗਈ ਹੈ। ਹੂੰ ਤਾਂ ਉੱਥੇ ਕੋਈ ਜਲੰਧਰ ਲੜਕਾ ਸੀ, ਉਹਦੇ ਨਾਲ ਫੇਰ ਹੋ ਗਈ ਉਹਦੇ ਜੀ। ਹੂੰ ਤੇ ਫੋਨ ਵੀ ਇੱਥੇ ਜਦੋਂ ਆਈ ਕਰਦੀ ਰਹੀ ਹੈ, ਪਾਸੇ ਹੋ ਕੇ ਫੋਨ ਕਰਦੀ ਰਹੀ ਹੈ। ਹੂੰ ਸਾਨੂੰ ਸ਼ੱਕ ਤਾਂ ਹੋ ਗਿਆ ਸੀ, ਫੋਨ ਕਰਕੇ ਪਾਸੇ ਕਰਦੀ ਹੈ, ਕਿਉਂ ਮੈਂ ਤਾਂ ਬਰਥਡੇ 'ਤੇ ਪਿਆ ਜੀ, ਮੈਂ ਤਾਂ ਉੱਠ ਨਹੀਂ ਸਕਦਾ ਸੀ, ਹੂੰ ਮੇਰਾ ਕੋਈ ਅੰਗ ਪੈਰ ਨਹੀਂ ਹਿਲਦਾ ਪਿਆ ਸੀ। ਹੂੰ ਤਾਂ ਮੈਂ ਤਾਂ ਕਿਹੜੇ ਨੇ ਮਾਰਸ਼ਾਂ ਕੀਤੀਆਂ, ਦਵਾਈ ਦਿੱਤੀ ਲਈ ਹੈ ਜੀ। ਤਾਂ ਮੈਨੂੰ ਪਈ ਨੂੰ ਹਸਪਤਾਲ ਗੱਡੀ 'ਚ ਪਾ ਕੇ ਲੰਮਾ ਲੈ ਜਾਂਦੇ ਰਹੇ ਹਸਪਤਾਲ। ਚਲੋ ਮੈਂ ਇੱਥੇ ਆ ਕੇ, ਮੇਰਾ ਪਿੰਡ ਮੋਗਾ ਜ਼ਿਲ੍ਹੇ 'ਚ ਸੁਸਨ ਪਿੰਡ ਪੈਂਦਾ ਜੀ, ਡੋਗਰ ਵਾਲੇ ਫਾਟਕ ਕੋਲੇ, ਜੋ ਮੋਗੇ ਤੋਂ ਤਲਵੰਡੀ ਨੂੰ ਆ ਰਹੇ ਜੀ ਰੋਡ 'ਤੇ। ਅਤੇ ਚਲੋ ਮੈਂ ਇੱਥੇ ਆਇਆ ਜੀ, 20-22 ਸਾਲ ਮੈਂ ਦਿਨ ਭਰ ਰਾਤ ਮਿਹਨਤ ਕੀਤੀ, ਮੈਂ ਕਿਰਾਏ 'ਤੇ ਰਿਹਾ ਇੱਥੇ ਹੀ। ਚਲੋ ਮੈਂ ਕੀ ਦੇਖਿਆ ਜਿੱਥੇ ਆ ਕੇ, ਮੈਂ ਕੋਈ ਆਪਣੀ ਜ਼ਿੰਦਗੀ ਕੋਈ ਸੁੱਖ ਨਹੀਂ ਦੇਖਿਆ ਜੀ। ਇਹਨੇ ਸਾਨੂੰ ਉਹ ਦਿਨ ਦਿਖਾ ਦੇ ਜਿਹਨੇ ਅਸੀਂ ਨਹੀਂ ਦੇਖਣੇ ਲੜਕੀ। ਹੂੰ ਬੇਟਾ ਹਜੇ ਵੀ ਠੀਕ ਨਹੀਂ ਹੈਗਾ ਜੀ। ਹੂੰ ਬੇਟਾ ਹੁਣ ਉੱਥੇ ਇਕੱਲਾ ਰਹਿ ਰਿਹਾ ਤੇ ਲੜਕੀ ਉੱਥੇ ਸੈਪਰੇਟ ਰਹਿੰਦੀ ਹੈਗੀ? ਲੜਕੀ ਸਾਡੇ ਹੀ, ਲੜਕੀ ਟੋਰਾਂਟੋ ਚਲੀ ਗਈ, ਲੜਕੇ ਨੇ ਰੈਡ ਹੋ ਗਏ ਉਸਨੇ, ਹੂੰ ਲੜਕੀ ਉਹਦੇ ਘਰੇ ਰਹਿ ਰਹੀ ਹੈ। ਲੜਕੇ ਮੇਰੇ ਨੂੰ ਉਹਨੇ ਤਲਾਕ ਦੇ ਦਿੱਤਾ ਜੀ, ਹੂੰ ਡਿਵੋਰਸ ਹੋ ਗਿਆ ਉੱਥੇ? ਡਿਵੋਰਸ ਹੋ ਗਿਆ। ਲੜਕੇ ਦੀ ਕੋਈ ਸੁਣਵਾਈ ਨਹੀਂ ਉਧਰ ਜੀ, ਹੂੰ ਇੰਡੀਆ ਦੇ ਵਿੱਚ ਕੋਈ ਸੁਣਵਾਈ ਨਹੀਂ ਕਰ ਰਿਹਾ, ਉੱਥੇ ਸਿਰਫ ਲੜਕੀ ਸੁਣੀ ਜਾਂਦੀ। ਹੂੰ ਤੁਹਾਡੀ ਗੱਲ ਹੁੰਦੀ ਹੈ ਬੇਟੇ ਦੇ ਨਾਲ? ਬੇਟੇ ਨਾਲ ਗੱਲਬਾਤ ਹੁੰਦੀ ਹੈ, ਪਰ ਲੜਕੀ ਨੇ ਸਾਡੇ ਫੋਨ ਬਲੌਕ 'ਚ ਪਾ ਦਿੱਤੀ। ਹੂੰ ਲੜਕੀ ਨੇ ਆਪਦਾ ਨੰਬਰ ਵੀ ਚੇਂਜ ਕਰ ਲਿਆ। ਹੁਣ ਤੁਸੀਂ ਇੱਥੇ ਕੀ ਕਾਰਵਾਈ ਕਰਵਾ ਰਹੇ ਹੈਗੇ ਹੋ ਪੁਲਿਸ ਤੋਂ? ਅਸੀਂ ਕਾਰਵਾਈ ਕਰਵਾ ਰਹੇ ਹਾਂ ਵੀ ਇਹਨਾਂ ਨੇ ਸਾਡੇ ਨਾਲ 400 ਵੀ ਕੀਤੀ। ਹੂੰ ਅਸੀਂ ਇਹ ਕੇਸ ਪਾਏ ਉਹਨਾਂ ਦੇ, ਹੂੰ ਲੜਕੀ ਵਾਲਿਆਂ ਦੀ। ਸਾਰੀ ਪੜ੍ਹਾਈ ਦਾ ਖਰਚਾ ਵੀ ਜਿਹੜਾ ਤੁਸੀਂ ਸਭ ਕੁਝ ਲੜਕੀ ਦਾ ਪੜ੍ਹਾਈ ਦਾ IELTS ਦਾ? ਆਈਲੈਟਸ ਦਾ ਖਰਚਾ ਚਲੋ ਉਹਨਾਂ ਨੇ ਕੀਤਾ ਸੀ, ਮੋਗੇ ਵਾਲੇ ਨੇ। ਹੂੰ ਤੇ ਜਿਹੜਾ ਆਪਣਾ ਪੜ੍ਹਾਈ ਉੱਥੇ ਕੈਨੇਡਾ 'ਚ ਕੀਤੀ, ਉਹ ਸਾਰਾ ਖਰਚਾ ਅਸੀਂ ਕੀਤਾ ਜੀ। ਅੱਛਾ ਉਹ ਸਾਰਾ ਵਿਆਹ ਦਾ ਖਰਚਾ ਅਸੀਂ ਕੀਤਾ ਹੈ। ਅਸੀਂ ਕੋਈ ਇੱਕ ਚਮਚ ਨਹੀਂ ਉਹਨਾਂ ਤੋਂ। ਉੱਥੇ ਹੀ ਵਿਦੇਸ਼ 'ਚ ਰਹਿ ਰਹੇ ਓਂਕਾਰ ਦੇ ਭਰਾ ਹਰਪ੍ਰੀਤ ਸਿੰਘ ਨੇ ਕਿਹਾ ਕਿ ਸਾਡਾ ਸਭ ਕੁਝ ਖਤਮ ਹੋ ਗਿਆ। ਭਰਾ ਦਾ ਬਾਹਰ ਜਾਣ ਦਾ ਸੁਪਨਾ ਸੀ, ਮੇਰੀ ਮਾਂ ਦਾ ਸੁਪਨਾ ਸੀ, ਪਰ ਨਾ ਮੇਰੀ ਮਾਂ ਰਹੀ ਅਤੇ ਭਰਾ ਵੀ ਪਰੇਸ਼ਾਨ ਹੈ। ਉਸ ਦਾ ਪਾਸਪੋਰਟ ਵੀ ਜ਼ਬਤ ਹੈ। ਇਹਨਾਂ ਦੀ ਮੈਰਿਜ 2018 ਦੇ ਵਿੱਚ ਹੋਈ ਸੀਗੀ। ਹੂੰ ਤੇ ਪਹਿਲਾਂ ਫਾਈਲ ਲਗਵਾਈ ਸੀਗੀ ਉੱਧਰੋਂ ਮੇਰੀ ਭਾਬੀ ਨੇ ਜੀ, ਹੂੰ ਤੇ ਉਹਦੇ ਵਿੱਚ ਰਿਫਿਊਜ਼ਲ ਆ ਗਈ ਸੀਗੀ। ਹੂੰ ਤੇ ਉਸ ਤੋਂ ਬਾਅਦ ਚੋਂ ਅਸੀਂ ਥੋੜ੍ਹਾ ਜਿਹਾ ਵਿੱਚ ਗੈਪ ਪਾਉਣ ਦੀ ਸੋਚਿਆ ਸੀਗਾ ਜੀ। ਤੇ 19 ਦੇ ਵਿੱਚ ਜਦੋਂ ਉੱਧਰ ਸਟੱਡੀ ਕੰਟੀਨਿਊ ਕਰ ਲਈ ਸੀ ਮੇਰੀ ਭਾਬੀ ਨੇ ਜੀ, ਫਿਰ ਫਾਦਰ ਤੇ ਮਦਰ ਦੋਨੋਂ ਗੁਰਦੁਆਰੇ ਗਏ ਸੀਗੇ ਜਹਾਜ਼ ਚੜ੍ਹਾਉਣ ਜੀ। ਉੱਧਰੋਂ ਵਾਪਸੀ 'ਤੇ ਇਹਨਾਂ ਦਾ ਐਕਸੀਡੈਂਟ ਹੋ ਗਿਆ ਸੀਗਾ ਜੀ। ਤੇ ਐਕਸੀਡੈਂਟ ਦੇ ਵਿੱਚ ਫਾਦਰ ਸਾਹਿਬ ਨੂੰ ਤਾਂ ਆਪਣਾ ਪੈਰਾਲਾਈਜ਼ ਹੋ ਗਿਆ ਸੀ, ਮਦਰ ਐਕਸਪਾਇਰ ਹੋ ਗਏ ਸੀਗੇ ਜੀ। ਹੂੰ ਉਸ ਤੋਂ 1 ਮੰਥ ਬਾਅਦ ਅਸੀਂ ਫਿਰ ਉੱਧਰੋਂ ਬੁਲਾਇਆ ਸੀਗਾ ਜੀ ਭਾਬੀ ਨੂੰ ਬਾਹਰੋਂ। ਹੂੰ ਤੇ ਉੱਧਰੋਂ ਇਸ ਦੇ ਦੌਰਾਨ ਹੀ ਉੱਧਰੋਂ ਇੱਕ ਵਾਰੀ ਫਾਈਲ ਉਹਨਾਂ ਨੇ ਦੁਬਾਰਾ ਲਗਵਾਤੀ ਸੀਗੀ ਜੀ। ਹੂੰ ਤੇ ਜਦੋਂ ਇੱਥੇ ਆਏ ਸੀਗੇ ਤੇ 1 ਮੰਥ ਦੇ ਵਿੱਚ ਹੀ ਉਹਨਾਂ ਦਾ ਉੱਧਰੋਂ ਵੀਜ਼ਾ ਆ ਗਿਆ ਸੀਗਾ ਜੀ ਮੇਰੇ ਬ੍ਰਦਰ ਦਾ। ਹੂੰ ਫਿਰ ਅਸੀਂ ਇਹ ਸੋਚਿਆ ਸੀਗਾ ਦੋਨਾਂ ਨੂੰ ਉੱਥੇ ਬਾਹਰ ਭੇਜਣ ਦਾ ਜੀ। ਦੋਨੋਂ ਜਣੇ ਬਾਹਰ ਚਲੇ ਗਏ ਸੀਗੇ। ਇਹੀ ਕੋਈ ਉੱਥੇ ਪਹੁੰਚਣ ਦੌਰਾਨ 3-4 ਦਿਨ ਹੋਏ ਸੀਗੇ। ਤੇ ਇਹਨਾਂ ਦੀ ਲੜਾਈ ਇੱਥੇ ਵੀ ਸਟਾਰਟਿੰਗ ਹੋ ਗਈ ਸੀਗੀ। ਕੁਛ ਸਟਾਰਟਿੰਗ ਤਾਂ ਇੱਥੇ ਇਹਨਾਂ ਨੇ ਕਰਤੀ ਸੀਗੀ ਲੜਾਈ ਦੀ, ਮੇਰੀ ਭਾਬੀ ਨੇ ਜੀ। ਤੇ ਬ੍ਰਦਰ ਮੇਰਾ ਕੁਛ ਕਹਿੰਦਾ ਨਹੀਂ ਸੀਗਾ ਕਿ ਚਲੋ ਇੰਨਾ ਕੁਛ ਕੀਤਾ ਕਰਾਇਆ, ਘਰ ਦੇ ਵਿੱਚ ਇੰਨਾ ਕੁਛ ਹੋ ਗਿਆ। ਉਹਦੇ ਵਿੱਚ ਸ਼ਾਰਟ ਟੈਂਪਰਡ ਕਾਫੀ ਵਗੈਰਾ ਕਰਦੀ ਰਹੀ ਸੀ ਭਾਬੀ ਮੇਰੀ।
ਤੇ ਜਦੋਂ ਉੱਥੇ ਚਲੇ ਗਏ ਆ ਤੀਜੇ ਦਿਨ ਬਾਅਦ ਹੀ ਉੱਥੇ ਉਹਨਾਂ ਨੂੰ ਝੂਠੇ ਕੇਸ ਪਵਾ ਕੇ ਤੇ ਉੱਥੇ ਜੇਲ੍ਹ ਕਰਵਾ ਦਿੱਤੀ ਸੀ। ਅਸੀਂ ਵੀ ਕਾਫੀ ਉਹਨਾਂ ਦੀ ਰਿਕੁਐਸਟ ਵਗੈਰਾ ਕੀਤੀ ਕਿ ਇਦਾਂ ਤੁਸੀਂ ਨਾ ਕਰੋ। ਪਹਿਲਾਂ ਹੀ ਫੈਮਿਲੀ ਦੇ ਵਿੱਚ ਕਾਫੀ ਕੁਝ ਹੋਇਆ ਵਾ ਤੇ ਉਹਨਾਂ ਨੇ ਸਾਡੀ ਇੱਕ ਨਹੀਂ ਸੁਣੀ। ਉਸ ਤੋਂ ਬਾਅਦ 'ਚ ਸਾਨੂੰ ਇੰਨੀ ਗੱਲ ਕਹਿ ਕੇ ਤੇ ਸਾਨੂੰ ਆਪਣਾ ਬਲੌਕ ਵਗੈਰਾ ਕਰਤਾ ਸੀਗਾ ਜੀ। ਨੰਬਰ ਵਗੈਰਾ ਵੀ ਉਹਨਾਂ ਨੇ ਚੇਂਜ ਕਰ ਲਿਆ ਸੀ ਆਪਣਾ। ਤੇ ਬ੍ਰਦਰ ਨੂੰ ਫਿਰ ਅਸੀਂ ਇੱਥੋਂ ਗਾਂਹ ਰਿਸ਼ਤੇਦਾਰੀ ਦੇ ਵਿੱਚ ਕਹਿ ਕੇ ਉੱਧਰੋਂ ਮੁੰਡਿਆਂ ਤੋਂ ਉੱਧਰ ਬੇਲ ਕਰਵਾਤੀ ਸੀਗੀ। ਕਾਫੀ ਮੁਸ਼ਕਲ ਹੋਈ ਹੋਣੀ ਹੈ। ਬਹੁਤ ਜ਼ਿਆਦਾ ਜੀ। ਅਸੀਂ ਵੀ ਕਾਫੀ ਇੱਥੇ ਮੁਸ਼ਕਲਾਂ ਅਸੀਂ ਵੀ ਬਥੇਰੀਆਂ ਦੇਖੀਆਂ ਜੀ, ਹੁਣ ਵੀ ਦੇਖ ਰਹੇ ਹਾਂ। ਤੇ ਬ੍ਰਦਰ ਤਾਂ ਮਸਾਂ ਹੀ ਕਹਿ ਦਈਏ ਕਿ ਮਸਾਂ ਇੱਕ ਹਿਸਾਬ ਦਾ ਅਸੀਂ ਉਹਨੂੰ ਬਚਾਇਆ ਜੀ। ਉਹਨੇ 2-3 ਵਾਰੀ ਤਾਂ ਉਹਨੇ ਕੋਸ਼ਿਸ਼ ਵੀ ਕੀਤੀ ਸੀਗੀ ਕਿ ਆਪਣਾ ਆਪਦੇ ਆਪ ਨੂੰ ਨੁਕਸਾਨ ਪਹੁੰਚਾਉਣ ਦੀ ਜੀ। ਤੇ ਫਿਰ ਵੀ ਅਸੀਂ ਉੱਧਰ ਰਿਸ਼ਤੇਦਾਰਾਂ ਨੂੰ ਕਹਿ ਕਵਾ ਕੇ ਅਸੀਂ ਬਹੁਤ ਉਹਨੂੰ ਮਿੰਨਤਾਂ ਕੱਢੀਆਂ ਉਹਦੀਆਂ। ਤੇ ਉਹਦਾ ਕੰਮ ਵੀ ਇੱਕ ਉਹ ਬਹੁਤ ਜ਼ਿਆਦਾ ਹੈਵੀ ਹੈ, ਟਰੱਕ ਲਾਈਨ ਦਾ ਕੰਮ ਕਰਦਾ ਜੀ। ਉਹ ਟੋਟਲੀ ਦੁਖੀ ਹੈ ਜੀ ਆਪਦੀ ਜ਼ਿੰਦਗੀ ਤੋਂ। ਹੁਣ ਵੀ ਕੇਸ ਚੱਲ ਰਿਹਾ ਉੱਧਰ? ਹਾਂਜੀ, ਹੁਣ ਵੀ ਕੇਸ ਚੱਲ ਰਿਹਾ ਜੀ ਉਹਦੇ 'ਤੇ। ਪਰ ਤਲਾਕ ਹੋ ਚੁੱਕਾ ਉਹਨਾਂ ਦਾ? ਹਾਂਜੀ, ਉਹਦਾ ਐਕਚੁਅਲੀ ਲੜਕੀ ਦਾ ਉੱਧਰ ਅਫੇਅਰ ਸੀਗਾ ਕਿਸੇ ਨਾਲ ਪਹਿਲਾਂ ਜੀ। ਉਹਦੇ ਨਾਲ ਰਲ ਕੇ ਉਹਨੇ ਸਾਰੀ ਕਹਾਣੀ ਉਹਨੇ ਪਹਿਲਾਂ ਕ੍ਰੀਏਟ ਕੀਤੀ। ਫਿਰ ਜਿਵੇਂ ਜਿਵੇਂ ਹੁੰਦਾ ਗਿਆ ਉਹਨਾਂ ਨੇ ਕੇਸ ਵੀ ਕਰਵਾਤਾ। ਉਸ ਤੋਂ ਬਾਅਦ 'ਚੋਂ ਉਹਨਾਂ ਨੇ ਤਲਾਕ ਵੀ ਲੈ ਲਿਆ ਤੇ ਉਹ ਉੱਥੋਂ ਸਿਟੀ ਤੋਂ ਵੀ ਉਹ ਆਪਣਾ ਚਲੇ ਗਏ, ਟੋਰਾਂਟੋ ਵਿੱਚ ਉਹ ਸ਼ਿਫਟ ਹੋ ਗਏ ਆ ਜੀ। ਤੇ ਉੱਥੇ ਜਾ ਕੇ ਹੁਣ ਉਹ ਜਿਨ੍ਹਾਂ ਨਾਲ ਅਫੇਅਰ ਸੀ ਉਹਨਾਂ ਨਾਲ ਰਹਿ ਰਹੇ ਆ ਜੀ। ਬ੍ਰਦਰ ਕੀ ਕੰਮ ਕਰਦਾ ਸੀ ਜਦੋਂ ਇੰਡੀਆ ਦੇ ਵਿੱਚ ਸੀਗਾ, ਤੇ ਹੁਣ ਉੱਥੇ ਕੀ ਕੰਮ ਕਰਦਾ? ਇੱਥੇ ਤਾਂ ਸਟੱਡੀ ਤੋਂ ਬਾਅਦ ਉਹਨਾਂ ਨੇ ਫੈਕਟਰੀ ਹੀ ਸਾਂਭੀ ਸੀਗੀ ਇੱਥੇ ਆਪਣਾ। ਕਿੰਨੇ ਸਾਲ ਉਮਰ ਸੀਗੀ ਉਹਨਾਂ ਦੀ? ਉਮਰ 23-24 ਸੀਗੀ ਜਦੋਂ ਇੱਥੇ ਸੀਗੇ ਮੈਰਿਜ ਦੇ ਦੌਰਾਨ। ਤੇ ਹੁਣ ਉੱਥੇ ਉਹ ਆਪਣਾ ਟਰੱਕ ਲਾਈਨ ਦਾ ਕੰਮ ਕਰ ਰਹੇ ਜੀ। ਬਹੁਤ ਹੈਵੀ ਕੰਮ ਉਹਨਾਂ ਦਾ। ਇੱਕ ਉਹਨਾਂ ਨੂੰ ਉਹਦਾ ਪਾਸਪੋਰਟ ਨਾ ਹੋਣ ਕਰਕੇ ਉਹਨਾਂ ਨੂੰ ਪੇ ਵੀ ਘੱਟ ਮਿਲਦੀ ਆ। ਉਹਨਾਂ ਤੋਂ ਟਾਈਮ ਵੀ ਓਵਰ ਲਵਾ ਰਹੇ ਆ ਤਾਂ ਵੀ ਉਹਦਾ ਬਾਹਰ ਜਾਣ ਦਾ ਸੁਪਨਾ ਹੈਗਾ ਸੀਗਾ। ਉਹਦਾ ਬਾਹਰ ਜਾਣ ਦਾ ਸੁਪਨਾ ਸੀਗਾ ਕਿ ਚਲੋ ਆਪਦੇ ਘਰ ਨੂੰ ਥੋੜ੍ਹਾ ਜਿਹਾ ਗਾਂਹ ਹੋਰ ਵਧਾ ਲਾਂਗੇ ਜੀ। ਪਰ ਜਿਹੜੇ ਸੁਪਨੇ ਸੀਗੇ ਅਸੀਂ ਵੇਖੇ ਸੀ, ਸਾਡੀ ਫੈਮਿਲੀ ਨੇ ਵੇਖੇ ਸੀ ਤੇ ਉਹਨੇ ਵੇਖੇ ਸੀ, ਉਹ ਸਾਰੇ ਉਸ ਲੜਕੀ ਨੇ ਸਾਡੇ ਚੂਰ ਕਰਤੇ। ਉਹਦੀ ਮਾਤਾ ਦਾ ਸੁਪਨਾ ਸੀ ਬਾਹਰ ਜਾਣਾ। ਜਿਹੜੀ ਮਾਂ ਮੇਰੀ ਦਾ ਸੁਪਨਾ ਸੀਗਾ ਉਹ ਵੀ ਇੱਥੋਂ ਚਲੀ ਗਈ, ਨਾ ਉਹਦੇ ਸੁਪਨੇ ਪੂਰੇ ਹੋਏ ਜੀ। ਫਿਰੋਜ਼ਪੁਰ ਤੋਂ ਪਰਮਜੀਤ ਪੰਮਾ, ਇੰਡੋਸ ਟੀਵੀ, ਆਸਟ੍ਰੇਲੀਆ। ਦੋਨੋਂ ਜਣੇ ਬਾਹਰ ਚਲੇ ਗਏ ਸੀਗੇ। ਇਹੀ ਕੋਈ ਉੱਥੇ ਪਹੁੰਚਣ ਦੌਰਾਨ 3-4 ਦਿਨ ਹੋਏ ਸੀਗੇ ਤੇ ਇਹਨਾਂ ਦੀ ਲੜਾਈ ਇੱਥੇ ਵੀ ਸਟਾਰਟਿੰਗ ਹੋ ਗਈ ਸੀਗੀ। ਕੁਛ ਸਟਾਰਟਿੰਗ ਤਾਂ ਇੱਥੇ ਇਹਨਾਂ ਨੇ ਕਰਤੀ ਸੀਗੀ ਲੜਾਈ ਦੀ, ਮੇਰੀ ਭਾਬੀ ਨੇ। ਤੇ ਜਦੋਂ ਉੱਥੇ ਚਲੇ ਗਏ ਆ ਤੀਜੇ ਦਿਨ ਬਾਅਦ ਹੀ ਉੱਥੇ ਉਹਨਾਂ ਨੂੰ ਝੂਠੇ ਕੇਸ ਪਵਾ ਕੇ ਤੇ ਉੱਥੇ ਜੇਲ੍ਹ ਕਰਵਾ ਦਿੱਤੀ ਸੀ। ਲੜਕੀ ਦੇ ਕਿਸੇ ਨਾਲ ਪਹਿਲਾਂ ਫੇਰ ਤੇ ਜਦੋਂ ਤੇ ਕੈਨੇਡਾ ਚਲੀ ਗਈ ਸੀ ਪਹਿਲਾਂ ਵਿਆਹ ਤੋਂ ਬਾਅਦ 3-4 ਮਹੀਨੇ ਬਾਅਦ ਚਲੀ ਗਈ ਹੈ। ਤਾਂ ਉੱਥੇ ਕੋਈ ਜਲੰਧਰ ਲੜਕਾ ਸੀ ਉਹਦੇ ਨਾਲ ਫੇਰ ਹੋ ਗਈ ਉਹਦੇ ਜੀ। ਤੇ ਫੋਨ ਵੀ ਇੱਥੇ ਜਦੋਂ ਆਈ ਕਰਦੀ ਰਹੀ ਹੈ, ਪਾਸੇ ਹੋ ਕੇ ਫੋਨ ਕਰਦੀ ਰਹੀ ਹੈ। ਸਾਨੂੰ ਸ਼ੱਕ ਤਾਂ ਹੋ ਗਿਆ ਸੀ ਫੋਨ ਕਰਕੇ ਪਾਸੇ ਕਰਦੀ ਹੈ। ਆਈਲੈਟਸ ਕਰਕੇ ਪਿੰਡ ਦੇ ਭੋਲੇ ਭਾਲੇ ਲੜਕਿਆਂ ਦੇ ਨਾਲ ਵਿਆਹ ਕਰ ਵਿਦੇਸ਼ ਜਾਣ ਵਾਲੀਆਂ ਲੜਕੀਆਂ ਦੇ ਵੱਲੋਂ ਲੜਕਿਆਂ ਨਾਲ ਕੀਤੀ ਜਾ ਰਹੀ ਧੋਖਾਧੜੀ ਦੇ ਕੇਸ ਲਗਾਤਾਰ ਸਾਹਮਣੇ ਆ ਰਹੇ ਨੇ। ਤਾਜ਼ਾ ਮਾਮਲਾ ਫਿਰੋਜ਼ਪੁਰ ਤੋਂ ਹੈ। ਜ਼ਿਲ੍ਹਾ ਫਿਰੋਜ਼ਪੁਰ ਦੇ ਤਲਵੰਡੀ ਭਾਈ ਦੇ ਰਹਿਣ ਵਾਲੇ ਇੱਕ ਪਰਿਵਾਰ ਨੇ ਆਪਣੇ ਪੁੱਤਰ ਦਾ ਵਿਆਹ ਮੋਗਾ ਦੀ ਰਹਿਣ ਵਾਲੀ ਕੁੜੀ ਦੇ ਨਾਲ ਕੀਤਾ ਸੀ। ਮੁੰਡੇ ਦੇ ਪਰਿਵਾਰ ਵਾਲਿਆਂ ਨੇ ਕੁੜੀ ਨੂੰ ਵਿਦੇਸ਼ ਭੇਜਣ ਅਤੇ ਵਿਆਹ ਦਾ ਸਾਰਾ ਖਰਚਾ ਚੁੱਕਿਆ ਸੀ ਅਤੇ ਕੁੜੀ ਦੇ ਵਿਆਹ ਕਰਕੇ ਮੁੰਡੇ ਨੂੰ ਕਰੀਬ 1 ਸਾਲ ਦੇ ਬਾਅਦ ਆਪਣੇ ਨਾਲ ਕੈਨੇਡਾ ਲੈ ਗਈ। ਕੈਨੇਡਾ 'ਚ ਜਾਣ ਦੇ 4 ਦਿਨ ਬਾਅਦ ਇੱਕ ਦਿਨ ਅਜਿਹੀ ਨੌਬਤ ਆਈ ਕਿ ਕੁੜੀ ਨੇ ਦਾਜ ਮੰਗਣ ਤੇ ਮਾਰਕੁੱਟ ਕਰਨ ਦੇ ਦੋਸ਼ 'ਚ ਮੁੰਡੇ ਨੂੰ ਕੈਨੇਡਾ ਦੇ ਵਿੱਚ ਜੇਲ੍ਹ ਕਰਵਾ ਦਿੱਤੀ ਅਤੇ 9 ਦਿਨ ਜੇਲ੍ਹ 'ਚ ਰਿਹਾ। ਉਸ ਦੇ ਬਾਅਦ ਜ਼ਮਾਨਤ ਕਰਵਾਈ ਗਈ ਅਤੇ ਹੁਣ ਮੁੰਡੇ ਦਾ ਉੱਥੇ ਕੇਸ ਚੱਲ ਰਿਹਾ। ਉੱਥੇ ਹੀ ਕੁੜੀ ਨੇ ਮੁੰਡੇ ਤੋਂ ਤਲਾਕ ਵੀ ਲੈ ਲਿਆ। ਇਸ ਮੌਕੇ ਮੁੰਡੇ ਓਂਕਾਰ ਦੇ ਪਿਤਾ ਅੰਮ੍ਰਿਤਪਾਲ ਸਿੰਘ ਨੇ ਕਿਹਾ ਕਿ ਅਸੀਂ ਕੁੜੀ ਨੂੰ ਵਿਦੇਸ਼ ਭੇਜਣ ਲਈ ਵਿਦੇਸ਼ 'ਚ ਪੜ੍ਹਾਈ ਦਾ ਸਾਰਾ ਖਰਚਾ ਅਤੇ ਵਿਆਹ ਦਾ ਸਾਰਾ ਖਰਚਾ ਕੀਤਾ ਸੀ। ਮੇਰਾ ਇੱਥੇ ਐਕਸੀਡੈਂਟ ਹੋ ਗਿਆ ਸੀ ਤੇ ਮੇਰੀ ਪਤਨੀ ਦੀ ਵੀ ਮੌਤ ਹਾਦਸੇ ਵਿੱਚ ਹੋਈ ਸੀ। ਪੈਸਾ ਵੀ ਬਹੁਤ ਲੱਗਿਆ ਸੀ ਪਰ ਫਿਰ ਵੀ ਉਸ ਕੁੜੀ ਨੂੰ ਬਾਹਰ ਭੇਜਿਆ ਸੀ। ਕੁੜੀ ਵਿਆਹ ਕਰਕੇ ਮੁੰਡੇ ਨੂੰ ਕਰੀਬ 1 ਸਾਲ ਬਾਅਦ ਕੈਨੇਡਾ ਲੈ ਗਈ ਪਰ ਕੁੜੀ ਦੇ ਤੇਵਰ ਬਦਲਨੇ ਸ਼ੁਰੂ ਹੋ ਗਏ ਸਨ।
ਕਿ ਕੈਨੇਡਾ ਜਾਣ ਦੇ 4 ਦਿਨ ਬਾਅਦ ਅਜਿਹੀ ਨੌਬਤ ਆ ਗਈ ਕਿ ਕੁੜੀ ਨੇ ਉਸਦੇ ਮੁੰਡੇ ਨੂੰ ਦਾਜ ਮੰਗਣ ਅਤੇ ਕੁੱਟਮਾਰ ਕਰਨ ਦੇ ਦੋਸ਼ 'ਚ ਕੈਨੇਡਾ ਜੇਲ੍ਹ ਕਰਵਾ ਦਿੱਤੀ। ਮੈਰਿਜ ਹੋਈ ਸੀ, ਕਿੱਥੋਂ ਦੀ ਲੜਕੀ ਹੈਗੀ ਸੀਗੀ ਤੇ ਕਿਵੇਂ ਤੁਹਾਨੂੰ ਲੱਭੀ ਸੀਗੀ? 2018 ਦੇ ਵਿੱਚ ਸ਼ਾਦੀ ਹੋਈ ਹੈ ਜੀ ਬੇਟੇ ਦੀ। ਤੋਂ ਅਸੀਂ ਅਖਬਾਰ ਤੋਂ ਜਾਣੀ ਕਿ ਦੇਖਿਆ ਸੀ, ਇਹਨਾਂ ਦੀ ਐਡ ਆਈ ਦੇਖੀ ਸੀ ਅਖਬਾਰ 'ਤੇ। ਅਖਬਾਰ ਤੋਂ ਐਡ ਦੇਖ ਕੇ ਅਸੀਂ ਇਹਨਾਂ ਨਾਲ ਗੱਲਬਾਤ ਕੀਤੀ ਤੇ ਚਲੋ ਲੜਕੀ ਪੜ੍ਹਨ ਦੇ ਵਿੱਚ ਵੀ ਪੂਰੀ ਆਪਣੀ ਇਹਦੇ ਬੈਂਡ ਨਹੀਂ ਆ ਰਹੇ ਸੀ ਪੂਰੇ, ਫਿਰ ਵੀ 5.5 ਬੈਂਡ 'ਤੇ ਅਸੀਂ ਵਿਨੇ ਹਰੀ ਨਾਲ ਗੱਲ ਕੀਤੀ। 6.5 ਬੈਂਡ ਤੋਂ 6.5 ਬੈਂਡ ਤੋਂ ਘੱਟ ਕੋਈ ਬੱਚਾ ਜਾ ਨਹੀਂ ਰਿਹਾ ਸੀ ਬਾਹਰ। ਤੋਂ ਵਿਨੇ ਹਰੀ ਨੇ ਗੱਲ ਕੀਤੀ ਵੀ 16 ਲੱਖ ਰੁਪਏ ਲੱਗੂਗਾ, ਵੀ ਮੈਂ ਭੇਜ ਦੂੰਗਾ ਜੀ। ਚਲੋ ਅਸੀਂ ਪੈਸੇ ਵੀ ਲਾਤੇ, ਭੇਜਤੀ ਬਾਹਰ ਜੀ। ਸ਼ੋਪਿੰਗ ਕੀਤੀ, ਸ਼ੋਪਿੰਗ ਕਰਾਈ, ਅਸੀਂ ਕੋਈ ਖਰਚੇ ਕਿਸੇ ਗੱਲੋਂ ਵੀ ਕੋਈ ਢਿੱਲ ਨਹੀਂ ਕੀਤੀ। ਕਿੰਨਾ ਖਰਚਾ ਤੁਸੀਂ ਕੀਤਾ ਸ਼ਾਦੀ ਤੋਂ ਪਹਿਲੇ? ਸ਼ਾਦੀ ਤੋਂ ਪਹਿਲਾਂ ਜੀ 16.5 ਲੱਖ ਤਾਂ ਵਿਨੇ ਹਰੀ ਨੂੰ 16 ਲੱਖ ਵਿਨੇ ਹਰੀ ਕੋਲ ਚਲਾ ਗਿਆ ਜੀ। ਅਤੇ ਬਾਕੀ ਸ਼ੋਪਿੰਗਾਂ ਹੋਈਆਂ ਨੇ, ਵਿਆਹ ਕੀਤਾ ਜੀ। ਵਿਆਹ 'ਤੇ ਤੁਹਾਨੂੰ ਆਪਣਾ 10 ਲੱਖ ਰੁਪਈਆ ਖਰਚਾ, 10 ਲੱਖ ਦੇ ਨੇੜੇ ਤੇੜੇ ਆ ਗਿਆ ਵੀ ਇਹਦੇ ਖਰਚਾ ਜੀ। ਅਤੇ ਬਾਕੀ ਤੁਹਾਨੂੰ ਪਤਾ ਹੀ ਹੁਣ 2-3 ਵਾਰੀ ਇਹ ਜੋ ਖਰਚਾ ਆਪ ਹੀ ਕੀਤਾ ਜੀ, ਟਿਕਟ ਦਾ ਵੀ। ਅਤੇ ਪੜ੍ਹਨ ਦੇ ਵਿੱਚ ਵੀ ਪੂਰੀ ਹੁਸ਼ਿਆਰ ਨਹੀਂ ਸੀ, ਜਿਹੜੀਆਂ ਫੀਸਾਂ ਸੀ ਉਹ ਵੀ ਇੱਥੋਂ ਅਸੀਂ ਭੇਜਦੇ ਰਹੇ। ਟੋਟਲ ਕਿੰਨਾ ਖਰਚਾ ਆ ਗਿਆ ਸੀਗਾ ਸਾਰਾ ਕੁਝ? ਟੋਟਲ ਹੁਣ ਸਾਰਾ ਖਰਚਾ ਇਹਨਾਂ ਦਾ ਜਦੋਂ ਬੇਟਾ ਚਲਾ ਗਿਆ ਉਹ ਟਿਕਟ ਵੀ ਲਈ ਇਹਨਾਂ ਨੇ, ਠੀਕ ਹੈ ਨਾ ਜੀ। ਉਦੋਂ ਟੋਟਲ ਸਾਰਾ 46 ਲੱਖ ਤੋਂ ਉੱਪਰ ਹੀ ਖਰਚਾ ਗਿਆ, ਕਿਉਂ ਬੇਟੇ ਨੂੰ ਜਦੋਂ ਬਾਹਰ ਚਲਾ ਗਿਆ, ਬੇਟਾ 9 ਦਿਨ ਜੇਲ੍ਹ 'ਚ ਰਿਹਾ। ਉਹ ਤੋਂ ਬਾਅਦ ਵੀ 3-4 ਲੱਖ ਰੁਪਈਆ ਮੈਂ ਇੱਥੋਂ ਭੇਜਿਆ, ਕਿਉਂ ਬੇਟੇ ਨੂੰ ਕੰਮ ਨਹੀਂ ਕੋਈ ਮਿਲ ਰਿਹਾ ਸੀ, ਵਿਖਾਉਂਦਾ ਵੀ ਕਿੱਥੋਂ ਜੀ। ਤੇ ਕਿਵੇਂ ਲਗਾਏ ਤੁਸੀਂ ਪੈਸੇ ਆਪਣੇ, ਜਿਹੜੇ ਇੰਨੇ ਪੈਸੇ ਬੇਟੇ ਨੂੰ ਚਲੋ ਕੰਮ ਤਾਂ ਸਾਡਾ ਚਲੋ ਇੱਥੇ ਵੀ ਸੀਗਾ ਵਧੀਆ, ਚਲੋ ਸਾਨੂੰ ਇੰਨਾ ਪਤਾ ਨਹੀਂ ਸੀਗਾ ਵੀ ਆਹ ਕਰਸੋਣਾ ਸਾਡੇ ਨਾਲ, ਆਹ ਜ਼ਿੰਦਗੀ 'ਚ ਆਪਣਾ ਵਾਪਰਨਾ ਹੀ। ਚਲੋ ਇਸ ਕੰਮ ਦੇ ਪਿੱਛੇ ਅਸੀਂ ਓਂਕਾਰ ਦਾ ਵੀ ਆਪਣੇ ਵੀਜ਼ਾ ਨਹੀਂ ਲੱਗ ਰਿਹਾ ਸੀ। ਅਸੀਂ ਵੀ ਜੀਤਪੁਰ ਗੁਰਦੁਆਰਾ ਫਿਰ ਤੋਂ ਨਾ ਅਸੀਂ ਉੱਥੇ ਮੱਥੇ 'ਤੇ ਜਾਂਦੇ ਰਹਿੰਦੇ ਸੀ। ਚਲੋ ਅਸੀਂ ਅਰਦਾਸ ਕੀਤੀ ਇੱਥੇ ਘਰੇ ਆਪਣੇ ਬਾਬਾ ਜੀ ਕੋਲ, ਅਤੇ ਚਲੋ ਗੁਰੂ ਗ੍ਰੰਥ ਸਾਹਿਬ ਇੱਥੇ ਗੁਰਦੁਆਰਾ ਹੈ, ਅਰਦਾਸ ਕੀਤੀ ਚਲੋ ਬੇਟਾ ਬਾਹਰ ਚਲਾ ਜਾਏ, ਚਲੋ ਉੱਥੇ ਗੁਰਦੁਆਰੇ ਜਹਾਜ਼ ਚੜ੍ਹਾ ਕੇ ਆਵਾਂਗੇ। ਤੋ ਮੱਸਿਆ ਦਿਨ ਸੀਗਾ, ਅਸੀਂ ਜੀਤਪੁਰ ਜਹਾਜ਼ ਚੜ੍ਹਾਉਣ ਗਏ, ਜੋ ਛੋਟਾ ਜਹਾਜ਼ ਹੁੰਦਾ ਖੇਡਣ ਵਾਲਾ ਬੱਚਿਆਂ ਨੇ, ਉਹ ਬੜਾ ਵਧੀਆ ਜਹਾਜ਼ ਲਿਆ ਕੇ ਖਰੀਦਿਆ। ਉਹ ਜਹਾਜ਼ ਚੜ੍ਹਾ ਕੇ ਗੁਰਦੁਆਰੇ ਵਾਪਸ ਆ ਰਹੇ ਤਾਂ ਪਿੱਛੇ ਮਾਚੀ ਪੂਰੇ एक्सीडेंट हुआ हमारा जी। तो हमारा एक्सीडेंट हो गया मेरा, तो मेरे घर वाली तो चल बसी तो मैनू पैरालाइज हो गया। डॉक्टर ने जवाब दिता तो चलो नुकसान बहुत हो गया जी, घर की मरीज चली गई तो 81 की घटे जी, बच्चा पे जी। बच्चा 9 जो चली गई लड़के ਨੂੰ ले गई 2019 ਦੇ 6ਵੇਂ ਮਹੀਨੇ ਵਿੱਚ ਮੇਰਾ ਐਕਸੀਡੈਂਟ ਹੋਇਆ। 2019 ਦੇ 6ਵੇਂ ਮਹੀਨੇ ਤੋਂ ਬਾਅਦ ਆਪਣੇ 9ਵੇਂ ਮਹੀਨੇ 2019 ਚ ਬੇਟੇ ਨੂੰ ਲੈ ਗਈ ਬਾਹਰ ਜੀ। ਪਹਿਲੇ ਲੜਕੀ ਗਈ ਚਲੀ ਸੀ ਬਾਹਰ ਮੈਰਿਜ? ਪਹਿਲੇ ਮੈਰਿਜ ਤੋਂ ਬਾਅਦ 2 ਵਾਰੀ ਲੜਕੀ ਚਲੀ ਗਈ, 2 ਵਾਰ ਆਈ ਇੱਥੇ ਹੀ। ਅੱਛਾ 2 ਵਾਰੀ ਆਈ ਇੱਥੇ? ਹਾਂਜੀ 2 ਵਾਰੀ ਆਈ ਹੈ। ਤੁਹਾਡੇ ਘਰ ਦੇ ਵਿੱਚ ਹੀ ਰਹੀ ਸੀਗੀ? ਘਰ ਦੇ ਵਿੱਚ ਹੀ ਰਹੀ। ਵਿਆਹ ਕਰਵਾ ਕੇ ਵੀ 3-4 ਮਹੀਨੇ ਇੱਥੇ ਰਹੀ ਹੈ ਜੀ। ਤੇ ਚਲੋ ਅਸੀਂ ਤੇ ਜਦੋਂ ਮੈਂ ਤਾਂ ਮੰਜੇ 'ਤੇ ਪਿਆ ਸੀ, ਮੈਨੂੰ ਪੈਰਾਲਾਈਜ਼ ਸੀਗਾ ਜੀ। ਡਾਕਟਰਾਂ ਨੇ ਮੈਨੂੰ ਵੀ ਜਵਾਬ ਦਿੱਤਾ ਜੀ, ਚਲੋ ਮਾਲਕ ਦੀ ਕਿਰਪਾ ਨਾਲ ਚਲੋ ਬੰਦਗੀ ਭਜਨ ਬੰਦਗੀ ਕਰਦਾ ਸੀ ਮੈਂ, ਚਲੋ ਮਾਲਕ ਨੇ ਉਠਾਇਆ ਬਿਸਤਰੇ ਤੋਂ ਮੰਜੇ ਤੋਂ, ਜਿੰਨ ਜੋ ਕਹਿ ਗਿਆ ਪੂਰਾ ਮੇਰੇ ਹੱਥ ਪੈਰ ਨਹੀਂ ਹਜੇ ਪੂਰੇ ਕੰਮ ਕਰ ਰਹੇ, ਜਿਹੜੀਆਂ ਮਾੜਾ ਮੋਟਾ ਚਲੋ ਤੁਰਿਆ ਫਿਰਦਾ ਮੈਂ। ਅਤੇ ਬੇਟਾ ਜੀ ਉੱਧਰ ਆਪਣਾ ਚਲਾ ਗਿਆ, ਨਾਲ ਚਲਾ ਗਈ 2019 ਵਿੱਚ 8ਵੇਂ 9ਵੇਂ ਮਹੀਨੇ 'ਚ ਨਾਲ। ਤੋ ਸਾਨੂੰ ਖੜੇ ਪੈਰੀ ਛੋਟੇ ਬੇਟੇ ਦੀ ਸ਼ਾਦੀ ਕਰਨੀ ਪਈ ਜੀ। ਉਹਦੀ ਉਮਰ ਵੀ ਘੱਟ ਹੀ ਸੀ, ਉਹਦੀ ਉਮਰ 19 ਸਾਲ ਦੇ ਵਿੱਚ ਉਹਦੀ ਸ਼ਾਦੀ ਕਰਨੀ ਪਈ ਜੀ। ਅਤੇ ਉੱਥੇ ਕੈਨੇਡਾ ਜਦੋਂ ਚਲੇ ਗਏ, ਚੌਥੇ 5ਵੇਂ ਦਿਨ ਬਾਅਦ ਹੀ ਇਹਨਾਂ ਨੇ ਕੁੜੀ ਲੜਕੀ ਨੇ ਉੱਥੇ ਕੇਸ ਪਾ ਦਿੱਤੇ, ਝੂਠੇ ਕੇਸ ਪਾਤੇ। ਚਲੋ ਵਿਆਹ ਕੇ ਲੈਂਦੀ, ਫਿਰ ਵੀ ਉੱਧਰ ਦੀ ਸਰਕਾਰ ਮੰਨਦੀ ਹੈ, ਪਰ ਉਹ ਝੂਠਾ ਕੇਸ ਹੈ, ਉੱਧਰ ਦੀ ਸਰਕਾਰ ਮੰਨੀ ਜਾਂਦੀ ਹੈ, ਪਰ ਉਹ ਝੂਠਾ ਕੇਸ ਹੈ ਜੀ। ਕਿਉਂ ਕੁੜੀ 'ਤੇ ਕੋਈ ਨਿਸ਼ਾਨ ਹੋਵੇ, ਉਹਦੀ ਸਰਕਾਰ ਨੇ ਕਹਿ ਦਿੱਤਾ ਵੀ ਇੱਥੇ ਕੇਸ ਪਾਉਣਾ, ਕੇਸ ਪਾਤਾ। ਕੋਈ ਲੜਕੀ ਨੂੰ ਜਸਵੀਰ ਨੇ ਜਿਹੜਾ ਉਹਦੇ ਹਰਾਸਮੈਂਟ ਦਾ ਕੇਸ ਪਾਇਆ ਜਾਂ ਕੁਛ ਵੀ ਪਾਇਆ, ਜਾਂ ਲੜਕੇ ਨੇ ਕੋਈ ਕੁੱਟਮਾਰ ਨਹੀਂ ਕੀਤੀ, ਜਾਂ ਉਹ ਦੱਸ ਦੇਵੇ ਮੈਨੂੰ ਸਬੂਤ ਦੱਸ ਦੇਵੇ, ਜਾਂ ਆਪਣੀ ਜੋ ਹੁੰਦੀ ਹੈ ਡਾਕਟਰੀ ਕਰਵਾ ਕੇ ਸਾਨੂੰ ਦੱਸ ਦੇਵੇ, ਠੀਕ ਹੈ ਨਾ ਜੀ। ਲੜਕਾ ਉੱਥੇ ਫਿਰ ਕਿੰਨੀ ਦੇਰ ਅੰਦਰ ਰਿਹਾ ਹੈਗਾ? 9 ਦਿਨ ਅੰਦਰ ਹੈ ਜੀ। ਉਹਨੂੰ ਅਸੀਂ 9 ਦਿਨ ਬਾਅਦ
ਅਸੀਂ ਇੱਥੋਂ ਬੰਦੇ ਪਾ ਕੇ ਲੜਕੀ ਨੂੰ ਬਾਹਰ ਕਢਾਇਆ ਜੀ। ਹੁਣ ਉਹ ਬਹੁਤ ਜ਼ਿਆਦਾ ਔਖਾ ਹੈ ਜੀ। ਇੱਥੇ ਟਰੱਕਾਂ ਦਾ ਕੰਮ ਕਰਦਾ ਪਿਆ ਜੀ, ਉਹਦਾ ਪਾਸਪੋਰਟ ਜ਼ਬਤ ਹੈ ਜੀ। ਅਤੇ ਅਸੀਂ ਵੀ ਇੱਥੇ ਇੱਕ ਦੂਜੇ ਪਾਸੇ ਜੀ, ਮੇਰਾ 50 ਲੱਖ ਤੋਂ ਉੱਪਰ ਲੱਗ ਗਿਆ ਜੀ। ਪਰ ਇੰਨੇ ਪੈਸੇ ਮੈਨੂੰ ਪਤਾ ਵੀ ਇੰਨੇ ਪੈਸੇ ਲੱਗਣੇ ਸੀ ਤਾਂ ਬੱਚਾ ਮੇਰਾ ਵਰਕ ਪਰਮਿਟ 'ਤੇ ਚਲਾ ਜਾਣਾ ਸੀ। ਇੰਨੇ ਪੈਸੇ ਮੇਰੇ ਫਿਰ ਵੀ ਨਹੀਂ ਲੱਗਣੇ ਸੀ। ਤੇ ਹੁਣ ਤੁਸੀਂ ਇੱਥੇ ਵੀ ਕੋਈ ਮਾਮਲਾ ਦਰਜ ਕਰਾਇਆ ਹੈਗਾ ਲੜਕੀ ਵਾਲਿਆਂ ਦੇ ਉੱਪਰ? ਲੜਕੀ ਦੇ ਉੱਪਰ ਕੇਸ ਕੀਤਾ ਜੀ, ਧੋਖਾਧੜੀ ਦਾ ਮਾਮਲਾ ਜੀ। ਤੇ ਹੁਣ ਉੱਥੇ ਲੜਕੀ ਜਿਹੜੀ ਆ ਉੱਥੇ ਹੀ ਰਹਿੰਦੀ ਹੈਗੀ ਆ? ਲੜਕੀ ਦੇ ਕਿਸੇ ਨਾਲ ਪਹਿਲਾਂ ਫੇਰ ਤੇ ਜਦੋਂ ਉੱਥੇ ਕੈਨੇਡਾ ਚਲੀ ਗਈ ਸੀ, ਪਹਿਲਾਂ ਵਿਆਹ ਤੋਂ ਬਾਅਦ 3-4 ਮਹੀਨੇ ਬਾਅਦ ਚਲੀ ਗਈ ਹੈ। ਤਾਂ ਉੱਥੇ ਕੋਈ ਜਲੰਧਰ ਲੜਕਾ ਸੀ, ਉਹਦੇ ਨਾਲ ਫੇਰ ਹੋ ਗਈ ਉਹਦੇ ਜੀ। ਤੇ ਫੋਨ ਵੀ ਇੱਥੇ ਜਦੋਂ ਆਈ ਕਰਦੀ ਰਹੀ ਹੈ, ਪਾਸੇ ਹੋ ਕੇ ਫੋਨ ਕਰਦੀ ਰਹੀ ਹੈ। ਸਾਨੂੰ ਸ਼ੱਕ ਤਾਂ ਹੋ ਗਿਆ ਸੀ, ਫੋਨ ਕਰਕੇ ਪਾਸੇ ਕਰਦੀ ਹੈ। ਕਿਉਂ ਮੈਂ ਤਾਂ ਬਰਥਡੇ 'ਤੇ ਪਿਆ ਜੀ, ਮੈਂ ਤਾਂ ਉੱਠ ਨਹੀਂ ਸਕਦਾ ਸੀ। ਮੇਰਾ ਕੋਈ ਅੰਗ ਪੈਰ ਨਹੀਂ ਹਿਲਦਾ ਪਿਆ ਸੀ। ਤਾਂ ਮੈਂ ਤਾਂ ਕਿਹੜੇ ਨੇ ਮਾਰਸ਼ਾਂ ਕੀਤੀਆਂ, ਦੋਨੋਂ ਦਵਾਈ ਦਿੱਤੀ ਲਈ ਹੈ ਜੀ। ਤਾਂ ਮੈਨੂੰ ਪਈ ਨੂੰ ਹਸਪਤਾਲ ਗੱਡੀ 'ਚ ਪਾ ਕੇ ਲੰਮਾ ਲੈ ਜਾਂਦੇ ਰਹੇ ਹਸਪਤਾਲ। ਚਲੋ ਮੈਂ ਇੱਥੇ ਆ ਕੇ, ਮੇਰਾ ਪਿੰਡ ਮੋਗਾ ਜ਼ਿਲ੍ਹੇ 'ਚ ਸੋਸਣ ਪਿੰਡ ਪੈਂਦਾ ਜੀ, ਡੋਗਰ ਵਾਲੇ ਫਾਟਕ ਕੋਲੇ, ਜੋ ਮੋਗੇ ਤੋਂ ਤਲਵੰਡੀ ਨੂੰ ਆ ਰਹੇ ਜੀ ਰੋਡ 'ਤੇ। ਅਤੇ ਚਲੋ ਮੈਂ ਇੱਥੇ ਆਇਆ ਜੀ। 20-22 ਸਾਲ ਮੈਂ ਦਿਨ ਭਰ ਰਾਤ ਮਿਹਨਤ ਕੀਤੀ, ਮੈਂ ਕਿਰਾਏ 'ਤੇ ਰਿਹਾ ਇੱਥੇ ਹੀ। ਚਲੋ ਮੈਂ ਕੀ ਦੇਖਿਆ ਜੀ ਇੱਥੇ ਆ ਕੇ, ਮੈਂ ਕੋਈ ਆਪਣੀ ਜ਼ਿੰਦਗੀ ਕੋਈ ਸੁੱਖ ਨਹੀਂ ਦੇਖਿਆ ਜੀ। ਇਹਨੇ ਸਾਨੂੰ ਉਹ ਦਿਨ ਦਿਖਾ ਦੇ ਜਿਹਨੇ ਅਸੀਂ ਨਹੀਂ ਦੇਖਣੇ ਸੀ ਲੜਕੀ। ਬੇਟਾ ਹਜੇ ਵੀ ਠੀਕ ਨਹੀਂ ਹੈਗਾ ਜੀ। ਬੇਟਾ ਹੁਣ ਉੱਥੇ ਇਕੱਲਾ ਰਹਿ ਰਿਹਾ ਸੀ, ਲੜਕੀ ਉੱਥੇ ਸੈਪਰੇਟ ਰਹਿੰਦੀ ਹੈਗੀ? ਲੜਕੀ ਸਾਡੇ ਹੀ, ਲੜਕੀ ਟੋਰਾਂਟੋ ਚਲੀ ਗਈ, ਲੜਕੇ ਨੇ ਰੈਡ ਹੋ ਗਏ ਉਸਨੇ। ਲੜਕੀ ਉਹਦੇ ਘਰ ਰਹਿ ਰਹੀ ਹੈ। ਲੜਕੇ ਮੇਰੇ ਨੂੰ ਉਹਨੇ ਤਲਾਕ ਦੇ ਦਿੱਤਾ ਜੀ। ਡਿਵੋਰਸ ਹੋ ਗਿਆ ਉੱਥੇ? ਡਿਵੋਰਸ ਹੋ ਗਿਆ। ਲੜਕੇ ਦੀ ਕੋਈ ਸੁਣਵਾਈ ਨਹੀਂ ਉਧਰ ਜੀ। ਇੰਡੀਆ ਦੇ ਵਿੱਚ ਕੋਈ ਸੁਣਵਾਈ ਨਹੀਂ ਕਰ ਰਿਹਾ, ਉੱਥੇ ਸਿਰਫ ਲੜਕੀ ਸੁਣੀ ਜਾਂਦੀ। ਤੁਹਾਡੀ ਗੱਲ ਹੁੰਦੀ ਹੈ ਬੇਟੇ ਨਾਲ? ਬੇਟੇ ਨਾਲ ਗੱਲਬਾਤ ਹੁੰਦੀ ਹੈ, ਪਰ ਲੜਕੀ ਨੇ ਸਾਡੇ ਫੋਨ ਬਲੌਕ 'ਚ ਪਾ ਦਿੱਤੀ। ਲੜਕੀ ਨੇ ਆਪਦਾ ਨੰਬਰ ਵੀ ਚੇਂਜ ਕਰ ਲਿਆ। ਹੁਣ ਤੁਸੀਂ ਇੱਥੇ ਕੀ ਕਾਰਵਾਈ ਕਰਵਾ ਰਹੇ ਹੈਗੇ ਹੋ ਪੁਲਿਸ ਤੋਂ? ਅਸੀਂ ਕਾਰਵਾਈ ਕਰਵਾ ਰਹੇ ਹਾਂ ਵੀ ਇਹਨਾਂ ਨੇ ਸਾਡੇ ਨਾਲ 400 ਵੀ ਕੀਤੀ। ਅਸੀਂ ਇਹ ਕੇਸ ਪਾਏ ਉਹਨਾਂ ਦੇ ਲੜਕੀ ਵਾਲਿਆਂ ਦੀ। ਸਾਰੀ ਪੜ੍ਹਾਈ ਦਾ ਖਰਚਾ ਵੀ ਜਿਹੜਾ ਤੁਸੀਂ ਸਭ ਕੁਝ ਲੜਕੀ ਦਾ ਪੜ੍ਹਾਈ ਦਾ ਆਈਲੈਟਸ ਦਾ ਖਰਚਾ ਚਲੋ ਉਹਨਾਂ ਨੇ ਕੀਤਾ ਸੀ, ਮੋਗੇ ਵਾਲੇ ਨੇ। ਤੇ ਜਿਹੜਾ ਆਪਣਾ ਪੜ੍ਹਾਈ ਉੱਥੇ ਕੈਨੇਡਾ 'ਚ ਕੀਤੀ, ਉਹ ਸਾਰਾ ਖਰਚਾ ਅਸੀਂ ਕੀਤਾ ਜੀ। ਅੱਛਾ, ਉਹ ਸਾਰਾ ਵਿਆਹ ਦਾ ਖਰਚਾ ਅਸੀਂ ਕੀਤਾ ਹੈ। ਅਸੀਂ ਕੋਈ ਇੱਕ ਚਮਚ ਨਹੀਂ ਉਹਨਾਂ ਤੋਂ। ਉੱਥੇ ਹੀ ਵਿਦੇਸ਼ 'ਚ ਰਹਿ ਰਹੇ ਓਂਕਾਰ ਦੇ ਭਰਾ ਹਰਪ੍ਰੀਤ ਸਿੰਘ ਨੇ ਕਿਹਾ ਕਿ ਸਾਡਾ ਸਭ ਕੁਝ ਖਤਮ ਹੋ ਗਿਆ। ਭਰਾ ਦਾ ਬਾਹਰ ਜਾਣ ਦਾ ਸੁਪਨਾ ਸੀ, ਮੇਰੀ ਮਾਂ ਦਾ ਸੁਪਨਾ ਸੀ, ਪਰ ਨਾ ਮੇਰੀ ਮਾਂ ਰਹੀ ਅਤੇ ਭਰਾ ਵੀ ਪਰੇਸ਼ਾਨ ਹੈ। ਉਸ ਦਾ ਪਾਸਪੋਰਟ ਵੀ ਜ਼ਬਤ ਹੈ। ਇਹਨਾਂ ਦੀ ਮੈਰਿਜ 2018 ਦੇ ਵਿੱਚ ਹੋਈ ਸੀਗੀ। ਤੇ ਪਹਿਲਾਂ ਫਾਈਲ ਲਗਵਾਈ ਸੀਗੀ ਉੱਧਰੋਂ ਮੇਰੀ ਭਾਬੀ ਨੇ ਜੀ। ਤੇ ਉਹਦੇ ਵਿੱਚ ਰਿਫਿਊਜ਼ਲ ਆ ਗਈ ਸੀਗੀ। ਤੇ ਉਸ ਤੋਂ ਬਾਅਦ ਚੋਂ ਅਸੀਂ ਥੋੜ੍ਹਾ ਜਿਹਾ ਵਿੱਚ ਗੈਪ ਪਾਉਣ ਦੀ ਸੋਚਿਆ ਸੀਗਾ ਜੀ। ਤੇ 19 ਦੇ ਵਿੱਚ ਜਦੋਂ ਉੱਧਰ ਸਟੱਡੀ ਕੰਟੀਨਿਊ ਕਰ ਲਈ ਸੀ ਮੇਰੀ ਭਾਬੀ ਨੇ, ਫਿਰ ਫਾਦਰ ਅਤੇ ਮਦਰ ਦੋਨੋਂ ਗੁਰਦੁਆਰੇ ਗਏ ਸੀਗੇ ਜਹਾਜ਼ ਚੜ੍ਹਾਉਣ ਜੀ। ਉੱਧਰੋਂ ਵਾਪਸੀ 'ਤੇ ਇਹਨਾਂ ਦਾ ਐਕਸੀਡੈਂਟ ਹੋ ਗਿਆ ਸੀਗਾ ਜੀ। ਅਤੇ ਐਕਸੀਡੈਂਟ ਦੇ ਵਿੱਚ ਫਾਦਰ ਸਾਹਿਬ ਨੂੰ ਤਾਂ ਆਪਣਾ ਪੈਰਾਲਾਈਜ਼ ਹੋ ਗਿਆ ਸੀ, ਮਦਰ ਐਕਸਪਾਇਰ ਹੋ ਗਏ ਸੀਗੇ ਜੀ। ਉਸ ਤੋਂ 1 ਮੰਥ ਬਾਅਦ ਅਸੀਂ ਫਿਰ ਉੱਧਰੋਂ ਬੁਲਾਇਆ ਸੀਗਾ ਜੀ ਭਾਬੀ ਨੂੰ ਬਾਹਰੋਂ। ਅਤੇ ਉੱਧਰੋਂ ਇਸ ਦੇ ਦੌਰਾਨ ਹੀ ਉੱਧਰੋਂ ਇੱਕ ਵਾਰੀ ਫਾਈਲ ਉਹਨਾਂ ਨੇ ਦੁਬਾਰਾ ਲਗਵਾਤੀ ਸੀਗੀ ਜੀ। ਅਤੇ ਜਦੋਂ ਇੱਥੇ ਆਏ ਸੀਗੇ ਅਤੇ 1 ਮੰਥ ਦੇ ਵਿੱਚ ਹੀ ਉਹਨਾਂ ਦਾ ਉੱਧਰੋਂ ਵੀਜ਼ਾ ਆ ਗਿਆ ਸੀਗਾ ਜੀ ਮੇਰੇ ਬ੍ਰਦਰ ਦਾ। ਫਿਰ ਅਸੀਂ ਇਹ ਸੋਚਿਆ ਸੀਗਾ ਦੋਨਾਂ ਨੂੰ ਉੱਥੇ ਬਾਹਰ ਭੇਜਣ ਦਾ ਜੀ। ਦੋਨੋਂ ਜਣੇ ਬਾਹਰ ਚਲੇ ਗਏ ਸੀਗੇ। ਇਹੀ ਕੋਈ ਉੱਥੇ ਪਹੁੰਚਣ ਦੌਰਾਨ 3-4 ਦਿਨ ਹੋਏ ਸੀਗੇ। ਅਤੇ ਇਹਨਾਂ ਦੀ ਲੜਾਈ ਇੱਥੇ ਵੀ ਸਟਾਰਟਿੰਗ ਹੋ ਗਈ ਸੀਗੀ। ਕੁਛ ਸਟਾਰਟਿੰਗ ਤਾਂ ਇੱਥੇ ਇਹਨਾਂ ਨੇ ਕਰਤੀ ਸੀਗੀ ਲੜਾਈ ਦੀ, ਮੇਰੀ ਭਾਬੀ ਨੇ ਜੀ। ਅਤੇ ਬ੍ਰਦਰ ਮੇਰਾ ਕੁਛ ਕਹਿੰਦਾ ਨਹੀਂ ਸੀਗਾ ਕਿ ਚਲੋ ਇੰਨਾ ਕੁਛ ਕੀਤਾ ਕਰਾਇਆ, ਘਰ ਦੇ ਵਿੱਚ ਇੰਨਾ ਕੁਛ ਹੋ ਗਿਆ। ਉਹਦੇ ਵਿੱਚ ਸ਼ਾਰਟ ਟੈਂਪਰਡ ਕਾਫੀ ਵਗੈਰਾ ਕਰਦੀ ਰਹੀ ਸੀ ਭਾਬੀ ਮੇਰੀ। ਅਤੇ ਜਦੋਂ ਉੱਥੇ ਚਲੇ ਗਏ ਆ, ਤੀਜੇ ਦਿਨ ਬਾਅਦ ਹੀ ਉੱਥੇ ਉਹਨਾਂ ਨੂੰ ਝੂਠੇ ਕੇਸ ਪਵਾ ਕੇ ਅਤੇ ਉੱਥੇ ਜੇਲ੍ਹ ਕਰਵਾ ਦਿੱਤੀ ਸੀ। ਅਸੀਂ ਵੀ ਕਾਫੀ ਉਹਨਾਂ ਦੀ ਰਿਕੁਐਸਟ ਵਗੈਰਾ ਕੀਤੀ ਕਿ ਇੱਦਾਂ ਤੁਸੀਂ ਨਾ ਕਰੋ। ਪਹਿਲਾਂ ਹੀ ਫੈਮਿਲੀ ਦੇ ਵਿੱਚ ਕਾਫੀ ਕੁਛ ਹੋਇਆ ਵਾ, ਅਤੇ ਉਹਨਾਂ ਨੇ ਸਾਡੀ ਇੱਕ ਨਹੀਂ ਸੁਣੀ। ਉਸ ਤੋਂ ਬਾਅਦ 'ਚ ਸਾਨੂੰ ਇੰਨੀ ਗੱਲ ਕਹਿ ਕੇ ਅਤੇ ਸਾਨੂੰ ਆਪਣਾ ਬਲੌਕ ਵਗੈਰਾ ਕਰਤਾ ਸੀਗਾ ਜੀ। ਨੰਬਰ ਵਗੈਰਾ ਵੀ ਉਹਨਾਂ ਨੇ ਚੇਂਜ ਕਰ ਲਿਆ ਸੀ ਆਪਣਾ। ਅਤੇ ਬ੍ਰਦਰ ਨੂੰ ਫਿਰ ਅਸੀਂ ਇੱਥੋਂ ਗਾਂਹ ਰਿਸ਼ਤੇਦਾਰੀ ਦੇ ਵਿੱਚ ਕਹਿ ਕੇ ਉੱਧਰੋਂ ਮੁੰਡਿਆਂ ਤੋਂ ਉੱਧਰ ਬੇਲ ਕਰਵਾਤੀ ਸੀਗੀ। ਕਾਫੀ ਮੁਸ਼ਕਿਲ ਹੋਈ ਉਹਨੂੰ? ਬਹੁਤ ਜ਼ਿਆਦਾ ਜੀ। ਅਸੀਂ ਵੀ ਕਾਫੀ ਇੱਥੇ ਮੁਸ਼ਕਿਲਾਂ ਅਸੀਂ ਵੀ ਬਥੇਰੀਆਂ ਦੇਖੀਆਂ ਜੀ, ਹੁਣ ਵੀ ਦੇਖ ਰਹੇ ਹਾਂ। ਅਤੇ ਬ੍ਰਦਰ ਤਾਂ ਮਸਾਂ ਹੀ ਕਹਿ ਦਈਏ ਕਿ ਮਸਾਂ ਇੱਕ ਹਿਸਾਬ ਦਾ ਅਸੀਂ ਉਹਨੂੰ ਬਚਾਇਆ ਜੀ। ਉਹਨੇ 2-3 ਵਾਰੀ ਤਾਂ ਉਹਨੇ ਕੋਸ਼ਿਸ਼ ਵੀ ਕੀਤੀ ਸੀਗੀ ਕਿ ਆਪਣਾ
ਆਪਦੇ ਆਪ ਨੂੰ ਨੁਕਸਾਨ ਪਹੁੰਚਾਉਣ ਦੀ ਜੀ। ਤੇ ਫਿਰ ਵੀ ਅਸੀਂ ਉੱਧਰ ਰਿਸ਼ਤੇਦਾਰਾਂ ਨੂੰ ਕਹਿ ਕਵਾ ਕੇ ਅਸੀਂ ਬਹੁਤ ਉਹਨੂੰ ਮਿੰਨਤਾਂ ਕੱਢੀਆਂ ਉਹਦੀਆਂ। ਤੇ ਉਹਦਾ ਕੰਮ ਵੀ ਇੱਕ ਉਹ ਬਹੁਤ ਜ਼ਿਆਦਾ ਹੈਵੀ ਹੈ, ਟਰੱਕ ਲਾਈਨ ਦਾ ਕੰਮ ਕਰਦਾ ਜੀ। ਉਹ ਟੋਟਲੀ ਦੁਖੀ ਹੈ ਜੀ ਆਪਦੀ ਜ਼ਿੰਦਗੀ ਤੋਂ। ਹੁਣ ਵੀ ਕੇਸ ਚੱਲ ਰਿਹਾ ਉੱਧਰ? ਹਾਂਜੀ, ਹੁਣ ਵੀ ਕੇਸ ਚੱਲ ਰਿਹਾ ਜੀ ਉਹਦੇ 'ਤੇ। ਪਰ ਤਲਾਕ ਹੋ ਚੁੱਕਾ ਉਹਨਾਂ ਦਾ? ਹਾਂਜੀ, ਉਹਦਾ ਐਕਚੁਅਲੀ ਲੜਕੀ ਦਾ ਉੱਧਰ ਅਫੇਅਰ ਸੀਗਾ ਕਿਸੇ ਨਾਲ ਪਹਿਲਾਂ ਜੀ। ਉਹਦੇ ਨਾਲ ਰਲ ਕੇ ਉਹਨੇ ਸਾਰੀ ਕਹਾਣੀ ਉਹਨੇ ਪਹਿਲਾਂ ਕ੍ਰੀਏਟ ਕੀਤੀ। ਫਿਰ ਜਿਵੇਂ ਜਿਵੇਂ ਹੁੰਦਾ ਗਿਆ ਉਹਨਾਂ ਨੇ ਕੇਸ ਵੀ ਕਰਵਾਤਾ। ਉਸ ਤੋਂ ਬਾਅਦ 'ਚੋਂ ਉਹਨਾਂ ਨੇ ਤਲਾਕ ਵੀ ਲੈ ਲਿਆ। ਅਤੇ ਉਹ ਉੱਥੋਂ ਸਿਟੀ ਤੋਂ ਵੀ ਉਹ ਆਪਣਾ ਚਲੇ ਗਏ, ਟੋਰਾਂਟੋ ਵਿੱਚ ਉਹ ਸ਼ਿਫਟ ਹੋ ਗਏ ਆ ਜੀ। ਅਤੇ ਉੱਥੇ ਜਾ ਕੇ ਹੁਣ ਉਹ ਜਿਨ੍ਹਾਂ ਨਾਲ ਅਫੇਅਰ ਸੀ ਉਹਨਾਂ ਨਾਲ ਰਹਿ ਰਹੇ ਆ ਜੀ। ਬ੍ਰਦਰ ਕੀ ਕੰਮ ਕਰਦਾ ਸੀ ਜਦੋਂ ਇੰਡੀਆ ਦੇ ਵਿੱਚ ਸੀਗਾ, ਅਤੇ ਹੁਣ ਉੱਥੇ ਕੀ ਕੰਮ ਕਰਦਾ? ਇੱਥੇ ਤਾਂ ਸਟੱਡੀ ਤੋਂ ਬਾਅਦ ਉਹਨਾਂ ਨੇ ਫੈਕਟਰੀ ਹੀ ਸਾਂਭੀ ਸੀਗੀ ਇੱਥੇ ਆਪਣਾ ਕਿੰਨੇ ਸਾਲ ਹਾਈਡ੍ਰੋਲਿਕ। ਉਮਰ ਸੀਗੀ? ਉਹਨਾਂ ਦੀ ਉਮਰ 23-24 ਸੀਗੀ ਜਦੋਂ ਇੱਥੇ ਸੀਗੇ ਮੈਰਿਜ ਦੇ ਦੌਰਾਨ। ਅਤੇ ਹੁਣ ਉੱਥੇ ਉਹ ਆਪਣਾ ਟਰੱਕ ਲਾਈਨ ਦਾ ਕੰਮ ਕਰ ਰਹੇ ਆ ਜੀ। ਬਹੁਤ ਹੈਵੀ ਕੰਮ ਉਹਨਾਂ ਦਾ। ਇੱਕ ਉਹਨਾਂ ਨੂੰ ਉਹਦਾ ਪਾਸਪੋਰਟ ਨਾ ਹੋਣ ਕਰਕੇ ਉਹਨਾਂ ਨੂੰ ਪੇ ਵੀ ਘੱਟ ਮਿਲਦੀ ਆ। ਉਹਨਾਂ ਤੋਂ ਟਾਈਮ ਵੀ ਓਵਰ ਲਵਾ ਰਹੇ ਆ ਤਾਂ ਵੀ ਉਹਦਾ ਬਾਹਰ ਜਾਣ ਦਾ ਸੁਪਨਾ ਹੈਗਾ ਸੀਗਾ? ਉਹਦਾ ਬਾਹਰ ਜਾਣ ਦਾ ਸੁਪਨਾ ਸੀਗਾ ਕਿ ਚਲੋ ਆਪਦੇ ਘਰ ਨੂੰ ਥੋੜ੍ਹਾ ਜਿਹਾ ਗਾਂਹ ਹੋਰ ਵਧਾ ਲਾਂਗੇ ਜੀ। ਪਰ ਜਿਹੜੇ ਸੁਪਨੇ ਸੀਗੇ ਅਸੀਂ ਵੇਖੇ ਸੀ, ਸਾਡੀ ਫੈਮਿਲੀ ਨੇ ਵੇਖੇ ਸੀ ਅਤੇ ਉਹਨੇ ਵੇਖੇ ਸੀ, ਉਹ ਸਾਰੇ ਉਸ ਲੜਕੀ ਨੇ ਸਾਡੇ ਚੂਰ ਕਰਤੇ। ਉਹਦੀ ਮਾਤਾ ਦਾ ਸੁਪਨਾ ਸੀ ਬਾਹਰ ਜਾਣ ਦਾ। ਜਿਹੜੀ ਮਾਂ ਮੇਰੀ ਦਾ ਸੁਪਨਾ ਸੀਗਾ ਉਹ ਵੀ ਇੱਥੋਂ ਚਲੀ ਗਈ, ਨਾ ਉਹਦੇ ਸੁਪਨੇ ਪੂਰੇ ਹੋਏ ਜੀ। ਫਿਰੋਜ਼ਪੁਰ ਤੋਂ ਪਰਮਜੀਤ ਪੰਮਾ, ਇੰਡੋਜ਼ ਟੀਵੀ, ਆਸਟ੍ਰੇਲੀਆ। ਦੋਨੋਂ ਜਣੇ ਬਾਹਰ ਚਲੇ ਗਏ ਸੀਗੇ। ਇਹੀ ਕੋਈ ਉੱਥੇ ਪਹੁੰਚਣ ਦੌਰਾਨ 3-4 ਦਿਨ ਹੋਏ ਸੀਗੇ। ਅਤੇ ਇਹਨਾਂ ਦੀ ਲੜਾਈ ਇੱਥੇ ਵੀ ਸਟਾਰਟਿੰਗ ਹੋ ਗਈ ਸੀਗੀ। ਕੁਛ ਸਟਾਰਟਿੰਗ ਤਾਂ ਇੱਥੇ ਇਹਨਾਂ ਨੇ ਕਰਤੀ ਸੀਗੀ ਲੜਾਈ ਦੀ, ਮੇਰੀ ਭਾਬੀ ਨੇ ਜੀ। ਅਤੇ ਜਦੋਂ ਉੱਥੇ ਚਲੇ ਗਏ ਆ ਤੀਜੇ ਦਿਨ ਬਾਅਦ ਹੀ ਉੱਥੇ ਉਹਨਾਂ ਨੂੰ ਝੂਠੇ ਕੇਸ ਪਵਾ ਕੇ ਅਤੇ ਉੱਥੇ ਜੇਲ੍ਹ ਕਰਵਾ ਦਿੱਤੀ ਸੀ। ਲੜਕੀ ਦੇ ਕਿਸੇ ਨਾਲ ਪਹਿਲਾਂ ਫੇਰ ਤੇ ਜਦੋਂ ਤੇ ਕੈਨੇਡਾ ਚਲੀ ਗਈ ਸੀ, ਪਹਿਲਾਂ ਵਿਆਹ ਤੋਂ ਬਾਅਦ 3-4 ਮਹੀਨੇ ਬਾਅਦ ਚਲੀ ਗਈ ਹੈ। ਤਾਂ ਉੱਥੇ ਕੋਈ ਜਲੰਧਰ ਲੜਕਾ ਸੀ, ਉਹਦੇ ਨਾਲ ਫੇਰ ਹੋ ਗਈ ਉਹਦੇ ਜੀ। ਤੇ ਫੋਨ ਵੀ ਇੱਥੇ ਜਦੋਂ ਆਈਏ ਕਰਦੀ ਰਹੀ ਹੈ, ਪਾਸੇ ਹੋ ਕੇ ਫੋਨ ਕਰਦੀ ਰਹੀ ਹੈ। ਸਾਨੂੰ ਸ਼ੱਕ ਤਾਂ ਹੋ ਗਿਆ ਸੀ, ਫੋਨ ਕਰਕੇ ਪਾਸੇ ਕਰਦੀ ਹੈ। ਆਈਲੈਟਸ ਕਰਕੇ ਪਿੰਡ ਦੇ ਭੋਲੇ ਭਾਲੇ ਲੜਕਿਆਂ ਦੇ ਨਾਲ ਵਿਆਹ ਕਰ ਵਿਦੇਸ਼ ਜਾਣ ਵਾਲੀਆਂ ਲੜਕੀਆਂ ਦੇ ਵੱਲੋਂ ਲੜਕਿਆਂ ਨਾਲ ਕੀਤੀ ਜਾ ਰਹੀ ਧੋਖਾਧੜੀ ਦੇ ਕੇਸ ਲਗਾਤਾਰ ਸਾਹਮਣੇ ਆ ਰਹੇ ਨੇ। ਤਾਜ਼ਾ ਮਾਮਲਾ ਫਿਰੋਜ਼ਪੁਰ ਤੋਂ ਹੈ। ਜ਼ਿਲ੍ਹਾ ਫਿਰੋਜ਼ਪੁਰ ਦੇ ਤਲਵੰਡੀ ਭਾਈ ਦੇ ਰਹਿਣ ਵਾਲੇ ਇੱਕ ਪਰਿਵਾਰ ਨੇ ਆਪਣੇ ਪੁੱਤਰ ਦਾ ਵਿਆਹ ਮੋਗਾ ਦੀ ਰਹਿਣ ਵਾਲੀ ਕੁੜੀ ਦੇ ਨਾਲ ਕੀਤਾ ਸੀ। ਮੁੰਡੇ ਦੇ ਪਰਿਵਾਰ ਵਾਲਿਆਂ ਨੇ ਕੁੜੀ ਨੂੰ ਵਿਦੇਸ਼ ਭੇਜਣ ਅਤੇ ਵਿਆਹ ਦਾ ਸਾਰਾ ਖਰਚਾ ਚੁੱਕਿਆ ਸੀ ਅਤੇ ਕੁੜੀ ਦੇ ਵਿਆਹ ਕਰਕੇ ਮੁੰਡੇ ਨੂੰ ਕਰੀਬ 1 ਸਾਲ ਦੇ ਬਾਅਦ ਆਪਣੇ ਨਾਲ ਕੈਨੇਡਾ ਲੈ ਗਈ। ਕੈਨੇਡਾ 'ਚ ਜਾਣ ਦੇ 4 ਦਿਨ ਬਾਅਦ ਇੱਕ ਦਿਨ ਅਜਿਹੀ ਨੌਬਤ ਆਈ ਕਿ ਕੁੜੀ ਨੇ ਦਾਜ ਮੰਗਣ ਤੇ ਮਾਰਕੁੱਟ ਕਰਨ ਦੇ ਦੋਸ਼ 'ਚ ਮੁੰਡੇ ਨੂੰ ਕੈਨੇਡਾ ਦੇ ਵਿੱਚ ਜੇਲ੍ਹ ਕਰਵਾ ਦਿੱਤੀ ਅਤੇ 9 ਦਿਨ ਜੇਲ੍ਹ 'ਚ ਰਿਹਾ। ਉਸ ਦੇ ਬਾਅਦ ਜ਼ਮਾਨਤ ਕਰਵਾਈ ਗਈ ਅਤੇ ਹੁਣ ਮੁੰਡੇ ਦਾ ਉੱਥੇ ਕੇਸ ਚੱਲ ਰਿਹਾ। ਉੱਥੇ ਹੀ ਕੁੜੀ ਨੇ ਮੁੰਡੇ ਤੋਂ ਤਲਾਕ ਵੀ ਲੈ ਲਿਆ। ਇਸ ਮੌਕੇ ਮੁੰਡੇ ਓਂਕਾਰ ਦੇ ਪਿਤਾ ਅੰਮ੍ਰਿਤਪਾਲ ਸਿੰਘ ਨੇ ਕਿਹਾ ਕਿ ਅਸੀਂ ਕੁੜੀ ਨੂੰ ਵਿਦੇਸ਼ ਭੇਜਣ ਲਈ ਵਿਦੇਸ਼ 'ਚ ਪੜ੍ਹਾਈ ਦਾ ਸਾਰਾ ਖਰਚਾ ਅਤੇ ਵਿਆਹ ਦਾ ਸਾਰਾ ਖਰਚਾ ਕੀਤਾ ਸੀ। ਮੇਰਾ ਇੱਥੇ ਐਕਸੀਡੈਂਟ ਹੋ ਗਿਆ ਸੀ ਤੇ ਮੇਰੀ ਪਤਨੀ ਦੀ ਵੀ ਮੌਤ ਹਾਦਸੇ ਵਿੱਚ ਹੋਈ ਸੀ। ਪੈਸਾ ਵੀ ਬਹੁਤ ਲੱਗਿਆ ਸੀ, ਪਰ ਫਿਰ ਵੀ ਉਸ ਕੁੜੀ ਨੂੰ ਬਾਹਰ ਭੇਜਿਆ ਸੀ। ਕੁੜੀ ਵਿਆਹ ਕਰਕੇ ਮੁੰਡੇ ਨੂੰ ਕਰੀਬ 1 ਸਾਲ ਬਾਅਦ ਕੈਨੇਡਾ ਲੈ ਗਈ, ਪਰ ਕੁੜੀ ਦੇ ਤੇਵਰ ਬਦਲਣੇ ਸ਼ੁਰੂ ਹੋ ਗਏ ਸਨ ਕਿ ਕੈਨੇਡਾ ਜਾਣ ਦੇ 4 ਦਿਨ ਬਾਅਦ ਅਜਿਹੀ ਨੌਬਤ ਆ ਗਈ ਕਿ ਕੁੜੀ ਨੇ ਉਸਦੇ ਮੁੰਡੇ ਨੂੰ ਦਾਜ ਮੰਗਣ ਅਤੇ ਕੁੱਟਮਾਰ ਕਰਨ ਦੇ ਦੋਸ਼ 'ਚ ਕੈਨੇਡਾ ਜੇਲ੍ਹ ਕਰਵਾ ਦਿੱਤੀ। ਮੈਰਿਜ ਹੋਈ ਸੀ, ਕਿੱਥੋਂ ਦੀ ਲੜਕੀ ਹੈਗੀ ਸੀਗੀ ਤੇ ਕਿਵੇਂ ਤੁਹਾਨੂੰ ਲੱਭੀ ਸੀਗੀ? 2018 ਦੇ ਵਿੱਚ ਸ਼ਾਦੀ ਹੋਈ ਹੈ ਜੀ ਬੇਟੇ ਦੀ। ਤਾਂ ਅਸੀਂ ਅਖਬਾਰ ਤੋਂ ਜਾਣੀ ਕਿ ਦੇਖਿਆ ਸੀ, ਇਹਨਾਂ ਦੀ ਐਡ ਆਈ ਦੇਖੀ ਸੀ ਅਖਬਾਰ 'ਤੇ। ਅਖਬਾਰ ਤੋਂ ਐਡ ਦੇਖ ਕੇ ਅਸੀਂ ਇਹਨਾਂ ਨਾਲ ਗੱਲਬਾਤ ਕੀਤੀ ਅਤੇ ਚਲੋ ਲੜਕੀ ਪੜ੍ਹਨ ਦੇ ਵਿੱਚ ਵੀ ਪੂਰੀ ਆਪਣੀ ਇਹਦੇ ਬੈਂਡ ਨਹੀਂ ਆ ਰਹੇ ਸੀ ਪੂਰੇ। ਫਿਰ ਵੀ 5.5 ਬੈਂਡ 'ਤੇ ਅਸੀਂ ਵੀ ਹਰੀ ਨਾਲ ਗੱਲ ਕੀਤੀ। 6.5 ਮਿੰਟ ਤੋਂ 6.5 ਮਿੰਟ ਤੋਂ ਘੱਟ ਕੋਈ ਬੱਚਾ ਜਾ ਨਹੀਂ ਰਿਹਾ ਸੀ ਬਾਹਰ। ਤਾਂ ਬਿਨੇ ਹਰੀ ਨੇ ਗੱਲ ਕੀਤੀ ਵੀ 16 ਲੱਖ ਰੁਪਏ ਲੱਗੂਗਾ, ਵੀ ਮੈਂ ਭੇਜ ਦੂੰਗਾ ਜੀ। ਚਲੋ ਅਸੀਂ ਪੈਸੇ ਵੀ ਲਾਤੇ, ਭੇਜਤੀ ਬਾਹਰ ਜੀ। ਸ਼ੋਪਿੰਗ ਕੀਤੀ, ਸ਼ੋਪਿੰਗ ਕਰਾਈ
ਅਸੀਂ ਕੋਈ ਖਰਚੇ ਕਿਸੇ ਗੱਲੋਂ ਵੀ ਕੋਈ ਢਿੱਲ ਨਹੀਂ ਕੀਤੀ। ਕਿੰਨਾ ਖਰਚਾ ਤੁਸੀਂ ਕੀਤਾ ਸ਼ਾਦੀ ਤੋਂ ਪਹਿਲੇ? ਸ਼ਾਦੀ ਤੋਂ ਪਹਿਲਾਂ ਜੀ 16.5 ਲੱਖ ਦਾ ਬਿੱਲੇ ਮੇਰੀ ਨੂੰ 16 ਲੱਖ ਬਿੱਲੇ ਹੈਰੀ ਕੋਲ ਚਲਾ ਗਿਆ ਜੀ, ਅਤੇ ਬਾਕੀ ਸ਼ੋਪਿੰਗਾਂ ਹੋਈਆਂ ਦੇ ਵਿਆਹ ਕੀਤਾ ਜੀ। ਹੂੰ ਵਿਆਹ 'ਤੇ ਤੁਹਾਨੂੰ ਆਪਣਾ 10 ਲੱਖ ਰੁਪਈਆ ਖਰਚਾ, 10 ਲੱਖ ਦੇ ਨੇੜੇ ਤੇੜੇ ਆ ਗਿਆ ਜੀ ਹੂੰ ਵਿਆਹ ਦਾ ਖਰਚਾ ਜੀ। ਅਤੇ ਬਾਕੀ ਵੀ ਤੁਹਾਨੂੰ ਪਤਾ ਹੀ ਹੁਣ 2-3 ਵਾਰੀ ਇਹ ਜੋ ਖਰਚਾ ਆਪ ਹੀ ਕੀਤਾ ਜੀ, ਟਿਕਟ ਦਾ ਵੀ। ਹੂੰ ਅਤੇ ਪੜ੍ਹਨ ਦੇ ਵਿੱਚ ਵੀ ਪੂਰੀ ਹੁਸ਼ਿਆਰ ਨਹੀਂ ਸੀ, ਜਿਹੜੀਆਂ ਫੀਸਾਂ ਸੀ ਉਹ ਵੀ ਇੱਥੋਂ ਅਸੀਂ ਭੇਜਦੇ ਰਹੇ। ਹੂੰ ਟੋਟਲ ਕਿੰਨਾ ਖਰਚਾ ਆ ਗਿਆ ਸੀਗਾ ਸਾਰਾ ਕੁਝ? ਹੁਣ ਸਾਰਾ ਖਰਚਾ ਇਹਨਾਂ ਦਾ ਜਦੋਂ ਬੇਟਾ ਚਲਾ ਗਿਆ, ਉਹ ਟਿਕਟ ਵੀ ਲਈ ਇਹਨਾਂ ਨੇ, ਠੀਕ ਹੈ ਨਾ ਜੀ। ਉਦੋਂ ਟੋਟਲ ਸਾਰਾ 46 ਲੱਖ ਤੋਂ ਉੱਪਰ ਹੀ ਖਰਚਾ ਗਿਆ, ਕਿਉਂ ਬੇਟੇ ਨੂੰ ਜਦੋਂ ਬਾਹਰ ਚਲਾ ਗਿਆ, ਬੇਟਾ 9 ਦਿਨ ਜੇਲ੍ਹ 'ਚ ਰਿਹਾ, ਉਹ ਤੋਂ ਬਾਅਦ ਵੀ 3-4 ਲੱਖ ਰੁਪਈਆ ਮੈਂ ਇੱਥੋਂ ਭੇਜਿਆ, ਕਿਉਂ ਬੇਟੇ ਨੂੰ ਕੰਮ ਨਹੀਂ ਕੋਈ ਮਿਲ ਰਿਹਾ ਸੀ, ਉਹ ਵਿਖਾਉਂਦਾ ਵੀ ਕਿੱਥੋਂ ਜੀ। ਤੇ ਕਿਵੇਂ ਲਗਾਏ ਤੁਸੀਂ ਪੈਸੇ ਆਪਣੇ, ਜਿਹੜੇ ਇੰਨੇ ਪੈਸੇ ਬੇਟੇ ਨੂੰ ਚਲੋ ਕੰਮ ਤਾਂ ਸਾਡਾ ਚਲੋ ਇੱਥੇ ਵੀ ਸੀਗਾ ਵਧੀਆ, ਚਲੋ ਸਾਨੂੰ ਇੰਨਾ ਪਤਾ ਨਹੀਂ ਸੀਗਾ ਵੀ ਆਹ ਕਸੋਣਾ ਸਾਡੇ ਨਾਲ, ਆਹ ਜ਼ਿੰਦਗੀ 'ਚ ਆਪਣਾ ਵਾਪਰਨਾ ਹੀ। ਚਲੋ ਇਸ ਕੰਮ ਦੇ ਪਿੱਛੇ ਅਸੀਂ ਓਂਕਾਰ ਦਾ ਵੀ ਆਪਣੇ ਵੀਜ਼ਾ ਨਹੀਂ ਲੱਗ ਰਿਹਾ ਸੀ, ਅਸੀਂ ਵੀ ਜੀਤਪੁਰ ਗੁਰਦੁਆਰਾ ਫਿਰ ਤੋਂ ਨਾ ਅਸੀਂ ਉੱਥੇ ਮੱਸੇ 'ਤੇ ਜਾਂਦੇ ਰਹਿੰਦੇ ਸੀ। ਚਲੋ ਅਸੀਂ ਅਰਦਾਸ ਕੀਤੀ ਇੱਥੇ ਘਰੇ ਆਪਣੇ ਬਾਬਾ ਜੀ ਕੋਲ, ਅਤੇ ਚਲੋ ਗੁਰੂ ਗ੍ਰੰਥ ਸਾਹਿਬ ਇੱਥੇ ਗੁਰਦੁਆਰਾ ਹੈ, ਅਰਦਾਸ ਕੀਤੀ ਚਲੋ ਬੇਟਾ ਬਾਹਰ ਚਲਾ ਜਾਏ, ਚਲੋ ਉੱਥੇ ਗੁਰਦੁਆਰੇ ਜਹਾਜ਼ ਚੜ੍ਹਾ ਕੇ ਆਵਾਂਗੇ। ਤੋ ਮੱਸੇ ਦਿਨ ਸੀਗਾ, ਅਸੀਂ ਜੀਤਪੁਰ ਜਹਾਜ਼ ਚੜ੍ਹਾਉਣ ਗਏ, ਜੋ ਛੋਟਾ ਜਹਾਜ਼ ਹੁੰਦਾ ਖੇਡਣ ਵਾਲਾ ਬੱਚਾ ਨੇ, ਉਹ ਬੜਾ ਵਧੀਆ ਜਹਾਜ਼ ਲਿਆ ਕੇ ਖਰੀਦਿਆ, ਉਹ ਜਹਾਜ਼ ਚੜ੍ਹਾ ਕੇ ਗੁਰਦੁਆਰੇ ਵਾਪਸ ਆ ਰਹੇ ਤਾਂ ਪਿੱਛੇ ਮਾਚੀ ਪੂਰੇ एक्सीडेंट हुआ हमारा जी। तो हमारा एक्सीडेंट हो गया मेरा, तो मेरे घर वाली तो चल बसी तो मैनू पैरालाइज हो गया। डॉक्टर ने जवाब दिता तो चलो नुकसान बहुत हो गया जी, घर दी मेरी चली गई, देख गया सी की घटे जी, बच्चा पे जी बच्चा 9 जो चली गई लड़के नूं लै गई। 2019 के 6वें महीने मेरा एक्सीडेंट होया, 2019 के 6वें महीने तो बाद अपने 9वें महीने 2019 च बेटे नूं लै गई बाहर जी। पहले लड़की गई चली सी बाहर मैरिज, पहले मैरिज तो बाद 2 बारी लड़की चली गई, 2 बार आई इत्थे। अच्छा 2 बारी आई है? हाँ जी 2 बारी आई है। ਤੁਹਾਡੇ ਘਰ ਦੇ ਵਿੱਚ ਹੀ ਰਹੀ ਸੀਗੀ? घर दे विच ही रही, ਵਿਆਹ करवा के भी 3-4 महीने थी रही है जी। तो चलो ਅਸੀਂ तो जो मैं तो मंजे ते पिया सी, मैनूं पैरालाइज सीगा जी, डॉक्टर ने मैनूं भी जवाब दिता जी। चलो मालक की किरपा ने, चलो बंदगी भजन बंदगी करता सी मैं, चलो मालक ने उठाया बिस्तरे तो मंजे तो, जिन्हें जो कह गया पूरा मेरे हथ पैर नहीं है जी, पूरे काम करे करिए माड़ा मोटा चलो तुरया फिरदा मैं। तो बेटा जी उधर अपने चला गया, नाल चला गई 2019 बच्चे 8वें 9वें महीने च नाल। तो सानू खड़े पैर ही छोटे बेटे की शादी करनी पई जी, ਉਹਦੀ उम्र भी घट ही सी, ਉਹਦੀ उम्र 19 साल ਦੇ ਵਿੱਚ ਉਹਦੀ शादी करनी पई जी। ਤੇ ਉੱਥੇ ਕੈਨੇਡਾ ਜਦੋਂ ਚਲੇ ਗਏ ਹੈ, ਚੌਥੇ ਪੰਜਵੇਂ ਦਿਨ ਬਾਅਦ ਹੀ ਇਹਨਾਂ ਨੇ ਕੁੜੀ ਲੜਕੀ ਨੇ ਉੱਤੇ ਕੇਸ ਪਾ ਦਿੱਤੇ, ਝੂਠੇ ਕੇਸ ਪਾਤੇ। ਚਲੋ ਵਿਆਹ ਕੇ ਲੈਂਦੀ, ਫਿਰ ਵੀ ਉੱਧਰ ਦੀ ਸਰਕਾਰ ਮੰਨਦੀ ਹੈ, ਪਰ ਉਹ ਝੂਠਾ ਕੇਸ ਹੈ, ਉੱਧਰ ਦੀ ਸਰਕਾਰ ਮੰਨੀ ਜਾਂ ਨਹੀਂ, ਪਰ ਉਹ ਝੂਠਾ ਕੇਸ ਹੈ ਜੀ। ਕਿ ਕੁੜੀ ਦੇ ਕੋਈ ਨਿਸ਼ਾਨ ਹੋਵੇ, ਉਹਦੀ ਸਰਕਾਰ ਨੇ ਕਹਿ ਦਿੱਤਾ ਇੱਥੇ ਕੇਸ ਪਾਉਣਾ, ਕੇਸ ਪਾਤਾ। ਕੋਈ ਲੜਕੀ ਨੂੰ ਜਸਵੀਰ ਨੇ ਜਿਹੜਾ ਉਹਦੇ ਹਰਾਸਮੈਂਟ ਦਾ ਕੇਸ ਪਾਇਆ ਜਾਂ ਕੁਛ ਵੀ ਪਾਇਆ, ਜਾਂ ਲੜਕੇ ਨੇ ਕੋਈ ਕੁੱਟਮਾਰ ਨਹੀਂ ਕੀਤੀ, ਜਾਂ ਉਹ ਦੱਸ ਦੇਵੇ ਮੈਨੂੰ ਸਬੂਤ ਦੱਸ ਦੇਵੇ, ਜਾਂ ਆਪਣੀ ਜੋ ਹੁੰਦੀ ਹੈ ਡਾਕਟਰੀ ਕਰਵਾ ਕੇ ਸਾਨੂੰ ਦੱਸ ਦੇਵੇ, ਠੀਕ ਹੈ ਨਾ ਜੀ। ਲੜਕਾ ਉੱਥੇ ਫਿਰ ਕਿੰਨੀ ਦੇਰ ਅੰਦਰ ਰਿਹਾ ਹੈਗਾ? 9 ਦਿਨ ਅੰਦਰ ਹੈ ਜੀ। ਉਹਨੂੰ ਅਸੀਂ ਫਿਰ 9 ਦਿਨ ਬਾਅਦ ਅਸੀਂ ਇੱਥੋਂ ਬੰਦੇ ਪਾ ਕੇ ਲੜਕੀ ਨੂੰ ਬਾਹਰ ਕਢਾਇਆ ਜੀ। ਹੁਣ ਉਹ ਬਹੁਤ ਜ਼ਿਆਦਾ ਔਖਾ ਹੈ ਜੀ, ਉੱਥੇ ਟਰੱਕਾਂ ਦਾ ਕੰਮ ਕਰਦਾ ਪਿਆ ਜੀ, ਉਹਦਾ ਪਾਸਪੋਰਟ ਜ਼ਬਤ ਹੈ ਜੀ। ਅਤੇ ਅਸੀਂ ਵੀ ਇੱਥੇ ਕਸੂਤੇ ਫਸੇ ਜੀ, ਮੇਰਾ 50 ਲੱਖ ਤੋਂ ਉੱਪਰ ਲੱਗ ਗਿਆ ਜੀ, ਪਰ ਇੰਨੇ ਪੈਸੇ ਮੈਨੂੰ ਪਤਾ ਵੀ ਇੰਨੇ ਪੈਸੇ ਲੱਗਣੇ ਸੀ ਤਾਂ ਬੱਚਾ ਮੇਰਾ ਵਰਕ ਪਰਮਿਟ 'ਤੇ ਚਲਾ ਜਾਣਾ ਸੀ, ਇੰਨੇ ਪੈਸੇ ਮੇਰੇ ਫਿਰ ਵੀ ਨਹੀਂ ਲੱਗਣੇ ਸੀ। ਤੇ ਹੁਣ ਤੁਸੀਂ ਇੱਥੇ ਵੀ ਕੋਈ ਮਾਮਲਾ ਦਰਜ ਕਰਾਇਆ ਹੈਗਾ ਲੜਕੀ ਵਾਲਿਆਂ ਦੇ ਉੱਪਰ? ਲੜਕੀ ਦੇ ਉੱਪਰ ਕੇਸ ਕੀਤਾ ਜੀ, ਧੋਖਾਧੜੀ ਦਾ ਮਾਮਲਾ ਜੀ। ਤੇ ਹੁਣ ਉੱਥੇ ਲੜਕੀ ਜਿਹੜੀ ਆ ਉੱਥੇ ਹੀ ਰਹਿੰਦੀ ਹੈਗੀ ਆ? ਲੜਕੀ ਦੇ ਕਿਸੇ ਨਾਲ ਪਹਿਲਾਂ ਫੇਰ ਤੇ ਜਦੋਂ ਤੇ ਕੈਨੇਡਾ ਚਲੀ ਗਈ ਸੀ, ਪਹਿਲਾਂ ਵਿਆਹ ਤੋਂ ਬਾਅਦ 3-4 ਮਹੀਨੇ ਬਾਅਦ ਚਲੀ ਗਈ ਹੈ। ਤਾਂ ਉੱਥੇ ਕੋਈ ਜਲੰਧਰ ਲੜਕਾ ਸੀ, ਉਹਦੇ ਨਾਲ ਫੇਰ ਹੋ ਗਈ ਉਹਦੇ ਜੀ। ਤੇ ਫੋਨ ਵੀ ਇੱਥੇ ਜਦੋਂ ਆਈ ਕਰਦੀ ਰਹੀ ਹੈ, ਪਾਸੇ ਹੋ ਕੇ ਫੋਨ ਕਰਦੀ ਰਹੀ ਹੈ। ਸਾਨੂੰ ਸ਼ੱਕ ਤਾਂ ਹੋ ਗਿਆ ਸੀ, ਫੋਨ ਕਰਕੇ ਪਾਸੇ ਕਰਦੀ ਹੈ, ਕਿਉਂ ਮੈਂ ਤਾਂ ਬਰਥਡੇ 'ਤੇ ਪਿਆ ਜੀ, ਮੈਂ ਤਾਂ ਉੱਠ ਨਹੀਂ ਸਕਦਾ ਸੀ।
ਮੇਰਾ ਕੋਈ ਅੰਗ ਪੈਰ ਨਹੀਂ ਹਿਲਦਾ ਪਿਆ ਸੀ। ਹੂੰ ਤਾਂ ਮੈਂ ਤਾਂ ਕੇਅਰਟੇਕਰ ਨੇ ਮਾਰਸ਼ਾਂ ਕੀਤੀਆਂ, ਦੋਨੋਂ ਦਵਾਈ ਦਿੱਤੀ ਲਈ ਹੈ ਜੀ। ਤੋ ਮੈਨੂੰ ਪਈ ਨੂੰ ਹਸਪਤਾਲ ਗੱਡੀ 'ਚ ਪਾ ਕੇ ਲੰਮਾ ਲੈ ਜਾਂਦੇ ਰਹੇ ਹਸਪਤਾਲ। ਚਲੋ ਮੈਂ ਇੱਥੇ ਆ ਕੇ, ਮੇਰਾ ਪਿੰਡ ਮੋਗਾ ਜ਼ਿਲ੍ਹੇ 'ਚ ਸੁਸਨ ਪਿੰਡ ਪੈਂਦਾ ਜੀ, ਡੋਗਰ ਵਾਲੇ ਫਾਟਕ ਕੋਲੇ, ਜੋ ਮੋਗੇ ਤੋਂ ਤਲਵੰਡੀ ਨੂੰ ਆ ਰਹੇ ਜੀ ਰੋਡ 'ਤੇ। ਅਤੇ ਚਲੋ ਮੈਂ ਇੱਥੇ ਆਇਆ ਜੀ, 20-22 ਸਾਲ ਮੈਂ ਦਿਨ ਭਰ ਰਾਤ ਮਿਹਨਤ ਕੀਤੀ, ਮੈਂ ਕਿਰਾਏ 'ਤੇ ਰਹੇ ਤੇ। ਚਲੋ ਮੈਂ ਕੀ ਦੇਖਿਆ ਜੀ ਇੱਥੇ ਆ ਕੇ, ਮੈਂ ਕੋਈ ਆਪਣੀ ਜ਼ਿੰਦਗੀ ਕੋਈ ਸੁੱਖ ਨਹੀਂ ਦੇਖਿਆ ਜੀ। ਇਹਨੇ ਸਾਨੂੰ ਉਹ ਦਿਨ ਦਿਖਾ ਦੇ ਜਿਹਨੇ ਅਸੀਂ ਨਹੀਂ ਦੇਖਣੇ ਲੜਕੀ। ਬੇਟਾ ਹਜੇ ਵੀ ਠੀਕ ਨਹੀਂ ਹੈਗਾ ਜੀ। ਬੇਟਾ ਹੁਣ ਉੱਥੇ ਇਕੱਲਾ ਰਹਿ ਰਿਹਾ ਸੀ, ਲੜਕੀ ਉੱਥੇ ਸੈਪਰੇਟ ਰਹਿੰਦੀ ਹੈਗੀ? ਲੜਕੇ ਸਾਡੇ ਹੀ, ਲੜਕੇ ਟੋਰਾਂਟੋ ਚਲੀ ਗਈ, ਲੜਕੇ ਨੇ ਰੈਡ ਹੋ ਗਏ ਉਸਨੇ। ਲੜਕੇ ਉਹਦੇ ਘਰੇ ਰਹਿ ਰਹੀ ਹੈ। ਲੜਕੇ ਮੇਰੇ ਨੂੰ ਉਹਨੇ ਤਲਾਕ ਦੇ ਦਿੱਤਾ ਜੀ। ਡਿਵੋਰਸ ਹੋ ਗਿਆ ਉੱਥੇ? ਡਿਵੋਰਸ ਹੋ ਗਿਆ। ਲੜਕੇ ਦੀ ਕੋਈ ਸੁਣਵਾਈ ਨਹੀਂ ਉਧਰ ਜੀ। ਇੰਡੀਆ ਦੇ ਵਿੱਚ ਕੋਈ ਸੁਣਵਾਈ ਨਹੀਂ ਕਰ ਰਿਹਾ, ਉਸੇ ਸਿਰਫ ਲੜਕੀ ਸੁਣੀ ਜਾਂਦੀ। ਤੁਹਾਡੀ ਗੱਲ ਹੁੰਦੀ ਹੈ ਬੇਟੇ ਦੇ ਨਾਲ? ਬੇਟੇ ਨਾਲ ਗੱਲਬਾਤ ਹੁੰਦੀ ਹੈ, ਪਰ ਲੜਕੀ ਨੇ ਸਾਡੇ ਫੋਨ ਬਲੌਕ 'ਚ ਪਾ ਦਿੱਤੀ। ਲੜਕੀ ਨੇ ਆਪਦਾ ਨੰਬਰ ਵੀ ਚੇਂਜ ਕਰ ਲਿਆ। ਹੁਣ ਤੁਸੀਂ ਇੱਥੇ ਕੀ ਕਾਰਵਾਈ ਕਰਵਾ ਰਹੇ ਹੈਗੇ ਹੋ ਪੁਲਿਸ ਤੋਂ? ਅਸੀਂ ਕਾਰਵਾਈ ਕਰਵਾ ਰਹੇ ਹਾਂ ਵੀ ਇਹਨਾਂ ਨੇ ਸਾਡੇ ਨਾਲ 400 ਵੀ ਕੀਤੀ। ਅਸੀਂ ਇਹ ਕੇਸ ਪਾਏ ਉਹਨਾਂ ਦੇ, ਲੜਕੀ ਵਾਲਿਆਂ ਦੀ। ਸਾਰੀ ਪੜ੍ਹਾਈ ਦਾ ਖਰਚਾ ਵੀ ਜਿਹੜਾ ਤੁਸੀਂ ਸਭ ਕੁਝ, ਲੜਕੀ ਦਾ ਪੜ੍ਹਾਈ ਦਾ, ਆਈਲੈਟਸ ਦਾ ਖਰਚਾ ਚਲੋ ਉਹਨਾਂ ਨੇ ਕੀਤਾ ਸੀ, ਮੋਗੇ ਵਾਲੇ ਨੇ। ਤੇ ਜਿਹੜਾ ਆਪਣਾ ਪੜ੍ਹਾਈ ਇੱਥੇ ਕੈਨੇਡਾ 'ਚ ਕੀਤੀ, ਉਹ ਸਾਰਾ ਖਰਚ ਅਸੀਂ ਕੀਤਾ ਜੀ। ਅੱਛਾ, ਉਹ ਸਾਰਾ ਵਿਆਹ ਦਾ ਖਰਚ ਅਸੀਂ ਕੀਤਾ ਹੈ। ਅਸੀਂ ਕੋਈ ਇੱਕ ਚਮਚ ਨਹੀਂ ਉਹਨਾਂ ਤੋਂ। ਉੱਥੇ ਹੀ ਵਿਦੇਸ਼ 'ਚ ਰਹਿ ਰਹੇ ਓਂਕਾਰ ਦੇ ਭਰਾ ਹਰਪ੍ਰੀਤ ਸਿੰਘ ਨੇ ਕਿਹਾ ਕਿ ਸਾਡਾ ਸਭ ਕੁਝ ਖਤਮ ਹੋ ਗਿਆ। ਭਰਾ ਦਾ ਬਾਹਰ ਜਾਣ ਦਾ ਸੁਪਨਾ ਸੀ, ਮੇਰੀ ਮਾਂ ਦਾ ਸੁਪਨਾ ਸੀ, ਪਰ ਨਾ ਮੇਰੀ ਮਾਂ ਰਹੀ ਅਤੇ ਭਰਾ ਵੀ ਪਰੇਸ਼ਾਨ ਹੈ। ਉਸ ਦਾ ਪਾਸਪੋਰਟ ਵੀ ਜ਼ਬਤ ਹੈ। ਇਹਨਾਂ ਦੀ ਮੈਰਿਜ 2018 ਦੇ ਵਿੱਚ ਹੋਈ ਸੀਗੀ। ਤੇ ਪਹਿਲਾਂ ਫਾਈਲ ਲਗਵਾਈ ਸੀਗੀ ਉੱਧਰੋਂ ਮੇਰੀ ਭਾਬੀ ਨੇ ਜੀ, ਤੇ ਉਹਦੇ ਵਿੱਚ ਰਿਫਿਊਜ਼ਲ ਆ ਗਈ ਸੀਗੀ। ਤੇ ਉਸ ਤੋਂ ਬਾਅਦ ਚੋਂ ਅਸੀਂ ਥੋੜ੍ਹਾ ਜਿਹਾ ਵਿੱਚ ਗੈਪ ਪਾਉਣ ਦੀ ਸੋਚਿਆ ਸੀਗਾ ਜੀ। ਤੇ 19 ਦੇ ਵਿੱਚ ਜਦੋਂ ਉੱਧਰ ਸਟੱਡੀ ਕੰਟੀਨਿਊ ਕਰ ਲਈ ਸੀ ਮੇਰੀ ਭਾਬੀ ਨੇ, ਫਿਰ ਫਾਦਰ ਅਤੇ ਮਦਰ ਦੋਨੋਂ ਗੁਰਦੁਆਰੇ ਗਏ ਸੀਗੇ ਜਹਾਜ਼ ਚੜ੍ਹਾਉਣ ਜੀ। ਉੱਧਰੋਂ ਵਾਪਸੀ 'ਤੇ ਇਹਨਾਂ ਦਾ ਐਕਸੀਡੈਂਟ ਹੋ ਗਿਆ ਸੀਗਾ ਜੀ। ਅਤੇ ਐਕਸੀਡੈਂਟ ਦੇ ਵਿੱਚ ਫਾਦਰ ਸਾਹਿਬ ਨੂੰ ਤਾਂ ਆਪਣਾ ਪੈਰਾਲਾਈਜ਼ ਹੋ ਗਿਆ ਸੀ, ਮਦਰ ਐਕਸਪਾਇਰ ਹੋ ਗਏ ਸੀਗੇ ਜੀ। ਉਸ ਤੋਂ 1 ਮੰਥ ਬਾਅਦ ਅਸੀਂ ਫਿਰ ਉੱਧਰੋਂ ਬੁਲਾਇਆ ਸੀਗਾ ਜੀ ਭਾਬੀ ਨੂੰ ਬਾਹਰੋਂ। ਅਤੇ ਉੱਧਰੋਂ ਇਸ ਦੇ ਦੌਰਾਨ ਹੀ ਉੱਧਰੋਂ ਇੱਕ ਵਾਰੀ ਫਾਈਲ ਉਹਨਾਂ ਨੇ ਦੁਬਾਰਾ ਲਗਵਾਤੀ ਸੀਗੀ ਜੀ। ਅਤੇ ਜਦੋਂ ਇੱਥੇ ਆਏ ਸੀਗੇ ਅਤੇ 1 ਮੰਥ ਦੇ ਵਿੱਚ ਹੀ ਉਹਨਾਂ ਦਾ ਉੱਧਰੋਂ ਵੀਜ਼ਾ ਆ ਗਿਆ ਸੀਗਾ ਜੀ ਮੇਰੇ ਬ੍ਰਦਰ ਦਾ। ਫਿਰ ਅਸੀਂ ਇਹ ਸੋਚਿਆ ਸੀਗਾ ਦੋਨਾਂ ਨੂੰ ਉੱਥੇ ਬਾਹਰ ਭੇਜਣ ਦਾ ਜੀ। ਦੋਨੋਂ ਜਣੇ ਬਾਹਰ ਚਲੇ ਗਏ ਸੀਗੇ। ਇਹੀ ਕੋਈ ਉੱਥੇ ਪਹੁੰਚਣ ਦੌਰਾਨ 3-4 ਦਿਨ ਹੋਏ ਸੀਗੇ। ਅਤੇ ਇਹਨਾਂ ਦੀ ਲੜਾਈ ਇੱਥੇ ਵੀ ਸਟਾਰਟਿੰਗ ਹੋ ਗਈ ਸੀਗੀ। ਕੁਛ ਸਟਾਰਟਿੰਗ ਤਾਂ ਇੱਥੇ ਇਹਨਾਂ ਨੇ ਕਰਤੀ ਸੀਗੀ ਲੜਾਈ ਦੀ, ਮੇਰੀ ਭਾਬੀ ਨੇ ਜੀ। ਅਤੇ ਬ੍ਰਦਰ ਮੇਰਾ ਕੁਛ ਕਹਿੰਦਾ ਨਹੀਂ ਸੀਗਾ ਕਿ ਚਲੋ ਇੰਨਾ ਕੁਛ ਕੀਤਾ ਕਰਾਇਆ, ਘਰ ਦੇ ਵਿੱਚ ਇੰਨਾ ਕੁਛ ਹੋ ਗਿਆ। ਉਹਦੇ ਵਿੱਚ ਸ਼ਾਰਟ ਟੈਂਪਰਡ ਕਾਫੀ ਵਗੈਰਾ ਕਰਦੀ ਰਹੀ ਸੀ ਭਾਬੀ ਮੇਰੀ। ਅਤੇ ਜਦੋਂ ਉੱਥੇ ਚਲੇ ਗਏ ਆ, ਤੀਜੇ ਦਿਨ ਬਾਅਦ ਹੀ ਉੱਥੇ ਉਹਨਾਂ ਨੂੰ ਝੂਠੇ ਕੇਸ ਪਵਾ ਕੇ ਅਤੇ ਉੱਥੇ ਜੇਲ੍ਹ ਕਰਵਾ ਦਿੱਤੀ ਸੀਗੀ। ਅਸੀਂ ਵੀ ਕਾਫੀ ਉਹਨਾਂ ਦੀ ਰਿਕੁਐਸਟ ਵਗੈਰਾ ਕੀਤੀ ਕਿ ਇੱਦਾਂ ਤੁਸੀਂ ਨਾ ਕਰੋ। ਪਹਿਲਾਂ ਹੀ ਫੈਮਿਲੀ ਦੇ ਵਿੱਚ ਕਾਫੀ ਕੁਛ ਹੋਇਆ ਵਾ, ਅਤੇ ਉਹਨਾਂ ਨੇ ਸਾਡੀ ਇੱਕ ਨਹੀਂ ਸੁਣੀ। ਉਸ ਤੋਂ ਬਾਅਦ 'ਚ ਸਾਨੂੰ ਇੰਨੀ ਗੱਲ ਕਹਿ ਕੇ ਅਤੇ ਸਾਨੂੰ ਆਪਣਾ ਬਲੌਕ ਵਗੈਰਾ ਕਰਤਾ ਸੀਗਾ ਜੀ। ਨੰਬਰ ਵਗੈਰਾ ਵੀ ਉਹਨਾਂ ਨੇ ਚੇਂਜ ਕਰ ਲਿਆ ਸੀ ਆਪਣਾ। ਅਤੇ ਬ੍ਰਦਰ ਨੂੰ ਫਿਰ ਅਸੀਂ ਇੱਥੋਂ ਗਾਂਹ ਰਿਸ਼ਤੇਦਾਰੀ ਦੇ ਵਿੱਚ ਕਹਿ ਕੇ ਉੱਧਰੋਂ ਮੁੰਡਿਆਂ ਤੋਂ ਉੱਧਰ ਬੇਲ ਕਰਵਾਤੀ ਸੀਗੀ। ਕਾਫੀ ਮੁਸ਼ਕਿਲ ਹੋਈ ਹੋਣੀ? ਬਹੁਤ ਜ਼ਿਆਦਾ ਜੀ। ਅਸੀਂ ਵੀ ਕਾਫੀ ਇੱਥੇ ਮੁਸ਼ਕਿਲਾਂ ਅਸੀਂ ਵੀ ਬਥੇਰੀਆਂ ਦੇਖੀਆਂ ਜੀ, ਹੁਣ ਵੀ ਦੇਖ ਰਹੇ ਹਾਂ। ਅਤੇ ਬ੍ਰਦਰ ਤਾਂ ਮਸਾਂ ਹੀ ਕਹਿ ਦਈਏ ਕਿ ਮਸਾਂ ਇੱਕ ਹਿਸਾਬ ਦਾ ਅਸੀਂ ਉਹਨੂੰ ਬਚਾਇਆ ਜੀ। ਉਹਨੇ 2-3 ਵਾਰੀ ਤਾਂ ਉਹਨੇ ਕੋਸ਼ਿਸ਼ ਵੀ ਕੀਤੀ ਸੀਗੀ ਕਿ ਆਪਣਾ ਆਪਦੇ ਆਪ ਨੂੰ ਨੁਕਸਾਨ ਪਹੁੰਚਾਉਣ ਦੀ ਜੀ। ਅਤੇ ਫਿਰ ਵੀ ਅਸੀਂ ਉੱਧਰ ਰਿਸ਼ਤੇਦਾਰਾਂ ਨੂੰ ਕਹਿ ਕਵਾ ਕੇ ਅਸੀਂ ਬਹੁਤ ਉਹਨੂੰ ਮਿੰਨਤਾਂ ਕੱਢੀਆਂ ਉਹਦੀਆਂ। ਅਤੇ ਉਹਦਾ ਕੰਮ ਵੀ ਇੱਕ ਉਹ ਬਹੁਤ ਜ਼ਿਆਦਾ ਹੈਵੀ ਹੈ, ਟਰੱਕ ਲਾਈਨ ਦਾ ਕੰਮ ਕਰਦਾ ਜੀ। ਉਹ ਟੋਟਲੀ ਦੁਖੀ ਹੈ ਜੀ ਆਪਦੀ ਜ਼ਿੰਦਗੀ ਤੋਂ। ਹੁਣ ਵੀ ਕੇਸ ਚੱਲ ਰਿਹਾ ਉੱਧਰ? ਹਾਂਜੀ, ਹੁਣ ਵੀ ਕੇਸ ਚੱਲ ਰਿਹਾ ਜੀ ਉਹਦੇ 'ਤੇ। ਪਰ ਤਲਾਕ ਹੋ ਚੁੱਕਾ ਉਹਨਾਂ ਦਾ? ਹਾਂਜੀ, ਉਹਦਾ ਐਕਚੁਅਲੀ ਲੜਕੀ ਦਾ ਉੱਧਰ ਅਫੇਅਰ ਸੀਗਾ ਕਿਸੇ ਨਾਲ ਪਹਿਲਾਂ ਜੀ। ਉਹਦੇ ਨਾਲ ਰਲ ਕੇ ਉਹਨੇ ਸਾਰੀ ਕਹਾਣੀ ਉਹਨੇ ਪਹਿਲਾਂ ਕ੍ਰੀਏਟ ਕੀਤੀ। ਫਿਰ ਜਿਵੇਂ ਜਿਵੇਂ ਹੁੰਦਾ ਗਿਆ ਉਹਨਾਂ ਨੇ ਕੇਸ ਵੀ ਕਰਵਾਤਾ। ਉਦੋਂ ਬਾਅਦ 'ਚੋਂ ਉਹਨਾਂ ਨੇ ਤਲਾਕ ਵੀ ਲੈ ਲਿਆ। ਅਤੇ ਉਹ ਉੱਥੋਂ ਸਿਟੀ ਤੋਂ ਵੀ ਉਹ ਆਪਣਾ ਚਲੇ ਗਏ, ਟੋਰਾਂਟੋ ਵਿੱਚ ਉਹ ਸ਼ਿਫਟ ਹੋ ਗਏ ਆ ਜੀ। ਅਤੇ ਉੱਥੇ ਜਾ ਕੇ ਹੁਣ ਉਹ ਜਿਨ੍ਹਾਂ ਨਾਲ ਅਫੇਅਰ ਸੀ ਉਹਨਾਂ ਨਾਲ ਰਹਿ ਰਹੇ ਆ ਜੀ। ਬ੍ਰਦਰ ਕੀ ਕੰਮ ਕਰਦਾ ਸੀ ਜਦੋਂ ਇੰਡੀਆ ਦੇ ਵਿੱਚ ਸੀਗਾ, ਅਤੇ ਹੁਣ ਉੱਥੇ ਕੀ ਕੰਮ ਕਰਦਾ? ਇੱਥੇ ਤਾਂ ਸਟੱਡੀ ਤੋਂ ਬਾਅਦ ਉਹਨਾਂ ਨੇ ਫੈਕਟਰੀ ਹੀ ਸਾਂਭੀ ਸੀਗੀ ਇੱਥੇ ਆਪਣਾ। ਕਿੰਨੇ ਸਾਲ ਉਮਰ ਸੀ ਉਹਨਾਂ ਦੀ ਉਮਰ
23 24 ਸੀਗੀ ਜਦੋਂ ਇੱਥੇ ਸੀਗੇ ਮੈਰਿਜ ਦੇ ਦੌਰਾਨ। ਤੇ ਹੁਣ ਉੱਥੇ ਉਹ ਆਪਣਾ ਟਰੱਕ ਲਾਈਨ ਦਾ ਕੰਮ ਕਰ ਰਹੇ ਆ ਜੀ, ਬਹੁਤ ਹੈਵੀ ਕੰਮ ਉਹਨਾਂ ਦਾ। ਇੱਕ ਉਹਨਾਂ ਨੂੰ ਉਹਦਾ ਪਾਸਪੋਰਟ ਨਾ ਹੋਣ ਕਰਕੇ ਉਹਨਾਂ ਨੂੰ ਪੇ ਵੀ ਘੱਟ ਮਿਲਦੀ ਆ, ਉਹਨਾਂ ਤੋਂ ਟਾਈਮ ਵੀ ਓਵਰ ਲਵਾ ਰਹੇ ਆ, ਤਾਂ ਵੀ ਉਹਦਾ ਬਾਹਰ ਜਾਣ ਦਾ ਸੁਪਨਾ ਹੈਗਾ ਸੀਗਾ ਇਹ? ਉਹਦਾ ਬਾਹਰ ਜਾਣ ਦਾ ਸੁਪਨਾ ਸੀਗਾ ਕਿ ਚਲੋ ਆਪਦੇ ਘਰ ਨੂੰ ਥੋੜ੍ਹਾ ਜਿਹਾ ਗਾਂਹ ਹੋਰ ਵਧਾ ਲਾਂਗੇ ਜੀ। ਪਰ ਜਿਹੜੇ ਸੁਪਨੇ ਸੀਗੇ ਅਸੀਂ ਵੇਖੇ ਸੀ, ਸਾਡੀ ਫੈਮਿਲੀ ਨੇ ਵੇਖੇ ਸੀ ਤੇ ਉਹਨੇ ਵੇਖੇ ਸੀ, ਉਹ ਸਾਰੇ ਉਸ ਲੜਕੀ ਨੇ ਸਾਡੇ ਚੂਰ ਕਰਤੇ। ਉਹਦੀ ਮਾਤਾ ਦਾ ਸੁਪਨਾ ਸੀ ਬਾਹਰ ਜਾਣ ਦਾ। ਜਿਹੜੀ ਮਾਂ ਮੇਰੀ ਦਾ ਸੁਪਨਾ ਸੀਗਾ ਉਹ ਵੀ ਇੱਥੋਂ ਚਲੀ ਗਈ, ਨਾ ਉਹਦੇ ਸੁਪਨੇ ਪੂਰੇ ਹੋਏ ਜੀ। ਫਿਰੋਜ਼ਪੁਰ ਤੋਂ ਪਰਮਜੀਤ ਪੰਮਾ, ਇੰਡੋਸ ਟੀਵੀ, ਆਸਟ੍ਰੇਲੀਆ। ਦੋਨੋਂ ਜਣੇ ਬਾਹਰ ਚਲੇ ਗਏ ਸੀਗੇ। ਇਹੀ ਕੋਈ ਉੱਥੇ ਪਹੁੰਚਣ ਦੌਰਾਨ 3-4 ਦਿਨ ਹੋਏ ਸੀਗੇ ਤੇ ਇਹਨਾਂ ਦੀ ਲੜਾਈ ਇੱਥੇ ਵੀ ਸਟਾਰਟਿੰਗ ਹੋ ਗਈ ਸੀਗੀ। ਕੁਛ ਸਟਾਰਟਿੰਗ ਤਾਂ ਇੱਥੇ ਇਹਨਾਂ ਨੇ ਕਰਤੀ ਸੀਗੀ ਲੜਾਈ ਦੀ, ਮੇਰੀ ਭਾਬੀ ਨੇ ਜੀ। ਤੇ ਜਦੋਂ ਉੱਥੇ ਚਲੇ ਗਏ ਆ ਤੀਜੇ ਦਿਨ ਬਾਅਦ ਹੀ ਉੱਥੇ ਉਹਨਾਂ ਨੂੰ ਝੂਠੇ ਕੇਸ ਪਵਾ ਕੇ ਤੇ ਉੱਥੇ ਜੇਲ੍ਹ ਕਰਵਾ ਦਿੱਤੀ ਸੀ। ਲੜਕੀ ਦੇ ਕਿਸੇ ਨਾਲ ਪਹਿਲਾਂ ਫੇਰ ਸੀ, ਜਦੋਂ ਤੇ ਕੈਨੇਡਾ ਚਲੀ ਗਈ ਸੀ ਪਹਿਲਾਂ ਵਿਆਹ ਤੋਂ ਬਾਅਦ 3-4 ਮਹੀਨੇ ਬਾਅਦ ਚਲੀ ਗਈ ਹੈ। ਤਾਂ ਉੱਥੇ ਕੋਈ ਜਲੰਧਰ ਲੜਕਾ ਸੀ, ਉਹਦੇ ਨਾਲ ਫੇਰ ਹੋ ਗਈ ਉਹਦੇ ਜੀ। ਤੇ ਫੋਨ ਵੀ ਇੱਥੇ ਜਦੋਂ ਆਈ ਕਰਦੀ ਰਹੀ ਹੈ, ਪਾਸੇ ਹੋ ਕੇ ਫੋਨ ਕਰਦੀ ਰਹੀ ਹੈ। ਸਾਨੂੰ ਸ਼ੱਕ ਤਾਂ ਹੋ ਗਿਆ ਸੀ, ਫੋਨ ਕਰਕੇ ਪਾਸੇ ਕਰਦੀ ਹੈ। ਆਈਲੈਟਸ ਕਰਕੇ ਪਿੰਡ ਦੇ ਭੋਲੇ ਭਾਲੇ ਲੜਕਿਆਂ ਦੇ ਨਾਲ ਵਿਆਹ ਕਰ ਵਿਦੇਸ਼ ਜਾਣ ਵਾਲੀਆਂ ਲੜਕੀਆਂ ਦੇ ਵੱਲੋਂ ਲੜਕਿਆਂ ਨਾਲ ਕੀਤੀ ਜਾ ਰਹੀ ਧੋਖਾਧੜੀ ਦੇ ਕੇਸ ਲਗਾਤਾਰ ਸਾਹਮਣੇ ਆ ਰਹੇ ਨੇ। ਤਾਜ਼ਾ ਮਾਮਲਾ ਫਿਰੋਜ਼ਪੁਰ ਤੋਂ ਹੈ। ਜ਼ਿਲ੍ਹਾ ਫਿਰੋਜ਼ਪੁਰ ਦੇ ਤਲਵੰਡੀ ਭਾਈ ਦੇ ਰਹਿਣ ਵਾਲੇ ਇੱਕ ਪਰਿਵਾਰ ਨੇ ਆਪਣੇ ਪੁੱਤਰ ਦਾ ਵਿਆਹ ਮੋਗਾ ਦੀ ਰਹਿਣ ਵਾਲੀ ਕੁੜੀ ਦੇ ਨਾਲ ਕੀਤਾ ਸੀ। ਮੁੰਡੇ ਦੇ ਪਰਿਵਾਰ ਵਾਲਿਆਂ ਨੇ ਕੁੜੀ ਨੂੰ ਵਿਦੇਸ਼ ਭੇਜਣ ਅਤੇ ਵਿਆਹ ਦਾ ਸਾਰਾ ਖਰਚਾ ਚੁੱਕਿਆ ਸੀ ਅਤੇ ਕੁੜੀ ਦੇ ਵਿਆਹ ਕਰਕੇ ਮੁੰਡੇ ਨੂੰ ਕਰੀਬ 1 ਸਾਲ ਦੇ ਬਾਅਦ ਆਪਣੇ ਨਾਲ ਕੈਨੇਡਾ ਲੈ ਗਈ। ਕੈਨੇਡਾ 'ਚ ਜਾਣ ਦੇ 4 ਦਿਨ ਬਾਅਦ ਇੱਕ ਦਿਨ ਅਜਿਹੀ ਨੌਬਤ ਆਈ ਕਿ ਕੁੜੀ ਨੇ ਦਾਜ ਮੰਗਣ ਤੇ ਮਾਰਕੁੱਟ ਕਰਨ ਦੇ ਦੋਸ਼ 'ਚ ਮੁੰਡੇ ਨੂੰ ਕੈਨੇਡਾ ਦੇ ਵਿੱਚ ਜੇਲ੍ਹ ਕਰਵਾ ਦਿੱਤੀ ਅਤੇ 9 ਦਿਨ ਜੇਲ੍ਹ 'ਚ ਰਿਹਾ। ਉਸ ਦੇ ਬਾਅਦ ਜ਼ਮਾਨਤ ਕਰਵਾਈ ਗਈ ਅਤੇ ਹੁਣ ਮੁੰਡੇ ਦਾ ਉੱਥੇ ਕੇਸ ਚੱਲ ਰਿਹਾ। ਉੱਥੇ ਹੀ ਕੁੜੀ ਨੇ ਮੁੰਡੇ ਤੋਂ ਤਲਾਕ ਵੀ ਲੈ ਲਿਆ। ਇਸ ਮੌਕੇ ਮੁੰਡੇ ਓਂਕਾਰ ਦੇ ਪਿਤਾ ਅੰਮ੍ਰਿਤਪਾਲ ਸਿੰਘ ਨੇ ਕਿਹਾ ਕਿ ਅਸੀਂ ਕੁੜੀ ਨੂੰ ਵਿਦੇਸ਼ ਭੇਜਣ ਲਈ ਵਿਦੇਸ਼ 'ਚ ਪੜ੍ਹਾਈ ਦਾ ਸਾਰਾ ਖਰਚਾ ਅਤੇ ਵਿਆਹ ਦਾ ਸਾਰਾ ਖਰਚਾ ਕੀਤਾ ਸੀ। ਮੇਰਾ ਇੱਥੇ ਐਕਸੀਡੈਂਟ ਹੋ ਗਿਆ ਸੀ ਤੇ ਮੇਰੀ ਪਤਨੀ ਦੀ ਵੀ ਮੌਤ ਹਾਦਸੇ ਵਿੱਚ ਹੋਈ ਸੀ। ਪੈਸਾ ਵੀ ਬਹੁਤ ਲੱਗਿਆ ਸੀ, ਪਰ ਫਿਰ ਵੀ ਉਸ ਕੁੜੀ ਨੂੰ ਬਾਹਰ ਭੇਜਿਆ ਸੀ। ਕੁੜੀ ਵਿਆਹ ਕਰਕੇ ਮੁੰਡੇ ਨੂੰ ਕਰੀਬ 1 ਸਾਲ ਬਾਅਦ ਕੈਨੇਡਾ ਲੈ ਗਈ, ਪਰ ਕੁੜੀ ਦੇ ਤੇਵਰ ਬਦਲਣੇ ਸ਼ੁਰੂ ਹੋ ਗਏ ਸਨ ਕਿ ਕੈਨੇਡਾ ਜਾਣ ਦੇ 4 ਦਿਨ ਬਾਅਦ ਅਜਿਹੀ ਨੌਬਤ ਆ ਗਈ ਕਿ ਕੁੜੀ ਨੇ ਉਸਦੇ ਮੁੰਡੇ ਨੂੰ ਦਾਜ ਮੰਗਣ ਅਤੇ ਕੁੱਟਮਾਰ ਕਰਨ ਦੇ ਦੋਸ਼ 'ਚ ਕੈਨੇਡਾ ਜੇਲ੍ਹ ਕਰਵਾ ਦਿੱਤੀ। ਮੈਰਿਜ ਹੋਈ ਸੀ, ਕਿੱਥੋਂ ਦੀ ਲੜਕੀ ਹੈਗੀ ਸੀਗੀ ਤੇ ਕਿਵੇਂ ਤੁਹਾਨੂੰ ਲੱਭੀ ਸੀਗੀ? 2018 ਦੇ ਵਿੱਚ ਸ਼ਾਦੀ ਹੋਈ ਹੈ ਜੀ ਬੇਟੇ ਦੀ। ਤਾਂ ਅਸੀਂ ਅਖਬਾਰ ਤੋਂ ਜਾਣੀ ਕਿ ਦੇਖਿਆ ਸੀ, ਇਹਨਾਂ ਦੀ ਐਡ ਆਈ ਦੇਖੀ ਸੀ ਅਖਬਾਰ 'ਤੇ। ਅਖਬਾਰ ਤੋਂ ਐਡ ਦੇਖ ਕੇ ਅਸੀਂ ਇਹਨਾਂ ਨਾਲ ਗੱਲਬਾਤ ਕੀਤੀ ਤੇ ਚਲੋ ਲੜਕੀ ਪੜ੍ਹਨ ਦੇ ਵਿੱਚ ਵੀ ਪੂਰੀ ਆਪਣੀ ਇਹਦੇ ਬੈਂਡ ਨਹੀਂ ਆ ਰਹੇ ਸੀ ਪੂਰੇ। ਫਿਰ ਵੀ 5.5 ਬੈਂਡ 'ਤੇ ਅਸੀਂ ਵਿਨੇ ਹੈਰੀ ਨਾਲ ਗੱਲ ਕੀਤੀ। 6.5 ਮਿੰਟ ਤੋਂ 6.5 ਮਿੰਟ ਤੋਂ ਘੱਟ ਕੋਈ ਬੱਚਾ ਜਾ ਨਹੀਂ ਰਿਹਾ ਸੀ ਬਾਹਰ। ਤਾਂ ਵਿਨੇ ਹੈਰੀ ਨੇ ਗੱਲ ਕੀਤੀ ਵੀ 16 ਲੱਖ ਰੁਪਏ ਲੱਗੂਗਾ, ਵੀ ਮੈਂ ਭੇਜ ਦੂੰਗਾ ਜੀ। ਚਲੋ ਅਸੀਂ ਪੈਸੇ ਵੀ ਲਾਤੇ, ਭੇਜਤੀ ਬਾਹਰ ਜੀ। ਸ਼ੋਪਿੰਗ ਕੀਤੀ, ਸ਼ੋਪਿੰਗ ਕਰਾਈ। ਅਸੀਂ ਕੋਈ ਖਰਚੇ ਕਿਸੇ ਗੱਲੋਂ ਵੀ ਕੋਈ ਢਿੱਲ ਨਹੀਂ ਕੀਤੀ। ਕਿੰਨਾ ਖਰਚਾ ਤੁਸੀਂ ਕੀਤਾ ਸ਼ਾਦੀ ਤੋਂ ਪਹਿਲੇ? ਸ਼ਾਦੀ ਤੋਂ ਪਹਿਲਾਂ ਜੀ 16.5 ਲੱਖ ਤਾਂ ਵਿਨੇ ਹੈਰੀ ਨੂੰ 16 ਲੱਖ ਵਿਨੇ ਹੈਰੀ ਕੋਲ ਚਲਾ ਗਿਆ ਜੀ। ਅਤੇ ਬਾਕੀ ਸ਼ੋਪਿੰਗਾਂ ਹੋਈਆਂ ਨੇ, ਵਿਆਹ ਕੀਤਾ ਜੀ। ਵਿਆਹ 'ਤੇ ਤੁਹਾਨੂੰ ਆਪਣਾ 10 ਲੱਖ ਰੁਪਈਆ ਖਰਚਾ, 10 ਲੱਖ ਦੇ ਨੇੜੇ ਤੇੜੇ ਆ ਗਿਆ ਵੀ ਵਿਆਹ ਦਾ ਖਰਚਾ ਜੀ। ਅਤੇ ਬਾਕੀ ਤੁਹਾਨੂੰ ਪਤਾ ਹੀ ਹੁਣ 2-3 ਵਾਰੀ ਇਹ ਜੋ ਖਰਚਾ ਆਪ ਹੀ ਕੀਤਾ ਜੀ, ਟਿਕਟ ਦਾ ਵੀ। ਅਤੇ ਪੜ੍ਹਨ ਦੇ ਵਿੱਚ ਵੀ ਪੂਰੀ ਹੁਸ਼ਿਆਰ ਨਹੀਂ ਸੀ। ਜਿਹੜੀਆਂ ਫੀਸਾਂ ਸੀ ਉਹ ਵੀ ਇੱਥੋਂ ਅਸੀਂ ਭੇਜਦੇ ਰਹੇ। ਟੋਟਲ ਕਿੰਨਾ ਖਰਚਾ ਆ ਗਿਆ ਸੀਗਾ ਸਾਰਾ ਕੁਝ? ਟੋਟਲ ਹੁਣ ਸਾਰਾ ਖਰਚਾ ਇਹਨਾਂ ਦਾ ਜਦੋਂ ਬੇਟਾ ਚਲਾ ਗਿਆ, ਉਹ ਟਿਕਟ ਵੀ ਲਈ ਇਹਨਾਂ ਨੇ, ਠੀਕ ਹੈ ਨਾ ਜੀ। ਉਦੋਂ ਟੋਟਲ ਸਾਰਾ 46 ਲੱਖ ਤੋਂ ਉੱਪਰ ਹੀ ਖਰਚਾ ਗਿਆ। ਕਿਉਂ ਬੇਟੇ ਨੂੰ ਜਦੋਂ ਬਾਹਰ ਚਲਾ ਗਿਆ, ਬੇਟਾ 9 ਦਿਨ ਜੇਲ੍ਹ 'ਚ ਰਿਹਾ। ਉਹ ਤੋਂ ਬਾਅਦ ਵੀ 3-4 ਲੱਖ ਰੁਪਈਆ ਮੈਂ ਇੱਥੋਂ ਭੇਜਿਆ।
ਤਾਂ ਬੇਟੇ ਨੂੰ ਕੰਮ ਨਹੀਂ ਕੋਈ ਮਿਲ ਰਿਹਾ ਸੀ, ਵਿਖਾਉਂਦਾ ਵੀ ਕਿੱਥੋਂ ਜੀ। ਤੇ ਕਿਵੇਂ ਲਗਾਏ ਤੁਸੀਂ ਪੈਸੇ ਆਪਣੇ, ਜਿਹੜੇ ਇੰਨੇ ਪੈਸੇ ਬੇਟੇ ਨੂੰ ਚਲੋ ਕੰਮ ਤਾਂ ਸਾਡਾ ਚਲੋ ਇੱਥੇ ਵੀ ਸੀਗਾ ਵਧੀਆ, ਚਲੋ ਸਾਨੂੰ ਇੰਨਾ ਪਤਾ ਨਹੀਂ ਸੀਗਾ ਵੀ ਆਹ ਕਸੋਣਾ ਸਾਡੇ ਨਾਲ ਜਾਂ ਜ਼ਿੰਦਗੀ 'ਚ ਆਪਣਾ ਵਾਪਰਨਾ ਹੀ। ਚਲੋ ਇਸ ਕੰਮ ਦੇ ਪਿੱਛੇ ਅਸੀਂ ਓਂਕਾਰ ਦਾ ਵੀ ਆਪਣੇ ਵੀਜ਼ਾ ਨਹੀਂ ਲੱਗ ਰਿਹਾ ਸੀ, ਅਸੀਂ ਵਿਜੀਤਪੁਰ ਗੁਰਦੁਆਰਾ ਫਿਰ ਤੋਂ ਨਾ ਅਸੀਂ ਉੱਥੇ ਮੱਥੇ 'ਤੇ ਜਾਂਦੇ ਰਹਿੰਦੇ ਸੀ। ਚਲੋ ਅਸੀਂ ਅਰਦਾਸ ਕੀਤੀ ਇੱਥੇ ਘਰੇ ਆਪਣੇ ਬਾਬਾ ਜੀ ਕੋਲ, ਅਤੇ ਚਲੋ ਗੁਰੂ ਗ੍ਰੰਥ ਸਾਹਿਬ ਇੱਥੇ ਗੁਰਦੁਆਰਾ ਹੈ, ਅਰਦਾਸ ਕੀਤੀ ਚਲੋ ਬੇਟਾ ਬਾਹਰ ਚਲਾ ਜਾਏ, ਫਿਰ ਉੱਥੇ ਗੁਰਦੁਆਰੇ ਜਹਾਜ਼ ਚੜ੍ਹਾ ਕੇ ਆਵਾਂਗੇ। ਤੋ ਮੱਸਿਆ ਦਿਨ ਸੀਗਾ, ਅਸੀਂ ਵਿਜੀਤਪੁਰ ਜਹਾਜ਼ ਚੜ੍ਹਾਉਣ ਗਏ, ਜੋ ਛੋਟਾ ਜਹਾਜ਼ ਹੁੰਦਾ ਖੇਡਣ ਵਾਲਾ ਬੱਚਾ ਨੇ, ਉਹ ਬੜਾ ਵਧੀਆ ਜਹਾਜ਼ ਲਿਆ ਕੇ ਖਰੀਦਿਆ, ਉਹ ਜਹਾਜ਼ ਚੜ੍ਹਾ ਕੇ ਗੁਰਦੁਆਰੇ वापस आ रहे हैं, तब पीछे माची पूरे एक्सीडेंट हुआ हमारा जी। तो हमारा एक्सीडेंट हो गया मेरा, तो मेरे घर वाली तो चल बसी तो मैनू पैरालाइज हो गया। डॉक्टर ने जवाब दिता तो चलो नुकसान बहुत हो गया जी, घर दी मेरी चली गई, तो असी की कटे जी, बच्चा पे जी बच्चा 9 जो चली गई लड़के नूं लै गई 2019 ਦੇ 6ਵੇਂ ਮਹੀਨੇ ਵਿੱਚ ਮੇਰਾ ਐਕਸੀਡੈਂਟ ਹੋਇਆ ਹੈ। 2019 ਦੇ 6ਵੇਂ ਮਹੀਨੇ ਤੋਂ ਬਾਅਦ ਆਪਣੇ 9ਵੇਂ ਮਹੀਨੇ 2019 ਚ ਬੇਟੇ ਨੂੰ ਲੈ ਗਈ ਬਾਹਰ ਜੀ। ਪਹਿਲੇ ਲੜਕੀ ਗਈ ਚਲੀ ਸੀ ਬਾਹਰ ਮੈਰਿਜ? ਪਹਿਲੇ ਮੈਰਿਜ ਤੋਂ ਬਾਅਦ 2 ਵਾਰੀ ਲੜਕੀ ਚਲੀ ਗਈ, 2 ਵਾਰ ਆਈ ਇੱਥੇ ਹੀ। ਅੱਛਾ 2 ਵਾਰੀ ਆਈ ਇੱਥੇ? ਹਾਂਜੀ 2 ਵਾਰੀ ਆਈ ਹੈ। ਤੁਹਾਡੇ ਘਰ ਦੇ ਵਿੱਚ ਹੀ ਰਹੀ ਸੀਗੀ? ਘਰ ਦੇ ਵਿੱਚ ਹੀ ਰਹੀ। ਵਿਆਹ ਕਰਵਾ ਕੇ ਵੀ 3-4 ਮਹੀਨੇ ਇੱਥੇ ਰਹੀ ਹੈ ਜੀ। ਤੇ ਚਲੋ ਅਸੀਂ ਤੇ ਜਦੋਂ ਮੈਂ ਤਾਂ ਮੰਜੇ 'ਤੇ ਪਿਆ ਸੀ, ਮੈਨੂੰ ਪੈਰਾਲਾਈਜ਼ ਸੀਗਾ ਜੀ, ਡਾਕਟਰਾਂ ਨੇ ਮੈਨੂੰ ਵੀ ਜਵਾਬ ਦਿੱਤਾ ਜੀ। ਚਲੋ ਮਾਲਕ ਦੀ ਕਿਰਪਾ ਨਾਲ ਚਲੋ ਬੰਦਗੀ ਭਜਨ ਬੰਦਗੀ ਕਰਦਾ ਸੀ ਮੈਂ, ਚਲੋ ਮਾਲਕ ਨੇ ਉਠਾਇਆ ਬਿਸਤਰੇ ਤੋਂ ਮੰਜੇ ਤੋਂ, ਜਿੰਨੀ ਜੋਗਾ ਗਿਆ ਪੂਰਾ ਮੇਰੇ ਹੱਥ ਪੈਰ ਨਹੀਂ ਹਜੇ ਪੂਰੇ ਕੰਮ ਕਰੇ ਜਿਹੜੀਆਂ ਮਾੜਾ ਮੋਟਾ ਚਲੋ ਤੁਰਿਆ ਫਿਰਦਾ ਮੈਂ। ਅਤੇ ਬੇਟਾ ਜੀ ਉੱਧਰ ਆਪਣੇ ਚਲਾ ਗਿਆ, ਨਾਲ ਚਲਾ ਗਈ 2019 ਵਿੱਚ 8ਵੇਂ 9ਵੇਂ ਮਹੀਨੇ 'ਚ ਨਾਲ। ਤੋ ਸਾਨੂੰ ਖੜੇ ਪੈਰੀ ਛੋਟੇ ਬੇਟੇ ਦੀ ਸ਼ਾਦੀ ਕਰਨੀ ਪਈ ਜੀ। ਉਹਦੀ ਉਮਰ ਵੀ ਘੱਟ ਹੀ ਸੀ, ਉਹਦੀ ਉਮਰ 19 ਸਾਲ ਦੇ ਵਿੱਚ ਉਹਦੀ ਸ਼ਾਦੀ ਕਰਨੀ ਪਈ ਜੀ। ਅਤੇ ਉੱਥੇ ਕੈਨੇਡਾ ਜਦੋਂ ਚਲੇ ਗਏ, ਚੌਥੇ ਪੰਜਵੇਂ ਦਿਨ ਬਾਅਦ ਹੀ ਇਹਨਾਂ ਨੇ ਕੁੜੀ ਲੜਕੀ ਨੇ ਉੱਥੇ ਕੇਸ ਪਾ ਦਿੱਤੇ, ਝੂਠੇ ਕੇਸ ਪਾਤੇ। ਚਲੋ ਵਿਆਹ ਕੇ ਲੈਂਦੀ, ਫਿਰ ਵੀ ਉੱਧਰ ਦੀ ਸਰਕਾਰ ਮੰਨਦੀ ਹੈ, ਪਰ ਉਹ ਝੂਠਾ ਕੇਸ ਹੈ, ਉਹਦੀ ਸਰਕਾਰ ਮੰਨੀ ਜਾਂਦੀ ਹੈ, ਪਰ ਉਹ ਝੂਠਾ ਕੇਸ ਹੈ ਜੀ। ਕਿਉਂ ਕੁੜੀ 'ਤੇ ਕੋਈ ਨਿਸ਼ਾਨ ਹੋਵੇ, ਉਹਦੀ ਸਰਕਾਰ ਨੇ ਕਹਿ ਦਿੱਤਾ ਇੱਥੇ ਕੇਸ ਪਾਉਣਾ, ਕੇਸ ਪਾਤਾ। ਕੋਈ ਲੜਕੀ ਨੂੰ ਜਸਵੀਰ ਨੇ ਜਿਹੜਾ ਉਹਦੇ ਹਰਾਸਮੈਂਟ ਦਾ ਕੇਸ ਪਾਇਆ ਜਾਂ ਕੁਛ ਵੀ ਪਾਇਆ, ਜਾਂ ਲੜਕੇ ਨੇ ਕੋਈ ਕੁੱਟਮਾਰ ਨਹੀਂ ਕੀਤੀ, ਜਾਂ ਉਹ ਦੱਸ ਦੇਵੇ ਮੈਨੂੰ ਸਬੂਤ ਦੱਸ ਦੇਵੇ, ਜਾਂ ਆਪਣੀ ਜੋ ਹੁੰਦੀ ਹੈ ਡਾਕਟਰੀ ਕਰਵਾ ਕੇ ਸਾਨੂੰ ਦੱਸ ਦੇਵੇ, ਠੀਕ ਹੈ ਨਾ ਜੀ। ਲੜਕਾ ਉੱਥੇ ਫਿਰ ਕਿੰਨੀ ਦੇਰ ਅੰਦਰ ਰਿਹਾ ਹੈਗਾ? 9 ਦਿਨ ਅੰਦਰ ਹੈ ਜੀ। ਉਹਨੂੰ ਅਸੀਂ ਫਿਰ 9 ਦਿਨ ਬਾਅਦ ਅਸੀਂ ਇੱਥੋਂ ਬੰਦੇ ਪਾ ਕੇ ਲੜਕੀ ਨੂੰ ਬਾਹਰ ਕਢਾਇਆ ਜੀ। ਹੁਣ ਉਹ ਬਹੁਤ ਜ਼ਿਆਦਾ ਔਖਾ ਹੈ ਜੀ, ਉੱਥੇ ਟਰੱਕਾਂ ਦਾ ਕੰਮ ਕਰਦਾ ਪਿਆ ਜੀ, ਉਹਦਾ ਪਾਸਪੋਰਟ ਜ਼ਬਤ ਹੈ ਜੀ। ਅਤੇ ਅਸੀਂ ਵੀ ਇੱਥੇ ਕਸੂਤੇ ਫਸੇ ਜੀ, ਮੇਰਾ 50 ਲੱਖ ਤੋਂ ਉੱਪਰ ਲੱਗ ਗਿਆ ਜੀ, ਪਰ ਇੰਨੇ ਪੈਸੇ ਮੈਨੂੰ ਪਤਾ ਵੀ ਇੰਨੇ ਪੈਸੇ ਲੱਗਣੇ ਸੀ ਤਾਂ ਬੱਚਾ ਮੇਰਾ ਵਰਕ ਪਰਮਿਟ 'ਤੇ ਚਲਾ ਜਾਣਾ ਸੀ, ਇੰਨੇ ਪੈਸੇ ਮੇਰੇ ਫਿਰ ਵੀ ਲੱਗਣੇ ਸੀ। ਅਤੇ ਹੁਣ ਤੁਸੀਂ ਇੱਥੇ ਵੀ ਕੋਈ ਮਾਮਲਾ ਦਰਜ ਕਰਾਇਆ ਹੈਗਾ ਲੜਕੀ ਵਾਲਿਆਂ ਦੇ ਉੱਪਰ? ਲੜਕੀ ਦੇ ਉੱਪਰ ਕੇਸ ਕੀਤਾ ਜੀ, ਧੋਖਾਧੜੀ ਦਾ ਮਾਮਲਾ ਜੀ। ਅਤੇ ਹੁਣ ਉੱਥੇ ਲੜਕੀ ਜਿਹੜੀ ਆ ਉੱਥੇ ਹੀ ਰਹਿੰਦੀ ਹੈਗੀ ਆ? ਲੜਕੀ ਦੇ ਕਿਸੇ ਨਾਲ ਪਹਿਲਾਂ ਫੇਰ ਤੇ ਜਦੋਂ ਉੱਥੇ ਕੈਨੇਡਾ ਚਲੀ ਗਈ ਸੀ, ਪਹਿਲਾਂ ਵਿਆਹ ਤੋਂ ਬਾਅਦ 3-4 ਮਹੀਨੇ ਬਾਅਦ ਚਲੀ ਗਈ ਹੈ। ਤਾਂ ਉੱਥੇ ਕੋਈ ਜਲੰਧਰ ਲੜਕਾ ਸੀ, ਉਹਦੇ ਨਾਲ ਫੇਰ ਹੋ ਗਈ ਉਹਦੇ ਜੀ। ਅਤੇ ਫੋਨ ਵੀ ਇੱਥੇ ਜਦੋਂ ਆਈ ਕਰਦੀ ਰਹੀ ਹੈ, ਪਾਸੇ ਹੋ ਕੇ ਫੋਨ ਕਰਦੀ ਰਹੀ ਹੈ। ਸਾਨੂੰ ਸ਼ੱਕ ਤਾਂ ਹੋ ਗਿਆ ਸੀ, ਫੋਨ ਕਰਕੇ ਪਾਸੇ ਕਰਦੀ ਹੈ, ਕਿਉਂ ਮੈਂ ਤਾਂ ਬਰਥਡੇ 'ਤੇ ਪਿਆ ਜੀ, ਮੈਂ ਤਾਂ ਉੱਠ ਨਹੀਂ ਸਕਦਾ ਸੀ, ਮੇਰਾ ਕੋਈ ਅੰਗ ਪੈਰ ਨਹੀਂ ਹਿਲਦਾ ਪਿਆ ਸੀ। ਤਾਂ ਮੈਂ ਤਾਂ ਗੇੜੇ ਨੇ ਮਾਰਸ਼ਾਂ ਕੀਤੀਆਂ, ਦਵਾਈ ਦਿੱਤੀ ਲਈ ਹੈ ਜੀ। ਤੋ ਮੈਨੂੰ ਪਈ ਨੂੰ ਹਸਪਤਾਲ ਗੱਡੀ 'ਚ ਪਾ ਕੇ ਲੰਮਾ ਲੈ ਜਾਂਦੇ ਰਹੇ ਹਸਪਤਾਲ। ਚਲੋ ਮੈਂ ਇੱਥੇ ਆ ਕੇ, ਮੇਰਾ ਪਿੰਡ ਮੋਗਾ ਜ਼ਿਲ੍ਹੇ 'ਚ ਸੋਸਣ ਪਿੰਡ ਪੈਂਦਾ ਜੀ, ਡੋਗਰ ਵਾਲੇ ਫਾਟਕ ਕੋਲੇ, ਜੋ ਮੋਗੇ ਤੋਂ ਤਲਵੰਡੀ ਨੂੰ ਆ ਰਹੇ GT ਰੋਡ 'ਤੇ। ਅਤੇ ਚਲੋ ਮੈਂ ਇੱਥੇ ਆਇਆ ਜੀ, 20-22 ਸਾਲ ਮੈਂ ਦਿਨ ਭਰ ਰਾਤ ਮਿਹਨਤ ਕੀਤੀ, ਮੈਂ ਕਿਰਾਏ 'ਤੇ ਰਹੇ ਤੇ। ਚਲੋ ਮੈਂ ਕੀ ਦੇਖਿਆ ਜਿੱਥੇ ਆ ਕੇ, ਮੈਂ ਕੋਈ ਆਪਣੀ ਜ਼ਿੰਦਗੀ ਕੋਈ ਸੁੱਖ ਨਹੀਂ ਦੇਖਿਆ ਜੀ। ਇਹਨੇ ਸਾਨੂੰ ਉਹ ਦਿਨ ਦਿਖਾ ਦੇ ਜਿਹਨੇ ਅਸੀਂ ਨਹੀਂ ਦੇਖਣੇ ਲੜਕੀ। ਬੇਟਾ ਅਜੇ ਵੀ ਠੀਕ ਨਹੀਂ ਹੈਗਾ ਜੀ। ਬੇਟਾ ਹੁਣ ਉੱਥੇ ਇਕੱਲਾ ਰਹਿ ਰਿਹਾ ਸੀ, ਲੜਕੀ ਉੱਥੇ ਸੈਪਰੇਟ ਰਹਿੰਦੀ ਹੈਗੀ? ਲੜਕੀ ਸਾਡੇ ਹੀ, ਲੜਕੀ ਟੋਰਾਂਟੋ ਚਲੀ ਗਈ, ਲੜਕੇ ਨੇ ਰੈਡ ਹੋ ਗਏ ਉਸਨੇ, ਲੜਕੀ ਉਹਦੇ ਘਰ ਰਹਿ ਰਹੀ ਹੈ। ਲੜਕੇ ਮੇਰੇ ਨੂੰ ਉਹਨੇ ਤਲਾਕ ਦੇ ਦਿੱਤਾ ਜੀ, ਡਿਵੋਰਸ ਹੋ ਗਿਆ ਉੱਥੇ? ਡਿਵੋਰਸ ਹੋ ਗਿਆ। ਲੜਕੇ ਦੀ ਕੋਈ ਸੁਣਵਾਈ ਨਹੀਂ ਉਧਰ ਜੀ, ਇੰਡੀਆ ਦੇ ਵਿੱਚ ਕੋਈ ਸੁਣਵਾਈ ਨਹੀਂ ਕਰ ਰਿਹਾ।
ਉਸ ਤੇ ਸਿਰਫ ਲੜਕੀ ਸੁਣੀ ਜਾਂਦੀ ਹੈ। ਤੁਹਾਡੀ ਗੱਲ ਹੁੰਦੀ ਹੈ ਬੇਟੇ ਦੇ ਨਾਲ? ਬੇਟੇ ਨਾਲ ਗੱਲਬਾਤ ਹੁੰਦੀ ਹੈ, ਪਰ ਲੜਕੀ ਨੇ ਸਾਡੇ ਫੋਨ ਬਲੌਕ 'ਚ ਪਾ ਦਿੱਤੀ। ਲੜਕੀ ਨੇ ਆਪਦਾ ਨੰਬਰ ਵੀ ਚੇਂਜ ਕਰ ਲਿਆ। ਹੁਣ ਤੁਸੀਂ ਇੱਥੇ ਕੀ ਕਾਰਵਾਈ ਕਰਵਾ ਰਹੇ ਹੈਗੇ ਹੋ ਪੁਲਿਸ ਤੋਂ? ਅਸੀਂ ਕਾਰਵਾਈ ਕਰਵਾ ਰਹੇ ਹਾਂ ਵੀ ਇਹਨਾਂ ਨੇ ਸਾਡੇ ਨਾਲ 400 ਵੀ ਕੀਤੀ। ਅਸੀਂ ਇਹ ਕੇਸ ਪਾਏ ਉਹਨਾਂ ਦੇ ਲੜਕੀ ਵਾਲਿਆਂ ਦੀ। ਸਾਰੀ ਪੜ੍ਹਾਈ ਦਾ ਖਰਚਾ ਵੀ ਜਿਹੜਾ ਤੁਸੀਂ ਸਭ ਕੁਝ ਲੜਕੀ ਦਾ ਪੜ੍ਹਾਈ ਦਾ ਆਈਲੈਟਸ ਦਾ ਆਈਲੈਟਸ ਦਾ ਖਰਚਾ ਚਲੋ ਉਹਨਾਂ ਨੇ ਕੀਤਾ ਸੀ, ਮੋਗੇ ਵਾਲੇ ਨੇ। ਤੇ ਜਿਹੜਾ ਆਪਣਾ ਪੜ੍ਹਾਈ ਇੱਥੇ ਕੈਨੇਡਾ 'ਚ ਕੀਤੀ ਉਹ ਸਾਰਾ ਖਰਚਾ ਅਸੀਂ ਕੀਤਾ ਜੀ। ਅੱਛਾ, ਉਹ ਸਾਰਾ ਵਿਆਹ ਦਾ ਖਰਚਾ ਅਸੀਂ ਕੀਤਾ ਹੈ। ਅਸੀਂ ਕੋਈ ਇੱਕ ਚਮਚ ਨਹੀਂ ਉਹਨਾਂ ਤੋਂ। ਉੱਥੇ ਹੀ ਵਿਦੇਸ਼ 'ਚ ਰਹਿ ਰਹੇ ਓਂਕਾਰ ਦੇ ਭਰਾ ਹਰਪ੍ਰੀਤ ਸਿੰਘ ਨੇ ਕਿਹਾ ਕਿ ਸਾਡਾ ਸਭ ਕੁਝ ਖਤਮ ਹੋ ਗਿਆ। ਭਰਾ ਦਾ ਬਾਹਰ ਜਾਣ ਦਾ ਸੁਪਨਾ ਸੀ, ਮੇਰੀ ਮਾਂ ਦਾ ਸੁਪਨਾ ਸੀ, ਪਰ ਨਾ ਮੇਰੀ ਮਾਂ ਰਹੀ ਅਤੇ ਭਰਾ ਵੀ ਪਰੇਸ਼ਾਨ ਹੈ। ਉਸ ਦਾ ਪਾਸਪੋਰਟ ਵੀ ਜ਼ਬਤ ਹੈ। ਇਹਨਾਂ ਦੀ ਮੈਰਿਜ 2018 ਦੇ ਵਿੱਚ ਹੋਈ ਸੀਗੀ ਤੇ ਪਹਿਲਾਂ ਫਾਈਲ ਲਗਵਾਈ ਸੀਗੀ ਉਧਰੋਂ ਮੇਰੀ ਭਾਬੀ ਨੇ ਜੀ, ਤੇ ਉਹਦੇ ਵਿੱਚ ਰਿਫਿਊਜ਼ਲ ਆ ਗਈ ਸੀਗੀ। ਤੇ ਉਸ ਤੋਂ ਬਾਅਦ ਚੋਂ ਅਸੀਂ ਥੋੜ੍ਹਾ ਜਿਹਾ ਵਿੱਚ ਗੈਪ ਪਾਉਣ ਦੀ ਸੋਚਿਆ ਸੀਗਾ ਜੀ। ਤੇ 19 ਦੇ ਵਿੱਚ ਜਦੋਂ ਉਧਰ ਸਟੱਡੀ ਕੰਟੀਨਿਊ ਕਰ ਲਈ ਸੀ ਮੇਰੀ ਭਾਬੀ ਨੇ ਜੀ, ਫਿਰ ਫਾਦਰ ਤੇ ਮਦਰ ਦੋਨੋਂ ਗੁਰਦੁਆਰੇ ਗਏ ਸੀਗੇ ਜਹਾਜ਼ ਚੜ੍ਹਾਉਣ ਜੀ। ਉਧਰੋਂ ਵਾਪਸੀ ਤੇ ਇਹਨਾਂ ਦਾ ਐਕਸੀਡੈਂਟ ਹੋ ਗਿਆ ਸੀਗਾ ਜੀ। ਤੇ ਐਕਸੀਡੈਂਟ ਦੇ ਵਿੱਚ ਫਾਦਰ ਸਾਹਿਬ ਨੂੰ ਤਾਂ ਆਪਣਾ ਪੈਰਾਲਾਈਜ਼ ਹੋ ਗਿਆ ਸੀ, ਮਦਰ ਐਕਸਪਾਇਰ ਹੋ ਗਏ ਸੀਗੇ ਜੀ। ਉਸ ਤੋਂ 1 ਮੰਥ ਬਾਅਦ ਅਸੀਂ ਫਿਰ ਉੱਧਰੋਂ ਬੁਲਾਇਆ ਸੀਗਾ ਜੀ ਭਾਬੀ ਨੂੰ ਬਾਹਰੋਂ। ਤੇ ਉੱਧਰੋਂ ਇਸ ਦੇ ਦੌਰਾਨ ਹੀ ਉੱਧਰੋਂ ਇੱਕ ਵਾਰੀ ਫਾਈਲ ਉਹਨਾਂ ਨੇ ਦੁਬਾਰਾ ਲਗਵਾਤੀ ਸੀਗੀ ਜੀ। ਤੇ ਜਦੋਂ ਇੱਥੇ ਆਏ ਸੀਗੇ ਤੇ 1 ਮੰਥ ਦੇ ਵਿੱਚ ਹੀ ਉਹਨਾਂ ਦਾ ਉੱਧਰੋਂ ਵੀਜ਼ਾ ਆ ਗਿਆ ਸੀਗਾ ਜੀ ਮੇਰੇ ਬ੍ਰਦਰ ਦਾ। ਫਿਰ ਅਸੀਂ ਇਹ ਸੋਚਿਆ ਸੀਗਾ ਦੋਨਾਂ ਨੂੰ ਉੱਥੇ ਬਾਹਰ ਭੇਜਣ ਦਾ ਜੀ। ਦੋਨੋਂ ਜਣੇ ਬਾਹਰ ਚਲੇ ਗਏ ਸੀਗੇ। ਇਹੀ ਕੋਈ ਉੱਥੇ ਪਹੁੰਚਣ ਦੌਰਾਨ 3-4 ਦਿਨ ਹੋਏ ਸੀਗੇ। ਤੇ ਇਹਨਾਂ ਦੀ ਲੜਾਈ ਇੱਥੇ ਵੀ ਸਟਾਰਟਿੰਗ ਹੋ ਗਈ ਸੀਗੀ। ਕੁਛ ਸਟਾਰਟਿੰਗ ਤਾਂ ਇੱਥੇ ਇਹਨਾਂ ਨੇ ਕਰਤੀ ਸੀਗੀ ਲੜਾਈ ਦੀ ਮੇਰੀ ਭਾਬੀ ਨੇ ਜੀ। ਤੇ ਬ੍ਰਦਰ ਮੇਰਾ ਕੁਛ ਕਹਿੰਦਾ ਨਹੀਂ ਸੀਗਾ ਕਿ ਚਲੋ ਇੰਨਾ ਕੁਛ ਕੀਤਾ ਕਰਾਇਆ, ਘਰ ਦੇ ਵਿੱਚ ਇੰਨਾ ਕੁਛ ਹੋ ਗਿਆ। ਉਹਦੇ ਵਿੱਚ ਸ਼ਾਰਟ ਟੈਂਪਰਡ ਕਾਫੀ ਵਗੈਰਾ ਕਰਦੀ ਰਹੀ ਸੀ ਭਾਬੀ ਮੇਰੀ। ਤੇ ਜਦੋਂ ਉੱਥੇ ਚਲੇ ਗਏ ਆ ਤੀਜੇ ਦਿਨ ਬਾਅਦ ਹੀ ਉੱਥੇ ਉਹਨਾਂ ਨੂੰ ਝੂਠੇ ਕੇਸ ਪਵਾ ਕੇ ਤੇ ਉੱਥੇ ਜੇਲ੍ਹ ਕਰਵਾ ਦਿੱਤੀ ਸੀ। ਅਸੀਂ ਵੀ ਕਾਫੀ ਉਹਨਾਂ ਦੀ ਰਿਕੁਐਸਟ ਵਗੈਰਾ ਕੀਤੀ ਕਿ ਇੱਦਾਂ ਤੁਸੀਂ ਨਾ ਕਰੋ। ਪਹਿਲਾਂ ਹੀ ਫੈਮਿਲੀ ਦੇ ਵਿੱਚ ਕਾਫੀ ਕੁਛ ਹੋਇਆ ਵਾ ਤੇ ਉਹਨਾਂ ਨੇ ਸਾਡੀ ਇੱਕ ਨਹੀਂ ਸੁਣੀ। ਉਸ ਤੋਂ ਬਾਅਦ 'ਚ ਸਾਨੂੰ ਇੰਨੀ ਗੱਲ ਕਹਿ ਕੇ ਤੇ ਸਾਨੂੰ ਆਪਣਾ ਬਲੌਕ ਵਗੈਰਾ ਕਰਤਾ ਸੀਗਾ ਜੀ। ਨੰਬਰ ਵਗੈਰਾ ਵੀ ਉਹਨਾਂ ਨੇ ਚੇਂਜ ਕਰ ਲਿਆ ਸੀ ਆਪਣਾ। ਤੇ ਬ੍ਰਦਰ ਨੂੰ ਫਿਰ ਅਸੀਂ ਇੱਥੋਂ ਗਾਂਹ ਰਿਸ਼ਤੇਦਾਰੀ ਦੇ ਵਿੱਚ ਕਹਿ ਕੇ ਉੱਧਰੋਂ ਮੁੰਡਿਆਂ ਤੋਂ ਉੱਧਰ ਬੇਲ ਕਰਵਾਤੀ ਸੀਗੀ। ਕਾਫੀ ਮੁਸ਼ਕਲ ਹੋਈ ਹੋਣੀ? ਬਹੁਤ ਜ਼ਿਆਦਾ ਜੀ। ਅਸੀਂ ਵੀ ਕਾਫੀ ਇੱਥੇ ਮੁਸ਼ਕਲਾਂ ਅਸੀਂ ਵੀ ਬਥੇਰੀਆਂ ਦੇਖੀਆਂ ਜੀ, ਹੁਣ ਵੀ ਦੇਖ ਰਹੇ ਹਾਂ। ਤੇ ਬ੍ਰਦਰ ਤਾਂ ਮਸਾਂ ਹੀ ਕਹਿ ਦਈਏ ਕਿ ਮਸਾਂ ਇੱਕ ਹਿਸਾਬ ਦਾ ਅਸੀਂ ਉਹਨੂੰ ਬਚਾਇਆ ਜੀ। ਉਹਨੇ 2-3 ਵਾਰੀ ਤਾਂ ਉਹਨੇ ਕੋਸ਼ਿਸ਼ ਵੀ ਕੀਤੀ ਸੀਗੀ ਕਿ ਆਪਣਾ ਆਪਦੇ ਆਪ ਨੂੰ ਨੁਕਸਾਨ ਪਹੁੰਚਾਉਣ ਦੀ ਜੀ। ਤੇ ਫਿਰ ਵੀ ਅਸੀਂ ਉੱਧਰ ਰਿਸ਼ਤੇਦਾਰਾਂ ਨੂੰ ਕਹਿ ਕਵਾ ਕੇ ਅਸੀਂ ਬਹੁਤ ਉਹਨੂੰ ਮਿੰਨਤਾਂ ਕੱਢੀਆਂ ਉਹਦੀਆਂ। ਤੇ ਉਹਦਾ ਕੰਮ ਵੀ ਇੱਕ ਉਹ ਬਹੁਤ ਜ਼ਿਆਦਾ ਹੈਵੀ ਹੈ, ਟਰੱਕ ਲਾਈਨ ਦਾ ਕੰਮ ਕਰਦਾ ਜੀ। ਉਹ ਟੋਟਲੀ ਦੁਖੀ ਹੈ ਜੀ ਆਪਦੀ ਜ਼ਿੰਦਗੀ ਤੋਂ। ਹੁਣ ਵੀ ਕੇਸ ਚੱਲ ਰਿਹਾ ਉੱਧਰ? ਹਾਂਜੀ, ਹੁਣ ਵੀ ਕੇਸ ਚੱਲ ਰਿਹਾ ਜੀ ਉਹਦੇ 'ਤੇ। ਪਰ ਤਲਾਕ ਹੋ ਚੁੱਕਾ ਉਹਨਾਂ ਦਾ? ਹਾਂਜੀ, ਉਹਦਾ ਐਕਚੁਅਲੀ ਲੜਕੀ ਦਾ ਉੱਧਰ ਅਫੇਅਰ ਸੀਗਾ ਕਿਸੇ ਨਾਲ ਪਹਿਲਾਂ ਜੀ। ਉਹਦੇ ਨਾਲ ਰਲ ਕੇ ਉਹਨੇ ਸਾਰੀ ਕਹਾਣੀ ਉਹਨੇ ਪਹਿਲਾਂ ਕ੍ਰੀਏਟ ਕੀਤੀ। ਫਿਰ ਜਿਵੇਂ ਜਿਵੇਂ ਹੁੰਦਾ ਗਿਆ ਉਹਨਾਂ ਨੇ ਕੇਸ ਵੀ ਕਰਵਾਤਾ। ਉਸ ਤੋਂ ਬਾਅਦ 'ਚੋਂ ਉਹਨਾਂ ਨੇ ਤਲਾਕ ਵੀ ਲੈ ਲਿਆ। ਤੇ ਉਹ ਉੱਥੋਂ ਸਿਟੀ ਤੋਂ ਵੀ ਉਹ ਆਪਣਾ ਚਲੇ ਗਏ, ਟੋਰਾਂਟੋ ਵਿੱਚ ਉਹ ਸ਼ਿਫਟ ਹੋ ਗਏ ਆ ਜੀ। ਤੇ ਉੱਥੇ ਜਾ ਕੇ ਹੁਣ ਉਹ ਜਿਨ੍ਹਾਂ ਨਾਲ ਅਫੇਅਰ ਸੀ ਉਹਨਾਂ ਨਾਲ ਰਹਿ ਰਹੇ ਆ ਜੀ। ਬ੍ਰਦਰ ਕੀ ਕੰਮ ਕਰਦਾ ਸੀ ਜਦੋਂ ਇੰਡੀਆ ਦੇ ਵਿੱਚ ਸੀਗਾ, ਤੇ ਹੁਣ ਉੱਥੇ ਕੀ ਕੰਮ ਕਰਦਾ? ਇੱਥੇ ਤਾਂ ਸਟੱਡੀ ਤੋਂ ਬਾਅਦ ਉਹਨਾਂ ਨੇ ਫੈਕਟਰੀ ਹੀ ਸਾਂਭੀ ਸੀਗੀ ਇੱਥੇ ਆਪਣਾ। ਕਿੰਨੇ ਸਾਲ ਉਮਰ ਸੀਗੀ ਉਹਨਾਂ ਦੀ? ਉਮਰ 23-24 ਸੀਗੀ ਜਦੋਂ ਇੱਥੇ ਸੀਗੇ ਮੈਰਿਜ ਦੇ ਦੌਰਾਨ। ਤੇ ਹੁਣ ਉੱਥੇ ਉਹ ਆਪਣਾ ਟਰੱਕ ਲਾਈਨ ਦਾ ਕੰਮ ਕਰ ਰਹੇ ਆ ਜੀ। ਬਹੁਤ ਹੈਵੀ ਕੰਮ ਉਹਨਾਂ ਦਾ। ਇੱਕ ਉਹਨਾਂ ਨੂੰ ਉਹਦਾ ਪਾਸਪੋਰਟ ਨਾ ਹੋਣ ਕਰਕੇ ਉਹਨਾਂ ਨੂੰ ਪੇ ਵੀ ਘੱਟ ਮਿਲਦੀ ਆ। ਉਹਨਾਂ ਤੋਂ ਟਾਈਮ ਵੀ ਓਵਰ ਲਵਾ ਰਹੇ ਆ। ਤਾਂ ਵੀ ਉਹਦਾ ਬਾਹਰ ਜਾਣ ਦਾ ਸੁਪਨਾ ਹੈਗਾ ਸੀਗਾ? ਉਹਦਾ ਬਾਹਰ ਜਾਣ ਦਾ ਸੁਪਨਾ ਸੀਗਾ ਕਿ ਚਲੋ ਆਪਦੇ ਘਰ ਨੂੰ ਥੋੜ੍ਹਾ ਜਿਹਾ ਗਾਂਹ ਹੋਰ ਵਧਾ ਲਾਂਗੇ ਜੀ। ਪਰ ਜਿਹੜੇ ਸੁਪਨੇ ਸੀਗੇ ਅਸੀਂ ਵੇਖੇ ਸੀ, ਸਾਡੀ ਫੈਮਿਲੀ ਨੇ ਵੇਖੇ ਸੀ ਤੇ ਉਹਨੇ ਵੇਖੇ ਸੀ, ਉਹ ਸਾਰੇ ਉਸ ਲੜਕੀ ਨੇ ਸਾਡੇ ਚੂਰ ਕਰਤੇ। ਉਹਦੀ ਮਾਤਾ ਦਾ ਸੁਪਨਾ ਸੀ ਬਾਹਰ ਜਾਣ। ਜਿਹੜੀ ਮਾਂ ਮੇਰੀ ਦਾ ਸੁਪਨਾ ਸੀਗਾ ਉਹ ਵੀ ਇੱਥੋਂ ਚਲੀ ਗਈ, ਨਾ ਉਹਦੇ ਸੁਪਨੇ ਪੂਰੇ ਹੋਏ ਜੀ। ਫਿਰੋਜ਼ਪੁਰ ਤੋਂ ਪਰਮਜੀਤ ਪੰਮਾ, ਇੰਡੋਸ ਟੀਵੀ, ਆਸਟ੍ਰੇਲੀਆ। ਦੋਨੋਂ ਜਣੇ ਬਾਹਰ ਚਲੇ ਗਏ ਸੀਗੇ।
ਇਹੀ ਕੋਈ ਉੱਥੇ ਪਹੁੰਚਣ ਦੌਰਾਨ 3-4 ਦਿਨ ਹੋਏ ਸੀਗੇ ਤੇ ਇਹਨਾਂ ਦੀ ਲੜਾਈ ਇੱਥੇ ਵੀ ਸਟਾਰਟਿੰਗ ਹੋ ਗਈ ਸੀਗੀ। ਕੁਛ ਸਟਾਰਟਿੰਗ ਤਾਂ ਇੱਥੇ ਇਹਨਾਂ ਨੇ ਕਰਤੀ ਸੀਗੀ ਲੜਾਈ ਦੀ, ਮੇਰੀ ਭਾਬੀ ਨੇ ਜੀ। ਤੇ ਜਦੋਂ ਉਹ ਉੱਥੇ ਚਲੇ ਗਏ ਆ ਤੀਜੇ ਦਿਨ ਬਾਅਦ ਹੀ ਉੱਥੇ ਉਹਨਾਂ ਨੂੰ ਝੂਠੇ ਕੇਸ ਪਵਾ ਕੇ ਤੇ ਉੱਥੇ ਜੇਲ੍ਹ ਕਰਵਾ ਦਿੱਤੀ ਸੀ। ਲੜਕੀ ਦੇ ਕਿਸੇ ਨਾਲ ਪਹਿਲਾਂ ਫੇਰ ਦੇ ਜਦੋਂ ਤੇ ਕੈਨੇਡਾ ਚਲੀ ਗਈ ਸੀ, ਪਹਿਲਾਂ ਵਿਆਹ ਤੋਂ ਬਾਅਦ 3-4 ਮਹੀਨੇ ਬਾਅਦ ਚਲੀ ਗਈ ਹੈ। ਤਾਂ ਉੱਥੇ ਕੋਈ ਜਲੰਧਰ ਲੜਕਾ ਸੀ, ਉਹਦੇ ਨਾਲ ਫੇਰ ਹੋ ਗਈ ਉਹਦੇ ਜੀ। ਤੇ ਫੋਨ ਵੀ ਇੱਥੇ ਜਦੋਂ ਆਈ ਕਰਦੀ ਰਹੀ ਹੈ, ਪਾਸੇ ਹੋ ਕੇ ਫੋਨ ਕਰਦੀ ਰਹੀ ਹੈ। ਸਾਨੂੰ ਸ਼ੱਕ ਤਾਂ ਹੋ ਗਿਆ ਸੀ, ਫੋਨ ਕਰਕੇ ਪਾਸੇ ਕਰਦੀ ਹੈ। ਆਈਲੈਟਸ ਕਰਕੇ ਪਿੰਡ ਦੇ ਭੋਲੇ ਭਾਲੇ ਲੜਕਿਆਂ ਦੇ ਨਾਲ ਵਿਆਹ ਕਰ ਵਿਦੇਸ਼ ਜਾਣ ਵਾਲੀਆਂ ਲੜਕੀਆਂ ਦੇ ਵੱਲੋਂ ਲੜਕਿਆਂ ਨਾਲ ਕੀਤੀ ਜਾ ਰਹੀ ਧੋਖਾਧੜੀ ਦੇ ਕੇਸ ਲਗਾਤਾਰ ਸਾਹਮਣੇ ਆ ਰਹੇ ਨੇ। ਤਾਜ਼ਾ ਮਾਮਲਾ ਫਿਰੋਜ਼ਪੁਰ ਤੋਂ ਹੈ। ਜ਼ਿਲ੍ਹਾ ਫਿਰੋਜ਼ਪੁਰ ਦੇ ਤਲਵੰਡੀ ਭਾਈ ਦੇ ਰਹਿਣ ਵਾਲੇ ਇੱਕ ਪਰਿਵਾਰ ਨੇ ਆਪਣੇ ਪੁੱਤਰ ਦਾ ਵਿਆਹ ਮੋਗਾ ਦੀ ਰਹਿਣ ਵਾਲੀ ਕੁੜੀ ਦੇ ਨਾਲ ਕੀਤਾ ਸੀ। ਮੁੰਡੇ ਦੇ ਪਰਿਵਾਰ ਵਾਲਿਆਂ ਨੇ ਕੁੜੀ ਨੂੰ ਵਿਦੇਸ਼ ਭੇਜਣ ਅਤੇ ਵਿਆਹ ਦਾ ਸਾਰਾ ਖਰਚਾ ਚੁੱਕਿਆ ਸੀ ਅਤੇ ਕੁੜੀ ਦੇ ਵਿਆਹ ਕਰਕੇ ਮੁੰਡੇ ਨੂੰ ਕਰੀਬ 1 ਸਾਲ ਦੇ ਬਾਅਦ ਆਪਣੇ ਨਾਲ ਕੈਨੇਡਾ ਲੈ ਗਈ। ਕੈਨੇਡਾ 'ਚ ਜਾਣ ਦੇ 4 ਦਿਨ ਬਾਅਦ ਇੱਕ ਦਿਨ ਅਜਿਹੀ ਨੌਬਤ ਆਈ ਕਿ ਕੁੜੀ ਨੇ ਦਾਜ ਮੰਗਣ ਤੇ ਮਾਰਕੁੱਟ ਕਰਨ ਦੇ ਦੋਸ਼ 'ਚ ਮੁੰਡੇ ਨੂੰ ਕੈਨੇਡਾ ਦੇ ਵਿੱਚ ਜੇਲ੍ਹ ਕਰਵਾ ਦਿੱਤੀ ਅਤੇ 9 ਦਿਨ ਜੇਲ੍ਹ 'ਚ ਰਿਹਾ। ਉਸ ਦੇ ਬਾਅਦ ਜ਼ਮਾਨਤ ਕਰਵਾਈ ਗਈ ਅਤੇ ਹੁਣ ਮੁੰਡੇ ਦਾ ਉੱਥੇ ਕੇਸ ਚੱਲ ਰਿਹਾ। ਉੱਥੇ ਹੀ ਕੁੜੀ ਨੇ ਮੁੰਡੇ ਤੋਂ ਤਲਾਕ ਵੀ ਲੈ ਲਿਆ। ਇਸ ਮੌਕੇ ਮੁੰਡੇ ਓਂਕਾਰ ਦੇ ਪਿਤਾ ਅੰਮ੍ਰਿਤਪਾਲ ਸਿੰਘ ਨੇ ਕਿਹਾ ਕਿ ਅਸੀਂ ਕੁੜੀ ਨੂੰ ਵਿਦੇਸ਼ ਭੇਜਣ ਲਈ ਵਿਦੇਸ਼ 'ਚ ਪੜ੍ਹਾਈ ਦਾ ਸਾਰਾ ਖਰਚਾ ਅਤੇ ਵਿਆਹ ਦਾ ਸਾਰਾ ਖਰਚਾ ਕੀਤਾ ਸੀ। ਮੇਰਾ ਇੱਥੇ ਐਕਸੀਡੈਂਟ ਹੋ ਗਿਆ ਸੀ ਤੇ ਮੇਰੀ ਪਤਨੀ ਦੀ ਵੀ ਮੌਤ ਹਾਦਸੇ ਵਿੱਚ ਹੋਈ ਸੀ। ਪੈਸਾ ਵੀ ਬਹੁਤ ਲੱਗਿਆ ਸੀ, ਪਰ ਫਿਰ ਵੀ ਉਸ ਕੁੜੀ ਨੂੰ ਬਾਹਰ ਭੇਜਿਆ ਸੀ। ਕੁੜੀ ਵਿਆਹ ਕਰਕੇ ਮੁੰਡੇ ਨੂੰ ਕਰੀਬ 1 ਸਾਲ ਬਾਅਦ ਕੈਨੇਡਾ ਲੈ ਗਈ, ਪਰ ਕੁੜੀ ਦੇ ਤੇਵਰ ਬਦਲਣੇ ਸ਼ੁਰੂ ਹੋ ਗਏ ਸਨ ਕਿ ਕੈਨੇਡਾ ਜਾਣ ਦੇ 4 ਦਿਨ ਬਾਅਦ ਅਜਿਹੀ ਨੌਬਤ ਆ ਗਈ ਕਿ ਕੁੜੀ ਨੇ ਉਸਦੇ ਮੁੰਡੇ ਨੂੰ ਦਾਜ ਮੰਗਣ ਅਤੇ ਕੁੱਟਮਾਰ ਕਰਨ ਦੇ ਦੋਸ਼ 'ਚ ਕੈਨੇਡਾ ਜੇਲ੍ਹ ਕਰਵਾ ਦਿੱਤੀ। ਮੈਰਿਜ ਹੋਈ ਸੀ, ਕਿੱਥੋਂ ਦੀ ਲੜਕੀ ਹੈਗੀ ਸੀਗੀ ਤੇ ਕਿਵੇਂ ਤੁਹਾਨੂੰ ਲੱਭੀ ਸੀਗੀ? 2018 ਦੇ ਵਿੱਚ ਸ਼ਾਦੀ ਹੋਈ ਹੈ ਜੀ ਬੇਟੇ ਦੀ। ਤਾਂ ਅਸੀਂ ਅਖਬਾਰ ਤੋਂ ਯਾਨੀ ਕਿ ਦੇਖਿਆ ਸੀ, ਇਹਨਾਂ ਦੀ ਐਡ ਆਈ ਦੇਖੀ ਸੀ ਅਖਬਾਰ 'ਤੇ। ਅਖਬਾਰ ਤੋਂ ਐਡ ਦੇਖ ਕੇ ਅਸੀਂ ਇਹਨਾਂ ਨਾਲ ਗੱਲਬਾਤ ਕੀਤੀ ਤੇ ਚਲੋ ਲੜਕੀ ਪੜ੍ਹਨ ਦੇ ਵਿੱਚ ਵੀ ਪੂਰੀ ਆਪਣੀ ਇਹਦੇ ਬੈਂਡ ਨਹੀਂ ਆ ਰਹੀ ਸੀ ਪੂਰੇ, ਫਿਰ ਵੀ 5.5 ਬੈਂਡ 'ਤੇ ਅਸੀਂ ਵਿਨੇ ਹਰੀ ਨਾਲ ਗੱਲ ਕੀਤੀ। 6.5 ਬੈਂਡ ਤੋਂ 6.5 ਬੈਂਡ ਤੋਂ ਘੱਟ ਕੋਈ ਬੱਚਾ ਜਾ ਨਹੀਂ ਰਿਹਾ ਸੀ ਬਾਹਰ। ਤਾਂ ਵਿਨੇ ਹਰੀ ਨੇ ਗੱਲ ਕੀਤੀ ਵੀ 16 ਲੱਖ ਰੁਪਏ ਲੱਗੂਗਾ, ਵੀ ਮੈਂ ਭੇਜ ਦੂੰਗਾ ਜੀ। ਚਲੋ ਅਸੀਂ ਪੈਸੇ ਵੀ ਲਾਤੇ, ਭੇਜਤੀ ਬਾਹਰ ਜੀ। ਸ਼ੋਪਿੰਗ ਕੀਤੀ, ਸ਼ੋਪਿੰਗ ਕਰਾਈ। ਅਸੀਂ ਕੋਈ ਖਰਚੇ ਕਿਸੇ ਗੱਲੋਂ ਵੀ ਕੋਈ ਢਿੱਲ ਨਹੀਂ ਕੀਤੀ। ਕਿੰਨਾ ਖਰਚਾ ਤੁਸੀਂ ਕੀਤਾ ਸ਼ਾਦੀ ਤੋਂ ਪਹਿਲੇ? ਸ਼ਾਦੀ ਤੋਂ ਪਹਿਲਾਂ ਜੀ 16.5 ਲੱਖ ਤਾਂ ਵਿਨੇ ਹਰੀ ਨੂੰ 16 ਲੱਖ ਵਿਨੇ ਹਰੀ ਕੋਲ ਚਲਾ ਗਿਆ ਜੀ। ਅਤੇ ਬਾਕੀ ਸ਼ੋਪਿੰਗਾਂ ਹੋਈਆਂ ਨੇ, ਵਿਆਹ ਕੀਤਾ ਜੀ। ਵਿਆਹ 'ਤੇ ਤੁਹਾਨੂੰ ਆਪਣਾ 10 ਲੱਖ ਰੁਪਈਆ ਖਰਚਾ, 10 ਲੱਖ ਦੇ ਨੇੜੇ ਤੇੜੇ ਆ ਗਿਆ ਵੀ ਇਹਦਾ ਖਰਚਾ ਜੀ। ਅਤੇ ਬਾਕੀ ਤੁਹਾਨੂੰ ਪਤਾ ਹੀ ਹੁਣ 2-3 ਵਾਰੀ ਇਹ ਜੋ ਖਰਚਾ ਆਪ ਹੀ ਕੀਤਾ ਜੀ, ਟਿਕਟ ਦਾ ਵੀ। ਅਤੇ ਪੜ੍ਹਨ ਦੇ ਵਿੱਚ ਵੀ ਪੂਰੀ ਹੁਸ਼ਿਆਰ ਨਹੀਂ ਸੀ। ਜਿਹੜੀਆਂ ਫੀਸਾਂ ਸੀ ਵੀ ਇੱਥੋਂ ਅਸੀਂ ਭੇਜਦੇ ਰਹੇ। ਟੋਟਲ ਕਿੰਨਾ ਖਰਚਾ ਆ ਗਿਆ ਸੀਗਾ ਸਾਰਾ ਕੁਝ? ਟੋਟਲ ਹੁਣ ਸਾਰਾ ਖਰਚਾ ਇਹਨਾਂ ਦਾ ਜਦੋਂ ਬੇਟਾ ਚਲਾ ਗਿਆ, ਉਹ ਟਿਕਟ ਵੀ ਲਈ ਇਹਨਾਂ ਨੇ, ਠੀਕ ਹੈ ਨਾ ਜੀ। ਉਦੋਂ ਟੋਟਲ ਸਾਰਾ 46 ਲੱਖ ਤੋਂ ਉੱਪਰ ਹੀ ਖਰਚਾ ਗਿਆ। ਕਿਉਂ ਬੇਟੇ ਨੂੰ ਜਦੋਂ ਬਾਹਰ ਚਲਾ ਗਿਆ, ਬੇਟਾ 9 ਦਿਨ ਜੇਲ੍ਹ 'ਚ ਰਿਹਾ, ਉਹ ਤੋਂ ਬਾਅਦ ਵੀ 3-4 ਲੱਖ ਰੁਪਈਆ ਮੈਂ ਇੱਥੋਂ ਭੇਜਿਆ। ਕਿਉਂ ਬੇਟੇ ਨੂੰ ਕੰਮ ਨਹੀਂ ਕੋਈ ਮਿਲ ਰਿਹਾ ਸੀ, ਵਿਖਾਉਂਦਾ ਵੀ ਕਿੱਥੋਂ ਜੀ। ਤੇ ਕਿਵੇਂ ਲਗਾਏ ਤੁਸੀਂ ਪੈਸੇ ਆਪਣੇ, ਜਿਹੜੇ ਇੰਨੇ ਪੈਸੇ? ਬੇਟੇ ਨੂੰ ਚਲੋ ਕੰਮ ਤਾਂ ਸਾਡਾ ਚਲੋ ਇੱਥੇ ਵੀ ਸੀਗਾ ਵਧੀਆ, ਚਲੋ ਸਾਨੂੰ ਇੰਨਾ ਪਤਾ ਨਹੀਂ ਸੀਗਾ ਵੀ ਆਹ ਕੁਛ ਹੋਣਾ ਸਾਡੇ ਨਾਲ, ਆਹ ਜ਼ਿੰਦਗੀ 'ਚ ਆਪਣਾ ਵਾਪਰਨਾ ਹੀ। ਚਲੋ ਇਸ ਕੰਮ ਦੇ ਪਿੱਛੇ ਅਸੀਂ ਓਂਕਾਰ ਦਾ ਵੀ ਆਪਣੇ ਵੀਜ਼ਾ ਨਹੀਂ ਲੱਗ ਰਿਹਾ ਸੀ। ਅਸੀਂ ਵੀ ਜੀਤਪੁਰ ਗੁਰਦੁਆਰਾ ਫਿਰ ਤੋਂ ਨਾ ਅਸੀਂ ਉੱਥੇ ਮੱਥੇ 'ਤੇ ਜਾਂਦੇ ਰਹਿੰਦੇ ਸੀ। ਚਲੋ ਅਸੀਂ ਅਰਦਾਸ ਕੀਤੀ ਇੱਥੇ ਘਰੇ ਆਪਣੇ ਬਾਬਾ ਜੀ ਕੋਲ, ਅਤੇ ਚਲੋ ਗੁਰੂ ਗ੍ਰੰਥ ਸਾਹਿਬ ਇੱਥੇ ਗੁਰਦੁਆਰਾ ਹੈ, ਅਰਦਾਸ ਕੀਤੀ ਚਲੋ ਬੇਟਾ ਬਾਹਰ ਚਲਾ ਜਾਏ, ਚਲੋ ਉੱਥੇ ਗੁਰਦੁਆਰੇ ਜਹਾਜ਼ ਚੜ੍ਹਾ ਕੇ ਆਵਾਂਗੇ। ਤੋ ਮੱਸਿਆ ਦਿਨ ਸੀਗਾ, ਅਸੀਂ ਜੀਤਪੁਰ ਜਹਾਜ਼ ਚੜ੍ਹਾਉਣ ਗਏ, ਜੋ ਛੋਟਾ ਜਹਾਜ਼ ਹੁੰਦਾ ਖੇਡਣ ਵਾਲਾ ਬੱਚਾ ਨੇ, ਉਹ ਬੜਾ ਵਧੀਆ ਜਹਾਜ਼ ਲੈ ਕੇ ਖਰੀਦਿਆ। ਉਹ ਜਹਾਜ਼ ਚੜ੍ਹਾ ਕੇ ਗੁਰਦੁਆਰੇ ਵਾਪਸ ਆ ਰਹੇ ਤਾਂ ਪਿੱਛੇ ਮਾਚੇ ਪੂਰੇ ਐਕਸੀਡੈਂਟ ਹੋਣਾ ਹਮਾਰਾ ਜੀ।
तो हमारा एक्सीडेंट हो गया मेरा, तो मेरे घर वाली तो चल बसी तो मैनू पैरालाइज हो गया। डॉक्टर ने जवाब दिता तो चलो नुकसान बहुत हो गया जी, घर दी मेरी चली गई तो असी की कटे जी, बच्चा पे जी। उस तो बाद बच्चा 9 जो चली गई लड़के नूं लै गई 2019 ਦੇ 6ਵੇਂ ਮਹੀਨੇ ਵਿੱਚ ਮੇਰਾ ਐਕਸੀਡੈਂਟ ਹੋਇਆ। 2019 ਦੇ 6ਵੇਂ ਮਹੀਨੇ ਤੋਂ ਬਾਅਦ ਆਪਣੇ 9ਵੇਂ ਮਹੀਨੇ 2019 ਚ ਬੇਟੇ ਨੂੰ ਲੈ ਗਈ ਬਾਹਰ ਜੀ। ਪਹਿਲੇ ਲੜਕੀ ਗਈ ਚਲੀ ਸੀ ਬਾਹਰ ਮੈਰਿਜ? ਪਹਿਲੇ ਮੈਰਿਜ ਤੋਂ ਬਾਅਦ 2 ਵਾਰੀ ਲੜਕੀ ਚਲੀ ਗਈ, 2 ਵਾਰ ਆਈ ਇੱਥੇ ਹੀ। ਅੱਛਾ 2 ਵਾਰੀ ਆਈ ਹੈ? ਹਾਂਜੀ 2 ਵਾਰੀ ਆਈ ਹੈ। ਤੁਹਾਡੇ ਘਰ ਦੇ ਵਿੱਚ ਹੀ ਰਹੀ ਸੀਗੀ? ਘਰ ਦੇ ਵਿੱਚ ਹੀ ਰਹੀ। ਵਿਆਹ ਕਰਵਾ ਕੇ ਵੀ 3-4 ਮਹੀਨੇ ਇੱਥੇ ਰਹੀ ਹੈ ਜੀ। ਤੇ ਚਲੋ ਅਸੀਂ ਤੇ ਜਦੋਂ ਮੈਂ ਤਾਂ ਮੰਜੇ 'ਤੇ ਪਿਆ ਸੀ, ਮੈਨੂੰ ਪੈਰਾਲਾਈਜ਼ ਸੀਗਾ ਜੀ। ਡਾਕਟਰਾਂ ਨੇ ਮੈਨੂੰ ਵੀ ਜਵਾਬ ਦਿੱਤਾ ਜੀ, ਚਲੋ ਮਾਲਕ ਦੀ ਕਿਰਪਾ ਨਾਲ ਚਲੋ ਬੰਦਗੀ ਭਜਨ ਬੰਦਗੀ ਕਰਦਾ ਸੀ ਮੈਂ, ਚਲੋ ਮਾਲਕ ਨੇ ਉਠਾਇਆ ਬਿਸਤਰੇ ਤੋਂ ਮੰਜੇ ਤੋਂ, ਜਿੰਨ ਜੋਗਾ ਹੈਗਾ ਪੂਰਾ, ਮੇਰੇ ਹੱਥ ਪੈਰ ਨਹੀਂ ਹਜੇ ਪੂਰੇ ਕੰਮ ਕਰੇ ਜਿਹੜੀਆਂ ਮਾੜਾ ਮੋਟਾ ਚਲੋ ਤੁਰਿਆ ਫਿਰਦਾ ਮੈਂ। ਅਤੇ ਬੇਟਾ ਜੀ ਉੱਧਰ ਆਪਣਾ ਚਲਾ ਗਿਆ, ਨਾਲ ਚਲਾ ਗਈ 2019 ਵਿੱਚ 8ਵੇਂ 9ਵੇਂ ਮਹੀਨੇ 'ਚ ਨਾਲ। ਤੋ ਸਾਨੂੰ ਖੜੇ ਪੈਰੀ ਛੋਟੇ ਬੇਟੇ ਦੀ ਸ਼ਾਦੀ ਕਰਨੀ ਪਈ ਜੀ। ਉਹਦੀ ਉਮਰ ਵੀ ਘੱਟ ਹੀ ਸੀ, ਉਹਦੀ ਉਮਰ 19 ਸਾਲ ਦੇ ਵਿੱਚ ਉਹਦੀ ਸ਼ਾਦੀ ਕਰਨੀ ਪਈ ਜੀ। ਅਤੇ ਉੱਥੇ ਕੈਨੇਡਾ ਜਦੋਂ ਚਲੇ ਗਏ, ਚੌਥੇ 5ਵੇਂ ਦਿਨ ਬਾਅਦ ਹੀ ਇਹਨਾਂ ਨੇ ਕੁੜੀ ਲੜਕੀ ਨੇ ਉੱਥੇ ਕੇਸ ਪਾ ਦਿੱਤੇ, ਝੂਠੇ ਕੇਸ ਪਾਤੇ। ਚਲੋ ਵਿਆਹ ਕੇ ਲੈਂਦੀ, ਫਿਰ ਵੀ ਉੱਧਰ ਦੀ ਸਰਕਾਰ ਮੰਨਦੀ ਹੈ, ਪਰ ਉਹ ਝੂਠਾ ਕੇਸ ਹੈ, ਉਧਰ ਸਰਕਾਰ ਮੰਨੀ ਜਾਂਦੀ ਹੈ, ਪਰ ਉਹ ਝੂਠਾ ਕੇਸ ਹੈ ਜੀ। ਕਿਉਂ ਕੁੜੀ 'ਤੇ ਕੋਈ ਨਿਸ਼ਾਨ ਹੋਵੇ, ਉਹਦੀ ਸਰਕਾਰ ਨੇ ਕਹਿ ਦਿੱਤਾ ਵੀ ਇੱਥੇ ਕੇਸ ਪਾਉਣਾ, ਕੇਸ ਪਾਤਾ। ਕੋਈ ਲੜਕੀ ਨੂੰ ਜਸਵੀਰ ਨੇ ਜਿਹੜਾ ਉਹਦੇ ਹਰਾਸਮੈਂਟ ਦਾ ਕੇਸ ਪਾਇਆ ਜਾਂ ਕੁਛ ਵੀ ਪਾਇਆ, ਜਾਂ ਲੜਕੇ ਨੇ ਕੋਈ ਕੁੱਟਮਾਰ ਨਹੀਂ ਕੀਤੀ, ਜਾਂ ਉਹ ਦੱਸ ਦੇਵੇ ਮੈਨੂੰ ਸਬੂਤ ਦੱਸ ਦੇਵੇ, ਜਾਂ ਆਪਣੀ ਜੋ ਹੁੰਦੀ ਹੈ ਡਾਕਟਰੀ ਕਰਵਾ ਕੇ ਸਾਨੂੰ ਦੱਸ ਦੇਵੇ, ਠੀਕ ਹੈ ਨਾ ਜੀ। ਲੜਕਾ ਉੱਥੇ ਫਿਰ ਕਿੰਨੀ ਦੇਰ ਅੰਦਰ ਰਿਹਾ ਹੈਗਾ? 9 ਦਿਨ ਅੰਦਰ ਹੈ ਜੀ। ਉਹਨੂੰ ਅਸੀਂ ਫਿਰ 9 ਦਿਨ ਬਾਅਦ ਅਸੀਂ ਇੱਥੋਂ ਬੰਦੇ ਪਾ ਕੇ ਲੜਕੀ ਨੂੰ ਬਾਹਰ ਕਢਾਇਆ ਜੀ। ਹੁਣ ਉਹ ਬਹੁਤ ਜ਼ਿਆਦਾ ਔਖਾ ਹੈ ਜੀ, ਉੱਥੇ ਟਰੱਕਾਂ ਦਾ ਕੰਮ ਕਰਦਾ ਪਿਆ ਜੀ, ਉਹਦਾ ਪਾਸਪੋਰਟ ਜ਼ਬਤ ਹੈ ਜੀ। ਅਤੇ ਅਸੀਂ ਵੀ ਇੱਥੇ ਇੱਕ ਦੂਜੇ ਪਾਸੇ ਜੀ, ਮੇਰਾ 50 ਲੱਖ ਤੋਂ ਉੱਪਰ ਲੱਗ ਗਿਆ ਜੀ, ਪਰ ਇੰਨੇ ਪੈਸੇ ਮੈਨੂੰ ਪਤਾ ਵੀ ਇੰਨੇ ਪੈਸੇ ਲੱਗਣੇ ਸੀ ਤਾਂ ਬੱਚਾ ਮੇਰਾ ਵਰਕ ਪਰਮਿਟ 'ਤੇ ਚਲਾ ਜਾਣਾ ਸੀ, ਇੰਨੇ ਪੈਸੇ ਮੇਰੇ ਫਿਰ ਵੀ ਲੱਗਣੇ ਸੀ। ਅਤੇ ਹੁਣ ਤੁਸੀਂ ਇੱਥੇ ਵੀ ਕੋਈ ਮਾਮਲਾ ਦਰਜ ਕਰਾਇਆ ਹੈਗਾ ਲੜਕੀਆਂ ਦੇ ਉੱਪਰ? ਲੜਕੀ ਦੇ ਉੱਪਰ ਕੇਸ ਕੀਤਾ ਜੀ, ਧੋਖਾਧੜੀ ਦਾ ਮਾਮਲਾ ਜੀ। ਅਤੇ ਹੁਣ ਉੱਥੇ ਲੜਕੀ ਜਿਹੜੀ ਆ ਉੱਥੇ ਹੀ ਰਹਿੰਦੀ ਹੈਗੀ ਆ? ਲੜਕੀ ਦੇ ਕਿਸੇ ਨਾਲ ਪਹਿਲਾਂ ਫੇਰ ਤੇ ਜਦੋਂ ਉੱਥੇ ਕੈਨੇਡਾ ਚਲੀ ਗਈ ਸੀ, ਪਹਿਲਾਂ ਵਿਆਹ ਤੋਂ ਬਾਅਦ 3-4 ਮਹੀਨੇ ਬਾਅਦ ਚਲੀ ਗਈ ਹੈ। ਤਾਂ ਉੱਥੇ ਕੋਈ ਜਲੰਧਰ ਲੜਕਾ ਸੀ, ਉਹਦੇ ਨਾਲ ਫੇਰ ਹੋ ਗਈ ਉਹਦੇ ਜੀ। ਅਤੇ ਫੋਨ ਵੀ ਇੱਥੇ ਜਦੋਂ ਆਈ ਕਰਦੀ ਰਹੀ ਹੈ, ਪਾਸੇ ਹੋ ਕੇ ਫੋਨ ਕਰਦੀ ਰਹੀ ਹੈ। ਸਾਨੂੰ ਸ਼ੱਕ ਤਾਂ ਹੋ ਗਿਆ ਸੀ, ਫੋਨ ਕਰਕੇ ਪਾਸੇ ਕਰਦੀ ਹੈ, ਕਿਉਂ ਮੈਂ ਤਾਂ ਬਿਸਤਰੇ 'ਤੇ ਪਿਆ ਜੀ, ਮੈਂ ਤਾਂ ਉੱਠ ਨਹੀਂ ਸਕਦਾ ਸੀ, ਮੇਰਾ ਕੋਈ ਅੰਗ ਪੈਰ ਨਹੀਂ ਹਿਲਦਾ ਪਿਆ ਸੀ। ਤਾਂ ਮੈਂ ਤਾਂ ਗੇੜੇ ਨੇ ਮਾਰਸ਼ਾਂ ਕੀਤੀਆਂ, ਦਵਾਈ ਦਿੱਤੀ ਲਈ ਹੈ ਜੀ। ਤਾਂ ਮੈਨੂੰ ਪਈ ਨੂੰ ਹਸਪਤਾਲ ਗੱਡੀ 'ਚ ਪਾ ਕੇ ਲੰਮਾ ਲੈ ਜਾਂਦੇ ਰਹੇ ਹਸਪਤਾਲ। ਚਲੋ ਮੈਂ ਇੱਥੇ ਆ ਕੇ, ਮੇਰਾ ਪਿੰਡ ਮੋਗਾ ਜ਼ਿਲ੍ਹੇ 'ਚ ਸੁਸਨ ਪਿੰਡ ਪੈਂਦਾ ਜੀ, ਡੋਗਰ ਵਾਲੇ ਫਾਟਕ ਕੋਲੇ, ਜੋ ਮੋਗੇ ਤੋਂ ਤਲਵੰਡੀ ਨੂੰ ਆ ਰਹੇ ਜੀ ਰੋਡ 'ਤੇ। ਅਤੇ ਚਲੋ ਮੈਂ ਇੱਥੇ ਆਇਆ ਜੀ, 20-22 ਸਾਲ ਮੈਂ ਦਿਨ ਭਰ ਰਾਤ ਮਿਹਨਤ ਕੀਤੀ, ਮੈਂ ਕਿਰਾਏ 'ਤੇ ਰਿਹਾ ਇੱਥੇ। ਚਲੋ ਮੈਂ ਕੀ ਦੇਖਿਆ ਜਿੱਥੇ ਆ ਕੇ, ਮੈਂ ਕੋਈ ਆਪਣੀ ਜ਼ਿੰਦਗੀ ਕੋਈ ਸੁੱਖ ਨਹੀਂ ਦੇਖਿਆ ਜੀ। ਇਹਨੇ ਸਾਨੂੰ ਉਹ ਦਿਨ ਦਿਖਾ ਦੇ ਜਿਹਨੇ ਅਸੀਂ ਨਹੀਂ ਦੇਖਣੇ ਲੜਕੀ। ਬੇਟਾ ਹਜੇ ਵੀ ਠੀਕ ਨਹੀਂ ਹੈਗਾ ਜੀ। ਬੇਟਾ ਹੁਣ ਉੱਥੇ ਇਕੱਲਾ ਰਹਿ ਰਿਹਾ ਸੀ, ਲੜਕੀ ਉੱਥੇ ਸੈਪਰੇਟ ਰਹਿੰਦੀ ਹੈਗੀ? ਲੜਕੀ ਸਾਡੇ ਹੀ, ਲੜਕੀ ਟੋਰਾਂਟੋ ਚਲੀ ਗਈ, ਲੜਕੇ ਨੇ ਰੈਡ ਹੋ ਗਏ ਉਸਨੇ, ਲੜਕੀ ਉਹਦੇ ਘਰ ਰਹਿ ਰਹੀ ਹੈ। ਲੜਕੇ ਮੇਰੇ ਨੂੰ ਉਹਨੇ ਤਲਾਕ ਦੇ ਦਿੱਤਾ ਜੀ, ਡਿਵੋਰਸ ਹੋ ਗਿਆ ਉੱਥੇ? ਡਿਵੋਰਸ ਹੋ ਗਿਆ। ਲੜਕੇ ਦੀ ਕੋਈ ਸੁਣਵਾਈ ਨਹੀਂ ਉਧਰ ਜੀ, ਇੰਡੀਆ ਦੇ ਵਿੱਚ ਕੋਈ ਸੁਣਵਾਈ ਨਹੀਂ ਕਰ ਰਿਹਾ, ਉੱਥੇ ਸਿਰਫ ਲੜਕੀ ਸੁਣੀ ਜਾਂਦੀ। ਤੁਹਾਡੀ ਗੱਲ ਹੁੰਦੀ ਹੈ ਬੇਟੇ ਨਾਲ? ਬੇਟੇ ਨਾਲ ਗੱਲਬਾਤ ਹੁੰਦੀ ਹੈ, ਪਰ ਲੜਕੀ ਨੇ ਸਾਡੇ ਫੋਨ ਬਲੌਕ 'ਚ ਪਾ ਦਿੱਤੀ। ਲੜਕੀ ਨੇ ਆਪਦਾ ਨੰਬਰ ਵੀ ਚੇਂਜ ਕਰ ਲਿਆ। ਹੁਣ ਤੁਸੀਂ ਇੱਥੇ ਕੀ ਕਾਰਵਾਈ ਕਰਵਾ ਰਹੇ ਹੈਗੇ ਹੋ ਪੁਲਿਸ ਤੋਂ? ਅਸੀਂ ਕਾਰਵਾਈ ਕਰਵਾ ਰਹੇ ਹਾਂ ਵੀ ਇਹਨਾਂ ਨੇ ਸਾਡੇ ਨਾਲ 420 ਕੀਤੀ। ਅਸੀਂ ਇਹ ਕੇਸ ਪਾਏ ਉਹਨਾਂ ਦੇ, ਲੜਕੀ ਵਾਲਿਆਂ ਦੀ। ਸਾਰੀ ਪੜ੍ਹਾਈ ਦਾ ਖਰਚਾ ਵੀ ਜਿਹੜਾ ਤੁਸੀਂ ਸਭ ਕੁਛ, ਲੜਕੀ ਦਾ ਪੜ੍ਹਾਈ ਦਾ ਆਈਲੈਟਸ ਦਾ ਖਰਚਾ ਚਲੋ ਉਹਨਾਂ ਨੇ ਕੀਤਾ ਸੀ ਮੋਗੇ ਵਾਲੇ ਨੇ, ਅਤੇ ਜਿਹੜਾ ਆਪਣਾ ਪੜ੍ਹਾਈ ਉੱਥੇ ਕੈਨੇਡਾ 'ਚ ਕੀਤੀ ਉਹ ਸਾਰਾ ਖਰਚਾ ਅਸੀਂ ਕੀਤਾ ਜੀ। ਅੱਛਾ, ਉਹ ਸਾਰਾ ਵਿਆਹ ਦਾ ਖਰਚ ਅਸੀਂ ਕੀਤਾ ਹੈ। ਅਸੀਂ ਕੋਈ ਇੱਕ ਚਮਚ ਨਹੀਂ ਉਹਨਾਂ ਤੋਂ। ਉੱਥੇ ਹੀ ਵਿਦੇਸ਼ 'ਚ ਰਹਿ ਰਹੇ ਓਂਕਾਰ ਦੇ ਭਰਾ ਹਰਪ੍ਰੀਤ ਸਿੰਘ ਨੇ ਕਿਹਾ ਕਿ ਸਾਡਾ ਸਭ ਕੁਝ ਖਤਮ ਹੋ ਗਿਆ। ਭਰਾ ਦਾ ਬਾਹਰ ਜਾਣ ਦਾ ਸੁਪਨਾ ਸੀ, ਮੇਰੀ ਮਾਂ ਦਾ ਸੁਪਨਾ ਸੀ, ਪਰ ਨਾ ਮੇਰੀ ਮਾਂ ਰਹੀ ਅਤੇ ਭਰਾ ਵੀ ਪਰੇਸ਼ਾਨ ਹੈ।
ਉਸ ਦਾ ਪਾਸਪੋਰਟ ਵੀ ਜ਼ਬਤ ਹੈ। ਇਹਨਾਂ ਦੀ ਮੈਰਿਜ 2018 ਦੇ ਵਿੱਚ ਹੋਈ ਸੀਗੀ ਤੇ ਪਹਿਲਾਂ ਫਾਈਲ ਲਗਵਾਈ ਸੀਗੀ ਉਧਰੋਂ ਮੇਰੀ ਭਾਬੀ ਨੇ ਜੀ ਤੇ ਉਹਦੇ ਵਿੱਚ ਰਿਫਿਊਜ਼ਲ ਆ ਗਈ ਸੀਗੀ ਤੇ ਉਸ ਤੋਂ ਬਾਅਦ ਚੋਂ ਅਸੀਂ ਥੋੜਾ ਜਿਹਾ ਵਿੱਚ ਗੈਪ ਪਾਉਣ ਦੀ ਸੋਚਿਆ ਸੀਗਾ ਜੀ ਤੇ 19 ਦੇ ਵਿੱਚ ਜਦੋਂ ਉਧਰ ਸਟੱਡੀ ਕੰਟੀਨਿਊ ਕਰ ਲਈ ਸੀ ਮੇਰੀ ਭਾਬੀ ਨੇ ਜੀ। ਫਿਰ ਫਾਦਰ ਤੇ ਮਦਰ ਦੋਨੋਂ ਗੁਰਦੁਆਰੇ ਗਏ ਸੀਗੇ ਜਹਾਜ਼ ਚੜ੍ਹਾਉਣ ਜੀ। ਉਧਰੋਂ ਵਾਪਸੀ ਤੇ ਇਹਨਾਂ ਦਾ ਐਕਸੀਡੈਂਟ ਹੋ ਗਿਆ ਸੀਗਾ ਜੀ ਤੇ ਐਕਸੀਡੈਂਟ ਦੇ ਵਿੱਚ ਫਾਦਰ ਸਾਹਿਬ ਨੂੰ ਤਾਂ ਆਪਣਾ ਪੈਰਾਲਾਈਜ਼ ਹੋ ਗਿਆ ਸੀ, ਮਦਰ ਐਕਸਪਾਇਰ ਹੋ ਗਏ ਸੀਗੇ ਜੀ। ਉਸ ਤੋਂ 1 ਮੰਥ ਬਾਅਦ ਅਸੀਂ ਫਿਰ ਉੱਧਰੋਂ ਬੁਲਾਇਆ ਸੀਗਾ ਜੀ ਭਾਬੀ ਨੂੰ ਬਾਹਰੋਂ ਤੇ ਉੱਧਰੋਂ ਇਸ ਦੇ ਦੌਰਾਨ ਹੀ ਉੱਧਰੋਂ ਇੱਕ ਵਾਰੀ ਫਾਈਲ ਉਹਨਾਂ ਨੇ ਦੁਬਾਰਾ ਲਗਵਾਤੀ ਸੀਗੀ ਜੀ ਤੇ ਜਦੋਂ ਇੱਥੇ ਆਏ ਸੀਗੇ ਤੇ 1 ਮੰਥ ਦੇ ਵਿੱਚ ਹੀ ਉਹਨਾਂ ਦਾ ਉੱਧਰੋਂ ਵੀਜ਼ਾ ਆ ਗਿਆ ਸੀਗਾ ਜੀ ਮੇਰੇ ਬ੍ਰਦਰ ਦਾ। ਫਿਰ ਅਸੀਂ ਇਹ ਸੋਚਿਆ ਸੀਗਾ ਦੋਨਾਂ ਨੂੰ ਉੱਥੇ ਬਾਹਰ ਭੇਜਣ ਦਾ ਜੀ। ਦੋਨੋਂ ਜਣੇ ਬਾਹਰ ਚਲੇ ਗਏ ਸੀਗੇ। ਇਹੀ ਕੋਈ ਉੱਥੇ ਪਹੁੰਚਣ ਦੌਰਾਨ 3-4 ਦਿਨ ਹੋਏ ਸੀਗੇ ਤੇ ਇਹਨਾਂ ਦੀ ਲੜਾਈ ਇੱਥੇ ਵੀ ਸਟਾਰਟਿੰਗ ਹੋ ਗਈ ਸੀਗੀ। ਕੁਛ ਸਟਾਰਟਿੰਗ ਤਾਂ ਇੱਥੇ ਇਹਨਾਂ ਨੇ ਕਰਤੀ ਸੀਗੀ ਲੜਾਈ ਦੀ ਮੇਰੀ ਭਾਬੀ ਨੇ ਜੀ ਤੇ ਬ੍ਰਦਰ ਮੇਰਾ ਕੁਛ ਕਹਿੰਦਾ ਨਹੀਂ ਸੀਗਾ ਕਿ ਚਲੋ ਇੰਨਾ ਕੁਛ ਕੀਤਾ ਕਰਾਇਆ ਘਰ ਦੇ ਵਿੱਚ, ਇੰਨਾ ਕੁਛ ਹੋ ਗਿਆ। ਉਹਦੇ ਵਿੱਚ ਸ਼ਾਰਟ ਟੈਂਪਰਡ ਕਾਫੀ ਵਗੈਰਾ ਕਰਦੀ ਰਹੀ ਸੀ ਭਾਬੀ ਮੇਰੀ ਤੇ ਜਦੋਂ ਉੱਥੇ ਚਲੇ ਗਏ ਆ ਤੀਜੇ ਦਿਨ ਬਾਅਦ ਹੀ ਉੱਥੇ ਉਹਨਾਂ ਨੂੰ ਝੂਠੇ ਕੇਸ ਪਵਾ ਕੇ ਤੇ ਉੱਥੇ ਜੇਲ੍ਹ ਕਰਵਾ ਦਿੱਤੀ ਸੀਗੀ। ਅਸੀਂ ਵੀ ਕਾਫੀ ਉਹਨਾਂ ਦੀ ਰਿਕੁਐਸਟ ਵਗੈਰਾ ਕੀਤੀ ਕਿ ਇੱਦਾਂ ਤੁਸੀਂ ਨਾ ਕਰੋ। ਪਹਿਲਾਂ ਹੀ ਫੈਮਿਲੀ ਦੇ ਵਿੱਚ ਕਾਫੀ ਕੁਛ ਹੋਇਆ ਵਾ ਤੇ ਉਹਨਾਂ ਨੇ ਸਾਡੀ ਇੱਕ ਨਹੀਂ ਸੁਣੀ। ਉਸ ਤੋਂ ਬਾਅਦ 'ਚ ਸਾਨੂੰ ਇੰਨੀ ਗੱਲ ਕਹਿ ਕੇ ਤੇ ਸਾਨੂੰ ਆਪਣਾ ਬਲੌਕ ਵਗੈਰਾ ਕਰਤਾ ਸੀਗਾ ਜੀ। ਨੰਬਰ ਵਗੈਰਾ ਵੀ ਉਹਨਾਂ ਨੇ ਚੇਂਜ ਕਰ ਲਿਆ ਸੀ ਆਪਣਾ ਤੇ ਬ੍ਰਦਰ ਨੂੰ ਫਿਰ ਅਸੀਂ ਇੱਥੋਂ ਗਾਂਹ ਰਿਸ਼ਤੇਦਾਰੀ ਦੇ ਵਿੱਚ ਕਹਿ ਕੇ ਉੱਧਰੋਂ ਮੁੰਡਿਆਂ ਤੋਂ ਉੱਧਰ ਬੇਲ ਕਰਵਾਤੀ ਸੀਗੀ। ਕਾਫੀ ਮੁਸ਼ਕਲ ਹੋਈ ਹੋਣੀ ਬਹੁਤ ਜ਼ਿਆਦਾ ਜੀ। ਅਸੀਂ ਵੀ ਕਾਫੀ ਇੱਥੇ ਮੁਸ਼ਕਲਾਂ ਅਸੀਂ ਵੀ ਬਥੇਰੀਆਂ ਦੇਖੀਆਂ ਜੀ, ਹੁਣ ਵੀ ਦੇਖ ਰਹੇ ਹਾਂ ਤੇ ਬ੍ਰਦਰ ਤਾਂ ਮਸਾਂ ਹੀ ਕਹਿ ਦਈਏ ਕਿ ਮਸਾਂ ਇੱਕ ਹਿਸਾਬ ਦਾ ਅਸੀਂ ਉਹਨੂੰ ਬਚਾਇਆ ਜੀ। ਉਹਨੇ 2-3 ਵਾਰੀ ਤਾਂ ਉਹਨੇ ਕੋਸ਼ਿਸ਼ ਵੀ ਕੀਤੀ ਸੀਗੀ ਕਿ ਆਪਣਾ ਆਪਦੇ ਆਪ ਨੂੰ ਨੁਕਸਾਨ ਪਹੁੰਚਾਉਣ ਦੀ ਤੇ ਫਿਰ ਵੀ ਅਸੀਂ ਉੱਧਰ ਰਿਸ਼ਤੇਦਾਰਾਂ ਨੂੰ ਕਹਿ ਕਵਾ ਕੇ ਅਸੀਂ ਬਹੁਤ ਉਹਨੂੰ ਮਿੰਨਤਾਂ ਕੱਢੀਆਂ ਉਹਦੀਆਂ ਤੇ ਉਹਦਾ ਕੰਮ ਵੀ ਇੱਕ ਉਹ ਬਹੁਤ ਜ਼ਿਆਦਾ ਹੈਵੀ ਹੈ, ਟਰੱਕ ਲਾਈਨ ਦਾ ਕੰਮ ਕਰਦਾ ਜੀ। ਉਹ ਟੋਟਲੀ ਦੁਖੀ ਹੈ ਜੀ ਆਪਦੀ ਜ਼ਿੰਦਗੀ ਤੋਂ। ਹੁਣ ਵੀ ਕੇਸ ਚੱਲ ਰਿਹਾ ਉੱਧਰ? ਹਾਂਜੀ, ਹੁਣ ਵੀ ਕੇਸ ਚੱਲ ਰਿਹਾ ਜੀ ਉਹਦੇ 'ਤੇ। ਪਰ ਤਲਾਕ ਹੋ ਚੁੱਕਾ ਉਹਨਾਂ ਦਾ? ਹਾਂਜੀ, ਉਹਦਾ ਐਕਚੁਅਲੀ ਲੜਕੀ ਦਾ ਉੱਧਰ ਅਫੇਅਰ ਸੀਗਾ ਕਿਸੇ ਨਾਲ ਪਹਿਲਾਂ ਜੀ। ਉਹਦੇ ਨਾਲ ਰਲ ਕੇ ਉਹਨੇ ਸਾਰੀ ਕਹਾਣੀ ਉਹਨੇ ਪਹਿਲਾਂ ਕ੍ਰੀਏਟ ਕੀਤੀ। ਫਿਰ ਜਿਵੇਂ ਹੁੰਦਾ ਗਿਆ ਉਹਨਾਂ ਨੇ ਕੇਸ ਵੀ ਕਰਵਾਤਾ। ਉਸ ਤੋਂ ਬਾਅਦ 'ਚੋਂ ਉਹਨਾਂ ਨੇ ਤਲਾਕ ਵੀ ਲੈ ਲਿਆ ਤੇ ਉਹ ਉੱਥੋਂ ਸਿਟੀ ਤੋਂ ਵੀ ਉਹ ਆਪਣਾ ਚਲੇ ਗਏ, ਟੋਰਾਂਟੋ ਵਿੱਚ ਉਹ ਸ਼ਿਫਟ ਹੋ ਗਏ ਆ ਜੀ ਤੇ ਉੱਥੇ ਜਾ ਕੇ ਹੁਣ ਉਹ ਜਿਨ੍ਹਾਂ ਨਾਲ ਅਫੇਅਰ ਸੀ ਉਹਨਾਂ ਨਾਲ ਰਹਿ ਰਹੇ ਆ ਜੀ। ਬ੍ਰਦਰ ਕੀ ਕੰਮ ਕਰਦਾ ਸੀ ਜਦੋਂ ਇੰਡੀਆ ਦੇ ਵਿੱਚ ਸੀਗਾ ਤੇ ਹੁਣ ਉੱਥੇ ਕੀ ਕੰਮ ਕਰਦਾ? ਇੱਥੇ ਤਾਂ ਸਟੱਡੀ ਤੋਂ ਬਾਅਦ ਉਹਨਾਂ ਨੇ ਫੈਕਟਰੀ ਹੀ ਸਾਂਭੀ ਸੀਗੀ ਇੱਥੇ ਆਪਣਾ। ਕਿੰਨੇ ਸਾਲ ਉਮਰ ਸੀਗੀ ਉਹਨਾਂ ਦੀ? ਉਮਰ 23-24 ਸੀਗੀ ਜਦੋਂ ਇੱਥੇ ਸੀਗੇ ਮੈਰਿਜ ਦੇ ਦੌਰਾਨ ਤੇ ਹੁਣ ਉੱਥੇ ਉਹ ਆਪਣਾ ਟਰੱਕ ਲਾਈਨ ਦਾ ਕੰਮ ਕਰ ਰਹੇ ਜੀ। ਬਹੁਤ ਹੈਵੀ ਕੰਮ ਉਹਨਾਂ ਦਾ। ਇੱਕ ਉਹਨਾਂ ਨੂੰ ਉਹਦਾ ਪਾਸਪੋਰਟ ਨਾ ਹੋਣ ਕਰਕੇ ਉਹਨਾਂ ਨੂੰ ਪੇ ਵੀ ਘੱਟ ਮਿਲਦੀ ਆ, ਉਹਨਾਂ ਤੋਂ ਟਾਈਮ ਵੀ ਓਵਰ ਲਵਾ ਰਹੇ ਆ ਤਾਂ ਵੀ ਉਹਦਾ ਬਾਹਰ ਜਾਣ ਦਾ ਸੁਪਨਾ ਹੈਗਾ ਸੀਗਾ? ਉਹਦਾ ਬਾਹਰ ਜਾਣ ਦਾ ਸੁਪਨਾ ਸੀਗਾ ਕਿ ਚਲੋ ਆਪਦੇ ਘਰ ਨੂੰ ਥੋੜ੍ਹਾ ਜਿਹਾ ਗਾਂਹ ਹੋਰ ਵਧਾ ਲਾਂਗੇ ਜੀ। ਪਰ ਜਿਹੜੇ ਸੁਪਨੇ ਸੀਗੇ ਅਸੀਂ ਵੇਖੇ ਸੀ, ਸਾਡੀ ਫੈਮਿਲੀ ਨੇ ਵੇਖੇ ਸੀ ਤੇ ਉਹਨੇ ਵੇਖੇ ਸੀ, ਉਹ ਸਾਰੇ ਉਸ ਲੜਕੀ ਨੇ ਸਾਡੇ ਚੂਰ ਕਰਤੇ। ਉਹਦੀ ਮਾਤਾ ਦਾ ਸੁਪਨਾ ਸੀ ਬਾਹਰ ਜਾਣਾ। ਜਿਹੜੀ ਮਾਂ ਮੇਰੀ ਦਾ ਸੁਪਨਾ ਸੀਗਾ ਉਹ ਵੀ ਇੱਥੋਂ ਚਲੀ ਗਈ, ਨਾ ਉਹਦੇ ਸੁਪਨੇ ਪੂਰੇ ਹੋਏ ਜੀ। ਫਿਰੋਜ਼ਪੁਰ ਤੋਂ ਪਰਮਜੀਤ ਪੰਮਾ, ਇੰਡੋਸ ਟੀਵੀ, ਆਸਟ੍ਰੇਲੀਆ। ਦੋਨੋਂ ਜਣੇ ਬਾਹਰ ਚਲੇ ਗਏ ਸੀਗੇ। ਇਹੀ ਕੋਈ ਉੱਥੇ ਪਹੁੰਚਣ ਦੌਰਾਨ 3-4 ਦਿਨ ਹੋਏ ਸੀਗੇ ਤੇ ਇਹਨਾਂ ਦੀ ਲੜਾਈ ਇੱਥੇ ਵੀ ਸਟਾਰਟਿੰਗ ਹੋ ਗਈ ਸੀਗੀ। ਕੁਛ ਸਟਾਰਟਿੰਗ ਤਾਂ ਇੱਥੇ ਇਹਨਾਂ ਨੇ ਕਰਤੀ ਸੀਗੀ ਲੜਾਈ ਦੀ ਮੇਰੀ ਭਾਬੀ ਨੇ ਜੀ। ਤੇ ਜਦੋਂ ਉੱਥੇ ਚਲੇ ਗਏ ਆ ਤੀਜੇ ਦਿਨ ਬਾਅਦ ਹੀ ਉੱਥੇ ਉਹਨਾਂ ਨੂੰ ਝੂਠੇ ਕੇਸ ਪਵਾ ਕੇ ਤੇ ਉੱਥੇ ਜੇਲ੍ਹ ਕਰਵਾ ਦਿੱਤੀ ਸੀ। ਲੜਕੀ ਦੇ ਕਿਸੇ ਨਾਲ ਪਹਿਲਾਂ ਫੇਰ ਸੀ ਜਦੋਂ ਤੇ ਕੈਨੇਡਾ ਚਲੀ ਗਈ ਸੀ। ਪਹਿਲਾਂ ਵਿਆਹ ਤੋਂ ਬਾਅਦ 3-4 ਮਹੀਨੇ ਬਾਅਦ ਚਲੀ ਗਈ ਹੈ ਤਾਂ ਉੱਥੇ ਕੋਈ ਜਲੰਧਰ ਲੜਕਾ ਸੀ, ਉਹਦੇ ਨਾਲ ਫੇਰ ਹੋ ਗਈ ਉਹਦੇ ਜੀ। ਤੇ ਫੋਨ ਵੀ ਇੱਥੇ ਜਦੋਂ ਆਈ ਕਰਦੀ ਰਹੀ ਹੈ, ਪਾਸੇ ਹੋ ਕੇ ਫੋਨ ਕਰਦੀ ਰਹੀ ਹੈ। ਸਾਨੂੰ ਸ਼ੱਕ ਤਾਂ ਹੋ ਗਿਆ ਸੀ, ਫੋਨ ਕਰਕੇ ਪਾਸੇ ਕਰਦੀ ਹੈ।
ਆਈਲੈਟਸ ਕਰਕੇ ਪਿੰਡ ਦੇ ਭੋਲੇ ਭਾਲੇ ਲੜਕਿਆਂ ਦੇ ਨਾਲ ਵਿਆਹ ਕਰ ਵਿਦੇਸ਼ ਜਾਣ ਵਾਲੀਆਂ ਲੜਕੀਆਂ ਦੇ ਵੱਲੋਂ ਲੜਕਿਆਂ ਨਾਲ ਕੀਤੀ ਜਾ ਰਹੀ ਧੋਖਾਧੜੀ ਦੇ ਕੇਸ ਲਗਾਤਾਰ ਸਾਹਮਣੇ ਆ ਰਹੇ ਨੇ। ਤਾਜ਼ਾ ਮਾਮਲਾ ਫਿਰੋਜ਼ਪੁਰ ਤੋਂ ਹੈ। ਜ਼ਿਲ੍ਹਾ ਫਿਰੋਜ਼ਪੁਰ ਦੇ ਤਲਵੰਡੀ ਭਾਈ ਦੇ ਰਹਿਣ ਵਾਲੇ ਇੱਕ ਪਰਿਵਾਰ ਨੇ ਆਪਣੇ ਪੁੱਤਰ ਦਾ ਵਿਆਹ ਮੋਗਾ ਦੀ ਰਹਿਣ ਵਾਲੀ ਕੁੜੀ ਦੇ ਨਾਲ ਕੀਤਾ ਸੀ। ਮੁੰਡੇ ਦੇ ਪਰਿਵਾਰ ਵਾਲਿਆਂ ਨੇ ਕੁੜੀ ਨੂੰ ਵਿਦੇਸ਼ ਭੇਜਣ ਅਤੇ ਵਿਆਹ ਦਾ ਸਾਰਾ ਖਰਚਾ ਚੁੱਕਿਆ ਸੀ ਅਤੇ ਕੁੜੀ ਦੇ ਵਿਆਹ ਕਰਕੇ ਮੁੰਡੇ ਨੂੰ ਕਰੀਬ 1 ਸਾਲ ਦੇ ਬਾਅਦ ਆਪਣੇ ਨਾਲ ਕੈਨੇਡਾ ਲੈ ਗਈ। ਕੈਨੇਡਾ 'ਚ ਜਾਣ ਦੇ 4 ਦਿਨ ਬਾਅਦ ਇੱਕ ਦਿਨ ਅਜਿਹੀ ਨੌਬਤ ਆਈ ਕਿ ਕੁੜੀ ਨੇ ਦਾਜ ਮੰਗਣ ਤੇ ਮਾਰਕੁੱਟ ਕਰਨ ਦੇ ਦੋਸ਼ 'ਚ ਮੁੰਡੇ ਨੂੰ ਕੈਨੇਡਾ ਦੇ ਵਿੱਚ ਜੇਲ੍ਹ ਕਰਵਾ ਦਿੱਤੀ ਅਤੇ 9 ਦਿਨ ਜੇਲ੍ਹ 'ਚ ਰਿਹਾ। ਉਸ ਦੇ ਬਾਅਦ ਜ਼ਮਾਨਤ ਕਰਵਾਈ ਗਈ ਅਤੇ ਹੁਣ ਮੁੰਡੇ ਦਾ ਉੱਥੇ ਕੇਸ ਚੱਲ ਰਿਹਾ। ਉੱਥੇ ਹੀ ਕੁੜੀ ਨੇ ਮੁੰਡੇ ਤੋਂ ਤਲਾਕ ਵੀ ਲੈ ਲਿਆ। ਇਸ ਮੌਕੇ ਮੁੰਡੇ ਓਂਕਾਰ ਦੇ ਪਿਤਾ ਅੰਮ੍ਰਿਤਪਾਲ ਸਿੰਘ ਨੇ ਕਿਹਾ ਕਿ ਅਸੀਂ ਕੁੜੀ ਨੂੰ ਵਿਦੇਸ਼ ਭੇਜਣ ਲਈ ਵਿਦੇਸ਼ 'ਚ ਪੜ੍ਹਾਈ ਦਾ ਸਾਰਾ ਖਰਚਾ ਅਤੇ ਵਿਆਹ ਦਾ ਸਾਰਾ ਖਰਚਾ ਕੀਤਾ ਸੀ। ਮੇਰਾ ਇੱਥੇ ਐਕਸੀਡੈਂਟ ਹੋ ਗਿਆ ਸੀ ਤੇ ਮੇਰੀ ਪਤਨੀ ਦੀ ਵੀ ਮੌਤ ਹਾਦਸੇ ਵਿੱਚ ਹੋਈ ਸੀ। ਪੈਸਾ ਵੀ ਬਹੁਤ ਲੱਗਿਆ ਸੀ ਪਰ ਫਿਰ ਵੀ ਉਸ ਕੁੜੀ ਨੂੰ ਬਾਹਰ ਭੇਜਿਆ ਸੀ। ਕੁੜੀ ਵਿਆਹ ਕਰਕੇ ਮੁੰਡੇ ਨੂੰ ਕਰੀਬ 1 ਸਾਲ ਬਾਅਦ ਕੈਨੇਡਾ ਲੈ ਗਈ ਪਰ ਕੁੜੀ ਦੇ ਤੇਵਰ ਬਦਲਣੇ ਸ਼ੁਰੂ ਹੋ ਗਏ ਸਨ ਕਿ ਕੈਨੇਡਾ ਜਾਣ ਦੇ 4 ਦਿਨ ਬਾਅਦ ਅਜਿਹੀ ਨੌਬਤ ਆ ਗਈ ਕਿ ਕੁੜੀ ਨੇ ਉਸਦੇ ਮੁੰਡੇ ਨੂੰ ਦਾਜ ਮੰਗਣ ਅਤੇ ਕੁੱਟਮਾਰ ਕਰਨ ਦੇ ਦੋਸ਼ 'ਚ ਕੈਨੇਡਾ ਜੇਲ੍ਹ ਕਰਵਾ ਦਿੱਤੀ। ਮੈਰਿਜ ਹੋਈ ਸੀ, ਕਿੱਥੋਂ ਦੀ ਲੜਕੀ ਹੈਗੀ ਸੀਗੀ ਤੇ ਕਿਵੇਂ ਤੁਹਾਨੂੰ ਲੱਭੀ ਸੀਗੀ? 2018 ਦੇ ਵਿੱਚ ਸ਼ਾਦੀ ਹੋਈ ਹੈ ਜੀ ਬੇਟੇ ਦੀ। ਤੋਂ ਅਸੀਂ ਅਖਬਾਰ ਤੋਂ ਜਾਣੀ ਕਿ ਦੇਖਿਆ ਸੀ, ਇਹਨਾਂ ਦੀ ਐਡ ਆਈ ਦੇਖੀ ਸੀ ਅਖਬਾਰ 'ਤੇ। ਅਖਬਾਰ ਤੋਂ ਐਡ ਦੇਖ ਕੇ ਅਸੀਂ ਇਹਨਾਂ ਨਾਲ ਗੱਲਬਾਤ ਕੀਤੀ ਤੇ ਚਲੋ ਲੜਕੀ ਪੜ੍ਹਨ ਦੇ ਵਿੱਚ ਵੀ ਪੂਰੀ ਆਪਣੀ ਇਹਦੇ ਬੈਂਡ ਨਹੀਂ ਆ ਰਹੇ ਸੀ ਪੂਰੇ। ਫਿਰ ਵੀ 5.5 ਬੈਂਡ 'ਤੇ ਅਸੀਂ ਵਿਨੇ ਹਰੀ ਨਾਲ ਗੱਲ ਕੀਤੀ। 6.5 ਬੈਂਡ ਤੋਂ 6.5 ਬੈਂਡ ਤੋਂ ਘੱਟ ਕੋਈ ਬੱਚਾ ਜਾ ਨਹੀਂ ਰਿਹਾ ਸੀ ਬਾਹਰ। ਤੋਂ ਵਿਨੇ ਹਰੀ ਨੇ ਗੱਲ ਕੀਤੀ ਵੀ 16 ਲੱਖ ਰੁਪਏ ਲੱਗੂਗਾ ਵੀ ਮੈਂ ਭੇਜ ਦੂੰਗਾ ਜੀ। ਚਲੋ ਅਸੀਂ ਪੈਸੇ ਵੀ ਲਾਤੇ, ਭੇਜਤੀ ਬਾਹਰ ਜੀ। ਸ਼ੋਪਿੰਗ ਕੀਤੀ, ਸ਼ੋਪਿੰਗ ਕਰਾਈ। ਅਸੀਂ ਕੋਈ ਖਰਚੇ ਕਿਸੇ ਗੱਲੋਂ ਵੀ ਕੋਈ ਢਿੱਲ ਨਹੀਂ ਕੀਤੀ। ਕਿੰਨਾ ਖਰਚਾ ਤੁਸੀਂ ਕੀਤਾ ਸ਼ਾਦੀ ਤੋਂ ਪਹਿਲੇ? ਸ਼ਾਦੀ ਤੋਂ ਪਹਿਲਾਂ ਜੀ 16.5 ਲੱਖ ਤਾਂ ਵਿਨੇ ਹਰੀ ਨੂੰ 16 ਲੱਖ ਵਿਨੇ ਹਰੀ ਕੋਲ ਚਲਾ ਗਿਆ ਜੀ ਤੇ ਬਾਕੀ ਸ਼ੋਪਿੰਗਾਂ ਹੋਈਆਂ। ਇਹਦੇ ਵਿਆਹ ਕੀਤਾ ਜੀ। ਵਿਆਹ 'ਤੇ ਤੁਹਾਨੂੰ ਆਪਣਾ 10 ਲੱਖ ਰੁਪਈਆ ਖਰਚਾ, 10 ਲੱਖ ਦੇ ਨੇੜੇ ਜਾ ਗਿਆ ਜੀ ਇਹਦੇ ਖਰਚਾ ਜੀ। ਤੇ ਬਾਕੀ ਤੁਹਾਨੂੰ ਪਤਾ ਹੀ ਹੁਣ 2-3 ਵਾਰੀ ਇਹ ਜੋ ਖਰਚਾ ਆਪ ਹੀ ਕੀਤਾ ਜੀ, ਟਿਕਟ ਦਾ ਵੀ। ਤੇ ਪੜ੍ਹਨ ਦੇ ਵਿੱਚ ਵੀ ਪੂਰੀ ਹੁਸ਼ਿਆਰ ਨਹੀਂ ਸੀ। ਜਿਹੜੀਆਂ ਫੀਸਾਂ ਸੀ ਵੀ ਇੱਥੋਂ ਅਸੀਂ ਭੇਜਦੇ ਰਹੇ। ਟੋਟਲ ਕਿੰਨਾ ਖਰਚਾ ਆ ਗਿਆ ਸੀਗਾ ਸਾਰਾ ਕੁਝ? ਟੋਟਲ ਹੁਣ ਸਾਰਾ ਖਰਚਾ ਇਹਨਾਂ ਦਾ ਜਦੋਂ ਬੇਟਾ ਚਲਾ ਗਿਆ ਉਹ ਟਿਕਟ ਵੀ ਲਈ ਇਹਨਾਂ ਨੇ, ਠੀਕ ਹੈ ਨਾ ਜੀ। ਉਦੋਂ ਟੋਟਲ ਸਾਰਾ 46 ਲੱਖ ਤੋਂ ਉੱਪਰ ਹੀ ਖਰਚਾ ਗਿਆ ਕਿਉਂ ਬੇਟੇ ਨੂੰ ਜਦੋਂ ਬਾਹਰ ਚਲਾ ਗਿਆ, ਬੇਟਾ 9 ਦਿਨ ਜੇਲ੍ਹ 'ਚ ਰਿਹਾ। ਉਹ ਤੋਂ ਬਾਅਦ ਵੀ 3-4 ਲੱਖ ਰੁਪਈਆ ਮੈਂ ਇੱਥੋਂ ਭੇਜਿਆ ਕਿਉਂ ਬੇਟੇ ਨੂੰ ਕੰਮ ਨਹੀਂ ਕੋਈ ਮਿਲ ਰਿਹਾ ਸੀ, ਵਿਖਾਉਂਦਾ ਵੀ ਕਿੱਥੋਂ ਜੀ। ਤੇ ਕਿਵੇਂ ਲਗਾਏ ਤੁਸੀਂ ਪੈਸੇ ਆਪਣੇ, ਜਿਹੜੇ ਇੰਨੇ ਪੈਸੇ ਬੇਟੇ ਨੂੰ? ਚਲੋ ਕੰਮ ਤਾਂ ਸਾਡਾ ਚਲੋ ਇੱਥੇ ਵੀ ਸੀਗਾ ਵਧੀਆ। ਚਲੋ ਸਾਨੂੰ ਇੰਨਾ ਪਤਾ ਨਹੀਂ ਸੀਗਾ ਵੀ ਆਹ ਕਸੋਣਾ ਸਾਡੇ ਨਾਲ ਜਾਂ ਜ਼ਿੰਦਗੀ 'ਚ ਆਪਣਾ ਵਾਪਰਨਾ ਹੀ। ਚਲੋ ਇਸ ਕੰਮ ਦੇ ਪਿੱਛੇ ਅਸੀਂ ਓਂਕਾਰ ਦਾ ਵੀ ਆਪਣੇ ਵੀਜ਼ਾ ਨਹੀਂ ਲੱਗ ਰਿਹਾ ਸੀ। ਅਸੀਂ ਵੀ ਜੀਤਪੁਰ ਗੁਰਦੁਆਰਾ ਫਿਰ ਤੋਂ ਨਾ ਅਸੀਂ ਉੱਥੇ ਮੱਥੇ 'ਤੇ ਜਾਂਦੇ ਰਹਿੰਦੇ ਸੀ। ਚਲੋ ਅਸੀਂ ਅਰਦਾਸ ਕੀਤੀ ਇੱਥੇ ਘਰੇ ਆਪਣੇ ਬਾਬਾ ਜੀ ਕੋਲ ਤੇ ਚਲੋ ਗੁਰੂ ਗ੍ਰੰਥ ਸਾਹਿਬ ਇੱਥੇ ਗੁਰਦੁਆਰਾ ਹੈ, ਅਰਦਾਸ ਕੀਤੀ ਚਲੋ ਬੇਟਾ ਬਾਹਰ ਚਲਾ ਜਾਏ। ਫਿਰ ਉੱਥੇ ਗੁਰਦੁਆਰੇ ਜਹਾਜ਼ ਚੜ੍ਹਾ ਕੇ ਆਵਾਂਗੇ। ਤੋ ਮੱਸਿਆ ਦਿਨ ਸੀਗਾ, ਅਸੀਂ ਵਜੀਦਪੁਰ ਜਹਾਜ਼ ਚੜ੍ਹਾਉਣ ਗਏ। ਜੋ ਛੋਟਾ ਜਹਾਜ਼ ਹੁੰਦਾ ਖੇਡਣ ਵਾਲਾ ਬੱਚਾ ਨਹੀਂ, ਉਹ ਬੜਾ ਵਧੀਆ ਜਹਾਜ਼ ਲਿਆ ਕੇ ਖਰੀਦਿਆ। ਉਹ ਜਹਾਜ਼ ਚੜ੍ਹਾ ਕੇ ਗੁਰਦੁਆਰੇ वापस आ रहे हैं तो पीछे माचे पूरे एक्सीडेंट हुआ हमारा जी। तो हमारा एक्सीडेंट हो गया मेरा, तो मेरे घर वाली तो चल बसी तो मैनू पैरालाइज हो गया। डॉक्टर ने जवाब दिता तो चलो नुकसान बहुत हो गया जी। घर की मेरी चली गई तो असी की घटे जी, बच्चा भेजिए। बच्चा 9 जो चली गई लड़के ले गई 2019 के 6वें महीने मेरा एक्सीडेंट होया। 2019 के 6वें महीने तो बाद अपने 9वें महीने 2019 बेटे नूं ले गई बाहर जी। पहले लड़की गई चली सी बाहर मैरिज? पहले मैरिज तो बाद 2 बारी लड़की चली गई, 2 बार आई इत्थे। अच्छा 2 बारी आई है? हाँ जी 2 बारी आई है। तुहाडे घर दे विच ही रही सीगी? घर दे विच ही रही। विआह करवा के भी 3-4 महीने थी रही है जी। तो चलो असीं ते जो मैं तो मंजे ते पिया सी, मैनूं पैरालाइज सीगा जी। डॉक्टर ने मैनूं भी जवाब दिता जी। चलो मालक की किरपा ने चलो
ਬੰਦਗੀ ਭਜਨ ਬੰਦਗੀ ਕਰਦਾ ਸੀ ਮੈਂ। ਚਲੋ ਮਾਲਕ ਨੇ ਉਠਾਇਆ ਬਿਸਤਰੇ ਤੋਂ ਮੰਜੇ ਤੋਂ, ਜਿੰਨੀ ਜੋਗਾ ਗਿਆ ਪੂਰਾ ਮੇਰੇ ਹੱਥ ਪੈਰ ਨਹੀਂ ਹਜੇ ਪੂਰੇ ਕੰਮ ਕਰੇ ਜਿਹੜੀਆਂ ਮਾੜਾ ਮੋਟਾ ਚਲੋ ਤੁਰਿਆ ਫਿਰਦਾ ਮੈਂ। ਅਤੇ ਬੇਟਾ ਜੀ ਉੱਧਰ ਆਪਣੇ ਚਲਾ ਗਿਆ, ਨਾਲ ਚਲਾ ਗਈ 2019 ਦੇ ਵਿੱਚ 8ਵੇਂ 9ਵੇਂ ਮਹੀਨੇ 'ਚ ਨਾਲ। ਤੋ ਸਾਨੂੰ ਖੜੇ ਪੈਰੀ ਛੋਟੇ ਬੇਟੇ ਦੀ ਸ਼ਾਦੀ ਕਰਨੀ ਪਈ ਜੀ। ਉਹਦੀ ਉਮਰ ਵੀ ਘੱਟ ਹੀ ਸੀ, ਉਹਦੀ ਉਮਰ 19 ਸਾਲ ਦੇ ਵਿੱਚ ਉਹਦੀ ਸ਼ਾਦੀ ਕਰਨੀ ਪਈ ਜੀ। ਅਤੇ ਉੱਥੇ ਕੈਨੇਡਾ ਜਦੋਂ ਚਲੇ ਗਏ ਚੌਥੇ ਪੰਜਵੇਂ ਦਿਨ ਬਾਅਦ ਹੀ ਇਹਨਾਂ ਨੇ ਕੁੜੀ ਲੜਕੀ ਨੇ ਉੱਥੇ ਕੇਸ ਪਾ ਦਿੱਤੇ, ਝੂਠੇ ਕੇਸ ਪਾਤੇ। ਚਲੋ ਵਿਆਹ ਕੇ ਲੈਂਦੀ, ਫਿਰ ਵੀ ਉੱਧਰ ਦੀ ਸਰਕਾਰ ਮੰਨਦੀ ਹੈ, ਪਰ ਉਹ ਝੂਠਾ ਕੇਸ ਹੈ, ਉਧਰ ਦੀ ਸਰਕਾਰ ਮੰਨੀ ਜਾਂਦੀ ਹੈ, ਪਰ ਉਹ ਝੂਠਾ ਕੇਸ ਹੈ ਜੀ। ਕਿ ਉਹ ਕੁੜੀ 'ਤੇ ਕੋਈ ਨਿਸ਼ਾਨ ਹੋਵੇ, ਉਹਦੀ ਸਰਕਾਰ ਨੇ ਕਹਿ ਦਿੱਤਾ ਇੱਥੇ ਕੇਸ ਪਾਉਣਾ, ਕੇਸ ਪਾਤਾ। ਕੋਈ ਲੜਕੀ ਨੂੰ ਜਸਵੀਰ ਨੇ ਜਿਹੜਾ ਉਹਦੇ ਹਰਾਸਮੈਂਟ ਦਾ ਕੇਸ ਪਾਇਆ ਜਾਂ ਕੁਛ ਵੀ ਪਾਇਆ, ਜਾਂ ਲੜਕੇ ਨੇ ਕੋਈ ਕੁੱਟਮਾਰ ਨਹੀਂ ਕੀਤੀ, ਜਾਂ ਉਹ ਦੱਸ ਦੇਵੇ ਮੈਨੂੰ ਸਬੂਤ ਦੱਸ ਦੇਵੇ, ਜਾਂ ਆਪਣੀ ਜੋ ਹੁੰਦੀ ਹੈ ਡਾਕਟਰੀ ਕਰਵਾ ਕੇ ਸਾਨੂੰ ਦੱਸ ਦੇਵੇ, ਠੀਕ ਹੈ ਨਾ ਜੀ। ਲੜਕਾ ਉੱਥੇ ਫਿਰ ਕਿੰਨੀ ਦੇਰ ਅੰਦਰ ਰਿਹਾ ਹੈਗਾ? 9 ਦਿਨ ਅੰਦਰ ਹੈ ਜੀ। ਉਹਨੂੰ ਅਸੀਂ ਫਿਰ 9 ਦਿਨ ਬਾਅਦ ਅਸੀਂ ਇੱਥੋਂ ਬੰਦੇ ਪਾ ਕੇ ਲੜਕੀ ਨੂੰ ਬਾਹਰ ਕਢਾਇਆ ਜੀ। ਹੁਣ ਉਹ ਬਹੁਤ ਜ਼ਿਆਦਾ ਔਖਾ ਹੈ ਜੀ, ਉੱਥੇ ਟਰੱਕਾਂ ਦਾ ਕੰਮ ਕਰਦਾ ਪਿਆ ਜੀ, ਉਹਦਾ ਪਾਸਪੋਰਟ ਜ਼ਬਤ ਹੈ ਜੀ। ਅਤੇ ਅਸੀਂ ਵੀ ਇੱਥੇ ਕਸੂਤੇ ਫਸੇ ਜੀ। ਮੇਰਾ 50 ਲੱਖ ਤੋਂ ਉੱਪਰ ਲੱਗ ਗਿਆ ਜੀ, ਪਰ ਇੰਨੇ ਪੈਸੇ ਮੈਨੂੰ ਪਤਾ ਵੀ ਇੰਨੇ ਪੈਸੇ ਲੱਗਣੇ ਸੀ ਤਾਂ ਬੱਚਾ ਮੇਰਾ ਵਰਕ ਪਰਮਿਟ 'ਤੇ ਚਲਾ ਜਾਣਾ ਸੀ, ਇੰਨੇ ਪੈਸੇ ਮੇਰੇ ਫਿਰ ਵੀ ਲੱਗਣੇ ਸੀ। ਅਤੇ ਹੁਣ ਤੁਸੀਂ ਇੱਥੇ ਵੀ ਕੋਈ ਮਾਮਲਾ ਦਰਜ ਕਰਾਇਆ ਹੈਗਾ ਲੜਕੀ ਵਾਲਿਆਂ ਦੇ ਉੱਪਰ? ਲੜਕੀ ਦੇ ਉੱਪਰ ਕੇਸ ਕੀਤਾ ਜੀ, ਧੋਖਾਧੜੀ ਦਾ ਮਾਮਲਾ ਜੀ। ਅਤੇ ਹੁਣ ਉੱਥੇ ਲੜਕੀ ਜਿਹੜੀ ਆ ਉੱਥੇ ਹੀ ਰਹਿੰਦੀ ਹੈਗੀ ਆ? ਲੜਕੀ ਦੇ ਕਿਸੇ ਨਾਲ ਪਹਿਲਾਂ ਫੇਰ ਤੇ ਜਦੋਂ ਉੱਥੇ ਕੈਨੇਡਾ ਚਲੀ ਗਈ ਸੀ, ਪਹਿਲਾਂ ਵਿਆਹ ਤੋਂ ਬਾਅਦ 3-4 ਮਹੀਨੇ ਬਾਅਦ ਚਲੀ ਗਈ ਹੈ। ਤਾਂ ਉੱਥੇ ਕੋਈ ਜਲੰਧਰ ਲੜਕਾ ਸੀ, ਉਹਦੇ ਨਾਲ ਫੇਰ ਹੋ ਗਈ ਉਹਦੇ ਜੀ। ਅਤੇ ਫੋਨ ਵੀ ਇੱਥੇ ਜਦੋਂ ਆਈ ਕਰਦੀ ਰਹੀ ਹੈ, ਪਾਸੇ ਹੋ ਕੇ ਫੋਨ ਕਰਦੀ ਰਹੀ ਹੈ। ਸਾਨੂੰ ਸ਼ੱਕ ਤਾਂ ਹੋ ਗਿਆ ਸੀ, ਫੋਨ ਕਰਕੇ ਪਾਸੇ ਕਰਦੀ ਹੈ, ਕਿਉਂ ਮੈਂ ਤਾਂ ਬਿਸਤਰੇ 'ਤੇ ਪਿਆ ਜੀ, ਮੈਂ ਤਾਂ ਉੱਠ ਨਹੀਂ ਸਕਦਾ ਸੀ, ਮੇਰਾ ਕੋਈ ਅੰਗ ਪੈਰ ਨਹੀਂ ਹਿਲਦਾ ਪਿਆ ਸੀ। ਤਾਂ ਮੈਂ ਤਾਂ ਜਿਹੜੇ ਨੇ ਮਾਲਸ਼ਾਂ ਕੀਤੀਆਂ, ਦਵਾਈ ਦਿੱਤੀ ਲਈ ਹੈ ਜੀ। ਤੋ ਮੈਨੂੰ ਪਈ ਨੂੰ ਹਸਪਤਾਲ ਗੱਡੀ 'ਚ ਪਾ ਕੇ ਲੰਮਾ ਲੈ ਜਾਂਦੇ ਰਹੇ ਹਸਪਤਾਲ। ਚਲੋ ਮੈਂ ਇੱਥੇ ਆ ਕੇ, ਮੇਰਾ ਪਿੰਡ ਮੋਗਾ ਜ਼ਿਲ੍ਹੇ 'ਚ ਸੁਸਨ ਪਿੰਡ ਪੈਂਦਾ ਜੀ, ਡੋਗਰ ਵਾਲੇ ਫਾਟਕ ਕੋਲੇ, ਜੋ ਮੋਗੇ ਤੋਂ ਤਲਵੰਡੀ ਨੂੰ ਆ ਰਹੇ GT ਰੋਡ 'ਤੇ। ਅਤੇ ਚਲੋ ਮੈਂ ਇੱਥੇ ਆਇਆ ਜੀ, 20-22 ਸਾਲ ਮੈਂ ਦਿਨ ਭਰ ਰਾਤ ਮਿਹਨਤ ਕੀਤੀ, ਮੈਂ ਕਿਰਾਏ 'ਤੇ ਰਹੇ ਤੇ। ਚਲੋ ਮੈਂ ਕੀ ਦੇਖਿਆ ਜਿੱਥੇ ਆ ਕੇ, ਮੈਂ ਕੋਈ ਆਪਣੀ ਜ਼ਿੰਦਗੀ ਕੋਈ ਸੁੱਖ ਨਹੀਂ ਦੇਖਿਆ ਜੀ। ਇਹਨੇ ਸਾਨੂੰ ਉਹ ਦਿਨ ਦਿਖਾ ਦੇ ਜਿਹਨੇ ਅਸੀਂ ਨਹੀਂ ਦੇਖਣੇ ਲੜਕੀ। ਬੇਟਾ ਹਜੇ ਵੀ ਠੀਕ ਨਹੀਂ ਹੈਗਾ ਜੀ। ਬੇਟਾ ਹੁਣ ਉੱਥੇ ਇਕੱਲਾ ਰਹਿ ਰਿਹਾ ਸੀ, ਲੜਕੀ ਉੱਥੇ ਸੈਪਰੇਟ ਰਹਿੰਦੀ ਹੈਗੀ? ਲੜਕੀ ਸਾਡੇ ਹੀ, ਲੜਕੀ ਟੋਰਾਂਟੋ ਚਲੀ ਗਈ, ਲੜਕੇ ਨੇ ਰੈਡ ਹੋ ਗਏ ਉਸਨੇ, ਲੜਕੀ ਉਹਦੇ ਘਰ ਰਹਿ ਰਹੀ ਹੈ। ਲੜਕੇ ਮੇਰੇ ਨੂੰ ਉਹਨੇ ਤਲਾਕ ਦੇ ਦਿੱਤਾ ਜੀ, ਡਿਵੋਰਸ ਹੋ ਗਿਆ ਉੱਥੇ? ਡਿਵੋਰਸ ਹੋ ਗਿਆ। ਲੜਕੇ ਦੀ ਕੋਈ ਸੁਣਵਾਈ ਨਹੀਂ ਉਧਰ ਜੀ, ਇੰਡੀਆ ਦੇ ਵਿੱਚ ਕੋਈ ਸੁਣਵਾਈ ਨਹੀਂ ਕਰ ਰਿਹਾ, ਉੱਥੇ ਸਿਰਫ ਲੜਕੀ ਸੁਣੀ ਜਾਂਦੀ। ਤੁਹਾਡੀ ਗੱਲ ਹੁੰਦੀ ਹੈ ਬੇਟੇ ਨਾਲ? ਬੇਟੇ ਨਾਲ ਗੱਲਬਾਤ ਹੁੰਦੀ ਹੈ, ਪਰ ਲੜਕੀ ਨੇ ਸਾਡੇ ਫੋਨ ਬਲੌਕ 'ਚ ਪਾ ਦਿੱਤੀ। ਲੜਕੀ ਨੇ ਆਪਦਾ ਨੰਬਰ ਵੀ ਚੇਂਜ ਕਰ ਲਿਆ। ਹੁਣ ਤੁਸੀਂ ਇੱਥੇ ਕੀ ਕਾਰਵਾਈ ਕਰਵਾ ਰਹੇ ਹੈਗੇ ਹੋ ਪੁਲਿਸ ਤੋਂ? ਅਸੀਂ ਕਾਰਵਾਈ ਕਰਵਾ ਰਹੇ ਹਾਂ ਵੀ ਇਹਨਾਂ ਨੇ ਸਾਡੇ ਨਾਲ 400 ਵੀ ਕੀਤੀ। ਅਸੀਂ ਇਹ ਕੇਸ ਪਾਏ ਉਹਨਾਂ ਦੇ, ਲੜਕੀ ਵਾਲਿਆਂ ਦੀ। ਸਾਰੀ ਪੜ੍ਹਾਈ ਦਾ ਖਰਚਾ ਵੀ ਜਿਹੜਾ ਤੁਸੀਂ ਸਭ ਕੁਛ ਲੜਕੀ ਦਾ ਪੜ੍ਹਾਈ ਦਾ ਆਈਲੈਟਸ ਦਾ ਖਰਚਾ ਚਲੋ ਉਹਨਾਂ ਨੇ ਕੀਤਾ ਸੀ, ਮੋਗੇ ਵਾਲੇ ਨੇ। ਅਤੇ ਜਿਹੜਾ ਆਪਣਾ ਪੜ੍ਹਾਈ ਉੱਥੇ ਕੈਨੇਡਾ 'ਚ ਕੀਤੀ, ਉਹ ਸਾਰਾ ਖਰਚਾ ਅਸੀਂ ਕੀਤਾ ਜੀ। ਅੱਛਾ, ਉਹ ਸਾਰਾ ਵਿਆਹ ਦਾ ਖਰਚਾ ਅਸੀਂ ਕੀਤਾ ਹੈ। ਅਸੀਂ ਕੋਈ ਇੱਕ ਚਮਚ ਨਹੀਂ ਉਹਨਾਂ ਤੋਂ। ਉੱਥੇ ਹੀ ਵਿਦੇਸ਼ 'ਚ ਰਹਿ ਰਹੇ ਓਂਕਾਰ ਦੇ ਭਰਾ ਹਰਪ੍ਰੀਤ ਸਿੰਘ ਨੇ ਕਿਹਾ ਕਿ ਸਾਡਾ ਸਭ ਕੁਝ ਖਤਮ ਹੋ ਗਿਆ। ਭਰਾ ਦਾ ਬਾਹਰ ਜਾਣ ਦਾ ਸੁਪਨਾ ਸੀ, ਮੇਰੀ ਮਾਂ ਦਾ ਸੁਪਨਾ ਸੀ, ਪਰ ਨਾ ਮੇਰੀ ਮਾਂ ਰਹੀ ਅਤੇ ਭਰਾ ਵੀ ਪਰੇਸ਼ਾਨ ਹੈ। ਉਸ ਦਾ ਪਾਸਪੋਰਟ ਵੀ ਜ਼ਬਤ ਹੈ। ਇਹਨਾਂ ਦੀ ਮੈਰਿਜ 2018 ਦੇ ਵਿੱਚ ਹੋਈ ਸੀਗੀ, ਅਤੇ ਪਹਿਲਾਂ ਫਾਈਲ ਲਗਵਾਈ ਸੀਗੀ ਉੱਧਰੋਂ ਮੇਰੀ ਭਾਬੀ ਨੇ ਜੀ, ਅਤੇ ਉਹਦੇ ਵਿੱਚ ਰਿਫਿਊਜ਼ਲ ਆ ਗਈ ਸੀਗੀ। ਅਤੇ ਉਸ ਤੋਂ ਬਾਅਦ 'ਚੋਂ ਅਸੀਂ ਥੋੜ੍ਹਾ ਜਿਹਾ ਵਿੱਚ ਗੈਪ ਪਾਉਣ ਦੀ ਸੋਚਿਆ ਸੀਗਾ ਜੀ। ਅਤੇ 19 ਦੇ ਵਿੱਚ ਜਦੋਂ ਉੱਧਰ ਸਟੱਡੀ ਕੰਟੀਨਿਊ ਕਰ ਲਈ ਸੀ ਮੇਰੀ ਭਾਬੀ ਨੇ ਜੀ, ਫਿਰ ਫਾਦਰ ਅਤੇ ਮਦਰ ਦੋਨੋਂ ਗੁਰਦੁਆਰੇ ਗਏ ਸੀਗੇ ਜਹਾਜ਼ ਚੜ੍ਹਾਉਣ ਜੀ। ਉੱਧਰੋਂ ਵਾਪਸੀ 'ਤੇ ਇਹਨਾਂ ਦਾ ਐਕਸੀਡੈਂਟ ਹੋ ਗਿਆ ਸੀਗਾ ਜੀ। ਅਤੇ ਐਕਸੀਡੈਂਟ ਦੇ ਵਿੱਚ ਫਾਦਰ ਸਾਹਿਬ ਨੂੰ ਤਾਂ ਆਪਣਾ ਪੈਰਾਲਾਈਜ਼ ਹੋ ਗਿਆ ਸੀ, ਮਦਰ ਐਕਸਪਾਇਰ ਹੋ ਗਏ ਸੀਗੇ ਜੀ। ਉਸ ਤੋਂ 1 ਮੰਥ ਬਾਅਦ ਅਸੀਂ ਫਿਰ ਉੱਧਰੋਂ ਬੁਲਾਇਆ ਸੀਗਾ ਜੀ ਭਾਬੀ ਨੂੰ ਬਾਹਰੋਂ, ਅਤੇ ਉੱਧਰੋਂ ਇਸ ਦੇ ਦੌਰਾਨ ਹੀ ਉੱਧਰੋਂ ਇੱਕ ਵਾਰੀ ਫਾਈਲ ਉਹਨਾਂ ਨੇ ਦੁਬਾਰਾ ਲਗਵਾਤੀ ਸੀਗੀ ਜੀ। ਅਤੇ ਜਦੋਂ ਇੱਥੇ ਆਏ ਸੀਗੇ ਅਤੇ 1 ਮੰਥ ਦੇ ਵਿੱਚ ਹੀ ਉਹਨਾਂ ਦਾ ਉੱਧਰੋਂ ਵੀਜ਼ਾ ਆ ਗਿਆ ਸੀਗਾ ਜੀ ਮੇਰੇ ਬ੍ਰਦਰ ਦਾ। ਫਿਰ ਅਸੀਂ ਇਹ ਸੋਚਿਆ ਸੀਗਾ ਦੋਨਾਂ ਨੂੰ ਉੱਥੇ ਬਾਹਰ ਭੇਜਣ ਦਾ ਜੀ। ਦੋਨੋਂ ਜਣੇ ਬਾਹਰ ਚਲੇ ਗਏ ਸੀਗੇ,
ਇਹੀ ਕੋਈ ਉੱਥੇ ਪਹੁੰਚਣ ਦੌਰਾਨ 3-4 ਦਿਨ ਹੋਏ ਸੀਗੇ ਤੇ ਇਹਨਾਂ ਦੀ ਲੜਾਈ ਇੱਥੇ ਵੀ ਸਟਾਰਟਿੰਗ ਹੋ ਗਈ ਸੀਗੀ। ਕੁਛ ਸਟਾਰਟਿੰਗ ਤਾਂ ਇੱਥੇ ਇਹਨਾਂ ਨੇ ਕਰਤੀ ਸੀਗੀ ਲੜਾਈ ਦੀ, ਮੇਰੀ ਭਾਬੀ ਨੇ ਜੀ। ਤੇ ਬ੍ਰਦਰ ਮੇਰਾ ਕੁਛ ਕਹਿੰਦਾ ਨਹੀਂ ਸੀਗਾ ਕਿ ਚਲੋ ਇੰਨਾ ਕੁਛ ਕੀਤਾ ਕਰਾਇਆ, ਘਰ ਦੇ ਵਿੱਚ ਇੰਨਾ ਕੁਛ ਹੋ ਗਿਆ। ਉਹਦੇ ਵਿੱਚ ਸ਼ਾਰਟ ਟੈਂਪਰਡ ਕਾਫੀ ਵਗੈਰਾ ਕਰਦੀ ਰਹੀ ਸੀ ਭਾਬੀ ਮੇਰੀ। ਤੇ ਜਦੋਂ ਉੱਥੇ ਚਲੇ ਗਏ ਆ ਤੀਜੇ ਦਿਨ ਬਾਅਦ ਹੀ ਉੱਥੇ ਉਹਨਾਂ ਨੂੰ ਝੂਠੇ ਕੇਸ ਪਵਾ ਕੇ ਤੇ ਉੱਥੇ ਜੇਲ੍ਹ ਕਰਵਾ ਦਿੱਤੀ ਸੀ। ਅਸੀਂ ਵੀ ਕਾਫੀ ਉਹਨਾਂ ਦੀ ਰਿਕੁਐਸਟ ਵਗੈਰਾ ਕੀਤੀ ਕਿ ਇੱਦਾਂ ਤੁਸੀਂ ਨਾ ਕਰੋ। ਪਹਿਲਾਂ ਹੀ ਫੈਮਿਲੀ ਦੇ ਵਿੱਚ ਕਾਫੀ ਕੁਛ ਹੋਇਆ ਵਾ ਤੇ ਉਹਨਾਂ ਨੇ ਸਾਡੀ ਇੱਕ ਨਹੀਂ ਸੁਣੀ। ਉਸ ਤੋਂ ਬਾਅਦ 'ਚ ਸਾਨੂੰ ਇੰਨੀ ਗੱਲ ਕਹਿ ਕੇ ਤੇ ਸਾਨੂੰ ਆਪਣਾ ਬਲੌਕ ਵਗੈਰਾ ਕਰਤਾ ਸੀਗਾ ਜੀ। ਨੰਬਰ ਵਗੈਰਾ ਵੀ ਉਹਨਾਂ ਨੇ ਚੇਂਜ ਕਰ ਲਿਆ ਸੀ ਆਪਣਾ। ਤੇ ਬ੍ਰਦਰ ਨੂੰ ਫਿਰ ਅਸੀਂ ਇੱਥੋਂ ਗਾਂਹ ਰਿਸ਼ਤੇਦਾਰੀ ਦੇ ਵਿੱਚ ਕਹਿ ਕੇ ਉੱਧਰੋਂ ਮੁੰਡਿਆਂ ਤੋਂ ਉੱਧਰ ਬੇਲ ਕਰਵਾਤੀ ਸੀਗੀ। ਕਾਫੀ ਮੁਸ਼ਕਲ ਹੋਈ ਹੋਣੀ। ਬਹੁਤ ਜ਼ਿਆਦਾ ਜੀ। ਅਸੀਂ ਵੀ ਕਾਫੀ ਇੱਥੇ ਮੁਸ਼ਕਲਾਂ ਅਸੀਂ ਵੀ ਬਥੇਰੀਆਂ ਦੇਖੀਆਂ ਜੀ, ਹੁਣ ਵੀ ਦੇਖ ਰਹੇ ਹਾਂ। ਤੇ ਬ੍ਰਦਰ ਤਾਂ ਮਸਾਂ ਹੀ ਕਹਿ ਦਈਏ ਕਿ ਮਸਾਂ ਇੱਕ ਹਿਸਾਬ ਦਾ ਅਸੀਂ ਉਹਨੂੰ ਬਚਾਇਆ ਜੀ। ਉਹਨੇ 2-3 ਵਾਰੀ ਤਾਂ ਉਹਨੇ ਕੋਸ਼ਿਸ਼ ਵੀ ਕੀਤੀ ਸੀਗੀ ਕਿ ਆਪਣਾ ਆਪਦੇ ਆਪ ਨੂੰ ਨੁਕਸਾਨ ਪਹੁੰਚਾਉਣ ਦੀ ਜੀ। ਤੇ ਫਿਰ ਵੀ ਅਸੀਂ ਉੱਧਰ ਰਿਸ਼ਤੇਦਾਰਾਂ ਨੂੰ ਕਹਿ ਕਵਾ ਕੇ ਅਸੀਂ ਬਹੁਤ ਉਹਨੂੰ ਮਿੰਨਤਾਂ ਕੱਢੀਆਂ ਉਹਦੀਆਂ। ਤੇ ਉਹਦਾ ਕੰਮ ਵੀ ਇੱਕ ਉਹ ਬਹੁਤ ਜ਼ਿਆਦਾ ਹੈਵੀ ਹੈ, ਟਰੱਕ ਲਾਈਨ ਦਾ ਕੰਮ ਕਰਦਾ ਜੀ। ਉਹ ਟੋਟਲੀ ਦੁਖੀ ਹੈ ਜੀ ਆਪਦੀ ਜ਼ਿੰਦਗੀ ਤੋਂ। ਹੁਣ ਵੀ ਕੇਸ ਚੱਲ ਰਿਹਾ ਉੱਧਰ? ਹਾਂਜੀ, ਹੁਣ ਵੀ ਕੇਸ ਚੱਲ ਰਿਹਾ ਜੀ ਉਹਦੇ 'ਤੇ। ਪਰ ਤਲਾਕ ਹੋ ਚੁੱਕਾ ਉਹਨਾਂ ਦਾ? ਹਾਂਜੀ, ਉਹਦਾ ਐਕਚੁਅਲੀ ਲੜਕੀ ਦਾ ਉੱਧਰ ਅਫੇਅਰ ਸੀਗਾ ਕਿਸੇ ਨਾਲ ਪਹਿਲਾਂ ਜੀ। ਉਹਦੇ ਨਾਲ ਰਲ ਕੇ ਉਹਨੇ ਸਾਰੀ ਕਹਾਣੀ ਉਹਨੇ ਪਹਿਲਾਂ ਕ੍ਰੀਏਟ ਕੀਤੀ। ਫਿਰ ਜਿਵੇਂ ਜਿਵੇਂ ਹੁੰਦਾ ਗਿਆ ਉਹਨਾਂ ਨੇ ਕੇਸ ਵੀ ਕਰਵਾਤਾ। ਉਸ ਤੋਂ ਬਾਅਦ 'ਚੋਂ ਉਹਨਾਂ ਨੇ ਤਲਾਕ ਵੀ ਲੈ ਲਿਆ ਤੇ ਉਹ ਉੱਥੋਂ ਸਿਟੀ ਤੋਂ ਵੀ ਆਪਣਾ ਚਲੇ ਗਏ, ਟੋਰਾਂਟੋ ਵਿੱਚ ਉਹ ਸ਼ਿਫਟ ਹੋ ਗਏ ਆ ਜੀ। ਤੇ ਉੱਥੇ ਜਾ ਕੇ ਹੁਣ ਉਹ ਜਿਨ੍ਹਾਂ ਨਾਲ ਅਫੇਅਰ ਸੀ ਉਹਨਾਂ ਨਾਲ ਰਹਿ ਰਹੇ ਆ ਜੀ। ਬ੍ਰਦਰ ਕੀ ਕੰਮ ਕਰਦਾ ਸੀ ਜਦੋਂ ਇੰਡੀਆ ਦੇ ਵਿੱਚ ਸੀਗਾ, ਤੇ ਹੁਣ ਉੱਥੇ ਕੀ ਕੰਮ ਕਰਦਾ? ਇੱਥੇ ਤਾਂ ਸਟੱਡੀ ਤੋਂ ਬਾਅਦ ਉਹਨਾਂ ਨੇ ਫੈਕਟਰੀ ਹੀ ਸਾਂਭੀ ਸੀਗੀ ਇੱਥੇ ਆਪਣਾ। ਕਿੰਨੇ ਸਾਲ ਉਮਰ ਸੀਗੀ ਉਹਨਾਂ ਦੀ? ਉਮਰ 23-24 ਸੀਗੀ ਜਦੋਂ ਇੱਥੇ ਸੀਗੇ ਮੈਰਿਜ ਦੇ ਦੌਰਾਨ। ਤੇ ਹੁਣ ਉੱਥੇ ਉਹ ਆਪਣਾ ਟਰੱਕ ਲਾਈਨ ਦਾ ਕੰਮ ਕਰ ਰਹੇ ਜੀ। ਬਹੁਤ ਹੈਵੀ ਕੰਮ ਉਹਨਾਂ ਦਾ। ਇੱਕ ਉਹਨਾਂ ਨੂੰ ਉਹਦਾ ਪਾਸਪੋਰਟ ਨਾ ਹੋਣ ਕਰਕੇ ਉਹਨਾਂ ਨੂੰ ਪੇ ਵੀ ਘੱਟ ਮਿਲਦੀ ਆ। ਉਹਨਾਂ ਤੋਂ ਟਾਈਮ ਵੀ ਓਵਰ ਲਵਾ ਰਹੇ ਆ ਤਾਂ ਵੀ ਉਹਦਾ ਬਾਹਰ ਜਾਣ ਦਾ ਸੁਪਨਾ ਹੈਗਾ ਸੀਗਾ। ਉਹਦਾ ਬਾਹਰ ਜਾਣ ਦਾ ਸੁਪਨਾ ਸੀਗਾ ਕਿ ਚਲੋ ਆਪਦੇ ਘਰ ਨੂੰ ਥੋੜ੍ਹਾ ਜਿਹਾ ਗਾਂਹ ਹੋਰ ਵਧਾ ਲਾਂਗੇ ਜੀ। ਪਰ ਜਿਹੜੇ ਸੁਪਨੇ ਸੀਗੇ ਅਸੀਂ ਵੇਖੇ ਸੀ, ਸਾਡੀ ਫੈਮਿਲੀ ਨੇ ਵੇਖੇ ਸੀ ਤੇ ਉਹਨੇ ਵੇਖੇ ਸੀ, ਉਹ ਸਾਰੇ ਉਸ ਲੜਕੀ ਨੇ ਸਾਡੇ ਚੂਰ ਕਰਤੇ। ਉਹਦੀ ਮਾਤਾ ਦਾ ਸੁਪਨਾ ਸੀ ਬਾਹਰ ਜਾਣਾ। ਜਿਹੜੀ ਮਾਂ ਮੇਰੀ ਦਾ ਸੁਪਨਾ ਸੀਗਾ ਉਹ ਵੀ ਇੱਥੋਂ ਚਲੀ ਗਈ, ਨਾ ਉਹਦੇ ਸੁਪਨੇ ਪੂਰੇ ਹੋਏ ਜੀ। ਫਿਰੋਜ਼ਪੁਰ ਤੋਂ ਪਰਮਜੀਤ ਪੰਮਾ, ਇੰਡੋਸ ਟੀਵੀ, ਆਸਟ੍ਰੇਲੀਆ। ਦੋਨੋਂ ਜਣੇ ਬਾਹਰ ਚਲੇ ਗਏ ਸੀਗੇ। ਇਹੀ ਕੋਈ ਉੱਥੇ ਪਹੁੰਚਣ ਦੌਰਾਨ 3-4 ਦਿਨ ਹੋਏ ਸੀਗੇ ਤੇ ਇਹਨਾਂ ਦੀ ਲੜਾਈ ਇੱਥੇ ਵੀ ਸਟਾਰਟਿੰਗ ਹੋ ਗਈ ਸੀਗੀ। ਕੁਛ ਸਟਾਰਟਿੰਗ ਤਾਂ ਇੱਥੇ ਇਹਨਾਂ ਨੇ ਕਰਤੀ ਸੀਗੀ ਲੜਾਈ ਦੀ, ਮੇਰੀ ਭਾਬੀ ਨੇ ਜੀ। ਤੇ ਜਦੋਂ ਉੱਥੇ ਚਲੇ ਗਏ ਆ ਤੀਜੇ ਦਿਨ ਬਾਅਦ ਹੀ ਉੱਥੇ ਉਹਨਾਂ ਨੂੰ ਝੂਠੇ ਕੇਸ ਪਵਾ ਕੇ ਤੇ ਉੱਥੇ ਜੇਲ੍ਹ ਕਰਵਾ ਦਿੱਤੀ ਸੀ। ਲੜਕੀ ਦੇ ਕਿਸੇ ਨਾਲ ਪਹਿਲਾਂ ਫੇਰ ਦੇ ਜਦੋਂ ਤੇ ਕੈਨੇਡਾ ਚਲੀ ਗਈ ਸੀ, ਪਹਿਲਾਂ ਵਿਆਹ ਤੋਂ ਬਾਅਦ 3-4 ਮਹੀਨੇ ਬਾਅਦ ਚਲੀ ਗਈ ਹੈ। ਤਾਂ ਉੱਥੇ ਕੋਈ ਜਲੰਧਰ ਲੜਕਾ ਸੀ, ਉਹਦੇ ਨਾਲ ਫੇਰ ਹੋ ਗਈ ਉਹਦੇ ਜੀ। ਤੇ ਫੋਨ ਵੀ ਇੱਥੇ ਜਦੋਂ ਆਈ ਕਰਦੀ ਰਹੀ ਹੈ, ਪਾਸੇ ਹੋ ਕੇ ਫੋਨ ਕਰਦੀ ਰਹੀ ਹੈ। ਸਾਨੂੰ ਸ਼ੱਕ ਤਾਂ ਹੋ ਗਿਆ ਸੀ, ਫੋਨ ਕਰਕੇ ਪਾਸੇ ਕਰਦੀ ਹੈ। ਆਈਲੈਟਸ ਕਰਕੇ ਪਿੰਡ ਦੇ ਭੋਲੇ ਭਾਲੇ ਲੜਕਿਆਂ ਦੇ ਨਾਲ ਵਿਆਹ ਕਰ ਵਿਦੇਸ਼ ਜਾਣ ਵਾਲੀਆਂ ਲੜਕੀਆਂ ਦੇ ਵੱਲੋਂ ਲੜਕਿਆਂ ਨਾਲ ਕੀਤੀ ਜਾ ਰਹੀ ਧੋਖਾਧੜੀ ਦੇ ਕੇਸ ਲਗਾਤਾਰ ਸਾਹਮਣੇ ਆ ਰਹੇ ਨੇ। ਤਾਜ਼ਾ ਮਾਮਲਾ ਫਿਰੋਜ਼ਪੁਰ ਤੋਂ ਹੈ। ਜ਼ਿਲ੍ਹਾ ਫਿਰੋਜ਼ਪੁਰ ਦੇ ਤਲਵੰਡੀ ਭਾਈ ਦੇ ਰਹਿਣ ਵਾਲੇ ਇੱਕ ਪਰਿਵਾਰ ਨੇ ਆਪਣੇ ਪੁੱਤਰ ਦਾ ਵਿਆਹ ਮੋਗਾ ਦੀ ਰਹਿਣ ਵਾਲੀ ਕੁੜੀ ਦੇ ਨਾਲ ਕੀਤਾ ਸੀ। ਮੁੰਡੇ ਦੇ ਪਰਿਵਾਰ ਵਾਲਿਆਂ ਨੇ ਕੁੜੀ ਨੂੰ ਵਿਦੇਸ਼ ਭੇਜਣ ਅਤੇ ਵਿਆਹ ਦਾ ਸਾਰਾ ਖਰਚਾ ਚੁੱਕਿਆ ਸੀ ਅਤੇ ਕੁੜੀ ਦੇ ਵਿਆਹ ਕਰਕੇ ਮੁੰਡੇ ਨੂੰ ਕਰੀਬ 1 ਸਾਲ ਦੇ ਬਾਅਦ ਆਪਣੇ ਨਾਲ ਕੈਨੇਡਾ ਲੈ ਗਈ। ਕੈਨੇਡਾ 'ਚ ਜਾਣ ਦੇ 4 ਦਿਨ ਬਾਅਦ ਇੱਕ ਦਿਨ ਅਜਿਹੀ ਨੌਬਤ ਆਈ ਕਿ ਕੁੜੀ ਨੇ ਦਾਜ ਮੰਗਣ ਤੇ ਮਾਰਕੁੱਟ ਕਰਨ ਦੇ ਦੋਸ਼ 'ਚ ਮੁੰਡੇ ਨੂੰ ਕੈਨੇਡਾ ਦੇ ਵਿੱਚ ਜੇਲ੍ਹ ਕਰਵਾ ਦਿੱਤੀ ਅਤੇ 9 ਦਿਨ ਜੇਲ੍ਹ 'ਚ ਰਿਹਾ। ਉਸ ਦੇ ਬਾਅਦ ਜ਼ਮਾਨਤ ਕਰਵਾਈ ਗਈ ਅਤੇ ਹੁਣ ਮੁੰਡੇ ਦਾ ਉੱਥੇ ਕੇਸ ਚੱਲ ਰਿਹਾ। ਉੱਥੇ ਹੀ ਕੁੜੀ ਨੇ ਮੁੰਡੇ ਤੋਂ ਤਲਾਕ ਵੀ ਲੈ ਲਿਆ।
ਇਸ ਮੌਕੇ ਮੁੰਡੇ ਓਂਕਾਰ ਦੇ ਪਿਤਾ ਅੰਮ੍ਰਿਤਪਾਲ ਸਿੰਘ ਨੇ ਕਿਹਾ ਕਿ ਅਸੀਂ ਕੁੜੀ ਨੂੰ ਵਿਦੇਸ਼ ਭੇਜਣ ਲਈ ਵਿਦੇਸ਼ 'ਚ ਪੜ੍ਹਾਈ ਦਾ ਸਾਰਾ ਖਰਚਾ ਅਤੇ ਵਿਆਹ ਦਾ ਸਾਰਾ ਖਰਚਾ ਕੀਤਾ ਸੀ। ਮੇਰਾ ਇੱਥੇ ਐਕਸੀਡੈਂਟ ਹੋ ਗਿਆ ਸੀ ਤੇ ਮੇਰੀ ਪਤਨੀ ਦੀ ਵੀ ਮੌਤ ਹਾਦਸੇ ਵਿੱਚ ਹੋਈ ਸੀ। ਪੈਸਾ ਵੀ ਬਹੁਤ ਲੱਗਿਆ ਸੀ, ਪਰ ਫਿਰ ਵੀ ਉਸ ਕੁੜੀ ਨੂੰ ਬਾਹਰ ਭੇਜਿਆ ਸੀ। ਕੁੜੀ ਵਿਆਹ ਕਰਕੇ ਮੁੰਡੇ ਨੂੰ ਕਰੀਬ 1 ਸਾਲ ਬਾਅਦ ਕੈਨੇਡਾ ਲੈ ਗਈ, ਪਰ ਕੁੜੀ ਦੇ ਤੇਵਰ ਬਦਲਨੇ ਸ਼ੁਰੂ ਹੋ ਗਏ ਸਨ ਕਿ ਕੈਨੇਡਾ ਜਾਣ ਦੇ 4 ਦਿਨ ਬਾਅਦ ਅਜਿਹੀ ਨੌਬਤ ਆ ਗਈ ਕਿ ਕੁੜੀ ਨੇ ਉਸਦੇ ਮੁੰਡੇ ਨੂੰ ਦਾਜ ਮੰਗਣ ਅਤੇ ਕੁੱਟਮਾਰ ਕਰਨ ਦੇ ਦੋਸ਼ 'ਚ ਕੈਨੇਡਾ ਜੇਲ੍ਹ ਕਰਵਾ ਦਿੱਤੀ। ਮੈਰਿਜ ਹੋਈ ਸੀ, ਕਿੱਥੋਂ ਦੀ ਲੜਕੀ ਹੈਗੀ ਸੀਗੀ ਤੇ ਕਿਵੇਂ ਤੁਹਾਨੂੰ ਲੱਭੀ ਸੀਗੀ? 2018 ਦੇ ਵਿੱਚ ਸ਼ਾਦੀ ਹੋਈ ਹੈ ਜੀ ਬੇਟੇ ਦੀ। ਤੋਂ ਅਸੀਂ ਅਖਬਾਰ ਤੋਂ ਯਾਨੀ ਕਿ ਦੇਖਿਆ ਸੀ, ਇਹਨਾਂ ਦੀ ਐਡ ਆਈ ਦੇਖੀ ਸੀ ਅਖਬਾਰ 'ਤੇ। ਅਖਬਾਰ ਤੋਂ ਐਡ ਆਈ ਦੇਖ ਕੇ ਅਸੀਂ ਇਹਨਾਂ ਨਾਲ ਗੱਲਬਾਤ ਕੀਤੀ ਤੇ ਚਲੋ ਲੜਕੀ ਪੜ੍ਹਨ ਦੇ ਵਿੱਚ ਵੀ ਪੂਰੀ ਆਪਣੀ ਇਹਦੇ ਬੈਂਡ ਨਹੀਂ ਆ ਰਹੀ ਸੀ ਪੂਰੇ, ਫਿਰ ਵੀ 5.5 ਬੈਂਡ 'ਤੇ ਅਸੀਂ ਵਿਨੇ ਹਰੀ ਨਾਲ ਗੱਲ ਕੀਤੀ। 6.5 ਬੈਂਡ ਤੋਂ 6.5 ਬੈਂਡ ਤੋਂ ਘੱਟ ਕੋਈ ਬੱਚਾ ਜਾ ਨਹੀਂ ਰਿਹਾ ਸੀ ਬਾਹਰ। ਤੋਂ ਵਿਨੇ ਹਰੀ ਨੇ ਗੱਲ ਕੀਤੀ ਵੀ 16 ਲੱਖ ਰੁਪਏ ਲੱਗੂਗਾ, ਵੀ ਮੈਂ ਭੇਜ ਦੂੰਗਾ ਜੀ। ਚਲੋ ਅਸੀਂ ਪੈਸੇ ਵੀ ਲਾਤੇ, ਭੇਜਤੀ ਬਾਹਰ ਜੀ। ਸ਼ੋਪਿੰਗ ਕੀਤੀ, ਸ਼ੋਪਿੰਗ ਕਰਾਈ, ਅਸੀਂ ਕੋਈ ਖਰਚੇ ਕਿਸੇ ਗੱਲੋਂ ਵੀ ਕੋਈ ਢਿੱਲ ਨਹੀਂ ਕੀਤੀ। ਕਿੰਨਾ ਖਰਚਾ ਤੁਸੀਂ ਕੀਤਾ ਸ਼ਾਦੀ ਤੋਂ ਪਹਿਲੇ? ਸ਼ਾਦੀ ਤੋਂ ਪਹਿਲਾਂ ਜੀ 16.5 ਲੱਖ ਤਾਂ ਵਿਨੇ ਹਰੀ ਨੂੰ 16 ਲੱਖ ਵਿਨੇ ਹਰੀ ਕੋਲ ਚਲਾ ਗਿਆ ਜੀ, ਅਤੇ ਬਾਕੀ ਸ਼ੋਪਿੰਗਾਂ ਹੋਈਆਂ ਨੇ। ਵਿਆਹ ਕੀਤਾ ਜੀ। ਵਿਆਹ 'ਤੇ ਤੁਹਾਨੂੰ ਆਪਣਾ 10 ਲੱਖ ਰੁਪਈਆ ਖਰਚਾ, 10 ਲੱਖ ਦੇ ਨੇੜੇ ਤੇੜੇ ਆ ਗਿਆ ਵੀ ਇਹਦਾ ਖਰਚਾ ਜੀ। ਅਤੇ ਬਾਕੀ ਤੁਹਾਨੂੰ ਪਤਾ ਹੀ ਹੁਣ 2-3 ਵਾਰੀ ਇਹ ਜੋ ਖਰਚਾ ਆਪ ਹੀ ਕੀਤਾ ਜੀ, ਟਿਕਟ ਦਾ ਵੀ। ਅਤੇ ਪੜ੍ਹਨ ਦੇ ਵਿੱਚ ਵੀ ਪੂਰੀ ਹੁਸ਼ਿਆਰ ਨਹੀਂ ਸੀ, ਜਿਹੜੀਆਂ ਫੀਸਾਂ ਸੀ ਵੀ ਇੱਥੋਂ ਅਸੀਂ ਭੇਜਦੇ ਰਹੇ। ਟੋਟਲ ਕਿੰਨਾ ਖਰਚਾ ਆ ਗਿਆ ਸੀਗਾ ਸਾਰਾ ਕੁਝ? ਟੋਟਲ ਹੁਣ ਸਾਰਾ ਖਰਚਾ ਇਹਨਾਂ ਦਾ ਜਦੋਂ ਬੇਟਾ ਚਲਾ ਗਿਆ ਉਹ ਟਿਕਟ ਵੀ ਲਈ ਇਹਨਾਂ ਨੇ, ਠੀਕ ਹੈ ਨਾ ਜੀ। ਉਦੋਂ ਟੋਟਲ ਸਾਰਾ 46 ਲੱਖ ਤੋਂ ਉੱਪਰ ਹੀ ਖਰਚਾ ਗਿਆ, ਕਿਉਂ ਬੇਟੇ ਨੂੰ ਜਦੋਂ ਬਾਹਰ ਚਲਾ ਗਿਆ, ਬੇਟਾ 9 ਦਿਨ ਜੇਲ੍ਹ 'ਚ ਰਿਹਾ। ਉਹ ਤੋਂ ਬਾਅਦ ਵੀ 3-4 ਲੱਖ ਰੁਪਈਆ ਮੈਂ ਇੱਥੋਂ ਭੇਜਿਆ, ਕਿਉਂ ਬੇਟੇ ਨੂੰ ਕੰਮ ਨਹੀਂ ਕੋਈ ਮਿਲ ਰਿਹਾ ਸੀ, ਵਿਖਾਉਂਦਾ ਵੀ ਕਿੱਥੋਂ ਜੀ। ਤੇ ਕਿਵੇਂ ਲਗਾਏ ਤੁਸੀਂ ਪੈਸੇ ਆਪਣੇ, ਜਿਹੜੇ ਇੰਨੇ ਪੈਸੇ ਬੇਟੇ ਨੂੰ ਚਲੋ ਕੰਮ ਤਾਂ ਸਾਡਾ ਚਲੋ ਇੱਥੇ ਵੀ ਸੀਗਾ ਵਧੀਆ, ਚਲੋ ਸਾਨੂੰ ਇੰਨਾ ਪਤਾ ਨਹੀਂ ਸੀਗਾ ਵੀ ਆਹ ਕੁਛ ਹੋਣਾ ਸਾਡੇ ਨਾਲ, ਆਹ ਜ਼ਿੰਦਗੀ 'ਚ ਆਪਣਾ ਵਾਪਰਨਾ ਹੀ। ਚਲੋ ਇਸ ਕੰਮ ਦੇ ਪਿੱਛੇ ਅਸੀਂ ਓਂਕਾਰ ਦਾ ਵੀ ਆਪਣੇ ਵੀਜ਼ਾ ਨਹੀਂ ਲੱਗ ਰਿਹਾ ਸੀ। ਅਸੀਂ ਵੀ ਜੀਤਪੁਰ ਗੁਰਦੁਆਰਾ ਫਿਰ ਤੋਂ ਅਸੀਂ ਉੱਥੇ ਮੱਥੇ 'ਤੇ ਜਾਂਦੇ ਰਹਿੰਦੇ ਸੀ। ਚਲੋ ਅਸੀਂ ਅਰਦਾਸ ਕੀਤੀ ਇੱਥੇ ਘਰੇ ਆਪਣੇ ਬਾਬਾ ਜੀ ਕੋਲ, ਅਤੇ ਚਲੋ ਗੁਰੂ ਗ੍ਰੰਥ ਸਾਹਿਬ ਇੱਥੇ ਗੁਰਦੁਆਰਾ ਹੈ, ਅਰਦਾਸ ਕੀਤੀ ਚਲੋ ਬੇਟਾ ਬਾਹਰ ਚਲਾ ਜਾਏ, ਚਲੋ ਉੱਥੇ ਗੁਰਦੁਆਰੇ ਜਹਾਜ਼ ਚੜ੍ਹਾ ਕੇ ਆਵਾਂਗੇ। ਤੋ ਮੱਸਿਆ ਦਿਨ ਸੀਗਾ, ਅਸੀਂ ਜੀਤਪੁਰ ਜਹਾਜ਼ ਚੜ੍ਹਾਉਣ ਗਏ, ਜੋ ਛੋਟਾ ਜਹਾਜ਼ ਹੁੰਦਾ ਖੇਡਣ ਵਾਲਾ ਬੱਚਿਆਂ ਨੇ, ਉਹ ਬੜਾ ਵਧੀਆ ਜਹਾਜ਼ ਲੈ ਕੇ ਖਰੀਦਿਆ। ਉਹ ਜਹਾਜ਼ ਚੜ੍ਹਾ ਕੇ ਗੁਰਦੁਆਰੇ ਵਾਪਸ ਆ ਰਹੇ ਤਾਂ ਪਿੱਛੇ ਮਾਚੇ ਪੂਰੇ एक्सीडेंट हुआ हमारा जी। तो हमारा एक्सीडेंट हो गया मेरा, तो मेरे घर वाली तो चल बसी तो मैनू पैरालाइज हो गया। डॉक्टर ने जवाब दिता तो चलो नुकसान बहुत हो गया जी, घर की मरीज चली गई, तो असी की घटे जी बच्चा भेजिए। उस तो बाद बच्चा 9 जो चली गई लड़के नूं लै गई 2019 के 6वें महीने मेरा एक्सीडेंट होया। 2019 के 6वें महीने तो बाद अपने 9वें महीने 2019 च बेटे नूं लै गई बाहर जी। पहले लड़की गई चली सी बाहर मैरिज, पहले मैरिज तो बाद 2 बारी लड़की चली गई, 2 बार आई इत्थे। अच्छा 2 बारी आई है? हाँ जी 2 बारी आई है। तुहाडे घर दे विच ही रही सीगी? घर दे विच ही रही, विआह करवा के भी 3-4 महीने थी रही है जी। तो चलो असीं ते जो मैं तो मंजे ते पिया सी, मैनूं पैरालाइज सी जी। डॉक्टर ने मैनूं भी जवाब दिता जी, चलो मालक की किरपा ने, चलो बंदगी भजन बंदगी करता सी मैं, चलो मालक ने उठाया बिस्तर तो मंजे तो जिन जो कह गया पूरा मेरे हथ पैर नहीं है जी, पूरे काम करे ਜਿਹੜੀਆਂ माड़ा मोटा चलो तुरया फिरदा मैं। तो बेटा जी उधर अपना चला गया, नाल चला गई 2019 ਵਿੱਚ 8वें 9वें महीने च नाल। तो सानू खड़े पैरी छोटे बेटे की शादी करनी पई जी। ਉਹਦੀ उम्र भी घट ही सी, ਉਹਦੀ उम्र 19 साल ਦੇ ਵਿੱਚ ਉਹਦੀ शादी करनी पई जी। ਤੇ ਉੱਥੇ ਕੈਨੇਡਾ ਜਦੋਂ ਚਲੇ ਗਏ चौथे 5वें दिन बाद ही इन्होंने कुड़ी लड़की ने उत्ते केस पाते, झूठे केस पाते। चलो ब्याह के लैंदी, फिर भी उधर की सरकार मानती है, पर वो झूठा केस है, उधर सरकार मनी या नहीं, पर झूठा केस है जी। क्या कुड़ी ते कोई निशान होवे, उहदी सरकार ने क्या दिता
ਵੀ ਇੱਥੇ ਕੇਸ ਪਾਉਣਾ, ਕੇਸ ਪਾਤਾ। ਕੋਈ ਲੜਕੀ ਨੂੰ ਜਸਵੀਰ ਨੇ ਜਿਹੜਾ ਉਹਦੇ ਹਰਾਸਮੈਂਟ ਦਾ ਕੇਸ ਪਾਇਆ ਜਾਂ ਕੁਛ ਵੀ ਪਾਇਆ, ਜਾਂ ਲੜਕੇ ਨੇ ਕੋਈ ਕੁੱਟਮਾਰ ਨਹੀਂ ਕੀਤੀ, ਜਾਂ ਉਹ ਦੱਸ ਦੇਵੇ, ਮੈਨੂੰ ਸਬੂਤ ਦੱਸ ਦੇਵੇ, ਜਾਂ ਆਪਣੀ ਜੋ ਹੁੰਦੀ ਹੈ ਡਾਕਟਰੀ ਕਰਵਾ ਕੇ ਸਾਨੂੰ ਦੱਸ ਦੇਵੇ। ਠੀਕ ਹੈ ਨਾ ਜੀ। ਲੜਕਾ ਉੱਥੇ ਫਿਰ ਕਿੰਨੀ ਦੇਰ ਅੰਦਰ ਰਿਹਾ ਹੈਗਾ? 9 ਦਿਨ ਅੰਦਰ ਹੈ ਜੀ। ਉਹਨੂੰ ਅਸੀਂ ਫਿਰ 9 ਦਿਨ ਬਾਅਦ ਅਸੀਂ ਇੱਥੋਂ ਬੰਦੇ ਪਾ ਕੇ ਲੜਕੀ ਨੂੰ ਬਾਹਰ ਕਢਾਇਆ ਜੀ। ਹੁਣ ਉਹ ਬਹੁਤ ਜ਼ਿਆਦਾ ਔਖਾ ਹੈ ਜੀ। ਉੱਥੇ ਟਰੱਕਾਂ ਦਾ ਕੰਮ ਕਰਦਾ ਪਿਆ ਜੀ, ਉਹਦਾ ਪਾਸਪੋਰਟ ਜ਼ਬਤ ਹੈ ਜੀ। ਅਤੇ ਅਸੀਂ ਵੀ ਇੱਥੇ ਇੱਕ ਦੂਜੇ ਪਾਸੇ ਜੀ, ਮੇਰਾ 50 ਲੱਖ ਤੋਂ ਉੱਪਰ ਲੱਗ ਗਿਆ ਜੀ। ਪਰ ਇੰਨੇ ਪੈਸੇ ਮੈਨੂੰ ਪਤਾ ਵੀ ਇੰਨੇ ਪੈਸੇ ਲੱਗਣੇ ਸੀ ਤਾਂ ਬੱਚਾ ਮੇਰਾ ਵਰਕ ਪਰਮਿਟ 'ਤੇ ਚਲਾ ਜਾਣਾ ਸੀ। ਇੰਨੇ ਪੈਸੇ ਮੇਰੇ ਫਿਰ ਵੀ ਨਹੀਂ ਲੱਗਣੇ ਸੀ। ਅਤੇ ਹੁਣ ਤੁਸੀਂ ਇੱਥੇ ਵੀ ਕੋਈ ਮਾਮਲਾ ਦਰਜ ਕਰਾਇਆ ਹੈਗਾ ਲੜਕੀਆਂ ਦੇ ਉੱਪਰ? ਲੜਕੀ ਦੇ ਉੱਪਰ ਕੇਸ ਕੀਤਾ ਜੀ, ਧੋਖਾਧੜੀ ਦਾ ਮਾਮਲਾ ਜੀ। ਅਤੇ ਹੁਣ ਉੱਥੇ ਲੜਕੀ ਜਿਹੜੀ ਆ ਉੱਥੇ ਹੀ ਰਹਿੰਦੀ ਹੈਗੀ ਆ? ਲੜਕੀ ਦੇ ਕਿਸੇ ਨਾਲ ਪਹਿਲਾਂ ਫੇਰ ਤੇ ਜਦੋਂ ਉੱਥੇ ਕੈਨੇਡਾ ਚਲੀ ਗਈ ਸੀ, ਪਹਿਲਾਂ ਵਿਆਹ ਤੋਂ ਬਾਅਦ 3-4 ਮਹੀਨੇ ਬਾਅਦ ਚਲੀ ਗਈ ਹੈ। ਤਾਂ ਉੱਥੇ ਕੋਈ ਜਲੰਧਰ ਲੜਕਾ ਸੀ, ਉਹਦੇ ਨਾਲ ਫੇਰ ਹੋ ਗਈ ਉਹਦੇ ਜੀ। ਅਤੇ ਫੋਨ ਵੀ ਇੱਥੇ ਜਦੋਂ ਆਈ ਕਰਦੀ ਰਹੀ ਹੈ, ਪਾਸੇ ਹੋ ਕੇ ਫੋਨ ਕਰਦੀ ਰਹੀ ਹੈ। ਸਾਨੂੰ ਸ਼ੱਕ ਤਾਂ ਹੋ ਗਿਆ ਸੀ, ਫੋਨ ਕਰਕੇ ਪਾਸੇ ਕਰਦੀ ਹੈ। ਕਿਉਂ ਮੈਂ ਤਾਂ ਬਰਥਡੇ 'ਤੇ ਪਿਆ ਜੀ, ਮੈਂ ਤਾਂ ਉੱਠ ਨਹੀਂ ਸਕਦਾ ਸੀ, ਮੇਰਾ ਕੋਈ ਅੰਗ ਪੈਰ ਨਹੀਂ ਹਿਲਦਾ ਪਿਆ ਸੀ। ਤਾਂ ਮੈਂ ਤਾਂ ਗੇੜੇ ਡੇਕਰ ਨੇ ਮਾਰਸ਼ਾਂ ਕੀਤੀਆਂ, ਦਵਾਈ ਦਿੱਤੀ ਲਈ ਹੈ ਜੀ। ਤਾਂ ਮੈਨੂੰ ਪਈ ਨੂੰ ਹਸਪਤਾਲ ਗੱਡੀ 'ਚ ਪਾ ਕੇ ਲੰਮਾ ਲੈ ਜਾਂਦੇ ਰਹੇ ਹਸਪਤਾਲ। ਚਲੋ ਮੈਂ ਇੱਥੇ ਆ ਕੇ, ਮੇਰਾ ਪਿੰਡ ਮੋਗਾ ਜ਼ਿਲ੍ਹੇ 'ਚ ਸੁਸਨ ਪਿੰਡ ਪੈਂਦਾ ਜੀ, ਡੋਗਰ ਵਾਲੇ ਫਾਟਕ ਕੋਲੇ, ਜੋ ਮੋਗੇ ਤੋਂ ਤਲਵੰਡੀ ਤੋਂ ਆ ਰਹੇ ਜੀ ਰੋਡ 'ਤੇ। ਅਤੇ ਚਲੋ ਮੈਂ ਇੱਥੇ ਆਇਆ ਜੀ। 20-22 ਸਾਲ ਮੈਂ ਦਿਨ ਭਰ ਰਾਤ ਮਿਹਨਤ ਕੀਤੀ, ਮੈਂ ਕਿਰਾਏ 'ਤੇ ਰਿਹਾ ਇੱਥੇ। ਚਲੋ ਮੈਂ ਕੀ ਦੇਖਿਆ ਜਿੱਥੇ ਆ ਕੇ, ਮੈਂ ਕੋਈ ਆਪਣੀ ਜ਼ਿੰਦਗੀ ਕੋਈ ਸੁੱਖ ਨਹੀਂ ਦੇਖਿਆ ਜੀ। ਇਹਨੇ ਸਾਨੂੰ ਉਹ ਦਿਨ ਦਿਖਾ ਦੇ ਜਿਹਨੇ ਅਸੀਂ ਨਹੀਂ ਦੇਖਣੀ ਲੜਕੀ। ਬੇਟਾ ਹਜੇ ਵੀ ਠੀਕ ਨਹੀਂ ਹੈਗਾ ਜੀ। ਬੇਟਾ ਹੁਣ ਉੱਥੇ ਇਕੱਲਾ ਰਹਿ ਰਿਹਾ ਸੀ, ਲੜਕੀ ਉੱਥੇ ਸੈਪਰੇਟ ਰਹਿੰਦੀ ਹੈਗੀ? ਲੜਕੀ ਸਾਡੇ ਹੀ, ਲੜਕੀ ਟੋਰਾਂਟੋ ਚਲੀ ਗਈ, ਲੜਕੇ ਨੇ ਰੈਡ ਹੋ ਗਏ ਉਸਨੇ। ਲੜਕੀ ਉਹਦੇ ਘਰ ਰਹਿ ਰਹੀ ਹੈ। ਲੜਕੇ ਮੇਰੇ ਨੂੰ ਉਹਨੇ ਤਲਾਕ ਦੇ ਦਿੱਤਾ ਜੀ। ਡਿਵੋਰਸ ਹੋ ਗਿਆ ਉੱਥੇ? ਡਿਵੋਰਸ ਹੋ ਗਿਆ। ਲੜਕੇ ਦੀ ਕੋਈ ਸੁਣਵਾਈ ਨਹੀਂ ਉਧਰ ਜੀ। ਇੰਡੀਆ ਦੇ ਵਿੱਚ ਕੋਈ ਸੁਣਵਾਈ ਨਹੀਂ ਕਰ ਰਿਹਾ, ਉੱਥੇ ਸਿਰਫ ਲੜਕੀ ਸੁਣੀ ਜਾਂਦੀ। ਤੁਹਾਡੀ ਗੱਲ ਹੁੰਦੀ ਹੈ ਬੇਟੇ ਨਾਲ? ਬੇਟੇ ਨਾਲ ਗੱਲਬਾਤ ਹੁੰਦੀ ਹੈ, ਪਰ ਲੜਕੀ ਨੇ ਸਾਡੇ ਫੋਨ ਬਲੌਕ 'ਚ ਪਾ ਦਿੱਤੀ। ਲੜਕੀ ਨੇ ਆਪਦਾ ਨੰਬਰ ਵੀ ਚੇਂਜ ਕਰ ਲਿਆ। ਹੁਣ ਤੁਸੀਂ ਇੱਥੇ ਕੀ ਕਾਰਵਾਈ ਕਰਵਾ ਰਹੇ ਹੈਗੇ ਹੋ ਪੁਲਿਸ ਤੋਂ? ਅਸੀਂ ਕਾਰਵਾਈ ਕਰਵਾ ਰਹੇ ਹਾਂ ਵੀ ਇਹਨਾਂ ਨੇ ਸਾਡੇ ਨਾਲ 400 ਵੀ ਕੀਤੀ। ਅਸੀਂ ਇਹ ਕੇਸ ਪਾਏ ਉਹਨਾਂ ਦੇ, ਲੜਕੀ ਵਾਲਿਆਂ ਦੀ। ਸਾਰੀ ਪੜ੍ਹਾਈ ਦਾ ਖਰਚਾ ਵੀ ਜਿਹੜਾ ਤੁਸੀਂ ਸਭ ਕੁਛ, ਲੜਕੀ ਦਾ ਪੜ੍ਹਾਈ ਦਾ ਆਈਲੈਟਸ ਦਾ ਖਰਚਾ ਚਲੋ ਉਹਨਾਂ ਨੇ ਕੀਤਾ ਸੀ, ਮੋਗੇ ਵਾਲੇ ਨੇ। ਅਤੇ ਜਿਹੜਾ ਆਪਣਾ ਪੜ੍ਹਾਈ ਉੱਥੇ ਕੈਨੇਡਾ 'ਚ ਕੀਤੀ, ਉਹ ਸਾਰਾ ਖਰਚਾ ਅਸੀਂ ਕੀਤਾ ਜੀ। ਅੱਛਾ, ਉਹ ਸਾਰਾ ਵਿਆਹ ਦਾ ਖਰਚਾ ਅਸੀਂ ਕੀਤਾ ਹੈ। ਅਸੀਂ ਕੋਈ ਇੱਕ ਚਮਚ ਨਹੀਂ ਉਹਨਾਂ ਤੋਂ। ਉੱਥੇ ਹੀ ਵਿਦੇਸ਼ 'ਚ ਰਹਿ ਰਹੇ ਓਂਕਾਰ ਦੇ ਭਰਾ ਹਰਪ੍ਰੀਤ ਸਿੰਘ ਨੇ ਕਿਹਾ ਕਿ ਸਾਡਾ ਸਭ ਕੁਝ ਖਤਮ ਹੋ ਗਿਆ। ਭਰਾ ਦਾ ਬਾਹਰ ਜਾਣ ਦਾ ਸੁਪਨਾ ਸੀ, ਮੇਰੀ ਮਾਂ ਦਾ ਸੁਪਨਾ ਸੀ, ਪਰ ਨਾ ਮੇਰੀ ਮਾਂ ਰਹੀ ਅਤੇ ਭਰਾ ਵੀ ਪਰੇਸ਼ਾਨ ਹੈ। ਉਸ ਦਾ ਪਾਸਪੋਰਟ ਵੀ ਜ਼ਬਤ ਹੈ। ਇਹਨਾਂ ਦੀ ਮੈਰਿਜ 2018 ਦੇ ਵਿੱਚ ਹੋਈ ਸੀਗੀ। ਤੇ ਪਹਿਲਾਂ ਫਾਈਲ ਲਗਵਾਈ ਸੀਗੀ ਉੱਧਰੋਂ ਮੇਰੀ ਭਾਬੀ ਨੇ ਜੀ, ਅਤੇ ਉਹਦੇ ਵਿੱਚ ਰਿਫਿਊਜ਼ਲ ਆ ਗਈ ਸੀਗੀ। ਅਤੇ ਉਸ ਤੋਂ ਬਾਅਦ 'ਚੋਂ ਅਸੀਂ ਥੋੜ੍ਹਾ ਜਿਹਾ ਵਿੱਚ ਗੈਪ ਪਾਉਣ ਦੀ ਸੋਚਿਆ ਸੀਗਾ ਜੀ। ਅਤੇ 19 ਦੇ ਵਿੱਚ ਜਦੋਂ ਉੱਧਰ ਸਟੱਡੀ ਕੰਟੀਨਿਊ ਕਰ ਲਈ ਸੀ ਮੇਰੀ ਭਾਬੀ ਨੇ ਜੀ, ਫਿਰ ਫਾਦਰ ਅਤੇ ਮਦਰ ਦੋਨੋਂ ਗੁਰਦੁਆਰੇ ਗਏ ਸੀਗੇ ਜਹਾਜ਼ ਚੜ੍ਹਾਉਣ ਜੀ। ਉੱਧਰੋਂ ਵਾਪਸੀ 'ਤੇ ਇਹਨਾਂ ਦਾ ਐਕਸੀਡੈਂਟ ਹੋ ਗਿਆ ਸੀਗਾ ਜੀ। ਅਤੇ ਐਕਸੀਡੈਂਟ ਦੇ ਵਿੱਚ ਫਾਦਰ ਸਾਹਿਬ ਨੂੰ ਤਾਂ ਆਪਣਾ ਪੈਰਾਲਾਈਜ਼ ਹੋ ਗਿਆ ਸੀ, ਮਦਰ ਐਕਸਪਾਇਰ ਹੋ ਗਏ ਸੀਗੇ ਜੀ। ਉਸ ਤੋਂ 1 ਮੰਥ ਬਾਅਦ ਅਸੀਂ ਫਿਰ ਉੱਧਰੋਂ ਬੁਲਾਇਆ ਸੀਗਾ ਜੀ ਭਾਬੀ ਨੂੰ ਬਾਹਰੋਂ। ਅਤੇ ਉੱਧਰੋਂ ਇਸ ਦੇ ਦੌਰਾਨ ਹੀ ਉੱਧਰੋਂ ਇੱਕ ਵਾਰੀ ਫਾਈਲ ਉਹਨਾਂ ਨੇ ਦੁਬਾਰਾ ਲਗਵਾਤੀ ਸੀਗੀ ਜੀ। ਅਤੇ ਜਦੋਂ ਇੱਥੇ ਆਏ ਸੀਗੇ ਅਤੇ 1 ਮੰਥ ਦੇ ਵਿੱਚ ਹੀ ਉਹਨਾਂ ਦਾ ਉੱਧਰੋਂ ਵੀਜ਼ਾ ਆ ਗਿਆ ਸੀਗਾ ਜੀ ਮੇਰੇ ਬ੍ਰਦਰ ਦਾ। ਫਿਰ ਅਸੀਂ ਇਹ ਸੋਚਿਆ ਸੀਗਾ ਦੋਨਾਂ ਨੂੰ ਉੱਥੇ ਬਾਹਰ ਭੇਜਣ ਦਾ ਜੀ। ਦੋਨੋਂ ਜਣੇ ਬਾਹਰ ਚਲੇ ਗਏ ਸੀਗੇ। ਇਹੀ ਕੋਈ ਉੱਥੇ ਪਹੁੰਚਣ ਦੌਰਾਨ 3-4 ਦਿਨ ਹੋਏ ਸੀਗੇ। ਅਤੇ ਇਹਨਾਂ ਦੀ ਲੜਾਈ ਇੱਥੇ ਵੀ ਸਟਾਰਟਿੰਗ ਹੋ ਗਈ ਸੀਗੀ। ਕੁਛ ਸਟਾਰਟਿੰਗ ਤਾਂ ਇੱਥੇ ਇਹਨਾਂ ਨੇ ਕਰਤੀ ਸੀਗੀ ਲੜਾਈ ਦੀ, ਮੇਰੀ ਭਾਬੀ ਨੇ ਜੀ। ਅਤੇ ਬ੍ਰਦਰ ਮੇਰਾ ਕੁਛ ਕਹਿੰਦਾ ਨਹੀਂ ਸੀਗਾ ਕਿ ਚਲੋ ਇੰਨਾ ਕੁਛ ਕੀਤਾ ਕਰਾਇਆ, ਘਰ ਦੇ ਵਿੱਚ ਇੰਨਾ ਕੁਛ ਹੋ ਗਿਆ। ਉਹਦੇ ਵਿੱਚ ਸ਼ਾਰਟ ਟੈਂਪਰਡ ਕਾਫੀ ਵਗੈਰਾ ਕਰਦੀ ਰਹੀ ਸੀ ਭਾਬੀ ਮੇਰੀ। ਅਤੇ ਜਦੋਂ ਉੱਥੇ ਚਲੇ ਗਏ ਆ, ਤੀਜੇ ਦਿਨ ਬਾਅਦ ਹੀ ਉੱਥੇ ਉਹਨਾਂ ਨੂੰ ਝੂਠੇ ਕੇਸ ਪਵਾ ਕੇ ਅਤੇ ਉੱਥੇ ਜੇਲ੍ਹ ਕਰਵਾ ਦਿੱਤੀ ਸੀ। ਅਸੀਂ ਵੀ ਕਾਫੀ ਉਹਨਾਂ ਦੀ ਰਿਕੁਐਸਟ ਵਗੈਰਾ ਕੀਤੀ ਕਿ ਇੱਦਾਂ ਤੁਸੀਂ ਨਾ ਕਰੋ। ਪਹਿਲਾਂ ਹੀ ਫੈਮਿਲੀ ਦੇ ਵਿੱਚ ਕਾਫੀ ਕੁਛ ਹੋਇਆ ਵਾ, ਅਤੇ ਉਹਨਾਂ ਨੇ ਸਾਡੀ ਇੱਕ ਨਹੀਂ ਸੁਣੀ। ਉਸ ਤੋਂ ਬਾਅਦ 'ਚ ਸਾਨੂੰ ਇੰਨੀ ਗੱਲ ਕਹਿ ਕੇ ਅਤੇ ਸਾਨੂੰ ਆਪਣਾ ਬਲੌਕ ਵਗੈਰਾ ਕਰਤਾ ਸੀਗਾ ਜੀ। ਨੰਬਰ ਵਗੈਰਾ ਵੀ ਉਹਨਾਂ ਨੇ ਚੇਂਜ ਕਰ ਲਿਆ ਸੀ ਆਪਣਾ। ਅਤੇ ਬ੍ਰਦਰ ਨੂੰ ਫਿਰ ਅਸੀਂ ਇੱਥੋਂ ਗਾਂਹ
ਰਿਸ਼ਤੇਦਾਰੀ ਦੇ ਵਿੱਚ ਕਹਿ ਕੇ ਉੱਧਰੋਂ ਮੁੰਡਿਆਂ ਤੋਂ ਉੱਧਰ ਬੇਲ ਕਰਵਾਤੀ ਸੀਗੀ। ਕਾਫੀ ਮੁਸ਼ਕਲ ਹੋਈ ਹੋਣੀ ਹੈ। ਬਹੁਤ ਜ਼ਿਆਦਾ ਜੀ, ਅਸੀਂ ਵੀ ਕਾਫੀ ਇੱਥੇ ਮੁਸ਼ਕਲਾਂ ਅਸੀਂ ਵੀ ਬਥੇਰੀਆਂ ਦੇਖੀਆਂ ਜੀ, ਹੁਣ ਵੀ ਦੇਖ ਰਹੇ ਹਾਂ। ਅਤੇ ਬ੍ਰਦਰ ਤਾਂ ਮਸਾਂ ਹੀ ਕਹਿ ਦਈਏ ਕਿ ਮਸਾਂ ਇੱਕ ਹਿਸਾਬ ਦਾ ਅਸੀਂ ਉਹਨੂੰ ਬਚਾਇਆ ਜੀ। ਉਹਨੇ 2-3 ਵਾਰੀ ਤਾਂ ਉਹਨੇ ਕੋਸ਼ਿਸ਼ ਵੀ ਕੀਤੀ ਸੀਗੀ ਕਿ ਆਪਣਾ ਆਪਦੇ ਆਪ ਨੂੰ ਨੁਕਸਾਨ ਪਹੁੰਚਾਉਣ ਦੀ ਜੀ, ਅਤੇ ਫਿਰ ਵੀ ਅਸੀਂ ਉੱਧਰ ਰਿਸ਼ਤੇਦਾਰਾਂ ਨੂੰ ਕਹਿ ਕਵਾ ਕੇ ਅਸੀਂ ਬਹੁਤ ਉਹਨੂੰ ਮਿੰਨਤਾਂ ਕੱਢੀਆਂ ਉਹਦੀਆਂ। ਅਤੇ ਉਹਦਾ ਕੰਮ ਵੀ ਇੱਕ ਉਹ ਬਹੁਤ ਜ਼ਿਆਦਾ ਹੈਵੀ ਹੈ, ਟਰੱਕ ਲਾਈਨ ਦਾ ਕੰਮ ਕਰਦਾ ਜੀ। ਉਹ ਟੋਟਲੀ ਦੁਖੀ ਹੈ ਜੀ ਆਪਦੀ ਜ਼ਿੰਦਗੀ ਤੋਂ। ਹੁਣ ਵੀ ਕੇਸ ਚੱਲ ਰਿਹਾ ਉੱਧਰ? ਹਾਂਜੀ, ਹੁਣ ਵੀ ਕੇਸ ਚੱਲ ਰਿਹਾ ਜੀ ਉਹਦੇ 'ਤੇ। ਪਰ ਤਲਾਕ ਹੋ ਚੁੱਕਾ ਉਹਨਾਂ ਦਾ? ਹਾਂਜੀ, ਉਹਦਾ ਐਕਚੁਅਲੀ ਲੜਕੀ ਦਾ ਉੱਧਰ ਅਫੇਅਰ ਸੀਗਾ ਕਿਸੇ ਨਾਲ ਪਹਿਲਾਂ ਜੀ। ਉਹਦੇ ਨਾਲ ਰਲ ਕੇ ਉਹਨੇ ਸਾਰੀ ਕਹਾਣੀ ਉਹਨੇ ਪਹਿਲਾਂ ਕ੍ਰੀਏਟ ਕੀਤੀ। ਫਿਰ ਜਿਵੇਂ ਜਿਵੇਂ ਹੁੰਦਾ ਗਿਆ ਉਹਨਾਂ ਨੇ ਕੇਸ ਵੀ ਕਰਵਾਤਾ। ਉਸ ਤੋਂ ਬਾਅਦ 'ਚੋਂ ਉਹਨਾਂ ਨੇ ਤਲਾਕ ਵੀ ਲੈ ਲਿਆ, ਅਤੇ ਉਹ ਉੱਥੋਂ ਸਿਟੀ ਤੋਂ ਵੀ ਉਹ ਆਪਣਾ ਚਲੇ ਗਏ, ਟੋਰਾਂਟੋ ਵਿੱਚ ਉਹ ਸ਼ਿਫਟ ਹੋ ਗਏ ਆ ਜੀ। ਅਤੇ ਉੱਥੇ ਜਾ ਕੇ ਹੁਣ ਉਹ ਜਿਨ੍ਹਾਂ ਨਾਲ ਅਫੇਅਰ ਸੀ ਉਹਨਾਂ ਨਾਲ ਰਹਿ ਰਹੇ ਆ ਜੀ। ਬ੍ਰਦਰ ਕੀ ਕੰਮ ਕਰਦਾ ਸੀ ਜਦੋਂ ਇੰਡੀਆ ਦੇ ਵਿੱਚ ਸੀਗਾ, ਅਤੇ ਹੁਣ ਉੱਥੇ ਕੀ ਕੰਮ ਕਰਦਾ? ਇੱਥੇ ਤਾਂ ਸਟੱਡੀ ਤੋਂ ਬਾਅਦ ਉਹਨਾਂ ਨੇ ਫੈਕਟਰੀ ਹੀ ਸਾਂਭੀ ਸੀਗੀ ਇੱਥੇ ਆਪਣਾ। ਕਿੰਨੇ ਸਾਲ ਉਮਰ ਸੀਗੀ ਉਹਨਾਂ ਦੀ? ਉਮਰ 23-24 ਸੀਗੀ ਜਦੋਂ ਇੱਥੇ ਸੀਗੇ ਮੈਰਿਜ ਦੇ ਦੌਰਾਨ। ਅਤੇ ਹੁਣ ਉੱਥੇ ਉਹ ਆਪਣਾ ਟਰੱਕ ਲਾਈਨ ਦਾ ਕੰਮ ਕਰ ਰਹੇ ਆ ਜੀ। ਬਹੁਤ ਹੈਵੀ ਕੰਮ ਉਹਨਾਂ ਦਾ। ਇੱਕ ਉਹਨਾਂ ਨੂੰ ਉਹਦਾ ਪਾਸਪੋਰਟ ਨਾ ਹੋਣ ਕਰਕੇ ਉਹਨਾਂ ਨੂੰ ਪੇ ਵੀ ਘੱਟ ਮਿਲਦੀ ਆ, ਉਹਨਾਂ ਤੋਂ ਟਾਈਮ ਵੀ ਓਵਰ ਲਵਾ ਰਹੇ ਆ। ਤਾਂ ਵੀ ਉਹਦਾ ਬਾਹਰ ਜਾਣ ਦਾ ਸੁਪਨਾ ਹੈਗਾ ਸੀਗਾ? ਉਹਦਾ ਬਾਹਰ ਜਾਣ ਦਾ ਸੁਪਨਾ ਸੀਗਾ ਕਿ ਚਲੋ ਆਪਦੇ ਘਰ ਨੂੰ ਥੋੜ੍ਹਾ ਜਿਹਾ ਗਾਂਹ ਹੋਰ ਵਧਾ ਲਾਂਗੇ ਜੀ। ਪਰ ਜਿਹੜੇ ਸੁਪਨੇ ਸੀਗੇ ਅਸੀਂ ਵੇਖੇ ਸੀ, ਸਾਡੀ ਫੈਮਿਲੀ ਨੇ ਵੇਖੇ ਸੀ ਅਤੇ ਉਹਨੇ ਵੇਖੇ ਸੀ, ਉਹ ਸਾਰੇ ਉਸ ਲੜਕੀ ਨੇ ਸਾਡੇ ਚੂਰ ਕਰਤੇ। ਉਹਦੀ ਮਾਤਾ ਦਾ ਸੁਪਨਾ ਸੀ ਬਾਹਰ ਜਾਣਾ। ਜਿਹੜੀ ਮਾਂ ਮੇਰੀ ਦਾ ਸੁਪਨਾ ਸੀਗਾ ਉਹ ਵੀ ਇੱਥੋਂ ਚਲੀ ਗਈ, ਨਾ ਉਹਦੇ ਸੁਪਨੇ ਪੂਰੇ ਹੋਏ ਜੀ। ਫਿਰੋਜ਼ਪੁਰ ਤੋਂ ਪਰਮਜੀਤ ਪੰਮਾ, ਇੰਡੋਸ ਟੀਵੀ, ਆਸਟ੍ਰੇਲੀਆ। ਦੋਨੋਂ ਜਣੇ ਬਾਹਰ ਚਲੇ ਗਏ ਸੀਗੇ। ਇਹੀ ਕੋਈ ਉੱਥੇ ਪਹੁੰਚਣ ਦੌਰਾਨ 3-4 ਦਿਨ ਹੋਏ ਸੀਗੇ, ਅਤੇ ਇਹਨਾਂ ਦੀ ਲੜਾਈ ਇੱਥੇ ਵੀ ਸਟਾਰਟਿੰਗ ਹੋ ਗਈ ਸੀਗੀ। ਕੁਛ ਸਟਾਰਟਿੰਗ ਤਾਂ ਇੱਥੇ ਇਹਨਾਂ ਨੇ ਕਰਤੀ ਸੀਗੀ ਲੜਾਈ ਦੀ, ਮੇਰੀ ਭਾਬੀ ਨੇ। ਅਤੇ ਜਦੋਂ ਉੱਥੇ ਚਲੇ ਗਏ ਆ, ਤੀਜੇ ਦਿਨ ਬਾਅਦ ਹੀ ਉੱਥੇ ਉਹਨਾਂ ਨੂੰ ਝੂਠੇ ਕੇਸ ਪਵਾ ਕੇ ਅਤੇ ਉੱਥੇ ਜੇਲ੍ਹ ਕਰਵਾ ਦਿੱਤੀ ਸੀ। ਲੜਕੀ ਦੇ ਕਿਸੇ ਨਾਲ ਪਹਿਲਾਂ ਫੇਰ ਸੀ, ਜਦੋਂ ਤੇ ਕੈਨੇਡਾ ਚਲੀ ਗਈ ਸੀ ਪਹਿਲਾਂ ਵਿਆਹ ਤੋਂ ਬਾਅਦ 3-4 ਮਹੀਨੇ ਬਾਅਦ ਚਲੀ ਗਈ ਹੈ। ਤਾਂ ਉੱਥੇ ਕੋਈ ਜਲੰਧਰ ਲੜਕਾ ਸੀ, ਉਹਦੇ ਨਾਲ ਫੇਰ ਹੋ ਗਈ ਉਹਦੇ ਜੀ। ਤੇ ਫੋਨ ਵੀ ਇੱਥੇ ਜਦੋਂ ਆਈ ਕਰਦੀ ਰਹੀ ਹੈ, ਪਾਸੇ ਹੋ ਕੇ ਫੋਨ ਕਰਦੀ ਰਹੀ ਹੈ। ਸਾਨੂੰ ਸ਼ੱਕ ਤਾਂ ਹੋ ਗਿਆ ਸੀ, ਫੋਨ ਕਰਕੇ ਪਾਸੇ ਕਰਦੀ ਹੈ। ਆਈਲੈਟਸ ਕਰਕੇ ਪਿੰਡ ਦੇ ਭੋਲੇ ਭਾਲੇ ਲੜਕਿਆਂ ਦੇ ਨਾਲ ਵਿਆਹ ਕਰ ਵਿਦੇਸ਼ ਜਾਣ ਵਾਲੀਆਂ ਲੜਕੀਆਂ ਦੇ ਵੱਲੋਂ ਲੜਕਿਆਂ ਨਾਲ ਕੀਤੀ ਜਾ ਰਹੀ ਧੋਖਾਧੜੀ ਦੇ ਕੇਸ ਲਗਾਤਾਰ ਸਾਹਮਣੇ ਆ ਰਹੇ ਨੇ। ਤਾਜ਼ਾ ਮਾਮਲਾ ਫਿਰੋਜ਼ਪੁਰ ਤੋਂ ਹੈ। ਜ਼ਿਲ੍ਹਾ ਫਿਰੋਜ਼ਪੁਰ ਦੇ ਤਲਵੰਡੀ ਭਾਈ ਦੇ ਰਹਿਣ ਵਾਲੇ ਇੱਕ ਪਰਿਵਾਰ ਨੇ ਆਪਣੇ ਪੁੱਤਰ ਦਾ ਵਿਆਹ ਮੋਗਾ ਦੀ ਰਹਿਣ ਵਾਲੀ ਕੁੜੀ ਦੇ ਨਾਲ ਕੀਤਾ ਸੀ। ਮੁੰਡੇ ਦੇ ਪਰਿਵਾਰ ਵਾਲਿਆਂ ਨੇ ਕੁੜੀ ਨੂੰ ਵਿਦੇਸ਼ ਭੇਜਣ ਅਤੇ ਵਿਆਹ ਦਾ ਸਾਰਾ ਖਰਚਾ ਚੁੱਕਿਆ ਸੀ ਅਤੇ ਕੁੜੀ ਦੇ ਵਿਆਹ ਕਰਕੇ ਮੁੰਡੇ ਨੂੰ ਕਰੀਬ 1 ਸਾਲ ਦੇ ਬਾਅਦ ਆਪਣੇ ਨਾਲ ਕੈਨੇਡਾ ਲੈ ਗਈ। ਕੈਨੇਡਾ 'ਚ ਜਾਣ ਦੇ 4 ਦਿਨ ਬਾਅਦ ਇੱਕ ਦਿਨ ਅਜਿਹੀ ਨੌਬਤ ਆਈ ਕਿ ਕੁੜੀ ਨੇ ਦਾਜ ਮੰਗਣ ਤੇ ਮਾਰਕੁੱਟ ਕਰਨ ਦੇ ਦੋਸ਼ 'ਚ ਮੁੰਡੇ ਨੂੰ ਕੈਨੇਡਾ ਦੇ ਵਿੱਚ ਜੇਲ੍ਹ ਕਰਵਾ ਦਿੱਤੀ ਅਤੇ 9 ਦਿਨ ਜੇਲ੍ਹ 'ਚ ਰਿਹਾ। ਉਸ ਦੇ ਬਾਅਦ ਜ਼ਮਾਨਤ ਕਰਵਾਈ ਗਈ ਅਤੇ ਹੁਣ ਮੁੰਡੇ ਦਾ ਉੱਥੇ ਕੇਸ ਚੱਲ ਰਿਹਾ। ਉੱਥੇ ਹੀ ਕੁੜੀ ਨੇ ਮੁੰਡੇ ਤੋਂ ਤਲਾਕ ਵੀ ਲੈ ਲਿਆ। ਇਸ ਮੌਕੇ ਮੁੰਡੇ ਓਂਕਾਰ ਦੇ ਪਿਤਾ ਅੰਮ੍ਰਿਤਪਾਲ ਸਿੰਘ ਨੇ ਕਿਹਾ ਕਿ ਅਸੀਂ ਕੁੜੀ ਨੂੰ ਵਿਦੇਸ਼ ਭੇਜਣ ਲਈ ਵਿਦੇਸ਼ 'ਚ ਪੜ੍ਹਾਈ ਦਾ ਸਾਰਾ ਖਰਚਾ ਅਤੇ ਵਿਆਹ ਦਾ ਸਾਰਾ ਖਰਚਾ ਕੀਤਾ ਸੀ। ਮੇਰਾ ਇੱਥੇ ਐਕਸੀਡੈਂਟ ਹੋ ਗਿਆ ਸੀ ਤੇ ਮੇਰੀ ਪਤਨੀ ਦੀ ਵੀ ਮੌਤ ਹਾਦਸੇ ਵਿੱਚ ਹੋਈ ਸੀ। ਪੈਸਾ ਵੀ ਬਹੁਤ ਲੱਗਿਆ ਸੀ, ਪਰ ਫਿਰ ਵੀ ਉਸ ਕੁੜੀ ਨੂੰ ਬਾਹਰ ਭੇਜਿਆ ਸੀ। ਕੁੜੀ ਵਿਆਹ ਕਰਕੇ ਮੁੰਡੇ ਨੂੰ ਕਰੀਬ 1 ਸਾਲ ਬਾਅਦ ਕੈਨੇਡਾ ਲੈ ਗਈ, ਪਰ ਕੁੜੀ ਦੇ ਤੇਵਰ ਬਦਲਣੇ ਸ਼ੁਰੂ ਹੋ ਗਏ ਸਨ ਕਿ ਕੈਨੇਡਾ ਜਾਣ ਦੇ 4 ਦਿਨ ਬਾਅਦ ਅਜਿਹੀ ਨੌਬਤ ਆ ਗਈ ਕਿ ਕੁੜੀ ਨੇ ਉਸਦੇ ਮੁੰਡੇ ਨੂੰ ਦਾਜ ਮੰਗਣ ਅਤੇ ਕੁੱਟਮਾਰ ਕਰਨ ਦੇ ਦੋਸ਼ 'ਚ ਕੈਨੇਡਾ ਜੇਲ੍ਹ ਕਰਵਾ ਦਿੱਤੀ। ਮੈਰਿਜ ਹੋਈ ਸੀ, ਕਿੱਥੋਂ ਦੀ ਲੜਕੀ ਹੈਗੀ ਸੀਗੀ ਤੇ ਕਿਵੇਂ ਤੁਹਾਨੂੰ ਲੱਭੀ ਸੀਗੀ? 2018 ਦੇ ਵਿੱਚ ਸ਼ਾਦੀ ਹੋਈ ਹੈ ਜੀ ਬੇਟੇ ਦੀ। ਤਾਂ ਅਸੀਂ ਅਖਬਾਰ ਤੋਂ ਯਾਨੀ ਕਿ ਦੇਖਿਆ ਸੀ, ਇਹਨਾਂ ਦੀ ਐਡ ਆਈ ਦੇਖੀ ਸੀ ਅਖਬਾਰ 'ਤੇ। ਅਖਬਾਰ ਤੋਂ ਐਡ ਦੇਖ ਕੇ ਅਸੀਂ ਇਹਨਾਂ ਨਾਲ ਗੱਲਬਾਤ ਕੀਤੀ ਅਤੇ ਚਲੋ ਲੜਕੀ ਪੜ੍ਹਨ ਦੇ ਵਿੱਚ ਵੀ
ਪੂਰੀ ਆਪਣੀ ਇਹਦੇ ਬੈਂਡ ਨਹੀਂ ਆ ਰਹੇ ਸੀ ਪੂਰੇ। ਫਿਰ ਵੀ 5.5 ਮਿੰਟ 'ਤੇ ਅਸੀਂ ਵਿਨੇ ਹਰੀ ਨਾਲ ਗੱਲ ਕੀਤੀ। 6.5 ਮਿੰਟ ਤੋਂ 6.5 ਮਿੰਟ ਤੋਂ ਘੱਟ ਕੋਈ ਬੱਚਾ ਜਾ ਨਹੀਂ ਰਿਹਾ ਸੀ ਬਾਹਰ। ਤੋਂ ਵਿਨੇ ਹਰੀ ਨੇ ਗੱਲ ਕੀਤੀ ਵੀ 16 ਲੱਖ ਰੁਪਏ ਲੱਗੂਗਾ, ਵੀ ਮੈਂ ਭੇਜ ਦੂੰਗਾ ਜੀ। ਚਲੋ ਅਸੀਂ ਪੈਸੇ ਵੀ ਲਾਤੇ, ਭੇਜਤੀ ਬਾਹਰ ਜੀ। ਸ਼ੋਪਿੰਗ ਕੀਤੀ, ਸ਼ੋਪਿੰਗ ਕਰਾਈ। ਅਸੀਂ ਕੋਈ ਖਰਚੇ ਕਿਸੇ ਗੱਲੋਂ ਵੀ ਕੋਈ ਢਿੱਲ ਨਹੀਂ ਕੀਤੀ। ਕਿੰਨਾ ਖਰਚਾ ਤੁਸੀਂ ਕੀਤਾ ਸ਼ਾਦੀ ਤੋਂ ਪਹਿਲੇ? ਸ਼ਾਦੀ ਤੋਂ ਪਹਿਲਾਂ ਜੀ 16.5 ਲੱਖ ਤਾਂ ਵਿਨੇ ਹਰੀ ਨੂੰ 16 ਲੱਖ ਵਿਨੇ ਹਰੀ ਕੋਲ ਚਲਾ ਗਿਆ ਜੀ। ਅਤੇ ਬਾਕੀ ਸ਼ੋਪਿੰਗਾਂ ਹੋਈਆਂ ਨੇ, ਵਿਆਹ ਕੀਤਾ ਜੀ। ਵਿਆਹ 'ਤੇ ਤੁਹਾਨੂੰ ਆਪਣਾ 10 ਲੱਖ ਰੁਪਈਆ ਖਰਚਾ, 10 ਲੱਖ ਦੇ ਨੇੜੇ ਤੇੜੇ ਆ ਗਿਆ ਵੀ ਇਹ ਤਾਂ ਖਰਚਾ ਜੀ। ਅਤੇ ਬਾਕੀ ਵੀ ਤੁਹਾਨੂੰ ਪਤਾ ਹੀ ਹੁਣ 2-3 ਵਾਰੀ ਇਹ ਜੋ ਖਰਚਾ ਆਪ ਹੀ ਕੀਤਾ ਜੀ, ਟਿਕਟ ਦਾ ਵੀ। ਅਤੇ ਪੜ੍ਹਨ ਦੇ ਵਿੱਚ ਵੀ ਪੂਰੀ ਹੁਸ਼ਿਆਰ ਨਹੀਂ ਸੀ। ਜਿਹੜੀਆਂ ਫੀਸਾਂ ਸੀ ਉਹ ਵੀ ਇੱਥੋਂ ਅਸੀਂ ਭੇਜਦੇ ਰਹੇ। ਟੋਟਲ ਕਿੰਨਾ ਖਰਚਾ ਆ ਗਿਆ ਸੀਗਾ ਸਾਰਾ ਕੁਝ? ਹੁਣ ਸਾਰਾ ਖਰਚਾ ਇਹਨਾਂ ਦਾ ਜਦੋਂ ਬੇਟਾ ਚਲਾ ਗਿਆ, ਉਹ ਟਿਕਟ ਵੀ ਲਈ ਇਹਨਾਂ ਨੇ, ਠੀਕ ਹੈ ਨਾ ਜੀ। ਉਦੋਂ ਟੋਟਲ ਸਾਰਾ 46 ਲੱਖ ਤੋਂ ਉੱਪਰ ਹੀ ਖਰਚਾ ਗਿਆ। ਕਿਉਂ ਬੇਟੇ ਨੂੰ ਜਦੋਂ ਬਾਹਰ ਚਲਾ ਗਿਆ, ਬੇਟਾ 9 ਦਿਨ ਜੇਲ੍ਹ 'ਚ ਰਿਹਾ, ਉਹ ਤੋਂ ਬਾਅਦ ਵੀ 3-4 ਲੱਖ ਰੁਪਈਆ ਮੈਂ ਇੱਥੋਂ ਭੇਜਿਆ। ਕਿਉਂ ਬੇਟੇ ਨੂੰ ਕੰਮ ਨਹੀਂ ਕੋਈ ਮਿਲ ਰਿਹਾ ਸੀ, ਉਹ ਵਿਖਾਉਂਦਾ ਵੀ ਕਿੱਥੋਂ ਜੀ। ਅਤੇ ਕਿਵੇਂ ਲਗਾਏ ਤੁਸੀਂ ਪੈਸੇ ਆਪਣੇ, ਜਿਹੜੇ ਇੰਨੇ ਪੈਸੇ? ਬੇਟੇ ਨੂੰ ਚਲੋ ਕੰਮ ਤਾਂ ਸਾਡਾ ਚਲੋ ਇੱਥੇ ਵੀ ਸੀਗਾ ਵਧੀਆ। ਚਲੋ ਸਾਨੂੰ ਇੰਨਾ ਪਤਾ ਨਹੀਂ ਸੀਗਾ ਵੀ ਆਹ ਕਸੋਣਾ ਸਾਡੇ ਨਾਲ, ਜਾਂ ਜ਼ਿੰਦਗੀ 'ਚ ਆਪਣਾ ਵਾਪਰਨਾ ਹੀ। ਚਲੋ ਇਸ ਕੰਮ ਦੇ ਪਿੱਛੇ ਅਸੀਂ ਓਂਕਾਰ ਦਾ ਵੀ ਆਪਣੇ ਵੀਜ਼ਾ ਨਹੀਂ ਲੱਗ ਰਿਹਾ ਸੀ। ਅਸੀਂ ਵਿਜੀਤਪੁਰ ਗੁਰਦੁਆਰਾ ਫਿਰ ਤੋਰਾਂ ਅਸੀਂ ਉੱਥੇ ਮੱਥੇ 'ਤੇ ਜਾਂਦੇ ਰਹਿੰਦੇ ਸੀ। ਚਲੋ ਅਸੀਂ ਅਰਦਾਸ ਕੀਤੀ ਇੱਥੇ ਘਰੇ ਆਪਣੇ ਬਾਬਾ ਜੀ ਕੋਲ। ਅਤੇ ਚਲੋ ਗੁਰੂ ਗ੍ਰੰਥ ਸਾਹਿਬ ਇੱਥੇ ਗੁਰਦੁਆਰਾ ਹੈ, ਅਰਦਾਸ ਕੀਤੀ ਚਲੋ ਬੇਟਾ ਬਾਹਰ ਚਲਾ ਜਾਏ, ਚਲੋ ਉੱਥੇ ਗੁਰਦੁਆਰੇ ਜਹਾਜ਼ ਚੜ੍ਹਾ ਕੇ ਆਵਾਂਗੇ। ਤੋ ਮੱਸਿਆ ਦਿਨ ਸੀਗਾ, ਅਸੀਂ ਵਿਜੀਤਪੁਰ ਜਹਾਜ਼ ਚੜ੍ਹਾਉਣ ਗਏ। ਜੋ ਛੋਟਾ ਜਹਾਜ਼ ਹੁੰਦਾ ਖੇਡਣ ਵਾਲਾ ਬੱਚਾ ਨੇ, ਉਹ ਬੜਾ ਵਧੀਆ ਜਹਾਜ਼ ਲਿਆ ਕੇ ਖਰੀਦਿਆ। ਉਹ ਜਹਾਜ਼ ਚੜ੍ਹਾ ਕੇ ਗੁਰਦੁਆਰੇ वापस आ रहे हैं, तब पीछे माची पूरे एक्सीडेंट हुआ हमारा जी। तो हमारा एक्सीडेंट हो गया मेरा, तो मेरे घर वाली तो चल बसी तो मैनू पैरालाइज हो गया। डॉक्टर ने जवाब दिता तो चलो नुकसान बहुत हो गया जी। घर दी मेरी चली गई, देख गया सी की घटे जी, बच्चा भेज गई। बच्चा 9 जो चली गई, लड़के ਨੂੰ ਲੈ ਗਈ। 2019 ਦੇ 6ਵੇਂ ਮਹੀਨੇ ਵਿੱਚ ਮੇਰਾ ਐਕਸੀਡੈਂਟ ਹੋਇਆ। 2019 ਦੇ 6ਵੇਂ ਮਹੀਨੇ ਤੋਂ ਬਾਅਦ ਆਪਣੇ 9ਵੇਂ ਮਹੀਨੇ 2019 ਚ ਬੇਟੇ ਨੂੰ ਲੈ ਗਈ ਬਾਹਰ ਜੀ। ਪਹਿਲੇ ਲੜਕੀ ਗਈ ਚਲੀ ਸੀ ਬਾਹਰ ਮੈਰਿਜ? ਪਹਿਲੇ ਮੈਰਿਜ ਤੋਂ ਬਾਅਦ 2 ਵਾਰੀ ਲੜਕੀ ਚਲੀ ਗਈ, 2 ਵਾਰ ਆਈ ਇੱਥੇ ਹੀ। ਅੱਛਾ, 2 ਵਾਰੀ ਆਈ ਇੱਥੇ? ਹਾਂਜੀ, 2 ਵਾਰੀ ਆਈ ਹੈ। ਤੁਹਾਡੇ ਘਰ ਦੇ ਵਿੱਚ ਹੀ ਰਹੀ ਸੀਗੀ? ਘਰ ਦੇ ਵਿੱਚ ਹੀ ਰਹੀ। ਵਿਆਹ ਕਰਵਾ ਕੇ ਵੀ 3-4 ਮਹੀਨੇ ਇੱਥੇ ਰਹੀ ਹੈ ਜੀ। ਅਤੇ ਚਲੋ ਅਸੀਂ ਤੇ ਜਦੋਂ ਮੈਂ ਤਾਂ ਮੰਜੇ 'ਤੇ ਪਿਆ ਸੀ, ਮੈਨੂੰ ਪੈਰਾਲਾਈਜ਼ ਸੀਗਾ ਜੀ। ਡਾਕਟਰਾਂ ਨੇ ਮੈਨੂੰ ਵੀ ਜਵਾਬ ਦਿੱਤਾ ਜੀ। ਚਲੋ ਮਾਲਕ ਦੀ ਕਿਰਪਾ ਨਾਲ ਚਲੋ ਬੰਦਗੀ ਭਜਨ ਬੰਦਗੀ ਕਰਦਾ ਸੀ ਮੈਂ। ਚਲੋ ਮਾਲਕ ਨੇ ਉਠਾਇਆ ਬਿਸਤਰੇ ਤੋਂ, ਮੰਜੇ ਤੋਂ। ਜਿੰਨੀ ਜੋ ਕਹਿ ਗਿਆ ਪੂਰਾ ਮੇਰੇ ਹੱਥ ਪੈਰ ਨਹੀਂ ਹਜੇ ਪੂਰੇ ਕੰਮ ਕਰ ਰਹੇ, ਜਿਹੜੀਆਂ ਮਾੜਾ ਮੋਟਾ ਚਲੋ ਤੁਰਿਆ ਫਿਰਦਾ ਮੈਂ। ਅਤੇ ਬੇਟਾ ਜੀ ਉੱਧਰ ਆਪਣਾ ਚਲਾ ਗਿਆ, ਨਾਲ ਚਲਾ ਗਈ 2019 ਵਿੱਚ 8ਵੇਂ 9ਵੇਂ ਮਹੀਨੇ 'ਚ ਨਾਲ। ਤੋ ਸਾਨੂੰ ਖੜੇ ਪੈਰੀ ਛੋਟੇ ਬੇਟੇ ਦੀ ਸ਼ਾਦੀ ਕਰਨੀ ਪਈ ਜੀ। ਉਹਦੀ ਉਮਰ ਵੀ ਘੱਟ ਹੀ ਸੀ, ਉਹਦੀ ਉਮਰ 19 ਸਾਲ ਦੇ ਵਿੱਚ ਉਹਦੀ ਸ਼ਾਦੀ ਕਰਨੀ ਪਈ ਜੀ। ਅਤੇ ਉੱਥੇ ਕੈਨੇਡਾ ਜਦੋਂ ਚਲੇ ਗਏ ਹੈ, ਚੌਥੇ 5ਵੇਂ ਦਿਨ ਬਾਅਦ ਹੀ ਇਹਨਾਂ ਨੇ ਕੁੜੀ ਲੜਕੀ ਨੇ ਉੱਥੇ ਕੇਸ ਪਾ ਦਿੱਤੇ, ਝੂਠੇ ਕੇਸ ਪਾਤੇ। ਚਲੋ ਵਿਆਹ ਕੇ ਲੈਂਦੀ, ਫਿਰ ਵੀ ਉੱਧਰ ਦੀ ਸਰਕਾਰ ਮੰਨਦੀ ਹੈ, ਪਰ ਉਹ ਝੂਠਾ ਕੇਸ ਹੈ। ਉੱਧਰ ਦੀ ਸਰਕਾਰ ਮੰਨੀ ਜਾਂਦੀ ਹੈ, ਪਰ ਉਹ ਝੂਠਾ ਕੇਸ ਹੈ ਜੀ। ਕਿਉਂ ਕੁੜੀ 'ਤੇ ਕੋਈ ਨਿਸ਼ਾਨ ਹੋਵੇ, ਉਹਦੀ ਸਰਕਾਰ ਨੇ ਕਹਿ ਦਿੱਤਾ ਇੱਥੇ ਕੇਸ ਪਾਉਣਾ, ਕੇਸ ਪਾਤਾ। ਕੋਈ ਲੜਕੀ ਨੂੰ ਜਸਵੀਰ ਨੇ ਜਿਹੜਾ ਉਹਦੇ ਹਰਾਸਮੈਂਟ ਦਾ ਕੇਸ ਪਾਇਆ ਜਾਂ ਕੁਛ ਵੀ ਪਾਇਆ, ਜਾਂ ਲੜਕੇ ਨੇ ਕੋਈ ਕੁੱਟਮਾਰ ਨਹੀਂ ਕੀਤੀ, ਜਾਂ ਉਹ ਦੱਸ ਦੇਵੇ ਮੈਨੂੰ ਸਬੂਤ ਦੱਸ ਦੇਵੇ, ਜਾਂ ਆਪਣੀ ਜੋ ਹੁੰਦੀ ਹੈ ਡਾਕਟਰੀ ਕਰਵਾ ਕੇ ਸਾਨੂੰ ਦੱਸ ਦੇਵੇ, ਠੀਕ ਹੈ ਨਾ ਜੀ। ਲੜਕਾ ਉੱਥੇ ਫਿਰ ਕਿੰਨੀ ਦੇਰ ਅੰਦਰ ਰਿਹਾ ਹੈਗਾ? 9 ਦਿਨ ਅੰਦਰ ਹੈ ਜੀ। ਉਹਨੂੰ ਅਸੀਂ 9 ਦਿਨ ਬਾਅਦ ਅਸੀਂ ਇੱਥੋਂ ਬੰਦੇ ਪਾ ਕੇ ਲੜਕੀ ਨੂੰ ਬਾਹਰ ਕਢਾਇਆ ਜੀ। ਹੁਣ ਉਹ ਬਹੁਤ ਜ਼ਿਆਦਾ ਔਖਾ ਹੈ ਜੀ। ਇੱਥੇ ਟਰੱਕਾਂ ਦਾ ਕੰਮ ਕਰਦਾ ਪਿਆ ਜੀ, ਉਹਦਾ ਪਾਸਪੋਰਟ ਜ਼ਬਤ ਹੈ ਜੀ। ਅਤੇ ਅਸੀਂ ਵੀ ਇੱਥੇ ਕਸੂਤੇ ਫਸੇ ਜੀ। ਮੇਰਾ 50 ਲੱਖ ਤੋਂ ਉੱਪਰ ਲੱਗ ਗਿਆ ਜੀ, ਪਰ ਇੰਨੇ ਪੈਸੇ ਮੈਨੂੰ ਪਤਾ ਵੀ ਇੰਨੇ ਪੈਸੇ ਲੱਗਣੇ ਸੀ ਤਾਂ ਬੱਚਾ ਮੇਰਾ ਵਰਕ ਪਰਮਿਟ 'ਤੇ ਚਲਾ ਜਾਣਾ ਸੀ। ਇੰਨੇ ਪੈਸੇ ਮੇਰੇ ਫਿਰ ਵੀ ਨਹੀਂ ਲੱਗਣੇ ਸੀ। ਅਤੇ ਹੁਣ ਤੁਸੀਂ ਇੱਥੇ ਵੀ ਕੋਈ ਮਾਮਲਾ ਦਰਜ ਕਰਾਇਆ ਹੈਗਾ ਲੜਕੀ ਵਾਲਿਆਂ ਦੇ ਉੱਪਰ? ਲੜਕੀ ਦੇ ਉੱਪਰ ਕੇਸ ਕੀਤਾ ਜੀ।
ਧੋਖਾਧੜੀ ਦਾ ਮਾਮਲਾ ਜੀ। ਤੇ ਹੁਣ ਉੱਥੇ ਲੜਕੀ ਜਿਹੜੀ ਆ ਉੱਥੇ ਹੀ ਰਹਿੰਦੀ ਹੈਗੀ ਆ? ਲੜਕੀ ਦੇ ਕਿਸੇ ਨਾਲ ਪਹਿਲਾਂ ਫੇਰ ਤੇ ਜਦੋਂ ਤੇ ਕੈਨੇਡਾ ਚਲੀ ਗਈ ਸੀ ਪਹਿਲਾਂ ਵਿਆਹ ਤੋਂ ਬਾਅਦ 3-4 ਮਹੀਨੇ ਬਾਅਦ ਚਲੀ ਗਈ ਹੈ। ਤਾਂ ਉੱਥੇ ਕੋਈ ਜਲੰਧਰ ਲੜਕਾ ਸੀ ਉਹਦੇ ਨਾਲ ਫੇਰ ਹੋ ਗਈ ਉਹਦੇ ਜੀ। ਤੇ ਫੋਨ ਵੀ ਇੱਥੇ ਜਦੋਂ ਆਈ ਕਰਦੀ ਰਹੀ ਹੈ, ਪਾਸੇ ਹੋ ਕੇ ਫੋਨ ਕਰਦੀ ਰਹੀ ਹੈ। ਸਾਨੂੰ ਸ਼ੱਕ ਤਾਂ ਹੋ ਗਿਆ ਸੀ ਫੋਨ ਕਰਕੇ ਪਾਸੇ ਕਰਦੀ ਹੈ, ਕਿਉਂ ਮੈਂ ਤਾਂ ਬਰਥਡੇ ਤੇ ਪਿਆ ਜੀ, ਮੈਂ ਤਾਂ ਉੱਠ ਨਹੀਂ ਸਕਦਾ ਸੀ, ਮੇਰਾ ਕੋਈ ਅੰਗ ਪੈਰ ਨਹੀਂ ਹਿਲਦਾ ਪਿਆ ਸੀ। ਤਾਂ ਮੈਂ ਤਾਂ ਗੇੜੇ ਕਰਨੇ ਮਾਲਸ਼ਾਂ ਕੀਤੀਆਂ, ਦੋਨੋਂ ਦਵਾਈ ਦਿੱਤੀ ਲਈ ਹੈ ਜੀ। ਤਾਂ ਮੈਨੂੰ ਪਈ ਨੂੰ ਹਸਪਤਾਲ ਗੱਡੀ 'ਚ ਪਾ ਕੇ ਲੰਮਾ ਲੈ ਜਾਂਦੇ ਰਹੇ ਹਸਪਤਾਲ। ਚਲੋ ਮੈਂ ਇੱਥੇ ਆ ਕੇ, ਮੇਰਾ ਪਿੰਡ ਮੋਗਾ ਜ਼ਿਲ੍ਹੇ 'ਚ ਸੋਸਣ ਪਿੰਡ ਪੈਂਦਾ ਜੀ, ਡੋਗਰ ਵਾਲੇ ਫਾਟਕ ਕੋਲੇ ਜੋ ਮੋਗੇ ਤੋਂ ਤਲਵੰਡੀ ਨੂੰ ਆ ਰਹੇ ਜੀ ਰੋਡ 'ਤੇ। ਅਤੇ ਚਲੋ ਮੈਂ ਇੱਥੇ ਆਇਆ ਜੀ, 20-22 ਸਾਲ ਮੈਂ ਦਿਨ ਭਰ ਰਾਤ ਮਿਹਨਤ ਕੀਤੀ, ਮੈਂ ਕਿਰਾਏ 'ਤੇ ਰਿਹਾ ਇੱਥੇ ਹੀ। ਚਲੋ ਮੈਂ ਕੀ ਦੇਖਿਆ ਜੀ ਇੱਥੇ ਆ ਕੇ, ਮੈਂ ਕੋਈ ਆਪਣੀ ਜ਼ਿੰਦਗੀ ਕੋਈ ਸੁੱਖ ਨਹੀਂ ਦੇਖਿਆ ਜੀ। ਇਹਨੇ ਸਾਨੂੰ ਉਹ ਦਿਨ ਦਿਖਾ ਦੇ ਜਿਹਨੇ ਅਸੀਂ ਨਹੀਂ ਦੇਖਣੇ ਲੜਕੀ। ਬੇਟਾ ਹਜੇ ਵੀ ਠੀਕ ਨਹੀਂ ਹੈਗਾ ਜੀ। ਬੇਟਾ ਹੁਣ ਉੱਥੇ ਇਕੱਲਾ ਰਹਿ ਰਿਹਾ ਸੀ, ਲੜਕੀ ਉੱਥੇ ਸੈਪਰੇਟ ਰਹਿੰਦੀ ਹੈਗੀ? ਲੜਕੀ ਸਾਡੇ ਹੀ, ਲੜਕੀ ਟੋਰਾਂਟੋ ਚਲੀ ਗਈ, ਲੜਕੇ ਨੇ ਰੈਡ ਹੋ ਗਏ ਉਸਨੇ। ਲੜਕੀ ਉਹਦੇ ਘਰੇ ਰਹਿ ਰਹੀ ਹੈ, ਲੜਕੇ ਮੇਰੇ ਨੂੰ ਉਹਨੇ ਤਲਾਕ ਦੇ ਦਿੱਤਾ ਜੀ। ਡਿਵੋਰਸ ਹੋ ਗਿਆ ਉੱਥੇ? ਡਿਵੋਰਸ ਹੋ ਗਿਆ। ਲੜਕੇ ਦੀ ਕੋਈ ਸੁਣਵਾਈ ਨਹੀਂ ਉਧਰ ਜੀ, ਕੈਨੇਡਾ ਦੇ ਵਿੱਚ ਕੋਈ ਸੁਣਵਾਈ ਨਹੀਂ ਕਰ ਰਿਹਾ, ਉਸੇ ਸਿਰਫ ਲੜਕੀ ਸੁਣੀ ਜਾਂਦੀ। ਤੁਹਾਡੀ ਗੱਲ ਹੁੰਦੀ ਹੈ ਬੇਟੇ ਨਾਲ? ਬੇਟੇ ਨਾਲ ਗੱਲਬਾਤ ਹੁੰਦੀ ਹੈ, ਪਰ ਲੜਕੀ ਨੇ ਸਾਡੇ ਫੋਨ ਬਲੌਕ 'ਚ ਪਾ ਦਿੱਤੀ। ਲੜਕੀ ਨੇ ਆਪਦਾ ਨੰਬਰ ਵੀ ਚੇਂਜ ਕਰ ਲਿਆ। ਹੁਣ ਤੁਸੀਂ ਇੱਥੇ ਕੀ ਕਾਰਵਾਈ ਕਰਵਾ ਰਹੇ ਹੈਗੇ ਹੋ ਪੁਲਿਸ ਤੋਂ? ਅਸੀਂ ਕਾਰਵਾਈ ਕਰਵਾ ਰਹੇ ਹਾਂ ਵੀ ਇਹਨਾਂ ਨੇ ਸਾਡੇ ਨਾਲ 400 ਵੀ ਕੀਤੀ। ਅਸੀਂ ਇਹ ਕੇਸ ਪਾਏ ਉਹਨਾਂ ਦੇ ਲੜਕੀ ਵਾਲਿਆਂ ਦੀ। ਸਾਰੀ ਪੜ੍ਹਾਈ ਦਾ ਖਰਚਾ ਵੀ ਜਿਹੜਾ ਤੁਸੀਂ ਸਭ ਕੁਝ ਲੜਕੀ ਦਾ ਪੜ੍ਹਾਈ ਦਾ ਆਈਲੈਟਸ ਦਾ ਖਰਚਾ ਚਲੋ ਉਹਨਾਂ ਨੇ ਕੀਤਾ ਸੀ ਮੋਗੇ ਵਾਲੇ ਨੇ, ਤੇ ਜਿਹੜਾ ਆਪਣਾ ਪੜ੍ਹਾਈ ਉੱਥੇ ਕੈਨੇਡਾ 'ਚ ਕੀਤੀ ਉਹ ਸਾਰਾ ਖਰਚਾ ਅਸੀਂ ਕੀਤਾ ਜੀ। ਅੱਛਾ, ਉਹ ਸਾਰਾ ਵਿਆਹ ਦਾ ਖਰਚ ਅਸੀਂ ਕੀਤਾ ਹੈ। ਅਸੀਂ ਕੋਈ ਇੱਕ ਚਮਚ ਨਹੀਂ ਉਹਨਾਂ ਤੋਂ। ਉੱਥੇ ਹੀ ਵਿਦੇਸ਼ 'ਚ ਰਹਿ ਰਹੇ ਓਂਕਾਰ ਦੇ ਭਰਾ ਹਰਪ੍ਰੀਤ ਸਿੰਘ ਨੇ ਕਿਹਾ ਕਿ ਸਾਡਾ ਸਭ ਕੁਝ ਖਤਮ ਹੋ ਗਿਆ। ਭਰਾ ਦਾ ਬਾਹਰ ਜਾਣ ਦਾ ਸੁਪਨਾ ਸੀ, ਮੇਰੀ ਮਾਂ ਦਾ ਸੁਪਨਾ ਸੀ, ਪਰ ਨਾ ਮੇਰੀ ਮਾਂ ਰਹੀ ਅਤੇ ਭਰਾ ਵੀ ਪਰੇਸ਼ਾਨ ਹੈ। ਉਸ ਦਾ ਪਾਸਪੋਰਟ ਵੀ ਜ਼ਬਤ ਹੈ। ਇਹਨਾਂ ਦੀ ਮੈਰਿਜ 2018 ਦੇ ਵਿੱਚ ਹੋਈ ਸੀਗੀ, ਤੇ ਪਹਿਲਾਂ ਫਾਈਲ ਲਗਵਾਈ ਸੀਗੀ ਉੱਧਰੋਂ ਮੇਰੀ ਭਾਬੀ ਨੇ ਜੀ, ਤੇ ਉਹਦੇ ਵਿੱਚ ਰਿਫਿਊਜ਼ਲ ਆ ਗਈ ਸੀਗੀ। ਤੇ ਉਸ ਤੋਂ ਬਾਅਦ ਚੋਂ ਅਸੀਂ ਥੋੜ੍ਹਾ ਜਿਹਾ ਵਿੱਚ ਗੈਪ ਪਾਉਣ ਦੀ ਸੋਚਿਆ ਸੀਗਾ ਜੀ। ਤੇ 19 ਦੇ ਵਿੱਚ ਜਦੋਂ ਉੱਧਰ ਸਟੱਡੀ ਕੰਟੀਨਿਊ ਕਰ ਲਈ ਸੀ ਮੇਰੀ ਭਾਬੀ ਨੇ, ਫਿਰ ਫਾਦਰ ਅਤੇ ਮਦਰ ਦੋਨੋਂ ਗੁਰਦੁਆਰੇ ਗਏ ਸੀਗੇ ਜਹਾਜ਼ ਚੜ੍ਹਾਉਣ ਜੀ। ਉੱਧਰੋਂ ਵਾਪਸੀ 'ਤੇ ਇਹਨਾਂ ਦਾ ਐਕਸੀਡੈਂਟ ਹੋ ਗਿਆ ਸੀਗਾ ਜੀ। ਅਤੇ ਐਕਸੀਡੈਂਟ ਦੇ ਵਿੱਚ ਫਾਦਰ ਸਾਹਿਬ ਨੂੰ ਤਾਂ ਆਪਣਾ ਪੈਰਾਲਾਈਜ਼ ਹੋ ਗਿਆ ਸੀ, ਮਦਰ ਐਕਸਪਾਇਰ ਹੋ ਗਏ ਸੀਗੇ ਜੀ। ਉਸ ਤੋਂ 1 ਮੰਥ ਬਾਅਦ ਅਸੀਂ ਫਿਰ ਉੱਧਰੋਂ ਬੁਲਾਇਆ ਸੀਗਾ ਜੀ ਭਾਬੀ ਨੂੰ ਬਾਹਰੋਂ, ਅਤੇ ਉੱਧਰੋਂ ਇਸ ਦੇ ਦੌਰਾਨ ਹੀ ਉੱਧਰੋਂ ਇੱਕ ਵਾਰੀ ਫਾਈਲ ਉਹਨਾਂ ਨੇ ਦੁਬਾਰਾ ਲਗਵਾਤੀ ਸੀਗੀ ਜੀ। ਅਤੇ ਜਦੋਂ ਇੱਥੇ ਆਏ ਸੀਗੇ ਅਤੇ 1 ਮੰਥ ਦੇ ਵਿੱਚ ਹੀ ਉਹਨਾਂ ਦਾ ਉੱਧਰੋਂ ਵੀਜ਼ਾ ਆ ਗਿਆ ਸੀਗਾ ਜੀ ਮੇਰੇ ਬ੍ਰਦਰ ਦਾ। ਫਿਰ ਅਸੀਂ ਇਹ ਸੋਚਿਆ ਸੀਗਾ ਦੋਨਾਂ ਨੂੰ ਉੱਥੇ ਬਾਹਰ ਭੇਜਣ ਦਾ ਜੀ। ਦੋਨੋਂ ਜਣੇ ਬਾਹਰ ਚਲੇ ਗਏ ਸੀਗੇ। ਇਹੀ ਕੋਈ ਉੱਥੇ ਪਹੁੰਚਣ ਦੌਰਾਨ 3-4 ਦਿਨ ਹੋਏ ਸੀਗੇ, ਅਤੇ ਇਹਨਾਂ ਦੀ ਲੜਾਈ ਇੱਥੇ ਵੀ ਸਟਾਰਟਿੰਗ ਹੋ ਗਈ ਸੀਗੀ। ਕੁਛ ਸਟਾਰਟਿੰਗ ਤਾਂ ਇੱਥੇ ਇਹਨਾਂ ਨੇ ਕਰਤੀ ਸੀਗੀ ਲੜਾਈ ਦੀ, ਮੇਰੀ ਭਾਬੀ ਨੇ ਜੀ। ਅਤੇ ਬ੍ਰਦਰ ਮੇਰਾ ਕੁਛ ਕਹਿੰਦਾ ਨਹੀਂ ਸੀਗਾ ਕਿ ਚਲੋ ਇੰਨਾ ਕੁਛ ਕੀਤਾ ਕਰਾਇਆ, ਘਰ ਦੇ ਵਿੱਚ ਇੰਨਾ ਕੁਛ ਹੋ ਗਿਆ। ਉਹਦੇ ਵਿੱਚ ਸ਼ਾਰਟ ਟੈਂਪਰਡ ਕਾਫੀ ਵਗੈਰਾ ਕਰਦੀ ਰਹੀ ਸੀ ਭਾਬੀ ਮੇਰੀ। ਅਤੇ ਜਦੋਂ ਉਹ ਉੱਥੇ ਚਲੇ ਗਏ ਆ, ਤੀਜੇ ਦਿਨ ਬਾਅਦ ਹੀ ਉੱਥੇ ਉਹਨਾਂ ਨੂੰ ਝੂਠੇ ਕੇਸ ਪਵਾ ਕੇ ਅਤੇ ਉੱਥੇ ਜੇਲ੍ਹ ਕਰਵਾ ਦਿੱਤੀ ਸੀ। ਅਸੀਂ ਵੀ ਕਾਫੀ ਉਹਨਾਂ ਦੀ ਰਿਕੁਐਸਟ ਵਗੈਰਾ ਕੀਤੀ ਕਿ ਇੱਦਾਂ ਤੁਸੀਂ ਨਾ ਕਰੋ। ਪਹਿਲਾਂ ਹੀ ਫੈਮਿਲੀ ਦੇ ਵਿੱਚ ਕਾਫੀ ਕੁਛ ਹੋਇਆ ਵਾ, ਅਤੇ ਉਹਨਾਂ ਨੇ ਸਾਡੀ ਇੱਕ ਨਹੀਂ ਸੁਣੀ। ਉਸ ਤੋਂ ਬਾਅਦ 'ਚ ਸਾਨੂੰ ਇੰਨੀ ਗੱਲ ਕਹਿ ਕੇ ਅਤੇ ਸਾਨੂੰ ਆਪਣਾ ਬਲੌਕ ਵਗੈਰਾ ਕਰਤਾ ਸੀਗਾ ਜੀ। ਨੰਬਰ ਵਗੈਰਾ ਵੀ ਉਹਨਾਂ ਨੇ ਚੇਂਜ ਕਰ ਲਿਆ ਸੀ ਆਪਣਾ। ਅਤੇ ਬ੍ਰਦਰ ਨੂੰ ਫਿਰ ਅਸੀਂ ਇੱਥੋਂ ਗਾਂਹ ਰਿਸ਼ਤੇਦਾਰੀ ਦੇ ਵਿੱਚ ਕਹਿ ਕੇ ਉੱਧਰੋਂ ਮੁੰਡਿਆਂ ਤੋਂ ਉੱਧਰ ਬੇਲ ਕਰਵਾਤੀ ਸੀਗੀ। ਕਾਫੀ ਮੁਸ਼ਕਿਲ ਹੋਈ ਹੋਣੀ? ਬਹੁਤ ਜ਼ਿਆਦਾ ਜੀ। ਅਸੀਂ ਵੀ ਕਾਫੀ ਇੱਥੇ ਮੁਸ਼ਕਿਲਾਂ ਅਸੀਂ ਵੀ ਬਥੇਰੀਆਂ ਦੇਖੀਆਂ ਜੀ, ਹੁਣ ਵੀ ਦੇਖ ਰਹੇ ਹਾਂ। ਅਤੇ ਬ੍ਰਦਰ ਤਾਂ ਮਸਾਂ ਹੀ ਕਹਿ ਦਈਏ ਕਿ ਮਸਾਂ ਇੱਕ ਹਿਸਾਬ ਦਾ ਅਸੀਂ ਉਹਨੂੰ ਬਚਾਇਆ ਜੀ। ਉਹਨੇ 2-3 ਵਾਰੀ ਤਾਂ ਉਹਨੇ ਕੋਸ਼ਿਸ਼ ਵੀ ਕੀਤੀ ਸੀਗੀ ਕਿ ਆਪਣਾ ਆਪਦੇ ਆਪ ਨੂੰ ਨੁਕਸਾਨ ਪਹੁੰਚਾਉਣ ਦੀ ਜੀ। ਅਤੇ ਫਿਰ ਵੀ ਅਸੀਂ ਉੱਧਰ ਰਿਸ਼ਤੇਦਾਰਾਂ ਨੂੰ ਕਹਿ ਕਵਾ ਕੇ ਅਸੀਂ ਬਹੁਤ ਉਹਨੂੰ ਮਿੰਨਤਾਂ ਕੱਢੀਆਂ ਉਹਦੀਆਂ। ਅਤੇ ਉਹਦਾ ਕੰਮ ਵੀ ਇੱਕ ਉਹ ਬਹੁਤ ਜ਼ਿਆਦਾ ਹੈਵੀ ਹੈ, ਟਰੱਕ ਲਾਈਨ ਦਾ ਕੰਮ ਕਰਦਾ ਜੀ। ਉਹ ਟੋਟਲੀ ਦੁਖੀ ਹੈ ਜੀ ਆਪਦੀ ਜ਼ਿੰਦਗੀ ਤੋਂ। ਹੁਣ ਵੀ ਕੇਸ ਚੱਲ ਰਿਹਾ ਉੱਧਰ? ਹਾਂਜੀ, ਹੁਣ ਵੀ ਕੇਸ ਚੱਲ ਰਿਹਾ ਜੀ ਉਹਦੇ 'ਤੇ। ਪਰ ਤਲਾਕ ਹੋ ਚੁੱਕਾ ਉਹਨਾਂ ਦਾ? ਹਾਂਜੀ, ਉਹਦਾ ਐਕਚੁਅਲੀ ਲੜਕੀ ਦਾ ਉੱਧਰ ਅਫੇਅਰ ਸੀਗਾ ਕਿਸੇ ਨਾਲ ਪਹਿਲਾਂ ਜੀ। ਉਹਦੇ ਨਾਲ ਰਲ ਕੇ ਉਹਨੇ ਸਾਰੀ ਕਹਾਣੀ ਉਹਨੇ ਪਹਿਲਾਂ ਕ੍ਰੀਏਟ ਕੀਤੀ। ਫਿਰ ਜਿਵੇਂ ਜਿਵੇਂ ਹੁੰਦਾ ਗਿਆ ਉਹਨਾਂ ਨੇ
ਕੇਸ ਵੀ ਕਰਵਾਤਾ। ਉਸ ਤੋਂ ਬਾਅਦ 'ਚੋਂ ਉਹਨਾਂ ਨੇ ਤਲਾਕ ਵੀ ਲੈ ਲਿਆ ਅਤੇ ਉਹ ਉੱਥੋਂ ਸਿਟੀ ਤੋਂ ਵੀ ਉਹ ਆਪਣਾ ਚਲੇ ਗਏ, ਟੋਰਾਂਟੋ ਵਿੱਚ ਉਹ ਸ਼ਿਫਟ ਹੋ ਗਏ ਆ ਜੀ। ਅਤੇ ਉੱਥੇ ਜਾ ਕੇ ਹੁਣ ਉਹ ਜਿਨ੍ਹਾਂ ਨਾਲ ਅਫੇਅਰ ਸੀ ਉਹਨਾਂ ਨਾਲ ਰਹਿ ਰਹੇ ਆ ਜੀ। ਬ੍ਰਦਰ ਕੀ ਕੰਮ ਕਰਦਾ ਸੀ ਜਦੋਂ ਇੰਡੀਆ ਦੇ ਵਿੱਚ ਸੀਗਾ, ਤੇ ਹੁਣ ਉੱਥੇ ਕੀ ਕੰਮ ਕਰਦਾ? ਇੱਥੇ ਤਾਂ ਸਟੱਡੀ ਤੋਂ ਬਾਅਦ ਉਹਨਾਂ ਨੇ ਫੈਕਟਰੀ ਹੀ ਸਾਂਭੀ ਸੀਗੀ ਇੱਥੇ ਆਪਣਾ ਕਿੰਨੇ ਸਾਲ ਹਾਈਡ੍ਰੋਲਿਕ। ਉਮਰ ਸੀ ਉਹਦੀ? ਉਹਨਾਂ ਦੀ ਉਮਰ 23-24 ਸੀਗੀ ਜਦੋਂ ਇੱਥੇ ਸੀਗੇ ਮੈਰਿਜ ਦੇ ਦੌਰਾਨ। ਅਤੇ ਹੁਣ ਉੱਥੇ ਉਹ ਆਪਣਾ ਟਰੱਕ ਲਾਈਨ ਦਾ ਕੰਮ ਕਰ ਰਹੇ ਆ ਜੀ। ਬਹੁਤ ਹੈਵੀ ਕੰਮ ਉਹਨਾਂ ਦਾ। ਇੱਕ ਉਹਨਾਂ ਨੂੰ ਉਹਦਾ ਪਾਸਪੋਰਟ ਨਾ ਹੋਣ ਕਰਕੇ ਉਹਨਾਂ ਨੂੰ ਪੇ ਵੀ ਘੱਟ ਮਿਲਦੀ ਆ, ਉਹਨਾਂ ਤੋਂ ਟਾਈਮ ਵੀ ਓਵਰ ਲਵਾ ਰਹੇ ਆ, ਤਾਂ ਵੀ ਉਹਦਾ ਬਾਹਰ ਜਾਣ ਦਾ ਸੁਪਨਾ ਹੈਗਾ ਸੀਗਾ ਇਹ? ਉਹਦਾ ਬਾਹਰ ਜਾਣ ਦਾ ਸੁਪਨਾ ਸੀਗਾ ਕਿ ਚਲੋ ਆਪਦੇ ਘਰ ਨੂੰ ਥੋੜ੍ਹਾ ਜਿਹਾ ਗਾਂਹ ਹੋਰ ਵਧਾ ਲਾਂਗੇ ਜੀ। ਪਰ ਜਿਹੜੇ ਸੁਪਨੇ ਸੀਗੇ ਅਸੀਂ ਵੇਖੇ ਸੀ, ਸਾਡੀ ਫੈਮਿਲੀ ਨੇ ਵੇਖੇ ਸੀ ਅਤੇ ਉਹਨੇ ਵੇਖੇ ਸੀ, ਉਹ ਸਾਰੇ ਉਸ ਲੜਕੀ ਨੇ ਸਾਡੇ ਚੂਰ ਕਰਤੇ। ਉਹਦੀ ਮਾਤਾ ਦਾ ਸੁਪਨਾ ਸੀ ਬਾਹਰ ਜਾਣ ਦਾ। ਜਿਹੜੀ ਮਾਂ ਮੇਰੀ ਦਾ ਸੁਪਨਾ ਸੀਗਾ ਉਹ ਵੀ ਇੱਥੋਂ ਚਲੀ ਗਈ, ਨਾ ਉਹਦੇ ਸੁਪਨੇ ਪੂਰੇ ਹੋਏ ਜੀ। ਫਿਰੋਜ਼ਪੁਰ ਤੋਂ ਪਰਮਜੀਤ ਪੰਮਾ, ਇੰਡੋਸ ਟੀਵੀ, ਆਸਟ੍ਰੇਲੀਆ। ਦੋਨੋਂ ਜਣੇ ਬਾਹਰ ਚਲੇ ਗਏ ਸੀਗੇ। ਇਹੀ ਕੋਈ ਉੱਥੇ ਪਹੁੰਚਣ ਦੌਰਾਨ 3-4 ਦਿਨ ਹੋਏ ਸੀਗੇ ਅਤੇ ਇਹਨਾਂ ਦੀ ਲੜਾਈ ਇੱਥੇ ਵੀ ਸਟਾਰਟਿੰਗ ਹੋ ਗਈ ਸੀਗੀ। ਕੁਛ ਸਟਾਰਟਿੰਗ ਤਾਂ ਇੱਥੇ ਇਹਨਾਂ ਨੇ ਕਰਤੀ ਸੀਗੀ ਲੜਾਈ ਦੀ, ਮੇਰੀ ਭਾਬੀ ਨੇ ਜੀ। ਅਤੇ ਜਦੋਂ ਉੱਥੇ ਚਲੇ ਗਏ ਆ ਤੀਜੇ ਦਿਨ ਬਾਅਦ ਹੀ ਉੱਥੇ ਉਹਨਾਂ ਨੂੰ ਝੂਠੇ ਕੇਸ ਪਵਾ ਕੇ ਅਤੇ ਉੱਥੇ ਜੇਲ੍ਹ ਕਰਵਾ ਦਿੱਤੀ ਸੀ। ਲੜਕੀ ਦੇ ਕਿਸੇ ਨਾਲ ਪਹਿਲਾਂ ਫੇਰ ਤੇ ਜਦੋਂ ਤੇ ਕੈਨੇਡਾ ਚਲੀ ਗਈ ਸੀ, ਪਹਿਲਾਂ ਵਿਆਹ ਤੋਂ ਬਾਅਦ 3-4 ਮਹੀਨੇ ਬਾਅਦ ਚਲੀ ਗਈ ਹੈ। ਤਾਂ ਉੱਥੇ ਕੋਈ ਜਲੰਧਰ ਲੜਕਾ ਸੀ, ਉਹਦੇ ਨਾਲ ਫੇਰ ਹੋ ਗਈ ਉਹਦੇ ਜੀ। ਤੇ ਫੋਨ ਵੀ ਇੱਥੇ ਜਦੋਂ ਆਈ ਕਰਦੀ ਰਹੀ ਹੈ, ਪਾਸੇ ਹੋ ਕੇ ਫੋਨ ਕਰਦੀ ਰਹੀ ਹੈ। ਸਾਨੂੰ ਸ਼ੱਕ ਤਾਂ ਹੋ ਗਿਆ ਸੀ, ਫੋਨ ਕਰਕੇ ਪਾਸੇ ਕਰਦੀ ਹੈ। ਆਈਲੈਟਸ ਕਰਕੇ ਪਿੰਡ ਦੇ ਭੋਲੇ ਭਾਲੇ ਲੜਕਿਆਂ ਦੇ ਨਾਲ ਵਿਆਹ ਕਰ ਵਿਦੇਸ਼ ਜਾਣ ਵਾਲੀਆਂ ਲੜਕੀਆਂ ਦੇ ਵੱਲੋਂ ਲੜਕਿਆਂ ਨਾਲ ਕੀਤੀ ਜਾ ਰਹੀ ਧੋਖਾਧੜੀ ਦੇ ਕੇਸ ਲਗਾਤਾਰ ਸਾਹਮਣੇ ਆ ਰਹੇ ਨੇ। ਤਾਜ਼ਾ ਮਾਮਲਾ ਫਿਰੋਜ਼ਪੁਰ ਤੋਂ ਹੈ। ਜ਼ਿਲ੍ਹਾ ਫਿਰੋਜ਼ਪੁਰ ਦੇ ਤਲਵੰਡੀ ਭਾਈ ਦੇ ਰਹਿਣ ਵਾਲੇ ਇੱਕ ਪਰਿਵਾਰ ਨੇ ਆਪਣੇ ਪੁੱਤਰ ਦਾ ਵਿਆਹ ਮੋਗਾ ਦੀ ਰਹਿਣ ਵਾਲੀ ਕੁੜੀ ਦੇ ਨਾਲ ਕੀਤਾ ਸੀ। ਮੁੰਡੇ ਦੇ ਪਰਿਵਾਰ ਵਾਲਿਆਂ ਨੇ ਕੁੜੀ ਨੂੰ ਵਿਦੇਸ਼ ਭੇਜਣ ਅਤੇ ਵਿਆਹ ਦਾ ਸਾਰਾ ਖਰਚਾ ਚੁੱਕਿਆ ਸੀ ਅਤੇ ਕੁੜੀ ਦੇ ਵਿਆਹ ਕਰਕੇ ਮੁੰਡੇ ਨੂੰ ਕਰੀਬ 1 ਸਾਲ ਦੇ ਬਾਅਦ ਆਪਣੇ ਨਾਲ ਕੈਨੇਡਾ ਲੈ ਗਈ। ਕੈਨੇਡਾ 'ਚ ਜਾਣ ਦੇ 4 ਦਿਨ ਬਾਅਦ ਇੱਕ ਦਿਨ ਅਜਿਹੀ ਨੌਬਤ ਆਈ ਕਿ ਕੁੜੀ ਨੇ ਦਾਜ ਮੰਗਣ ਤੇ ਮਾਰਕੁੱਟ ਕਰਨ ਦੇ ਦੋਸ਼ 'ਚ ਮੁੰਡੇ ਨੂੰ ਕੈਨੇਡਾ ਦੇ ਵਿੱਚ ਜੇਲ੍ਹ ਕਰਵਾ ਦਿੱਤੀ ਅਤੇ 9 ਦਿਨ ਜੇਲ੍ਹ 'ਚ ਰਿਹਾ। ਉਸ ਦੇ ਬਾਅਦ ਜ਼ਮਾਨਤ ਕਰਵਾਈ ਗਈ ਅਤੇ ਹੁਣ ਮੁੰਡੇ ਦਾ ਉੱਥੇ ਕੇਸ ਚੱਲ ਰਿਹਾ। ਉੱਥੇ ਹੀ ਕੁੜੀ ਨੇ ਮੁੰਡੇ ਤੋਂ ਤਲਾਕ ਵੀ ਲੈ ਲਿਆ। ਇਸ ਮੌਕੇ ਮੁੰਡੇ ਓਂਕਾਰ ਦੇ ਪਿਤਾ ਅੰਮ੍ਰਿਤਪਾਲ ਸਿੰਘ ਨੇ ਕਿਹਾ ਕਿ ਅਸੀਂ ਕੁੜੀ ਨੂੰ ਵਿਦੇਸ਼ ਭੇਜਣ ਲਈ ਵਿਦੇਸ਼ 'ਚ ਪੜ੍ਹਾਈ ਦਾ ਸਾਰਾ ਖਰਚਾ ਅਤੇ ਵਿਆਹ ਦਾ ਸਾਰਾ ਖਰਚਾ ਕੀਤਾ ਸੀ। ਮੇਰਾ ਇੱਥੇ ਐਕਸੀਡੈਂਟ ਹੋ ਗਿਆ ਸੀ ਤੇ ਮੇਰੀ ਪਤਨੀ ਦੀ ਵੀ ਮੌਤ ਹਾਦਸੇ ਵਿੱਚ ਹੋਈ ਸੀ। ਪੈਸਾ ਵੀ ਬਹੁਤ ਲੱਗਿਆ ਸੀ, ਪਰ ਫਿਰ ਵੀ ਉਸ ਕੁੜੀ ਨੂੰ ਬਾਹਰ ਭੇਜਿਆ ਸੀ। ਕੁੜੀ ਵਿਆਹ ਕਰਕੇ ਮੁੰਡੇ ਨੂੰ ਕਰੀਬ 1 ਸਾਲ ਬਾਅਦ ਕੈਨੇਡਾ ਲੈ ਗਈ, ਪਰ ਕੁੜੀ ਦੇ ਤੇਵਰ ਬਦਲਣੇ ਸ਼ੁਰੂ ਹੋ ਗਏ ਸਨ ਕਿ ਕੈਨੇਡਾ ਜਾਣ ਦੇ 4 ਦਿਨ ਬਾਅਦ ਅਜਿਹੀ ਨੌਬਤ ਆ ਗਈ ਕਿ ਕੁੜੀ ਨੇ ਉਸਦੇ ਮੁੰਡੇ ਨੂੰ ਦਾਜ ਮੰਗਣ ਅਤੇ ਕੁੱਟਮਾਰ ਕਰਨ ਦੇ ਦੋਸ਼ 'ਚ ਕੈਨੇਡਾ ਜੇਲ੍ਹ ਕਰਵਾ ਦਿੱਤੀ। ਮੈਰਿਜ ਹੋਈ ਸੀ, ਕਿੱਥੋਂ ਦੀ ਲੜਕੀ ਹੈਗੀ ਸੀਗੀ ਤੇ ਕਿਵੇਂ ਤੁਹਾਨੂੰ ਲੱਭੀ ਸੀਗੀ? 2018 ਦੇ ਵਿੱਚ ਸ਼ਾਦੀ ਹੋਈ ਹੈ ਜੀ ਬੇਟੇ ਦੀ। ਤਾਂ ਅਸੀਂ ਅਖਬਾਰ ਤੋਂ ਜਾਣੀ ਕਿ ਦੇਖਿਆ ਸੀ, ਇਹਨਾਂ ਦੀ ਐਡ ਆਈ ਦੇਖੀ ਸੀ ਅਖਬਾਰ 'ਤੇ। ਅਖਬਾਰ ਤੋਂ ਐਡ ਦੇਖ ਕੇ ਅਸੀਂ ਇਹਨਾਂ ਨਾਲ ਗੱਲਬਾਤ ਕੀਤੀ ਅਤੇ ਚਲੋ ਲੜਕੀ ਪੜ੍ਹਨ ਦੇ ਵਿੱਚ ਵੀ ਪੂਰੀ ਆਪਣੀ ਇਹਦੇ ਬੈਂਡ ਨਹੀਂ ਆ ਰਹੇ ਸੀ ਪੂਰੇ, ਫਿਰ ਵੀ 5.5 ਬੈਂਡ 'ਤੇ ਅਸੀਂ ਵੀ ਹਰੀ ਨਾਲ ਗੱਲ ਕੀਤੀ। 6.5 ਬੈਂਡ ਤੋਂ 6.5 ਬੈਂਡ ਤੋਂ ਘੱਟ ਕੋਈ ਬੱਚਾ ਜਾ ਨਹੀਂ ਰਿਹਾ ਸੀ ਬਾਹਰ। ਤਾਂ ਬਿਨੇ ਹਰੀ ਨੇ ਗੱਲ ਕੀਤੀ ਵੀ 16 ਲੱਖ ਰੁਪਏ ਲੱਗੂਗਾ, ਵੀ ਮੈਂ ਭੇਜ ਦੂੰਗਾ ਜੀ। ਚਲੋ ਅਸੀਂ ਪੈਸੇ ਵੀ ਲਾਤੇ, ਭੇਜਤੀ ਬਾਹਰ ਜੀ। ਸ਼ੋਪਿੰਗ ਕੀਤੀ, ਸ਼ੋਪਿੰਗ ਕਰਾਈ। ਅਸੀਂ ਕੋਈ ਖਰਚੇ ਕਿਸੇ ਗੱਲੋਂ ਵੀ ਕੋਈ ਢਿੱਲ ਨਹੀਂ ਕੀਤੀ। ਕਿੰਨਾ ਖਰਚਾ ਤੁਸੀਂ ਕੀਤਾ ਸ਼ਾਦੀ ਤੋਂ ਪਹਿਲੇ? ਸ਼ਾਦੀ ਤੋਂ ਪਹਿਲਾਂ ਜੀ 16.5 ਲੱਖ ਤਾਂ ਬਿਨੇ ਹਰੀ ਨੂੰ 16 ਲੱਖ ਬਿਨੇ ਹਰੀ ਕੋਲ ਚਲਾ ਗਿਆ ਜੀ। ਅਤੇ ਬਾਕੀ ਸ਼ੋਪਿੰਗਾਂ ਹੋਈਆਂ ਨੇ, ਵਿਆਹ ਕੀਤਾ ਜੀ। ਵਿਆਹ 'ਤੇ ਤੁਹਾਨੂੰ ਆਪਣਾ 10 ਲੱਖ ਰੁਪਈਆ ਖਰਚਾ, 10 ਲੱਖ ਦੇ ਨੇੜੇ ਤੇ ਜਾ ਗਿਆ ਵੀ ਵਿਆਹ ਦਾ ਖਰਚਾ ਜੀ। ਅਤੇ ਬਾਕੀ ਤੁਹਾਨੂੰ ਪਤਾ ਹੀ ਹੁਣ 2-3 ਵਾਰੀ ਇਹ ਜੋ ਖਰਚਾ ਆਪ ਹੀ ਕੀਤਾ ਜੀ, ਟਿਕਟ ਦਾ ਵੀ। ਅਤੇ ਪੜ੍ਹਨ ਦੇ ਵਿੱਚ ਵੀ ਪੂਰੀ ਹੁਸ਼ਿਆਰ ਨਹੀਂ ਸੀ,
ਜਿਹੜੀਆਂ ਫੀਸਾਂ ਸੀ ਉਹ ਵੀ ਇੱਥੋਂ ਅਸੀਂ ਭੇਜਦੇ ਰਹੇ। ਟੋਟਲ ਕਿੰਨਾ ਖਰਚਾ ਆ ਗਿਆ ਸੀਗਾ ਸਾਰਾ ਕੁਝ? ਟੋਟਲ ਹੁਣ ਸਾਰਾ ਖਰਚਾ ਇਹਨਾਂ ਦਾ ਜਦੋਂ ਬੇਟਾ ਚਲਾ ਗਿਆ ਰੋਟੈਕਟ ਵੀ ਲਈ ਇਹਨਾਂ ਨੇ, ਠੀਕ ਹੈ ਨਾ ਜੀ, ਉਦੋਂ ਟੋਟਲ ਸਾਰਾ 46 ਲੱਖ ਤੋਂ ਉੱਪਰ ਹੀ ਖਰਚਾ ਗਿਆ। ਕਿਉਂ ਬੇਟੇ ਨੂੰ ਜਦੋਂ ਬਾਹਰ ਚਲਾ ਗਿਆ, ਬੇਟਾ 9 ਦਿਨ ਜੇਲ੍ਹ 'ਚ ਰਿਹਾ, ਉਹ ਤੋਂ ਬਾਅਦ ਵੀ 3-4 ਲੱਖ ਰੁਪਈਆ ਮੈਂ ਇੱਥੋਂ ਭੇਜਿਆ। ਕਿਉਂ ਬੇਟੇ ਨੂੰ ਕੰਮ ਨਹੀਂ ਕੋਈ ਮਿਲ ਰਿਹਾ ਸੀ, ਉਹ ਖਾਂਦਾ ਵੀ ਕਿੱਥੋਂ ਜੀ। ਤੇ ਕਿਵੇਂ ਲਗਾਏ ਤੁਸੀਂ ਪੈਸੇ ਆਪਣੇ, ਜਿਹੜੇ ਇੰਨੇ ਪੈਸੇ ਬੇਟੇ ਨੂੰ ਚਲੋ ਕੰਮ ਤਾਂ ਸਾਡਾ ਚਲੋ ਇੱਥੇ ਵੀ ਸੀਗਾ ਵਧੀਆ, ਚਲੋ ਸਾਨੂੰ ਇੰਨਾ ਪਤਾ ਨਹੀਂ ਸੀਗਾ ਵੀ ਆਹ ਕਸੋਣਾ ਸਾਡੇ ਨਾਲ, ਜਾਂ ਜ਼ਿੰਦਗੀ 'ਚ ਆਪਣਾ ਵਾਪਰਨਾ ਹੀ। ਚਲੋ ਇਸ ਕੰਮ ਦੇ ਪਿੱਛੇ ਅਸੀਂ ਓਂਕਾਰ ਦਾ ਵੀ ਆਪਣੇ ਵੀਜ਼ਾ ਨਹੀਂ ਲੱਗ ਰਿਹਾ ਸੀ, ਅਸੀਂ ਵੀ ਜੀਤਪੁਰ ਗੁਰਦੁਆਰਾ ਫਿਰ ਤੋਂ ਅਸੀਂ ਉੱਥੇ ਮੱਥੇ 'ਤੇ ਜਾਂਦੇ ਰਹਿੰਦੇ ਸੀ। ਚਲੋ ਅਸੀਂ ਅਰਦਾਸ ਕੀਤੀ ਇੱਥੇ ਘਰੇ ਆਪਣੇ ਬਾਬਾ ਜੀ ਕੋਲ, ਅਤੇ ਚਲੋ ਗੁਰੂ ਗ੍ਰੰਥ ਸਾਹਿਬ ਇੱਥੇ ਗੁਰਦੁਆਰਾ ਹੈ, ਅਰਦਾਸ ਕੀਤੀ ਚਲੋ ਬੇਟਾ ਬਾਹਰ ਚਲਾ ਜਾਏ, ਫਿਰ ਉੱਥੇ ਗੁਰਦੁਆਰੇ ਜਹਾਜ਼ ਚੜ੍ਹਾ ਕੇ ਆਵਾਂਗੇ। ਤੋ ਮੱਸਿਆ ਦਿਨ ਸੀਗਾ, ਅਸੀਂ ਵਜੀਦਪੁਰ ਜਹਾਜ਼ ਚੜ੍ਹਾਉਣ ਗਏ, ਜੋ ਛੋਟਾ ਜਹਾਜ਼ ਹੁੰਦਾ ਖੇਡਣ ਵਾਲਾ ਬੱਚਾ ਨੇ, ਉਹ ਬੜਾ ਵਧੀਆ ਜਹਾਜ਼ ਲਿਆ ਕੇ ਖਰੀਦਿਆ, ਉਹ ਜਹਾਜ਼ ਚੜ੍ਹਾ ਕੇ ਗੁਰਦੁਆਰੇ वापस आ रहे हैं, तब पीछे माची पूरे एक्सीडेंट हुआ हमारा जी। तो हमारा एक्सीडेंट हो गया मेरा, तो मेरे घर वाली तो चल बसी तो मैनू पैरालाइज हो गया। डॉक्टर ने जवाब दिता तो चलो नुकसान बहुत हो गया जी, घर दी मेरी चली गई, देख गया सी की घटे जी, बच्चा पे जी बच्चा 9 जो चली गई लड़के नूं लै गई। 2019 ਦੇ 6ਵੇਂ ਮਹੀਨੇ ਵਿੱਚ ਮੇਰਾ ਐਕਸੀਡੈਂਟ ਹੋਇਆ ਹੈ। 2019 ਦੇ 6ਵੇਂ ਮਹੀਨੇ ਤੋਂ ਬਾਅਦ ਆਪਣੇ 9ਵੇਂ ਮਹੀਨੇ 2019 ਚ ਬੇਟੇ ਨੂੰ ਲੈ ਗਈ ਬਾਹਰ ਜੀ। ਪਹਿਲੇ ਲੜਕੀ ਗਈ ਚਲੀ ਸੀ ਬਾਹਰ ਮੈਰਿਜ? ਪਹਿਲੇ ਮੈਰਿਜ ਤੋਂ ਬਾਅਦ 2 ਵਾਰੀ ਲੜਕੀ ਚਲੀ ਗਈ, 2 ਵਾਰ ਆਈ ਇੱਥੇ ਹੀ। ਅੱਛਾ, 2 ਵਾਰੀ ਆਈ ਇੱਥੇ? ਹਾਂਜੀ, 2 ਵਾਰੀ ਆਈ ਹੈ। ਤੁਹਾਡੇ ਘਰ ਦੇ ਵਿੱਚ ਹੀ ਰਹੀ ਸੀਗੀ? ਘਰ ਦੇ ਵਿੱਚ ਹੀ ਰਹੀ। ਵਿਆਹ ਕਰਵਾ ਕੇ ਵੀ 3-4 ਮਹੀਨੇ ਇੱਥੇ ਰਹੀ ਹੈ ਜੀ। ਤੇ ਚਲੋ ਅਸੀਂ ਤੇ ਜਦੋਂ ਮੈਂ ਤਾਂ ਮੰਜੇ 'ਤੇ ਪਿਆ ਸੀ, ਮੈਨੂੰ ਪੈਰਾਲਾਈਜ਼ ਸੀਗਾ ਜੀ, ਡਾਕਟਰਾਂ ਨੇ ਮੈਨੂੰ ਵੀ ਜਵਾਬ ਦਿੱਤਾ ਜੀ। ਚਲੋ ਮਾਲਕ ਦੀ ਕਿਰਪਾ ਨਾਲ ਚਲੋ ਬੰਦਗੀ ਭਜਨ ਬੰਦਗੀ ਕਰਦਾ ਸੀ ਮੈਂ, ਚਲੋ ਮਾਲਕ ਨੇ ਉਠਾਇਆ ਬਿਸਤਰੇ ਤੋਂ ਮੰਜੇ ਤੋਂ, ਜਿੰਨੇ ਜੋ ਕਹਿ ਗਿਆ ਪੂਰਾ ਮੇਰੇ ਹੱਥ ਪੈਰ ਨਹੀਂ ਹਜੇ ਪੂਰੇ ਕੰਮ ਕਰੇ, ਜਿਹੜੀਆਂ ਮਾੜਾ ਮੋਟਾ ਚਲੋ ਤੁਰਿਆ ਫਿਰਦਾ ਮੈਂ। ਅਤੇ ਬੇਟਾ ਜੀ ਉੱਧਰ ਆਪਣੇ ਚਲਾ ਗਿਆ, ਨਾਲ ਚਲਾ ਗਈ 2019 ਵਿੱਚ 8ਵੇਂ-9ਵੇਂ ਮਹੀਨੇ 'ਚ ਨਾਲ। ਤੋ ਸਾਨੂੰ ਖੜੇ ਪੈਰ ਹੀ ਛੋਟੇ ਬੇਟੇ ਦੀ ਸ਼ਾਦੀ ਕਰਨੀ ਪਈ ਜੀ। ਉਹਦੀ ਉਮਰ ਵੀ ਘੱਟ ਹੀ ਸੀ, ਉਹਦੀ ਉਮਰ 19 ਸਾਲ ਦੇ ਵਿੱਚ ਉਹਦੀ ਸ਼ਾਦੀ ਕਰਨੀ ਪਈ ਜੀ। ਅਤੇ ਉੱਥੇ ਕੈਨੇਡਾ ਜਦੋਂ ਚਲੇ ਗਏ ਹੈ, 4ਵੇਂ-5ਵੇਂ ਦਿਨ ਬਾਅਦ ਹੀ ਇਹਨਾਂ ਨੇ ਕੁੜੀ ਲੜਕੀ ਨੇ ਉੱਥੇ ਕੇਸ ਪਾ ਦਿੱਤੇ, ਝੂਠੇ ਕੇਸ ਪਾਤੇ। ਚਲੋ ਵਿਆਹ ਕੇ ਲੈਂਦੀ, ਫਿਰ ਵੀ ਉੱਧਰ ਦੀ ਸਰਕਾਰ ਮੰਨਦੀ ਹੈ, ਪਰ ਉਹ ਝੂਠਾ ਕੇਸ ਹੈ, ਉਹਦੀ ਸਰਕਾਰ ਮੰਨੀ ਜਾਂਦੀ ਹੈ, ਪਰ ਉਹ ਝੂਠਾ ਕੇਸ ਹੈ ਜੀ। ਕਿਉਂ ਕੁੜੀ 'ਤੇ ਕੋਈ ਨਿਸ਼ਾਨ ਹੋਵੇ, ਉਹਦੀ ਸਰਕਾਰ ਨੇ ਕਹਿ ਦਿੱਤਾ ਵੀ ਇੱਥੇ ਕੇਸ ਪਾਉਣਾ, ਕੇਸ ਪਾਤਾ। ਕੋਈ ਲੜਕੀ ਨੂੰ ਜਸਵੀਰ ਨੇ ਜਿਹੜਾ ਉਹਦੇ ਹਰਾਸਮੈਂਟ ਦਾ ਕੇਸ ਪਾਇਆ ਜਾਂ ਕੁਛ ਪਾਇਆ, ਜਾਂ ਲੜਕੇ ਨੇ ਕੋਈ ਕੁੱਟਮਾਰ ਨਹੀਂ ਕੀਤੀ, ਜਾਂ ਉਹ ਦੱਸ ਦੇਵੇ ਮੈਨੂੰ ਸਬੂਤ ਦੱਸ ਦੇਵੇ, ਜਾਂ ਆਪਣੀ ਜੋ ਹੁੰਦੀ ਹੈ ਡਾਕਟਰੀ ਕਰਵਾ ਕੇ ਸਾਨੂੰ ਦੱਸ ਦੇਵੇ, ਠੀਕ ਹੈ ਨਾ ਜੀ। ਲੜਕਾ ਉੱਥੇ ਫਿਰ ਕਿੰਨੀ ਦੇਰ ਅੰਦਰ ਰਿਹਾ ਹੈਗਾ? 9 ਦਿਨ ਅੰਦਰ ਹੈ ਜੀ। ਉਹਨੂੰ ਅਸੀਂ ਫਿਰ 9 ਦਿਨ ਬਾਅਦ ਅਸੀਂ ਇੱਥੋਂ ਬੰਦੇ ਪਾ ਕੇ ਲੜਕੀ ਨੂੰ ਬਾਹਰ ਕਢਾਇਆ ਜੀ। ਹੁਣ ਉਹ ਬਹੁਤ ਜ਼ਿਆਦਾ ਔਖਾ ਹੈ ਜੀ, ਉੱਥੇ ਟਰੱਕਾਂ ਦਾ ਕੰਮ ਕਰਦਾ ਪਿਆ ਜੀ, ਉਹਦਾ ਪਾਸਪੋਰਟ ਜ਼ਬਤ ਹੈ ਜੀ। ਅਤੇ ਅਸੀਂ ਵੀ ਇੱਥੇ ਕਸੂਤੇ ਫਸੇ ਜੀ, ਮੇਰਾ 50 ਲੱਖ ਤੋਂ ਉੱਪਰ ਲੱਗ ਗਿਆ ਜੀ, ਪਰ ਇੰਨੇ ਪੈਸੇ ਮੈਨੂੰ ਪਤਾ ਵੀ ਇੰਨੇ ਪੈਸੇ ਲੱਗਣੇ ਸੀ ਤਾਂ ਬੱਚਾ ਮੇਰਾ ਵਰਕ ਪਰਮਿਟ 'ਤੇ ਚਲਾ ਜਾਣਾ ਸੀ, ਇੰਨੇ ਪੈਸੇ ਮੇਰੇ ਫਿਰ ਵੀ ਨਹੀਂ ਲੱਗਣੇ ਸੀ। ਅਤੇ ਹੁਣ ਤੁਸੀਂ ਇੱਥੇ ਵੀ ਕੋਈ ਮਾਮਲਾ ਦਰਜ ਕਰਾਇਆ ਹੈਗਾ ਲੜਕੀਆਂ ਦੇ ਉੱਪਰ? ਲੜਕੀਆਂ ਦੇ ਉੱਪਰ ਕੇਸ ਕੀਤਾ ਜੀ, ਧੋਖਾਧੜੀ ਦਾ ਮਾਮਲਾ ਜੀ। ਅਤੇ ਹੁਣ ਉੱਥੇ ਲੜਕੀ ਜਿਹੜੀ ਆ ਉੱਥੇ ਹੀ ਰਹਿੰਦੀ ਹੈਗੀ ਆ? ਲੜਕੀ ਦੇ ਕਿਸੇ ਨਾਲ ਪਹਿਲਾਂ ਫੇਰ ਤੇ ਜਦੋਂ ਉੱਥੇ ਕੈਨੇਡਾ ਚਲੀ ਗਈ ਸੀ, ਪਹਿਲਾਂ ਵਿਆਹ ਤੋਂ ਬਾਅਦ 3-4 ਮਹੀਨੇ ਬਾਅਦ ਚਲੀ ਗਈ ਹੈ। ਤਾਂ ਉੱਥੇ ਕੋਈ ਜਲੰਧਰ ਲੜਕਾ ਸੀ, ਉਹਦੇ ਨਾਲ ਫੇਰ ਹੋ ਗਈ ਉਹਦੇ ਜੀ। ਅਤੇ ਫੋਨ ਵੀ ਇੱਥੇ ਜਦੋਂ ਆਈ ਕਰਦੀ ਰਹੀ ਹੈ, ਪਾਸੇ ਹੋ ਕੇ ਫੋਨ ਕਰਦੀ ਰਹੀ ਹੈ। ਸਾਨੂੰ ਸ਼ੱਕ ਤਾਂ ਹੋ ਗਿਆ ਸੀ, ਫੋਨ ਕਰਕੇ ਪਾਸੇ ਕਰਦੀ ਹੈ, ਕਿਉਂ ਮੈਂ ਤਾਂ ਬਰਥਡੇ 'ਤੇ ਪਿਆ ਜੀ, ਮੈਂ ਤਾਂ ਉੱਠ ਨਹੀਂ ਸਕਦਾ ਸੀ, ਮੇਰਾ ਕੋਈ ਅੰਗ ਪੈਰ ਨਹੀਂ ਹਿਲਦਾ ਪਿਆ ਸੀ। ਤਾਂ ਮੈਂ ਤਾਂ ਕਿਹੜੇ ਨੇ ਮਾਲਸ਼ਾਂ ਕੀਤੀਆਂ, ਦਵਾਈ ਦਿੱਤੀ ਲਈ ਹੈ ਜੀ। ਤੋ ਮੈਨੂੰ ਪਈ ਨੂੰ ਹਸਪਤਾਲ ਗੱਡੀ 'ਚ ਪਾ ਕੇ ਲੰਮਾ ਲੈ ਜਾਂਦੇ ਰਹੇ ਹਸਪਤਾਲ। ਚਲੋ ਮੈਂ ਇੱਥੇ ਆ ਕੇ, ਮੇਰਾ ਪਿੰਡ ਮੋਗਾ ਜ਼ਿਲ੍ਹੇ 'ਚ ਸੁਸਨ ਪਿੰਡ ਪੈਂਦਾ ਜੀ, ਡੋਗਰ ਵਾਲੇ ਫਾਟਕ ਕੋਲੇ, ਜੋ ਮੋਗੇ ਤੋਂ ਤਲਵੰਡੀ ਨੂੰ ਆ ਰਹੇ ਜੀ ਰੋਡ 'ਤੇ। ਅਤੇ ਚਲੋ ਮੈਂ ਇੱਥੇ ਆਇਆ ਜੀ, 20-22 ਸਾਲ ਮੈਂ ਦਿਨ ਭਰ ਰਾਤ ਮਿਹਨਤ ਕੀਤੀ, ਮੈਂ ਕਿਰਾਏ 'ਤੇ ਰਹੇ ਤੇ। ਚਲੋ ਮੈਂ ਕੀ ਦੇਖਿਆ ਜੀ ਇੱਥੇ ਆ ਕੇ, ਮੈਂ ਕੋਈ ਆਪਣੀ ਜ਼ਿੰਦਗੀ ਕੋਈ ਸੁੱਖ ਨਹੀਂ ਦੇਖਿਆ ਜੀ। ਇਹਨੇ ਸਾਨੂੰ ਉਹ ਦਿਨ ਦਿਖਾ ਦੇ ਜਿਹਨੇ ਅਸੀਂ ਨਹੀਂ ਦੇਖਣੇ ਲੜਕੀ।
ਹੂੰ ਬੇਟਾ ਹਜੇ ਵੀ ਠੀਕ ਨਹੀਂ ਹੈਗਾ ਜੀ। ਹੂੰ ਬੇਟਾ ਹੁਣ ਉੱਥੇ ਇਕੱਲਾ ਰਹਿ ਰਿਹਾ ਤੇ ਲੜਕੀ ਉੱਥੇ ਸੈਪਰੇਟ ਰਹਿੰਦੀ ਹੈਗੀ। ਲੜਕੇ ਸਾਡੇ ਹੀ ਲੜਕੇ ਟੋਰਾਂਟੋ ਚਲੀ ਗਈ, ਲੜਕੇ ਨੇ ਰੈਡ ਹੋ ਗਏ ਉਸਨੇ, ਹੂੰ ਲੜਕੇ ਉਹਦੇ ਘਰੇ ਰਹਿ ਰਹੀ ਹੈ। ਲੜਕੇ ਮੇਰੇ ਨੂੰ ਉਹਨੇ ਤਲਾਕ ਦੇ ਦਿੱਤਾ ਜੀ, ਹੂੰ ਡਿਵੋਰਸ ਹੋ ਗਿਆ ਉੱਥੇ। ਡਿਵੋਰਸ ਹੋ ਗਿਆ। ਲੜਕੇ ਦੀ ਕੋਈ ਸੁਣਵਾਈ ਨਹੀਂ ਉਧਰ ਜੀ, ਹੂੰ ਇੰਡੀਆ ਦੇ ਵਿੱਚ ਕੋਈ ਸੁਣਵਾਈ ਨਹੀਂ ਕਰ ਰਿਹਾ, ਉਸੇ ਸਿਰਫ ਲੜਕੀ ਸੁਣੀ ਜਾਂਦੀ। ਹੂੰ ਤੁਹਾਡੀ ਗੱਲ ਹੁੰਦੀ ਹੈ ਬੇਟੇ ਦੇ ਨਾਲ? ਬੇਟੇ ਨਾਲ ਗੱਲਬਾਤ ਹੁੰਦੀ ਹੈ, ਪਰ ਲੜਕੀ ਨੇ ਸਾਡੇ ਫੋਨ ਬਲੌਕ 'ਚ ਪਾ ਦੀ। ਹੂੰ ਲੜਕੀ ਨੇ ਆਪਦਾ ਨੰਬਰ ਵੀ ਚੇਂਜ ਕਰ ਲਿਆ। ਹੁਣ ਤੁਸੀਂ ਇੱਥੇ ਕੀ ਕਾਰਵਾਈ ਕਰਵਾ ਰਹੇ ਹੈਗੇ ਹੋ ਪੁਲਿਸ ਤੋਂ? ਅਸੀਂ ਕਾਰਵਾਈ ਕਰਵਾ ਰਹੇ ਹਾਂ ਵੀ ਇਹਨਾਂ ਨੇ ਸਾਡੇ ਨਾਲ 400 ਵੀ ਕੀਤੀ। ਹੂੰ ਅਸੀਂ ਇਹ ਕੇਸ ਪਾਏ ਉਹਨਾਂ ਦੇ, ਹੂੰ ਲੜਕੀ ਵਾਲਿਆਂ ਦੀ। ਸਾਰੀ ਪੜ੍ਹਾਈ ਦਾ ਖਰਚਾ ਵੀ ਜਿਹੜਾ ਤੁਸੀਂ ਸਭ ਕੁਝ ਲੜਕੀ ਦਾ ਪੜ੍ਹਾਈ ਆਈਲੈਟਸ ਦਾ। ਆਈਲੈਟਸ ਦਾ ਖਰਚਾ ਚਲੋ ਉਹਨਾਂ ਨੇ ਕੀਤਾ ਸੀ, ਮੋਗੇ ਵਾਲੇ ਨੇ, ਹੂੰ ਤੇ ਜਿਹੜਾ ਆਪਣਾ ਪੜ੍ਹਾਈ ਇੱਥੇ ਕੈਨੇਡਾ 'ਚ ਕੀਤੀ ਉਹ ਸਾਰਾ ਖਰਚਾ ਅਸੀਂ ਕੀਤਾ ਜੀ। ਅੱਛਾ ਉਹ ਸਾਰਾ ਵਿਆਹ ਦਾ ਖਰਚਾ ਅਸੀਂ ਕੀਤਾ ਹੈ। ਅਸੀਂ ਕੋਈ ਇੱਕ ਚਮਚ ਨਹੀਂ ਉਹਨਾਂ ਤੋਂ। ਉੱਥੇ ਹੀ ਵਿਦੇਸ਼ 'ਚ ਰਹਿ ਰਹੇ ਓਂਕਾਰ ਦੇ ਭਰਾ ਹਰਪ੍ਰੀਤ ਸਿੰਘ ਨੇ ਕਿਹਾ ਕਿ ਸਾਡਾ ਸਭ ਕੁਝ ਖਤਮ ਹੋ ਗਿਆ। ਭਰਾ ਦਾ ਬਾਹਰ ਜਾਣ ਦਾ ਸੁਪਨਾ ਸੀ, ਮੇਰੀ ਮਾਂ ਦਾ ਸੁਪਨਾ ਸੀ, ਪਰ ਨਾ ਮੇਰੀ ਮਾਂ ਰਹੀ ਅਤੇ ਭਰਾ ਵੀ ਪਰੇਸ਼ਾਨ ਹੈ। ਉਸ ਦਾ ਪਾਸਪੋਰਟ ਵੀ ਜ਼ਬਤ ਹੈ। ਇਹਨਾਂ ਦੀ ਮੈਰਿਜ 2018 ਦੇ ਵਿੱਚ ਹੋਈ ਸੀਗੀ ਹੂੰ ਤੇ ਪਹਿਲਾਂ ਫਾਈਲ ਲਗਵਾਈ ਸੀਗੀ ਉਧਰੋਂ ਮੇਰੀ ਭਾਬੀ ਨੇ ਜੀ, ਹੂੰ ਤੇ ਉਹਦੇ ਵਿੱਚ ਰਿਫਿਊਜ਼ਲ ਆ ਗਈ ਸੀਗੀ। ਹੂੰ ਤੇ ਉਸ ਤੋਂ ਬਾਅਦ ਚੋਂ ਅਸੀਂ ਥੋੜ੍ਹਾ ਜਿਹਾ ਵਿੱਚ ਗੈਪ ਪਾਉਣ ਦੀ ਸੋਚਿਆ ਸੀਗਾ ਜੀ। ਤੇ 19 ਦੇ ਵਿੱਚ ਜਦੋਂ ਉੱਧਰ ਸਟੱਡੀ ਕੰਟੀਨਿਊ ਕਰ ਲਈ ਸੀ ਮੇਰੀ ਭਾਬੀ ਨੇ ਜੀ, ਫਿਰ ਫਾਦਰ ਤੇ ਮਦਰ ਦੋਨੋਂ ਗੁਰਦੁਆਰੇ ਗਏ ਸੀਗੇ ਜਹਾਜ਼ ਚੜ੍ਹਾਉਣ ਜੀ। ਉੱਧਰੋਂ ਵਾਪਸੀ ਤੇ ਇਹਨਾਂ ਦਾ ਐਕਸੀਡੈਂਟ ਹੋ ਗਿਆ ਸੀਗਾ ਜੀ। ਤੇ ਐਕਸੀਡੈਂਟ ਦੇ ਵਿੱਚ ਫਾਦਰ ਸਾਹਿਬ ਨੂੰ ਤਾਂ ਆਪਣਾ ਪੈਰਾਲਾਈਜ਼ ਹੋ ਗਿਆ ਸੀ, ਮਦਰ ਐਕਸਪਾਇਰ ਹੋ ਗਏ ਸੀਗੇ ਜੀ। ਹੂੰ ਉਸ ਤੋਂ 1 ਮੰਥ ਬਾਅਦ ਅਸੀਂ